ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋਏ ਹੋ ਪੰਜਾਬੀ ਰੇਡੀਓ ਯੂਐਸਏ ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਪੰਜਾਬੀ ਰੇਡੀਓ ਯੂਐਸਏ ਤੇ ਇਸ ਟਾਈਮ ਤੁਸੀਂ ਸਾਨੂੰ ਲਾਈਵ ਦੇਖ ਰਹੇ ਹੋ। ਪੰਜਾਬੀ ਰੇਡੀਓ ਯੂਐਸਏ ਦੇ ਅਫੀਸ਼ੀਅਲ YouTube ਚੈਨਲ ਪੰਜਾਬੀ ਰੇਡੀਓ ਯੂਐਸਏ ਦੇ ਸਾਰੇ AM FM ਸਟੇਸ਼ਨ ਦੇ ਉੱਤੇ ਤੇ ਨਾਲ ਸਾਰੇ ਫੇਸਬੁੱਕ ਪਲੇਟਫਾਰਮਸ ਦੇ ਉੱਤੇ ਪੰਜਾਬੀ ਟੀਵੀ ਯੂਐਸਏ ਦੇ ਅਫੀਸ਼ੀਅਲ YouTube ਚੈਨਲ ਦੇ ਉੱਤੇ ਪੰਜਾਬੀ ਟੀਵੀ ਯੂਐਸਏ ਦੇ ਅਫੀਸ਼ੀਅਲ ਫੇਸਬੁੱਕ ਚੈਨਲ ਦੇ ਉੱਤੇ ਤੁਸੀਂ ਸਾਨੂੰ ਇਸ ਵੇਲੇ ਲਾਈਵ ਸੁਣ ਰਹੇ ਹੋ। 2024 ਦੇ ਲੋਕ ਸਭਾ ਇਲੈਕਸ਼ਨ ਨਤੀਜਿਆਂ ਨੂੰ ਲੈ ਕੇ ਆਪਾਂ ਚਰਚਾ ਕਰਾਂਗੇ। ਹੁਣ ਤੋਂ ਕੁਝ ਹੀ ਦੇਰ ਬਾਅਦ ਇਲੈਕਸ਼ਨ ਦੇ ਰਿਜ਼ਲਟਸ ਆਉਣੇ ਸ਼ੁਰੂ ਹੋ ਜਾਣਗੇ। 1.4 ਬਿਲੀਅਨ ਲੋਕ ਜਿਹੜੇ ਨੇ ਇਸ ਮੁਲਕ ਦੇ ਵਿੱਚ ਭਾਰਤ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੀ ਹੁਣ ਆਉਣ ਵਾਲੀ 5 ਸਾਲਾਂ ਦੀ ਕਿਸਮਤ ਕਿਹੋ ਜਿਹੀ ਹੋਏਗੀ ਉਹਦੀ ਇਬਾਰਤ ਲਿਖੀ ਜਾਣੀ ਹੈ। ਹੁਣ ਤੋਂ ਕੁਝ ਘੰਟਿਆਂ ਬਾਅਦ 543 ਲੋਕ ਸਭਾ ਦੇ ਨੁਮਾਇੰਦੇ ਚੁਣੇ ਜਾਣਗੇ। ਲਗਾਤਾਰ 10 ਸਾਲ ਤੋਂ ਬਾਅਦ ਕੀ ਮੋਦੀ ਸਰਕਾਰ ਭਾਜਪਾ ਸੱਤਾ ਦੇ ਵਿੱਚ ਵਾਪਸੀ ਕਰ ਰਹੀ ਹੈ। ਕੀ ਐਨਡੀਏ ਗੱਠਜੋੜ ਕੋਈ ਕ੍ਰਿਸ਼ਮਾ ਕਰੇਗਾ? ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਚੋਣ ਨਤੀਜਿਆਂ ਨੂੰ ਲੈ ਕੇ ਕਰਾਂਗੇ ਚਰਚਾ। ਖਡੂਰ ਸਾਹਿਬ ਦੇ ਵਿੱਚ ਕੀ ਸਥਿਤੀ ਰਹੇਗੀ, ਕੌਣ ਅੱਗੇ ਹੈ ਕੌਣ ਪਿੱਛੇ ਹੈ, ਕੀ ਸਮੀਕਰਨ ਨੇ, ਚੌਕੋਣਾ ਮੁਕਾਬਲਾ, ਪੰਜ ਕੋਣਾ ਮੁਕਾਬਲਾ, ਕਿਹੜੇ ਉਮੀਦਵਾਰਾਂ ਦੇ ਕਿਹੋ ਜਿਹੇ ਹਾਲਾਤ ਨੇ। ਫਰੀਦਕੋਟ ਲੋਕ ਸਭਾ ਹਲਕੇ ਦੇ ਉੱਤੇ ਸਰਬਜੀਤ ਖਾਲਸਾ ਤੇ ਨਜ਼ਰਾਂ ਟਿੱਕੀਆਂ ਨੇ ਕਰਮਜੀਤ ਅਨਮੋਲ ਤੇ। ਇਸੇ ਤਰ੍ਹਾਂ 13 ਲੋਕ ਸਭਾ ਸੀਟਾਂ ਤੇ 40 ਚਿਹਰੇ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਨਜ਼ਰਾਂ ਟਿੱਕੀਆਂ ਹੋਈਆਂ ਨੇ। ਇਹਨਾਂ ਸਾਰੇ ਪਰਸਪੈਕਟਿਵ ਨੂੰ ਲੈ ਕੇ ਅਕਾਲੀ ਦਲ ਦਾ ਕੀ ਹੋਊਗਾ ਜੇਕਰ ਬਠਿੰਡਾ ਸੀਟ ਅਕਾਲੀ ਦਲ ਹਾਰਦਾ ਤੇ ਅਕਾਲੀ ਦਲ ਦਾ ਭਵਿੱਖ ਕੀ ਹੋ ਸਕਦਾ ਹੈ। ਜੇਕਰ ਕਾਂਗਰਸ ਲਗਾਤਾਰ ਤੀਜੀ ਵਾਰ ਸੱਤਾ ਤੋਂ ਬਾਹਰ ਰਹਿੰਦੀ ਹੈ ਤਾਂ ਕਾਂਗਰਸ ਦੇ ਆਉਣ ਵਾਲਾ ਸਮਾਂ ਕਿਹੋ ਜਿਹਾ ਹੋ ਸਕਦਾ ਹੈ। ਜੇਕਰ ਮੋਦੀ ਲਗਾਤਾਰ ਤੀਜੀ ਵਾਰ ਰਿਪੀਟ ਹੁੰਦੇ ਨੇ ਤਾਂ ਭਾਰਤ ਦੀ ਪੋਲਿਟਿਕਸ, ਕੌਮਾਂਤਰੀ ਮੁਹਾਜ ਤੇ ਭਾਰਤ ਕਿੱਥੇ ਖੜਾ ਹੈ। ਡੈਮੋਕ੍ਰੇਸੀ ਦੇ ਉਸ ਸਿਸਟਮ ਨੂੰ ਲੈ ਕੇ ਜਿਹੜਾ 1947 ਚ ਸ਼ੁਰੂ ਹੋਇਆ ਸੀ, ਆਉਂਦਾ ਕਿਵੇਂ ਸੁੰਗੜਦਾ ਜਾ ਰਿਹਾ ਲਗਾਤਾਰ ਘੇਰਾ। ਔਰ ਜਿਹੜੀਆਂ ਪਾਵਰਾਂ ਨੇ ਕਿਤੇ ਸੰਘੀ ਢਾਂਚੇ ਦੀ ਵਕਾਲਤ ਹੁੰਦੀ ਸੀ ਤੇ ਅੱਜ ਉਹੀ ਪਾਵਰਾਂ ਸੈਂਟਰਲਾਈਜ਼ਡ ਹੋ ਰਹੀਆਂ ਨੇ, ਵਿਅਕਤੀ ਵਿਸ਼ੇਸ਼ ਦੇ ਦੁਆਲੇ ਚੀਜ਼ਾਂ ਇਕੱਠੀਆਂ ਹੋ ਰਹੀਆਂ ਨੇ। ਜੇਕਰ ਮੋਦੀ ਤੀਜੀ ਵਾਰ ਰਿਪੀਟ ਹੁੰਦੇ ਨੇ ਤਾਂ ਇਹ ਚੀਜ਼ਾਂ ਹੋਰ ਜ਼ਿਆਦਾ ਤੇਜ਼ੀ ਨਾਲ ਅੱਗੇ ਵਧਣਗੀਆਂ। ਹਿੰਦੂਤਵੀ ਏਜੰਡਾ ਉਹ ਕਿੱਥੇ ਜਾਏਗਾ, ਕਿੰਨਾ ਕੁ ਐਕਸਟ੍ਰੀਮ ਰੂਪ ਧਾਰਨ ਕਰੇਗਾ। ਇਹਨਾਂ ਸਾਰੇ ਪਰਸਪੈਕਟਿਵ ਨੂੰ ਲੈ ਕੇ, ਸਾਰੇ ਪਹਿਲੂਆਂ ਨੂੰ ਲੈ ਕੇ ਕਰਾਂਗੇ ਚਰਚਾ। ਸਾਡੇ ਨਾਲ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਖਾਲਸਾ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਆਇਆਂ ਨੂੰ। ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਜੂਨ ਦੀ 3 ਤਰੀਕ ਆ ਜੀ ਤੇ ਆਪਣੀ ਸ਼ਾਮਾਂ ਆ ਤੇ ਪੰਜਾਬ ਦੇ ਵਿੱਚ ਇਸ ਟਾਈਮ ਜੂਨ ਦੀ 4 ਤਰੀਕ ਆ ਤੇ ਸਵੇਰਾ ਹੈਗਾ। ਸੋ ਇਹ ਜਿਹੜੀਆਂ ਇਲੈਕਸ਼ਨਸ ਆ, ਜਿਸ ਤਰ੍ਹਾਂ ਬਾਹਰ ਵਸਦੇ ਜਿਹੜੇ ਜਿੰਨੇ NRI ਆ ਉਹਨਾਂ ਦੀ ਬਹੁਤ ਦਿਲਚਸਪੀ ਹੈਗੀ ਆ ਵੀ ਸਾਡੀ ਜਿਹੜੀ ਧਰਤੀ ਆ ਪੰਜਾਬ ਦੀ ਜਾਂ ਭਾਰਤ ਦੀ, ਉੱਥੇ ਕੀ ਕੁਝ ਵਾਪਰ ਰਿਹਾ ਹੈਗਾ। ਬਹੁਤ ਸਾਰੇ ਬਾਹਰ ਦੇ ਇਸ਼ੂ ਆ। ਅਨਫੋਰਚੂਨੇਟ ਪਾਰਟ ਇਹ ਆ ਵੀ ਦੇਖੋ ਪ੍ਰਵੀਨ ਜੀ ਤੇ ਰਾਜਕਰਮਵੀਰ ਸਿੰਘ ਜੀ, ਜਿਹੜੇ 2-3 ਮੇਨ ਇਸ਼ੂ ਜਿਹੜੇ NRIs ਦੇ ਹੈਗੇ ਆ, ਸਾਡੀਆਂ ਜ਼ਮੀਨਾਂ, ਸਾਡੇ ਘਰ ਜਦੋਂ ਅਸੀਂ ਵੀਜ਼ਾ ਲੈਣਾ ਹੁੰਦਾ ਤੰਗੀ ਹੁੰਦੀ ਆ। ਤੇ ਪਿਛਲੇ ਦਿਨਾਂ ਦੇ ਵਿੱਚ ਟ੍ਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਬਾਹਰ ਵਸਦੇ ਸਿੱਖਾਂ ਨੂੰ ਉੱਥੇ ਦੀ ਸਰਕਾਰ ਵੱਲੋਂ ਕਤਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਇਹ ਸਾਰੇ ਜਿਹੜੇ ਮੁੱਦੇ ਆ ਇਹ ਕਿਸੇ ਵੀ ਕੈਂਡੀਡੇਟ ਨੇ ਉੱਥੇ ਡਿਸਕਸ ਨਹੀਂ ਕੀਤੇ। ਹਾਲਾਂਕਿ ਬਹੁਤ ਆਸਾਂ ਆ ਵੀ ਜਿਹੜੇ ਵੀ ਕੈਂਡੀਡੇਟ ਜਿੱਤ ਕੇ ਆਣ, ਘੱਟੋ ਘੱਟ ਆਪਣੀ ਕੌਮ ਲਈ, ਆਪਣੇ ਜਿਹੜੇ ਮੁਲਕ ਜਿਹੜੇ ਲੋਕ ਆ ਰਹਿੰਦੇ ਉਹਨਾਂ ਲਈ ਕੋਈ ਚੰਗਾ ਕੰਮ ਕਰਨ। ਸੋ ਸਾਡਾ ਐਜ਼ ਏ ਮੀਡੀਆ ਹੋਣ ਦਾ ਫਰਜ਼ ਬਣਦਾ ਵੀ ਆਪਾਂ ਉੱਥੇ ਵੀ ਕੀ ਕੁਝ ਵਾਪਰ ਰਿਹਾ, ਇਲੈਕਸ਼ਨ ਦੇ ਰਿਜ਼ਲਟਸ ਕੀ ਆ, ਉਹ ਤੁਹਾਡੇ ਨਾਲ ਸਾਂਝੇ ਕਰੀਏ। ਸੋ ਪੰਜਾਬੀ ਰੇਡੀਓ USA ਦੇ 15 ਜਿਹੜੇ AM ਤੇ FM ਸਟੇਸ਼ਨ, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਦੇ ਉੱਤੇ ਤੁਸੀਂ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ ਜੀ। ਸਾਡੇ ਨਾਲ ਜੁੜੇ ਨੇ ਰਾਜਕਰਮਵੀਰ ਸਿੰਘ ਜੀ। ਰਾਜਕਰਮਵੀਰ ਸਿੰਘ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਧੰਨਵਾਦ ਪ੍ਰਵੀਨ ਸ਼ਰਮਾ ਜੀ, ਹਰਜੋਤ ਸਿੰਘ ਜੀ, ਧੰਨਵਾਦ ਸਾਰੇ ਸੁਣਨ ਵਾਲੇ ਦੇਖਣ ਵਾਲੇ ਸਭ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ 2024 ਦਾ ਉਹ ਕਈ ਮਹੀਨਿਆਂ ਤੋਂ ਇਹ ਉਡੀਕ ਰਹੇ ਸੀਗੇ। ਖੱਬੇ ਸੱਜੇ ਇਹ ਉਹ, ਉੱਤੇ ਥੱਲੇ ਬਿਆਨਬਾਜ਼ੀਆਂ, ਇਹ ਉਹ ਸਭ ਕੁਝ ਆਪਾਂ ਦੇਖਿਆ ਸੁਣਿਆ, ਉਹ ਸਾਰਾ ਕੁਝ ਹੋ ਰਿਹਾ। ਉਦਾਂ ਜਿੱਦਾਂ ਆਪਾਂ ਨੂੰ ਪਤਾ ਵੀ ਘੱਲੂਘਾਰੀ ਦੇ ਦਿਹਾੜੇ ਜਿਹੜਾ ਇਹ ਚੱਲ ਰਿਹਾ ਹੈ, ਜਿਸ ਤਰੀਕੇ ਦੇ ਨਾਲ ਕਤਲੇਆਮ ਜੋ ਹੋਇਆ ਸੀਗਾ, ਜਿਸ ਤਰੀਕੇ ਦੇ ਨਾਲ ਇਹ ਸ਼ਹੀਦੀ ਹਫ਼ਤਾ ਆ ਸਿੱਖਾਂ ਦਾ, ਉਹ ਤਾਂ ਇਸ ਸਿਸਟਮ ਦੇ ਨਾਲ ਸਾਰੇ ਜਾਣਿਆਂ ਨੂੰ ਏਦਾਂ ਲੱਗਦਾ ਵੀ ਉੱਥੇ ਕੋਈ ਹੈ ਨਹੀਂ, ਪਰ ਫਿਰ ਵੀ ਕਿਤੇ ਕਿਤੇ ਹਰ ਇੱਕ ਨੂੰ ਦਿਲਚਸਪੀ ਆ ਵੀ ਉੱਥੇ ਹੋ ਕੀ ਰਿਹਾ ਹੈ।
ਜਿਹੜੇ ਮੁਲਕ ਦੀ ਲਈ ਚੰਗੀ ਕਾਮਨਾ ਵੀ ਸੋਚਦੇ ਆ ਵੀ ਭਾਈ ਕਿਤੇ ਸ਼ਾਇਦ ਸੁਧਾਰ ਹੋ ਜਾਵੇ, ਕਿ ਵਾਕਿਆ ਇਹ ਇਲੈਕਸ਼ਨਾਂ ਦੇ ਨਤੀਜਿਆਂ ਦੇ ਨਾਲ ਉਹ ਸਾਰਾ ਕੁਝ ਹੋਊਗਾ। ਕੌਣ ਜਿੱਤ ਕੇ ਆਊਗਾ, ਕੌਣ ਮਾਈਨੋਰਿਟੀ ਦਾ ਹਤੈਸ਼ੀ ਹੋਊਗਾ, ਕੌਣ ਸਿੱਖਾਂ ਦਾ ਹਤੈਸ਼ੀ ਹੋਊਗਾ, ਕਿਹੜੇ ਸਿੱਖ ਵਿਰੋਧੀ ਚਿਹਰੇ ਜਿਹੜੇ ਆ ਜਾਂ ਮਾਈਨੋਰਿਟੀਜ਼ ਦੇ ਉਲਟ ਚੱਲਣ ਵਾਲੇ ਆ ਉਹ ਅੱਗੇ ਜਾਣਗੇ। ਕਿਤੇ ਨਾ ਕਿਤੇ ਇਹ ਦਿਸ਼ਾ ਤੇ ਦਸ਼ਾ ਜਿਹੜੇ ਉਸ ਮੁਲਕ ਦੀ ਆ ਅੱਜ ਦੇ ਜਿਹੜੇ ਨਤੀਜੇ ਆ ਉਹ ਤੈਅ ਕਰਨਗੇ। ਤੀਜੀ ਵਾਰ ਮੋਦੀ ਆ ਰਿਹਾ ਆ ਜਾਂ ਕੀ ਜਿਹੜਾ ਉਹ ਹੋਊਗਾ, ਉਸ ਦੇ ਬਾਰੇ ਸਾਰੀ ਚਰਚਾ, ਐਗਜ਼ਿਟ ਪੋਲਸ ਕੀ ਆਖਦੇ ਆ, ਕੀ ਭਵਿੱਖਬਾਣੀਆਂ, ਕੀ ਸਾਰਾ ਕੁਝ ਹੋਊਗਾ, ਉਹ ਸਾਰੀਆਂ ਚਰਚਾਵਾਂ ਜਿਹੜੀਆਂ ਉਹ ਆਪਾਂ ਇਸ ਦੇ ਵਿੱਚ ਕਰਾਂਗੇ। ਤੁਸੀਂ ਜਿਹੜੇ ਵੀ ਮਾਧਿਅਮ ਰਾਹੀਂ ਇਸ ਟਾਈਮ ਸੁਣ ਰਹੇ ਆ, ਦੇਖ ਰਹੇ ਆ, ਅੱਗੇ ਤੋਂ ਅੱਗੇ ਸ਼ੇਅਰ ਜਿਹੜਾ ਉਹ ਜ਼ਰੂਰ ਕਰੋ। ਪੰਜਾਬ ਦੇ ਵਿੱਚ ਪੰਜਾਬੀ ਰੇਡੀਓ USA ਦੇ ਚੈਨਲ ਨੂੰ ਉਹਨਾਂ ਨੇ ਬੰਦ ਕੀਤਾ ਹੋਇਆ ਆ। ਸੋਸ਼ਲ ਮੀਡੀਆ ਸਾਡਾ ਉੱਥੇ ਬੰਦ ਆ, YouTube ਵੀ ਤੇ Facebook ਵੀ। ਸੋ ਉੱਥੇ ਲਈ ਪੰਜਾਬ ਦੇ ਲਈ ਵਿਸ਼ੇਸ਼ ਲਿੰਕ ਪੰਜਾਬੀ TV USA ਦੇ ਉੱਤੇ ਉਹ ਆਪਾਂ ਚਲਾਇਆ ਆ। ਸੋ ਜਿੰਨੇ ਵੀ ਸਾਡੇ ਸੁਣਨ ਵਾਲੇ, ਦੇਖਣ ਵਾਲੇ ਆ, ਉਹ ਸਾਡਾ YouTube ਦਾ ਜਿਹੜਾ ਉਹ ਲਿੰਕ ਆ ਪੰਜਾਬੀ TV USA ਦਾ, ਉਸ ਨੂੰ ਅੱਗੇ ਤੋਂ ਅੱਗੇ ਆਪਣੇ ਪੰਜਾਬ ਦੇ ਵਿੱਚ ਰਹਿਣ ਵਾਲੇ ਦੋਸਤ, ਮਿੱਤਰ, ਰਿਸ਼ਤੇਦਾਰ ਉਹਨਾਂ ਤੱਕ ਪਹੁੰਚਾ ਦਿਓ, ਤਾਂ ਜੋ ਉਹ ਵੀ ਇਸ ਕਵਰੇਜ ਦੇ ਨਾਲ ਜੁੜ ਸਕਣ ਤੇ ਗੱਲਾਂ ਬਾਤਾਂ ਕਰਦੇ ਰਵਾਂਗੇ। ਤੇ ਆਪਾਂ ਆਪਣੇ ਅਗਲੇ ਜਿਹੜੇ ਸਾਥੀ ਆ ਉਹਨਾਂ ਦੇ ਨਾਲ ਜੁੜਦੇ ਆ। ਗੁਰਪ੍ਰੀਤ ਸਿੰਘ ਜੀ ਪੰਜਾਬ ਤੋਂ ਆਪਣੇ ਨਾਲ ਜੁੜ ਚੁੱਕੇ ਨੇ। ਹਾਂਜੀ ਗੁਰਪ੍ਰੀਤ ਸਿੰਘ ਜੀ, ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਸਰੋਤੇ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਸਾਰਿਆਂ ਦਾ ਵੈਲਕਮ ਹੈ ਇਸ ਖਾਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਅੱਜ ਸਾਰਾ ਦਿਨ ਜਦੋਂ ਤੱਕ ਇਹ ਨਿਰਧਾਰਤ ਨਹੀਂ ਹੋ ਜਾਂਦਾ ਵੀ ਇਸ ਵਾਰ ਕੁਰਸੀ ਤੇ ਬਹਿਣਾ ਕਿਵੇਂ ਆ, ਉਦੋਂ ਤੱਕ ਤੁਹਾਡੇ ਨਾਲ ਲਗਾਤਾਰ ਜੁੜੇ ਰਹਾਂਗੇ। ਇੱਕ ਤੁਹਾਨੂੰ ਅਪਡੇਟ ਦੇਣ ਦੀ ਕੋਸ਼ਿਸ਼ ਕਰਾਂਗੇ ਪਿਛਲੇ 2 ਮਹੀਨਿਆਂ ਦੇ ਵਿੱਚ ਸਿਆਸਤ ਦੇ ਹੇਠਲੇ ਤੋਂ ਹੇਠਲੇ ਪੱਧਰ ਤੱਕ ਜੋ ਕੁਝ ਹੋਇਆ ਤੇ ਉਸ ਤੋਂ ਬਾਅਦ ਜੋ ਕੁਝ ਵਾਅਦੇ, ਦਾਅਵੇ ਤੇ ਫਿਰ ਚਿਹਰਿਆਂ ਦੀ ਦੌੜ ਜਿਹੜੀ ਲੱਗੀ ਹੈ, ਉਹ ਸਾਰੀ ਆਪਾਂ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਵੀ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੀ ਇਹ ਲੋਕ ਸਭਾ ਚੋਣ ਹੋਈ ਹੈ, ਇਸ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਕੁੱਲ 8360 ਕੈਂਡੀਡੇਟ ਇਸ ਸਮੇਂ ਜਿਨ੍ਹਾਂ ਨੇ ਇਸ ਦੌੜ 'ਚ ਭਾਗ ਲਿਆ ਸੀ, ਉਹਨਾਂ ਦੀ ਗਿਣਤੀ ਹੈ 8360। ਉਹਨਾਂ ਚੋਂ ਹੁਣ 553 ਜਿਹੜੇ ਨੇ ਉਹਨਾਂ ਦੀ ਕਿਸਮਤ ਦਾ ਅੱਜ ਫੈਸਲਾ ਹੋਣਾ ਹੈ ਕਿ ਉਹ ਜਾ ਕੇ ਹੁਣ ਲੋਕ ਸਭਾ ਦੇ ਵਿੱਚ ਲੋਕਾਂ ਦੇ ਹੱਕ ਦੀ ਆਵਾਜ਼ ਚੁੱਕਣਗੇ ਜਾਂ ਨਹੀਂ, ਇਹ ਤਾਂ ਸਮਾਂ ਦੱਸੂਗਾ। ਪਰ ਲੋਕਾਂ ਨੇ ਤਾਂ ਇਸੇ ਆਸ ਨਾਲ ਚੁਣਨਾ ਹੁੰਦਾ ਹੈ। ਗੱਲ ਜੇਕਰ VOTING ਦੀ ਕਰੀਏ, ਜਿਹੜਾ ਇਲੈਕਸ਼ਨ ਕਮਿਸ਼ਨ ਦੇ ਤਹਿਤ ਉਹਨਾਂ ਦੇ ਵੱਲੋਂ ਡਾਟਾ ਆਪਣੀ ਪ੍ਰੈਸ ਕਾਨਫਰੰਸ ਕਰਕੇ ਜਾਰੀ ਕੀਤਾ ਗਿਆ ਸੀ, ਤਾਂ ਕਹਿੰਦੇ ਵੀ 140 ਕਰੋੜ ਦੀ ਆਬਾਦੀ ਤਕਰੀਬਨ ਭਾਰਤ ਦੀ ਹੈ, ਉਸ ਦੇ ਵਿੱਚੋਂ 64.2 ਕਰੋੜ ਲੋਕਾਂ ਨੇ ਵੋਟ ਪਾਈ ਹੈ। ਤਕਰੀਬਨ ਇਹ ਵੋਟ ਜੇ ਪੋਲਿੰਗ ਦੇ ਹਿਸਾਬ ਨਾਲ ਦੇਖੀ ਜਾਵੇ ਤਾਂ ਘੱਟ ਮੰਨੀ ਜਾ ਰਹੀ ਹੈ। ਮੰਨਿਆ ਜਾ ਰਿਹਾ ਕਿ ਇਸ ਵਾਰ ਲੋਕਾਂ ਨੇ ਉਹ ਉਤਸ਼ਾਹ ਨਹੀਂ ਦਿਖਾਇਆ ਜਿਹੜਾ ਦਿਖਾਉਣਾ ਚਾਹੀਦਾ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ, ਡੈਮੋਕ੍ਰੇਸੀ ਵਾਲੇ ਦੇਸ਼ ਦੇ ਵਿੱਚ। ਤੇ ਇਸ ਦੇ ਵਿੱਚੋਂ 31.2 ਕਰੋੜ ਮਹਿਲਾਵਾਂ ਨੇ, ਫੀਮੇਲ ਨੇ, ਜਿਨ੍ਹਾਂ ਨੇ ਇਸ ਪ੍ਰਕਿਰਿਆ ਦੇ ਵਿੱਚ ਯੋਗਦਾਨ ਪਾਇਆ। ਅਸੀਂ ਵੱਖ-ਵੱਖ ਜਾਂ ਕਹਿ ਲਈਏ ਵੱਖ-ਵੱਖ ਤਰ੍ਹਾਂ ਦੇ ਸ਼ਬਦ ਦੇ ਨਾਲ ਜੁੜੇ ਹੋਏ ਜੁਮਲੇ ਬੀਤੇ ਦਿਨੀ ਗੱਲਾਂ ਸੁਣੀਆਂ ਨੇ, ਜਿਸ ਦੇ ਵਿੱਚ ਮੁਸਲਮ ਦੀ ਗੱਲ ਹੁੰਦੀ ਹੈ, ਮਟਨ ਦੀ ਗੱਲ ਹੁੰਦੀ ਹੈ, ਮਛਲੀ ਦੀ ਗੱਲ ਹੁੰਦੀ ਹੈ, ਮੰਗਲ ਸੂਤਰ ਦੀ ਗੱਲ ਹੁੰਦੀ ਹੈ। ਇਸ ਤਰੀਕੇ ਦੀਆਂ ਗੱਲਾਂ ਕਰਦੇ ਹੋਏ ਮੋਦੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਸਿਆਸਤ ਕੀਤੀ ਹੈ, ਉਸ ਤੋਂ ਬਾਅਦ ਬਾਕੀ ਪਾਰਟੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਦੌੜ ਦੇ ਵਿੱਚ ਲਿਆਉਣ ਦੇ ਲਈ ਬਹੁਤ ਸਾਰੇ ਯਤਨ ਕੀਤੇ, ਵੱਡੇ ਵਾਅਦੇ ਸਾਰੀਆਂ ਪਾਰਟੀਆਂ ਦੇ ਵੱਲੋਂ ਵੱਡੇ ਦਾਅਵੇ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਤੁਹਾਡੇ ਲਈ ਆਹ ਕੁਝ ਕਰਦੇ ਆਏ ਹਾਂ ਤੇ ਆਹ ਕੁਝ ਕਰਦੇ ਰਹਾਂਗੇ। ਜਿਹੜੀਆਂ ਪਾਰਟੀਆਂ ਨਵੀਆਂ ਸੀ ਉਹਨਾਂ ਨੇ ਆਪਣੀ ਦੌੜ ਵਿੱਚ ਬਣੇ ਰਹਿਣ ਲਈ ਆਪਣੇ ਦਾਅ ਖੇਡੇ, ਪਰ ਅੱਜ ਉਹਨਾਂ ਦੇ ਦਾਅ ਜਿਹੜੇ ਖੇਡੇ ਹੋਏ ਸੀ ਉਹਨਾਂ ਨੂੰ ਬੂਰ ਪੈ ਜਾਣਾ, ਪਤਾ ਲੱਗ ਜਾਣਾ ਹੈ ਕਿ ਕੀ ਉਹਨਾਂ ਦੀਆਂ ਕੀਤੀਆਂ ਹੋਈਆਂ ਗੱਲਾਂ 'ਚ ਲੋਕਾਂ ਨੇ ਭਰੋਸਾ ਦਿਖਾਇਆ ਹੈ। ਤੇ ਜੇਕਰ ਖਾਸ ਤੌਰ ਤੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਦੇ ਬਾਰੇ ਵੀ ਆਪਾਂ ਇੱਕ ਕਰਕੇ ਚਰਚਾ ਕਰਾਂਗੇ। ਸੋ ਚਰਚਾ ਦੇ ਵਿੱਚ ਸ਼ਾਮਲ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਸਰੋਤਿਆਂ ਨੂੰ ਵੀ ਬੇਨਤੀ ਹੈ ਕਿ ਬੇਸ਼ੱਕ ਉਹ ਪੰਜਾਬ ਦੇ ਵਿੱਚ ਪੰਜਾਬੀ TV USA ਦੇ ਪਲੇਟਫਾਰਮ ਰਾਹੀਂ ਸਾਡੇ ਨਾਲ ਜੁੜੇ ਹੋਏ ਨੇ, ਤੇ ਜੇ ਦੂਸਰੇ ਪਾਸੇ ਵੱਖ-ਵੱਖ ਕੋਨਿਆਂ ਤੋਂ ਦੁਨੀਆ ਭਰ ਦੇ ਪੰਜਾਬੀ ਰੇਡੀਓ USA ਦੇ ਜ਼ਰੀਏ ਜਿਹੜੇ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਸਵਾਗਤ ਹੈ। ਤੁਸੀਂ ਜੁੜੇ ਰਹੋ, ਅਸੀਂ ਤੁਹਾਨੂੰ ਹਰ ਇੱਕ ਅਪਡੇਟ ਨਾਲੋਂ ਨਾਲ ਦਿੰਦੇ ਰਹਾਂਗੇ।
ਅਤੇ ਸਟੀਕ ਜਾਣਕਾਰੀ ਦੇ ਨਾਲ ਤੁਹਾਡੇ ਅੱਗੇ ਸਭ ਤੋਂ ਪਹਿਲਾਂ ਜਾਣਕਾਰੀ ਰੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਬਿਲਕੁਲ ਦੱਸਦੇ ਜਾਈਏ, ਪੰਜਾਬੀ ਰੇਡੀਓ ਯੂਐਸਏ ਦੇ ਅੱਜ ਇਲੈਕਸ਼ਨ ਰਿਜ਼ਲਟ ਦੇ ਪੈਨਲ ਦੇ ਵਿੱਚ ਆਪਣੇ ਨਾਲ ਸੀਨੀਅਰ ਪੱਤਰਕਾਰ ਉਹ ਵੀ ਲਗਾਤਾਰ ਜਿਹੜੇ ਉਹ ਜੁੜਨਗੇ, ਜਿਨ੍ਹਾਂ ਵਿੱਚ ਦੀਪਕ ਸ਼ਰਮਾ ਚਨਾਰਥਲ ਜੀ, ਉਸ ਦੇ ਨਾਲ ਮਨਦੀਪ ਪੁਨੀਆ, ਮਿੰਟੂ ਗੁਰੂਸਰੀਆ, ਇਹ ਸਾਰੇ ਜਣੇ ਆਪਣੇ ਨਾਲ ਜਿਹੜੇ ਉਹ ਜੁੜਦੇ ਰਹਿਣਗੇ ਵਾਰੀ ਸਿਰ। ਹੁਣ ਤੋਂ ਤਕਰੀਬਨ 15 ਮਿੰਟ ਬਾਅਦ ਪਹਿਲੇ ਸ਼ਾਇਦ ਬਟਨ ਨੱਪਿਆ ਜਾਣਾ ਆ EVM ਦਾ, ਜਿਸ ਦੇ ਵਿੱਚ ਪਤਾ ਲੱਗਣਾ ਆ ਵੀ ਕਿਹੜੇ ਇਲਾਕੇ ਦੇ ਵਿੱਚ ਕਿਹਨੂੰ ਕਿੰਨੀ ਜਿਹੜੀ ਉਹ ਵੋਟ ਜਿਹੜੀ ਉਹ ਪਈ ਆ। ਇਹ ਦੱਸਦੇ ਜਾਈਏ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਸ ਪੂਰੀ ਇਲੈਕਸ਼ਨ ਨੂੰ ਕਈ ਭਾਗਾਂ ਦੇ ਵਿੱਚ ਜਿਹੜਾ ਉਹ ਕਰਵਾਇਆ ਸੀਗਾ, ਜਿਸ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਕਈ ਫੇਜ਼ ਹੋਏ। ਅਖੀਰਲਾ ਫੇਜ਼ ਜਿਹੜਾ 7ਵਾਂ ਫੇਜ਼ ਆ, ਉਸ ਵਿੱਚ ਪੰਜਾਬ ਦੀਆਂ 13 ਜਿਹੜੀਆਂ ਉਹ ਸੀਟਾਂ, ਉਸ ਦੇ ਨਾਲ ਚੰਡੀਗੜ੍ਹ, ਹਰਿਆਣਾ ਤੇ ਹਿਮਾਚਲ ਤੇ ਯੂਪੀ ਦੀਆਂ, ਜਿਹਦੇ ਵਿੱਚ ਮੋਦੀ ਹੁਣਾਂ ਦੀ ਵਾਰਾਣਸੀ ਵਾਲੀ ਸੀਟ ਆ, ਉਹ ਵੀ ਜਿਹੜੀ ਉਹ ਸ਼ਾਮਲ ਸੀਗੀ। ਐਗਜ਼ੈਕਟਲੀ 8 ਵਜੇ ਭਾਰਤ ਦੇ ਪੰਜਾਬ ਦੇ ਸਮੇਂ ਮੁਤਾਬਕ 4 ਜੂਨ ਨੂੰ, ਜੋ ਕਿ ਅੱਜ ਦਾ ਦਿਨ ਉੱਥੇ ਜੋ ਚੜ ਚੁੱਕਾ ਆ, ਉਹ ਜਿਹੜਾ ਹੋਣਾ 15 ਮਿੰਟ ਦਾ ਵਕਤ ਜਿਹੜਾ ਉਹ ਰਹਿ ਗਿਆ ਆ ਜਦ ਇਹ ਇਲੈਕਸ਼ਨਾਂ ਜਿਹੜੀਆਂ ਹੋਣਗੀਆਂ। 22 ਇਲੈਕਸ਼ਨ ਵੀ ਜਿਹੜੇ ਇਸ ਦੇ ਵਿੱਚ ਹੋ ਰਹੇ ਆ, 25 ਜਿਹੜੀਆਂ ਵਿਧਾਨ ਸਭਾ ਦੀਆਂ ਵੱਖ-ਵੱਖ ਸੂਬਿਆਂ ਦੇ ਵਿੱਚ 22 ਇਲੈਕਸ਼ਨਸ ਉਹ ਹੋਣੀਆਂ। ਉੜੀਸਾ ਦੀਆਂ ਅਸੈਂਬਲੀ ਦੀਆਂ ਇਲੈਕਸ਼ਨ 147 ਸੀਟਾਂ ਦੀਆਂ, ਆਂਧਰਾ ਦੀਆਂ 175 ਅਸੈਂਬਲੀ ਦੀਆਂ ਜਿਹੜੀਆਂ ਸੀਟਾਂ ਆ, ਉਹ ਵੀ ਉਸ ਦੇ ਨਾਲ ਇੱਥੇ ਜਿਹੜਾ ਉਹ ਚੱਲਣਾ ਆ। ਸੋ ਜੁੜੇ ਰਹੋ ਏਦਾਂ ਹੀ ਤੁਸੀਂ ਪੰਜਾਬੀ ਰੇਡੀਓ USA ਦੇ ਨਾਲ, ਤੁਹਾਨੂੰ ਲਗਾਤਾਰ ਜਿਹੜੀ ਕਵਰੇਜ ਆ ਉਹ ਅਸੀਂ ਪੇਸ਼ ਕਰਦੇ ਰਵਾਂਗੇ ਤੇ ਤੁਸੀਂ ਆਪਣੇ ਜਿਹੜੀ ਰਾਏ ਆ ਉਹ ਵੀ ਰੱਖ ਸਕੋਗੇ। ਉਸ ਦੇ ਲਈ ਵੀ ਜਿਹੜਾ ਆਪਣਾ ਫੋਨ ਨੰਬਰ ਆ ਪੰਜਾਬੀ ਰੇਡੀਓ USA ਦਾ 408 272 5200, ਉਸ ਉੱਤੇ ਤੁਸੀਂ ਸੰਪਰਕ ਨਾਲ ਕਰ ਸਕਦੇ ਆ। ਇਸ ਸਾਰੇ ਕਾਸੇ ਦੇ ਵਿੱਚ ਜਿਹੜਾ ਦੁਨੀਆ ਦਾ ਮੀਡੀਆ ਹੈਗਾ ਆ, ਫੋਰਨ ਮੀਡੀਆ, ਜਿਨ੍ਹਾਂ ਦੇ ਵਿੱਚ ਰਿਊਟਰਸ ਵੀ ਆ ਜਾਂਦਾ, ਵਾਲ ਸਟਰੀਟ ਜਰਨਲ, ਫਾਈਨੈਂਸ਼ੀਅਲ ਟਾਈਮਸ, ਗਲੋਬ ਐਂਡ ਮੇਲ, ਬਲੂਮਸਬਰਗ, ਗਾਰਡੀਅਨ, ਉਹਨਾਂ ਸਾਰਿਆਂ ਨੇ ਇਹ ਕਿਹਾ, ਈਵਨ ਦੋ ਜੋ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆ, ਉਹਨਾਂ ਦੀ ਪੋਪੂਲੈਰਿਟੀ ਬਹੁਤ ਹੈਗੀ ਆ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਡਿਵਾਈਡ ਕਰਨ ਦੀ ਕੋਸ਼ਿਸ਼ ਕੀਤੀ ਆ, ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ, ਹਿੰਦੂ ਮੁਸਲਿਮ ਦੇ ਵਿੱਚ, ਦਲਿਤ ਤੇ ਅਪਰ ਕਲਾਸ ਦੇ ਵਿੱਚ, ਇਸੇ ਤਰ੍ਹਾਂ ਹੋਰ ਸਦਰਨ ਸਟੇਟਸ ਦੇ ਵਿੱਚ, ਇਹ ਇੱਕ ਤਰ੍ਹਾਂ ਦੇ ਨਾਲ ਡਿਫਰੈਂਟ ਕਾਈਂਡ ਆਫ ਇੰਡੀਆ ਬਣ ਜਾ ਰਿਹਾ ਜੇ ਪ੍ਰਾਈਮ ਮਿਨਿਸਟਰ ਮੋਦੀ ਤੀਜੀ ਵਾਰੀ ਜਿੱਤਦੇ ਹੈਗੇ ਆ। ਜੀ ਬਿਲਕੁਲ। ਤੁਸੀਂ ਇੰਡੀਆ ਦਾ ਇੱਕ ਹੋਰ ਮੁਹਾਂਦਰਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ, ਇੰਡੀਆ ਦੇ ਵਿੱਚ 2014 ਦੇ ਵਿੱਚ ਜਦੋਂ ਮੋਦੀ ਆਉਂਦੇ ਨੇ ਤਾਂ ਲਗਾਤਾਰ ਮਾਈਨੋਰਟੀਜ਼ ਦੇ ਉੱਤੇ ਮੌਬ ਲਿੰਚਿੰਗ ਦੀਆਂ ਘਟਨਾਵਾਂ ਇੱਕਦਮ ਵਾਪਰਦੀਆਂ ਨੇ। ਮੌਬ ਲਿੰਚਿੰਗ ਦੇ ਵਿੱਚ ਮਾਈਨੋਰਟੀਜ਼ ਦੇ ਜਿਹੜੇ ਕਾਰੋਬਾਰ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਮੋਦੀ ਆਪਣਾ 56 ਇੰਚ ਦਾ ਸੀਨਾ ਮੂਹਰੇ ਕਰਕੇ ਪੁਲਵਾਮਾ ਦੇ ਵਿੱਚ ਸ਼ਹੀਦਾਂ ਦੀਆਂ ਚਿਤਾਵਾਂ, ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਵੋਟ ਮੰਗਦੇ ਨੇ ਤੇ ਇੱਕ ਵਾਰ ਫਿਰ ਤੋਂ ਰਿਪੀਟ ਹੁੰਦੇ ਨੇ। ਇਸ ਵਾਰ ਫਿਰ ਉਹਨਾਂ ਨੇ ਲਗਾਤਾਰ ਆਪਾਂ ਉਹਨਾਂ ਦੀ ਸ਼ਬਦਾਵਲੀ ਜਿਹੜੀ ਸੀ ਇੱਕ ਪ੍ਰਧਾਨ ਮੰਤਰੀ ਦੀ ਮਰਿਆਦਾ ਵਾਲੀ, ਉਹਦੇ ਵਿੱਚ ਨਿਘਾਰ ਦੇਖਿਆ। ਵਰਲਡ ਲੈਵਲ ਤੇ ਉੱਤੇ ਇਹ ਵੀ ਚਰਚਾ ਹੋਈ ਕਿ ਮੋਦੀ ਆਪਣੇ ਆਪ ਨੂੰ ਪੇਸ਼ ਤਾਂ ਵਿਸ਼ਵ ਗੁਰੂ ਦੇ ਤੌਰ ਤੇ ਕਰਦੇ ਨੇ, ਪਰ ਜਿਹੜੀ ਉਹਨਾਂ ਦੀ ਇੱਕ ਸ਼ਬਦਾਵਲੀ ਹੈ, ਜਿਹੜੀ ਇੱਕ ਅਪਰੋਚ ਹੋਣੀ ਚਾਹੀਦੀ ਹੈ ਹਰ ਕੁਰਸੀ ਦੀ, ਇੱਕ ਆਪਣੀ ਮਰਿਆਦਾ, ਉਹ ਉਹਨਾਂ ਦੇ ਵਿੱਚੋਂ ਨਜ਼ਰ ਨਹੀਂ ਆ ਰਹੀ। ਇੱਕ ਕਿਰਦਾਰ ਵੀ ਤੁਸੀਂ ਦੁਨੀਆ ਦੇ ਵਿੱਚ ਆਪਣਾ ਜਿਹੜਾ ਉਹ ਛੱਡ ਕੇ ਜਾਂਦੇ ਹੋ, ਇਹਨਾਂ ਅਹੁਦਿਆਂ ਤੇ ਰਹਿੰਦੇ ਆ। ਉਸ ਤੋਂ ਬਾਅਦ ਬਲਡੋਜ਼ਰ ਦਾ ਜਿਹੜਾ ਨਿਆਂ ਸੀਗਾ, ਬਲਡੋਜ਼ਰ ਦੇ ਨਾਲ ਨਿਆਂ ਕਰਨਾ, ਉਹ ਵੀ ਇੱਕ ਜਿਹੜਾ ਇਸ ਹਿੰਦੂ ਤਵੀ ਏਜੰਡੇ ਦਾ ਇੱਕ ਹਿੱਸਾ ਸੀਗਾ। ਮਿਨੋਰਟੀਜ਼ ਨੂੰ ਨਿਸ਼ਾਨਾ ਬਣਾਇਆ ਗਿਆ। ਦੁਨੀਆ ਭਰ ਦੇ ਵਿੱਚ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਹੁੰਦੀ ਹੈ। ਉਹ ਗੱਲ ਵੱਖਰੀ ਹੈ ਕਿ ਭਗਤਾਂ ਨੇ ਇੱਕ ਵੱਖਰੀ ਤਰ੍ਹਾਂ ਦਾ ਨਜ਼ਰੀਆ ਰੱਖਿਆ ਹੋਇਆ, ਵੱਖਰੀ ਤਰ੍ਹਾਂ ਦਾ ਉਹਨਾਂ ਆਪਣਾ ਇੱਕ ਚੀਜ਼ਾਂ ਨੂੰ ਸਮਝਣ ਦਾ ਜਿਹੜਾ ਉਹ ਤਰੀਕਾਕਾਰ ਹੈ, ਵੱਖਰੀ ਤਰ੍ਹਾਂ ਨੂੰ ਉਹ ਸੋਚਦੇ ਨੇ ਚੀਜ਼ਾਂ ਨੂੰ ਲੈ ਕੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਕੁਝ ਐਕਸਪੋਜ਼ ਨਹੀਂ ਹੋ ਰਿਹਾ, ਦੁਨੀਆ ਨੂੰ ਸਭ ਪਤਾ ਲੱਗ ਰਿਹਾ ਜੀ। ਟਾਈਮ ਮੈਗਜ਼ੀਨ ਨੇ ਅੱਜ ਕੁਝ ਮਿੰਟ ਪਹਿਲਾਂ ਇੱਕ ਆਰਟੀਕਲ ਛਾਪਿਆ ਕਿ ਕਿਸ ਤਰ੍ਹਾਂ ਮੋਦੀ ਉਹਨਾਂ ਦੇ ਸਪੋਰਟਰਸ ਨੇ, ਈਵਨ ਪ੍ਰਾਈਮ ਮਿਨਿਸਟਰ ਮੋਦੀ ਉਹਨਾਂ ਦੀ ਜਿਹੜੀ ਟੋਟਲੀ ਜਿਹੜੇ ਉਹਨਾਂ ਦੇ ਕੈਂਡੀਡੇਟ ਸੀ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਜਿਹੜੀ ਡਿਸ ਇਨਫੋਰਮੇਸ਼ਨ ਆ ਉਹ ਫੈਲਾਈ ਹੈਗੀ ਆ। ਇੱਕ ਪਾਸੇ ਤਾਂ ਉਹ ਕਹਿੰਦੇ ਆ ਵੀ ਟਾਈਮ ਮੈਗਜ਼ੀਨ ਲਿਖਦਾ ਵੀ ਪ੍ਰਾਈਮ ਮਿਨਿਸਟਰ ਮੋਦੀ ਕਹਿੰਦੇ ਵੀ ਮੈਂ ਤੀਜੀ ਵਾਰੀ ਬਣਨ ਜਾ ਰਿਹਾ ਆ ਤੇ ਮੈਂ ਭਾਰਤ ਵਿੱਚ ਵਸਦੇ ਲੋਕਾਂ ਨੂੰ ਰਾਮ ਰਾਜ ਦਊਂਗਾ। ਦੂਸਰੇ ਪਾਸੇ ਉਹ ਜੋ ਸ਼ਬਦ ਉਹਨਾਂ ਨੇ ਮੁਸਲਮਾਨਾਂ ਲਈ ਵਰਤੇ ਹੈਗੇ ਆ, ਉਹਦੀ ਜਿਹੜੀ ਪੂਰੀ ਡਿਟੇਲ ਅੱਜ ਵਾਲੇ ਜਿਹੜੇ ਟਾਈਮ ਮੈਗਜ਼ੀਨ ਨੇ ਛਾਪੀ ਆ, ਕਿਸ ਤਰ੍ਹਾਂ ਉਹਨਾਂ ਨੇ ਵੋਟ ਜਿਹਾਦ ਤੱਕ ਦਾ ਜਿਹੜਾ ਸ਼ਬਦ ਆ ਉਹ ਵਰਤਿਆ ਹੈਗਾ। ਸੋ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕਹਿੰਦੇ ਇੱਕ ਤਰ੍ਹਾਂ ਨਾਲ 200 ਮਿਲੀਅਨ ਦੇ ਕਰੀਬ
ਜਿਹੜੇ ਮੁਸਲਿਮ ਵੋਟਰਸ ਹੈਗੇ ਆ ਭਾਰਤ ਜੀ। ਦੇ ਵਿੱਚ, ਜੀ ਉਹਨਾਂ ਨੂੰ ਡਿਸਐਨਫਰੈਂਚਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਬਿਲਕੁਲ। ਸੋ ਮਾਈਨੋਰਿਟੀ ਦੇ ਨਾਲ ਜਿਹੜਾ ਧੱਕਾ ਚੱਲਿਆ, ਗੁਰਪ੍ਰੀਤ ਤੁਸੀਂ ਉੱਥੇ ਆ, ਤੁਸੀਂ ਇਹ ਸਾਰਾ ਕੁਝ ਦੇਖਿਆ, ਬਹੁਤ ਸਾਰੇ ਜਿਹੜੇ ਗਰਾਊਂਡ ਸਰਵੇ ਤੁਸੀਂ ਕਰਕੇ ਆਏ ਆ, ਕੀ ਨਜ਼ਰ ਜਿਹੜਾ ਉੱਥੇ ਆਇਆ ਗੁਰਪ੍ਰੀਤ ਤੁਹਾਨੂੰ, ਜੇ ਤੁਸੀਂ ਥੋੜਾ ਜਿਹਾ ਬਰੀਫਲੀ, ਇਸ ਤੋਂ ਪਹਿਲਾਂ ਵੀ ਉਹ ਸ਼ੁਰੂਆਤ ਹੁੰਦੀ ਆ ਵੋਟਿੰਗ ਦੀ, ਕਾਊਂਟਿੰਗ ਦੀ ਜਿਹੜੀ ਉਹ ਸ਼ੁਰੂਆਤ ਹੁੰਦੀ ਆ, ਕੀ ਤੁਸੀਂ ਸਾਡੇ ਜਿਹੜੇ ਸਰੋਤਿਆਂ ਦਰਸ਼ਕਾਂ ਨੂੰ ਜਿਹੜਾ ਗਰਾਊਂਡ ਰਿਐਲਿਟੀ ਆ ਖਾਸ ਕਰਕੇ ਪੰਜਾਬ ਦੀ, ਉਹਦੇ ਵਿੱਚ ਕੀ ਤੁਸੀਂ ਦੇਖਿਆ? ਜੀ, ਸੋ ਸਰਵੇ ਕਰਦਿਆਂ ਸਾਨੂੰ ਵੱਖ-ਵੱਖ ਖਿੱਤਿਆਂ 'ਚ ਜਾਣ ਦਾ ਮੌਕਾ ਮਿਲਿਆ, ਖਾਸ ਤੌਰ ਤੇ ਦੁਆਬਾ ਤੇ ਮਾਝਾ ਰੀਜਨ ਦੀ ਜੇਕਰ ਗੱਲ ਕਰੀਏ, ਇਹਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਅਸੀਂ ਜਾ ਕੇ ਲੋਕਾਂ ਦੇ ਨਾਲ ਫੇਸ ਟੂ ਫੇਸ ਗੱਲਬਾਤ ਕਰਨ ਦੀ ਜਦੋਂ ਕੋਸ਼ਿਸ਼ ਕਰਦੇ ਸੀ, ਸਭ ਤੋਂ ਵੱਧ ਜਿਹੜੀ ਹੈਰਾਨੀਜਨਕ ਤੇ ਕਹਿ ਲਓ ਵੀ ਇੱਕ ਡੈਮੋਕ੍ਰੇਸੀ ਵਾਲੇ ਦੇਸ਼ ਦੇ ਲਈ ਜਿਹੜੀ ਕਹਿ ਸਕਦੇ ਆ ਕਿ ਦੁਖਦਾਈ ਗੱਲ ਵੀ ਮੰਨ ਸਕਦੇ ਆ ਇਸ ਨੂੰ, ਕਿ ਲੋਕ ਇਸ ਵਾਰ ਵੋਟ ਪਾਉਣ ਦੇ ਲਈ ਉਤਸ਼ਾਹਿਤ ਨਹੀਂ ਸੀ। ਜੇ ਅਸੀਂ ਇੱਕ ਉਸ ਤਬਕੇ ਨੂੰ ਪਿੱਛੇ ਛੱਡ ਦਈਏ ਜਿਹੜਾ ਤਬਕਾ ਸਿੱਧੇ ਤੌਰ ਤੇ ਕਿਸੇ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਸਿੱਧੇ ਤੌਰ ਤੇ ਕਿਸੇ ਨਾ ਕਿਸੇ ਧਨਾੜ ਬੰਦੇ ਨਾਲ ਸੰਪਰਕ 'ਚ ਹੈ, ਜਿਹੜਾ ਸਿਆਸਤ ਦੇ ਵਿੱਚ ਵਿਚਰਦਾ ਹੈ, ਉਸ ਤੋਂ ਇਲਾਵਾ ਆਮ ਵਿਅਕਤੀ ਜਿਹੜਾ ਉਹੀ ਕਰਦਾ ਉਹੀ ਖਾਂਦਾ, ਉਸ ਦਾ ਸਿੱਧਾ ਇਹ ਕਹਿਣਾ ਸੀ ਵੀ ਭਾਈ ਉਹੀ ਕਰਨਾ ਹੈ, ਆਹੀ ਖਾਣਾ ਹੈ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕਿਹੜਾ ਆਵੇ ਕਿਹੜਾ ਨਾ ਆਵੇ, ਵੋਟ ਪਾਉਣੀ ਹੈ ਜਾਂ ਨਹੀਂ ਪਾਉਣੀ ਇਹ ਉਸ ਦਿਨ ਦੇਖਾਂਗੇ। ਇਸ ਤੋਂ ਬਾਅਦ ਲੋਕ ਕੁਝ ਵੀ ਬਿਆਨ ਕਰਨ ਤੋਂ ਝਿਜਕ ਰਹੇ ਸੀ, ਜਿਵੇਂ ਇਹ ਇੱਕ ਐ ਮੰਨ ਸਕਦੇ ਆ ਵੀ ਇਹਨੂੰ ਇਸ ਤਰੀਕੇ ਨਾਲ ਵੀ ਲਿਆ ਜਾ ਸਕਦਾ ਹੈ ਲੋਕ ਆਪਣਾ ਮਨ ਨਹੀਂ ਦੇਣਾ ਚਾਹੁੰਦੇ ਸੀ, ਜਾਂ ਦੂਜੇ ਪਾਸੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਲੋਕਾਂ ਦੇ ਵਿੱਚ ਇੱਕ ਭਾਵਨਾ ਹੀ ਇਹੋ ਜਿਹੀ ਬਣ ਚੁੱਕੀ ਹੈ, ਸਾਰੀਆਂ ਸਰਕਾਰਾਂ ਤੋਂ ਲੋਕ ਉਕਤਾ ਹੀ ਇੰਨੇ ਚੁੱਕੇ ਨੇ। ਜੇ ਖਾਸ ਤੌਰ ਤੇ ਪੰਜਾਬ 'ਚ ਗੱਲ ਕਰੀਏ, ਹਾਲੇ 27 ਤੋਂ 28 ਮਹੀਨੇ ਹੋਏ ਨੇ, ਜਿਹੜੀ ਤੀਜੀ ਧਿਰ ਪੰਜਾਬ ਦੇ ਵਿੱਚ ਆਈ ਹੈ ਆਮ ਆਦਮੀ ਪਾਰਟੀ, ਉਹਨਾਂ ਨੂੰ ਮੈਂਡੇਟ ਬਹੁਤ ਵੱਡਾ ਦਿੱਤਾ ਪੰਜਾਬੀਆਂ ਨੇ। ਜਦੋਂ ਉਹਦੇ ਬਾਰੇ ਗੱਲ ਕਰਦੇ ਸੀ ਤੇ 2.5 ਮਹੀਨਿਆਂ ਦੇ ਅੰਦਰ, 2.5 ਸਾਲਾਂ ਦੇ ਅੰਦਰ ਨਿਰਾਸ਼ਾ ਉਹਨਾਂ ਨੂੰ ਲੈ ਕੇ ਵੀ ਲੋਕਾਂ ਦੇ ਅੰਦਰ ਆ ਚੁੱਕੀ ਸੀ। ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਰੀਆਂ ਹੋ ਰਹੀਆਂ ਸੀ। ਤੇ ਉਸ ਤੋਂ ਇਲਾਵਾ ਜਿਹੜੀ ਗੱਲ ਹੋਣੀ ਮਾਈਨੋਰਿਟੀਜ਼ ਦੀ ਕਰ ਰਹੇ ਸੀ ਤੁਸੀਂ, ਉਹ ਵੀ ਝਲਕ ਜਿਹੜੀ ਦੇਖਣ ਨੂੰ ਮਿਲੀ ਅੰਤਲੇ ਦਿਨਾਂ ਦੇ ਵਿੱਚ ਦੀ ਜਦੋਂ ਗੱਲ ਕਰਦੇ ਆ। ਜਦੋਂ ਆਖਰੀ ਦੇ ਫੇਜ਼ ਦੇ ਵਿੱਚ ਪੰਜਾਬ ਦੇ ਵੱਲ ਪੂਰੀ ਤਰੀਕੇ ਨਾਲ ਭਾਜਪਾ ਨੇ ਆਪਣਾ ਮੋੜਾ ਕੱਟ ਲਿਆ ਸੀ, ਤਾਂ ਉਹਨਾਂ ਨੇ ਇੱਥੇ ਵੀ ਉਹੀ ਜਿਹੜੀ ਕਮਿਊਨਲ ਹਾਰਮਨੀ ਨੂੰ ਠੇਸ ਪਹੁੰਚਾਉਣ ਦੀ ਗੱਲ ਹੁੰਦੀ ਹੈ, ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਇੱਥੇ ਅਪਲਾਈ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਿਵੇਂ? ਉਹਦੀਆਂ ਛੋਟੀਆਂ ਜੀਆਂ 2-4 ਉਦਾਹਰਨਾਂ ਨੇ। ਜਿਸ ਤਰੀਕੇ ਦੇ ਨਾਲ ਫਰੀਦਕੋਟ ਤੋਂ ਉਮੀਦਵਾਰ ਇਹਨਾਂ ਦੇ ਜਿਹੜੇ ਸੀ ਭਾਜਪਾ ਦੇ ਹੰਸਰਾਜ ਹੋਣੀ, ਉਹਨਾਂ ਦਾ ਆਪਣੇ ਬਾਰੇ ਰੋ ਕੇ ਇਹ ਕਹਿਣਾ ਕਿ ਮੇਰੇ ਤੇ ਤਾਂ ਹਮਲਾ ਹੋ ਗਿਆ, ਜੇ ਮੈਂ ਸ਼ਹੀਦ ਹੋ ਜਾਣਾ ਤੁਸੀਂ ਇਹ ਅੱਗ ਜਲਦੀ ਰੱਖਿਓ, ਇਸ ਤਰ੍ਹਾਂ ਕਰਿਓ, ਉਸ ਤਰ੍ਹਾਂ ਕਰਿਓ। ਇਸ ਤਰ੍ਹਾਂ ਦੀਆਂ ਗੱਲਾਂ ਸਿਰਫ ਸਟੇਜ ਤੋਂ ਨਹੀਂ ਹੋਈਆਂ, ਬੈਕ ਐਂਡ ਤੇ ਇਸ ਤੇ ਬਹੁਤ ਵੱਡਾ ਕੰਮ ਹੋਇਆ। ਇਹ ਬਹੁਤ ਸਾਰੇ ਉੱਘੇ ਪੱਤਰਕਾਰ ਪੰਜਾਬ ਦੇ ਮੰਨ ਰਹੇ ਨੇ, ਉਹਨਾਂ ਤੋਂ ਇਸ ਦੇ ਪੱਕੇ ਸਰੋਤ ਨੇ। ਇਸ ਤਰੀਕੇ ਨਾਲ ਜਿਹੜਾ ਦਲਿਤ ਵਰਗ ਹੈ ਉਸ ਨੂੰ ਆਪਣੇ ਵੱਲ ਖਿੱਚਣ ਦੀ ਕਵਾਇਤ ਤੁਰੀ, ਕੋਸ਼ਿਸ਼ ਕੀਤੀ ਗਈ। ਉਸੇ ਤਰ੍ਹਾਂ ਜਦੋਂ ਹਿੰਦੂ ਵਰਗ ਦੀ ਗੱਲ ਆਉਂਦੀ ਹੈ, ਉਹਨਾਂ ਨੂੰ ਭਰਮਾਉਣ ਦੇ ਲਈ ਬਾਰ-ਬਾਰ ਇਹ ਪ੍ਰਚਾਰ ਕੀਤਾ ਗਿਆ ਕਿ ਜੋ ਰਾਮ ਕੋ ਲਾਏ ਹੈ ਉਹ ਹਮ ਉनको ਲਾਏਂਗੇ। ਇਸ ਤਰੀਕੇ ਦੀਆਂ ਮਤਲਬ ਕਿ ਕਹਿ ਸਕਦੇ ਆ ਕਿ ਧਰਮ ਨੂੰ ਰਾਜਨੀਤੀ ਦੇ ਨਾਲ ਪੂਰੇ ਤਰੀਕੇ ਨਾਲ ਰਲਗੱਡ ਕਰਕੇ ਤੋਰਿਆ ਗਿਆ ਤੇ ਲੋਕਾਂ ਨੂੰ ਮਜਬੂਰ ਕੀਤਾ ਗਿਆ ਕਿ ਦੇਖੋ ਭਾਈ, ਅਸੀਂ ਤਾਂ ਤੁਹਾਡੇ ਹੱਕ ਦੀ ਗੱਲ ਕਰ ਰਹੇ ਹਾਂ, ਤੁਹਾਡੇ ਧਰਮ ਦੀ ਰਾਖੀ ਕਰਨ ਲਈ ਆ ਰਹੇ ਹਾਂ, ਪਰ ਸਾਨੂੰ ਪੰਜਾਬ ਦੇ ਵਿੱਚ ਕਿਸਾਨ ਵਰਗ ਪੈਰ ਨਹੀਂ ਲਾਉਣ ਦੇ ਰਿਹਾ। ਕਿਸਾਨਾਂ ਤੇ ਦਲਿਤ ਵਰਗ, ਮਜ਼ਦੂਰ ਵਰਗ ਜਿਹੜਾ ਖੇਤਾਂ ਦੇ ਵਿੱਚ ਵੀ ਕੰਮ ਕਰਦਾ ਹੈ, ਮਜ਼ਦੂਰੀ ਵੀ ਕਰਦਾ ਹੈ, ਜਿਹਨੇ ਚੌਂਕ 'ਚ ਖੜ ਕੇ ਸਵੇਰ ਨੂੰ ਦਿਹਾੜੀ ਲੱਭਣੀ ਹੁੰਦੀ ਹੈ, ਉਹ ਵੀ ਵਰਗ ਉਸ ਦੇ ਵਿੱਚ ਹੁੰਦਾ ਹੈ। ਇਹ ਸਾਰੇ ਵਰਗ ਜਿਹੜੇ ਸੀ, ਇਹਨਾਂ ਨੂੰ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਟਕਰਾਅ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਕਿਸਾਨੀ ਵਰਗ ਦੇ ਨਾਲ। ਹਾਲਾਂਕਿ ਇਸ ਨੂੰ ਵੱਖਰਾ ਤਾਂ ਨਹੀਂ ਦੇਖਿਆ ਜਾਂਦਾ। ਜਦੋਂ ਕਿਸਾਨਾਂ ਦੇ ਨਾਲ ਗੱਲ ਕਰਦੇ ਆ, ਉਹ ਕਹਿੰਦੇ ਸਾਡਾ ਤਾਂ 9 ਮਾਸ ਵਾਲਾ ਰਿਸ਼ਤਾ ਹੈ, ਅਸੀਂ ਤਾਂ ਅਲੱਗ ਇੱਕ ਦੂਸਰੇ ਤੋਂ ਅਲੱਗ ਦੇਖਦੇ ਨਹੀਂ। ਪਰ ਜਦੋਂ ਅਸੀਂ ਲੋਕਾਂ ਦੇ ਵਿੱਚ ਵੀ ਵਿਚਰਦੇ ਸੀ, ਲੋਕ ਵੀ ਇਸ ਗੱਲ ਤੇ, ਇਸ ਨੂੰ ਕੋਈ ਮੰਨੇ ਨਾ ਮੰਨੇ, ਪਰ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਇੱਕ ਵੱਖਰੀ ਜੀ ਭਾਵਨਾ ਪਲਪਣੀ ਸ਼ੁਰੂ ਹੋ ਚੁੱਕੀ ਹੈ। ਭਾਜਪਾ ਦੇ ਏਜੰਡੇ ਦੇ ਤਹਿਤ ਹੋ ਸਕਦੀ ਹੈ, ਜਾਂ ਫਿਰ ਉਸ ਦੇ ਪਿੱਛੇ ਹੋਰ ਵੀ ਕੋਈ ਵਰਕ ਹੋ ਸਕਦਾ ਹੈ, ਕੋਈ ਡਿਜ਼ਾਈਨ ਹੋ ਸਕਦਾ ਹੈ, ਕਿ ਲੋਕ ਇਹ ਗੱਲ ਕਰਨੀ ਸ਼ੁਰੂ ਹੋ ਚੁੱਕੇ ਨੇ ਕਿ ਜਿਹੜੇ ਕਿਸਾਨ ਨੇ ਭਾਈ, ਉਹ ਕਿਤੇ ਵੀ ਧਰਨਾ ਮਾਰ ਕੇ ਬੈਠ ਜਾਂਦੇ ਨੇ। ਉਹ ਕਿਸਾਨ ਤਾਂ ਆਪਣੀ ਗੱਲ ਮਨਵਾ ਲੈਂਦੇ ਨੇ ਸਰਕਾਰ ਦੇ ਕੋਲੋਂ, ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ, ਕਿਉਂਕਿ ਉਹਨਾਂ ਦੇ ਕੋਲ ਸਰੋਤ ਹੈਗੇ ਨੇ, ਉਹ ਕਿਤੇ ਵੀ ਟਰੈਕਟਰ ਟਰਾਲੀ ਲਿਜਾ ਕੇ ਬੈਠ ਸਕਦੇ ਨੇ।
ਪਰ ਜਿਹੜਾ ਮਜ਼ਦੂਰ ਵਰਗ ਹੈ ਜਿਹਨੇ ਉਹੀ ਕਰਨਾ ਹੈ ਉਹੀ ਖਾਣਾ ਹੈ, ਉਸ ਦਾ ਇਸ ਦੇ ਵਿੱਚ ਕੰਮ ਰੁਕ ਜਾਂਦਾ ਹੈ। ਉਸਨੇ ਜੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਟਰੈਵਲ ਕਰਕੇ ਕੋਈ ਦਿਹਾੜੀ ਤੋੜ ਕੇ ਕੰਮ ਕਰਨ ਜਾਣਾ ਹੁੰਦਾ ਹੈ, ਉਸ ਦਾ ਕੰਮ ਰੁਕ ਜਾਂਦਾ ਹੈ। ਇਸ ਚੀਜ਼ ਨੂੰ ਵੀ ਭਾਜਪਾ ਨੇ ਬਹੁਤ ਵੱਡੇ ਪੱਧਰ ਤੇ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੇ ਲਈ ਵਰਤਿਆ ਹੈ। ਉਹਨਾਂ ਨੇ ਇਸ ਟੈਕਨੀਕ ਨੂੰ ਇਸ ਤਰੀਕੇ ਨਾਲ ਵਰਤਿਆ ਕਿ ਕਿਸੇ ਨੂੰ ਬਹੁਤਾ ਪਤਾ ਵੀ ਨਹੀਂ ਲੱਗਣ ਦਿੱਤਾ ਤੇ ਉਹਨਾਂ ਨੇ ਮੋਬਿਲਾਈਜ਼ ਵੀ ਲੋਕਾਂ ਨੂੰ ਆਪਣੇ ਵੱਲ ਕਰ ਲਿਆ। ਜਦੋਂ ਜਲੰਧਰ ਦੇ ਵਿੱਚ ਭਾਜਪਾ ਦੀ ਰੈਲੀ ਹੁੰਦੀ ਹੈ, ਉਸ ਸਮੇਂ ਜਦੋਂ ਲੋਕਾਂ ਦੇ ਨਾਲ ਵਿਚਰਦੇ ਆ, ਸਾਡੇ ਸਰੋਤਿਆਂ ਨੇ ਵੀ ਉਹ ਰਿਪੋਰਟਾਂ ਦੇਖੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਰੈਲੀ ਪੰਜਾਬ ਦੀ ਹੋਵੇ, ਲੋਕ ਪੰਜਾਬ ਦੇ ਲੋਕਾਂ ਨੂੰ ਮੋਦੀ ਸਾਹਿਬ ਨੇ ਸੰਬੋਧਨ ਕਰਨਾ ਹੋਵੇ, ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਹੋਵੇ ਕਿ ਮੈਂ ਪਿਛਲੇ 10 ਸਾਲਾਂ 'ਚ ਤੁਹਾਡੇ ਲਈ ਆਹ ਕੁਝ ਕੀਤਾ ਹੈ ਤੇ ਅੱਗੇ ਮੈਂ ਤੁਹਾਡੇ ਲਈ ਜੇ ਤੁਸੀਂ ਮੈਨੂੰ ਜਿਤਾਉਂਦੇ ਆ ਆਹ ਕੁਝ ਕਰੂੰਗਾ। ਪਰ ਉੱਥੇ ਜੇ 1/3 ਮੈਜੋਰਿਟੀ ਦੇਖਣੀ ਹੋਵੇ ਉਹ ਤਾਂ ਪ੍ਰਵਾਸੀ ਮਜ਼ਦੂਰਾਂ ਦੀ ਸੀ। ਫਿਰ ਉਹ ਗੱਲ ਕਿਹਨਾਂ ਲਈ ਕਰਨ ਆਏ ਸੀ, ਕਿਹਨਾਂ ਦੇ ਨੂੰ ਸੰਬੋਧਨ ਕਰਨ ਆਏ ਸੀ, ਇਸ ਤੇ ਬਹੁਤ ਵੱਡੇ ਸ਼ੰਕੇ ਖੜੇ ਹੁੰਦੇ ਨੇ। ਹਾਲਾਂਕਿ ਯਕੀਨੀ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਸ ਵਾਰ ਜੇ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਹੋਰ ਕੁਝ ਕਰੇ ਨਾ ਕਰੇ, ਉਹ ਪੰਜਾਬ ਦੇ ਵਿੱਚ ਗੇਨ ਜ਼ਰੂਰ ਕਰੇਗੀ। ਬੇਸ਼ੱਕ ਉਹ ਵੋਟ ਪ੍ਰਤੀਸ਼ਤਤਾ ਦੇ ਹਿਸਾਬ ਦੇ ਨਾਲ ਹੋਵੇ, ਬੇਸ਼ੱਕ ਉਹ 1 ਜਾਂ 2 ਸੀਟਾਂ ਦੇ ਉੱਪਰ ਕਾਬਜ ਹੋਣ ਦੇ ਨਾਲ ਜੁੜੀ ਹੋਈ ਹੋਵੇ, ਪਰ ਜੇ ਆਲ ਓਵਰ ਸਰਵੇ ਦੀ ਗੱਲ ਕਰੀਏ, ਜਿਹੜਾ ਵੱਖ-ਵੱਖ ਲੋਕਾਂ ਦੇ ਨਾਲ ਵਿਚਰ ਕੇ ਸਾਡੇ ਤੱਕ ਜਿਹੜਾ ਅਸੀਂ ਆਪਣਾ ਮਨ ਬਣਾ ਪਾਏ ਆ, ਉਹ ਇਹੀ ਹੈ ਕਿ ਲੋਕਾਂ ਦੇ ਵਿੱਚ ਨਿਰਾਸ਼ਾ ਹੈ। ਪਰ ਫਿਰ ਵੀ ਲੋਕ ਵੋਟ ਪਾਉਣ ਗਏ ਨੇ। ਲੋਕਾਂ ਨੇ ਅੰਤ ਤੱਕ ਕਿਸੇ ਨੂੰ ਮੰਨ ਨਹੀਂ ਦਿੱਤਾ ਤੇ ਮਨ ਦੇ ਨਾਲ ਨਾਲ ਇਹ ਵੀ ਮੰਨਣਯੋਗ ਗੱਲ ਹੈ ਕਿ ਲੋਕਾਂ ਨੇ ਅੰਤ ਤੱਕ ਮਨ ਬਣਾਇਆ ਹੀ ਨਹੀਂ ਸੀ, ਕਿਉਂਕਿ ਇਸ ਵਾਰ ਬਹੁਤ ਹੀ ਉਕਤਾਏ ਹੋਏ ਲੋਕ ਨਜ਼ਰ ਆਏ ਨੇ। ਠੀਕ ਹੈ, ਸੋ ਬਿਲਕੁਲ ਜੇ ਆਪਾਂ ਦੱਸਦੇ ਜਾਈਏ ਜਿਹੜੀਆਂ ਪੰਜਾਬ ਦੀਆਂ ਕੁਝ ਅਹਿਮ ਸੀਟਾਂ ਜਿਨ੍ਹਾਂ ਦੇ ਉੱਤੇ ਲੋਕਾਂ ਦੀ ਬਹੁਤ ਕਹਿ ਸਕਦੇ ਹਾਂ ਵੀ ਤਿੱਖੀ ਨਜ਼ਰ ਆ। 5 ਮਿੰਟ ਤੋਂ ਘੱਟ ਦਾ ਵਕਤ ਰਹਿ ਗਿਆ ਆ ਕਾਊਂਟਿੰਗ ਜਿਹੜੀ ਉਹ ਸ਼ੁਰੂ ਹੋਣ ਦੇ ਲਈ। ਉਹ ਦੱਸਦੇ ਜਾਈਏ, ਇੱਕ ਸੀਟ ਆਲਰੇਡੀ ਭਾਜਪਾ ਦੇ ਖਾਤੇ ਦੇ ਵਿੱਚ ਸੂਰਤ ਵਾਲੀ ਜਿਹੜੀ ਉਹ ਪੈ ਚੁੱਕੀ ਆ। ਯਾਦ ਹੋਣਾ ਉਹ ਨਾਟਕੀ ਘਟਨਾਕ੍ਰਮ ਸਭ ਨੂੰ ਵੀ ਕਿਸ ਤਰੀਕੇ ਦੇ ਨਾਲ ਸੂਰਤ ਦੇ ਵਿੱਚ ਭਾਜਪਾ ਦੇ ਉਮੀਦਵਾਰ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਆਪਣੇ ਨਾਮਜ਼ਦਗੀਆਂ ਵਾਪਸ ਲੈ ਲਈਆਂ ਸੀ। ਨੋਟਾ ਕਿਸੇ ਨੂੰ ਪਾਉਣ ਨਹੀਂ ਦਿੱਤਾ ਤੇ ਨਾਲ ਦੇ ਨਾਲ ਹੀ ਜਿਹੜਾ ਆ ਉਹਨੂੰ ਉੱਥੇ ਜੇਤੂ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਹੀ। ਸੋ ਇੱਕ ਸੀਟ ਆਲਰੇਡੀ ਜਿਹੜੀ ਭਾਜਪਾ ਦੇ ਖਾਤੇ ਦੇ ਵਿੱਚ ਜਾ ਚੁੱਕੀ ਹੈਗੀ ਆ। ਤੇ ਜੇ ਆਪਾਂ ਪੰਜਾਬ ਦੀ ਪ੍ਰਵੀਨ ਜੀ, ਜੋਤ ਜੀ ਤੇ ਗੁਰਪ੍ਰੀਤ ਜੀ ਗੱਲ ਕਰੀਏ ਤਾਂ ਜਿਹੜੀ ਖਡੂਰ ਸਾਹਿਬ ਦਾ ਜਿਹੜਾ ਹਲਕਾ ਆ, ਪੰਥਕ ਹਲਕਾ ਜਿਹੜਾ ਆ ਉਹ ਮੰਨਿਆ ਜਾਂਦਾ। ਪੰਥਕ ਵੋਟ ਉਸ ਦੇ ਵਿੱਚ ਭਾਰੀ ਆ। ਪਿਛਲੀ ਵਾਰ ਜਦੋਂ ਆਪਾਂ ਦੇਖਿਆ ਤਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਉੱਥੋਂ ਇਲੈਕਸ਼ਨ ਰਨ ਕਰ ਰਹੇ ਸੀਗੇ, ਪਰ ਉੱਥੇ ਕਾਂਗਰਸ ਦੇ ਜਿਹੜੇ ਡਿੰਪਾ ਆ ਉਹਨਾਂ ਦੀ ਜਿਹੜੀ ਉੱਥੇ ਜਿੱਤ ਹੋਈ ਸੀ। ਇਸ ਵਾਰ ਖਡੂਰ ਸਾਹਿਬ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਆ, ਜੋ ਰੀਸੈਂਟਲੀ ਖਾਲਸਾ ਵਹੀਰ ਦੇ ਦੌਰਾਨ ਕਾਫੀ ਉਹਨਾਂ ਦਾ ਨਾਮ ਜਿਹੜਾ ਉਹ ਬਣਿਆ, ਅੰਮ੍ਰਿਤ ਛਕਾਉਣ ਨੂੰ ਲੈ ਕੇ, ਨਸ਼ਾ ਛਡਾਉਣ ਨੂੰ ਲੈ ਕੇ ਜਿਹੜਾ ਉਹਨਾਂ ਦੇ ਕਾਰਜ ਸੀਗੇ। ਫਿਰ ਉਸ ਤੋਂ ਬਾਅਦ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਫੜ ਕੇ ਡਿਬਰੂਗੜ੍ਹ ਦੇ ਵਿੱਚ, ਅਸਾਮ ਦੇ ਵਿੱਚ NIA NSA ਲਾ ਕੇ ਤੇ ਉਹ ਸਾਰਾ ਕੁਝ ਲਾ ਕੇ ਉੱਥੇ ਉਹਨਾਂ ਨੂੰ ਘੱਲਿਆ ਗਿਆ। ਉਹ ਵੀ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਉੱਥੇ ਇਲੈਕਸ਼ਨ ਰਨ ਕਰ ਰਹੇ ਆ। ਸੋ ਖਡੂਰ ਸਾਹਿਬ ਦੀ ਜਿਹੜੀ ਇੱਕ ਪੰਥਕ ਸੀਟ ਮੰਨੀ ਜਾਣ ਵਾਲੀ, ਉਸ ਦੇ ਉੱਤੇ ਹਰ ਇੱਕ ਦੀ ਨਜ਼ਰ ਰਹੂਗੀ। ਉੱਥੇ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ, ਕਾਂਗਰਸ ਵੱਲੋਂ ਕੁਲਬੀਰ ਸਿੰਘ ਜ਼ੀਰਾ, ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਵਾਪਸ ਲੈ ਲਿਆ ਸੀਗਾ ਅੰਮ੍ਰਿਤਪਾਲ ਉਹਨਾਂ ਦੇ ਹੱਕ ਚ ਆ ਕੇ। ਭਾਜਪਾ ਦੇ ਵੱਲੋਂ ਮਨਜੀਤ ਸਿੰਘ ਮੰਨਾ ਤੇ ਬਸਪਾ ਦੇ ਵੱਲੋਂ ਜਿਹੜੇ ਸਤਨਾਮ ਸਿੰਘ ਧੁਰ, ਉਹ ਜਿਹੜੇ ਕੈਂਡੀਡੇਟ ਆ ਉੱਥੇ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਰਨ ਕਰ ਰਹੇ ਆ। ਆਪਣੇ ਜਿਹੜੇ ਸਰਵੇ ਕਰਨ ਵਾਲੇ ਤੁਸੀਂ ਵੀ ਗਏ ਸੀਗੇ ਗੁਰਪ੍ਰੀਤ ਸਿੰਘ, ਤੇ ਆਪਣੇ ਜਿਹੜੇ ਮਨਦੀਪ ਪੁੰਨੀਆ ਹੋਣਾ ਨੇ ਵੀ ਜਿਹੜਾ ਉਹ ਦੱਸਿਆ ਸੀ, ਉਹਨਾਂ ਨੇ ਇਹੀ ਮੁਲਾਂਕਣ ਕੀਤਾ ਵੀ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਣਾ ਦੀ ਜਿੱਤ ਹੋ ਸਕਦੀ ਆ ਤੇ ਭਾਰੇ ਮਾਰਜਨ ਦੇ ਨਾਲ। ਸੋ ਹਰ ਇੱਕ ਦੀ ਜਿਹੜੀ ਖਾਸ ਕਰਕੇ ਜਿਹੜੇ NRI ਆ ਜਾਂ ਬਾਹਰ ਬੈਠੇ ਜਿਹੜੇ ਸਿੱਖ ਨੇ, ਉਹ ਬਹੁਤ ਇਹ ਉਤਸੁਕਤਾ ਦੇ ਨਾਲ ਇੰਤਜ਼ਾਰ ਦੇ ਵਿੱਚ ਨੇ, ਉਤਸੁਕਤਾ ਦੇ ਨਾਲ ਇੰਤਜ਼ਾਰ ਕਰ ਰਹੇ ਆ ਵੀ ਭਾਈ ਖਡੂਰ ਸਾਹਿਬ ਦੇ ਵਿੱਚੋਂ ਕੌਣ ਜਿੱਤੂਗਾ। ਜੀ ਬਿਲਕੁਲ, ਨਜ਼ਰਾਂ ਤਾਂ ਟਿਕੀਆਂ ਹੋਈਆਂ ਨੇ। ਦੇਖੋ ਵੈਸੇ ਤਾਂ ਜਦੋਂ ਆਪਾਂ ਡੈਮੋਕ੍ਰੇਸੀ ਲਫ਼ਜ਼ ਵਰਤੀਦਾ ਨਾ ਤੇ ਬਹੁਤ ਸਾਰੇ ਲੋਕ ਇਸ ਤੇ ਕੰਟਰਾਡਿਕਟ ਕਰਦੇ ਨੇ, ਕਿਉਂਕਿ ਡੈਮੋਕ੍ਰੇਸੀ ਅਪਲਾਈ ਕਿਵੇਂ ਹੋ ਰਹੀ ਹੈ ਇਹ ਮਾਇਨੇ ਖੇਜ਼ ਹੁੰਦੀ ਹੈ ਗੱਲ। ਪਰ ਇਹ ਮੰਨਿਆ ਜਾਂਦਾ ਕਿ ਡੈਮੋਕ੍ਰੇਸੀ ਸਿਸਟਮ ਦੇ ਵਿੱਚ ਡਿਫਰੈਂਟ ਓਪੀਨੀਅਨ ਵਾਲੇ ਲੋਕ ਉਹ ਤੁਹਾਡੇ ਨੁਮਾਇੰਦੇ ਹੋਣੇ ਚਾਹੀਦੇ, ਜਿਨ੍ਹਾਂ ਦਾ ਓਪੀਨੀਅਨ ਵੱਖਰਾ ਹੋਵੇ। ਤੁਹਾਡੇ ਨਕਸਲ ਵਾਲੇ ਇਲਾਕਿਆਂ ਦੇ ਵਿੱਚੋਂ ਵੀ ਲੋਕ ਚੁਣ ਕੇ ਆਉਣੇ ਚਾਹੀਦੇ। ਉਹ ਗੱਲ ਵੱਖਰੀ ਹੈ ਕਿ ਉਹਨਾਂ ਦੇ ਸੁਰਾਂ ਬਦਲ ਜਾਂਦੀਆਂ ਨੇ ਬਾਅਦ ਦੇ ਵਿੱਚ।
ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਦਾ ਮਿਜਾਜ਼ ਲੋਕ ਸਭਾ ਇਲੈਕਸ਼ਨ ਦੇ ਇਤਿਹਾਸ ਦੇ ਮੱਦੇਨਜ਼ਰ ਦੇਖੀਏ ਤਾਂ ਇੱਥੇ ਬਾਈਕਾਟ ਵੀ ਹੋਇਆ। ਇੱਥੇ 13 ਦੇ 13 ਜਿਹੜੇ ਐਮਪੀਜ਼ ਨੇ ਉਹਨਾਂ ਦੇ ਵਿੱਚੋਂ ਬਹੁਤ ਗਿਣਤੀ ਉਹ ਨੇ ਜਿਹੜੇ ਖਾਲਿਸਤਾਨ ਲਹਿਰ ਨੂੰ ਪਰਨਾਏ ਹੋਏ ਜਿੱਤੇ ਨੇ। ਲੋਕਾਂ ਨੇ ਇੱਕ ਤਰਫਾ ਮੈਂਡੇਟ ਵੀ ਦਿੱਤਾ, ਜੇਲ੍ਹ ਦੇ ਵਿੱਚ ਬੈਠੇ ਆਗੂਆਂ ਨੂੰ ਆਪਾਂ ਸਿਮਰਜੀਤ ਸਿੰਘ ਮਾਨ ਨੂੰ ਜਿਹੜਾ ਉਹਨਾਂ ਦਾ ਰਿਕਾਰਡ ਹੈ ਹਾਲੇ ਤੱਕ ਬੀਟ ਨਹੀਂ ਹੋਇਆ। ਸੋ ਇਹ ਆਪਾਂ ਨੂੰ ਇਹ ਗੱਲ ਮੰਨ ਕੇ ਜਾਂ ਇਹ ਗੱਲ ਪ੍ਰਤੱਖ ਨੂੰ ਪ੍ਰਮਾਣ ਦੀ ਸਿਆਣੇ ਕਹਿੰਦੇ ਲੋੜ ਨਹੀਂ ਹੁੰਦੀ, ਤੇ ਇਹ ਗੱਲ ਮੰਨ ਕੇ ਚੱਲਣੀ ਪੈਣੀ ਕਿ ਪੰਜਾਬ ਦਾ ਜਿਹੜਾ ਦੇਸ਼ ਨਾਲੋਂ ਜਿਹੜਾ ਸੋਚਣ ਦਾ ਇੱਕ ਪਰਸਪੈਕਟਿਵ ਆ ਉਹ ਲਹਿਦਾ ਰਿਹਾ। ਮੋਦੀ ਲਹਿਰ 2014 ਦੇ ਵਿੱਚ ਸੀ, ਉਦੋਂ ਵੀ ਇੱਥੇ ਕੋਈ ਐਮਪੀ ਨਹੀਂ ਜਿੱਤਿਆ, 2 ਐਮਪੀ ਜਿੱਤੇ ਉਹਨਾਂ ਦੇ। 2019 ਦੇ ਵਿੱਚ ਮੋਦੀ ਲਹਿਰ ਸੀ, ਉਦੋਂ 8 ਐਮਪੀ ਕਾਂਗਰਸ ਦੇ ਜਿੱਤੇ ਸੀਗੇ ਇੱਥੋਂ। ਸੋ ਇਹਨਾਂ ਦਾ ਜਿਹੜਾ ਵੋਟ ਪਾਉਣ ਦਾ ਤਰੀਕਾ ਉਹ ਕਦੇ ਚਿਹਰੇ ਦੇ ਆਲੇ ਦੁਆਲੇ ਘੱਟ ਤੇ ਕਦੇ ਕਦੇ ਇਸ਼ੂ ਨੂੰ ਐਡਰੈਸ ਕਰਦਾ, ਕਦੇ ਪੰਜਾਬ ਦਾ ਵੋਟਰ ਐਂ ਵੀ ਲੱਗਦਾ ਕਿ ਇਹ ਪੰਜਾਬ ਨੂੰ ਪਰਨਾਇਆ ਹੋਇਆ ਉਹਨਾਂ ਮੁੱਦਿਆਂ ਤੇ। ਇਸੇ ਕਰਕੇ ਜਦੋਂ ਅੰਮ੍ਰਿਤਪਾਲ ਸਿੰਘ ਦੀ ਗੱਲ ਆਉਂਦੀ ਆ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ ਬੀਜੇਪੀ ਵੀ ਲੜ ਰਹੀ ਹੈ ਤੇ ਬੀਜੇਪੀ ਦਾ ਜਿਹੜਾ ਏਜੰਡਾ ਉਹ ਕਿਸੇ ਤੋਂ ਲੁਕਿਆ ਨਹੀਂ, ਉਹ ਹਿੰਦੂ ਤੇ ਵੀ ਏਜੰਡੇ ਨੂੰ ਪਰਨਾਏ ਹੋਏ ਨੇ ਔਰ ਖੁੱਲ ਕੇ ਉਹ ਇਸ ਦੀ ਵਕਾਲਤ ਕਰਦੇ ਨੇ ਕਿ ਅਸੀਂ ਆਹ ਬਣਾਉਣਾ, ਅਸੀਂ ਆਹ ਢਾਉਣਾ, ਅਸੀਂ ਆਹ ਕਰਨਾ। ਦੂਜੇ ਪਾਸੇ ਜਦੋਂ ਪੰਜਾਬ ਦੀ ਗੱਲ ਕਰਦੇ ਆਪਾਂ ਖਡੂਰ ਸਾਹਿਬ ਤੋਂ ਜਿਹੜੀ ਉਹਨਾਂ ਦੀ ਚੋਣ ਹੈ ਅੰਮ੍ਰਿਤਪਾਲ ਸਿੰਘ ਦੀ, ਕੁਝ ਘੰਟਿਆਂ ਦੇ ਵਿੱਚ ਤਸਵੀਰਾਂ ਸਾਫ਼ ਹੋ ਜਾਣਗੀਆਂ, ਪਰ ਕਿਉਂਕਿ ਉਹਨਾਂ ਦੀ ਚੋਣ ਜਿਹੜੀ ਆ ਉਹ ਲੜੀ ਗਈ ਲੋਕਾਂ ਦੇ ਵੱਲੋਂ, ਉਹ ਚੋਣ ਲੜੀ ਗਈ ਇੱਕ ਸਟੇਟ ਇੱਕ ਮਸ਼ੀਨਰੀ ਦੇ ਜ਼ਬਰ ਦੇ ਵਿਰੁੱਧ, ਉਹ ਚੋਣ ਲੜੀ ਗਈ ਉਹਨਾਂ ਲੋਕਾਂ ਦੇ ਵਿਰੁੱਧ ਜਿਹੜੇ ਲੋਕ ਐਨਐਸਏ ਦੇ ਵਿਰੁੱਧ ਆਵਾਜ਼ ਹੀ ਨਹੀਂ ਚੁੱਕ ਸਕੇ। ਜਦੋਂ ਸਮਾਜਿਕ ਤੌਰ ਤੇ ਸਿਆਣੇ ਕਹਿੰਦੇ ਕਿ ਕੋਈ ਵੀ ਲਹਿਰ ਕੋਈ ਵੀ ਆਗੂ ਉਹਦਾ ਆਧਾਰ ਕੀ ਆ, ਉਹਨੂੰ ਲੋਕ ਕਿਉਂ ਸਪੋਰਟ ਕਰ ਰਹੇ ਨੇ, ਉਹਦੇ ਆਧਾਰ ਦਾ ਕਾਰਨ ਸੀ ਸਭ ਤੋਂ ਵੱਡਾ ਡਰੱਗ। ਸਾਰੀਆਂ ਪਾਰਟੀਆਂ ਫੇਲ ਸਾਬਤ ਹੋਈਆਂ ਨੇ ਡਰੱਗ ਦੇ ਮੁੱਦੇ ਨੂੰ ਲੈ ਕੇ, ਪਰ ਅੰਮ੍ਰਿਤਪਾਲ ਸਿੰਘ ਆਉਂਦੇ ਨੇ, ਐਡਰੈਸ ਕਰਦੇ ਨੇ, ਖਾਲਸਾ ਵਹੀਰ ਦੇ ਵਿੱਚ ਇਹਨੂੰ ਚੰਗਾ ਸਮਰਥਨ ਦਿੰਦੇ ਨੇ। ਸਿੱਟਾ ਕੀ ਨਿਕਲਦਾ ਕਿ ਜਿਹੜੀ ਤੁਹਾਡੇ ਸਮਾਜ ਦੀ ਇੱਕ ਬਹੁਤ ਵੱਡੀ ਵਿਕਟਿਮਸ ਦੀ ਜਿਹੜੀ ਭੀੜ ਹੁੰਦੀ ਹੈ, ਜਦੋਂ ਜਿਹੜੇ ਲੋਕ ਨੇ ਉਹ ਤੁਹਾਨੂੰ ਆਟੋਮੈਟਿਕਲੀ ਸਮਰਥਨ ਦਿੰਦੇ ਨੇ। ਉਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚੋਂ ਕਾਗਜ਼ ਦਾਖਲ ਕਰਦੇ ਨੇ, 3 ਹਫ਼ਤਿਆਂ ਦੇ ਵਿੱਚ ਉਹਨਾਂ ਦੀ ਚੋਣ ਨੂੰ ਚੰਗਾ ਹੁੰਗਾਰਾ ਮਿਲਦਾ। ਇਸੇ ਤਰ੍ਹਾਂ ਭਾਈ ਬੇਅੰਤ ਸਿੰਘ ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਕਿ ਕੌਮ ਦੀ ਢੱਠੀ ਪੱਗ ਜਿਹੜੀ ਹੈ, ਜਿਹੜੇ ਦਿਨਾਂ ਦੇ ਵਿੱਚ ਅੱਜ ਆਪਾਂ ਲੰਘ ਰਹੇ ਹਾਂ, ਘੱਲੂਘਾਰਾ, ਤੀਜਾ ਘੱਲੂਘਾਰਾ ਹਰਜੋਤ ਸਿੰਘ ਜੀ ਆਪਾਂ ਗੱਲ ਕੀਤੀ ਸੀਗੀ, ਤਾਂ ਉਹ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਹੁੰਦੀ ਆ। ਕੌਮ ਦੇ ਨਾਂ ਤੇ ਉਹ ਆਪਣਾ ਜਿਹੜਾ ਕੰਮ ਨੇ ਉਹ ਉਸ ਨੂੰ ਕਰਕੇ ਜਾਂਦੇ ਨੇ। ਉਹਨਾਂ ਨੂੰ ਮਹਿਸੂਸ ਹੁੰਦਾ ਕਿ ਇਹ ਜਿਹੜਾ ਸਾਡੇ ਮੁਕੱਦਸ ਸਥਾਨ ਤੇ ਹਮਲਾ ਹੋਇਆ ਔਰ ਸਾਡੇ ਲੋਕਾਂ ਤੇ ਜਿਹੜਾ ਵਧੀਕੀ ਹੋਈ ਹੈ ਸਰਕਾਰੀ ਜ਼ੁਲਮ ਦੀ, ਜ਼ਬਰ ਦੀ, ਇਹ ਨਹੀਂ ਸੀ ਹੋਣੀ ਚਾਹੀਦੀ। ਔਰ ਠੀਕ ਉਸੇ ਤਰ੍ਹਾਂ ਪੰਜਾਬ ਉਸੇ ਲੀਹ ਨੂੰ ਤੋਰਦਾ ਹੋਇਆ ਉਹਨਾਂ ਦੇ ਸਪੁੱਤਰ ਸਰਬਜੀਤ ਸਿੰਘ ਖਾਲਸਾ ਇੰਡੀਪੈਂਡੈਂਟ ਕੈਂਡੀਡੇਟ ਨੇ ਫਰੀਦਕੋਟ ਤੋਂ, ਉਹਨਾਂ ਨੂੰ ਚੰਗਾ ਸਮਰਥਨ ਦਿੱਤਾ। ਹੁਣ ਤੁਸੀਂ ਦੇਖੋ ਕਿ ਇੱਕ ਮੁਲਕ ਆ ਜਿੱਥੇ 543 ਸੀਟਾਂ ਨੇ, 1.4 ਬਿਲੀਅਨ ਲੋਕ ਰਹਿੰਦੇ ਨੇ ਔਰ ਉੱਥੇ ਇੱਕ ਮਸ਼ੀਨਰੀ, ਇੱਕ ਜਿਹੜਾ ਪੂਰਾ ਉੱਥੋਂ ਦਾ ਸਿਸਟਮ ਹੈ ਉਹ ਸਾਰਾ ਇੱਕ ਚੀਜ਼ ਨੂੰ ਪਰਨਾਇਆ ਹੋਇਆ। ਪਰ ਦੂਜੇ ਪਾਸੇ ਇੱਕ ਪੰਜਾਬ ਹੈ ਜਿਹੜਾ ਵੱਖਰੀਆਂ ਸੁਰਾਂ, ਵੱਖਰੀ ਆਈਡੀਓਲੋਜੀ, ਵੱਖਰੇ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹ ਐਡਰੈਸ ਕਰਦਾ ਦਿਖਾਈ ਦਿੰਦਾ, ਉਹਨਾਂ ਦੀਆਂ ਗੱਲਾਂ ਸੁਣਦਾ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇੱਕ ਪਾਸੇ ਹੰਸਰਾਜ ਹੰਸ ਹੈ, ਉਹ ਪ੍ਰਚਾਰ ਕਰ ਰਿਹਾ ਸ਼ਹਿਰਾਂ ਦੇ ਵਿੱਚ, ਦਲਿਤ ਭਾਈਚਾਰੇ ਦੇ ਇਲਾਕਿਆਂ ਦੇ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੀ ਕੋਸ਼ਿਸ਼। ਪ੍ਰਵੀਨ ਜੀ ਮੈਂ ਤੁਹਾਨੂੰ ਵਿੱਚੇ ਟੋਕ ਰਿਹਾ, ਵੋਟਾਂ ਦੀ ਗਿਣਤੀ ਸ਼ੁਰੂ ਹੋ ਚੁੱਕੀ ਆ। 117 ਕੇਂਦਰਾਂ ਦੇ ਉੱਤੇ ਪੰਜਾਬ ਵਿੱਚ ਜਿਹੜੀ ਵੋਟਾਂ ਦੀ ਗਿਣਤੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। 543 ਸੀਟਾਂ ਦੇ ਉੱਤੇ ਅੱਜ ਜਿਹੜੇ ਆ ਨਤੀਜੇ ਆਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸੀਟ ਦਾ ਨਤੀਜਾ ਆਲਰੇਡੀ ਐਲਾਨਿਆ ਜਾ ਚੁੱਕਾ ਆ ਤੇ ਇੱਕ ਸੀਟ ਜਿਹੜੀ ਆ ਉਹ ਭਾਜਪਾ ਦੇ ਖੇਮੇ ਦੇ ਵਿੱਚ ਆਲਰੇਡੀ ਪੈ ਚੁੱਕੀ ਹੈਗੀ ਆ। ਸੋ ਦੱਸਦੇ ਜਾਈਏ ਇਹ ਕਿਉਂਕਿ ਹੁਣ ਈਵੀਐਮ ਦਾ ਜ਼ਮਾਨਾ ਆ, ਈਵੀਐਮ ਦਾ ਜ਼ਮਾਨਾ ਬਹੁਤ ਤੇਜ਼ ਆ, ਬਟਨ ਨੱਪਦਿਆਂ ਹੀ ਕੱਲੇ ਰਾਉਂਡ ਤੋਂ ਬਾਅਦ ਦੇ ਵਿੱਚ ਪਤਾ ਲੱਗਦਾ ਰਹਿੰਦਾ ਆ ਵੀ ਕੀ ਕੁਛ ਜਿਹੜਾ ਉਹ ਚੱਲ ਰਿਹਾ। YouTube ਦੇ ਉੱਤੇ ਦੱਸਦੇ ਜਾਈਏ, ਪੰਜਾਬੀ ਰੇਡੀਓ USA ਦੀ ਜਿਹੜੀ YouTube ਚੱਲ ਰਹੀ ਆ, ਅਸੀਂ ਨਾਲ ਦੇ ਨਾਲ ਉੱਥੇ ਜਿਹੜੀ ਪੋਲ ਪਾਈ ਹੋਈ ਆ, ਕਿਹੜਾ ਉਮੀਦਵਾਰ ਜਿੱਤ ਰਿਹਾ ਖਡੂਰ ਸਾਹਿਬ ਦੀ ਸੀਟ, ਅੰਮ੍ਰਿਤਪਾਲ ਸਿੰਘ, ਕੁਲਵੀਰ ਸਿੰਘ ਜੀਰਾ, ਵਿਰਸਾ ਸਿੰਘ ਵਲਟੋਆ ਜਾਂ ਲਾਲਜੀਤ ਸਿੰਘ ਭੁੱਲਰ। ਆਪਣੀ ਤੁਸੀਂ ਰਾਏ ਜਿਹੜੀ ਆ ਉਹ YouTube ਦੇ ਉਸ ਚੈਨਲ ਦੇ ਉੱਤੇ ਚੱਲ ਰਹੀ ਸਾਡੀ ਜਿਹੜੀ ਪੋਲ ਆ ਉਸ ਵਿੱਚ ਵੀ ਜਿਹੜਾ ਤੁਸੀਂ ਦੱਸ ਸਕਦੇ ਹੈਗੇ ਆ। ਸੋ ਬਾਕੀ ਜਿਹੜੀ ਆ ਤੁਸੀਂ ਆਪਣੀ ਜੋ ਵੀ ਰਾਏ ਹੈਗੀ ਆ ਜਾਂ ਕਿਸੇ ਸੀਟ ਬਾਰੇ ਪੁੱਛਣਾ ਹੋਵੇ, ਅਜੇ ਤਾਂ ਇੱਕ ਰਾਉਂਡ ਹੋ ਲੈਣ ਦੀਏ, ਅਜੇ ਦੇਖ ਲਈਏ ਵੀ ਕੀ ਕੁਝ ਜਿਹੜਾ ਇਸ ਦੇ ਵਿੱਚ ਹੁੰਦਾ ਆ। ਸੋ ਹੌਲੀ ਹੌਲੀ ਜਿੰਦਰਿਆਂ ਨੂੰ ਚਾਬੀਆਂ ਲੱਗਣੀਆਂ, ਪ੍ਰਵੀਨ ਜੀ, ਗੁਰਪ੍ਰੀਤ ਜੀ, ਸ਼ੁਰੂ ਹੋ ਰਹੀਆਂ ਨੇ। ਸੋ ਦੇਖਦੇ ਆ ਵੀ ਕੌਣ ਜਿਹੜਾ ਆ ਉਹ ਅੱਗੇ ਵੱਧ ਕੇ ਜਿਹੜਾ ਉਹ ਆਉਂਦਾ ਆ। ਸੋ ਲੈਟਸ ਸੀ ਕੀ ਬਣਦਾ ਆ। ਤੁਹਾਨੂੰ ਜਿੱਦਾਂ ਰੁਝਾਨ ਆਉਣਗੇ ਉਦਾਂ ਅਸੀਂ ਤੁਹਾਡੇ ਨਾਲ ਸਾਂਝ ਜਿਹੜੀ ਆ ਉਹ ਲਗਾਤਾਰ ਪਾਉਂਦੇ ਜਾਵਾਂਗੇ। ਸੋ ਜਿਸ ਤਰ੍ਹਾਂ ਆਪਾਂ ਪਹਿਲਾਂ ਡਿਸਕਸ ਕਰ ਰਹੇ ਸੀ ਵੀ ਜਿਹੜਾ ਟਾਈਮ ਮੈਗਜ਼ੀਨ ਆ ਉਹਦੇ ਮੁਤਾਬਕ 970 ਮਿਲੀਅਨ
ਹਾਂਜੀ ਐਲੀਜੀਬਲ ਵੋਟਰਸ ਆ ਇੰਡੀਆ ਦੇ ਵਿੱਚ 750 ਮਿਲੀਅਨ ਜਿਹੜੇ ਆ ਉਹ ਇੰਟਰਨੈਟ ਯੂਜ਼ ਕਰਦੇ ਆ, ਐਕਟਿਵ ਇੰਟਰਨੈਟ। ਜੀ ਬਹੁਤ ਵੱਡਾ ਬਹੁਤ ਨੰਬਰ, ਵੱਡਾ ਨੰਬਰ। 43% ਇਨਕਰੀਜ਼ ਹੋਇਆ ਪਿਛਲੀ ਇਲੈਕਸ਼ਨ ਤੋਂ ਬਾਅਦ, 2019 ਤੋਂ ਬਾਅਦ। ਹੂੰ ਇਕਨੋਮਿਕ ਟਾਈਮਜ਼ ਸਾਈਟ ਕਰਦਾ ਵੀ ਇੱਕ ਜਿਹੜੀ ਮੋਬਾਈਲ ਐਸੋਸੀਏਸ਼ਨ ਆਫ ਇੰਡੀਆ ਹੈਗੀ ਆ, ਜੀ, ਜੀ। IAMAI ਤੇ ਕੰਤਰ ਕਰਕੇ 314 ਮਿਲੀਅਨ ਫੇਸਬੁੱਕ ਦੇ ਯੂਜ਼ਰ ਆ, ਠੀਕ ਹੈ 362 ਮਿਲੀਅਨ ਇੰਸਟਾਗ੍ਰਾਮ ਦੇ, 535 ਮਿਲੀਅਨ WhatsApp ਦੇ ਉੱਤੇ ਹੈਗੇ ਆ, ਜਿਸ ਨੂੰ ਕਿ ਮੈਟਾ ਓਨ ਕਰਦਾ ਆ। ਜੀ। ਤੁਹਾਨੂੰ ਪਤਾ ਹੈ ਵੀ ਬਾਹਰ ਵਾਸਤੇ ਕੋਈ ਵੀ ਜਿਹੜੀ ਮੀਡੀਆ ਆਰਗੇਨਾਈਜੇਸ਼ਨ ਆ, ਜਦੋਂ ਉਹ ਕ੍ਰਿਟੀਸਾਈਜ਼ ਕਰਦੀ ਆ ਭਾਰਤ ਦੀ ਸਰਕਾਰ ਨੂੰ ਜਾਂ ਇੰਡੀਵਿਜੂਅਲ ਵੀ, ਉਹਨਾਂ ਦੇ ਜਿਹੜੇ ਫੇਸਬੁੱਕ ਪੇਜ, ਸੋਸ਼ਲ ਮੀਡੀਆ ਦੇ ਅਕਾਊਂਟ ਬੰਦ ਕਰ ਦਿੱਤੇ ਜਾਂਦੇ ਆ। ਜਦ ਕਿ ਜਿਸ ਤਰ੍ਹਾਂ ਇਹ ਟਾਈਮ ਮੈਗਜ਼ੀਨ ਲਿਖਦਾ, ਕਹਿੰਦੇ ਵੀ ਇੰਨੀ ਜ਼ਿਆਦਾ ਹੇਟ ਸਪੀਚ ਇਸ ਵਾਰੀ ਇਲੈਕਸ਼ਨ 'ਚ ਵਰਤੇ ਗਏ, ਜਿੱਥੇ ਇੱਕ ਤਰ੍ਹਾਂ ਦੇ ਨਾਲ ਮੁਸਲਮਾਨਾਂ ਦੇ ਅਗੇਂਸਟ ਇਹ ਵੀ ਕਿਹਾ ਗਿਆ ਵੀ ਇਹ ਜ਼ਹਿਰ ਫੈਲਾ ਰਹੇ ਹੈਗੇ ਆ, ਹਿੰਦੂ ਬਲੱਡ ਇਜ਼ ਸਪਿਲਿੰਗ, ਦ ਇਨਵੇਡਰਸ ਮਸਟ ਬੀ ਵਾਰਨਡ। ਇਹ ਉਹਨਾਂ ਨੇ ਲਿਖਿਆ ਵੀ ਜਿਹੜੀ ਹਿੰਦੂ ਸੁਪਰਮਿਸਟ ਲੈਂਗੁਏਜ ਤੇ ਡਿਸਇਨਫੋਰਮੇਸ਼ਨ ਯੂਜ਼ ਕੀਤੀ ਗਈ ਆ। ਪਰ ਅਨਫੋਰਚੂਨੇਟ ਪਾਰਟ ਇਹ ਹੈ, ਸਾਰੀਆਂ ਵੱਡੀਆਂ ਕੰਪਨੀਆਂ ਦੀ ਆਰਟੀਫੀਸ਼ੀਅਲ ਇੰਟੈਲੀਜੈਂਸ ਜਨਰੇਟਡ ਕੋਈ ਵੀ ਜਿਹੜਾ ਕਹਿੰਦੇ ਵੀ ਕੰਟੈਂਟ ਸੀ ਉਹ ਰਿਮੂਵ ਨਹੀਂ ਕਰ ਸਕੇ। ਜਦ ਕਿ ਜਦ ਤੁਹਾਡੀ ਜਿਹੜੀ ਮਾੜੀ ਜਿਹੀ ਤੁਸੀਂ ਪਿਕਚਰ ਵੀ ਪਾ ਦਿਓ ਤੇ ਉਹ ਤੁਹਾਨੂੰ ਜਿਹੜੇ ਆ ਬਲੌਕ ਕਰ ਦਿੱਤਾ ਜਾਂਦਾ ਹੈਗਾ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ, ਪਿਛਲੇ ਦਿਨਾਂ 'ਚ ਆਪਾਂ ਹਮੇਸ਼ਾ ਡਿਸਕਸ ਕਰਦੇ ਰਹੇ ਆ, ਟਾਈਮ ਮੈਗਜ਼ੀਨ ਨੇ ਵੀ ਇਹ ਕਿਹਾ ਵੀ ਜਿਹੜਾ ਇੰਡੀਆ ਦਾ ਪ੍ਰੈਸ ਫਰੀडम ਆ ਉਹ 161ਵੇਂ ਨੰਬਰ ਤੇ ਆ ਗਿਆ 180ਵੇਂ ਵਿੱਚੋਂ। ਵਰਲਡ ਫਰੀडम ਇੰਡੈਕਸ ਰਿਪੋਰਟ ਜਿਹੜੀ 2023 ਦੇ ਵਿੱਚ ਵਿਦਆਊਟ ਬਾਰਡਰਸ ਦੁਆਰਾ ਰਿਲੀਜ਼ ਕੀਤੀ ਗਈ ਸੀ। ਜੀ ਬਿਲਕੁਲ। ਸੋ ਜਿੱਦਾਂ ਆਪਾਂ ਦੱਸ ਰਹੇ ਆ, ਕਾਊਂਟਿੰਗ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਕਾਊਂਟਿੰਗ ਰਾਜੀ ਇਹਦੇ ਵਿੱਚ ਹੀ ਇੱਕ ਗੱਲ ਜ਼ਰੂਰ ਦੱਸ ਦਈਏ ਜ਼ਰੂਰ ਜੀ। ਰਾਜੀ, ਜਿਸ ਤਰੀਕੇ ਦਾ ਤੁਸੀਂ ਕਿਹਾ ਕਿ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਕਾਊਂਟਿੰਗ ਉਧਰੋਂ ਸ਼ੁਰੂ ਹੋਈ ਹੈ, ਦੂਜੇ ਬੰਨੇ ਕਾਂਗਰਸੀਆਂ ਦੇ ਬਿਆਨ ਆਉਣੇ ਵੀ ਸ਼ੁਰੂ ਹੋ ਗਏ ਨੇ। ਕੀ ਆਖ ਰਹੇ ਉਹਨਾਂ ਨੇ? ਨੇ ਕਿਹਾ ਇਹਨਾਂ ਦੇ ਕਾਂਗਰਸ ਦੇ ਨੇਤਾ ਨੇ ਪ੍ਰਤਾਪ ਸਿੰਘ ਖਾਚਰੀਆਵਾਸ, ਉਹ ਕਹਿੰਦੇ ਨੇ ਕਿ ਚੋਣ ਆਯੋਗ ਨੂੰ EVM ਹੈਕ ਕਰਨ ਵਾਲਿਆਂ ਲਈ ਇਨਾਮ ਦਾ ਐਲਾਨ ਕਰਨਾ ਚਾਹੀਦਾ ਹੈ, ਤਾਂ ਕਿ ਇਹ ਸਾਬਤ ਹੋ ਸਕੇ ਕਿ ਤੁਹਾਡੀ ਜਿਹੜੀ EVM ਹੈ ਉਹ ਕਿੰਨੀ ਕੁ ਸੁਰੱਖਿਅਤ ਹੈ ਜਾਂ ਫਿਰ ਅਸੁਰੱਖਿਅਤ ਹੈ। ਸੋ ਇਸ ਤਰੀਕੇ ਦੇ ਬਿਆਨ ਹਰੇਕ ਵਾਰੀ ਆਉਂਦੇ ਨੇ। ਇਲੈਕਸ਼ਨਾਂ ਤੋਂ ਪਹਿਲਾਂ ਵੀ ਜ਼ੋਰ ਲਾਇਆ ਜਾਂਦਾ ਹੈ ਕਿ ਬੈਲਟ ਪੇਪਰ ਨਾਲ ਚੋਣਾਂ ਹੋਣ, ਪਰ ਹੁਣ ਜਿੱਦਾਂ ਹੀ ਕਾਊਂਟਿੰਗ ਵੀ ਸ਼ੁਰੂ ਹੋਈ ਹੈ, ਇਸੇ ਦੇ ਨਾਲ ਬਿਆਨ ਵੀ ਉਹਨਾਂ ਦੇ ਵੱਲੋਂ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਏਦਾਂ ਵੀ ਕਰਕੇ ਦੇਖੋ ਜੇ ਤੁਹਾਡੀ EVM ਬਹੁਤ ਸੁਰੱਖਿਅਤ ਹੈ। ਜੀ ਲੇਟੈਸਟ ਅਪਡੇਟ ਦੇ ਵਿੱਚ ਮੋਦੀ 3.0 ਆਊਗਾ ਜਾਂ ਇੰਡੀਆ ਸ਼ਾਈਨਿੰਗ ਜਿਹੜੀ ਉਹ ਹੋਊਗੀ, ਇੰਡੀਆ ਅਲਾਈਅੰਸ ਦਾ ਕੀ ਜਿਹੜਾ ਉਹ ਬਣਨਾ ਆ, ਉਹ ਸਾਰਾ ਕੁਝ ਜਿਹੜਾ ਤੁਹਾਨੂੰ ਦੱਸ ਰਹੇ ਆ। ਮੌਜੂਦਾ ਰੁਝਾਨਾਂ ਦੇ ਵਿੱਚ ਤਾਜ਼ਾ ਜਿਹੜੇ ਰੁਝਾਨ ਆ ਰਹੇ ਆ, 11 ਦੇ ਵਿੱਚ NDA ਲੀਡ ਦੇ ਵਿੱਚ ਆ, ਇੱਕ ਜਿਹੜੀ ਆਲਰੇਡੀ ਜਿੱਤ ਚੁੱਕਾ ਆ, 4 ਦੇ ਵਿੱਚ ਜਿਹੜਾ ਇੰਡੀਆ ਅਲਾਈਅੰਸ ਆ ਉਸ ਨੂੰ ਅੱਗੇ ਜਿਹੜਾ ਉਹ ਦਿਖਾਇਆ ਜਾ ਰਿਹਾ ਹੈਗਾ ਆ। ਕੀ ਮੋਦੀ ਦਾ ਵਾਕਿਆ ਹੀ 400 ਪਾਰ ਦਾ ਜਿਹੜਾ ਦਾਵਾ ਆ ਉਹ ਕਿੱਦਾਂ ਦਾ ਜਿਹੜਾ ਉਹ ਰਹੂਗਾ, ਇਹ ਜਿਹੜਾ ਹੁਣ ਦੇਖਣ ਵਾਲੀ ਗੱਲ ਆ। ਬਾਕੀ ਅਸੀਂ ਸਰੋਤਿਆਂ ਨੂੰ ਵੀ ਜੀ ਆਇਆਂ ਨੂੰ ਆਖਦੇ ਆ, ਜੇ ਤੁਸੀਂ ਕਾਲ ਕਰਨਾ ਚਾਹੁੰਦੇ ਆ 408 272 5200 ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਵੀ ਰੱਖ ਸਕਦੇ ਆ, ਜੋ ਵੀ ਤੁਸੀਂ ਸੋਚਦੇ ਆ ਉਹ ਆਪਣੀ ਜਿਹੜੀ ਜਾਣਕਾਰੀ ਆ ਉਹ ਤੁਸੀਂ ਸਾਡੇ ਨਾਲ ਸਾਂਝ ਪਾ ਸਕਦੇ ਆ। ਜੇ ਤੁਹਾਡਾ ਕੋਈ ਕਨੈਕਸ਼ਨ ਹੈਗਾ ਆ ਆਪਣੇ ਹਲਕੇ ਦੇ ਵਿੱਚ, ਜਿਸ ਹਲਕੇ ਦੇ ਨਾਲ ਤੁਸੀਂ ਜੁੜੇ ਹੋਏ ਆ, ਤੁਹਾਨੂੰ ਕੀ ਰਿਪੋਰਟ ਆ ਰਹੀ ਆ, ਉਹ ਵੀ ਤੁਸੀਂ ਆਪਣੀ ਜਿਹੜੀ ਜਾਣਕਾਰੀ ਆ ਜ਼ਰੂਰ ਸਾਂਝ ਪਾ ਸਕਦੇ ਆ 408 272 5200 ਦੇ ਉੱਤੇ, 408272 5200 ਦੇ ਉੱਤੇ ਜਿਹੜੀ ਆ ਉਹ ਤੁਸੀਂ ਕਾਲ ਕਰਕੇ ਜਿਹੜਾ ਉਹ ਦੱਸ ਸਕਦੇ ਹੈਗੇ ਆ। ਤੇ ਬਿਲਕੁਲ ਦੇਖੋ ਤੇਜ਼ ਤੋਂ ਤੇਜ਼ ਕੰਮ ਜਿਹੜਾ ਉਹ ਚੱਲ ਰਿਹਾ ਹੁੰਦਾ ਆ। ਜਿਹੜੀ ਇਲੈਕਸ਼ਨ ਕਮਿਸ਼ਨ ਦੀ ਸਾਈਟ ਹੁੰਦੀ ਆ ਜਾਂ ਇਲੈਕਸ਼ਨ ਕਮਿਸ਼ਨ ਵਾਲੇ ਆ, ਉਹਨਾਂ ਨੇ ਇੱਕ ਫਾਰਮ ਦੇ ਉੱਤੇ ਸਾਈਨ ਹੋਣ ਤੋਂ ਬਾਅਦ ਦੇ ਵਿੱਚ ਜਿਹੜਾ ਉੱਥੇ ਦਾ ਆਫੀਸਰ ਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਡਾਟਾ ਜਿਹੜਾ ਉਹ ਅਪਡੇਟ ਕਰਨਾ ਆ। ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਆਪਾਂ ਦੇਖਦੇ ਆ ਵੀ ਕਿਸ ਤਰੀਕੇ ਦੇ ਨਾਲ ਹਰ ਇੱਕ ਦੇ ਜਿਹੜੇ ਕੇਂਦਰਾਂ ਦੇ ਬਾਹਰ ਜਿਹੜੇ ਲੋਕ ਆ ਉਹ ਜੁੜੇ ਰਹਿੰਦੇ ਆ, ਉਹ ਦੱਸਦੇ ਰਹਿੰਦੇ ਆ। ਮੌਜੂਦਾ ਅੰਕੜਿਆਂ ਦੇ ਵਿੱਚ 14 ਸੀਟਾਂ ਦੇ ਉੱਤੇ NDA ਤੇ 6 ਸੀਟਾਂ ਦੇ ਉੱਤੇ ਜਿਹੜੀ ਕਾਂਗਰਸ ਜਾਂ ਇੰਡੀਆ ਅਲਾਈਅੰਸ ਆ ਉਹ ਲੀਡ ਕਰ ਰਹੇ ਨੇ। ਇੱਕ ਵਾਰੀ ਫੇਰ ਸਰੋਤਿਆਂ ਨੂੰ ਦੱਸਦੇ ਜਾਈਏ, ਆਪਾਂ ਜਿੰਨੇ ਪੰਜਾਬੀ ਰੇਡੀਓ USA ਦੇ ਸਾਰੇ ਹੀ ਸੋਸ਼ਲ ਮੀਡੀਆ, ਫੇਸਬੁੱਕ, YouTube, ਜਿੰਨੇ ਵੀ ਹੈਗੇ ਆਪਣੇ, ਉਹਦੇ ਉੱਤੇ ਤੇ ਨਾਲ ਦੀ ਨਾਲ ਜਿਹੜੇ 15 ਸਾਡੇ AM ਤੇ FM ਸਟੇਸ਼ਨਸ ਹੈਗੇ ਆ, ਜਿਨ੍ਹਾਂ ਚ 1170 AM ਤੇ 99.3 FM ਬੇ ਏਰੀਏ ਦਾ ਸਭ ਤੋਂ ਵੱਡਾ ਰੇਡੀਓ ਸਟੇਸ਼ਨ, 1470 AM ਤੇ 105.9 FM ਸੈਕਰਾਮੈਂਟੋ ਦਾ,
1300 AM ਤੇ 104.5 FM ਫਰੀਜ਼ਨੋ ਦਾ, ਤੇ 1450 AM ਤੇ 96.5 FM ਯੂਬਾ ਸਿਟੀ, 1570 AM ਸਟਾਕਟਨ ਲੋਡਾਈ ਦਾ ਏਰੀਆ, 1350 AM ਤੇ 107.5 FM ਬੇਕਰਸਫੀਲਡ, 920 AM 107.1 FM ਮੰਟੀਕਾ, 92.3 FM ਮੋਡੈਸਟੋ। ਇਹਨਾਂ ਸਾਰੇ ਰੇਡੀਓ ਸਟੇਸ਼ਨ ਤੇ ਤੁਸੀਂ ਇਸ ਵੇਲੇ ਲਾਈਵ ਪ੍ਰੋਗਰਾਮ ਇੰਡੀਆ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੋਈਆਂ ਆ ਉਹਨਾਂ ਦੇ ਰਿਜ਼ਲਟ ਸੁਣ ਰਹੇ ਹੋ ਤੇ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ। ਜੀ ਬਿਲਕੁਲ। ਸੋ ਇਸ ਟਾਈਮ ਰਾਜਕਰਨਵੀਰ ਸਿੰਘ ਜੀ, ਹਰਜੋਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ 19 ਸੀਟਾਂ 543 ਦੇ ਵਿੱਚੋਂ ਜਿਨ੍ਹਾਂ ਦੇ ਰੁਝਾਨ ਆ ਰਹੇ ਨੇ, ਐਨਡੀਏ 10 ਦੇ ਉੱਤੇ ਅੱਗੇ ਚੱਲ ਰਹੀ ਹੈ ਤੇ ਇੰਡੀਆ ਅਲਾਈਅੰਸ ਜਿਹੜਾ ਉਹ 8 ਸੀਟਾਂ ਦੇ ਉੱਤੇ ਅੱਗੇ ਚੱਲ ਰਿਹਾ। ਇੱਕ ਜਿਹੜਾ ਉਮੀਦਵਾਰ ਹੈ 20 ਸੀਟਾਂ ਦੇ ਕਹਿ ਸਕਦੇ ਆ, ਇੱਕ ਜਿਹੜਾ ਉਮੀਦਵਾਰ ਆ ਉਹ ਅੱਗੇ ਚੱਲ ਰਿਹਾ ਦੂਜੀਆਂ ਆਮ ਪਾਰਟੀਆਂ ਦੇ ਨਾਲੋਂ। ਸੋ ਇਸ ਟਾਈਮ 18-19 ਜਿਹੜੀਆਂ ਸੀਟਾਂ ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਮੂਹਰੇ ਰੱਖ ਰਹੇ ਆ। ਥੋੜੇ ਸਮੇਂ ਦੇ ਵਿੱਚ ਜਿਹੜੀ ਤਸਵੀਰ ਆ ਉਹ ਹੋਰ ਸਾਫ਼ ਹੋ ਜੂਗੀ। ਜੇਕਰ ਆਪਾਂ ਸਟੇਟ ਵਾਈਜ਼ ਜਿਹੜੀਆਂ ਗੱਲਾਂ ਕਰਦੇ ਚੱਲੀਏ ਤਾਂ ਪੰਜਾਬ ਦੇ ਵਿੱਚ ਇਸ ਟਾਈਮ 3 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅੱਗੇ ਆ, 3 ਸੀਟਾਂ ਦੇ ਉੱਤੇ ਕਾਂਗਰਸ ਅੱਗੇ ਚੱਲ ਰਹੀ ਹੈ, 1 ਸੀਟ ਦੇ ਉੱਤੇ ਅਕਾਲੀ ਦਲ ਅੱਗੇ ਚੱਲ ਰਿਹਾ, 1 ਸੀਟ ਤੇ ਭਾਜਪਾ ਜਿਹੜੀ ਆ ਉਹ ਅੱਗੇ ਚੱਲ ਰਹੀ ਹੈ। ਜਿਹੜੇ ਪੰਜਾਬ ਦੇ ਰੁਝਾਨ ਇਸ ਟਾਈਮ 9 ਸੀਟਾਂ ਦੇ ਉੱਤੇ 8 ਸੀਟਾਂ ਦੇ ਉੱਤੇ ਮਾਫ ਕਰਨ ਆ ਰਹੇ ਨੇ, 3 ਤੇ 3 ਸ਼ੀਤ ਤੇ 1 ਅਕਾਲੀ ਦਲ 1 ਤੇ ਭਾਜਪਾ। ਕਿਹੜੀਆਂ ਸੀਟਾਂ ਤੇ ਕਿਹੜੇ ਉਮੀਦਵਾਰ ਕਿੰਨੇ ਦੇ ਨਾਲ ਅੱਗੇ ਨੇ, ਕੁਝ ਹੀ ਮਿੰਟਾਂ ਦੇ ਵਿੱਚ ਤੁਹਾਨੂੰ ਜਿਹੜੀ ਹੈ ਪੂਰੀ ਤਸਵੀਰ ਉਹ ਸਾਫ਼ ਕਰਕੇ ਦੱਸ ਦਿੰਨੇ ਆ। ਜੀ ਓਵਰਆਲ ਦੇਖੋ ਆંકੜੇ ਜਿਹੜੇ ਉਹ ਲਗਾਤਾਰ ਬਦਲਨੇ ਜਿਹੜੇ ਉਹ ਜਾਣੇ ਆ। ਇਸ ਟਾਈਮ 23 ਸੀਟਾਂ ਦੇ ਰੁਝਾਨ ਆਪਣੇ ਸਾਹਮਣੇ ਆ, ਕੋਈ ਕਿਤੋਂ ਦੇਖ ਰਿਹਾ ਹੈ, ਕੋਈ ਕਿਤੇ ਜਿਹੜਾ ਆ ਉਹ ਦੇਖ ਰਿਹਾ ਹੈਗਾ ਆ। ਸੋ ਇਹ ਸਾਰਾ ਕੁਝ ਨਾਲ ਦੇ ਨਾਲ ਜਿਹੜਾ ਆਪਾਂ ਦੇਖ ਰਹੇ ਹਾਂ ਵੀ ਉਹ ਚੱਲ ਰਿਹਾ ਆ। 18 ਦੇ ਉੱਤੇ ਐਨਡੀਏ, 6 ਦੇ ਉੱਤੇ ਇੰਡੀਆ ਜਿਹੜਾ ਅਲਾਈਅੰਸ ਆ ਉਹ ਚੱਲ ਰਿਹਾ। ਸੋ ਇਹੀ ਪੇਚਾ ਮੇਨ ਆ ਵੀ ਕੀ ਜਿਹੜਾ ਰਾਹੁਲ ਗਾਂਧੀ ਆ ਹਾਂਜੀ ਉਹ ਇੰਨੀਆਂ ਜਿਹੜੀਆਂ ਇਲੈਕਸ਼ਨਾਂ ਹਰਵਾ ਚੁੱਕਾ ਆ ਜਾਂ ਹਾਰ ਚੁੱਕਾ ਹੈ, ਜਿੱਦਾਂ ਮਰਜ਼ੀ ਉਸ ਨੂੰ ਤੁਸੀਂ ਕਹਿ ਲਓ, ਵੀ ਕੀ ਉਹ ਵਾਕਿਆ ਹੀ ਕਮਬੈਕ ਕਰਨ ਲਾਇਕ ਹੈਗਾ ਜਾਂ ਨਹੀਂ। ਇੰਨੀ ਜਿਹੜੀ ਜ਼ਰੂਰ ਰਿਪੋਰਟ ਆ ਰਹੀ ਆ ਵੀ ਉਹਨੇ ਆਲਰੇਡੀ ਟਿਕਟ ਕਰਾ ਕੇ ਰੱਖੀ ਆ ਵੀ ਜਿੱਤੀਏ ਜੇ ਚਾਹੇ ਹਾਰੀਏ, ਘੁੰਮਣ ਫਿਰ ਜਿਹੜਾ ਮਿੱਤਰ ਨੇ ਜਿਹੜਾ ਉਹ ਕਹਿੰਦੇ ਵੀ ਜ਼ਰੂਰ ਜਾਣਾ ਹੈਗਾ। ਜੀ ਗੁਰਪ੍ਰੀਤ। ਸੋ ਬਿਲਕੁਲ ਇਹ ਤਾਂ ਜ਼ਰੂਰ ਪੱਕਾ ਹੈ। ਇਸ ਦੇ ਵਿੱਚ ਜਿਹੜੇ ਪੀਕੇ ਨੇ, ਪ੍ਰਸ਼ਾਂਤ ਕਿਸ਼ੋਰ, ਉਹਨਾਂ ਦੀ ਕੀਤੇ ਦਿਨੀ ਇੱਕ ਇੰਟਰਵਿਊ ਨੇ ਬਹੁਤ ਚਰਚਾ ਫੜੀ ਸੀ, ਜਦੋਂ ਇੱਕ ਪੁਰਾਣੇ ਵੱਡੇ ਜਿਹੜੇ ਕਹਿ ਸਕਦੇ ਆ ਪੱਤਰਕਾਰ, ਉਹਨਾਂ ਦੇ ਨਾਲ ਉਹਨਾਂ ਨੇ ਇੰਟਰਵਿਊ ਕੀਤੀ। ਉਸ ਤੋਂ ਪਹਿਲਾਂ ਹੀ ਉਹਨਾਂ ਨੇ ਇੱਕ ਇੰਟਰਵਿਊ ਕਿਸੇ ਹੋਰ ਅਦਾਰੇ ਨਾਲ ਕੀਤੀ ਸੀ, ਜਿਸ 'ਚ ਉਹ ਦਾਅਵਾ ਕਰ ਬੈਠੇ ਕਿ ਭਾਜਪਾ ਐਤਕੀ ਵੀ ਨਹੀਂ ਹਿੱਲਦੀ, ਭਾਜਪਾ ਧੜੱਲੇ ਦੇ ਨਾਲ ਆਉਣ ਜਾ ਰਹੀ ਹੈ, ਤੇ ਆਪਣੇ ਹੀ ਕਹੇ ਹੋਏ ਬਿਆਨ 'ਚੋਂ ਫਸ ਗਏ। ਤੇ ਫਿਰ ਲਗਾਤਾਰ ਜੋ ਉਹਨਾਂ ਨੂੰ ਪਟਕਣੀ ਦਿੱਤੀ, ਇੱਕ ਪੱਤਰਕਾਰ ਨੇ ਬੜੇ ਤਿੱਖੇ ਸਵਾਲ ਹੋਏ, 4-5 ਮਿੰਟ ਤੱਕ ਤਾਂ ਲਗਾਤਾਰ ਇਸੇ ਗੱਲ ਤੇ ਬਹਿਸ ਵਸਈਆ ਹੁੰਦਾ ਰਿਹਾ ਕਿ ਨਹੀਂ ਭਾਈ ਇਹ ਗੱਲ ਤਾਂ ਮੈਂ ਕਹੀ ਹੀ ਨਹੀਂ। ਸੋ ਇਸ ਤਰੀਕੇ ਦੇ ਵੀ ਜਦੋਂ ਪੋਲੀਟੀਕਲ ਐਨਾਲਾਈਜ਼ਰ ਜਿਹੜੇ ਹੁੰਦੇ ਨੇ, ਜਿਹੜੇ ਪੋਲੀਟੀਕਲ ਤੌਰ ਤੇ ਲੋਕਾਂ ਨੂੰ ਸਪੋਰਟ ਵੀ ਕਰਦੇ ਨੇ, ਕਹਿ ਲਓ, ਉਹ ਆਈਪੈਕ ਨਾਂ ਦੀ ਕੰਪਨੀ ਚਲਾਉਂਦੇ ਰਹੇ ਨੇ ਪ੍ਰਸ਼ਾਂਤ ਕਿਸ਼ੋਰ, ਉਹਨਾਂ ਨੇ ਵੱਖ-ਵੱਖ ਲੋਕਾਂ ਦੇ ਨਾਲ ਸਮਾਂ ਬਿਤਾਇਆ। ਪੰਜਾਬ ਦੇ ਵਿੱਚ ਵੀ ਕੈਪਟਨ ਸਰਕਾਰ ਬਣਾਉਣ 'ਚ ਉਹਨਾਂ ਦਾ ਬਹੁਤ ਵੱਡਾ ਹੱਥ ਸੀ। ਉਸ ਤੋਂ ਬਾਅਦ ਕੈਪਟਨ ਸਾਹਿਬ ਨੇ ਉਹਨਾਂ ਨੂੰ ਆਫਰ ਵੀ ਕੀਤਾ ਸੀ ਕਿ ਤੁਸੀਂ ਕੈਬਨਿਟ ਦਾ ਰੈਂਕ ਵੀ ਲੈ ਲਓ, ਆ ਜਾਓ, ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਇੱਛਾਵਾਂ ਵੀ ਕਹਿੰਦੇ ਬਹੁਤ ਜ਼ਿਆਦਾ ਸੀ। ਫਿਰ ਨਿਤਿਸ਼ ਕੁਮਾਰ ਹੋਣਾ ਨਾਲ ਉਹਨਾਂ ਦਾ ਬਹੁਤ ਸਾਥ ਰਿਹਾ, ਉਹਨਾਂ ਦੀ ਸਰਕਾਰ ਬਣਾਉਣ 'ਚ ਉਹ ਸਾਥ ਦਿੰਦੇ ਰਹੇ ਨੇ। ਤੇ ਜਿਹੜੇ ਨਿਤਿਸ਼ ਕੁਮਾਰ ਨੇ, ਉਹਨਾਂ ਨੇ ਇੱਕ ਜਗ੍ਹਾ ਕਿਤੇ ਬੋਲਦਿਆਂ ਹੋਇਆ ਕਿਹਾ ਸੀ ਰਾਹੁਲ ਗਾਂਧੀ ਬਾਰੇ, ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਉਹਨਾਂ ਦਾ ਕਹਿਣਾ ਸੀ ਕਿ ਰਾਹੁਲ ਗਾਂਧੀ ਬੇਸ਼ੱਕ ਹਾਰ ਰਿਹਾ ਹੈ, ਪਰ ਜੇਕਰ ਤੁਸੀਂ ਰਾਹੁਲ ਗਾਂਧੀ ਨੂੰ ਮੋਦੀ ਨਾਲ ਕੰਪੇਅਰ ਕਰੋਗੇ ਤਾਂ ਹਾਲੇ ਤੱਕ ਜਿਸ ਤਰੀਕੇ ਦੇ ਨਾਲ ਜਿੰਨਾ ਵੀ ਆਧਾਰ ਰਾਹੁਲ ਗਾਂਧੀ ਨੇ ਮੇਨਟੇਨ ਕੀਤਾ ਹੋਇਆ ਹੈ, ਜੇਕਰ ਤੁਸੀਂ ਇਸੇ ਤਰੀਕੇ ਦੇ ਨਾਲ ਇਹ ਮੰਨ ਕੇ ਚੱਲੋ, ਹਾਈਪੋਥੈਟਿਕਲੀ ਮੰਨ ਕੇ ਚੱਲੋ ਕਿ ਇੰਨੀਆਂ ਹੀ ਚੋਣਾਂ ਜੇ ਕਿਤੇ ਮੋਦੀ ਸਾਹਿਬ ਆਪ ਹਾਰੇ ਹੁੰਦੇ ਤਾਂ ਉਹਨਾਂ ਨੇ ਇੱਥੇ ਆਉਣਾ ਨਹੀਂ ਸੀ। ਉਹਨਾਂ ਨੇ ਹੁਣ ਤੱਕ ਇੰਨੇ ਬੈਕਫੁੱਟ ਤੇ ਜਾ ਚੁੱਕੇ ਹੋਣਾ ਸੀ ਕਿ ਉਹਨਾਂ ਦੀ ਜਗ੍ਹਾ ਕਿਸੇ ਹੋਰ ਨੇ ਲੈ ਲੈਣੀ ਸੀ। ਜਿਸ ਤਰੀਕੇ ਦੇ ਨਾਲ ਲਾਲ ਕਿਸ਼ਨ ਅਡਵਾਨੀ ਜਾਂ ਹੋਰ ਵੱਡੇ ਨੇਤਾ ਇਹਨਾਂ ਦੇ ਭਾਜਪਾ ਦੇ ਦੇਖਦੇ ਆ, ਜਿਨ੍ਹਾਂ ਨੂੰ ਖੁੱਡੇ ਲਾਈਨ ਲਾ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਕਹਿ ਲਓ ਵੀ ਉਹ ਕੀ ਕਹਿੰਦੇ ਹੁੰਦੇ ਆ, ਪ੍ਰਵੀਨ ਭਾਜੀ ਦੱਸ ਸਕਦੇ ਨੇ, ਇੱਕ ਉਹਨਾਂ ਨੇ ਬਣਾਇਆ ਹੋਇਆ ਸੰਘ ਜਿੱਥੇ ਸਾਰੇ ਬਜ਼ੁਰਗ ਹੀ ਇੱਕ ਪਾਸੇ ਕਰ ਦਿੰਦੇ ਨੇ, ਮਾਰਗਦਰਸ਼ਨ ਮੰਡਲ। ਹਾਂ ਜੀ, ਮਾਰਗਦਰਸ਼ਕ ਮੰਡਲ। ਉਹ ਸਿਰਫ ਮਾਰਗਦਰਸ਼ਕ ਮੰਡਲ ਦੇ ਨਾਮ ਦੇ ਵਿੱਚ ਹੀ ਉੱਧਰ ਬਣ ਕੇ ਨਹੀਂ, ਇਸ ਕੈਟਾਗਰੀ ਵਾਈਜ਼ ਤਾਂ ਉਹਨਾਂ ਦੀ ਬਣਦੀ ਹੈ ਹੁਣ ਉਮਰ। ਜੀ ਹਾਂਜੀ। ਸੋ ਬਿਲਕੁਲ ਜੇ ਦੇਖਦੇ ਜਾਈਏ ਤਾਂ ਜਿਹੜਾ ਰੁਝਾਨ ਚੰਡੀਗੜ੍ਹ ਤੋਂ ਇੱਕ ਆ ਰਿਹਾ, ਜਿੱਥੇ ਕਿ ਇੰਡੀਆ ਅਲਾਇੰਸ
ਵਾਲੇ ਜਿਹੜੇ ਆ ਉਹ ਇਸ ਟਾਈਮ ਅੱਗੇ ਮਨੀਸ਼ ਤਿਵਾੜੀ ਤਿਵਾੜੀ ਜਿਹੜੇ ਆ ਉਹ ਇਸ ਟਾਈਮ ਮੁੱਢਲੀ ਜਿਹੜੀ ਆ ਉਸ ਦੇ ਵਿੱਚ ਦੇਖਿਆ ਜਾ ਰਿਹਾ ਹੈ। ਚੰਡੀਗੜ੍ਹ ਦੀ ਸੀਟ ਦੇ ਵਿੱਚ ਤਿਵਾੜੀ ਤੇ ਟੰਡਨ ਹੁਣਾਂ ਦੇ ਵਿਚਾਲੇ ਜਿਹੜਾ ਮੋਸਟਲੀ ਆਪਾਂ ਦੇਖ ਸਕਦੇ ਆ ਵੀ ਹੈਗਾ ਆ। ਅਕਾਲੀ ਦਲ ਤਾਂ ਉੱਥੋਂ ਕੋਈ ਕੈਂਡੀਡੇਟ ਹੀ ਨਹੀਂ ਦੇ ਸਕੀ। ਹਾਂਜੀ ਅਕਾਲੀ ਦਲ ਦਾ ਕੈਂਡੀਡੇਟ ਹੈ ਨਹੀਂ ਸੀ। ਅਕਾਲੀ ਦਲ ਦੇ ਕੈਂਡੀਡੇਟ ਨੇ ਜਿਹੜਾ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀਗੀ ਤੇ ਆਪਾਂ ਉਸ ਦਿਨ ਵੀ ਜ਼ਿਕਰ ਕੀਤਾ ਸੀਗਾ ਵੀ ਜਿਹੜੀ ਰਾਜਧਾਨੀ ਲਈ ਆਪਾਂ ਮੋਰਚੇ ਲਾਉਂਦੇ ਰਹੇ ਪੰਜਾਬੀ ਅਕਾਲੀ ਦਲ ਦੇ ਨਾਲ ਰਲ ਕੇ, ਉੱਥੋਂ ਸਾਡਾ ਕੈਂਡੀਡੇਟ ਹੀ ਹੈ ਨਹੀਂ ਸੀ ਸਾਡੀ ਪੰਥਕ ਪਾਰਟੀ ਕਵਾਉਣ ਵਾਲੀ। ਬਿਲਕੁਲ ਸੋ ਕਾਲ ਸੀ ਕਹਿੰਦੇ ਨੇ ਕਿ ਖੇਤਰੀ ਪਾਰਟੀ ਹੋਣੀ ਬਹੁਤ ਜ਼ਰੂਰੀ ਹੈ। ਬਹੁਤ ਜ਼ਰੂਰੀ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਪੰਜਾਬ 'ਚ ਖੇਤਰੀ ਪਾਰਟੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਜਦੋਂ ਇਦਾਂ ਦੀਆਂ ਗੱਲਾਂ ਦੇਖਦੇ ਆ ਕਿ ਖੇਤਰੀ ਪਾਰਟੀ ਆਧਾਰ ਹੀ ਛੱਡ ਜਾਂਦੀ ਹੈ, ਜਿਹੜੀ ਸਾਡੀ ਜ਼ਮੀਨ ਤੇ ਸਾਡੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਜਗ੍ਹਾ, ਉੱਥੇ ਤੁਸੀਂ ਕੈਂਡੀਡੇਟ ਹੀ ਨਹੀਂ ਦੇ ਪਾਉਂਦੇ ਜਾਂ ਉੱਥੇ ਤੁਸੀਂ ਮੂੰਹ ਵੀ ਨਹੀਂ ਖੋਲਣਾ ਚਾਹੁੰਦੇ ਕਿ ਅਸੀਂ ਇੱਥੇ ਕੈਂਡੀਡੇਟ ਕਿਉਂ ਨਹੀਂ ਦੇ ਰਹੇ, ਜਾਂ ਫਿਰ ਉਸ ਤੋਂ ਅਗਲੀ ਕੋਈ ਗੱਲ ਕਿ ਤੁਸੀਂ ਉੱਥੇ ਜਾ ਕੇ ਕੋਈ ਦਾਅਵਾ ਕੀਤਾ ਹੋਵੇ ਜਾਂ ਫਿਰ ਤੁਸੀਂ ਕੋਸ਼ਿਸ਼ ਹੀ ਕੋਈ ਕੀਤੀ ਹੋਵੇ, ਕੋਈ ਕੋਸ਼ਿਸ਼ ਵੀ ਨਹੀਂ ਕੀਤੀ ਗਈ। ਕਿਉਂਕਿ ਉਹ ਜਿਹੜੇ ਭਾਈ ਸਾਹਿਬ ਨੇ ਜਿਹੜੇ ਆਮ ਆਦਮੀ ਪਾਰਟੀ ਦਾ ਜਿਨ੍ਹਾਂ ਨੇ ਪੱਲਾ ਫੜ ਲਿਆ, ਉਹਨਾਂ ਦਾ ਕਹਿਣਾ ਸੀ ਕਿ ਮੈਂ ਬਹੁਤ ਕੋਸ਼ਿਸ਼ ਕਰ ਚੁੱਕਾ, ਜਿੱਦਾਂ ਦਾ ਮੈਨੂੰ ਇਹਨਾਂ ਨੇ ਟਿਕਟ ਅਨਾਉਂਸ ਕੀਤੀ ਹੈ ਕਿ ਮੇਰੇ ਕੋਲ ਇੰਨੇ ਫੰਡ ਨਹੀਂ ਨੇ, ਜਾਂ ਤਾਂ ਮੇਰਾ ਸਹਿਯੋਗ ਕੀਤਾ ਜਾਵੇ ਨਹੀਂ ਤਾਂ ਫਿਰ ਮੈਂ ਨਹੀਂ ਲੜ ਸਕਦਾ। ਤੇ ਇੱਥੋਂ ਇਹ ਵੀ ਸਪਸ਼ਟ ਹੁੰਦਾ ਕਿ ਕੀ ਪਹਿਲਾਂ ਮੰਥਨ ਨਹੀਂ ਹੁੰਦਾ, ਸਿਰਫ ਜਿਹੜੇ ਪ੍ਰਧਾਨ ਸਾਹਿਬ ਹੁੰਦੇ ਨੇ ਉਹਨਾਂ ਦੀ ਚੱਲਦੀ ਹੈ ਕਿ ਪ੍ਰਧਾਨ ਸਾਹਿਬ ਨੇ ਹੱਥ ਰੱਖ ਦਿੱਤਾ ਕਿ ਆਹ ਬੰਦੇ ਨੂੰ ਆਪਾਂ ਇੱਥੋਂ ਲੜਾਉਣਾ ਹੈ, ਉਹਨੂੰ ਲੜਨਾ ਪੈਣਾ। ਕਿਸੇ ਦੀ ਜਿਹੜੇ ਪੈਨਲ ਬਣਾਏ ਹੋਏ ਨੇ ਵੱਖ-ਵੱਖ ਥੱਲੇ, ਉਹਨਾਂ ਦੀ ਕਿਸੇ ਦੀ ਕੋਈ ਨਹੀਂ ਚੱਲਣੀ, ਸਿਰਫ ਪ੍ਰਧਾਨ ਸਾਹਿਬ ਦੇ ਹੁਕਮਾਂ ਤੇ ਫੁੱਲ ਚਾੜਨੇ ਨੇ। ਸੋ ਇਸ ਤਰੀਕੇ ਦੀਆਂ ਵੀ ਗੱਲਾਂ ਹੁੰਦੀਆਂ ਨੇ। ਚਲੋ ਦਾਅਵਾ ਤਾਂ ਕਰਦੇ ਨੇ ਕਿ ਚੰਡੀਗੜ੍ਹ ਪੰਜਾਬ ਦਾ ਖਿੜਿਆ ਫੁੱਲ ਗੁਲਾਬ ਦਾ, ਇਦਾਂ ਦੀਆਂ ਗੱਲਾਂ ਤਾਂ ਹੁੰਦੀਆਂ, ਨਾਰੇ ਬਥੇਰੇ ਨੇ। ਜੀ ਬਿਲਕੁਲ। ਇੱਕ ਹੋਰ ਜਾਣਕਾਰੀ ਜਿਹੜੀ ਤਾਜ਼ਾ ਇਸ ਟਾਈਮ 60 ਸੀਟਾਂ ਦੇ ਉੱਤੇ ਜਿਹੜਾ ਸਖਤ ਮੁਕਾਬਲਾ ਉਹ ਹੋ ਰਿਹਾ ਹੈ। 60 ਸੀਟਾਂ ਦੇ ਵਿੱਚੋਂ ਕਾਂਗਰਸੀ ਥੋੜੇ ਜਿਹਾ ਖੁਸ਼ ਹੋ ਜਾਣਾ, ਇਹ ਨਹੀਂ ਪਤਾ ਕਿੰਨੇ ਟਾਈਮ ਲਈ ਖੁਸ਼ ਰਹਿਣਗੇ। ਇੰਡੀਆ ਅਲਾਈਅੰਸ 32 ਸੀਟਾਂ ਦੇ ਉੱਤੇ ਅੱਗੇ ਚੱਲ ਰਿਹਾ ਤੇ ਐਨਡੀਏ 25 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਹੈ। ਅਦਰ ਜਿਹੜੇ ਨੇ ਹੋਰ ਜਿਹੜੇ ਉਮੀਦਵਾਰ ਨੇ ਉਹ 2 ਸੀਟਾਂ ਦੇ ਉੱਤੇ ਅੱਗੇ ਚੱਲ ਰਹੇ ਨੇ। ਫਿਲਹਾਲ ਸ਼ਾਇਦ ਮੇਰਾ ਖਿਆਲ ਹੈ ਕਿ 10 ਸਾਲਾਂ ਬਾਅਦ ਕਾਂਗਰਸੀਆਂ ਦੇ ਮਨ ਦੇ ਵਿੱਚ ਇਹ ਤਾਂ ਹੋਊਗਾ ਕਿ ਚਲੋ ਭਾਵੇਂ ਸ਼ੁਰੂਆਤੀ ਰੁਝਾਨਾਂ ਚ ਸਹੀ ਲੀਡ ਤਾਂ ਲਈ ਨਹੀਂ, ਮਾੜੇ ਮੋਟੇ ਤਾਂ ਹੈਗੇ ਆ। ਹਾਂਜੀ ਮਾੜੇ ਮੋਟੇ ਤਾਂ ਹੈਗੇ ਆ। ਜੇ ਓਵਰਆਲ ਦੇ ਦੇਖਿਆ ਜਾਵੇ ਤਾਂ ਪ੍ਰਵੀਨ 78 ਸੀਟਾਂ ਦੇ ਰੁਝਾਨ ਆ ਰਹੇ ਆ। 46 ਦੇ ਉੱਤੇ ਐਨਡੀਏ, 32 ਦੇ ਉੱਤੇ ਬੋਲਦੇ ਜਿਹੜਾ ਆ ਉਹ ਇੰਡੀਆ ਅਲਾਈਅੰਸ ਆ ਉਹ ਇਸ ਟਾਈਮ ਅੱਗੇ ਜਿਹੜਾ ਉਹ ਚੱਲ ਰਿਹਾ ਹੈਗਾ ਆ। ਸੋ ਲੈਟਸ ਸੀ ਕੀ ਜਿਹੜਾ ਇਸ ਦੇ ਵਿੱਚ ਬਣਦਾ ਆ, ਕਿਵੇਂ ਜਿਹੜਾ ਇਹ ਚੱਲੇਗਾ। 303 ਸੀਟਾਂ ਸੀ ਪਿਛਲੀ ਵਾਰੀ ਜਿਹੜੀਆਂ ਬੀਜੇਪੀ ਦੀਆਂ, ਜਿਹੜੀਆਂ 303 ਸੀ, 52 ਦੇ ਉੱਤੇ ਸੀਗੇ ਕਾਂਗਰਸੀ ਤੇ 22 ਸੀਗੇ ਜਿਹੜੇ ਬਾਕੀ ਜਿਹੜੇ ਹੋਰ ਥਾਵਾਂ ਦੇ ਉੱਤੇ। ਇਸ ਵਾਰ ਜੇ ਦੇਖਿਆ ਜਾਵੇ ਤਾਂ ਜਿਹੜੇ ਐਗਜ਼ਿਟ ਪੋਲ ਆਏ ਆ ਬੜੇ ਤਰ੍ਹਾਂ ਦੇ ਆਏ ਆ, ਜਿਹਦੇ ਵਿੱਚ ਮੋਸਟਲੀ ਜਿਹੜੀ ਗੱਲ ਆ ਉਹ ਮੋਦੀ ਦੇ 400 ਦੇ ਆંકੜੇ ਦੇ ਲਾਗੇ ਛਾਗੇ ਪੇਸ਼ ਹੋਈ ਆ। ਕੋਈ 395 ਕਹਿ ਰਿਹਾ ਸੀ, ਕਿਤੇ ਕੁਛ ਕਹਿ ਰਿਹਾ ਸੀਗਾ। ਸੋ ਇਹ ਦੇਖਦੇ ਆ ਵੀ ਕੀ ਇਹ ਜਿਹੜਾ ਗੱਲ ਕਰਦੇ ਆ, ਅਸਲ ਦੇ ਵਿੱਚ ਜਿਹੜੀ ਗੱਲ ਕਰਦੇ ਆ ਵੀ 400 ਪਾਰ ਵਾਲੀ ਜਿਹੜੀ ਗੱਲ ਆ ਉਹ ਕਿੰਨੀ ਜਿਹੜੀ ਇਸ ਦੇ ਵਿੱਚ ਕਾਮਯਾਬੀ ਉਸ ਦੇ ਵਿੱਚ ਹੁੰਦੇ ਆ। ਜਿਸ ਹਿਸਾਬ ਦੇ ਨਾਲ ਇੰਡੀਆ ਅਲਾਈਅੰਸ ਵਾਲੇ ਚੱਲੇ, ਸ਼ਾਇਦ 52 ਦਾ ਜਾਦੂਈ ਆંકੜਾ ਆਪਣਾ ਜਿਹੜਾ ਉਹ ਸ਼ਾਇਦ ਕ੍ਰਾਸ ਕਰ ਸਕਣਗੇ। ਐਨਡੀਏ ਨੇ ਤਾਂ ਉਹ ਕਰ ਲਿਆ, 53 ਦੇ ਉੱਤੇ ਐਨਡੀਏ ਤੇ 40 ਦੇ ਉੱਤੇ ਜਿਹੜਾ ਇੰਡੀਆ ਅਲਾਈਅੰਸ ਆ ਉਹ ਇਸ ਟਾਈਮ ਅੱਗੇ ਚੱਲ ਰਿਹਾ ਹੈਗਾ ਆ। ਜੀ ਬਿਲਕੁਲ। ਪੰਜਾਬ ਦੇ ਜਿਹੜੇ ਜਿੰਨੇ ਘਰ ਹੈਗੇ ਆ ਹਜੇ ਬੜੇ ਅਰਲੀ ਹੈਗੇ ਆ, ਜਿਹਦੇ ਵਿੱਚ 3 ਆਮ ਆਦਮੀ ਪਾਰਟੀ ਦੇ ਅੱਗੇ ਜਾ ਰਹੇ ਆ, 3 ਕਾਂਗਰਸ ਦੇ, 1 ਸ਼੍ਰੋਮਣੀ ਅਕਾਲੀ ਦਲ, 1 ਬੀਜੇਪੀ ਤੇ 1 ਇੰਡੀਪੈਂਡੈਂਟ। ਬਹੁਤ ਸਾਰੇ ਸਾਡੇ ਸਰੋਤੇ ਪੁੱਛ ਰਹੇ ਆ ਭਾਈ ਅਮਰਪਾਲ ਸਿੰਘ ਉਹਨਾਂ ਦਾ, ਅਜੇ ਜਿੱਦਾਂ ਆਊਗਾ ਉਦੋਂ ਆਪਾਂ ਸਾਂਝੇ ਕਰਦੇ ਰਹਾਂਗੇ। ਬਹੁਤ ਸਾਰਿਆਂ ਦੇ ਕਮੈਂਟ ਇਹ ਵੀ ਆ ਵੀ ਮਨਦੀਪ ਸਿੰਘ ਪੁਨੀਆ ਉਹਨਾਂ ਨੂੰ ਲੈ ਕੇ ਆਓ, ਆਪਾਂ ਥੋੜੇ ਸਮੇਂ ਤੱਕ ਉਹਨਾਂ ਨੂੰ ਲੈ ਕੇ ਆਵਾਂਗੇ, ਸਾਰਿਆਂ ਨੂੰ ਵਾਰੀ-ਵਾਰੀ ਜਦ ਥੋੜੇ ਜਿਹਾ ਰਿਜ਼ਲਟ ਆਊਗੇ। ਬਿਲਕੁਲ ਆਪਾਂ ਮਨਦੀਪ ਸਿੰਘ ਪੁਨੀਆ ਵੀ ਚੁਣਨਗੇ, ਦੀਪਕ ਸ਼ਰਮਾ ਬਿਲਕੁਲ ਚੁਣਨਗੇ ਸਾਡੇ ਤੇ ਮਿੰਟੂ ਗੁਰਸਰੀਆ ਹੁਣਾਂ ਨੂੰ ਵੀ ਜਿਹੜਾ ਉਹ ਆਪਾਂ ਜੋੜਦੇ ਆ। ਆਪਾਂ ਜਿਹੜਾ YouTube ਦੇ ਉੱਤੇ ਪੋਲ ਪਾਈ ਸੀਗੀ ਗੁਰਪ੍ਰੀਤ ਤੇ ਪ੍ਰਵੀਨ, ਉਸ ਦੇ ਵਿੱਚ ਦੱਸ ਜਾਈਏ ਖਡੂਰ ਸਾਹਿਬ ਤੋਂ ਆਨਲਾਈਨ ਤਾਂ ਜਿਹੜੇ ਲੋਕ ਆ ਉਹ ਕਹਿ ਰਹੇ ਆ ਵੀ ਅਮਰਿਤਪਾਲ ਸਿੰਘ ਹੁਣੀ ਉੱਥੇ ਆਸਾਨੀ ਦੇ ਨਾਲ ਜਿੱਤਣਗੇ। 96% ਜਿਹੜੀ ਆ ਸਾਡੀ ਜਿਹੜੀ ਆਨਲਾਈਨ ਪੋਲ ਦੇ ਵਿੱਚ ਉਹਨਾਂ ਨੂੰ ਵੋਟ ਜਿਹੜੀ ਉਹ ਪਈ ਆ। ਇਸ ਟਾਈਮ ਜਿਹੜਾ ਦੂਸਰਾ ਪੋਲ ਇਸ ਟਾਈਮ ਜੋ ਚਲਾਇਆ ਆ ਉਹ ਫਰੀਦਕੋਟ ਦੀ ਸੀਟ ਨੂੰ ਲੈ ਕੇ ਆ। ਕਰਮਜੀਤ ਅਨਮੋਲ ਆ, ਸਰਬਜੀਤ ਸਿੰਘ ਖਾਲਸਾ ਜਿਹੜਾ ਆ ਉਹਨਾਂ ਚੋਂ ਕੌਣ ਜਿਹੜਾ ਜਿੱਤ ਰਿਹਾ ਆ। ਤੇ ਇਸ ਟਾਈਮ ਸਾਡੀ ਜਿਹੜੀ ਪੋਲਿੰਗ ਚੱਲ ਰਹੀ ਆ ਤਾਂ ਉਹਦੇ ਵਿੱਚ ਜਿਹੜਾ ਸਰਬਜੀਤ ਸਿੰਘ ਖਾਲਸਾ ਆ
ਉਹਨਾਂ ਨੂੰ 69% ਜਿਹੜੀਆਂ ਆ ਵੋਟਾਂ ਉਹ ਵੋਟਾਂ ਜਿਹੜੀਆਂ ਉਹ ਦਿਖਾਈਆਂ ਜਾ ਰਹੀਆਂ ਆ। ਉੱਥੇ ਹੀ ਹੰਸਰਾਜ ਹੰਸ ਸੀਗੇ। ਅੱਛਾ ਬਿਲਕੁਲ। ਸੋ ਜਿਹੜੇ ਸਰੋਤੇ ਆ ਹੁਣ ਦੱਸ ਜਾਈਏ, ਮੋਸਟਲੀ ਸਾਡੇ ਜਿਹੜੇ ਪੋਲਰ ਆ ਇਹ ਬਾਹਰ ਵਾਲੇ ਆ, ਹਾਂਜੀ ਜਿਨ੍ਹਾਂ ਨੇ ਵੋਟ ਨਹੀਂ ਪਾਈ। ਸੋ ਇੱਥੋਂ ਤੁਸੀਂ ਸੋਚ ਸਕਦੇ ਆ ਵੀ ਉਹਨਾਂ ਦਾ ਦਿਲ ਕੀ ਚਾਹੁੰਦਾ ਹੈ, ਦਿਲ ਕੀ ਚਾਹੁੰਦਾ, ਕਿਹੜਾ ਕੈਂਡੀਡੇਟ ਜਿੱਤੇ। ਹਾਂਜੀ ਨਹੀਂ ਦੇਖੋ ਇਹ ਤਾਂ ਇਹ ਵੀ ਅੰਦਾਜ਼ਾ ਹੁੰਦਾ ਨਾ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕਿੰਨੀ ਵੱਡੀ ਸਪੋਰਟ ਸੀਗੀ। ਹਾਲਾਂਕਿ ਜ਼ਮੀਨ ਤੇ ਕਿੰਨੀ ਕੁ ਸੀ ਉਹ ਤਾਂ ਆਉਣ ਵਾਲੇ ਕੁਝ ਮਿੰਟਾਂ ਦੇ ਵਿੱਚ ਉਹ ਸਾਰੀਆਂ ਤਸਵੀਰਾਂ ਸਾਫ਼ ਹੀ ਹੋ ਜਾਣਗੀਆਂ। ਜਿਹੜਾ ਤੁਸੀਂ ਹਰਜੋਤ ਸਿੰਘ ਖਾਲਸਾ ਜੀ ਨੇ ਜ਼ਿਕਰ ਕੀਤਾ ਸੀ 3 ਸੀਟਾਂ ਦਾ, ਉਹ ਕੁਝ ਹੀ ਮਿੰਟਾਂ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਿਆਂਗੇ ਕਿ ਕਿਹੜੀ ਸੀਟ ਤੇ ਕਿਹੜੀ ਪਾਰਟੀ ਆ ਉਹ ਅੱਗੇ ਚੱਲ ਰਹੀ ਹੈ। 9 ਸੀਟਾਂ ਜਿਹੜੀਆਂ ਪੰਜਾਬ ਦੀਆਂ ਉਹ ਕਲੀਅਰ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਅੱਗੇ ਕੌਣ ਚੱਲ ਰਿਹਾ? 3 ਤੇ ਆਪ, 3 ਤੇ ਕਾਂਗਰਸ, 1 ਤੇ ਅਕਾਲੀ ਦਲ, 1 ਤੇ ਇੰਡੀਪੈਂਡੈਂਟ ਤੇ 1 ਤੇ ਅਦਰਸ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਇੰਡੀਪੈਂਡੈਂਟ ਮੋਸਟਲੀ ਇਹ ਮੰਨਿਆ ਜਾ ਰਿਹਾ ਕਿ ਖਡੂਰ ਸਾਹਿਬ ਤੋਂ ਭਾਈ ਅਮਰਤਪਾਲ ਸਿੰਘ ਜਿਹੜੇ ਨੇ ਉਹ ਲੀਡ ਦੇ ਵਿੱਚ ਨੇ, ਤੇ ਲੋਕ ਸਭਾ ਹਲਕੇ ਦੇ ਵਿੱਚ 8-8 9-9 ਵਿਧਾਨ ਸਭਾ ਹਲਕੇ ਹੁੰਦੇ ਨੇ। ਕਿਸੇ ਦਾ ਕਿਸੇ ਤੇ ਗੜ ਹੁੰਦਾ, ਕਿਸੇ ਦਾ ਕਿਸੇ 'ਚ ਗੜ ਹੁੰਦਾ। ਸੋ ਇਹ ਜ਼ਰੂਰੀ ਨਹੀਂ ਗਾ ਕਿ ਜਿਹੜਾ ਉਮੀਦਵਾਰ ਪਹਿਲੀ ਵਾਰੀ ਅੱਗੇ ਆ ਉਹ ਸਾਰੇ ਜਿਹੜੇ ਜਿੰਨੇ ਵੀ ਥਾਵਾਂ ਤੇ ਵੋਟਾਂ ਗਿਣੀਆਂ ਜਾਂਦੀਆਂ ਨੇ ਉੱਥੇ ਅੱਗੇ ਰਹੂਗਾ। ਇਹ ਉਤਰਾ ਚੜਾਅ ਵੀ ਆਪਾਂ ਦੇਖਦੇ ਆਉਂਦੇ ਰਹਿੰਦੇ ਆ। ਸੋ ਸਰੋਤਿਓ ਤੁਸੀਂ ਕਾਲ ਵੀ ਕਰ ਸਕਦੇ ਹੋ। ਤੁਹਾਨੂੰ ਕਿਦਾਂ ਦਾ ਪ੍ਰੋਗਰਾਮ ਲੱਗ ਰਿਹਾ, ਕੋਈ ਸੁਜੈਸ਼ਨ ਹੈਗਾ ਜਰੂਰ ਕਾਲ ਕਰ ਸਕਦੇ ਹੋ। 408 272 5200 408 272 5200। ਪੂਰੀ ਦੁਨੀਆ ਦੇ ਵਿੱਚ ਇਹ ਲਾਈਵ ਪ੍ਰੋਗਰਾਮ ਚੱਲ ਰਿਹਾ ਹੈਗਾ ਪੰਜਾਬੀ ਰੇਡੀਓ USA ਦੇ ਉੱਤੇ, ਤੇ ਇੰਡੀਆ ਵਾਲਿਆਂ ਨੇ ਸਾਡੇ ਪੇਜ ਜਿਹੜੇ ਬੰਦ ਕੀਤੇ ਉਹ ਉੱਥੇ ਜਿਹੜਾ ਪੰਜਾਬੀ TV USA ਲਾਈਵ ਚੱਲ ਰਿਹਾ ਉਹ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਦੱਸ ਸਕਦੇ ਆ, ਸੇਮ ਪ੍ਰੋਗਰਾਮ ਉਹ ਦੇਖ ਸਕਦੇ ਹੈਗੇ ਜੀ। ਆਪਣੇ ਨਾਲ ਕੁਝ ਕਾਲਰ ਵੀ ਜੁੜ ਰਹੇ ਆ, ਆਪਾਂ ਵਾਰੀ ਸਰ ਉਹਨਾਂ ਦੇ ਕਾਲ ਜਿਹੜੇ ਉਹ ਦੱਸਦੇ ਆ। ਨੰਬਰ 408 272 5200 408 272 5200। ਸ਼ਿੰਦਰਪਾਲ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਹਾਂਜੀ ਜੀ, ਵਧੀਆ ਪ੍ਰੋਗਰਾਮ ਚੱਲੀ ਜਾਂਦਾ। ਆਪਣੇ ਝਾੜੂ ਵਾਲੇ ਕਿੱਥੇ ਕਾਜੇ? ਦੱਸਦੇ ਆ ਜੀ, ਉਹ ਬਸ ਹੁਣ ਕੁਝ ਅੰਕੜੇ ਆ ਰਹੇ ਨੇ, ਲਗਾਤਾਰ ਅਪਡੇਟ ਕਰੀ ਜਾਂਦੇ ਰੇਡੀਓ ਤੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਅਜੇ ਜਿਹੜਾ ਜੇ ਦੇਖਿਆ ਜਾਵੇ ਤਾਂ 3 ਕਾਂਗਰਸ ਨੂੰ ਤੇ 1 ਭਾਜਪਾ ਨੂੰ ਜਿਹੜਾ ਉਹ ਲੀਡ ਦੇ ਵਿੱਚ, 3 ਹੀ ਆਮ ਆਦਮੀ ਪਾਰਟੀ ਨੂੰ ਜਿਹੜਾ ਦਿਖਾ ਰਹੇ ਸੀ। ਸੋ ਦੇਖੋ ਕੀ ਬਣਦਾ, ਪਰ ਇਹ ਬਹੁਤ ਹੀ ਜ਼ਿਆਦਾ ਮੁੱਢਲਾ, ਬਹੁਤ ਹੀ ਜ਼ਿਆਦਾ ਮੁੱਢਲਾ ਹੁੰਦਾ ਜਦੋਂ ਜਿੱਦਾਂ ਕਹਿੰਦੇ ਨਾ ਵੀ 20 ਫੁੱਟ ਦਾ ਆ ਤੇ ਫਿਰ ਹੌਲੀ ਹੌਲੀ ਪੱਤੇ, ਅਜੇ ਪੱਤੇ ਨਹੀਂ ਆਏ। ਸੋ ਦੱਸਦੇ ਆ ਕੀ ਜਿਹੜਾ ਇਸ ਦੇ ਵਿੱਚ ਜਿਹੜਾ ਉਹ ਚੱਲੇਗਾ ਜੀ। ਇਸ ਵਾਰੀ ਕੈਂਡੀਡੇਟ ਵੀ ਬਹੁਤ ਜ਼ਿਆਦਾ ਆ ਪ੍ਰਵੀਨ ਜੀ, ਰਾਜਕਰਨਵੀਰ ਸਿੰਘ ਜੀ, ਤੇ ਇਹ ਵੀ ਹੋ ਸਕਦਾ ਹੈ ਵੀ ਜਿਹੜੇ ਜੇਤੂ ਆ ਕਈ ਬਹੁਤ ਘੱਟ ਸੀਟਾਂ ਦੇ ਵੋਟਾਂ ਦੇ, ਬਹੁਤ ਘੱਟ ਵੋਟਾਂ, ਤ੍ਰਿਕੋਣਾ ਚਕੋਣਾ 5 ਕੋਣਾ ਕਈ ਮੁਕਾਬਲੇ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਆ। ਬਹੁਤ ਮਿਨੀਮਮ ਮਾਰਜਨ ਰਹੂਗਾ ਕਿਹਾ। ਹਾਂਜੀ ਬਿਲਕੁਲ, ਫਾਸਟ ਟੱਕਰ ਜਿਹੜਾ ਮੇ ਵੀ ਲੱਖਾਂ ਦੇ ਵਿੱਚ ਦੇਖਣ ਨੂੰ ਮਿਲਦਾ ਜੀ, ਸ਼ਾਇਦ ਹਜ਼ਾਰਾਂ 'ਚ ਰਹਿ ਜਾਵੇ। ਕਿਉਂਕਿ ਇਸ ਵਾਰ ਕਹਿੰਦੇ ਇਸ ਵਾਰ ਐ ਹੋਣਾ ਕਿ ਜਿਹੜਾ ਬੰਦਾ ਚੌਥੇ ਨੰਬਰ ਤੇ ਰਹਿ ਕੇ 1.5 ਲੱਖ 2 ਲੱਖ ਵੋਟ ਲੈ ਜਾਂਦਾ ਸੀ, ਇਹ ਵੀ ਹੋ ਸਕਦਾ ਹੈ ਕਿ 2 ਲੱਖ ਵਾਲਾ ਫੈਸਲਾ ਕੌਣ ਹੋ ਜਵੇ ਕਿ ਕੌਣ ਉਹ ਜਿੱਤ ਗਿਆ। ਉਹ ਜਿੱਤ ਗਿਆ, ਸਹੀ ਹੈ ਬਿਲਕੁਲ। ਸੋ ਫਾਸਮੀਆਂ ਟੱਕਰਾਂ ਰਹੀਆਂ ਜੀ। ਹਾਂਜੀ ਗੁਰਪ੍ਰੀਤ ਜੀ, ਜਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਸੀ, ਆਪਾਂ ਨੂੰ ਕਾਲ ਆਈ ਸੀ ਕਿ ਝਾੜੂ ਵਾਲੇ ਕਿੱਥੇ ਕੇ ਖੜੇ ਨੇ। ਮੈਨੂੰ ਲੱਗਦਾ ਕਿ ਆਪਾਂ ਨੂੰ ਜਿਹੜਾ ਪਹਿਲਾ ਰੁਝਾਨ ਆਇਆ ਸੀ, ਜਿੱਦਾਂ ਹੀ 7ਵੇਂ ਫੇਜ਼ ਦੀਆਂ ਚੋਣਾਂ ਖਤਮ ਹੋਈਆਂ ਸੀ, ਉਹ ਉੱਤੇ ਇੱਕ ਵਾਰੀ ਪ੍ਰਵੀਨ ਭਾਜੀ ਜੇਕਰ ਚਾਨਣਾ ਆਪਾਂ ਪਾ ਦਈਏ ਕਿ ਕੌਣ ਅੱਗੇ ਮੰਨਿਆ ਜਾ ਰਿਹਾ ਸੀ। ਇੱਕ ਵਾਰੀ ਉੱਤੇ ਜੇਕਰ ਗੱਲ ਕਰ ਲਈ ਜਾਵੇ, ਮੈਨੂੰ ਲੱਗਦਾ 13 ਦੀਆਂ 13 ਪੰਜਾਬ ਦੀਆਂ ਘੱਟੋ ਘੱਟ। ਹਾਂਜੀ ਬਿਲਕੁਲ, ਜ਼ਰੂਰ ਚਰਚਾ ਕਰੀਏ ਆਪਾਂ ਵੀ ਕਿਹੜੀ ਸੀਟ ਤੇ ਸ਼ੁਰੂਆਤ ਆਪਾਂ ਜਿੱਦਾਂ ਖਡੂਰ ਸਾਹਿਬ ਦੇ ਹਲਕੇ ਦੀ ਆਲਰੇਡੀ ਕਰ ਚੁੱਕੇ ਆ। ਹਾਂਜੀ ਪਟਿਆਲੇ ਤੋਂ, ਅੰਮ੍ਰਿਤਸਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਆਪਾਂ ਜੇ ਗੱਲ ਕਰਦੇ ਜਾਈਏ ਤਾਂ ਉੱਥੇ ਮੰਤਰੀ ਵੀ ਆ, ਸੰਤਰੀ ਵੀ ਆ, ਤੇ ਜਿਹੜੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆ ਉਹ ਵੀ ਉੱਥੇ ਜਿਹੜੇ ਉੱਥੇ ਦੇਖਣ ਨੂੰ ਮਿਲ ਰਹੇ ਆ। ਜਿਹੜੀ ਖੇਤੀਬਾੜੀ ਵਾਲੇ ਬੜੀਆਂ ਜ਼ਮੀਨਾਂ ਛਡਾਉਣ ਦੇ ਵਿੱਚ ਢਾਲੀਵਾਲ ਸਾਹਿਬ, ਕੁਲਦੀਪ ਢਾਲੀਵਾਲ, ਉਹ ਝਾੜੂ ਵੱਲੋਂ ਉੱਥੇ ਸੀਗੇ। ਗੁਰਜੀਤ ਸਿੰਘ ਔਜਲਾ ਹੁਣੀ ਉਹ ਕਾਂਗਰਸ ਬੰਨਿਓ ਜਿਹੜੇ ਉਹ ਆਪਾਂ ਨੂੰ ਉੱਥੇ ਦੇਖਣ ਨੂੰ ਮਿਲੇ। ਅਨਿਲ ਜੋਸ਼ੀ ਹੁਣੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਆ। ਇਵਾਨ ਸਿੰਘ ਮਾਨ ਜਿਹੜੇ ਉਹ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਵੱਲੋਂ ਸੀਗੇ। ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਜਿਹੜੇ ਉਹਨੇ ਨੇ। ਤਰਨਜੀਤ ਸਿੰਘ ਸੰਧੂ ਜਿਹੜੇ ਕਿ ਅੰਬੈਸਡਰ ਰਹਿ ਕੇ ਗਏ ਨੇ ਅਮਰੀਕਾ ਦੇ ਵਿੱਚ ਇੰਡੀਆ ਵੱਲੋਂ, ਉਹ ਜਿਹੜੇ ਉੱਥੇ ਆ। ਸੋ ਬਿਲਕੁਲ ਜਿਹੜੇ ਤਰਨਜੀਤ ਸਿੰਘ ਸੰਧੂ ਆ, ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਪੋਤਾ ਆ, ਤੇ ਪਰ ਬਾਹਰ ਵਾਸਤੇ ਜਿਹੜੇ ਸਿੱਖ ਆ ਉਹਨਾਂ ਦਾ ਰੋਸ ਉਹਨਾਂ ਪ੍ਰਤੀ ਬਹੁਤ ਜ਼ਿਆਦਾ ਆ। ਤੇ ਜਦੋਂ ਤੁਸੀਂ ਭਾਰਤ ਦੇ ਹਾਈ ਕਮਿਸ਼ਨਰ ਸੀਗੇ ਅਮਰੀਕਾ ਦੇ ਵਿੱਚ, ਤੁਹਾਡੀ ਨਿਗਰਾਨੀ ਦੇ ਹੇਠ ਅਮਰੀਕਨ ਸਿੱਖ ਸਿਟੀਜ਼ਨਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਭਾਰਤ ਦੀ ਸਰਕਾਰ ਵੱਲੋਂ। ਤੁਸੀਂ ਐਜ਼ ਏ ਸਿੱਖ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਸੋ ਬਾਹਰ ਵਸਦੇ ਜਿਹੜੇ ਸਿੱਖ ਆ ਉਹਨਾਂ 'ਚ ਗੁੱਸਾ ਉਹਨਾਂ ਪ੍ਰਤੀ ਕਾਫੀ ਜ਼ਿਆਦਾ ਹੈ। ਹਾਂਜੀ, ਤੇ ਤੁਸੀਂ ਸਮੇਂ ਦਾ ਗੇੜ ਦੇਖੋ ਹਰਜੋਤ ਸਿੰਘ ਖਾਲਸਾ ਜੀ, ਕੀ ਤੇਜਾ ਸਿੰਘ ਸਮੁੰਦਰੀ ਇੱਕ ਪੰਥਕ ਲੀਡਰ ਸੀਗੇ,
ਤੇ ਉਹਨਾਂ ਦਾ ਜਿਹੜਾ ਅਗਲਾ ਉਹਨਾਂ ਦੀਆਂ ਨਸਲਾਂ ਨੇ ਉਹ ਲੜ ਰਹੀਆਂ ਨੇ। ਉਹਨਾਂ ਦੇ ਵੱਲੋਂ ਜਿਹੜੇ ਕਹਿੰਦੇ ਅਸੀਂ ਧਰਨੇ ਲਾਏ ਆ ਦਰਬਾਰ ਸਾਹਿਬ ਤੇ ਹਮਲਾ ਕਰਾਉਣ ਦੇ ਲਈ, ਉਹ ਭਾਜਪਾ ਦੀ ਟਿਕਟ ਤੋਂ ਲੜ ਰਹੇ ਨੇ। ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਜਿਹਨੂੰ ਪੰਥਕ ਪਾਰਟੀ ਕਿਹਾ ਜਾਂਦਾ, ਨੁਮਾਇੰਦਾ ਪਾਰਟੀ ਕਿਹਾ ਜਾਂਦਾ, ਉਹਦੇ ਬਾਰੇ ਕਿਹਾ ਜਾਂਦਾ ਕਿ ਉਹਨਾਂ ਦਾ ਜਿਹੜਾ ਉੱਥੋਂ ਕੈਂਡੀਡੇਟ ਆ ਉਹ ਸਾਬਤ ਸੂਰਤ ਵੀ ਨਹੀਂ ਹੈ। ਉਹਨਾਂ ਨੇ ਅਨਿਲ ਜੋਸ਼ੀ ਜਿਹੜਾ ਕਿ ਭਾਜਪਾ ਚੋਂ ਆਇਆ ਉਹ ਇੰਪੋਰਟ ਕਰਕੇ ਉਹਨੂੰ ਟਿਕਟ ਦਿੱਤੀ। ਮਾਘੀ ਯਾਦ ਹੀ ਹੋਣੀ ਆ ਹਾਂਜੀ। ਸਭ ਨੂੰ ਹੀ ਵੀ ਜਦੋਂ ਉਹਨਾਂ ਨੇ ਇੱਕ ਪੰਥਕ ਪਾਰਟੀ ਤੋਂ ਆਪਣੀ ਰਵਾਇਤ ਜਿਹੜੀ ਉਹ ਛੱਡ ਕੇ ਹਾਂਜੀ ਪੰਜਾਬੀ ਪਾਰਟੀ ਜਿਹੜੀ ਆਪਣੇ ਆਪ ਨੂੰ ਘੋਸ਼ਿਤ ਕਰ ਹਾਂਜੀ, ਦਿੱਤਾ ਸੀਗਾ। ਇਹ ਹੁਣ ਟਰਾਈ ਤਾਂ ਇਹੀ ਕਰ ਰਹੇ ਆ ਵੀ ਇਹਦੇ ਵਿੱਚ ਕੀ ਕੁਛ ਜਿਹੜਾ ਉਹ ਹੁੰਦਾ ਆ, ਕਿਵੇਂ ਜਿਹੜਾ ਉਹ ਹੁੰਦਾ ਆ। ਚਹਿਲ ਕਦਮੀ ਆਪਾਂ ਕਹਿ ਦਈਏ ਤਾਂ ਦੋਨਾਂ ਹੀ ਪਾਰਟੀਆਂ ਦੇ ਦਫ਼ਤਰਾਂ ਦੇ ਬਾਹਰ ਦੇਖਣ ਨੂੰ ਜਿਹੜੀ ਉਹ ਮਿਲ ਰਹੀ ਆ। ਇਸ ਟਾਈਮ ਜੇ ਲੇਟੈਸਟ ਜਿਹੜੇ ਰੁਝਾਨ ਆਪਣੇ ਸਾਹਮਣੇ ਆ, 106 ਦੇ ਉੱਤੇ ਐਨਡੀਏ, 83 ਦੇ ਉੱਤੇ ਜਿਹੜਾ ਉਹ ਇਸ ਟਾਈਮ ਇੰਡੀਆ ਅਲਾਇੰਸ, ਤੇ 5 ਦੇ ਉੱਤੇ ਜਿਹੜੇ ਆਜ਼ਾਦ ਜਿਹੜੇ ਉਹ ਇਸ ਟਾਈਮ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਜੀ ਬਿਲਕੁਲ, ਬਹੁਤ ਸਾਰੇ ਜਿਹੜੇ ਲੋਕ ਆ ਉਹ ਕਹਿੰਦੇ ਆ ਵੀ ਜਿਹੜੇ ਜਰਨਲਿਸਟ ਆ ਇੰਡੀਆ ਦੇ ਉਹ ਜਿਹੜੀ ਰਿਪੋਰਟਿੰਗ ਤਾਂ ਘੱਟ ਕਰ ਰਹੇ, ਕਬੱਡੀ ਜ਼ਿਆਦਾ ਖੇਡ ਰਹੇ। ਤੇ ਅਨਫੋਰਚੂਨੇਟ ਪਾਰਟ ਇਹ ਹੈ ਵੀ ਬਹੁਤ ਸਾਰੇ ਜਿਹੜੇ ਪੰਜਾਬੀ ਜਿਹੜੇ ਚੈਨਲਸ ਆ ਉਹ ਵੀ ਇਹੀ ਕੰਮ ਕਰ ਰਹੇ ਨੇ। ਬਿਲਕੁਲ। ਸੋ ਇਹ ਤਾਂ ਹੈ ਲਗਾਤਾਰ ਹੁਣ ਜਿਹੜੇ ਹੁਣ ਤਾਜ਼ਾ ਰੁਝਾਨ ਆ ਰਹੇ ਨੇ, ਰਾਜਕਰਮਵੀਰ ਸਿੰਘ ਜੀ, ਹਰਜੋਤ ਸਿੰਘ ਖਾਲਸਾ ਜੀ, ਗੁਰਪ੍ਰੀਤ ਸਿੰਘ ਜੀ, 4 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਆ, 4 ਸੀਟਾਂ ਤੇ ਕਾਂਗਰਸ ਅੱਗੇ ਆ, ਅਕਾਲੀ ਦਲ 2 ਸੀਟਾਂ ਦੇ ਉੱਤੇ ਅੱਗੇ ਚੱਲ ਰਿਹਾ ਤੇ 1 ਸੀਟ ਦੇ ਉੱਤੇ ਬੀਜੇਪੀ ਅੱਗੇ ਚੱਲ ਰਹੀ ਹੈ ਤੇ 1 ਸੀਟ ਦੇ ਉੱਤੇ ਇਸ ਟਾਈਮ ਆਜ਼ਾਦ ਉਮੀਦਵਾਰ ਪੰਜਾਬ ਦੇ ਵਿੱਚ ਚੱਲ ਰਿਹਾ। ਕਿਹੜਾ ਉਮੀਦਵਾਰ ਕਿੱਥੇ ਅੱਗੇ ਚੱਲ ਰਿਹਾ, ਥੋੜੇ ਮਿੰਟਾਂ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਕਲੀਅਰ ਕਰ ਦਿਆਂਗੇ। ਤੇ ਅੰਮ੍ਰਿਤਸਰ ਦੀ ਗੱਲ ਚੱਲੀ ਸੀ, ਅੰਮ੍ਰਿਤਸਰ ਤੋਂ ਜਿਹੜੇ ਸਾਡੇ ਮਨਦੀਪ ਪੂਣੀਆ ਨੇ, ਸੀਨੀਅਰ ਜਰਨਲਿਸਟ ਨੇ, ਔਰ ਪੂਰਾ ਭਾਰਤ ਹਜ਼ਾਰਾਂ ਕਿਲੋਮੀਟਰ ਕੀਤਾ ਉਹਨਾਂ ਨੇ ਗੱਡੀ ਦੇ ਉੱਤੇ, ਹਜ਼ਾਰਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਔਰ ਫਿਰ ਆਪਣਾ ਇੱਕ ਸਰਵੇ ਤਿਆਰ ਕੀਤਾ। ਉਹਨਾਂ ਨੇ ਅੰਮ੍ਰਿਤਸਰ ਦੇ ਬਾਰੇ ਜਦੋਂ ਚਰਚਾ ਕਰ ਰਹੇ ਸੀ ਤਾਂ ਉਹਨਾਂ ਨੇ ਗੁਰਜੀਤ ਸਿੰਘ ਔਜਲਾ ਦੇ ਬਾਰੇ ਇਹ ਗੱਲ ਕਹੀ ਸੀ ਕਿ ਉਹ ਅੱਗੇ ਚੱਲਣਗੇ। ਗੁਰਜੀਤ ਸਿੰਘ ਔਜਲਾ ਉੱਥੋਂ 2 ਟਾਈਮ ਦੇ ਸਿਟਿੰਗ ਐਮਪੀ ਨੇ ਤੇ ਉਹਨਾਂ ਦਾ ਜਿਹੜਾ ਮੁਕਾਬਲਾ, ਜਿਵੇਂ ਰਾਜਕਰਮਵੀਰ ਸਿੰਘ ਹੋਰਾਂ ਨੇ ਦੱਸਿਆ ਸੀਗਾ ਕਿ ਕੁਲਦੀਪ ਸਿੰਘ ਧਾਲੀਵਾਲ, ਇਮਾਨ ਸਿੰਘ ਮਾਨ, ਤਰਨਜੀਤ ਸਿੰਘ ਸੰਧੂ ਤੇ ਅਨਿਲ ਜੋਸ਼ੀ ਦੇ ਨਾਲ ਉਹਨਾਂ ਦਾ ਜਿਹੜਾ ਮੁਕਾਬਲਾ ਉੱਥੇ ਕਾਂਗਰਸ ਦੇ ਵਿੱਚ ਥੋੜੀ ਜਿਹੀ ਅੰਦਰੂਨੀ ਟਸਲ ਵੀ ਹੈ। ਜਿਹੜਾ ਓਪੀ ਸੋਨੀ ਦਾ ਧੜਾ ਉਹ ਉਹਨਾਂ ਦੇ ਨਾਲ ਉਵੇਂ ਨਹੀਂ ਤੁਰਿਆ ਜਿਵੇਂ ਉਹਨਾਂ ਨੂੰ ਅੱਗੇ ਸਮਰਥਨ ਮਿਲਦਾ ਸੀਗਾ। ਸੋ ਦੇਖਦੇ ਹਾਂ 4 ਸੀਟਾਂ ਤੇ ਕਾਂਗਰਸ ਤੇ ਆਪ, ਇਹ 2 ਸੀਟਾਂ ਤੇ ਅਕਾਲੀ ਦਲ, 2 ਸੀਟਾਂ ਤੇ ਹੁਣ ਭਾਜਪਾ ਅੱਗੇ ਹੋ ਗਈ ਹੈ, 1 ਸੀਟ ਦੇ ਉੱਤੇ ਆਜ਼ਾਦ ਉਮੀਦਵਾਰ ਜਿਹੜਾ ਉਹ ਅੱਗੇ ਹੋ ਗਿਆ। ਬਿਲਕੁਲ, ਜਿਹੜਾ ਗੁਰਜੀਤ ਸਿੰਘ ਔਜਲਾ ਆ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਲੱਗ ਗਏ ਆ ਤੇ ਬਹੁਤ ਸਾਰੇ ਜਿਹੜੇ ਪੰਜਾਬੀ ਆ ਉਹ ਇਹ ਵੀ ਫੀਲ ਕਰ ਰਹੇ ਆ ਵੀ ਆਪ ਤੇ ਕਾਂਗਰਸ ਬਹੁਤ ਜਗ੍ਹਾ ਤੇ ਰਲ ਕੇ ਕੰਮ ਜਿਹੜਾ ਕਰ ਰਹੀ ਹੈ। ਕਿਹੜੇ ਕੈਂਡੀਡੇਟ ਨੂੰ ਕਿੱਥੇ ਜਿਤਾਉਣਾ ਹੈਗਾ, ਈਵਨ ਦੋ ਉਹਨਾਂ ਦਾ ਪੰਜਾਬ 'ਚ ਨਹੀਂ ਗੱਠਜੋੜ ਹੋਇਆ, ਪਰ ਬਾਕੀ ਇੰਡੀਆ ਦੇ ਵਿੱਚ ਜਿਹੜਾ ਆ ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਦਾ ਜਿਹੜਾ ਸਾਰਿਆਂ ਦਾ ਗੱਠਜੋੜ ਬਣਿਆ ਹੋਇਆ ਹੈ। ਜੀ ਬਿਲਕੁਲ, ਇਸ ਟਾਈਮ 218 ਜਿਹੜੇ ਹਲਕਿਆਂ ਦੇ 220 ਦੇ ਗੱਲ ਕਰਦੇ ਵੱਧ ਜਾਂਦਾ ਆ ਵੀ ਉਹ ਆ ਰਹੇ ਆ। 118 ਦੇ ਉੱਤੇ ਐਨਡੀਏ, 119 ਦੇ ਉੱਤੇ ਹੁਣ ਐਨਡੀਏ ਤੇ 97 ਦੇ ਉੱਤੇ ਜਿਹੜਾ ਇੰਡੀਆ ਅਲਾਇੰਸ ਆ ਉਹ ਇਸ ਟਾਈਮ ਅੱਗੇ ਚੱਲਦਾ ਹੋਇਆ ਨਜ਼ਰ ਆ ਰਿਹਾ ਹੈਗਾ ਆ। ਸੋ ਫਸਵਾ ਮੁਕਾਬਲਾ ਵੀ ਕਹਿ ਸਕਦੇ ਆ। ਜੇ ਇੰਡੀਵਿਜੂਅਲ ਤੌਰ ਦੇ ਉੱਤੇ ਦੇਖੀਏ ਤਾਂ ਸ਼ਾਇਦ ਕਾਂਗਰਸ ਉਨੀ ਥਾਂ ਤੇ ਉੱਤੇ ਨਹੀਂ ਆ ਜਿੰਨੇ ਥਾਂ ਦੇ ਉੱਤੇ ਇਸ ਟਾਈਮ ਆਪਾਂ ਜਿਹੜਾ ਉਹ ਦੇਖ ਰਹੇ ਆ ਵੀ ਕਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਦਾ ਜਿਹੜਾ ਮੇਲ ਮਿਲਾਪ ਕਰਕੇ ਆ ਉਹ ਵੱਧ ਜਿਹੜਾ ਉਹ ਅੱਗੇ ਚੱਲ ਰਿਹਾ। ਬਿਲਕੁਲ ਜੀ। ਸੋ ਇਹ ਜਿਹੜੇ ਲਗਾਤਾਰ ਆਪਾਂ ਚੋਣ ਨਤੀਜਿਆਂ ਦੇ ਉੱਤੇ ਚਰਚਾ ਜਿਹੜੀ ਲਗਾਤਾਰ ਕਰ ਰਹੇ ਆ, ਆਪਣੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੁੜਨਗੇ ਦੀਪਕ ਸ਼ਰਮਾ ਚਨਾਰਥਲ ਜੀ, ਮਨਦੀਪ ਪੂਨੀਆ ਜੀ ਤੇ ਮਿੰਟੂ ਗੁਰਸਰੀਆ ਜੀ। ਹਲੇ ਤਸਵੀਰ ਜਿਹੜੀ ਹੈ ਥੋੜੀ ਜੀ ਹੋਰ ਸਾਫ਼ ਹੋ ਰਹੀ ਹੈ, ਹੌਲੀ ਉਗੜ ਰਹੀ ਹੈ। ਇੱਕ ਰਾਉਂਡ ਜਿੰਨੀ ਦੇਰ ਤੱਕ ਕਲੀਅਰ ਹੋ ਨਹੀਂ ਜਾਂਦਾ ਗੁਰਪ੍ਰੀਤ, ਜਿੰਨੀ ਦੇਰ ਤੱਕ ਇੱਕ ਰਾਉਂਡ ਨਹੀਂ ਕਲੀਅਰ ਹੋ ਜਾਂਦਾ ਉਨੀ ਦੇਰ ਤੱਕ ਇਹ ਕਹਿਣਾ ਬੜਾ ਔਖਾ ਆ। ਹਰ ਇੱਕ ਜਣਾ ਆਪੋ ਆਪਣੇ ਸੂਤਰਾਂ ਦੇ ਆਧਾਰ ਦੇ ਨਾਲ ਕਹਿ ਲਓ ਵੀ ਆਪੋ ਆਪਣੇ ਜਿਹੜੇ ਲੋਕ ਉੱਥੇ ਕੇਂਦਰਾਂ ਦੇ ਬਾਹਰ ਗਏ ਨੇ ਉਹਨਾਂ ਤੋਂ ਪਤਾ ਕਰਕੇ WhatsApp ਮੈਸੇजेस ਉਹ ਸਾਰਾ ਕੁਝ ਕਰਕੇ ਆਉਂਦਾ ਆ। ਬਾਕੀ ਸਰੋਤੇ ਤੁਸੀਂ ਵੀ ਕਾਲ ਕਰਕੇ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕਰ ਸਕਦੇ ਆ। ਮੇਰੇ ਨੰਬਰ 408 272 5200 4082725200 ਦੇ ਉੱਤੇ। ਕੀ ਤੁਹਾਨੂੰ ਲੱਗਦਾ ਹੈ ਵੀ ਮੋਦੀ ਦੀ ਸਰਕਾਰ ਜਿਹੜੀ ਉਹ ਦੁਬਾਰਾ ਆ ਰਹੀ ਆ? ਕੀ ਜਿਹੜਾ ਇਹ ਕਾਂਗਰਸ ਆ ਜਾਂ ਇੰਡੀਆ ਅਲਾਇੰਸ ਆ ਕੋਈ ਟੱਕਰ ਦੇਣ ਦੇ ਕਾਬਿਲ ਵੀ ਹੈਗਾ ਆ ਕਿ ਸਰਕਾਰ ਬਣਾਉਣ ਤੱਕ ਵੀ ਜਿਹੜੀ ਆ ਉਹਨਾਂ ਨੂੰ ਜਿਹੜਾ ਉਹ ਮੌਕਾ ਮਿਲ ਸਕਦਾ ਆ? ਇਹ ਵੱਡੇ ਸਵਾਲ ਨੇ, ਇਹ ਜਿਹੜਾ ਉਹ ਦੇਖਣਾ ਹੋਊਗਾ। ਮੌਜੂਦਾ ਸਥਿਤੀ ਦੇ ਵਿੱਚ 240 ਦੇ ਰੁਝਾਨ ਸਾਹਮਣੇ ਨੇ, 131 ਤੇ ਐਨਡੀਏ, 104 ਦੇ ਉੱਤੇ ਜਿਹੜਾ ਇੰਡੀਆ ਅਲਾਇੰਸ, 100 ਨੂੰ ਜਿਹੜਾ ਇਹ ਪਾਰ ਕਰਦੇ ਹੋਏ ਹਾਲ ਦੀ ਘੜੀ ਨਜ਼ਰ ਆ ਰਹੇ ਨੇ। ਗਿਣਤੀ ਸ਼ੁਰੂ ਹੋਏ ਨੂੰ ਪੂਰਾ ਅੱਧਾ ਘੰਟਾ ਹੋ ਗਿਆ।
ਜਿਸ ਹਿਸਾਬ ਦੇ ਨਾਲ ਰਿਜ਼ਲਟ ਆ ਰਿਹਾ ਹੈ ਮੈਨੂੰ ਲੱਗਦਾ ਵੀ ਛੇਤੀ ਜਿਹੜੀ ਸਥਿਤੀ ਹੈ ਕਲੀਅਰ ਹੋ ਜਾਣੀ। ਅਜੇ ਤਾਂ ਆਪਾਂ ਕਹੀਏ ਵੀ ਇਹ ਤਾਂ ਬੜੇ ਮੁੱਢਲੇ ਰੁਝਾਨ ਨੇ ਹਰਜੋਤ ਸਿੰਘ ਜੀ, ਰੁਝਾਨ ਬਦਲ ਵੀ ਜਾਂਦੇ ਨੇ, ਉੱਤੇ ਥੱਲੇ ਵੀ ਜਿਹੜਾ ਇਹ ਹੋ ਜਾਂਦਾ ਆ। ਅੰਮ੍ਰਿਤਸਰ ਦੇ ਵਿੱਚ ਔਜਲਾ ਹੁਣੀ ਜਿਹੜੇ ਆ ਕਾਂਗਰਸ ਦੇ, ਉਹ ਇਸ ਟਾਈਮ ਅੱਗੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਜੀ ਜੀ ਬਿਲਕੁਲ। ਸੋ ਅਗਲੀ ਆਪਾਂ ਗੁਰਦਾਸਪੁਰ ਦੀ ਗੱਲ ਕਰ ਦਿੰਦੇ ਆ। ਖਡੂਰ ਸਾਹਿਬ ਦੀ ਆਪਾਂ ਗੱਲ ਕਰ ਚੁੱਕੇ ਆ। ਗੁਰਦਾਸਪੁਰ ਦੇ ਵਿੱਚ ਮੰਨਿਆ ਜਾ ਰਿਹਾ ਸੀ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਇੰਡੀਆ ਅਲਾਇੰਸ ਦੇ ਤਹਿਤ ਕਿ ਇੱਥੇ ਪੰਜਾਬ 'ਚ ਬੇਸ਼ੱਕ ਉਹ ਅਲਾਇੰਸ ਸਿਰੇ ਨਹੀਂ ਚੜਿਆ, ਪਰ ਫਿਰ ਵੀ ਬਹੁਤ ਜਗ੍ਹਾ ਇਹ ਗੱਲਾਂ ਚਰਚਾਵਾਂ ਦਾ ਵਿਸ਼ਾ ਰਹੀਆਂ ਕਿ ਫਿਰ ਵੀ ਅਲਾਇੰਸ ਬੇਸ਼ੱਕ ਜ਼ਮੀਨੀ ਪੱਧਰ ਤੇ ਦਿਖਾਇਆ ਨਹੀਂ ਗਿਆ ਲੋਕਾਂ ਨੂੰ, ਪਰ ਅੰਦਰ ਖਾਤੇ ਗੱਲ ਉਹੀ ਸੀ ਤੇ ਕਮਜ਼ੋਰ ਕੈਂਡੀਡੇਟ, ਡੰਮੀ ਕੈਂਡੀਡੇਟ ਦੇ ਜਿਹੜੀ ਉਹਨਾਂ ਲਈ ਸ਼ਬਦ ਵਰਤਿਆ ਜਾ ਰਿਹਾ ਕਿ ਉਹ ਦਿੱਤੇ ਗਏ ਨੇ ਇੱਕ ਦੂਸਰੇ ਦੇ ਖਿਲਾਫ। ਜਦੋਂ ਆਪਾਂ ਗੱਲ ਗੁਰਦਾਸਪੁਰ ਦੀ ਕਰਦੇ ਹਾਂ, ਗੁਰਦਾਸਪੁਰ ਤੋਂ ਕਾਂਗਰਸ ਵੱਲੋਂ ਸੁਖਜਿੰਦਰ ਰੰਧਾਵਾ ਜਿਹੜੇ ਬੀਤੇ ਸਮੇਂ 'ਚ ਪਹਿਲਾਂ ਰਹਿ ਚੁੱਕੇ ਨੇ ਹੋਮ ਮਿਨਿਸਟਰ ਪੰਜਾਬ ਦੇ, ਡਿਪਟੀ ਸੀਐਮ ਵੀ ਰਹਿ ਚੁੱਕੇ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਹਿਰੀ ਕਲਸੀ, ਭਾਜਪਾ ਦੇ ਵੱਲੋਂ ਦਿਨੇਸ਼ ਬੱਬੂ ਜਿਹੜੇ ਕਿ ਉਹਨਾਂ ਦੇ ਕੇਡਰ ਦੇ ਹੀ ਲੰਬੇ ਸਮੇਂ ਤੋਂ ਬੰਦੇ ਰਹੇ ਨੇ, ਵਿਧਾਇਕ ਵੀ ਉਹ ਰਹੇ ਨੇ। ਉਸ ਤੋਂ ਬਾਅਦ ਅਕਾਲੀ ਦਲ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀਗਾ ਚੀਮਾ ਹੁਣਾਂ ਨੂੰ। ਤੇ ਇਹ ਸਾਰਿਆਂ ਦੇ ਵਿੱਚ ਜਦੋਂ ਗੱਲ ਕਰਦੇ ਆ ਤਾਂ ਰੰਧਾਵਾ ਸਾਹਿਬ ਦਾ ਹੱਥ ਰੁਝਾਨ ਆਉਣ ਤੱਕ, ਜਾਂ ਫਿਰ ਕਹਿ ਲਈਏ ਜਦੋਂ ਇਹ ਚੋਣਾਂ ਹੋ ਰਹੀਆਂ ਸੀ ਉਸ ਸਮੇਂ ਉਹਨਾਂ ਦਾ ਹੱਥ ਉੱਤੇ ਦੱਸਿਆ ਜਾ ਰਿਹਾ ਸੀ, ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਉਹਨਾਂ ਦਾ ਆਧਾਰ ਉੱਤੇ ਬਹੁਤ ਚੰਗਾ ਹੈ। ਉਹਨਾਂ ਦੇ ਉੱਤੇ ਜਿਹੜੇ ਹਲਕੇ ਵੀ ਉਹਨਾਂ ਨੂੰ ਪੈਂਦੇ ਨੇ ਉੱਥੇ ਕਾਂਗਰਸੀ ਐਮਐਲਏ ਨੇ, ਇਸ ਕਰਕੇ ਉਹਨਾਂ ਦਾ ਹੱਥ ਤਕਰੀਬਨ ਉੱਤੇ ਦੱਸਿਆ ਜਾ ਰਿਹਾ ਸੀ। ਪਰ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜੇ ਨੇ ਨੌਜਵਾਨ 35 ਸਾਲ ਦੇ ਜਿਹੜੇ ਵਿਧਾਇਕ ਬਣੇ ਨੇ, ਉਹਨਾਂ ਨੇ ਪਹਿਲਾਂ ਤਾਂ ਬਹੁਤ ਧੜੱਲੇ ਦੇ ਨਾਲ ਕਹਿੰਦੇ ਪ੍ਰਚਾਰ ਸ਼ੁਰੂ ਕੀਤਾ, ਪਰ ਵਿਚਾਲੇ ਜੇ ਆ ਕੇ ਫਿਰ ਉਹ ਘਟ ਗਿਆ ਉਹਨਾਂ ਦਾ ਜਿਹੜਾ ਜ਼ੋਰ ਸੀ। ਫਿਰ ਅੰਤ ਦੇ ਵਿੱਚ ਫਿਰ ਲੋਕ ਕਹਿਣ ਲੱਗ ਗਏ ਕਿ ਇੱਕ ਵਾਰ ਮੁੜ ਤੋਂ ਜ਼ੋਰ ਮਾਰਨਾ ਸ਼ੁਰੂ ਕੀਤਾ। ਪਰ ਜਦੋਂ ਗੱਲ ਭਾਜਪਾ ਦੀ ਕਰਦੇ ਆ, ਭਾਜਪਾ ਦੇ ਵੱਲੋਂ ਉੱਥੇ ਜਿਹੜੇ ਰੋਡ ਸ਼ੋਅ ਕੀਤੇ ਗਏ, ਰੈਲੀਆਂ ਕੀਤੀਆਂ ਗਈਆਂ, ਉਹ ਇਸ ਕਦਰ ਫਲॉप ਰਹੀਆਂ ਕਿ ਉਹਦੇ ਮੀਮ ਬਣਨੇ ਸ਼ੁਰੂ ਹੋ ਗਏ। ਆਪਾਂ ਦੇਖਦੇ ਆ ਕਿ ਕੋਈ ਵੀ ਹਾਸੋਹੀਣੀ ਗੱਲ ਕਿਸੇ ਨੂੰ ਜਾਪਦੀ ਹੈ, ਉਸ ਨੂੰ ਫਿਰ ਇਸ ਤਰੀਕੇ ਨਾਲ ਵਾਇਰਲ ਕੀਤਾ ਜਾਂਦਾ ਹੈ, ਹਾਸਾ ਮਜ਼ਾਕ ਬਣਾਇਆ ਜਾਂਦਾ ਹੈ। ਦਿਨੇਸ਼ ਬੱਬੂ ਹੁਣਾਂ ਨੇ ਇੱਕ ਉੱਥੇ ਕਹਿ ਲਓ ਰੋਡ ਸ਼ੋਅ ਕੀਤਾ, ਉਸ ਦੇ ਵਿੱਚ ਆਮ ਲੋਕਾਂ ਦੇ ਨਾਲੋਂ ਵੱਧ ਸਿਕਿਉਰਿਟੀ ਨਜ਼ਰ ਆਈ, ਪੁਲਿਸ ਨਜ਼ਰ ਆਈ, ਤੇ ਇਸ ਗੱਲ ਦਾ ਲੋਕਾਂ ਨੇ ਬਹੁਤ ਮਜ਼ਾਕ ਉਡਾਇਆ ਕਿ ਇਸ ਤਰੀਕੇ ਦੇ ਨਾਲ ਜਦੋਂ ਲੋਕਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਕਿ ਉਸ ਲਈ ਚੈੱਕ ਨਹੀਂ ਕੀਤਾ ਜਾਂਦਾ ਕਿ ਕੀ ਕੁਝ ਹੋਣਾ ਹੈ, ਕਿਸ ਤਰੀਕੇ ਦੇ ਬੰਦੇ ਨੂੰ ਟਿਕਟ ਦੇਣੀ ਚਾਹੀਦੀ ਸੀ। ਸੋ ਗੁਰਦਾਸਪੁਰ ਦੀ ਜਦੋਂ ਗੱਲ ਕਰ ਰਹੇ ਆ ਤਾਂ ਸੁਖਜਿੰਦਰ ਰੰਧਾਵਾ ਨੂੰ ਉਸ ਤੋਂ ਅੱਗੇ ਦੱਸਿਆ ਜਾ ਰਿਹਾ ਸੀ। ਜੀ ਜੀ ਤਾਜ਼ਾ ਜਿਹੜੀ ਜਾਣਕਾਰੀ ਉਹ ਆ ਰਹੀ ਹੈ ਕਿ ਪੰਜਾਬ ਦੀ ਬਠਿੰਡਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਅੱਗੇ ਚੱਲ ਰਹੇ ਨੇ, ਪੰਜਾਬ ਦੀ ਜਲੰਧਰ ਸੀਟ ਤੋਂ ਚਰਨਜੀਤ ਸਿੰਘ ਚੰਨੀ ਅੱਗੇ ਚੱਲ ਰਹੇ ਨੇ, ਲੁਧਿਆਣਾ ਤੋਂ ਰਵਨੀਤ ਬਿੱਟੂ ਅੱਗੇ ਚੱਲ ਰਹੇ ਨੇ। ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦੇ ਵਿੱਚ ਫਸਵਾਂ ਮੁਕਾਬਲਾ ਕਿਹਾ ਜਾਂਦਾ, ਤੇ ਵਾਰਾਣਸੀ ਤੋਂ ਨਰਿੰਦਰ ਮੋਦੀ ਅੱਗੇ ਚੱਲ ਰਹੇ ਨੇ। 346 ਸੀਟਾਂ ਦਾ ਇਸ ਟਾਈਮ ਜਿਹੜੀ ਸਥਿਤੀ ਹੈ ਉਹ ਤਕਰੀਬਨ ਕਲੀਅਰ ਹੁੰਦੀ ਜਾਪ ਰਹੀ ਹੈ। 221 ਸੀਟਾਂ ਦੇ ਉੱਤੇ ਐਨਡੀਏ ਜਿਹੜਾ ਉਹ ਲਗਾਤਾਰ ਅੱਗੇ ਚੱਲ ਰਿਹਾ। 94 ਸੀਟਾਂ ਤੇ ਇੰਡੀਆ ਅਲਾਇੰਸ ਤੇ ਅਦਰਸ ਜਿਹੜੇ 31 ਉਮੀਦਵਾਰ ਨੇ ਉਹ ਅੱਗੇ ਚੱਲ ਰਹੇ ਨੇ। ਬਾਕੀ ਜਿਹੜੇ 31 ਉਮੀਦਵਾਰ ਨੇ, 31 ਸੀਟਾਂ ਦੇ ਉੱਤੇ ਅਦਰਸ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ 358 ਸੀਟਾਂ ਦੇ ਉੱਤੇ ਜੇਕਰ ਗੱਲ ਕਰੀਏ ਤਾਂ 232 ਤੇ ਇੰਡੀਆ ਅਲਾਇੰਸ, 94 ਤੇ 232 ਤੇ ਐਨਡੀਏ ਭਾਜਪਾ, 94 ਦੇ ਉੱਤੇ ਇੰਡੀਆ ਅਲਾਇੰਸ ਅੱਗੇ। ਬੀਜੇਪੀ ਦੇ ਉਮੀਦਵਾਰ ਮਨੋਹਰ ਲਾਲ ਖੱਟਰ ਸਾਬਕਾ ਜਿਹੜੇ ਮਿਨਿਸਟਰ ਆ ਉਹ ਪਿੱਛੇ ਚੱਲ ਰਹੇ ਆ, ਉਹ ਇਸ ਟਾਈਮ ਪਿੱਛੇ ਨੇ। ਹਰਿਆਣੇ ਦੇ ਵਿੱਚ ਉਹੀ ਆ ਜਿਹਨੇ ਕਿਸਾਨਾਂ ਨੂੰ ਅੱਗੇ ਨਹੀਂ ਸੀ ਜਾਣ ਦਿੱਤਾ, ਅੱਗੇ ਨਹੀਂ ਸੀ ਆਉਣ ਦਿੱਤਾ। ਸ਼ੁਭਕਰਨ ਸਿੰਘ ਦੀ ਜਿਹੜੀ ਗੋਲੀ ਦੇ ਨਾਲ ਹੱਤਿਆ ਹੋਈ ਆ ਪੁਲਿਸ ਦੇ ਹੱਥੋਂ, ਉਸ ਦੇ ਵਿੱਚ ਸਿੱਧਾ ਜਿਹੜਾ ਨਾਮ ਆ ਮਨੋਹਰ ਲਾਲ ਖੱਟਰ ਦਾ। ਕਰਨਾਲ ਸੀਟ ਤੋਂ ਜਿਹੜੇ ਆਏ ਰੁਝਾਨਾਂ ਦੇ ਵਿੱਚ ਭਾਜਪਾ ਉਮੀਦਵਾਰ ਖੱਟਰ ਜਿਹੜਾ ਆ ਉਹ ਪਿੱਛੇ ਚੱਲ ਰਿਹਾ ਹੈ। ਜੀ ਬਿਲਕੁਲ। ਇਸੇ ਤਰ੍ਹਾਂ ਕੁਲਦੀਪ ਸਿੰਘ ਢਾਲੀਵਾਲ ਅੰਮ੍ਰਿਤਸਰ ਤੋਂ, ਉਹਨਾਂ ਦੇ ਬਾਰੇ ਖਬਰ ਆ ਰਹੀ ਹੈ ਕਿ ਉਹ ਅੱਗੇ ਚੱਲ ਰਹੇ ਨੇ। ਸ਼ੁਰੂਆਤੀ ਰੁਝਾਨਾਂ ਦੇ ਆਪਾਂ ਤੁਹਾਨੂੰ ਦੱਸ ਰਹੇ ਹਾਂ। ਪੰਜਾਬ ਦੀਆਂ 4 ਸੀਟਾਂ ਤੇ ਜਿਹੜੀ ਸਥਿਤੀ ਹੈ ਉਹ ਕਲੀਅਰ ਤਾਂ ਨਹੀਂ ਕਹਿ ਸਕਦੇ, ਉਹਨਾਂ ਦੇ ਬਾਰੇ ਕੈਂਡੀਡੇਟ ਰੁਝਾਨ ਆ ਗਿਆ, ਰੁਝਾਨ ਕਲੀਅਰ ਹੈ। ਜਿਹੜੇ ਕੁਲਦੀਪ ਸਿੰਘ ਢਾਲੀਵਾਲ ਅੰਮ੍ਰਿਤਸਰ ਤੋਂ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ, ਜਿਹੜੇ ਰਵਨੀਤ ਬਿੱਟੂ ਨੇ ਉਹ ਲੁਧਿਆਣਾ ਤੋਂ, ਤੇ ਇਸੇ ਤਰ੍ਹਾਂ ਗੁਰਦਾਸਪੁਰ ਦੇ ਬਾਰੇ ਆ ਰਿਹਾ ਕਿ ਉੱਥੋਂ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਬਿਲਕੁਲ, ਬਹੁਤ ਸਾਰੇ ਥਾਵਾਂ ਦੇ ਉੱਤੇ ਬਹੁਤ ਕੁਝ ਜਿਹੜਾ ਉਹ ਨਾਲ ਦੇ ਨਾਲ ਚੱਲ ਰਿਹਾ ਆ। ਵਾਇਨਾਡ ਤੋਂ ਰਾਹੁਲ ਗਾਂਧੀ, ਕਨੌਜ ਤੋਂ ਜਿਹੜਾ ਅਖਿਲੇਸ਼ ਯਾਦਵ ਆ ਉਹ ਇਸ ਟਾਈਮ ਅੱਗੇ ਚੱਲ ਰਿਹਾ ਆ। ਖਬਰ ਆ ਰਹੀ ਆ ਆਪਣੇ ਗਵਾਂਢੀ ਸੂਬੇ ਹਿਮਾਚਲ ਪ੍ਰਦੇਸ਼ ਤੋਂ, ਜਿੱਥੇ ਦੱਸਿਆ ਜਾ ਰਿਹਾ ਵੀ ਕੰਗਣਾ ਰਣੌਤ ਵੀ ਇਸ ਟਾਈਮ ਅੱਗੇ ਚੱਲ ਰਹੀ ਆ। ਜੀ ਗੁਰਪ੍ਰੀਤ ਜੀ। ਬਿਲਕੁਲ।
ਸੋ ਬਿਲਕੁਲ ਆਪਾਂ ਚਰਚਾ ਕਰ ਰਹੇ ਹਾਂ ਲਗਾਤਾਰ ਚੋਣ ਨਤੀਜਿਆਂ ਦੇ ਉੱਤੇ, ਕਿਹੜੀ ਸੀਟ ਤੋਂ ਕਿਹੜੀਆਂ ਜਿਹੜੀਆਂ ਪਾਰਟੀਆਂ ਨੇ ਉਹ ਅੱਗੇ ਚੱਲ ਰਹੀਆਂ ਨੇ। ਪੰਜਾਬ ਦੇ ਵਿੱਚ ਇਸ ਟਾਈਮ 8ਵੀਂ ਟੱਕਰ ਜਿਹੜੀ ਆ ਉਹ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ। ਪੰਜਾਬ ਦੀ ਸਥਿਤੀ ਵੀ ਹੌਲੀ-ਹੌਲੀ ਕਲੀਅਰ ਹੋਣ ਲੱਗੀ ਆ। ਪੰਜਾਬ ਦੀਆਂ ਲੋਕ ਸਭਾ ਸੀਟਾਂ ਦੇ ਬਾਰੇ ਅਸੀਂ ਲਗਾਤਾਰ ਤੁਹਾਨੂੰ ਇੱਕ ਸਰਵੇ ਵੀ ਜਿਹੜਾ ਉਹ ਦੱਸਿਆ ਕਿ ਖਡੂਰ ਸਾਹਿਬ ਤੋਂ ਕੌਣ ਬਾਜ਼ੀ ਮਾਰੇਗਾ, ਫਰੀਦਕੋਟ ਤੋਂ ਕੌਣ ਬਾਜ਼ੀ ਮਾਰੇਗਾ। ਜਿਹੜੇ ਇਸ ਟਾਈਮ ਤਾਜ਼ਾ ਆંકੜੇ ਸਾਡੇ ਕੋਲ ਆ ਰਹੇ ਨੇ, 4 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ, 4 ਸੀਟਾਂ ਦੇ ਉੱਤੇ ਕਾਂਗਰਸ, 2 ਸੀਟਾਂ ਦੇ ਉੱਤੇ ਅਕਾਲੀ ਦਲ ਤੇ ਇਹ 2 ਸੀਟਾਂ ਦੇ ਉੱਤੇ ਭਾਜਪਾ ਹੁਣ ਅੱਗੇ ਜਾ ਰਹੀ ਹੈ। 1 ਸੀਟ ਦੇ ਉੱਤੇ ਆਜ਼ਾਦ ਉਮੀਦਵਾਰ ਫਰੀਦਕੋਟ ਤੋਂ ਕਰਮਜੀਤ ਅਨਮੋਲ ਅੱਗੇ ਚੱਲ ਰਹੇ ਨੇ ਤਾਜ਼ਾ ਰੁਝਾਨਾਂ ਦੇ ਮੁਤਾਬਕ। ਤੇ ਜਿਹੜੀ ਸਾਡੀ ਪੋਲ ਸੀਗੀ ਆਨਲਾਈਨ, ਉਹਦੇ ਵਿੱਚ ਸਰਬਜੀਤ ਸਿੰਘ ਖਾਲਸਾ 72% ਜਿਹੜੇ ਆਨਲਾਈਨ ਵੋਟ ਜਿਹੜੀ ਆਪਣੀ ਪੋਲ ਚੱਲ ਰਹੀ ਹੈ ਉਸ ਤੋਂ ਜਿਹੜਾ ਉਹ ਅੱਗੇ ਚੱਲ ਰਿਹਾ। ਹਾਂਜੀ, ਤੇ ਅੰਮ੍ਰਿਤਪਾਲ ਅੱਗੇ ਚੱਲ ਰਹੇ ਨੇ। ਅੰਮ੍ਰਿਤਪਾਲ ਸਿੰਘ ਜਿਹੜੀ ਆ ਉਹ ਰੁਝਾਨ ਦੇ ਵਿੱਚ ਅੱਗੇ ਜਿਹੜੇ ਉਹ ਚੱਲ ਰਹੇ ਆ ਰਹੇ ਨੇ। ਸੋ ਇਹ ਇਸ ਟਾਈਮ ਲੇਟੈਸਟ ਜਿਹੜਾ ਉਹ ਚੱਲ ਰਿਹਾ ਆ। ਕੁਝ ਕਾਲਰ ਨੇ ਆਪਣੇ ਨਾਲ, ਉਹਨਾਂ ਨਾਲ ਵੀ ਗੱਲ ਕਰਦੇ ਆ। ਅਮਰਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਪਤਾ ਐ ਲੱਗਦਾ ਜਿਵੇਂ ਆਪਾਂ ਹੀ ਵੋਟਾਂ ਗਿਣਨ ਚਲੇ ਗਏ ਉੱਥੇ ਸਾਰੇ ਜਣੇ ਹੈ। ਦੇਖੋ ਇਹ ਤਾਂ ਗੱਲ ਹੈ ਹੀ ਆ, ਇਦਾਂ ਹੀ ਲੱਗਦਾ ਹੀ ਹੁੰਦਾ ਹਮੇਸ਼ਾ। ਪਹੁੰਚਾਉਣ ਦੀ ਕੋਸ਼ਿਸ਼ ਹੈ ਜੀ ਤੁਹਾਡੇ ਤੱਕ। 543 ਸੀਟਾਂ ਤੇ ਫਿਰ ਇਦਾਂ ਹੀ ਹੁੰਦਾ ਜੀ। ਹਾਂਜੀ ਹਾਂਜੀ, ਮੈਨੂੰ ਨਹੀਂ ਪਤਾ ਲੱਗਿਆ ਜਿਹੜੀ ਇੰਡੀਆ ਪਾਰਟੀ ਦਾ ਕਹਿੰਦੇ ਤੁਸੀਂ, ਇਹ ਕਿਹੜੀ ਪਾਰਟੀ? ਇਹ ਕਾਂਗਰਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਵੀ ਆ। ਹਾਂਜੀ, ਸਾਊਥ ਦੀਆਂ ਸਾਰੀਆਂ ਇਕੱਠੀਆਂ ਹੋਈਆਂ, ਸਾਰੀਆਂ ਇਕੱਠੀਆਂ ਭਾਜਪਾ ਨੂੰ ਛੱਡ ਕੇ। ਅੱਛਾ ਜੀ, ਅੱਛਾ। ਹਾਂਜੀ, ਧੰਨਵਾਦ ਜੀ। ਥੈਂਕ ਯੂ ਜੀ। ਓਕੇ ਬੇਟਾ, ਥੈਂਕ ਯੂ। ਧੰਨਵਾਦ ਜੀ, ਧੰਨਵਾਦ। ਤੜੀ ਪਾਰ ਕਹੇ ਜਾਣ ਵਾਲੇ ਅਮਿਤ ਸ਼ਾਹ ਵੀ ਇਸ ਟਾਈਮ ਲੀਡ ਕਰ ਰਹੇ ਆ ਤੇ 400 ਪਾਰ ਵਾਲਾ ਮੋਦੀ ਵੀ ਜਿਹੜਾ ਉਹ ਇਸ ਟਾਈਮ ਲੀਡ ਦੇ ਵਿੱਚ ਚੱਲ ਰਿਹਾ ਆ। ਸੋ ਬਿਲਕੁਲ ਪੰਜਾਬ ਦੀ ਇੱਕ ਹੋਰ ਸੀਟ ਦੇ ਬਾਰੇ ਸਥਿਤੀ ਕਲੀਅਰ ਹੁੰਦੀ ਜਾ ਰਹੀ ਹੈ। ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ, ਸਿਟਿੰਗ ਮੈਂਬਰ ਪਾਰਲੀਮੈਂਟ ਨੇ। ਇਸੇ ਦੇ ਨਾਲ ਫਤਿਹਗੜ੍ਹ ਸਾਹਿਬ ਸੀਟ ਦੀ ਵੀ ਜਿਹੜੀ ਚਰਚਾ ਕਰ ਲਈਏ। ਹਾਂਜੀ, ਫਤਿਹਗੜ੍ਹ ਸੀਟ ਦੇ ਬਾਰੇ ਵੀ ਚਰਚਾ ਜ਼ਰੂਰ ਕਰਾਂਗੇ। ਡਾਕਟਰ ਅਮਰ ਸਿੰਘ ਕਾਂਗਰਸ ਦੇ ਨੇ, ਪਿਛਲੇ ਵਾਰ ਦੇ ਸਿਟਿੰਗ ਐਮਪੀ ਨੇ ਤੇ ਉਹ ਇਸ ਟਾਈਮ ਅੱਗੇ ਚੱਲ ਰਹੇ ਨੇ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ। ਫਰੀਦਕੋਟ ਤੋਂ ਸਰਬਜੀਤ ਤੇ ਕਰਮਜੀਤ ਅਨਮੋਲ ਦੇ ਵਿੱਚ ਕਹਿੰਦੇ 8ਵੀਂ ਟੱਕਰ ਆ। ਹੁਣ ਸਰਬਜੀਤ ਸਿੰਘ ਖਾਲਸਾ ਬਾਰੇ ਸੁਣਨ ਦੇ ਵਿੱਚ ਆ ਰਿਹਾ ਕਿ ਉਹ ਅੱਗੇ ਚੱਲ ਰਹੇ ਨੇ। ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਅੱਗੇ ਚੱਲ ਰਹੇ ਨੇ। ਅੰਮ੍ਰਿਤਸਰ ਤੋਂ ਚਰਨਜੀਤ ਸੰਧੂ ਤੇ ਗੁਰਜੀਤ ਔਜਲਾ ਦੇ ਵਿਚਾਰੇ ਟੱਕਰ ਹੈ। ਸੰਗਰੂਰ ਤੋਂ ਮੀਤ ਹੇਅਰ, ਸ਼ਾਇਦ ਸੁਖਪਾਲ ਖਹਿਰਾ ਨੂੰ ਸੋਸ਼ਲ ਮੀਡੀਆ ਤੇ ਬਾਹਰਲੇ ਮੁਲਕਾਂ ਤੋਂ ਚੰਗੀ ਸਪੋਰਟ ਮਿਲੀ ਹੈ, ਪਰ ਉਹਨਾਂ ਦੇ ਸਮਰਥਕਾਂ ਲਈ ਚੰਗੀ ਖਬਰ ਨਹੀਂ ਹੈ। ਝਟਕੇ ਵਾਲੀ ਗੱਲ ਹੈ ਕਿ ਸੰਗਰੂਰ ਤੋਂ ਮੀਤ ਹੇਅਰ ਅੱਗੇ ਚੱਲ ਰਹੇ ਨੇ। ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਅੱਗੇ ਚੱਲ ਰਹੇ ਨੇ। ਤਰਨਜੀਤ ਸੰਧੂ ਅੰਮ੍ਰਿਤਸਰ ਤੋਂ ਟੱਕਰ ਦੇ ਰਹੇ ਨੇ, ਲੀਡ ਦੇ ਵਿੱਚ ਚੱਲ ਰਹੇ ਨੇ। ਲੀਡ ਦੇ ਵਿੱਚ ਆ। ਹੁਣੇ ਔਜਲਾ ਪਹਿਲਾਂ ਅੱਗੇ ਦਿਖਾਏ ਸੀਗੇ। ਹਾਂਜੀ ਹਾਂਜੀ, ਸੋ ਤੁਸੀਂ ਦੇਖ ਸਕਦੇ ਆ ਵੀ ਕਿਵੇਂ ਚੀਜ਼ਾਂ ਪਲ ਜਿਹੜਾ ਉਹ ਸਭ ਕੁਝ ਜਿਹੜਾ ਉਹ ਬਦਲਦਾ ਹੀ ਜਿਹੜਾ ਉਹ ਜਾ ਰਿਹਾ ਆ। ਸੋ ਲੇਟੈਸਟ ਹੀਟ ਮੈਪ ਜੇ ਤੁਹਾਨੂੰ ਦੱਸਦੇ ਜਾਈਏ, 297 ਰੁਝਾਨ ਜਿਹੜੇ ਆਪਣੇ ਕੋਲ ਨੇ, 169 ਦੇ ਉੱਤੇ ਐਨਡੀਏ ਤੇ ਇੰਡੀਆ ਅਲਾਈਅੰਸ ਜਿਹੜਾ 119 ਦੇ ਉੱਤੇ ਜਿਹੜਾ ਉਹ ਚੱਲ ਰਿਹਾ। ਨਰੇਸ਼ ਇੰਦਰ ਜੀ ਆਪਣੇ ਨਾਲ ਜੁੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ। ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮਹੇਸ਼ਿੰਦਰ ਸਿੰਘ ਬੋਲ। ਹਾਂਜੀ ਮਹੇਸ਼ਿੰਦਰ ਜੀ, ਕੀ ਹਾਲ ਹੈ ਜੀ? ਜੀ ਠੀਕ ਹੈ ਜੀ। ਅਜੇ ਕਰਨਵੀਰ ਜੀ, ਹਜੇ ਕੁਝ ਮਤਲਬ ਕਿ ਇਹ ਜਿਹੜੇ ਰੁਝਾਨ ਨੇ ਇਹ ਹਜੇ ਸਟਿਲ ਬੈਲਟ ਪੇਪਰ ਰਹੀ ਹੈ ਕਿ ਈਵੀਐਮ ਦੇ ਸ਼ੁਰੂ ਹੋ ਗਏ ਨੇ? ਕੁਝ ਸੀਟਾਂ ਦੇ ਉੱਤੇ ਬੈਲਟ ਪੇਪਰ ਦੇ ਜੀ, ਪੰਜਾਬ ਦੇ ਵਿੱਚ ਈਵੀਐਮ ਦੇ ਰੁਝਾਨ ਹੈ। ਅੱਛਾ, ਹਾਂਜੀ ਹਾਂਜੀ, ਮਤਲਬ ਕਿ ਕੁੱਲ ਮਿਲਾ ਕੇ ਜਿਸ ਤਰ੍ਹਾਂ ਹਜੇ ਬਹੁਤ ਛੇਤੀ ਹੈ ਕਹਿਣਾ ਕਿਸੇ ਨੂੰ। ਹਾਂਜੀ ਹਾਂਜੀ, ਸ਼ੁਰੂਆਤੀ ਹਜੇ ਤੱਕ ਪਹਿਲਾ ਫੇਜ਼ ਵੀ ਨਹੀਂ ਮੁਕੰਮਲ ਹੋਇਆ। ਹਾਂ, ਪਹਿਲਾ ਫੇਜ਼ ਵੀ ਨਹੀਂ ਮੁਕੰਮਲ ਹੋਇਆ। ਹਾਂਜੀ, ਤੇ ਜਿਹੜਾ ਬੀਜੇਪੀ ਦਾ ਦਿਖਾ ਰਹੇ, ਬੀਜੇਪੀ ਤਾਂ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕੋਈ ਸੀਟ ਲੈ ਕੇ ਜਾਊਗੀ। ਹਾਂਜੀ ਹਾਂਜੀ, ਲੋਕ ਤਾਂ ਇਹੀ ਕਹਿ ਰਹੇ ਆ, ਹੁਣ ਬਾਕੀ ਦੇਖੋ ਕੀ ਬਣਦਾ। ਕਿਉਂਕਿ ਕਾਂਗਰਸ 6 ਤੋਂ 7 ਸੀਟਾਂ ਲਿਜਾ ਸਕਦੀ ਹੈ। ਠੀਕ ਹੈ ਜੀ। ਆਮ ਆਦਮੀ ਪਾਰਟੀ ਇੱਕ ਤਾਂ ਮਾਲਵਿੰਦਰ ਕੰਗ ਵਾਲੀ ਸੀਟ ਤੇ ਸਟਰੋਂਗ ਹੈ ਤੇ ਦੂਸਰੀ ਉਹ ਇਹ ਜਿਹੜੀ ਹੈਗੀ ਆ ਆਪਣਾ ਬਠਿੰਡੇ ਵਾਲੀ ਸੀਟ ਵੱਧ ਸਕਦੀ ਹੈ, ਚਾਂਸ ਨੇ ਜ਼ਿਆਦਾ। ਉੱਥੇ ਬਹੁਤ ਫਸਵੀਂ ਟੱਕਰ ਹੈ ਇਹਨਾਂ ਦੀ ਆਪਸ ਵਿੱਚ। ਠੀਕ ਹੈ, ਅਕਾਲੀ ਦਲ ਨਾਲ। ਬਠਿੰਡੇ ਖੁੱਡੀਆਂ ਤੇ ਹਰਸਿਮਰਤ ਬਾਦਲ ਉਹਨਾਂ ਦੇ। ਮੇਰਾ ਜ਼ਿਲ੍ਹਾ ਹੈ ਜੀ ਬਠਿੰਡਾ, ਮੇਰਾ ਹਲਕਾ ਹੈ। ਠੀਕ ਹੈ ਜੀ। ਖੁੱਡੀਆਂ ਉਹਨਾਂ ਨੇ ਇੱਕ ਵਾਰੀ ਬਾਦਲ ਨੂੰ ਹਰਾਇਆ, ਹੁਣ ਦੇਖੋ। ਨਹੀਂ ਜੀ, ਖੁੱਡੀਆਂ ਅਸਲ 'ਚ ਖੁੱਡੀਆਂ ਸਾਹਿਬ ਦੀ ਸ਼ਖਸੀਅਤ ਜਿਹੜੀ ਆਪਦੀ ਹੈ ਨਾ ਜੀ, ਉਹ ਆਪਦੇ ਫਾਦਰ ਵਰਗੀ ਨਹੀਂ ਹੈਗੀ। ਠੀਕ ਹੈ ਜੀ। ਉਹਦਾ ਅਸਰ ਲੋਕਾਂ ਤੇ ਪਿਆ ਜੀ, ਕਾਫੀ ਅਸਰ ਪਿਆ ਲੋਕਾਂ ਤੇ। ਤੇ ਬਾਕੀ ਦੇਖੋ, ਇੱਕ ਮੈਂ ਤੁਹਾਨੂੰ ਦੱਸ ਦੇਣਾ ਵੀ ਸਰਕਾਰ ਤਾਂ ਬੀਜੇਪੀ ਹੀ ਬਣਾਊਗੀ, ਕਿਉਂਕਿ ਲੋਕਾਂ ਨੂੰ ਨਾ ਬੜੇ ਬੁਰੇ ਤਰੀਕੇ ਨਾਲ ਮਤਲਬ ਕਿ ਵੰਡਤਾ ਮੋਦੀ ਸਾਹਿਬ। ਬਿਲਕੁਲ ਜੀ ਜੀ, ਬੁਰੇ ਤਰੀਕੇ ਨਾਲ ਵੰਡਤਾ ਜੀ। ਜਦੋਂ ਪੰਜਾਬ ਜਾਂਦੇ ਆ ਜੀ, ਜਿਨ੍ਹਾਂ ਨਾਲ ਬੰਦਿਆਂ ਨਾਲ ਬਹੁਤ ਪੁਰਾਣਾ ਪਿਆਰ ਸੀ ਤੇ ਉਹ ਕਦੇ ਇਹ ਜੀ ਕੋਈ ਗੱਲ ਹੀ ਨਹੀਂ ਹੋਈ ਸੀ ਹਿੰਦੂ ਸਿੱਖ ਵਾਲੀ, ਹੁਣ ਉੱਥੇ ਵੀ ਮਤਲਬ ਕਿ
ਗੱਲਾਂ ਉਹ ਪੰਜਾਬ ਦੇ ਵਿੱਚ ਵੀ ਜਿਹੜਾ ਧਰੂਵੀਕਰਨ ਹੋਇਆ ਜੀ ਬੇਸਿਕਲੀ ਉਹਨਾਂ ਨੇ ਕੱਲਾ ਹਿੰਦੂ ਸਿੱਖ ਨਹੀਂ, ਦਲਿਤਾਂ ਤੇ ਹੋਰ ਜੱਟਾਂ ਦੇ ਵਿੱਚ ਵੀ ਬਹੁਤ ਕੁਝ ਕੀਤਾ। ਕਰਾਇਆ ਸਾਰੇ ਪਾਸੇ ਜਿਹੜਾ ਆ ਮਿਨੋਰਟੀ ਕ੍ਰਿਸਚਨ, ਮੁਸਲਮਾਨ, ਹਿੰਦੂ ਜੀ ਆਪਣਾ ਤੇ ਸਿੱਖ, ਇਹ ਬੁਰੀ ਤਰ੍ਹਾਂ ਨਾਲ ਵੰਡਤੇ ਜੀ ਮੋਦੀ ਸਾਹਿਬ ਨੇ। ਤੇ ਇੱਕ ਲੋਕ ਉੱਥੇ ਤੁਸੀਂ ਇਹ ਦੇਖੋ, ਹਰ ਬੰਦਾ 1400-1500 ਨੂੰ ਵੀ ਸਿਲੰਡਰ ਖਰੀਦਣ ਨੂੰ ਤਿਆਰ ਹੈ। ਅਗਰ ਰਾਮ ਮੰਦਿਰ ਜੀ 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 ਕਿਉਂਕਿ ਇਹਦਾ ਸਾਰਾ ਜਿਹੜਾ ਅਸਰ ਹੈ, ਇਹ ਇਲੀਟਰੇਸੀ ਹੈ, ਲੋਕ ਅਨਪੜ੍ਹ ਨੇ ਜੀ, ਤੇ ਉਹਨਾਂ ਦਾ ਖਿਆਲ ਮਤਲਬ ਕਿ ਉਹ ਮੰਦਰਾਂ ਵਾਲੇ ਪਾਸੇ ਜ਼ਿਆਦਾ ਹੈ, ਪੜ੍ਹਾਈ ਵਾਲੇ ਪਾਸੇ ਹੈ ਨਹੀਂ। ਠੀਕ ਹੈ ਨਾ, ਪੜ੍ਹ ਕੇ ਸਾਡੇ ਲੋਕਾਂ ਨੂੰ ਪਤਾ ਉਹ ਵੀ ਕੋਈ ਜ਼ਿਆਦਾ ਰਾਜੀ ਨਹੀਂ ਹੈਗੇ, ਤੇ ਇਸ ਕਰਕੇ ਇਹਦਾ ਜ਼ਿਆਦਾ ਅਸਰ ਦੇਖਣ ਨੂੰ ਮਿਲਦਾ ਜੀ। ਇਸ ਕਰਕੇ ਸਰਕਾਰ ਤੀਸਰੇ ਵਾਰੀ ਬਣਾ ਸਕਦੇ ਆ, ਮਤਲਬ ਕਿ ਜ਼ਿਆਦਾ ਚਾਂਸ ਇਹਨਾਂ ਦੇ ਹੀ ਨੇ। ਤੇ ਬਾਕੀ ਪੰਜਾਬ ਦੀਆਂ ਸੀਟਾਂ ਦਾ ਜੀ ਦੇਖੋ 6 ਜਾਂ 7 ਕਾਂਗਰਸ, 1 ਜਾਂ 2 ਆਮ ਆਦਮੀ ਪਾਰਟੀ, ਤੇ ਇੱਕ ਦੋ ਸੀਟਾਂ ਆਜ਼ਾਦ, ਤੇ ਇੱਕ ਸਿਮਰਨਜੀਤ ਮਾਨ ਵਾਲੀ ਅਸੀਂ ਸੋਚਦੇ ਹਾਂ ਵੀ ਹੋ ਸਕਦਾ ਸਿਮਰਨਜੀਤ ਮਾਨ ਕੱਢ ਜਾਣ ਸੀਟ ਜੀ। ਤੇ ਸੋ ਬਾਕੀ ਉਦਾਂ ਇਹਦੇ ਵਿੱਚ ਦੱਸ ਜਾਈਏ, ਮਨਦੀਪ ਪੁਨੀਆ ਹੁਣੀ ਦੱਸ ਰਹੇ ਸੀਗੇ ਵੀ 3 ਜਿਹੜੇ ਆਜ਼ਾਦ ਉਮੀਦਵਾਰ, ਹਾਂਜੀ ਅੰਮ੍ਰਿਤਪਾਲ ਸਿੰਘ, ਸਿਮਰਨਜੀਤ ਸਿੰਘ ਮਾਨ, ਚਲੋ ਆਜ਼ਾਦ ਉਮੀਦਵਾਰ ਨਹੀਂ ਹੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਰਬਜੀਤ ਸਿੰਘ, ਜਿਹੜੇ ਇਹ 3 ਜਿਹੜੀਆਂ ਸੀਟਾਂ ਕੱਢ ਸਕਦੇ ਆ। ਤੇ ਉਹਨਾਂ ਨੇ 4-3 ਜਾਂ 4-5 ਜਿਹੜਾ ਆ, 6-3 ਜਾਂ 4-5 ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜਾ ਉਹ ਦੱਸ ਰਹੇ ਸੀ। ਭਾਜਪਾ ਲੱਗਦਾ ਨਹੀਂ ਕਹਿੰਦੇ ਵੀ ਉੱਥੇ ਖਾਤਾ ਖੋਲੂਗੀ। ਨਹੀਂ, ਭਾਜਪਾ ਨਹੀਂ ਜਿੱਤਦੀ ਜੀ, ਆਮ ਆਦਮੀ ਪਾਰਟੀ 2 ਜਾਂ 3 ਸੀਟਾਂ ਤੋਂ ਵੱਧ ਨਹੀਂ ਜਿੱਤੀ ਜੀ। ਠੀਕ ਹੈ ਜੀ। ਜੋ ਇਹਨਾਂ ਦੇ ਹਾਲਾਤ ਭਗਵੰਤ ਮਾਨ ਜੀ ਨੇ ਬਣਾਤੇ ਨਾ ਜੀ, ਤੇ ਉਹ ਵੀ ਮੁਸ਼ਕਲ ਹੈ ਜੀ ਇੱਥੇ। ਅਕਾਲੀ ਦਲ 1-2 ਸੀਟਾਂ ਕੱਢ ਸਕਦਾ ਹੈ, ਤੇ ਪਰ ਅਕਾਲੀ ਦਲ ਦੀ ਆਪਦੀ ਹਾਲਤ ਵੀ ਥੋੜੀ ਜਿਹੀ ਤੁਹਾਨੂੰ ਪਤਾ ਚੰਗੀ ਨਹੀਂ ਹੈਗੀ ਇਸ ਵੇਲੇ ਜੀ। ਬਾਕੀ ਇਹ ਵੀ 10-11 ਵਜੇ ਤੱਕ ਸਾਰਾ ਕਲੀਅਰ ਥੋੜਾ ਜਿਹਾ ਹੋਊਗਾ ਆਪਾਂ ਨੂੰ। ਹਾਂਜੀ ਕਲੀਅਰ ਕਰਕੇ ਘੰਟੇ ਦੇ ਬਾਅਦ ਥੋੜਾ ਕਲੀਅਰ ਹੋਣ ਲੱਗਣਾ ਜੀ ਥੋੜਾ। ਹਾਂਜੀ ਹਾਂ, ਥੈਂਕ ਯੂ ਜੀ, ਥੈਂਕ ਯੂ। ਤੁਹਾਡੇ ਨਾਲ ਜੁੜੇ ਰਹਾਂਗੇ, ਹਾਲ-ਚਾਲ ਪੁੱਛਦੇ ਰਵਾਂਗੇ। ਜ਼ਰੂਰ ਜੀ, ਜ਼ਰੂਰ ਜੀ। ਮਹੇਸ਼ਿੰਦਰ ਜੀ, ਤੁਸੀਂ ਉਸ ਦੌਰ ਵਿੱਚੋਂ ਆਏ ਹੋ ਆ, ਤੇ ਜੇ ਕਾਂਗਰਸ ਵਾਲੇ 6-7 ਸੀਟਾਂ ਲੈ ਜਾਂਦੇ ਆ, ਫਿਰ ਕਿੱਦਾਂ ਫੀਲ ਕਰਦੇ ਤੁਸੀਂ? ਫਿਰ ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸਿੱਧੀ ਜੀ, ਮੈਂ ਰਾਤ ਇਹੀ ਬੈਠਾ ਡਿਸਕਸ ਕਰਦਾ ਸੀ ਕਿਸੇ ਬੰਦੇ ਨਾਲ ਪੰਜਾਬ, ਮੈਂ ਕਿਹਾ ਇਹ ਜੂਨ 1 ਹੈ ਤੇ ਜੂਨ 6 ਤੱਕ, ਤੇ ਜੇ ਫਿਰ ਵੀ ਕਾਂਗਰਸ ਵਾਲੇ 6 ਜਾਂ 7 ਸੀਟਾਂ ਲੈ ਜਾਂਦੇ ਨੇ ਇਸ ਮਹੀਨੇ 'ਚ ਵੀ, ਚਲੋ ਵੈਸੇ ਤਾਂ ਦਰਦ ਤਾਂ ਸਾਡੇ ਦਿਲ 'ਚ 40 ਸਾਲਾਂ ਤੋਂ ਹੈ ਤੇ ਹਮੇਸ਼ਾ ਹੀ ਰਹਿਣਾ, ਤੇ ਅਸੀਂ ਤਾਂ ਉਹ ਪ੍ਰਤਾਪ ਆਪਦੇ ਪਿੰਡੇ ਤੇ ਹੰਢਾ ਕੇ ਆਏ ਹੋਏ ਲੋਕ ਆ। ਤੇ ਪਰ ਜੇ ਲੈ ਜਾਂਦੇ ਆ ਨਾ ਜੀ, ਤੇ ਚਾਹੇ ਬੀਜੇਪੀ ਲੈ ਜਾਂਦੀ ਹੈ, ਤੇ ਫਿਰ ਬਹੁਤ ਮਾੜੀ ਗੱਲ। ਜੀ ਬਿਲਕੁਲ, ਹਾਂ, ਸਾਡੇ ਵਾਸਤੇ ਮਾੜੀ ਗੱਲ ਹੈ। ਦੇਖੋ, ਕੋਈ ਵੀ ਲੈ ਕੇ ਜਾਵੇ, ਅਸੀਂ ਸੰਤ ਜਰਨੈਲ ਸਿੰਘ ਦੀ ਸੋਚ ਨਾਲ ਕੱਲ ਵੀ ਖੜੇ ਸੀ, ਅੱਜ ਵੀ ਖੜੇ ਆ, ਤੇ ਮਰਦੇ ਦਮ ਤੱਕ ਖੜਾ ਜੀ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ। ਇਸ ਟਾਈਮ ਆਏ ਰੁਝਾਨਾਂ ਦੇ ਵਿੱਚ 192 ਦੇ ਉੱਤੇ ਐਨਡੀਏ, ਜੋ ਕਿ ਪਿਛਲੀ ਵਾਰ ਦੇ ਮੁਕਾਬਲੇ 32 ਸੀਟਾਂ ਦਾ ਘਾਟਾ ਸ਼ੋ ਕਰ ਰਿਹਾ। ਠੀਕ ਹੈ। ਜਿਹੜਾ ਇੰਡੀਆ ਅਲਾਈਅੰਸ 131, ਜੋ ਕਿ 43 ਸੀਟਾਂ ਦਾ ਵਾਧਾ ਸ਼ੋ ਕਰ ਰਿਹਾ ਆ। ਅਦਰਸ 9, ਜੋ ਕਿ 11 ਦੇ ਉੱਤੇ ਘਾਟਾ ਜਿਹੜਾ ਉਹ ਸ਼ੋ ਕਰ ਰਿਹਾ। 211 ਦੇ ਰੁਝਾਨ ਆਉਣੇ ਅਜੇ ਬਾਕੀ ਆ ਜੀ। ਗੁਰਪ੍ਰੀਤ ਜੀ, ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਗੱਲ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਨੇ ਤਾਂ ਬਹੁਤ ਧੱਕਾ ਹੀ ਕਰਤਾ, ਨਹੀਂ ਜਿੱਤਦੇ ਦੀਦੇ। ਐਂਡ ਤੇ ਦਾਅਵਾ ਇੱਕ ਖੇਡਿਆ ਸੀ ਮੁੱਖ ਮੰਤਰੀ ਮਾਨ ਸਾਹਿਬ ਨੇ, ਉਹਨਾਂ ਨੇ ਜਦੋਂ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਮੈਂਸ਼ਨ ਕਰਤੀ ਕਿ ਬੀਬੀਓ ਧਿਆਨ ਰੱਖਿਓ ਕਿ ਅਸੀਂ ਹੁਣ 1000 ਨਹੀਂ, ਜਿਹੜਾ ਤੁਸੀਂ 1000 ਦਾ ਹਰੇਕ ਇੰਟਰਵਿਊ 'ਚ ਪਹਿਲਾਂ ਮਾਰ ਦਿੰਦੇ ਹੋ ਨਾ, ਐਤਕੀ ਤੁਹਾਨੂੰ 1100 ਦੇਣਾ ਜਦੋਂ ਅਸੀਂ ਜਿੱਤ ਗਏ। ਸ਼ਗਨ ਹੀ ਪਾਉਣਾ ਹੈ ਜੀ, ਮੋੜ ਦੀ ਕੋਸ਼ਿਸ਼ ਕੀਤੀ ਹੈ ਪੂਰੀ। ਹਾਂਜੀ ਬਿਲਕੁਲ ਜੀ। ਤੇ ਉਧਰੋਂ ਚੰਡੀਗੜ੍ਹ ਦੀ ਵੀ ਗੱਲ ਕਰ ਲਈਏ, ਚੰਡੀਗੜ੍ਹ 'ਚ ਮਨੀਸ਼ ਤਿਵਾਰੀ ਹੁਣੀ ਅੱਗੇ ਚੱਲ ਰਹੇ ਨੇ। ਮਨੀਸ਼ ਤਿਵਾਰੀ ਜੀ ਬਿਲਕੁਲ। ਸੋ ਸਰੋਤਿਆਂ ਨੂੰ ਇਹ ਵੀ ਦੱਸਦੇ ਚੱਲੀਏ ਕਿ ਥੋੜੇ ਸਮੇਂ ਤੱਕ, ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਇਹ ਵੀ ਦੱਸ ਦਿਆਂਗੇ ਤੁਹਾਨੂੰ ਕਿ ਕਿਹੜਾ ਜਿਹੜਾ ਕੈਂਡੀਡੇਟ ਆ ਉਹ ਕਿੰਨੇ ਹਜ਼ਾਰ ਵੋਟਾਂ ਦੇ ਨਾਲ, ਕਿੰਨੇ 100 ਵੋਟਾਂ ਦੇ ਨਾਲ ਅੱਗੇ ਚੱਲ ਰਿਹਾ ਥੋੜੇ ਸਮੇਂ ਦੇ ਵਿੱਚ। ਪਰ ਇਸ ਟਾਈਮ ਜਿਹੜਾ ਸੋਸ਼ਲ ਮੀਡੀਆ ਉੱਤੇ 2 ਕਿਆਸ ਰਾਈਆਂ ਸੀਗੀਆਂ, ਸੋਸ਼ਲ ਮੀਡੀਆ ਉੱਤੇ ਕੁਝ ਚੀਜ਼ਾਂ ਦੇ ਬਾਰੇ ਚਰਚਾ ਸੀਗੀ। ਉਹ ਇਹ ਕਿ ਗੁਰਦਾਸਪੁਰ ਤੋਂ ਇਹ ਮੰਨਿਆ ਜਾ ਰਿਹਾ ਸੀਗਾ ਕਿ ਸ਼ਾਇਦ ਜਿਹੜੇ ਸੁਖਜਿੰਦਰ ਰੰਧਾਵਾ ਨੇ ਉਹ ਅੱਗੇ ਨਿਕਲਣਗੇ, ਤੇ ਬਿਲਕੁਲ ਅੱਗੇ ਜਾ ਰਹੇ ਨੇ। ਜਿਸ ਤਰ੍ਹਾਂ ਖਡੂਰ ਸਾਹਿਬ ਬਾਰੇ ਚਰਚਾ ਸੀਗੀ ਕਿ ਭਾਈ ਅਮਰਤਪਾਲ ਸਿੰਘ, ਉਹਨਾਂ ਨੂੰ ਕਾਫੀ ਤਕੜੀ ਸਪੋਰਟ ਉੱਥੇ ਮਿਲ ਰਹੀ ਸੀ। ਔਰ ਰਾਜਕਰਮਵੀਰ ਸਿੰਘ ਜੀ, ਹਰਜੋਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਸੋਸ਼ਲ ਮੀਡੀਆ ਉੱਤੇ ਚਰਚਾ ਵੀ, ਮਾਫ ਕਰਨਾ, ਗੋਦੀ ਮੀਡੀਆ ਤੇ, ਮੈਂ ਇੱਕ ਚੈਨਲ ਦੇਖ ਰਿਹਾ ਗੋਦੀ ਮੀਡੀਆ ਤੇ ਚਰਚਾ ਵੀ ਸ਼ੁਰੂ ਹੋ ਚੁੱਕੀ ਹੈ। ਉਹ ਕਹਿੰਦੇ ਵਾਰ-ਵਾਰ ਉਹ ਫਲੈਸ਼ ਕਰ ਰਹੇ ਆ, ਕਹਿੰਦੇ ਡਿਬਰੂਗੜ੍ਹ ਸੇ ਅਮਰਿਤਪਾਲ ਆ ਗਏ,
ਦੇਖ ਲਓ। ਹਾਂਜੀ ਅੰਮ੍ਰਿਤਪਾਲ ਲੜ ਰਿਹਾ ਖਡੂਰ ਸਾਹਿਬ ਤੋਂ, ਪਰ ਉਹ ਕਹਿੰਦਾ ਡਿਬਰੂਗੜ੍ਹ ਸੇ ਆ ਗਏ। ਸੋ ਇੱਥੇ ਪਰ ਤੁਸੀਂ ਬਹੁਤ ਵਾਰ ਨਾ ਹਾਂਜੀ। ਮੈਂ ਦੇਖਦਾ ਵੀ ਆਪਣੇ ਵੀ ਕਈ ਭੈਣ ਭਰਾ ਕਹਿੰਦੇ ਸੀ ਵੀ ਦੇਖੋ ਜੀ ਅੰਮ੍ਰਿਤਪਾਲ ਨੂੰ ਬੀਜੇਪੀ ਵਾਲੇ ਸਪੋਰਟ ਕਰ ਰਹੇ ਆ, ਹਾਂਜੀ ਆਰਐਸਐਸ ਨੇ ਖੜਾ ਕੀਤਾ, ਜੀ ਜੀ ਤੇ ਹੁਣ ਜਿੰਨੇ ਕੁ ਰੁਝਾਨ ਆ ਰਹੇ ਆ ਦੂਜੇ ਨੰਬਰ ਤੇ ਬੀਜੇਪੀ ਦਾ ਕੈਂਡੀਡੇਟ ਚੱਲ ਰਿਹਾ ਉੱਥੇ ਹਾਂਜੀ ਹਾਂਜੀ ਬਿਲਕੁਲ ਖਡੂਰ ਸਾਹਿਬ ਖਡੂਰ ਸਾਹਿਬ ਤੇ ਹਾਂਜੀ ਹੂੰ। ਉਹਨਾਂ ਦੀ ਜਿਹੜੀ ਟੱਕਰ ਹੈ। ਜੀ ਬਿਲਕੁਲ। ਸੋ ਜੇ ਦੱਸਦੇ ਜਾਈਏ ਥੋੜੇ ਥੋੜੇ ਜਿਹੜੇ ਨਾ ਨੰਬਰ ਜਿਹੜੇ ਉਹ ਆਉਣੇ ਸ਼ੁਰੂ ਹੋਏ ਆ, ਜੀ 2 ਸੀਟਾਂ ਦੇ ਨੰਬਰ ਦੇ ਵਿੱਚ ਵੋਟਾਂ ਦਾ ਜਿਹੜਾ ਉਹ ਕੁਝ ਜਿਹੜਾ ਉਹ ਪਤਾ ਲੱਗ ਰਿਹਾ ਪਾਰਟੀ ਵਾਈਜ਼ ਕਿਹਨੂੰ ਜਿਹੜੀ ਇਸ ਟਾਈਮ ਸਭ ਤੋਂ ਵੱਧ ਵੋਟ ਪੈ ਰਹੀ ਆ ਪੰਜਾਬ ਦੇ ਵਿੱਚ ਗੱਲ ਕਰੀਏ ਜੀ ਤਾਂ ਇਹ ਫਸਵਾਂ ਮੁਕਾਬਲਾ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ। ਇਸ ਟਾਈਮ 10,786 ਵੋਟ ਜਿੰਨੀਆਂ ਕਾਊਂਟ ਹੋਈਆਂ, ਜਿਹੜੀਆਂ ਇਲੈਕਸ਼ਨ ਕਮਿਸ਼ਨ ਨੇ ਆਪਣੀ ਵੈਬਸਾਈਟ ਦੇ ਉੱਤੇ ਪੋਸਟ ਕੀਤੀਆਂ, ਕਿਉਂਕਿ ਉੱਥੇ ਹੀ ਜਿਹੜਾ ਸਭ ਤੋਂ ਸਟੀਕ ਆંકੜਾ ਜਿਹੜਾ ਉਹ ਹੁੰਦਾ ਆ 27.6% ਵੋਟ ਆਮ ਆਦਮੀ ਪਾਰਟੀ, 28.9% ਜਿਹੜੀ ਆ ਕਾਂਗਰਸ, 10,900 ਤੇ 53 ਜਿਹੜੀ ਉਹ ਇਸ ਟਾਈਮ ਆ। ਸ਼੍ਰੋਮਣੀ ਅਕਾਲੀ ਦਲ ਮਹਿਜ 16.85 ਤੇ ਭਾਜਪਾ 15.72 ਦੇ ਉੱਤੇ ਜਿਹੜੀ ਉਹ ਚੱਲ ਰਹੀ ਆ। ਬਸਪਾ 4% ਤੇ ਆਜ਼ਾਦ ਉਮੀਦਵਾਰ ਜਿਹੜੇ ਉਹ 6% ਦੇ ਉੱਤੇ ਜਿਹੜੇ ਉਹ ਚੱਲ ਰਹੇ ਆ। ਜੀ ਤਾਜ਼ਾ ਜਾਣਕਾਰੀ ਜਿਹੜੀ ਆ ਉਹ ਮਨਦੀਪ ਪੂਨੀਆ ਦੀ ਜਿਹੜੀ ਕਾਊਂਟਿੰਗ ਆ ਉਹਨਾਂ ਦਾ ਜਿਹੜਾ ਅੰਦਾਜ਼ਾ ਸੀ ਉਹਦੇ ਨੇੜੇ ਤੇੜੇ ਆ। ਸੰਗਰੂਰ ਤੋਂ ਸਿਮਰਜੀਤ ਸਿੰਘ ਮਾਨ ਅੱਗੇ ਚੱਲ ਰਿਹਾ ਇਸ ਟਾਈਮ, ਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਤਿੰਨੇ ਜਿਹੜੇ ਪੰਥਕ ਕੈਂਡੀਡੇਟ ਆ, ਪੰਥਕ ਈਡੀਐਮ ਲੈ ਕੇ, ਪੰਥਕ ਮੁਹਾਵਰਾ ਲੈ ਕੇ ਉਹ ਅੱਗੇ ਵਧੇ ਸੀਗੇ, ਤਾਂ ਤਿੰਨੇ ਸੀਟਾਂ ਤੋਂ ਅੱਗੇ। ਅੰਮ੍ਰਿਤਸਰ ਦੇ ਵਿੱਚ ਔਜਲਾ ਹੁਣ ਦੁਬਾਰਾ ਜਿਹੜੇ ਉਹ ਅੱਗੇ ਨੇ, ਗੁਰਦਾਸਪੁਰ ਦੇ ਵਿੱਚ ਰੰਧਾਵਾ ਜਿਹੜੇ ਆ ਉਹ ਇਸ ਟਾਈਮ ਅੱਗੇ ਜਿਹੜੇ ਉਹ ਚੱਲ ਰਹੇ ਆ। ਜਲੰਧਰ ਤੋਂ ਚੰਨੀ ਹੁਣੀ 900 ਵੋਟ ਨਾਲ ਅੱਗੇ ਆ, ਬਠਿੰਡਾ ਤੋਂ ਖੁੱਡੀਆਂ ਅੱਗੇ ਜਿਹੜਾ ਸੋ ਅਜੇ ਬਹੁਤ ਥੋੜੀਆਂ ਵੋਟਾਂ ਆ, ਲੱਖਾਂ ਦੇ ਨਾਲ ਕਾਊਂਟ ਹੋਣੀਆਂ ਹੈਗੀਆਂ। ਬਿਲਕੁਲ ਆਪਾਂ ਜੋ ਕੁਝ ਵਾਪਰ ਰਿਹਾ ਤੁਹਾਨੂੰ ਦੱਸ ਰਹੇ। ਤੁਸੀਂ ਕਿਹੜਾ ਚਾਹੁੰਦੇ ਆ ਕੈਂਡੀਡੇਟ ਜਿੱਤੇ, ਜਾਂ ਕਿੱਦਾਂ ਦਾ ਪ੍ਰੋਗਰਾਮ ਤੁਹਾਨੂੰ ਲੱਗ ਰਿਹਾ, ਜਰੂਰ ਕਾਲ ਕਰ ਸਕਦੇ ਹੋ 408 272 5200 4082725200 ਜੀ। ਲੁਧਿਆਣਾ ਤੋਂ ਰਾਜਾ ਵੜਿੰਗ ਅੱਗੇ ਚੱਲ ਰਹੇ ਨੇ ਜੀ। ਲੁਧਿਆਣਾ ਤੋਂ ਰਾਜਾ ਵੜਿੰਗ ਤਕਰੀਬਨ ਅੱਗੇ ਚੱਲ ਰਹੇ ਨੇ, ਵੱਡੀ ਲੀਡ ਦੱਸੀ ਜਾ ਰਹੀ ਹੈ। ਤੇ ਗਾਂਧੀਨਗਰ ਤੋਂ ਅਮਿਤ ਸ਼ਾਹ ਤਕਰੀਬਨ ਇੱਕ ਵਾਰ ਮੁੜ ਤੋਂ ਅੱਗੇ ਜਾ ਰਹੇ ਨੇ, ਤੇ ਚਰਨਜੀਤ ਸਿੰਘ ਚੰਨੀ ਦਾ ਦੱਸ ਹੀ ਦਿੱਤਾ ਕਿ ਉਹ ਅੱਗੇ ਜਾ ਰਹੇ ਨੇ। ਤੇ ਆਪਾਂ ਗੱਲ ਜਿਸ ਤਰੀਕੇ ਨਾਲ ਪੰਜਾਬ ਦੇ ਵੱਖ-ਵੱਖ ਲੋਕ ਸਭਾ ਸੀਟਾਂ ਦੀ ਕਰ ਰਹੇ ਸੀ, ਮੈਂ ਕਹਿੰਦਾ ਇੱਕ ਵਾਰੀ ਪ੍ਰਵੀਨ ਭਾਜੀ ਫਿਰੋਜ਼ਪੁਰ ਦੀ ਵੀ ਗੱਲ ਕਰ ਲਈ ਜਾਵੇ ਕਿ ਫਿਰੋਜ਼ਪੁਰ ਤੋਂ ਕੀ ਰੁਝਾਨ ਆ ਰਹੇ ਸੀ ਹੁਣ ਤੋਂ ਪਹਿਲਾਂ ਤੱਕ। ਹੁਣ ਤੋਂ ਪਹਿਲਾਂ ਤੱਕ ਦੇ ਕੀ ਹੁਣ ਤੋਂ ਪਹਿਲਾਂ ਤੱਕ ਦੇ ਜਿਹੜੇ ਫਿਰੋਜ਼ਪੁਰ ਦੇ ਵਿੱਚ, ਆਪਾਂ ਜੇ ਫਿਰੋਜ਼ਪੁਰ ਦੇ ਪਿਛੋਕੜ ਤੇ ਝਾਤ ਮਾਰੀਏ ਤੇ ਇੱਥੇ ਜਿਹੜਾ ਅਕਾਲੀ ਦਲ ਆ ਉਹ ਤੁਹਾਨੂੰ ਹਮੇਸ਼ਾ ਹੀ ਜਿੱਤਦਾ ਦਿਖਾਈ ਦਿੰਦਾ। ਜ਼ੋਰਾ ਸਿੰਘ ਮਾਨ ਇੱਥੋਂ ਲਗਾਤਾਰ 2004 ਤੇ 9 ਦੇ ਵਿੱਚ 9 ਤੱਕ ਜਿਹੜੇ ਨੇ ਉਹ ਇੱਥੋਂ ਜਿੱਤਦੇ ਨੇ। ਉਸ ਤੋਂ ਬਾਅਦ ਇੱਥੋਂ 9 ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ 14 ਦੇ ਵਿੱਚ ਇੱਥੋਂ ਸ਼ੇਰ ਸਿੰਘ ਘੁਬਾਇਆ, ਤੇ 19 ਦੇ ਵਿੱਚ ਇੱਥੋਂ ਜਿਹੜਾ ਸੁਖਬੀਰ ਬਾਦਲ ਜਿੱਤਦੇ ਨੇ। ਸੋ ਲਗਾਤਾਰ ਇਹ ਸੁਖਬੀਰ ਬਾਦਲ ਤੇ ਜਿਹੜਾ ਮਾਨ ਦੀ ਇੱਕ ਲੈਗੇਸੀ ਹੈ, ਜਿਨ੍ਹਾਂ ਦੇ ਹੁਣ ਨਰਦੇਵ ਸਿੰਘ ਮਾਨ ਉਹਨਾਂ ਦੇ ਪੁੱਤਰ ਨੇ ਜ਼ੋਰਾ ਸਿੰਘ ਮਾਨ ਦੇ, ਉਹ ਇਸ ਟਾਈਮ ਚੋਣ ਲੜ ਰਹੇ ਨੇ। ਤੇ ਉਹ ਵੀ ਪਹਿਲਾਂ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਇੱਕ ਵੈਬਸਾਈਟ ਉਹਨਾਂ ਨੂੰ ਅੱਗੇ ਦਿਖਾ ਰਹੀ ਸੀ, ਪਰ ਹੁਣ ਸ਼ੇਰ ਸਿੰਘ ਘੁਬਾਇਆ ਨੂੰ ਅੱਗੇ ਦਿਖਾ ਰਹੇ ਨੇ ਫਿਰੋਜ਼ਪੁਰ ਤੋਂ। ਸ਼ੇਰ ਸਿੰਘ ਘੁਬਾਇਆ ਉਹ ਕੈਂਡੀਡੇਟ ਆ ਜਿਨ੍ਹਾਂ ਨੇ ਕਾਂਗਰਸ ਦੇ ਬਹੁਤ ਵੱਡੇ ਲੀਡਰ, ਜਿਨ੍ਹਾਂ ਨੇ ਕਦੇ ਜਗਮੀਤ ਬਰਾੜ, ਜਿਨ੍ਹਾਂ ਨੇ ਕਦੇ ਸੁਖਬੀਰ ਬਾਦਲ ਨੂੰ ਹਰਾਇਆ ਸੀਗਾ 99 ਦੇ ਇਲੈਕਸ਼ਨ ਦੇ ਵਿੱਚ, ਸ਼ੇਰ ਸਿੰਘ ਘੁਬਾਇਆ ਨੇ ਉਹਨਾਂ ਨੂੰ ਹਰਾਇਆ 2009 ਦੇ ਇਲੈਕਸ਼ਨ ਦੇ ਵਿੱਚ, ਬਹੁਤ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਹਰਾਇਆ। 2014 ਦੇ ਵਿੱਚ ਸ਼ੇਰ ਸਿੰਘ ਘੁਬਾਇਆ ਨੇ ਸੁਨੀਲ ਜਾਖੜ ਨੂੰ ਹਰਾਇਆ, ਬਹੁਤ ਵੱਡੇ ਕੈਂਡੀਡੇਟ ਮੰਨੇ ਜਾਂਦੇ ਸੀ ਉਹਨਾਂ ਸਮਿਆਂ ਦੇ ਵਿੱਚ, ਔਰ ਉਹੀ ਸ਼ੇਰ ਸਿੰਘ ਘੁਬਾਇਆ ਨੂੰ ਫਿਰ ਸੁਖਬੀਰ ਬਾਦਲ ਨੇ 2 ਲੱਖ ਵੋਟ ਦੇ ਨਾਲ ਹਰਾਇਆ। ਸੋ ਇਹ ਜਿਹੜੀ ਸੀਟ ਹੈ ਪਿਛਲੇ 2 ਦਹਾਕਿਆਂ ਤੋਂ ਵੀ ਵੱਧ ਸਮੇਂ ਤੋਂ ਅਕਾਲੀ ਦਲ ਦਾ ਇਹ ਸੀਟ ਉੱਤੇ ਕਬਜ਼ਾ ਹੈ। ਇੱਥੇ ਕੰਬੋਜ ਭਾਈਚਾਰੇ ਦੀ, ਇੱਥੇ ਜੱਟ ਸਿੱਖ ਭਾਈਚਾਰੇ ਦੀ, ਡੇਰਾ ਬਿਆਸ ਦੀ, ਡੇਰਾ ਸਿਰਸਾ ਦੇ ਪ੍ਰੇਮੀਆਂ ਦੀ ਜਿਹੜੀ ਵੋਟ ਆ ਉਹ ਸਭ ਤੋਂ ਵੱਧ ਹੈ। ਤੇ ਇੱਥੇ ਜਿਹੜਾ ਸਾਡਾ ਆੜਤੀਆ ਭਾਈਚਾਰਾ ਉਹ ਵੀ ਸ਼ਹਿਰਾਂ ਦੇ ਵਿੱਚ ਡੋਮੀਨੇਟ ਕਰਦਾ, ਚਾਹੇ ਉਹ ਅਬੋਹਰ ਦਾ ਏਰੀਆ ਹੋਵੇ, ਉੱਥੇ ਚੌਧਰੀ ਭਾਈਚਾਰੇ ਦੀ ਵੋਟ ਬਹੁਤ ਜ਼ਿਆਦਾ, ਫਾਜ਼ਿਲਕਾ ਦੇ ਵਿੱਚ ਰਾਜ ਸਿੱਖ ਭਾਈਚਾਰਾ, ਜਲਾਲਾਬਾਦ ਦੇ ਵਿੱਚ ਕੰਬੋਜ ਭਾਈਚਾਰਾ, ਫਿਰੋਜ਼ਪੁਰ ਦੇ ਵਿੱਚ ਆ ਕੇ ਜੱਟ ਸਿੱਖ ਭਾਈਚਾਰਾ ਜਿਹੜਾ ਡੋਮੀਨੇਟ ਕਰਦਾ। ਸੋ ਇਹ ਪੰਜ ਜਿਹੜੇ ਭਾਈਚਾਰੇ ਉਹਨਾਂ ਦਾ ਰੁਝਾਨ ਹੈ ਸ਼ਹਿਰਾਂ ਦੇ ਵਿੱਚ, ਪਰ ਇਹ ਮੰਨਿਆ ਜਾਂਦਾ ਕਿ ਜਿਹੜੇ ਸ਼ਹਿਰ ਨੇ ਉਹ ਪੇਂਡੂ ਹਲਕੇ ਤੋਂ ਇੱਥੇ ਆ ਕੇ ਜਿਹੜਾ ਉਹ ਹੈਵੀ ਹੋ ਜਾਂਦੇ ਨੇ। ਤੇ ਇਸੇ ਕਰਕੇ ਜਦੋਂ ਅਲਾਈਅੰਸ ਸੀਗਾ ਅਕਾਲੀ ਦਲ ਤੇ ਭਾਜਪਾ ਦਾ, ਇੱਥੇ ਅਕਾਲੀ ਦਲ ਦਾ ਉਮੀਦਵਾਰ ਜਿੱਤਦਾ ਰਿਹਾ। ਜੀ ਬਿਲਕੁਲ। ਇਸ ਟਾਈਮ ਜੇ ਲੇਟੈਸਟ ਤੁਹਾਨੂੰ ਦੱਸਦੇ ਜਾਈਏ ਜਿਹੜੇ ਰੁਝਾਨ ਆਪਣੇ ਕੋਲ ਪ੍ਰਾਪਤ ਜਿਹੜੇ ਹੋ ਰਹੇ ਆ, 238 ਦੇ ਉੱਤੇ ਐਨਡੀਏ, 152 ਦੇ ਉੱਤੇ ਇੰਡੀਆ ਤੇ 11 ਦੇ ਉੱਤੇ ਜਿਹੜੇ ਉਹ ਅਦਰ ਆ, ਤੇ 142 ਦੇ ਅਜੇ ਕੋਈ ਵੀ ਰੁਝਾਨ ਆਪਣੇ ਕੋਲ ਪ੍ਰਾਪਤ ਜਿਹੜਾ ਉਹ ਨਹੀਂ ਹੋਇਆ ਹੈਗਾ। ਹਰਿਆਣੇ ਦੀ ਜਿਹੜੀ ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਖੱਟੜ ਆ ਉਹ ਇਸ ਟਾਈਮ ਪਿੱਛੇ
ਚੱਲ ਰਹੇ ਆ। ਅਮੇਠੀ ਦੇ ਵਿੱਚ ਜਿਹੜੀ ਸਮ੍ਰਿਤੀ ਇਰਾਨੀ ਉਹ ਇਸ ਟਾਈਮ ਅੱਗੇ ਚੱਲ ਰਹੇ ਆ। ਇਹ ਉਹੀ ਸੀਟ ਆ ਜਿੱਥੇ ਰਾਹੁਲ ਗਾਂਧੀ ਜਾਂ ਜਿਹੜਾ ਕਹਿ ਲਓ ਵੀ ਗਾਂਧੀ ਪਰਿਵਾਰ ਆ, ਉਹਨਾਂ ਦੀ ਇੱਕ ਬੜੀ ਪੁਰਾਣੀ ਸੀਟ ਜਿਹੜੀ ਆ ਉਹ ਮੰਨੀ ਜਾਂਦੀ ਸੀ। ਹਾਂਜੀ, ਸੋ ਬਿਲਕੁਲ ਇਸ ਟਾਈਮ ਜੇ ਰਾਜਕਰਮਵੀਰ ਸਿੰਘ ਜੀ ਇਹਨਾਂ ਅੰਕੜਿਆਂ ਦੇ ਵਿੱਚ ਹੋਰ ਅੱਗੇ ਵਧਿਆ ਜਾਵੇ 469 ਸੀਟਾਂ ਦੀ ਜਿਹੜੀ ਤਸਵੀਰ ਆ ਉਹ ਤਕਰੀਬਨ ਸਾਫ਼ ਹੁੰਦੀ ਨਜ਼ਰ ਆ ਰਹੀ ਆ। 301 ਸੀਟ ਦੇ ਉੱਤੇ ਐਨਡੀਏ ਤੇ 136 ਸੀਟਾਂ ਦੇ ਉੱਤੇ ਇੰਡੀਆ ਜਿਹੜਾ ਗੱਠਜੋੜ ਆ ਉਹ ਅੱਗੇ ਨਜ਼ਰ ਆ ਰਿਹਾ ਹੈ। ਅਦਰ ਜਿਹੜੇ ਉਮੀਦਵਾਰ ਨੇ ਆਜ਼ਾਦ ਜਾਂ ਹੋਰ ਪਾਰਟੀਆਂ ਜਿਹੜੀਆਂ ਇਹਨਾਂ ਦੋਨਾਂ ਗੱਠਜੋੜਾਂ ਦੇ ਵਿੱਚ ਨਹੀਂ ਹੈਗੀਆਂ ਉਹ 34 ਸੀਟਾਂ ਦੇ ਉੱਤੇ ਨੇ। ਜੇਕਰ 543 ਜਾਂਦੇ ਐਨਡੀਏ ਅਲਾਈਅੰਸ 350 ਸੀਟ ਕ੍ਰਾਸ ਕਰਦਾ ਹੈ ਤਾਂ ਇਹ ਮੰਨਿਆ ਜਾਊਗਾ ਕਿ ਉਹ ਸੱਤਾ ਦੇ ਬਿਲਕੁਲ ਨੇੜੇ ਹੈ, ਕਿਉਂਕਿ 300 ਦਾ ਅੰਕੜਾ ਉਹ ਆਲਰੇਡੀ ਪਾਰ ਕਰ ਚੁੱਕੇ ਆ। ਪਰ ਅਬ ਕੀ ਬਾਰ 400 ਕੇ ਪਾਰ ਵਾਲਾ ਉਹ ਤਾਂ ਜਿਹੜਾ ਮੋਦੀ ਸਾਹਿਬ ਦਾ ਇੱਕ ਜੁਮਲਾ ਸੀਗਾ ਉਹ ਤਾਂ ਨਹੀਂ ਨਜ਼ਰ ਸੱਚ ਹੁੰਦਾ ਇੱਥੇ ਨਜ਼ਰ ਆ ਰਿਹਾ। ਹਾਲ ਦੀ ਘੜੀ ਹਾਂਜੀ, ਇਹ ਕਿਉਂਕਿ ਬਹੁਤ ਸ਼ੁਰੂਆਤ ਆ, ਇੱਥੇ ਆਪਾਂ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚ ਸਕਦੇ। ਪਰ ਪੰਜਾਬ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਜਿਹੜੀ ਜਾਣਕਾਰੀ ਆ ਉਹ ਦਿੰਦੇ ਚੱਲੀਏ ਕਿ ਕਿਹੜਾ ਕੈਂਡੀਡੇਟ ਕਿੱਥੋਂ ਅੱਗੇ ਚੱਲ ਰਿਹਾ ਜਾਂ ਕਿਹੜੇ ਕੈਂਡੀਡੇਟ ਦੀ ਕੀ ਜਿਹੜੀ ਪੋਜੀਸ਼ਨ ਹੈ। ਗੁਰਜੀਤ ਔਜਲਾ ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ, ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਖਡੂਰ ਸਾਹਿਬ ਤੋਂ ਭਾਈ ਅਮਰਤਪਾਲ ਸਿੰਘ, ਸੰਗਰੂਰ ਤੋਂ ਦੱਸਿਆ ਜਾ ਰਿਹਾ ਸੀਗਾ ਪਹਿਲਾਂ ਅਮਿਤ ਹੇਅਰ ਅੱਗੇ ਚੱਲ ਰਹੀ ਸੀ, ਪਰ ਹੁਣ ਜਿਹੜੀਆਂ ਵੈਬਸਾਈਟਸ ਨੇ ਜਾਂ ਜਿਹੜੇ ਮੀਡੀਆ ਅਦਾਰੇ ਨੇ ਉਹ ਹੁਣ ਕਰ ਰਹੇ ਨੇ ਕਾਊਂਟ ਸਿਮਰਜੀਤ ਸਿੰਘ ਮਾਨ ਨੂੰ। ਫਰੀਦਕੋਟ ਤੋਂ ਇੱਕ ਵਾਰ ਫਿਰ ਕਰਮਜੀਤ ਅਨਮੋਲ ਅੱਗੇ ਹੋਏ ਨੇ ਤੇ ਬਠਿੰਡਾ ਤੋਂ ਗੁਰਮੀਤ ਖੁੱਡੀਆਂ ਇਸ ਟਾਈਮ ਤਾਜ਼ਾ ਰੁਝਾਨਾਂ ਦੇ ਮੁਤਾਬਕ ਅੱਗੇ ਚੱਲ ਰਹੇ ਨੇ ਜੀ। ਇੱਕ ਨਾ ਥੋੜੇ ਦਿਲਚਸਪ ਆંકੜੇ ਜਿਹੜੇ ਉਹ ਆਪਾਂ ਸਾਂਝੇ ਕਰਦੇ ਜਾਈਏ, ਜਿਹੜੀਆਂ ਬੜੇ ਇੰਟਰਸਟਿੰਗ ਫੈਕਟ ਆ ਗੁਰਪ੍ਰੀਤ। ਹਾਂਜੀ, ਇੰਡੀਆ ਦੇ ਵਿੱਚ ਇਲੈਕਸ਼ਨ ਕਾਊਂਟ ਕਰਨ ਦੇ ਲਈ ਕਈ ਵਾਰੀ ਬਹੁਤ ਟਾਈਮ ਵੀ ਲੱਗਾ ਜੀ ਤੇ ਇਲੈਕਸ਼ਨ ਦੇ ਜਿਹੜੇ ਬੜੇ ਵਕਤ ਜਿਹੜੇ ਉਹ ਲੱਗਦੇ ਰਹੇ। 51-52 ਦੇ ਵਿੱਚ 120 ਦਿਨ ਜਿਹੜੇ ਆ ਉਹ ਲੱਗੇ ਸੀਗੇ ਵੋਟਾਂ ਵਗੈਰਾ ਸਾਰਾ ਕੁਝ ਜਿਹੜਾ ਉਹ ਕਾਊਂਟ ਕਰਨ ਨੂੰ, ਜਿਹੜਾ ਉਹ ਲੈ ਕੇ 2024 ਦੇ ਵਿੱਚ 44 ਦਿਨ ਜਿਹੜਾ ਕਹਿ ਲਓ ਵੀ ਇਹ ਜਿਹੜੇ ਫੇਜ਼ਿਸ ਮਿਲਾ ਕੇ 44 ਦਿਨ, ਇਹ ਹੁਣ ਤੱਕ ਤਾਂ ਦੂਜਾ ਲੌਂਗੈਸਟ ਸਟ੍ਰੀਕ ਜਿਹੜਾ ਉਹ ਦੇਖਿਆ ਗਿਆ। ਇਸ ਤੋਂ ਪਿਛਲੀ ਵਾਰ ਜਿਹੜੀਆਂ 2019 ਦੇ ਵਿੱਚ ਸੀਗੀਆਂ, ਪਹਿਲੇ ਦਿਨ ਵੋਟ ਤੋਂ ਲੈ ਕੇ ਕਾਊਂਟਿੰਗ ਤੱਕ ਜਿਹੜੇ ਆ ਉਹ 39 ਦਿਨ ਜਿਹੜੇ ਉਹ ਲੱਗੇ ਸੀ ਤੇ ਸਭ ਤੋਂ ਛੋਟੇ ਜਿਹੜੇ ਇਲੈਕਸ਼ਨ ਆ 4 ਦਿਨਾਂ ਦੇ ਵਿੱਚ ਜਿਹੜੇ ਨਿਬੜੇ ਸੀ ਉਹ ਹੋਏ ਸੀ 1980 ਦੇ ਵਿੱਚ। ਸੋ 642 ਮਿਲੀਅਨ ਵੋਟਾਂ ਜਿਹੜੀਆਂ ਆ ਇਸ ਟਾਈਮ ਉਹ ਕਾਊਂਟ ਜਿਹੜੀਆਂ ਉਹ ਕਰਨੀਆਂ ਆ। ਕੋਈ ਖਾਲਾ ਜੀ ਦਾ ਵਾੜਾ ਤਾਂ ਨਹੀਂ, ਕੰਮ ਜਿਹੜਾ ਉਹ ਬੜਾ ਔਖਾ ਆ। ਤੇ VOTING ਕਾਊਂਟ ਜਦੋਂ ਹੁੰਦੀ ਆ ਤਾਂ ਬਾਹਰ ਜਿਹੜੇ ਉਹ ਸਾਰੇ ਜਾਣੇ ਜਾ ਕੇ ਬਹਿ ਜਾਂਦੇ ਆ, ਹਾਂਜੀ, ਕੱਲੇ ਹਲਕੇ ਵਾਲੇ। ਫਿਰ ਉੱਥੇ ਜਿਹੜੇ ਲੋਕ ਹੁੰਦੇ ਆ ਪਾਰਟੀ ਵਾਲੇ ਆ ਉਹ ਉੱਥੇ ਜਾਂਦੇ ਆ, ਮੇਕ ਸ਼ੋਰ ਕਰਦੇ ਆ ਕੋਈ ਘਾਲਾ ਮਾੜਾ ਤਾਂ ਨਹੀਂ। ਫਿਰ ਇੱਥੇ ਕਈ ਰੌਲੇ ਰੱਪੇ ਜਿਹੜੇ ਆ ਉਹ ਪੈਂਦੇ ਆ ਤੇ ਉਹ ਪੈਂਦੇ ਹੀ ਰਹਿਣੇ ਜੀ। ਸੋ ਬਿਲਕੁਲ ਜਿਹੜੇ ਸਰੋਤੇ ਉਹਨਾਂ ਨੂੰ ਦੱਸਦੇ ਜਾਈਏ, ਆਪਾਂ ਜਲਦੀ ਦੀਪਕ ਸ਼ਰਮਾ ਹੁਣੀ, ਮਨਦੀਪ ਪੁੰਨੀਆ ਉਹਨਾਂ ਨੂੰ ਵੀ ਨਾਲ ਲੈ ਕੇ ਆਵਾਂਗੇ ਤੇ ਕਿਉਂਕਿ ਹਜੇ ਥੋੜੇ ਜਿਹਾ ਰਿਜ਼ਲਟ ਅੱਗੇ ਚੱਲ ਜਾਣ, ਕਿਉਂਕਿ ਹਜੇ ਬਹੁਤ ਇਨੀਸ਼ੀਅਲ ਇੱਕ ਰਾਉਂਡ ਜੇ ਆਪਾਂ ਦੇਖ ਲਈਏ ਵੀ ਜੇ ਪੂਰਾ ਹੋ ਜਾਂਦਾ ਹੈ ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਜੋੜਦੇ ਆ, ਫਿਰ ਉਹਨਾਂ ਦੇ ਜਿਹੜਾ ਉਹ ਆਪਾਂ ਲੈਂਦੇ ਆ ਵੀ ਕੀ ਜਿਹੜਾ ਉਸ ਦੇ ਵਿੱਚ ਚੱਲ ਰਿਹਾ ਜਿਹੜਾ ਉਹ ਹੈਗਾ ਆ। ਦੇਖੋ ਦੋ ਜਿਹੜੇ ਰਾਜਕਰਮਵੀਰ ਸਿੰਘ ਜੀ ਦੋ ਕੈਂਡੀਡੇਟ ਅਜਿਹੇ ਨੇ ਜਿਨ੍ਹਾਂ ਦੀ ਲੀਡ ਨਹੀਂ ਟੁੱਟੀ ਹਲੇ ਤੱਕ। ਚਰਨਜੀਤ ਚੰਨੀ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਲਗਾਤਾਰ ਅੱਗੇ ਚੱਲ ਰਹੇ ਨੇ, ਭਾਵੇਂ ਕਿ ਵੋਟ ਹਜੇ 800 ਆ। ਅਮਰਿਤਪਾਲ ਸਿੰਘ ਹਲੇ ਤੱਕ ਖਡੂਰ ਸਾਹਿਬ ਤੋਂ ਕੋਈ ਹੋਰ ਕੈਂਡੀਡੇਟ ਅੱਗੇ ਨਹੀਂ ਵੇਖਿਆ, ਉਹ ਵੀ ਅੱਗੇ ਚੱਲ ਰਹੇ ਨੇ। ਫਰੀਦਕੋਟ ਤੋਂ ਲਗਾਤਾਰ ਉਥਲ-ਪੁਥਲ ਹੁੰਦੀ ਹੈ, ਕਦੇ ਫਰੀਦਕੋਟ 'ਚ ਲੱਗਦਾ ਮੇਨ ਮੁਕਾਬਲਾ ਕਰਮਜੀਤ ਅਨਮੋਲ ਤੇ ਭਾਈ ਸਰਬਜੀਤ ਸਿੰਘ। ਹਾਂਜੀ, ਕੁਝ ਕਾਲਰ ਵੀ ਜੁੜ ਰਹੇ, ਆਪਾਂ ਉਹਨਾਂ ਦੇ ਵੀ ਵਿਚਾਰ ਲੈ ਲਈਏ ਤੇ ਨਾਲ ਜਿਹੜਾ ਉਹ ਦੱਸਦੇ ਜਾਵਾਂਗੇ। ਇੱਕ ਖਬਰ ਜਿਹੜੀ ਆ ਟਵੀਟ ਜਿਹੜੀ ਉਹ ਕੀਤੀ ਜਾ ਰਹੀ ਆ, ਕਹਿੰਦੇ ਵੀ ਜਿਹੜੇ ਸਟਰੋਂਗ ਰੂਮ ਸੀਗੇ ਬਿਹਾਰ ਦੇ ਵਿੱਚ ਉਹਨਾਂ ਦੇ CCTV ਕੈਮਰੇ ਵੀ ਜਿਹੜੇ ਆ ਉਹ ਬੰਦ ਹੋ ਗਏ ਸੀਗੇ। ਸੋ ਹੁਣ ਦੇਖੋ ਕੀ ਇਸ ਦੇ ਵਿੱਚ ਬਣਦਾ ਹੈਗਾ, ਕਿਵੇਂ ਜਿਹੜਾ ਇਹ ਅੱਗੇ ਚੱਲਦਾ ਹੈਗਾ ਆ। ਸੋ ਪਲ ਦਰ ਪਲ ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ ਹੈਗਾ। ਇਲੈਕਸ਼ਨ ਕਮਿਸ਼ਨ ਦੀ ਜੇ ਮੰਨਦੇ ਜਾਈਏ ਤਾਂ ਇੱਥੇ ਕਾਂਗਰਸ 4, ਆਮ ਆਦਮੀ ਪਾਰਟੀ 4, ਭਾਜਪਾ 1, ਅਕਾਲੀ ਦਲ 1 ਤੇ ਇੰਡੀਪੈਂਡੈਂਟ ਜਿਹੜੇ ਉਹ ਇਸ ਟਾਈਮ ਇੱਕ ਜਿਹੜੀ ਸੀਟ ਦੇ ਉੱਤੇ ਅੱਗੇ ਜਿਹੜੇ ਉਹ ਚੱਲ ਰਹੇ ਹੈਗੇ ਆ। ਜੀ ਬਿਲਕੁਲ, ਸਰੋਤਿਆਂ ਨੈਸ਼ਨ ਵਾਈਡ ਆਪਾਂ ਦੱਸਦੇ ਜਾਈਏ ਪੂਰਾ ਭਾਰਤ ਦਾ ਜੇ ਸਮੀਕਰਨ ਕੱਢੀਏ ਤਾਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਉਹਦੇ ਮੁਤਾਬਿਕ ਜਿਹੜੇ ਆંકੜੇ ਨੇ ਪੂਰੇ ਭਾਰਤ ਭਰ ਦੇ ਇੱਕ ਵਾਰੀ ਉਹਨਾਂ ਤੇ ਨਜ਼ਰ ਮਾਰ ਲੈਂਦੇ ਆ। ਇੱਥੇ ਵੀ ਭਾਜਪਾ 63
ਸੀਟਾਂ ਤੇ ਲੀਡ ਕਰ ਰਹੀ ਹੈ। ਇੱਕ ਤੇ ਆਲਰੇਡੀ ਉਹਨਾਂ ਨੂੰ ਜੇਤੂ ਘੋਸ਼ਿਤ ਕਰ ਹੀ ਦਿੱਤਾ ਗਿਆ ਸੀ, ਉਹ ਦਿਖਾਇਆ ਜਾ ਰਿਹਾ ਹੈ। 20 ਤੇ ਪੂਰੇ ਭਾਰਤ ਭਰ ਚ ਕਾਂਗਰਸ ਅੱਗੇ ਚੱਲ ਰਹੀ ਹੈ, ਉਸ ਤੋਂ ਬਾਅਦ 5 ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਫਿਰ ਸਮਾਜਵਾਦੀ ਪਾਰਟੀ 5 ਸੀਟਾਂ ਤੇ ਅੱਗੇ ਹੈ, ਫਿਰ ਤੇਲਗੂ ਦੇਸ਼ਮ TDP ਉਹ 3 ਤੇ ਅੱਗੇ ਹੈ, ਜਨਤਾ ਦਲ ਜਿਹੜਾ ਸੈਕੂਲਰ ਹੈ ਉਹ 2 ਤੇ ਅੱਗੇ ਚੱਲ ਰਿਹਾ ਹੈ। ਉਸ ਤੋਂ ਬਾਅਦ ਲੰਬੀ ਲਿਸਟ ਹੈ ਜਿਹੜੇ ਇੱਕ ਸੀਟ ਤੇ ਅੱਗੇ ਚੱਲ ਰਹੇ ਨੇ। ਇਹ ਨੇ ਜਿਹੜੇ ਭਾਰਤ ਭਰ ਦੇ ਪੂਰੇ ਦੀ ਗੱਲ ਕਰੀ। ਫਾਰੂਕ ਅਬਦੁੱਲਾ ਦਾ ਮੁੰਡਾ ਜਿਹੜਾ ਅਬਦੁੱਲਾ, ਜਿਹੜਾ ਦੂਸਰਾ ਛੋਟਾ ਅਬਦੁੱਲਾ ਹੈ, ਉਮਰ ਅਬਦੁੱਲਾ, ਹਾਂਜੀ, ਉਹ ਟ੍ਰੇਲ ਕਰ ਰਿਹਾ ਸੀ ਆਪਣੀ ਜਿਹੜੀ ਉਹ ਸੀਟ ਦੇ ਉੱਤੇ। ਚੱਬੇਵਾਲ ਜਿਹੜੇ ਹੁਸ਼ਿਆਰਪੁਰ ਤੋਂ ਆ, ਉਹ 2500 ਵੋਟ ਦੇ ਮਾਰਜਨ ਦੇ ਨਾਲ ਜਿਹੜਾ ਉਹ ਅੱਗੇ ਚੱਲ ਰਹੇ ਆ। ਮਾਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਇਹ 460 ਵੋਟ ਦੇ ਨਾਲ ਅੱਗੇ ਚੱਲ ਰਹੇ ਆ। ਗੁਰਮੀਤ ਮੀਤ ਹੇਰ 3000 ਵੋਟ ਦੇ ਨਾਲ ਇਹ ਸੰਗਰੂਰ ਤੋਂ ਅੱਗੇ ਚੱਲ ਰਹੇ ਆ। ਪਟਿਆਲੇ ਦੇ ਵਿੱਚ ਡਾਕਟਰ ਬਲਬੀਰ ਸਿੰਘ 1024 ਵੋਟ ਦੇ ਨਾਲ ਤੇ ਜਿਹੜਾ ਇਸ ਟਾਈਮ ਇਹ ਚੱਲ ਰਿਹਾ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਆ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਦੇ ਨਾਲ। ਸੋ ਬਿਲਕੁਲ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਸਾਈਟ ਆ ਉਹ ਥੋੜਾ ਡਿਲੇ ਚੱਲ ਰਿਹਾ ਹੈਗਾ। ਬਾਕੀ ਜਿਹੜੇ ਕਈ ਇੰਡੀਵਿਜੂਅਲ ਲੈਵਲ ਦੇ ਉੱਤੇ ਜਿਹੜੇ ਸਾਈਟ ਜਿੱਥੇ ਕਾਊਂਟਿੰਗ ਹੋ ਰਹੀ ਆ ਉੱਥੋਂ ਇਨਫੋਰਮੇਸ਼ਨ ਛੇਤੀ ਆਉਂਦੀ। ਹਾਂਜੀ ਬਿਲਕੁਲ। ਸੋ ਆਪਾਂ ਲਗਾਤਾਰ ਚਰਚਾ ਕਰ ਰਹੇ ਹਾਂ, ਤੁਸੀਂ ਵੀ ਕਾਲ ਕਰਕੇ ਜੁੜ ਸਕਦੇ ਹੋ। ਪੰਜਾਬੀ ਰੇਡੀਓ USA ਦੇ ਜਿਹੜੇ ਅਫੀਸ਼ੀਅਲ YouTube ਚੈਨਲ ਹੈ ਉਹਨਾਂ ਮੰਚਾਂ ਤੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਵੀ ਤੁਸੀਂ ਸਾਨੂੰ ਜੁੜ ਸਕਦੇ ਹੋ। ਉੱਥੇ ਵੀ ਆਪਣੀ ਰਾਏ ਜਿਹੜੀ ਹੈ ਪੰਜਾਬੀ ਰੇਡੀਓ USA ਨੇ ਇੱਕ ਓਪੀਨੀਅਨ ਪੋਲ ਟਾਈਪ ਕਰਵਾਇਆ, ਉਸੇ ਚੱਲ ਰਿਹਾ, ਨਾਲ ਦੇ ਨਾਲ ਚੇਂਜ ਹੋ ਰਿਹਾ ਲਗਾਤਾਰ। ਤੁਸੀਂ ਕਰ ਸਕਦੇ ਹੋ, ਉੱਥੇ ਵੀ ਆਪਣੀ ਵੋਟ ਜਿਹੜੀ ਆ ਉਹ ਕਰ ਸਕਦੇ ਜੀ। ਆਪਣੇ ਨਾਲ ਕੁਝ ਕਾਲਰ ਨੇ। ਤਰੁਣ ਵੀਰ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਵਰਗੇ ਜਿਹੜੇ ਟਰੱਕ ਚਲਾ ਰਹੇ ਸੜਕਾਂ ਤੇ ਉਹਨਾਂ ਨੂੰ ਵੀ ਅਪਡੇਟ ਦੇਈ ਜਾਂਦੇ ਹੋ। ਜੀ ਜੀ, ਕੋਈ ਚੱਕਰ ਨਹੀਂ ਜੀ। ਜੀ ਬਿਲਕੁਲ। ਤੇ ਜਿਵੇਂ ਰੁਝਾਨਾਂ ਨੂੰ ਦੇਖਦੇ ਹੋਏ ਤਾਂ ਲੱਗਦਾ ਕਿ ਇਸ ਵਾਰ ਥੋੜੀ ਜੀ ਬੀਜੇਪੀ ਨੂੰ ਟੱਕਰ ਦੇ ਰਹੇ ਨੇ ਅਜੇ ਫਿਲਹਾਲ ਇੰਡੀਪੈਂਡੈਂਸ ਵਾਲੇ। ਤੇ ਜੇ ਕਿਤੇ ਸਾਡੀ ਤਾਂ ਇਹੀ ਖੁਆਇਸ਼ ਹੈ ਕਿ ਘੱਟੋ ਘੱਟ ਸਰਕਾਰ ਤਾਂ ਚਲੋ ਇਹਨਾਂ ਨੇ ਬਣਾਈ ਜਾਣੀ ਹੈ ਬਾਈ ਹੁੱਕ ਐਂਡ ਕਰੂਕ। ਜਿਵੇਂ ਤੁਸੀਂ ਹੁਣ ਦੱਸਿਆ ਕਿ ਸਟਰੋਂਗ ਰੂਮ ਦੇ CCTV ਕੈਮਰੇ ਬੰਦ ਹੋ ਰਹੇ ਨੇ। ਤੇ ਪਰ ਇਹ ਹੈ ਕਿ ਜੇ ਆਪੋਜੀਸ਼ਨ ਥੋੜੀ ਸਟਰੋਂਗ ਬਣ ਜੇ ਇਸ ਵਾਰ ਤਾਂ ਬਹੁਤ ਵਧੀਆ ਰਹੂਗਾ, ਤਾਂ ਕਿ ਸਰਕਾਰ ਆਪਣੀ ਮਨਮਾਨੀ ਨਾ ਕਰੇ। ਜੀ, ਇਹੀ ਚੀਜ਼ ਮੇਰੀ ਰਾਏ ਸੀ। ਥੈਂਕ ਯੂ ਤਰੁਣ ਜੀ, ਬੜੀ ਮਿਹਰਬਾਨੀ, ਸ਼ੁਕਰੀਆ। ਥੈਂਕ ਯੂ ਜੀ, ਥੈਂਕ ਯੂ, ਸ਼ੁਕਰੀਆ। ਅਮੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਭਾਜੀ ਜਿੱਦਾਂ ਹੈਗਾ ਕਿ ਇੰਡੀਆ ਦਾ ਪੋਲੀਟੀਕਲ ਸਿਸਟਮ ਆ ਯਾਰ, ਇਲੈਕਸ਼ਨ ਰਿਜ਼ਲਟ ਨਾਲ ਕੋਈ ਮੇਜਰ ਚੇਂਜ ਨਜ਼ਰ ਨਹੀਂ ਆਉਂਦਾ ਕੀ ਆਊਗਾ। ਤੇ ਦੂਜਾ ਪੋਲੀਟੀਕਲ ਪਾਰਟੀਆਂ ਦਾ ਇਲੈਕਸ਼ਨ ਤੋਂ ਪਹਿਲਾਂ ਇੱਕ ਸਟੈਂਡ ਹੁੰਦਾ ਆ, ਇਲੈਕਸ਼ਨ ਦੇ ਬਾਅਦ ਚ ਹੋਰ ਸਟੈਂਡ ਹੁੰਦਾ ਹੈ। ਇੱਕ ਉਹਨਾਂ ਦਾ ਹਿਡਨ ਏਜੰਡਾ ਹੁੰਦਾ ਹੈ ਜਿਹੜਾ ਕਿ ਬਾਅਦ ਰਿਜ਼ਲਟ ਆਉਣ ਦੇ ਬਾਅਦ ਹੀ ਸਾਹਮਣੇ ਆਉਂਦਾ ਕਿ ਕੀ ਹੈਗਾ। ਤੇ ਜਿਹੜੀ ਚੀਜ਼ ਮੈਂ ਥੋੜੀ ਕਈ ਵਾਰ ਕੰਸਰਨ ਫੀਲ ਕਰਦਾ ਆ ਉਹ ਹੈਗਾ ਇੰਡੀਆ ਦਾ ਕਨਸਟੀਟਿਊਸ਼ਨ। ਹਾਲਾਂਕਿ ਅਮਿਤ ਸ਼ਾਹ ਜਾਂ ਮੋਦੀ ਕਹਿੰਦੇ ਆ ਕਿ ਅਸੀਂ ਕਨਸਟੀਟਿਊਸ਼ਨ 'ਚ ਕੋਈ ਚੇਂਜ ਨਹੀਂ ਕਰ ਸਕਦਾ, ਲੇਕਿਨ ਇੰਡੀਆ ਦੇ ਕਨਸਟੀਟਿਊਸ਼ਨ 'ਚ ਚੇਂਜ ਹੋ ਸਕਦਾ ਆ ਜੇ ਜੇ ਤੁਹਾਡੇ ਕੋਲ 2/3 ਮੈਜੋਰਟੀ ਪਾਰਲੀਮੈਂਟ ਦੇ ਵਿੱਚ ਹੈਗੀ ਆ ਤੇ 2/3 ਆਫ ਦਾ ਸਟੇਟ ਉਸ ਚੀਜ਼ ਨੂੰ ਰੈਟੀਫਾਈ ਕਰਦੇ ਆ ਤੇ ਉਹ ਸਭ ਚੇਂਜਸ ਉਹ ਲਿਆ ਸਕਦੇ ਆ। ਤਾਂ ਹੀ ਤਾਂ 400 ਤੋਂ ਪਾਰ ਦੀ ਗੱਲ ਸੀ ਨਾ ਉਹਨਾਂ ਦੀ। ਹਾਂਜੀ ਹਾਂਜੀ, ਇਹ ਗੁੱਡ ਸਾਈਨ ਆ ਇੱਕ ਤਰੀਕੇ ਦੇ ਨਾਲ ਕਿ ਜੇ ਉਹ ਚਲੋ ਪਾਵਰ 'ਚ ਆਉਣ, ਲੇਕਿਨ 2/3 ਮੈਜੋਰਟੀ ਨਹੀਂ ਆਣੀ ਚਾਹੀਦੀ ਉਹਨਾਂ ਦੇ ਕੋਲ, ਜਿਹਦੇ ਨਾਲ ਹਾਲਾਂਕਿ ਉਹ ਕੋਰਟ ਤੇ ਕਨਸਟੀਟਿਊਸ਼ਨ ਨੂੰ ਜਿੰਨਾ ਕੁ ਮੰਨਦੇ ਉਹ ਅਸੀਂ ਸਾਰਿਆਂ ਨੇ ਦੇਖਿਆ ਹੀ ਆ, ਪਰ ਫਿਰ ਵੀ ਯਾਨੀ ਕਿ ਕਨਸਟੀਟਿਊਸ਼ਨ ਇੱਕ ਚੀਜ਼ ਹੈਗੀ ਆ ਜਿਹਦੇ ਨਾਲ ਜਿਹੜੇ ਲੋਕ ਉੱਥੇ ਰਹਿ ਰਹੇ ਆ ਘੱਟੋ ਘੱਟ ਉਹ ਰਹਿ ਤਾਂ ਲੈਣਗੇ, ਨਹੀਂ ਤਾਂ ਉਹਨਾਂ ਦੀ ਲਾਈਫ ਬਿਲਕੁਲ ਬਹੁਤ ਮਾੜੀ ਹੋ ਜਾਏਗੀ। ਜੀ ਜੀ ਬਿਲਕੁਲ। ਪਰ ਜੋ ਪਿਛਲੇ ਸਮੇਂ 'ਚ ਆਪਾਂ ਦੇਖਿਆ ਆ ਮੈਂਬਰ ਪਾਰਲੀਮੈਂਟ ਨੂੰ ਸਸਪੈਂਡ ਕਰ ਦੇਣਾ, ਦੂਜੀਆਂ ਪਾਰਟੀਆਂ ਦੇ MPs ਨੂੰ ਭੇਜ ਦੇਣਾ, ਸੋ ਕੁਝ ਵੀ ਹੋ ਸਕਦਾ ਹੈਗਾ ਆ। ਇਸੇ ਕਰਕੇ ਜਿੰਨਾ ਵੀ ਬਾਹਰਲੇ ਮੁਲਕਾਂ ਦਾ ਜਿਹੜਾ ਮੀਡੀਆ ਹੈਗਾ ਆ, ਈਵਨ ਦੋ ਅਮਰੀਕਾ ਜਿਹੜਾ ਸਾਡਾ ਮੁਲਕ ਆ, ਉਹ ਕੋਸ਼ਿਸ਼ ਕਰ ਰਿਹਾ ਇੰਡੀਆ ਦੇ ਲਾਗੇ ਹੋਣ ਦੇ, ਪਰ ਜੋ ਕੁਝ ਵਾਪਰਿਆ ਪਿਛਲੇ ਸਾਲ ਦੇ ਵਿੱਚ ਟ੍ਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ, ਜਿੰਨਾ ਬਾਹਰਲੇ ਮੀਡੀਆ ਨੇ ਜਿਹੜਾ ਇਸ ਮੁੱਦੇ ਨੂੰ ਚੱਕਿਆ ਤੇ ਮਿਨੋਰਟੀਜ਼ ਨੂੰ ਲੈ ਕੇ, ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਦਾ ਸੀ ਵੀ ਅੱਜ ਦੇ ਟਾਈਮ ਮੈਗਜ਼ੀਨ ਨੇ ਜਿੱਦਾਂ ਦੱਸਿਆ ਸੋਸ਼ਲ ਮੀਡੀਆ ਦੇ ਉੱਤੇ ਕਿੱਦਾਂ ਜ਼ਹਿਰ ਫੈਲਾਇਆ ਗਿਆ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਆ, ਜਿਹੜੇ 5 ਆਈਜ਼ ਵਾਲੇ ਮੁਲਕ ਹੈਗੇ ਆ, ਚਾਹੇ ਉਹ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਨਿਊਜ਼ੀਲੈਂਡ, ਆਸਟ੍ਰੇਲੀਆ ਹੈਗੇ ਆ, ਇਹ ਸਾਰੇ ਦੇਖ ਰਹੇ ਹੈਗੇ ਆ ਵੀ ਕੀ ਕੁਝ ਵਾਪਰਨਾ ਹੈਗਾ ਆ। ਇੱਕ ਪਾਸੇ ਤਾਂ ਅਮਰੀਕਾ ਵਾਲੇ ਸੋਚ ਰਹੇ ਆ ਵੀ ਅਸੀਂ ਚਾਈਨਾ ਤੋਂ ਪਿੱਛੇ ਹਟੀਏ, ਇੰਡੀਆ ਦੇ ਨਾਲ ਹੱਥ ਮਿਲਾਈਏ। ਦੂਜੇ ਪਾਸੇ ਜਦੋਂ ਇੰਡੀਆ ਤੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਹੈਗੀਆਂ ਤੇ ਉੱਥੇ ਵੀ ਇੰਡੀਆ ਦੇ ਅਮਰੀਕਾ ਦੇ ਵਿੱਚ ਕਾਫੀ ਜਿਹੜਾ ਵਾਈਟ ਹਾਊਸ ਦੇ ਵਿੱਚ ਉਹਨਾਂ ਦੇ ਜਿਹੜੇ ਇੰਟਰਨਲ ਜਿਹੜੇ ਉਹਨਾਂ ਦੇ
ਕੰਮ ਕਰਨ ਵਾਲੇ ਆ ਜਾਂ ਜਿਹੜੇ ਜਿੰਨੇ ਵੀ ਇੱਥੇ ਕਾਂਗਰਸਮੈਨ ਸੈਨੇਟਰ ਉਹ ਕਈ ਵਿਰੋਧ ਵਿੱਚ ਵੀ ਹੈਗੇ। ਬਿਲਕੁਲ ਜੀ, ਬਿਲਕੁਲ ਜੀ। ਗੱਲ ਖਡੂਰ ਸਾਹਿਬ ਦੀ ਕਰ ਲਈਏ। ਖਡੂਰ ਸਾਹਿਬ ਤੋਂ ਬਹੁਤ ਹੀ ਰੌਚਕ ਜਿਹੜੇ ਆંકੜੇ ਸਾਹਮਣੇ ਆ ਰਹੇ ਨੇ। ਗੱਲ ਉਤੋਂ ਕਰਦੇ ਆ ਇੰਡੀਪੈਂਡੈਂਟ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਕਰੀਬ 5400 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਉਹਨਾਂ ਤੋਂ ਬਾਅਦ ਦੂਜੇ ਨੰਬਰ ਤੇ ਕੁਲਵੀਰ ਜ਼ੀਰਾ ਨੇ ਤੇ ਜਿਹੜਾ ਵਿਅਕਤੀ ਲਗਾਤਾਰ ਪੰਥਕਤਾ ਦਾ ਦਾਅਵਾ ਕਰ ਰਿਹਾ ਸੀ ਕਿ ਸਭ ਤੋਂ ਵੱਡੇ ਪੰਥਕ ਅਸੀਂ ਆ, ਪੰਥਕ ਪਾਰਟੀ ਹੈ ਸਾਡੀ, ਵਿਰਸਾ ਸਿੰਘ ਬਲਟੋਹਾ ਕਰੀਬ 9000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਪਿੱਛੇ ਨੇ ਇਸ ਸਮੇਂ। ਉਹ ਜੇ ਕਹਿ ਲਈਏ ਆਪਾਂ ਦੂਜੇ ਜਾਂ ਤੀਜੇ ਸਥਾਨ ਤੇ ਵੀ ਨਹੀਂ, ਉਹ ਚੌਥੇ ਸਥਾਨ ਤੇ ਪਿੱਛੇ ਚੱਲ ਰਹੇ ਨੇ। ਸਭ ਤੋਂ ਅੱਗੇ ਇਸ ਸਮੇਂ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਕਿ 5400 ਵੋਟਾਂ ਦੇ ਨਾਲ ਲੀਡ ਕਰ ਰਹੇ ਨੇ। 13000 ਤੋਂ ਵੱਧ ਗਿਣਤੀ ਉਹਨਾਂ ਦੀ ਵੋਟਾਂ ਦੀ ਉਹਨਾਂ ਦੇ ਹੱਕ 'ਚ ਇਸ ਸਮੇਂ ਜਿਹੜੀ ਭੁਗਤ ਚੁੱਕੀ ਹੈ। ਦੂਜੇ ਨੰਬਰ ਤੇ ਕੁਲਵੀਰ ਜ਼ੀਰਾ ਨੇ, ਤੀਜੇ ਨੰਬਰ ਤੇ ਲਾਲਜੀਤ ਸਿੰਘ ਭੁੱਲਰ ਨੇ ਤੇ ਉਸ ਤੋਂ ਬਾਅਦ ਅੱਗੇ ਗੱਲ ਕਰੀਏ ਤਾਂ ਵਿਰਸਾ ਸਿੰਘ ਬਲਟੋਹਾ ਚੌਥੇ ਨੰਬਰ ਤੇ ਨਜ਼ਰ ਆ ਰਹੇ ਨੇ। ਇੱਥੇ ਹੀ ਜਿਹੜੇ ਰੌਚਕ ਆંકੜੇ ਹੋਰ ਸਾਂਝੇ ਕਰ ਲਈਏ, ਗੁਰਦਾਸਪੁਰ ਦੀ ਸੀਟ ਜਿੱਥੋਂ ਲਗਾਤਾਰ ਆਪਾਂ ਗੱਲਬਾਤ ਵੀ ਕਰ ਰਹੇ ਹਾਂ, ਜਿਹੜੇ ਰੁਝਾਨ ਵੀ ਨਜ਼ਰ ਆ ਰਹੇ ਸੀ ਉਹ ਸੁਖਜਿੰਦਰ ਰੰਧਾਵਾ ਦੇ ਹੱਕ 'ਚ ਸੀ। ਪਰ ਇੱਕਦਮ ਹੁਣ ਜਿਹੜੇ ਰੁਝਾਨ ਨਜ਼ਰ ਆ ਰਹੇ ਨੇ ਉਹਨਾਂ ਦੇ ਵਿੱਚ ਦਿਨੇਸ਼ ਬੱਬੂ ਭਾਜਪਾ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਬੇਸ਼ੱਕ ਮਾਰਜਨ ਬਹੁਤ ਘੱਟ ਹੈ, 500 ਜਿਹੜਾ ਕਹਿ ਲਈਏ ਵੋਟਾਂ ਦਾ ਮਾਰਜਨ ਹੈ ਉਹਨਾਂ ਦੇ ਕੋਲ, ਪਰ ਉਹ ਅੱਗੇ ਚੱਲ ਰਹੇ ਨੇ। ਤੇ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ, ਉਹਨਾਂ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ਹਿਰੀ ਕਾਲਸੀ ਹੁਣੀ ਤੀਸਰੇ ਸਥਾਨ ਤੇ ਨੇ। ਉੱਥੇ ਜੇਕਰ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਦਾ ਉਮੀਦਵਾਰ ਚੌਥੇ ਸਥਾਨ ਤੇ ਖਿਸਕਿਆ ਹੋਇਆ। ਇਸ ਸਮੇਂ ਟੱਕਰ ਜਿਹੜੀ ਬਰਾਬਰੀ ਤੇ ਦਿਨੇਸ਼ ਬੱਬੂ ਤੇ ਸੁਖਜਿੰਦਰ ਰੰਧਾਵਾ ਉਹਨਾਂ ਦੇ ਵਿਚਾਲੇ ਚੱਲ ਰਹੀ ਹੈ। ਇਸੇ ਦੇ ਨਾਲ ਗੱਲ ਸੰਗਰੂਰ ਦੀ ਜੇਕਰ ਕਰਦੇ ਹਾਂ ਤਾਂ ਸੰਗਰੂਰ ਦੇ ਵਿੱਚ ਜਿੱਥੇ ਕਿਆਸ ਰਾਈ ਲਾਈ ਜਾ ਰਹੀ ਸੀ ਕਿ ਟੱਕਰ ਬਰਾਬਰ ਦੀ ਰਹਿਣ ਵਾਲੀ ਹੈ, ਉਹ ਟੱਕਰ ਹੁਣ ਫਰਕ ਪਾਉਂਦੀ ਜਾਪ ਰਹੀ ਹੈ ਕਿਉਂਕਿ ਗੁਰਮੀਤ ਸਿੰਘ ਮੀਤ ਹੇਅਰ ਕਰੀਬ 4500 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ। ਦੂਸਰੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ ਨੇ, ਤੀਸਰੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਨੇ, ਜੋ ਕਿ ਇਸ ਸਮੇਂ ਦੇ ਜੋ ਜਿਹੜੇ ਰੁਝਾਨ ਆ ਰਹੇ ਨੇ ਕਰੀਬ ਭਾਰਤ ਦੇ ਸਮੇਂ ਦੇ ਮੁਤਾਬਕ ਪੂਰੇ 9 ਵੱਜ ਚੁੱਕੇ ਨੇ। ਤੇ ਇਸ ਸਮੇਂ ਜਿਹੜੇ ਤੁਹਾਨੂੰ ਰੁਝਾਨ ਦੱਸ ਰਹੇ ਆ ਉਸ ਦੇ ਵਿੱਚ ਗੁਰਮੀਤ ਸਿੰਘ ਮੀਥੇਅਰ ਸੰਗਰੂਰ ਤੋਂ ਅੱਗੇ ਨੇ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ, ਫਿਰ ਸੁਖਪਾਲ ਖਹਿਰਾ, ਫਿਰ ਅਰਵਿੰਦ ਖੰਨਾ ਚੱਲ ਰਹੇ ਨੇ। ਸੋ ਇਹ ਰੁਝਾਨ ਜਿਹੜੇ ਮੌਜੂਦਾ ਸਮੇਂ ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਆ, ਜਿਹੜੇ ਵੱਖ-ਵੱਖ ਸੀਟਾਂ ਤੋਂ ਆ ਰਹੇ ਨੇ। ਇਸੇ ਦੇ ਨਾਲ ਮੈਂ ਚਾਹੁੰਦਾ ਕਿ ਇੱਕ ਵਾਰੀ ਸੰਗਰੂਰ ਤੋਂ ਬਾਅਦ ਸਭ ਤੋਂ ਹੌਟ ਸੀਟ ਜਿਹੜੀ ਬਠਿੰਡੇ ਦੀ ਹੈ ਉਸ ਤੇ ਵੀ ਨਜ਼ਰ ਮਾਰ ਲਈਏ। ਬਠਿੰਡਾ ਦੇ ਵਿੱਚ ਨੈਕ ਟੂ ਨੈਕ ਫਾਈਟ ਜਿਹੜੀ ਕਹੀ ਜਾ ਰਹੀ ਸੀ ਉਹ ਬਿਲਕੁਲ ਸੱਚ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਗੱਲ ਬਠਿੰਡੇ ਦੀ ਕਰੀਏ ਤਾਂ ਹਰਸਿਮਰਤ ਬਾਦਲ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਕਰੀਬ 700 ਵੋਟਾਂ ਦਾ ਫਰਕ ਹੈ। ਨੈਕ ਟੂ ਨੈਕ ਫਾਈਟ ਇੱਥੇ ਹੋ ਰਹੀ ਹੈ। ਦੂਜੇ ਨੰਬਰ ਤੇ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਤੋਂ ਮੰਤਰੀ ਵੀ ਨੇ ਅਤੇ ਉਹਨਾਂ ਦੀ ਹਲੀਮੀ ਦੀ ਗੱਲ ਕੀਤੀ ਜਾਂਦੀ ਹੈ। ਉਹਨਾਂ ਦੇ ਜਿਹੜਾ ਉਹਨਾਂ ਨੇ ਪਹਿਲਾਂ ਵੱਡੇ ਬਾਦਲ ਸਾਹਿਬ ਨੂੰ ਵੀ ਇੱਥੋਂ ਹਰਾਇਆ ਸੀ। ਤੇ ਤੀਸਰੇ ਨੰਬਰ ਤੇ ਜੀਤ ਮਹਿੰਦਰ ਸਿੱਧੂ ਨੇ ਜਿਹੜੇ ਕਿ ਬਹੁਤ ਫਰਕ ਦੇ ਨਾਲ ਪਛੜ ਰਹੇ ਨੇ। ਤੇ ਉੱਥੋਂ ਹੀ ਜਿਹੜੇ ਸਾਡਾ ਦੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਲਖਵੀਰ ਸਿੰਘ ਲੱਖਾ ਸਿਧਾਣਾ ਜਿਹੜੇ ਨੇ ਐਕਟਿਵਿਸਟ ਨੇ, ਲਗਾਤਾਰ ਉਹਨਾਂ ਦੀ ਗੱਲ ਹੁੰਦੀ ਰਹਿੰਦੀ ਹੈ ਪੰਜਾਬ ਦੇ ਬਹੁਤ ਸਾਰੇ ਮੁੱਦਿਆਂ ਦੇ ਵਿੱਚ, ਤੇ ਉਹ ਇਸ ਸਮੇਂ ਚੌਥੇ ਨੰਬਰ ਤੇ ਚੱਲ ਰਹੇ ਨੇ, ਬਹੁਤ ਜ਼ਿਆਦਾ ਵੋਟਾਂ ਦੇ ਨਾਲ ਪਛੜ ਰਹੇ ਨੇ। ਤੇ ਉਸ ਤੋਂ ਬਾਅਦ ਮਲੂਕਾ ਪਰਿਵਾਰ ਦੀ ਜਿਹੜੀ ਨੌਂ ਹੈ ਪਰਮਪਾਲ ਕੌਰ ਸਿੱਧੂ ਜਿਹੜੇ ਨੇ ਉਹ ਲੱਖਾ ਸਿਧਾਣਾ ਤੋਂ ਵੀ ਪਿੱਛੇ ਇਸ ਸਮੇਂ ਚੱਲ ਰਹੇ ਨੇ, ਜਿਹੜੇ ਇਸ ਸਮੇਂ ਰੁਝਾਨ ਆ ਰਹੇ ਨੇ। ਜੀ ਓਵਰਆਲ ਜੇ ਇੱਕ ਵਾਰੀ ਫਿਰ ਇੰਡੀਆ ਦੇ ਟੋਟਲ ਜਿਹੜੇ ਰੁਝਾਨਾਂ ਦੇ ਉੱਤੇ ਨਜ਼ਰ ਮਾਰਦੇ ਜਾਈਏ, 62 ਸੀਟਾਂ ਦੇ ਅਜੇ ਰੁਝਾਨ ਆਉਣੇ ਬਾਕੀ ਨੇ। 272 ਚਾਹੀਦੀਆਂ ਨੇ ਇਸ ਟਾਈਮ ਕਿਸੇ ਨੂੰ ਵੀ ਸਰਕਾਰ ਬਣਾਉਣ ਦੇ ਲਈ। ਉਹ 272 ਦੇ ਜਾਦੂਈ ਆંકੜੇ ਨੂੰ ਪਾਰ ਕਰ ਚੁੱਕੀ ਆ। ਐਨਡੀਏ 278 ਦੇ ਉੱਤੇ ਉਹ ਅੱਗੇ ਚੱਲ ਰਹੀ ਆ। ਇੰਡੀਆ ਅਲਾਇੰਸ 188 ਦੇ ਉੱਤੇ, ਅਦਰਸ ਜਿਹੜੇ ਆ ਉਹ 16 ਦੇ ਉੱਤੇ। ਅਜੇ ਐਨਡੀਏ ਨੂੰ 44 ਸੀਟਾਂ ਦਾ ਘਾਟਾ ਆ ਤੇ ਇੰਡੀਆ ਅਲਾਇੰਸ 70 ਸੀਟਾਂ ਦੇ ਵਾਧੇ ਦੇ ਵਿੱਚ ਮੁੱਢਲੇ ਰੁਝਾਨਾਂ ਦੇ ਵਿੱਚ ਜਿਹੜੀ ਆ ਉਹ ਚੱਲ ਰਹੀ ਆ। ਅਦਰਸ ਦਾ ਵੀ ਕਾਫੀ ਜਿਹੜਾ ਇੱਥੇ ਨੁਕਸਾਨ, 26 ਸੀਟਾਂ ਜਿਹੜੀਆਂ ਉਹਨਾਂ ਦੀਆਂ ਘਟੀਆਂ ਨਜ਼ਰ ਆ ਰਹੀਆਂ ਨੇ। ਪੰਜਾਬ ਦੇ ਵਿੱਚ ਕਾਂਗਰਸ ਪਾਰਟੀ 7 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਆ, ਆਮ ਆਦਮੀ ਪਾਰਟੀ 3 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 1 ਸੀਟ ਦੇ ਉੱਤੇ ਅੱਗੇ ਚੱਲ ਰਿਹਾ ਤੇ ਇਸੇ ਤਰ੍ਹਾਂ ਆਜ਼ਾਦ ਉਮੀਦਵਾਰ 2 ਸੀਟਾਂ ਦੇ ਉੱਤੇ ਅੱਗੇ ਜਿਹੜੇ ਆ ਉਹ ਚੱਲ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ
ਇਸ ਚਰਚਾ ਨੂੰ ਹੋਰ ਵੀ ਖੋਲਾਂਗੇ। ਆਪਾਂ ਚਰਚਾ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਜੇਕਰ ਇਹਨਾਂ ਚੋਣਾਂ ਦੇ ਵਿੱਚ ਹਾਰਦਾ ਤਾਂ ਉਹਨਾਂ ਦੀ ਸਿਆਸਤ ਅੱਗੇ ਕਿਸ ਪਾਸੇ ਨੂੰ ਜਾਂਦੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥ ਦੀ ਨੁਮਾਇਆ ਜਿਹੜੀ ਹੈ ਸਿਆਸੀ ਜਮਾਤ ਸੀ, ਪਰ ਇੱਕ ਪਰਿਵਾਰ ਦਾ ਕਬਜ਼ਾ ਹੋਣ ਕਰਕੇ ਉਹ ਆਪਣੇ ਸਿਧਾਂਤ ਤੋਂ ਥਿੜਕੀ, ਉਹ ਆਪਣੇ ਏਜੰਡੇ ਤੋਂ ਥਿੜਕੀ ਤੇ ਉਹਨਾਂ ਦੇ ਰਾਜਕਾਲ ਦੇ ਵਿੱਚ ਜੋ ਕੁਝ ਵਾਪਰਿਆ ਆਪਾਂ ਉਹ ਸਾਰਾ ਕੁਝ ਸਭ ਦੇ ਸਾਹਮਣੇ ਹੈ। ਇਸ ਤਰ੍ਹਾਂ ਕਾਂਗਰਸ ਦੀ ਪੋਲਿਟਿਕਸ, ਇੰਡੀਆ ਗੱਠਜੋੜ ਦੀ ਪੋਲਿਟਿਕਸ, ਐਨਡੀਏ ਦੀ ਪੋਲਿਟਿਕਸ ਨੂੰ ਲੈ ਕੇ ਆਪਾਂ ਚਰਚਾ ਜਿਹੜੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ। ਆਪਣੇ ਜਿਹੜੇ ਤਿੰਨੇ ਪੱਤਰਕਾਰ ਨੇ, ਇੱਕ ਪੱਤਰਕਾਰ ਵੀਰ ਆਪਣੇ ਨਾਲ ਜੁੜੇ ਹੋਏ ਨੇ, ਗੁਰਪ੍ਰੀਤ ਸਿੰਘ, ਗਰਾਊਂਡ ਦੇ ਉੱਤੇ ਕੰਮ ਕਰਦੇ ਨੇ। ਸੋ ਜਿਹੜੀਆਂ ਆંકੜਿਆਂ ਦੀਆਂ ਚੀਜ਼ਾਂ ਆਪਾਂ ਦੇਖਦੇ ਹਾਂ, ਆਪਣੇ ਅੱਖੀ ਦੇਖਦੇ ਹਾਂ, ਪਰ ਜਦੋਂ ਗਰਾਊਂਡ ਤੇ ਆਪਾਂ ਉਤਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਉਹ ਵੀ ਦੇਖਦੇ ਹਾਂ ਜਿਹੜੀਆਂ ਕਿਤੇ ਲਿਖੀਆਂ ਨਹੀਂ ਹੁੰਦੀਆਂ, ਕਿਤੇ ਛਾਪੀਆਂ ਨਹੀਂ ਹੁੰਦੀਆਂ। ਭਾਈ ਅਮਰਤਪਾਲ ਸਿੰਘ ਹੁਣੀ ਕਾਫੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਆ ਜੀ। ਉਹਨਾਂ ਦੇ ਜਿਹੜੇ ਸਾਥੀ ਆ ਉਹ ਕਹਿੰਦੇ ਵੀ ਜੇ ਭਾਈ ਸਾਹਿਬ ਜਿੱਤਦੇ ਹੈਗੇ ਆ ਤੇ ਅਸੀਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਖੁਸ਼ੀ ਨਹੀਂ ਮਨਾਵਾਂਗੇ, ਲੱਡੂ ਨਹੀਂ ਵੰਡਾਂਗੇ, ਪਰ ਅਸੀਂ ਬੂਟੇ ਵੰਡਾਂਗੇ। ਇਹ ਜਿਹੜੇ ਬੂਟੇ ਹੋਊਗੇ ਕਹਿੰਦੇ ਭਈ ਪੰਜਾਬ ਦੀ ਜਿਹੜੀ ਧਰਤੀ ਆ ਉਸ ਨੂੰ ਹਰਿਆ ਭਰਿਆ ਕਰਨਗੇ ਤੇ ਇਹ ਸਾਰੇ ਜਿਹੜੇ 1984 ਦੇ ਸਮੂਹ ਸ਼ਹੀਦ ਹੈਗੇ ਉਹਨਾਂ ਦੀ ਯਾਦ ਦੇ ਵਿੱਚ। ਇਹ ਵੀ ਦੱਸ ਜਾਈਏ ਜਥੇਦਾਰ ਰਘਬੀਰ ਸਿੰਘ ਜੀ ਅਕਾਲ ਤਖਤ ਸਾਹਿਬ, ਉਹਨਾਂ ਨੇ ਵੀ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਆ ਉਹਨਾਂ ਨੂੰ ਇਹੀ ਅਪੀਲ ਕੀਤੀ ਆ ਵੀ ਇਹਨਾਂ ਦਿਨਾਂ ਦੇ ਵਿੱਚ ਜੇ ਕੋਈ ਜਿੱਤਦਾ ਵੀ ਆ ਤਾਂ ਕੋਈ ਖੁਸ਼ੀ ਜਿਹੜੀ ਆ ਢੋਲ ਢਮੱਕੇ ਦੇ ਨਾਲ ਜਿਹੜੀ ਉਹ ਨਾ ਮਨਾਵੇ। ਸਰਬਜੀਤ ਸਿੰਘ ਜਿਹੜੇ ਫਰੀਦਕੋਟ ਦੇ ਉਮੀਦਵਾਰ ਆ ਕਹਿੰਦੇ ਵੀ ਜੇ ਜਿੱਤਦੇ ਆ ਤੇ ਉਹ ਸਿੱਧਾ ਇਸ ਤੋਂ ਬਾਅਦ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਉਹ ਨਤਮਸਤਕ ਹੋਣਗੇ। ਜੀ ਬਿਲਕੁਲ, ਇਖਲਾਕੀ ਤੌਰ ਤੇ ਵੀ ਇਹ ਤਾਂ ਰਾਜ ਕਰਨਵੀਰ ਸਿੰਘ ਜੀ, ਹਰਜੋਤ ਸਿੰਘ ਜੀ, ਲੋਕਾਂ ਨੂੰ ਚਾਹੀਦਾ ਕਿ ਲੋਕ ਆਪਣੇ ਪੱਧਰ ਤੇ, ਚਲੋ ਧਾਰਮਿਕ ਆਗੂਆਂ ਨੇ ਤਾਂ ਕਿਹਾ ਹੀ ਆ, ਉਹਦਾ ਚਲੋ ਚੰਗੀ ਗੱਲ ਹੈ ਕਿ ਉਹਨਾਂ ਦਾ ਕੰਮ ਹੈ ਕੌਮ ਦੀ ਹਮੇਸ਼ਾ ਅਗਵਾਈ ਕਰਨਾ ਔਰ ਉਹ ਸਿਧਾਂਤ ਤੇ ਰਹਿ ਕੇ ਅਗਵਾਈ ਕਰਨਾ। ਪਰ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਵੀ ਇਹ ਚਾਹੀਦਾ ਕਿ ਚਲੋ ਠੀਕ ਹੈ, ਤੁਹਾਡਾ ਜਿਹੜਾ ਜਜ਼ਬਾਤੀ ਤੌਰ ਤੇ ਜੁੜਾਵ ਕਿਸੇ ਪਾਰਟੀ ਨਾਲ ਵੀ ਹੋ ਸਕਦਾ, ਤੁਹਾਡੇ ਕੰਮਕਾਰ ਨੇ, ਤੁਸੀਂ ਉੱਥੇ ਰਹਿੰਦੇ ਹੋ, ਤੁਹਾਡੀਆਂ ਪ੍ਰਾਇੋਰਟੀਜ਼ ਨੇ, ਪਰ ਹੁਣ ਜਿਹੜੇ ਦਿਨਾਂ ਦੇ ਵਿੱਚੋਂ ਆਪਾਂ ਲੰਘ ਰਹੇ ਹਾਂ ਤਾਂ ਇਹ ਇਖਲਾਕੀ ਤੌਰ ਤੇ ਨਹੀਂ ਚਾਹੀਦਾ ਕਿ ਅਸੀਂ ਢੋਲਾਂ ਦੇ ਉੱਤੇ ਠਮੱਕੇ ਲਾਈਏ, ਅਸੀਂ ਲੱਡੂ ਵੰਡੀਏ ਤੇ ਅਸੀਂ ਕਿਸੇ ਤਰ੍ਹਾਂ ਦੀ ਖੁਸ਼ੀ ਜਿਹੜੀ ਆ ਉਹ ਮਨਾਈਏ। ਜੀ ਗੁਰਪ੍ਰੀਤ ਜੀ, ਇਹ ਗੱਲ ਕੁਝ ਦਿਨ ਪਹਿਲਾਂ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਵੱਲੋਂ ਹੁਕਮ ਕੀਤਾ ਗਿਆ ਸੀ ਕਿ ਇਸ ਤਰੀਕੇ ਦਾ ਕੁਝ ਵੀ ਨਾ ਕੀਤਾ ਜਾਵੇ, ਕਿਉਂਕਿ ਇਹ ਦਿਨ ਬਹੁਤ ਹੀ ਸੰਜੀਦਾ ਹੁੰਦੇ ਨੇ, ਬਹੁਤ ਹੀ ਕਹਿ ਲਈਏ ਕਿ ਭਾਵਨਾਤਮਕ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਲੋਕ ਝੰਜੋੜੇ ਹੋਏ ਤੇ ਮਹਿਸੂਸ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਉਹ ਕੁਝ ਵਾਪਰਿਆ ਸੀ ਜਿਸ ਨੂੰ ਅਸੀਂ ਆਪਣੀਆਂ ਅੱਖਾਂ ਦੇ ਵਿੱਚ ਜਦੋਂ ਅੱਖਾਂ ਦਾ ਬੰਦ ਕਰਕੇ ਦੇਖਦੇ ਹਾਂ ਤਾਂ ਝੰਜੋੜਿਆ ਜਾਂਦਾ ਹੈ ਹਰ ਕੋਈ, ਤੇ ਇਸੇ ਮੱਦੇ ਨਜ਼ਰ ਕਿਹਾ ਗਿਆ ਸੀ। ਤੇ ਹੁਣ ਦੇਖਣਾ ਹੋਊਗਾ ਕਿ ਇਸ ਤੇ ਅਮਲ ਕੌਣ ਕਰਦਾ ਹੈ, ਕਿਉਂਕਿ ਕਈ ਵਾਰੀ ਜਦੋਂ ਸੱਤਾ ਦਾ ਨਸ਼ਾ ਚੜ੍ਹਦਾ, ਜਦੋਂ ਜਿੱਤ ਹਾਸਲ ਹੁੰਦੀ ਹੈ ਤਾਂ ਬੰਦਾ ਬਹੁਤੀ ਵਾਰੀ ਪਰਵਾਹ ਨਹੀਂ ਕਰਦਾ, ਕਿਉਂਕਿ ਕਈਆਂ ਦਾ ਤਾਂ ਕੰਮ ਹੀ ਇਹ ਹੁੰਦਾ ਕਿ ਅਸੀਂ ਪਾਵਰ ਹਾਸਲ ਕਰਨੀ ਹੈ, ਤੇ ਜਦੋਂ ਪਾਵਰ ਹਾਸਲ ਹੋ ਜਾਵੇ ਫਿਰ ਬੰਦਾ ਕਈ ਵਾਰੀ ਬਹੁਤ ਵੱਡੇ ਹੁਕਮਾਂ ਨੂੰ ਵੀ ਟਿੱਚ ਜਾਣਦਾ ਹੈ। ਪਰ ਅਸੀਂ ਵੀ ਆਪਣੇ ਅਦਾਰੇ ਵੱਲੋਂ ਬੇਨਤੀ ਕਰਦੇ ਹਾਂ, ਜਿਹੜੇ ਵੀ ਸਾਡੇ ਦਰਸ਼ਕ ਸੁਣ ਰਹੇ ਨੇ, ਜੇਕਰ ਸਾਡੀ ਆਵਾਜ਼ ਉਹਨਾਂ ਉਮੀਦਵਾਰਾਂ ਤੱਕ ਪਹੁੰਚ ਰਹੀ ਹੈ ਜਿਨ੍ਹਾਂ ਦੇ ਅੱਜ ਕਿਸਮਤ ਦਾ ਫੈਸਲਾ ਹੋਣਾ ਹੈ, ਕਿਰਪਾ ਕਰਕੇ ਅਜਿਹਾ ਕੁਝ ਵੀ ਨਾ ਕੀਤਾ ਜਾਵੇ, ਕਿਉਂਕਿ ਜਿਹੜੇ ਸਿੱਖਾਂ ਦੇ ਵੱਡੇ ਅਦਾਰੇ ਨੇ ਜਿਨ੍ਹਾਂ ਦੇ ਵੱਲੋਂ ਹੁਕਮ ਕੀਤਾ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਵਿੱਚ ਅਕੀਦਾ ਰੱਖਦੇ ਨੇ ਸਿੱਖ, ਉਸ ਨਜ਼ਰੀਏ ਦੇ ਨਾਲ ਸੁਪਰੀਮ ਅਦਾਰਾ ਹੈ ਉਹ, ਤੇ ਉਹਨਾਂ ਦੇ ਹੁਕਮ ਦੀ ਜ਼ਰੂਰ ਪਾਲਣਾ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਆਪਣੇ ਵੱਲੋਂ ਵੀ ਸਾਰਿਆਂ ਨੂੰ। ਤੇ ਜੇਕਰ ਰੋਜ਼ਾਨਾ ਦੀ ਗੱਲ ਆਪਾਂ ਕਰਦੇ ਚੱਲੀਏ ਤਾਂ ਇਸ ਸਮੇਂ ਐਸ ਪਰ ਇਲੈਕਸ਼ਨ ਕਮਿਸ਼ਨ ਦੀ ਜੇਕਰ ਵੈਬਸਾਈਟ ਆਪਾਂ ਦੇਖਦੇ ਹਾਂ ਤਾਂ ਉਹਨਾਂ ਦੀ ਵੈਬਸਾਈਟ ਦੇ ਜੋ ਆંકੜੇ ਨੇ ਉਸ ਦੇ ਵਿੱਚ 91 ਦਾ ਆંકੜਾ ਹੀ ਉਹ ਦਿਖਾ ਰਹੇ ਨੇ। ਫਿਲਹਾਲ ਭਾਰਤੀ ਜਨਤਾ ਪਾਰਟੀ ਅੱਗੇ ਦੱਸ ਰਹੇ ਨੇ 33 ਤੇ ਇੰਡੀਆ ਕਹਿ ਲੋ ਵੀ ਕਾਂਗਰਸ ਨੂੰ ਅੱਗੇ ਦੱਸ ਰਹੇ ਨੇ, ਸਮਾਜਵਾਦੀ ਪਾਰਟੀ ਨੂੰ 15 ਤੇ ਅੱਗੇ ਦੱਸਿਆ ਜਾ ਰਿਹਾ ਹੈ, ਤੇਲਗੂ ਦੇਸ਼ਮ ਪਾਰਟੀ ਨੂੰ 6 ਤੇ ਅਤੇ ਆਮ ਆਦਮੀ ਪਾਰਟੀ ਨੂੰ 6 ਤੇ ਅੱਗੇ ਦੱਸਿਆ ਜਾ ਰਿਹਾ ਹੈ। ਜਨਤਾ ਦਲ ਯੂਨਾਈਟਿਡ 2 ਤੇ ਅੱਗੇ ਚੱਲ ਰਹੀ ਹੈ। ਇਹ ਆંકੜੇ ਇਸ ਸਮੇਂ ਜੇਕਰ ਗੱਲ ਕਰੀਏ ਭਾਰਤ ਪੂਰੇ ਦੇ ਨੇ ਤੇ ਉਸੇ ਦੇ ਨਾਲ ਪੰਜਾਬ ਦੀ ਵੀ ਇੱਕ ਵਾਰੀ ਚਾਨਣਾ ਪਾ ਲੈਂਦੇ ਆ ਕਿ ਪੰਜਾਬ ਦੇ ਵਿੱਚ ਇਸ ਸਮੇਂ ਕੀ ਸਥਿਤੀ ਹੈ। ਪੰਜਾਬ ਦੇ ਵਿੱਚ 6-4 ਦੇ ਆંકੜੇ ਨਜ਼ਰ ਆ ਰਹੇ ਨੇ। ਕਹਿ ਲੋ ਵੀ ਕਾਂਗਰਸ ਜਿਹੜੀ ਹੈ ਉਹ 6 ਤੇ ਅੱਗੇ ਚੱਲ ਰਹੀ ਹੈ, ਆਮ ਆਦਮੀ ਪਾਰਟੀ 4 ਤੇ ਅੱਗੇ ਚੱਲ ਰਹੀ ਹੈ ਤੇ ਇੰਡੀਪੈਂਡੈਂਟ ਜਿਹੜੇ ਕੈਂਡੀਡੇਟ ਨੇ ਉਹ 2 ਅੱਗੇ ਚੱਲ ਰਹੇ ਨੇ। ਹੁਣ ਇੰਡੀਪੈਂਡੈਂਟ ਕਿਹੜੇ ਨੇ, ਕਿਹੜੀ ਸੀਟ ਹੈ, ਉਸ ਤੇ ਆਪਾਂ ਕੋਸ਼ਿਸ਼ ਕਰਦੇ ਆ ਕਿ ਆંકੜਾ ਤੁਹਾਡੇ ਅੱਗੇ ਉਹਦੇ ਵਿੱਚ ਸੌਦੀ ਗੁਰਪ੍ਰੀਤ ਵਿੱਚ ਮੈਂ ਤੁਹਾਨੂੰ ਕੱਟ ਰਿਹਾ, ਖਡੂਰ ਸਾਹਿਬ ਤੋਂ ਭਾਈ ਅਮਰਿਤਪਾਲ ਸਿੰਘ ਤੇ ਫਰੀਦਕੋਟ ਤੋਂ ਜਿਹੜੇ ਆ ਸਰਬਜੀਤ ਸਿੰਘ ਖਾਲਸਾ, ਇਹ ਜਿਹੜੇ ਇੱਕ ਵਾਰੀ ਫੇਰ ਅੱਗੇ ਦੱਸਦੇ ਜਾਈਏ, ਦੋਨੋਂ ਹੀ ਹਲਕੇ ਜੁੜਦੇ ਨੇ ਆਪਸ ਦੇ ਵਿੱਚ। ਜਿਹੜਾ ਖਡੂਰ ਸਾਹਿਬ ਦੇ
ਜੇ ਤੁਸੀਂ ਦੱਖਣ ਵੱਲ ਨੂੰ ਥੱਲੇ ਵੱਲ ਨੂੰ ਜਾਂਦੇ ਆ ਤਾਂ ਉਹ ਜਿਹੜਾ ਫਰੀਦਕੋਟ ਦਾ ਜਿਹੜਾ ਹਲਕਾ ਆ ਉਹ ਉੱਥੇ ਜੁੜਦਾ ਹੈ। ਕਰਮਜੀਤ ਅਨਮੋਲ ਲੱਗ ਰਿਹਾ ਸੀ ਵੀ ਬੜੀ ਆਸਾਨੀ ਦੇ ਨਾਲ ਇਸ ਸੀਟ ਨੂੰ ਕੱਢ ਸਕਦੇ ਆ, ਪਰ ਲੋਕਾਂ ਨੇ ਉਸ ਚੀਜ਼ ਦਾ ਬਹੁਤ ਬੁਰਾ ਮਨਾਇਆ ਜਦੋਂ 10-10 20-20 ਕਲਾਕਾਰ ਜਿਹੜੇ ਉਹ ਲੈ ਕੇ ਆਏ ਪੱਟਾਂ ਦੇ ਉੱਤੇ, ਜਦੋਂ ਥਾਪੀਆਂ ਮਾਰਦੀਆਂ ਇਹਨਾਂ ਨੇ ਜਿਹੜੀਆਂ ਸ਼ੁਰੂ ਕਰ ਦਿੱਤੀਆਂ। ਇਹ ਅਕਸਰ ਆਖਿਆ ਜਾਂਦਾ ਸਲੋਗਨ ਵੀ ਚੱਲਿਆ ਸੀ ਇੱਥੇ, ਮੈਂ ਜੋੜ ਦਵਾਂ, ਸਲੋਗਨ ਵੀ ਚੱਲਿਆ ਸੀ ਨਚਾਰ ਵਰਸਸ ਸਰਦਾਰ। ਇੱਕ ਪਾਸੇ ਕਿਹਾ ਜਾ ਰਿਹਾ ਸੀ ਕਿ ਨਚਾਰ ਨੇ, ਦੂਜੇ ਪਾਸੇ ਸਰਦਾਰ ਨੇ। ਇਹ ਗੱਲ ਨੂੰ ਲੋਕਾਂ ਨੇ ਸੱਚੀ ਸੀਰੀਅਸ ਲਿਆ। ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਇਹਨਾਂ ਦੇ ਕੋਲੋਂ ਜੇ ਸਿੱਧੀ ਭਾਸ਼ਾ 'ਚ ਹੀ ਕਹੀਏ, ਲੋਕਾਂ ਦੇ ਵਿੱਚ ਵਿਚਰਦਿਆਂ ਜਿਹੜੇ ਗੱਲਾਂ ਸੁਣੀਆਂ ਨੇ ਜਾਂ ਜਿਹੜੀਆਂ ਔਨ ਏਅਰ ਹੋਈਆਂ ਨੇ, ਉਹਨਾਂ ਦੇ ਵਿੱਚ ਸਿੱਧਾ ਕਹਿ ਰਹੇ ਸੀ ਕਿ ਅਸੀਂ ਇਹਨਾਂ ਤੋਂ ਨਾਚ ਥੋੜੀ ਕਰਾਉਣੇ ਨੇ, ਅਸੀਂ ਕੰਮ ਕਰਾਉਣੇ ਨੇ ਤੇ ਅਸੀਂ ਕੌਮ ਦੀ ਢਿੱਠੀ ਹੋਈ ਪੱਗ ਨੂੰ ਸਿਰ ਤੇ ਰੱਖਣ ਵਾਲਾ ਵਿਅਕਤੀ ਜਿਹੜਾ ਹੈ ਉਸ ਦੇ ਪਰਿਵਾਰ ਦੇ ਲਈ ਅਸੀਂ ਮੁੱਲ ਮੋੜਨਾ ਹੈ। ਸੋ ਉਸੇ ਦਾ ਹੁਣ ਪ੍ਰਮਾਣ ਵੀ ਮਿਲ ਰਿਹਾ, ਨਜ਼ਰ ਆ ਰਿਹਾ ਬਿਲਕੁਲ ਸਾਹਮਣੇ ਇਸ ਸਮੇਂ। ਜੇਕਰ ਜੋ ਮੈਂ ਦੇਖ ਪਾ ਰਿਹਾ ਇਸ ਸਮੇਂ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਨਜ਼ਰੀਏ ਦੇ ਨਾਲ ਸਰਬਜੀਤ ਸਿੰਘ ਖਾਲਸਾ ਅੱਗੇ ਚੱਲ ਰਹੇ ਨੇ ਅਤੇ ਉਹਨਾਂ ਦੀ ਲੀਡ ਜਿਹੜੀ ਹੈ ਉਹ 2300 ਤੋਂ ਵੱਧ ਵੋਟਾਂ ਦੀ ਹੈ। ਕਰਮਜੀਤ ਅਨਮੋਲ ਦੂਸਰੇ ਨੰਬਰ ਤੇ ਨੇ। ਉਸ ਤੋਂ ਬਾਅਦ ਗੱਲ ਕਰੀਏ ਕਾਂਗਰਸ ਦੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਤੀਸਰੇ ਨੰਬਰ ਤੇ ਚੱਲ ਰਹੇ ਨੇ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਜਿਹੜੇ ਨੇ ਉਹ ਚੌਥੇ ਨੰਬਰ ਤੇ ਚੱਲ ਰਹੇ ਨੇ ਤੇ ਹੰਸਰਾਜ ਹੰਸ ਜਿਹੜੇ ਕਹਿੰਦੇ ਸੀ ਕਿ ਮੈਨੂੰ ਕਿਸਾਨਾਂ ਨੇ ਮਿਹਨਤ ਬਣਾ ਦਿੱਤਾ ਹੈ, ਉਹ ਇਸ ਸਮੇਂ ਚੌਥੇ ਨੰਬਰ ਤੇ ਮਾਫ ਕਰਨਾ 5ਵੇਂ ਨੰਬਰ ਤੇ ਚੱਲ ਰਹੇ ਨੇ। ਇਸ ਸਮੇਂ ਹੰਸਰਾਜ 5ਵੇਂ ਨੰਬਰ ਤੇ ਚੱਲ ਰਹੇ ਨੇ। ਬਹੁਤ ਸਾਰੇ ਪੈਂਤੜੇ ਉਹਨਾਂ ਦੇ ਵੱਲੋਂ ਅਪਣਾਏ ਗਏ। ਸਭ ਤੋਂ ਪਹਿਲਾਂ ਇਸੇ ਜਿਹੜੀ ਸੀਟ ਹੈ ਇੱਥੋਂ ਹੀ ਦਲਿਤ ਵਰਸਸ ਕਿਸਾਨ ਏਜੰਡਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸੇ ਸੀਟ ਤੋਂ ਇਹ ਕੋਸ਼ਿਸ਼ਾਂ ਸ਼ੁਰੂ ਹੋਈਆਂ ਕਿ ਦਲਿਤ ਤੇ ਕਿਸਾਨ ਦਾ ਪਾੜਾ ਪਾਇਆ ਜਾਵੇ। ਜਿਹੜੀ ਧਰਮ ਆਧਾਰਿਤ ਰਾਜਨੀਤੀ ਦੇ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ, ਬੇਸ਼ੱਕ ਇਹ ਮੰਨਿਆ ਜਾਂਦਾ ਹੈ ਕਿ ਧਰਮ ਆਧਾਰਿਤ ਰਾਜਨੀਤੀ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦੀ, ਪਰ ਫਿਰ ਵੀ ਜੋ ਡਿਜ਼ਾਈਨ ਹੁੰਦਾ ਹੈ, ਜੋ ਪਿੱਛੋਂ ਹੁਕਮ ਹੁੰਦੇ ਨੇ, ਉਸੇ ਆਧਾਰ ਤੇ ਇਹਨਾਂ ਦੇ ਵੱਲੋਂ ਅੱਗੇ ਸਪੀਚਾਂ ਦਿੱਤੀਆਂ ਜਾਂਦੀਆਂ ਨੇ। ਭਾਵੁਕਤਾ ਦੇ ਵਿੱਚ ਸਪੀਚਾਂ ਦਿੰਦੇ ਨੇ। ਕਹਿੰਦੇ ਕਿ ਕਿਰਪਾਨਾਂ ਲੈ ਕੇ ਮੇਰੀਆਂ ਗੱਡੀਆਂ ਨੂੰ ਘੇਰ ਲਿਆ ਗਿਆ, ਮੈਨੂੰ ਪਟਿਆਲੇ ਦੀ ਰੈਲੀ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਰੱਜ ਕੇ ਜਲੀਲ ਕੀਤਾ ਗਿਆ। ਇਹੋ ਜਿਹੀਆਂ ਗੱਲਾਂ ਜਦੋਂ ਕਰਦੇ ਨੇ ਐ ਲੱਗਦਾ ਹੈ ਕਿ ਜੇਕਰ ਕੋਈ ਹੋਰ ਸਟੇਟ ਹੋਵੇ ਸ਼ਾਇਦ ਉੱਥੇ ਇਸ ਤਰੀਕੇ ਦੀ ਚੱਲ ਵੀ ਜਾਵੇ ਪੈਂਤੜੇਬਾਜ਼ੀ ਕਿ ਇੱਕ ਕਹਿ ਲੋ ਧੜੇ ਨੂੰ ਖੜਾ ਕਰ ਲਿਆ ਜਾਵੇ, ਇੱਕ ਕਹਿ ਲੋ ਕਮਿਊਨਲ ਪਾੜ ਪਾ ਕੇ ਗੱਲ ਅੱਗੇ ਤੋਰੀ ਜਾਵੇ। ਪਰ ਪੰਜਾਬ ਇਹੋ ਜਿਹੀਆਂ ਚੀਜ਼ਾਂ ਨੂੰ ਸਵੀਕਾਰ ਨਹੀਂ ਕਰਦਾ। ਇਸ ਦੀ ਤਾਜ਼ਾ ਉਦਾਹਰਨ ਅਸੀਂ ਬਿਲਕੁਲ ਆਪਣੇ ਸਾਹਮਣੇ ਦੇਖ ਰਹੇ ਹਾਂ। ਜਿਹੜੀਆਂ ਗੱਲਾਂ ਹੰਸਰਾਜ ਹੰਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਕਿ ਮੈਂ ਦਲਿਤ ਪਰਿਵਾਰ ਤੋਂ ਆਉਣਾ, ਮੇਰੇ ਨਾਲ ਇਸ ਕਰਕੇ ਇਸ ਕਿਸਮ ਦਾ ਧੱਕਾ ਕੀਤਾ ਜਾ ਰਿਹਾ, ਕਿਸਾਨ ਮੈਨੂੰ ਹੀ ਕਿਉਂ ਹਰ ਜਗ੍ਹਾ ਤੇ ਘੇਰ ਰਹੇ ਨੇ। ਸੋ ਉਸ ਦਾ ਕਿਸਾਨਾਂ ਨੇ, ਮਜ਼ਦੂਰਾਂ ਨੇ ਸਪਸ਼ਟ ਜਵਾਬ ਦੇ ਦਿੱਤਾ ਹੈ ਕਿ ਜਿਹੜਾ ਪਾੜਾ ਤੁਸੀਂ ਪਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹ ਪਾੜਾ ਇੱਥੇ ਨਹੀਂ ਪੈਣ ਦਿੱਤਾ ਜਾਊਗਾ। ਸੋ ਕੁੱਲ ਮਿਲਾ ਕੇ ਇਸ ਸਮੇਂ ਦੋ ਜਿਹੜੇ ਇੰਡੀਪੈਂਡੈਂਟ ਉਮੀਦਵਾਰ ਨੇ ਉਹ ਅੱਗੇ ਚੱਲ ਰਹੇ ਨੇ। ਉਹ ਦੋ ਕਿਹੜੇ ਨੇ ਤੁਹਾਡੇ ਨਾਲ ਸਾਂਝ ਪਾਈ ਹੈ। ਸਰਬਜੀਤ ਸਿੰਘ ਖਾਲਸਾ ਅੱਗੇ ਚੱਲ ਰਹੇ ਨੇ ਫਰੀਦਕੋਟ ਤੋਂ ਤੇ ਖਡੂਰ ਸਾਹਿਬ ਤੋਂ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਇਸ ਸਮੇਂ ਵੱਡੀ ਲੀਡ ਹੋ ਗਈ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ 11,000 ਤੋਂ ਵੱਧ ਦੀ ਲੀਡ ਹੋ ਚੁੱਕੀ ਹੈ ਇਸ ਸਮੇਂ ਅੰਮ੍ਰਿਤਪਾਲ ਸਿੰਘ ਦੀ। 11,000 ਲੱਗਦਾ ਹੈ ਆਸਾਨੀ ਦੇ ਨਾਲ ਗੁਰਪ੍ਰੀਤ, ਲੱਗਦਾ ਹੈ ਬੜੀ ਆਸਾਨੀ ਦੇ ਨਾਲ ਇਹ ਸੀਟ ਜਿਹੜੀ ਆ ਉਹ ਕੱਢ ਲੈਣਗੇ। ਇਹ ਜਿਹੜਾ ਇਸ ਟਾਈਮ ਆਪਣੇ ਸਾਹਮਣੇ ਜਿਹੜਾ ਆ ਉਹ ਚੱਲ ਰਿਹਾ ਆ, ਆਪਾਂ ਜਿਹੜਾ ਇਸ ਨੂੰ ਦੇਖ ਰਹੇ ਹੈਗੇ ਆ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਇਹਨਾਂ ਦੀ ਜਿਹੜੀ ਇਸ ਟਾਈਮ बढ़त ਉਹ ਲਗਾਤਾਰ ਵੱਧਦੀ ਜਾ ਰਹੀ ਹੈਗੀ ਆ ਜੀ। ਇਸੇ ਦੇ ਨਾਲ ਜੇਕਰ ਗੱਲ ਜਲੰਧਰ ਦੀ ਕਰੀਏ ਤਾਂ ਜਲੰਧਰ ਤੋਂ ਵੀ ਚਰਨਜੀਤ ਸਿੰਘ ਚੰਨੀ ਬਹੁਤ ਵੱਡਾ ਫਰਕ, ਬਹੁਤ ਵੱਡੇ ਮਾਰਜਨ ਦੇ ਨਾਲ ਅੱਗੇ ਚੱਲ ਰਹੇ ਨੇ। ਜਲੰਧਰ ਦੀ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ 10,000 ਵੋਟਾਂ ਦੀ ਲੀਡ ਨਾਲ ਅੱਗੇ ਨੇ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਸੁਸ਼ੀਲ ਕੁਮਾਰ ਰਿੰਕੂ ਨੇ ਜਿਹੜੇ ਕਿ ਦੂਸਰੇ ਨੰਬਰ ਤੇ 24,000 ਤੋਂ ਵੱਧ ਵੋਟਾਂ ਇਸ ਸਮੇਂ ਤੱਕ ਉਹਨਾਂ ਨੂੰ ਭੁਗਤੀਆਂ ਨੇ। ਤੇ ਜਦੋਂ ਗੱਲ ਚਰਨਜੀਤ ਸਿੰਘ ਚੰਨੀ ਦੀ ਕਰਦੇ ਆ 35,000 ਤੋਂ ਵੱਧ ਵੋਟਾਂ ਉਹਨਾਂ ਨੂੰ ਭੁਗਤ ਚੁੱਕੀਆਂ ਨੇ। ਤੇ ਜਦੋਂ ਪੰਜਾਬ ਦੀ ਸੱਤਾਧਾਰੀ ਪਾਰਟੀ ਦੀ ਗੱਲ ਕਰਦੇ ਆ, ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ, ਜਿਹੜੇ ਬਾਰ-ਬਾਰ ਦਾਅਵਾ ਕਰ ਰਹੇ ਸੀ ਹਰੇਕ ਰੈਲੀ, ਹਰੇਕ ਰੋਡ ਸ਼ੋਅ ਦੇ ਵਿੱਚ, ਮੇਰੇ ਕੋਲ ਇੱਥੇ ਆંકੜਾ ਵੀ ਸੀ ਜਿਸ ਦੇ ਵਿੱਚ ਮੈਂ ਦੱਸ ਸਕਦਾ ਜੀ, ਪੰਜਾਬ ਦੇ ਵਿੱਚ ਸਭ ਤੋਂ ਵੱਧ ਰੈਲੀਆਂ ਜੇਕਰ ਕੀਤੀਆਂ ਨੇ ਉਹ ਆਮ ਆਦਮੀ ਪਾਰਟੀ ਨੇ ਕੀਤੀਆਂ ਨੇ
68 ਰੈਲੀਆਂ ਤੇ ਰੋਡ ਸ਼ੋਅ ਆਮ ਆਦਮੀ ਪਾਰਟੀ ਨੇ ਕੀਤੇ, ਭਾਜਪਾ ਨੇ 31 ਜਿਹੜੇ ਰੋਡ ਸ਼ੋਅ ਤੇ ਰੈਲੀਆਂ ਕੀਤੀਆਂ, ਸ਼੍ਰੋਮਣੀ ਅਕਾਲੀ ਦਲ ਨੇ 57 ਅਤੇ ਕਾਂਗਰਸ ਨੇ 48, ਬਸਪਾ ਨੇ 6 ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ 14 ਰੈਲੀਆਂ ਤੇ ਰੋਡ ਸ਼ੋਅ ਕੀਤੇ। ਪਰ ਜੇਕਰ ਗੱਲ ਕਰੀਏ ਸਭ ਤੋਂ ਵੱਧ ਰੋਡ ਸ਼ੋਅ ਤੇ ਰੈਲੀਆਂ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਗੱਲ, ਜਿੱਥੇ ਹਰੇਕ ਸਟੇਜ ਤੋਂ ਹਰੇਕ ਜਗ੍ਹਾ ਤੋਂ ਭਗਵੰਤ ਮਾਨ ਸਾਹਿਬ ਧੜੱਲੇ ਦੇ ਨਾਲ ਇਹ ਗੱਲ ਆਖ ਰਹੇ ਸੀ ਕਿ ਅਸੀਂ 13 ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰਾਂਗੇ। ਫਿਲਹਾਲ ਦੇ ਲਈ ਉਹ ਜਿੱਤ ਨਜ਼ਰ ਨਹੀਂ ਆ ਰਹੀ। ਬੇਸ਼ੱਕ ਉਹ ਲੀਡ ਕੁਝ ਜਗ੍ਹਾ ਤੇ ਚੱਲ ਰਹੀ ਹੈ, ਪਰ 13 ਦੀਆਂ 13 ਦਾ ਸੀਟਾਂ ਦਾ ਜਿਹੜਾ ਦਾਅਵਾ ਸੀ, ਇੱਕ ਸਾਈਕੋਲੋਜੀਕਲ ਤਰੀਕੇ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਗੱਲ ਜਿਹੜੀ ਹੁੰਦੀ ਹੈ ਕਿ ਆਪਣੇ ਨਾਲ ਜੋੜਨਾ ਹੈ ਕਿ ਅਸੀਂ ਹੀ ਜਿੱਤ ਰਹੇ ਹਾਂ, ਤੁਸੀਂ ਆਪਣੀ ਵੋਟ ਸਾਡੇ ਹੱਕ 'ਚ ਭੁਗਤਾਓ, ਉਹ ਨਜ਼ਰ ਨਹੀਂ ਆ ਰਹੀ। ਜਲੰਧਰ ਤੋਂ ਗੱਲ ਕਰੀਏ ਤੇ ਪਵਨ ਕੁਮਾਰ ਟੀਨੂ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਲਿਆਂਦੇ ਗਏ ਸੀ ਉਮੀਦਵਾਰ ਆਪਣੇ ਵੱਲ, ਉਹ ਇਸ ਸਮੇਂ ਤੀਜੇ ਨੰਬਰ ਤੇ ਚੱਲ ਰਹੇ ਨੇ। 16,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਇਸ ਸਮੇਂ ਪਿੱਛੇ ਚੱਲ ਰਹੇ ਨੇ। ਨਾਲ ਹੀ ਅਗਲੀ ਐਸਸੀ ਸੀਟ ਜਿਹੜੀ ਹੁਸ਼ਿਆਰਪੁਰ ਹੈ, ਉੱਥੇ ਦੀ ਵੀ ਗੱਲ ਕਰ ਲਈਏ, ਉੱਥੋਂ ਰਾਜਕੁਮਾਰ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ ਅੱਗੇ ਚੱਲ ਰਹੇ ਨੇ, ਪਰ ਮਾਰਜਨ ਇੱਥੇ ਬਹੁਤ ਥੋੜਾ ਹੈ, ਟੱਕਰ ਨੈਕ ਟੂ ਨੈਕ ਚੱਲ ਰਹੀ ਹੈ। ਯਾਮਨੀ ਗੋਮਰ ਦੂਸਰੇ ਨੰਬਰ ਤੇ ਨੇ ਤੇ ਇੱਥੋਂ ਪਹਿਲਾਂ ਰਹੇ ਐਮਪੀ ਜਿਹੜੇ ਨੇ ਸੋਮ ਪ੍ਰਕਾਸ਼, ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਇਸ ਸਮੇਂ ਤੀਜੇ ਨੰਬਰ ਤੇ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਸੋਹਣ ਸਿੰਘ ਠੰਡਰ ਉਮੀਦਵਾਰ ਸੀ, ਉਹ ਚੌਥੇ ਨੰਬਰ ਤੇ ਚੱਲ ਰਹੇ ਨੇ। ਪੰਜਵੇਂ ਨੰਬਰ ਤੇ ਰਣਜੀਤ ਕੁਮਾਰ ਬਹੁਜਨ ਸਮਾਜ ਪਾਰਟੀ ਦੇ ਚੱਲ ਰਹੇ ਨੇ, ਕਿਉਂਕਿ ਜਿਹੜਾ ਹੁਸ਼ਿਆਰਪੁਰ ਹੈ ਤੇ ਬਹੁਜਨ ਸਮਾਜ ਪਾਰਟੀ ਦਾ ਆਧਾਰ ਹੋਇਆ ਸੀ, ਉੱਥੋਂ ਮੰਨਿਆ ਜਾਂਦਾ ਹੈ ਕਿ ਇੱਥੇ ਹੀ ਪੈਰ ਲੱਗੇ ਸੀ ਬਹੁਜਨ ਸਮਾਜ ਪਾਰਟੀ ਦੇ। ਸਾਹਿਬ ਕਾਂਸ਼ੀ ਰਾਮ ਦੀ ਗੱਲ ਕੀਤੀ ਜਾਂਦੀ ਹੈ, ਉਹ ਇੱਥੋਂ 96 ਚ ਜਿੱਤਦੇ ਨੇ। 92 ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਜਿਹੜੀ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ 8 ਉਮੀਦਵਾਰ ਜਿੱਤੇ ਸੀ ਬਸਪਾ ਦੇ, ਤੇ ਉਸ ਸਮੇਂ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਇਹ ਆਏ ਸਨ ਬਸਪਾ ਵਾਲੇ, ਪਰ ਉਸ ਤੋਂ ਬਾਅਦ ਲਗਾਤਾਰ ਬੈਕਫੁੱਟ ਤੇ ਜਾਂਦੀ ਹੋਈ ਬਸਪਾ ਨਜ਼ਰ ਆ ਰਹੀ ਹੈ। ਹਾਲਾਂਕਿ ਜਲੰਧਰ ਦੇ ਵਿੱਚ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਜਿਹੜੇ ਬਲਵਿੰਦਰ ਕੁਮਾਰ ਜਲੰਧਰ ਤੋਂ ਉਮੀਦਵਾਰ ਨੇ ਉਹ ਬਹੁਤ ਵਧੀਆ ਪਰਫਾਰਮ ਕਰਨਗੇ, ਪਰ ਉਹ ਵੀ ਉਹਨਾਂ ਦੀ ਵੀ ਜੇਕਰ ਗੱਲ ਕਰੀਏ ਉਹ ਵੀ ਇਸ ਸਮੇਂ 5ਵੇਂ ਨੰਬਰ ਤੇ ਚੱਲ ਰਹੇ ਨੇ। ਚੌਥੇ ਨੰਬਰ ਤੇ ਜਲੰਧਰ ਤੋਂ ਮਹਿੰਦਰ ਸਿੰਘ ਕੇਪੀ ਚੱਲ ਰਹੇ ਨੇ ਅਤੇ 5ਵੇਂ ਨੰਬਰ ਤੇ ਬਲਵਿੰਦਰ ਕੁਮਾਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ, ਤੇ ਸਾਡਾ ਦੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਹਾਲਾਂਕਿ ਪੰਜਾਬ ਦੇ ਵਿੱਚ ਜਦੋਂ ਜਲੰਧਰ ਇਹ ਵਾਲੀ ਬੈਲਟ ਦੀ ਗੱਲ ਕਰਦੇ ਆ ਤਾਂ ਇੱਧਰ ਮੰਨਿਆ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦਾ ਬਹੁਤਾ ਆਧਾਰ ਨਹੀਂ ਹੈ, ਪਰ ਇੱਥੇ 6ਵੇਂ ਨੰਬਰ ਤੇ ਆ ਗਏ ਨੇ ਜਿਹੜੇ ਸਰਬਜੀਤ ਸਿੰਘ ਖਾਲਸਾ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ। ਸੋ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ 5 ਤੇ 2 ਦਾ ਆંકੜਾ ਹੋ ਚੁੱਕਿਆ ਹੈ। 5 ਤੇ ਕਾਂਗਰਸ ਅੱਗੇ ਚੱਲ ਰਹੀ ਹੈ, 5 ਤੇ ਹੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਤੇ 2 ਤੇ ਇੰਡੀਪੈਂਡੈਂਟ ਉਮੀਦਵਾਰ ਜਿਹੜੀ ਕਿ ਗੱਲ ਕੀਤੀ ਭਾਈ ਅਮਰਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਅੱਗੇ ਚੱਲ ਰਹੇ ਨੇ। ਜੀ ਬਿਲਕੁਲ। ਸੋ ਇਹ ਲਗਾਤਾਰ ਜਿਹੜੀਆਂ ਅਪਡੇਟਸ ਆ ਇਹ ਆਪਣੇ ਸਾਹਮਣੇ ਜਿਹੜੀਆਂ ਉਹ ਆ ਰਹੀਆਂ ਨੇ, ਤੇ ਜੇ ਦੇਖਿਆ ਜਾਵੇ ਤਾਂ ਇੱਕ ਜਿਹੜੀ ਇੰਟਰਸਟਿੰਗਲੀ ਕਹਿ ਸਕਦੇ ਹਾਂ ਗੁਰਪ੍ਰੀਤ ਵੀ ਇਲੈਕਸ਼ਨ ਕਮਿਸ਼ਨ ਵਾਲੇ ਲੁਧਿਆਣੇ ਦਾ ਜੇ ਕੋਈ ਅਪਡੇਟ ਨਹੀਂ ਜਿਹੜਾ ਉਹ ਕਰ ਰਹੇ, ਉਹਨਾਂ ਨੇ ਬਾਕੀ ਸਾਰਿਆਂ ਦਾ ਅਪਡੇਟ ਜਿਹੜਾ ਉਹ ਕੀਤਾ ਆ। ਲੁਧਿਆਣੇ ਦੇ ਵਿੱਚ ਸ਼ੁਰੂਆਤ ਚ ਆਪਾਂ ਦੇਖਿਆ ਸੀਗਾ ਵੀ ਲੀਡ ਦੇ ਵਿੱਚ ਰਾਜਾ ਵੜਿੰਗ ਜਿਹੜਾ ਆ ਉਹ ਉਸ ਟਾਈਮ ਦੇ ਉੱਤੇ ਆਏ ਸੀਗੇ। ਸੋ ਹੁਣ ਤੱਕ ਜੇ ਲੇਟੈਸਟ ਅਪਡੇਟ ਆਪਣੇ ਦਰਸ਼ਕਾਂ ਦੇ ਨਾਲ ਆਪਣੇ ਸਰੋਤਿਆਂ ਦੇ ਨਾਲ ਸਾਂਝ ਪਾਉਂਦੇ ਜਾਈਏ ਤਾਂ ਇੰਡੀਆ ਅਲਾਇੰਸ ਨੇ ਵੀ 200 ਦਾ ਅੰਕੜਾ ਪਾਰ ਜਿਹੜਾ ਉਹ ਕਰ ਲਿਆ ਆ। ਐਨਡੀਏ 277 ਦੇ ਉੱਤੇ, ਇੰਡੀਆ ਅਲਾਇੰਸ 205 ਦੇ ਉੱਤੇ, ਤੇ ਬਾਕੀ ਜਿਹੜੇ ਆ ਉਹ 22 ਦੇ ਉੱਤੇ ਅੱਗੇ ਚੱਲ ਰਹੇ ਆ, ਤੇ 38 ਦਾ ਜਿਹੜਾ ਇਸ ਟਾਈਮ ਆ ਉਹਦਾ ਨਤੀਜਾ ਜਾਂ ਉਹਦਾ ਰੁਝਾਨ ਆਉਣਾ ਬਾਕੀ ਆ। ਨਤੀਜਾ ਤਾਂ ਸਿਰਫ ਇੱਕ ਹੀ ਆਇਆ ਆ, ਉਹ ਵੀ ਇਲੈਕਸ਼ਨਾਂ ਤੋਂ ਪਹਿਲਾਂ ਹੀ ਜਿਹੜਾ ਉਸ ਦਾ ਨਤੀਜਾ ਆਪਣੇ ਸਾਹਮਣੇ ਜਿਹੜਾ ਉਹ ਆ ਚੁੱਕਾ ਸੀਗਾ। ਤੇ ਸੋ ਸਰੋਤਿਆਂ ਨੂੰ ਦੱਸਦੇ ਜਾਈਏ, ਇਸ ਵਾਰ ਪਹਿਲੀ ਵਾਰੀ ਹੋਇਆ ਆਪਣੇ ਰਾਜਕਨਵੀਰ ਸਿੰਘ ਜੀ ਤੇ ਗੁਰਪ੍ਰੀਤ ਜੀ ਭਈ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਪਿਛਲੀ ਵਾਰੀ ਆਮ ਆਦਮੀ ਪਾਰਟੀ ਦੀ ਬੜੇ ਇਕੱਠ ਹੁੰਦੇ ਸੀ, ਬੜੀਆਂ ਪਾਰਟੀਆਂ ਹੁੰਦੀਆਂ ਸੀਆਂ, ਟੈਂਟ ਲੱਗਦੇ ਸੀ, ਨਗਰ ਕੀਰਤਨਾਂ ਦੇ ਉੱਤੇ ਵੀ ਇਸ ਵਾਰੀ ਸਭ ਮਿਸਿੰਗ ਦੇਖਿਆ ਗਿਆ। ਇੱਦਾਂ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਬਹੁਤ ਲੰਬੇ ਸਮੇਂ ਤੋਂ ਨਹੀਂ ਹੁੰਦੇ, ਕਾਂਗਰਸ ਦੇ ਵੀ ਕਿਤੇ ਚੋਰੀ ਚਾਰੀ ਲਾਉਂਦੇ ਹੁੰਦੇ ਸੀ, ਉਹ ਵੀ ਨਹੀਂ ਹੋਏ। ਬੀਜੇਪੀ ਦੇ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਆ ਕਿੰਨ ਲਾਣੇ ਹੈਗੇ, ਕਿਸਾਨਾਂ ਦੇ ਨਾਲ ਕਿੰਨਾ ਧੱਕਾ ਹੋਇਆ ਸੀ।
ਸੋ ਅਮਰੀਕਾ ਦੇ ਵਿੱਚ ਕੋਈ ਵੀ ਜਿਹੜੀ ਆ ਇਲੈਕਸ਼ਨ ਜਿਹੜੀ ਇਸ ਟਾਈਮ ਇੰਡੀਆ 'ਚ ਹੋ ਰਹੀ ਆ, ਉਹਦਾ ਕਿਸੇ ਨੇ ਕੋਈ, ਮੈਨੂੰ ਲੱਗਦਾ ਨਹੀਂ ਵੀ ਬਾਹਲੀ ਜਿਹੜੀ ਸਪੋਰਟ ਕੀਤੀ ਹੈਗੀ ਓਪਨਲੀ। ਬਿਲਕੁਲ, ਜੇ ਦੇਖਿਆ ਜਾਵੇ ਆਪਾਂ ਅਮਰੀਕਾ ਦੀ ਜੇ ਗੱਲ ਕਰਦੇ ਜਾਈਏ, ਅਮਰੀਕਾ ਦੇ ਜਿੰਨੇ ਵੀ ਇੱਥੇ ਬਾਹਰ ਵਸਦੇ, ਚਾਹੇ ਪੰਜਾਬੀ ਆ ਤੇ ਚਾਹੇ ਭਾਰਤੀ ਆ, ਉਹਨਾਂ ਨੇ ਕਹਿ ਲਓ ਵੀ ਬਹੁਤ ਜ਼ਿਆਦਾ ਛਿੱਤਰ ਹੀ ਖਾਦੇ ਆ। ਜਿੰਨੀ ਵਾਰੀ ਵੀ ਕੋਈ ਆਇਆ ਆ, ਮਨਪ੍ਰੀਤ ਬਾਦਲ ਆਇਆ PPP, ਉਹ ਪੀਂਪੜੀ ਵਜਾ ਕੇ ਚਲਾ ਗਿਆ, ਕੁਛ ਨਹੀਂ ਜਿਹੜਾ ਉਹ ਬਣਿਆ। ਆਮ ਆਦਮੀ ਪਾਰਟੀ ਦੇ ਲਈ ਇਹਨਾਂ ਨੇ ਬਹੁਤ ਜ਼ੋਰ ਲਾਇਆ, ਜਿਹੜੇ ਇੱਥੋਂ ਦੇ NRI ਆ ਸਾਰਿਆਂ ਨੇ ਉਸ ਦੇ ਵਿੱਚ ਜਿਹੜਾ ਜ਼ੋਰ ਲਾਇਆ, ਉਦੋਂ ਜਿਹੜਾ ਉਹ ਕੁਛ ਨਹੀਂ ਬਣਿਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਕੀਤਾ, ਉੱਥੇ ਆਮ ਆਦਮੀ ਪਾਰਟੀ ਜਿੱਤੀ, ਭਗਵੰਤ ਮਾਨ ਜਿਹੜਾ ਉਹ ਮੁੱਖ ਮੰਤਰੀ ਜਿਹੜਾ ਉਹ ਬਣਿਆ। ਤੇ ਇਸ ਵਾਰ ਬਿਲਕੁਲ ਹੀ ਮੰਨਫੀ ਜਿਹੜਾ ਆ ਰੁਝਾਨ ਨਜ਼ਰ ਆਇਆ ਵੀ ਅਮਰੀਕਾ ਦੇ ਵਿੱਚ ਕਿਸੇ ਨੇ ਕੋਈ ਬਾਹੜਾ ਜਿਹੜਾ ਉਹ ਫਿਕਰ ਕੀਤਾ ਹੋਵੇ, ਜਾਂ ਕਿਤੇ ਨਾ ਕਿਤੇ ਮੰਨ ਚੁੱਕੇ ਸੀਗੇ ਵੀ ਭਾਈ ਇੱਥੇ ਤਾਂ ਜੋ ਮਰਜ਼ੀ ਕਰ ਲੋ, ਭਾਜਪਾ ਨੇ ਹੀ ਜਿਹੜਾ ਉਹ ਰਹਿਣਾ ਆ। ਆਈ ਥਿੰਕ ਗੁਰਪ੍ਰੀਤ ਜੀ ਤੇ ਹਰਜੋਤ ਜੀ, ਇੱਥੇ ਇਸ ਟਾਈਮ ਜਿਹੜਾ ਸਭ ਤੋਂ ਵੱਡਾ ਸਵਾਲ ਆ ਰਿਹਾ ਆ, ਜਿਸ ਦੇ ਅੰਦਾਜ਼ੇ ਜਾਂ ਜਿਸ ਦੇ ਅੰਦੇਸ਼ੇ ਜਿਹੜੇ ਆ ਉਹ ਮਾੜੇ ਮਾੜੇ ਨਜ਼ਰ ਆਉਣੇ ਸ਼ੁਰੂ ਹੋਏ ਸੀਗੇ ਵੀ ਕੀ, ਚਲੋ ਮੰਨ ਲਿਆ ਜਾਵੇ ਜੇ ਰੁਝਾਨ ਨਤੀਜਿਆਂ 'ਚ ਬਦਲਦੇ ਆ, ਸਰਕਾਰ ਤਾਂ ਭਾਜਪਾ ਵਾਲੇ NDA ਵਾਲਾ ਅਲਾਇੰਸ ਜਿਹੜਾ ਉਹ ਬਣਾ ਲੂਗਾ, ਪਰ ਇੰਨਾ ਜ਼ਿਆਦਾ ਬੈਡ ਪਰਫਾਰਮੈਂਸ ਦੇ ਉੱਤੇ ਮੋਦੀ ਦਾ ਕੀ ਹਸ਼ਰ ਹੋ ਸਕਦਾ ਆ। ਨਾਗਪੁਰ ਵਾਲੇ ਜਿਹੜਾ ਮੰਨਿਆ ਜਾ ਰਿਹਾ ਵੀ RSS ਵਾਲੇ ਖਾਸੇ ਖਫਾ ਨਜ਼ਰ ਆ ਰਹੇ ਆ ਮੋਦੀ ਤੋਂ, ਤੇ ਜੇ ਵਾਕਿਆ ਹੀ ਉਹ ਇੰਨੇ ਜ਼ਿਆਦਾ ਲੂਜ਼ ਕਰ ਜਾਂਦਾ ਆ, ਮਸਾ ਹੀ ਸਰਕਾਰ ਬਣਾਉਣ ਦੇ ਕਾਬਲ ਜਿਹੜਾ ਆ ਉਹ NDA ਨੂੰ ਜਾਂ ਭਾਜਪਾ ਨੂੰ ਲੈ ਕੇ ਆਉਂਦਾ ਆ। ਰਿਪੋਰਟਾਂ ਤਾਂ ਇਹ ਵੀ ਅੰਦਰ ਖਾਤੇ ਆ ਰਹੀਆਂ ਸੀ ਵੀ RSS ਵਾਲੇ ਇਸ ਨੂੰ ਬਦਲ ਕੇ ਕਿਸੇ ਹੋਰ ਨੂੰ ਜਿਹੜਾ ਆ ਉਹ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਦੇਖਣਾ ਚਾਹੁੰਦੇ ਆ। ਕਿਤੇ ਨਾ ਕਿਤੇ ਉਹਨਾਂ ਨੇ ਇਹ ਦੇਖਿਆ, ਹਾਂ ਇਹ ਹਿੰਦੂਤਵ ਉਹ ਕਰੀ ਤੇ ਜਾਂਦਾ ਆ, ਪਰ ਅੰਦਰ ਖਾਤੇ ਉਹ ਕਿਤੇ ਨਾ ਕਿਤੇ ਬਿਜ਼ਨਸਮੈਨਾਂ ਦਾ ਜ਼ਿਆਦਾ ਹੋ ਕੇ ਰਹਿ ਗਿਆ। RSS ਨੂੰ ਇਹ ਖਤਰਾ ਲੱਗ ਰਿਹਾ ਆ ਵੀ ਕਿਤੇ ਸਾਡਾ ਏਜੰਡਾ ਆ ਉਹ ਪਿੱਛੇ ਨਾ ਰਹਿ ਜਾਵੇ। ਜੀ ਗੁਰਪ੍ਰੀਤ ਜੀ, ਇਹ ਗੱਲ ਜ਼ਰੂਰ ਮੰਨੀ ਜਾ ਰਹੀ ਹੈ ਕਿ ਬਹੁਤ ਜਗ੍ਹਾ ਤੋਂ ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ RSS ਇਸ ਤੋਂ ਹੀ ਖਤਰਾ ਹੁਣ ਮਹਿਸੂਸ ਕਰਨਾ ਸ਼ੁਰੂ ਕਰ ਚੁੱਕੀ ਹੈ। ਬਹੁਤ ਜਗ੍ਹਾ ਤੇ ਜਿਹੜੇ RSS ਦਾ ਕੋਰ ਵੋਟਰ ਹੁੰਦਾ ਹੈ ਜਾਂ RSS ਦਾ ਜਿਹੜਾ ਵਰਕਰ ਹੈ, ਉਹ ਤੁਰਿਆ ਹੀ ਨਹੀਂ, ਘਰੋਂ ਨਿਕਲਿਆ ਹੀ ਨਹੀਂ ਨਿਰਾਸ਼ਾ ਦੇ ਵਿੱਚ, ਕਿਉਂਕਿ RSS ਦੀ ਬੈਕਿੰਗ ਜਿਹੜੀ ਉਹਨਾਂ ਲੋਕਾਂ ਨੂੰ ਸੀ। ਇਹ ਬਹੁਤ ਜਗ੍ਹਾ ਤੇ ਗੱਲਾਂ ਸਾਹਮਣੇ ਆਈਆਂ ਨੇ ਕਿ ਉੱਥੇ ਵੋਟ ਪ੍ਰਤੀਸ਼ਤ ਘਟਣ ਦਾ ਕਾਰਨ ਇਹ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਵੋਟ ਭੁਗਤਾਉਣੀ ਹੁੰਦੀ ਹੈ, ਕਿਉਂਕਿ RSS ਨਾਗਪੁਰ ਵਾਲੀ ਜਿਹੜੀ RSS ਹੈ ਉਸ ਦਾ ਬਹੁਤ ਸਟਰੋਂਗ ਆਧਾਰ ਹੈ ਉਹਨਾਂ ਹਿੰਦੀ ਬੈਲਟ ਦੇ ਵਿੱਚ, ਜਿੱਥੋਂ ਹਮੇਸ਼ਾ ਹੀ ਜਿੱਤ ਨਿਰਧਾਰਤ ਹੋਣੀ ਹੁੰਦੀ ਹੈ, ਉਸ ਜਗ੍ਹਾ ਦੀ ਜੇਕਰ ਗੱਲ ਕਰੀਏ ਉੱਥੋਂ ਵੋਟ ਨਹੀਂ ਭੁਗਤੀ। ਪਰ ਇੱਥੇ ਹੀ ਜਦੋਂ ਤੁਸੀਂ ਗੱਲ ਕਰ ਰਹੇ ਸੀ, ਮੈਂ ਕਿਹਾ ਆਪਾਂ ਜ਼ਰਾ ਆંકੜਾ ਉੱਥੇ ਦਾ ਵੀ ਦੱਸ ਦਈਏ ਜਿੱਥੋਂ ਓਰੀਜਨਲੀ ਆਉਂਦੇ ਨੇ ਪ੍ਰਧਾਨ ਮੰਤਰੀ ਮੋਦੀ ਹੁਣੀ। ਗੁਜਰਾਤ ਦੀ ਗੱਲ ਕਰੀਏ ਤਾਂ ਗੁਜਰਾਤ ਦੇ ਵਿੱਚ ਇਸ ਸਮੇਂ 23 ਸੀਟਾਂ ਦੇ ਉੱਪਰ 23 ਚੋਂ ਵੀ 22 ਦੇ ਉੱਪਰ ਅੱਗੇ ਚੱਲ ਰਹੀ ਹੈ ਭਾਜਪਾ। ਇੱਕ ਤੇ ਉੱਥੋਂ ਜਿੱਤ ਅਨਾਉਂਸ ਹੋ ਹੀ ਚੁੱਕੀ ਸੀ, ਸੂਰਤ ਦੀ ਜਿਹੜੀ ਗੱਲ ਕਰਦੇ ਆ। ਪਿੱਛੇ ਬਚੀਆਂ 3 ਸੀਟਾਂ ਦੇ ਉੱਪਰ ਕਾਂਗਰਸ ਅੱਗੇ ਚੱਲਦੀ ਹੈ। ਇਹ ਗੁਜਰਾਤ ਦਾ ਹਾਲ ਹੈ। 26 ਦੀਆਂ 26 ਵੈਸੇ ਉੱਥੇ ਇਹਨਾਂ ਨੇ ਲਗਾਤਾਰ ਪ੍ਰਚਾਰ ਕੀਤਾ ਕਿ ਉੱਥੇ ਬਿਲਕੁਲ ਸਵੀਪ ਵਿਨ ਕਰਨੀ ਹੈ, ਪਰ ਦੇਖੋ ਅੱਗੇ ਬਣਦਾ ਕੀ ਹੈ। ਜੋ ਜੇਕਰ ਐਜ਼ ਪਰ ਇਲੈਕਸ਼ਨ ਕਮਿਸ਼ਨ ਵੈਬਸਾਈਟ ਦੇ ਅੰਕੜਿਆਂ ਦੇ ਹਿਸਾਬ ਨਾਲ ਦੱਸ ਦਈਏ ਤਾਂ 152 ਸੀਟਾਂ ਦੇ ਉੱਪਰ ਭਾਰਤੀ ਜਨਤਾ ਪਾਰਟੀ ਇਸ ਸਮੇਂ ਲੀਡ ਕਰ ਰਹੀ ਹੈ ਤੇ ਕਾਂਗਰਸ 61, ਸਮਾਜਵਾਦੀ ਪਾਰਟੀ 32 ਸੀਟਾਂ ਦੇ ਉੱਪਰ, ਤੇਲਗੂ ਦੇਸ਼ਮ ਪਾਰਟੀ 12 ਸੀਟਾਂ ਦੇ ਉੱਪਰ, ਸ਼ਿਵ ਸੈਨਾ 7 ਸੀਟਾਂ ਦੇ ਉੱਪਰ ਲੀਡ ਕਰ ਰਹੀ ਹੈ। ਕਮਿਊਨਿਸਟ ਪਾਰਟੀ ਜਿਹੜੀ ਮਾਰਕਸਵਾਦੀ ਹੈ 4 ਸੀਟਾਂ ਦੇ ਉੱਪਰ ਉਹ ਲੀਡ ਕਰ ਰਹੀ ਹੈ। ਇਹ ਹੈ ਪੂਰੇ ਦੇਸ਼ ਦਾ ਜੇਕਰ ਰੁਝਾਨ ਦੀ ਗੱਲ ਕਰੀਏ। ਤੇ ਹੁਣ ਇਸ ਤੋਂ ਅੱਗੇ ਜਾ ਕੇ ਜੇਕਰ ਆਪਾਂ ਵੈਸਟ ਬੰਗਾਲ ਦੀ ਗੱਲ ਕਰ ਲਈਏ, ਜਿੱਥੇ ਬਹੁਤ ਜ਼ੋਰ ਲੱਗਦਾ ਹੈ ਮੋਦੀ ਸਾਹਿਬ ਦਾ, ਉਹਨਾਂ ਦੀ ਸਰਕਾਰ ਦਾ, ਤਾਂ ਉੱਥੇ ਦੀ ਜੇਕਰ ਵੈਸਟ ਬੰਗਾਲ ਦੀ ਗੱਲ ਕਰ ਲਈਏ, ਉੱਥੇ ਟੋਟਲ 42 ਸੀਟਾਂ ਨੇ ਤੇ ਉਸ ਦੇ ਵਿੱਚ ਜਿਹੜੀ ਇਸ ਸਮੇਂ ਨਜ਼ਰ ਆ ਰਹੀ ਹੈ, ਇੱਥੋਂ ਦਾ ਆંકੜਾ ਹੀ ਨਹੀਂ ਅਪਡੇਟ ਕੀਤਾ ਗਿਆ। ਕਮਾਲ ਦੀ ਗੱਲ ਹੈ, ਜਦੋਂ ਆਪਾਂ ਦੇਖ ਰਹੇ ਹਾਂ ਵੈਬਸਾਈਟ ਦੇ ਉੱਪਰ ਜਾ ਕੇ ਤਾਂ ਵੈਸਟ ਬੰਗਾਲ ਦਾ ਆंकड़ा ਅਪਡੇਟ ਹੀ ਨਹੀਂ ਕੀਤਾ ਜਾ ਰਿਹਾ। ਸਿਰਫ ਤੇ ਸਿਰਫ
2 ਸੀਟਾਂ ਦਾ ਅੰਕੜਾ ਅਪਡੇਟ ਕੀਤਾ ਹੋਇਆ, ਜਿਸ ਦੇ ਵਿੱਚ ਆਲ ਇੰਡੀਆ ਤ੍ਰਿਣਮੂਲ ਕਾਂਗਰਸ ਜਿਹੜੀ ਮਮਤਾ ਬੈਨਰਜੀ ਦੀ ਪਾਰਟੀ ਹੈ, 1 ਸੀਟ ਤੇ ਮਮਤਾ ਬੈਨਰਜੀ ਅੱਗੇ ਚੱਲ ਰਹੀ ਹੈ ਤੇ ਦੂਸਰੀ ਸੀਟ ਦੇ ਉੱਪਰ ਭਾਰਤੀ ਜਨਤਾ ਪਾਰਟੀ ਅੱਗੇ ਚੱਲ ਰਹੀ ਹੈ। ਬਹੁਤ ਜਗ੍ਹਾ ਦਾ ਤਾਂ ਆંકੜਾ ਵੀ ਹਲੇ ਮੰਨ ਲਈਏ ਆਪਾਂ ਅਪਡੇਟ ਨਹੀਂ ਕੀਤਾ ਜਾ ਰਿਹਾ। ਇਹਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ, ਇਹ ਤਾਂ ਇਲੈਕਸ਼ਨ ਕਮਿਸ਼ਨ ਸਪਸ਼ਟ ਕਰ ਸਕਦਾ ਹੈ। ਇੱਥੇ ਵੀ ਦੱਸ ਦਈਏ ਕਿ ਇਲੈਕਸ਼ਨ ਕਮਿਸ਼ਨ ਦੇ ਉੱਪਰ ਵੀ ਪੂਰੇ ਇਲੈਕਸ਼ਨਾਂ ਦੇ ਦੌਰਾਨ ਬਹੁਤ ਸਾਰੇ ਸਵਾਲ ਉੱਠਦੇ ਰਹੇ ਨੇ। ਜਦੋਂ ਸ਼ੁਰੂਆਤ ਹੋਈ ਸੀ ਇਹਨਾਂ ਇਲੈਕਸ਼ਨਾਂ ਦੀ, ਜਦੋਂ ਸਭ ਤੋਂ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿ ਅਸੀਂ ਇਸ ਤਰੀਕੇ ਦੇ ਨਾਲ ਇੰਨੇ ਗੇੜਾਂ ਦੇ ਵਿੱਚ ਇਲੈਕਸ਼ਨ ਕਰਾਉਣ ਜਾ ਰਹੇ ਹਾਂ ਤੇ ਆ ਸਾਡਾ ਕੋਡ ਆਫ ਕੰਡਕਟ ਹੋਊਗਾ, ਇਸ ਤਰੀਕੇ ਦੇ ਨਾਲ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਆ ਨੋਰਮਸ ਫੋਲੋ ਕਰਨੇ ਹੋਣਗੇ, ਜੇਕਰ ਕੋਈ ਵੀ ਨੋਰਮਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਊਗੀ। ਪਰ ਇਸ ਦੇ ਵਿੱਚ ਵੀ ਬਾਇਸਡਨੈਸ ਜਿਹੜੀ ਸਾਫ਼ ਨਜ਼ਰ ਆਈ ਹੈ। ਜਦੋਂ ਕੋਈ ਵੀ ਬਿਆਨਬਾਜ਼ੀ ਮੋਦੀ ਸਾਹਿਬ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਸ ਸਮੇਂ ਨਾ ਕਿ ਸਿੱਧਾ ਨਰਿੰਦਰ ਮੋਦੀ ਦੇ ਨਾਮ ਤੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਹੈ, ਬਲਕਿ ਉਹ ਨੋਟਿਸ ਭਾਜਪਾ ਪਾਰਟੀ ਦੇ ਨਾਮ ਦੇ ਅੰਡਰ ਆਉਂਦਾ ਹੈ, ਨਾ ਕਿ ਸਿੱਧਾ ਮੋਦੀ ਸਾਹਿਬ ਨੂੰ ਟਾਰਗੇਟ ਕੀਤਾ ਜਾਂਦਾ ਹੈ। ਪਰ ਜਦੋਂ ਕਿਸੇ ਵੀ ਹੋਰ ਪਾਰਟੀ ਦਾ ਕੋਈ ਉਮੀਦਵਾਰ ਜਾਂ ਕੋਈ ਹੋਰ ਪਾਰਟੀ ਦਾ ਵੱਡਾ ਲੀਡਰ ਜੇਕਰ ਕੋਈ ਬਿਆਨਬਾਜ਼ੀ ਕਰਦਾ ਹੈ ਤਾਂ ਉਸ ਨੂੰ ਸਿੱਧੇ ਤੌਰ ਤੇ ਨੋਟਿਸ ਜਾਰੀ ਕੀਤਾ ਜਾਂਦਾ ਹੈ। ਇਹੋ ਜਿਹੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸੇ ਦੇ ਉੱਪਰ 1 ਦਿਨ ਦਾ, ਕਿਸੇ ਦੇ ਉੱਪਰ 2 ਦਿਨ ਦਾ ਸਿੱਧੇ ਤੌਰ ਤੇ ਬੈਨ ਲਗਾ ਦਿੱਤਾ ਗਿਆ ਕਿ ਕਿਸੇ ਤਰ੍ਹਾਂ ਦਾ ਉਹ ਪ੍ਰਚਾਰ ਨਹੀਂ ਕਰ ਸਕਦੇ, ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਸਕਦੇ। ਜਿਸ ਤਰੀਕੇ ਦੇ ਨਾਲ ਸਭ ਤੋਂ ਮੇਨ ਦੀ ਸਭ ਤੋਂ ਵੱਡੀ ਗੱਲ ਹੀ ਜੇਕਰ ਕਰੀਏ, ਇੱਕ ਉਹਨਾਂ ਦਾ ਕਹਿ ਲਈਏ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਹੋਇਆ ਸੀ ਕਿ ਧਰਮ ਆਧਾਰਿਤ ਰਾਜਨੀਤੀ ਬਿਲਕੁਲ ਨਹੀਂ ਚੱਲੂਗੀ। ਧਰਮ ਆਧਾਰਿਤ ਬਿਆਨਬਾਜ਼ੀ ਜਿੰਨੀ ਇਹਨਾਂ ਇਲੈਕਸ਼ਨਾਂ 'ਚ ਹੋਈ ਹੈ ਉਸਨੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਆ। ਫਿਰ ਵੀ ਇਹ ਨਜ਼ਰ ਕਿਉਂ ਨਹੀਂ ਆਇਆ ਇਲੈਕਸ਼ਨ ਕਮਿਸ਼ਨ ਨੂੰ, ਜਾਂ ਫਿਰ ਉਹਨਾਂ ਨੇ ਇਸ ਤੇ ਕੰਨ ਕਿਉਂ ਨਹੀਂ ਧਰੇ, ਇਹ ਵੀ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੈ। ਜਦੋਂ ਕਹਿੰਦੇ ਨੇ ਕਿ ਰੈਫਰੀ ਜਿਹੜਾ ਹੈ ਜਿਸ ਨੇ ਇਹ ਦੇਖਣਾ ਹੈ ਕਿ ਖੇਲ ਜਿਹੜਾ ਹੈ ਉਹ ਬੈਲੈਂਸਡ ਚੱਲ ਰਿਹਾ ਹੈ, ਕਿਸੇ ਦੇ ਨਾਲ ਪੱਖਪਾਤ ਤਾਂ ਨਹੀਂ ਹੋ ਰਿਹਾ। ਜਦੋਂ ਰੈਫਰੀ ਹੀ ਬਾਇਸਡ ਹੋ ਜਾਵੇ ਤਾਂ ਫਿਰ ਜਿਹੜੇ ਖੇਡਣ ਵਾਲੇ ਖਿਡਾਰੀ ਨੇ ਉਹਨਾਂ ਨੂੰ ਵੀ ਆਪਣੇ ਆਪ ਦੇ ਵਿੱਚ ਦੁਚਿੱਤੀ ਆ ਜਾਂਦੀ ਹੈ ਕਿ ਹੋਣਾ ਕੀ ਹੈ, ਕਿਵੇਂ ਹੋਣਾ ਹੈ, ਤਾਂ ਹੈਰਾਨੀਜਨਕ ਕਿ ਇਹ ਸਾਰਾ ਸਿੱਟਾ ਬਣ ਜਾਂਦਾ ਜੀ। ਜੀ ਬਿਲਕੁਲ, ਇਹ ਬਹੁਤ ਕੁਛ ਜਿਹੜਾ ਉਹ ਚੱਲ ਰਿਹਾ ਹੈ। ਆਪਾਂ ਇਹ ਵੀ ਜਿਹੜਾ ਉਹ ਦੇਖਿਆ ਸੀਗਾ ਵੀ ਕਿਸ ਤਰੀਕੇ ਦੇ ਨਾਲ ਆਪਣੇ ਜਿਹੜੇ ਉੱਥੇ ਜਿਹੜੀ ਪਰਸੈਂਟੇਜ ਦੇ ਵਿੱਚ ਵਾਧਾ ਘਾਟਾ ਹੋਇਆ ਸੀਗਾ, ਉਹ ਇੱਕ ਬੜਾ ਇੱਕ ਦਿਲਚਸਪ ਜਿਹੜਾ ਉਹ ਕਿੱਸਾ ਇਸ ਦੇ ਵਿੱਚ ਰਿਹਾ ਵੀ ਉਹ ਮਤਲਬ ਕੀ ਜਿਹੜਾ ਇਸ ਦੇ ਵਿੱਚ ਰਹਿੰਦਾ ਸੀਗਾ ਵੀ ਅਚਨਚੇਤੇ ਜਿਹੜੀਆਂ ਤੁਹਾਡੀਆਂ ਵੋਟਾਂ ਆ ਉਹ 5% ਵੱਧ ਗਈਆਂ, 10% ਜਿਹੜੀਆਂ ਵੋਟਾਂ ਵੱਧ ਗਈਆਂ, 5-10% ਵੋਟ ਦੇ ਨਾਲ ਤੇ ਬਿਲਕੁਲ ਹੀ ਜਿਹੜਾ ਉਹ ਪਲਟ ਜਾਂਦਾ ਹੈ ਕੰਮ ਸਭ ਕੁਛ। ਜਦੋਂ ਐਮਪੀ ਦੇ ਵਿੱਚ ਜਦੋਂ ਤੁਸੀਂ 5-10% ਦੀ ਗੱਲ ਕਰਦੇ ਆ, ਹਜ਼ਾਰਾਂ ਤੋਂ ਲੈ ਕੇ ਲੱਖਾਂ ਤੱਕ ਜਿਹੜੀ ਵੋਟ ਆ ਉਹ ਇਸ ਦੇ ਵਿੱਚ ਜਿਹੜੀ ਉਹ ਬਣ ਜਾਂਦੀ ਆ। ਸੋ ਇਹ ਬਹੁਤ ਜਿਹੜਾ ਇਸ ਦੇ ਵਿੱਚ ਆਪਾਂ ਜੇ ਦੇਖਿਆ ਜਾਵੇ ਤਾਂ ਇਹਨਾਂ ਨੇ ਜਿਹੜੀ ਗੜਬੜੀ ਕੀਤੀ ਸੀਗੀ। ਜਿਹੜੇ ਅਰਲੀ ਰੁਝਾਨ ਆ ਰਹੇ ਆ ਇਹਨਾਂ ਤੋਂ ਇਹ ਲੱਗਦਾ ਆ ਵੀ ਜਿਸ ਹਿਸਾਬ ਦੇ ਨਾਲ ਮੋਦੀ ਸਾਹਿਬ ਕਹਿੰਦੇ ਸੀ ਵੀ ਸਾਡੀ 400 ਆ ਜਾਣੀ ਆ, ਉਦਾਂ ਨਹੀਂ ਲੱਗਦਾ। ਕਾਫੀ ਜਿਹੜੀ ਇੰਡੀਆ ਗਠਬੰਧਨ ਆ ਕਾਫੀ ਫਾਈਟ ਦੇ ਰਿਹਾ ਹੈਗਾ। ਸੋ ਇਹ ਉਹ ਗੱਲ ਨਹੀਂ ਚੱਲ ਰਹੀ ਹੈਗੀ ਜੀ 400 ਦੀ ਸਾਡੀ ਮੈਜੋਰਟੀ ਆ ਜਾਊਗੀ। ਤੇ ਇੱਥੋਂ ਤੁਹਾਨੂੰ ਪਤਾ ਲੱਗਦਾ ਵੀ ਇੰਡੀਆ ਦੇ ਜਿੰਨੇ ਵੀ ਸਰਵੇ ਸੀ ਉਹ ਸਾਰੇ ਇਹੀ ਦੱਸਦੇ ਸੀ ਵੀ 350 ਦੇ ਲਾਗੇ ਛਾਗੇ 350 ਤੋਂ ਲੈ ਕੇ 375 ਤਾਈਂ ਜਿਹੜੀਆਂ ਐਗਜ਼ਿਟ ਪੋਲ ਕੁਝ ਐਗਜ਼ਿਟ ਪੋਲ 1-2 ਸੀਗੇ ਜਿਹੜੇ ਪ੍ਰੋ ਗਵਰਨਮੈਂਟ ਸੀਗੇ, ਹਰਜੋਤ ਸਿੰਘ ਖਾਲਸਾ ਜੀ ਉਹਨਾਂ ਨੇ ਜ਼ਰੂਰ 400 ਪਾਰ ਕਿਹਾ ਸੀਗਾ। ਪਰ ਦੇਖੋ ਆਪਾਂ ਜਿਵੇਂ ਚਰਚਾ ਕਰ ਹੀ ਰਹੇ ਹਾਂ, ਪੰਜਾਬੀ ਰੇਡੀਓ ਯੂਐਸਏ ਮੇਰੇ ਖਿਆਲ ਦੇ ਨਾਲ ਵਰਲਡ ਦੇ ਵਿੱਚੋਂ ਅਲੱਗਾ ਅਦਾਰਾ ਇਸ ਕਰਕੇ ਕਿਉਂਕਿ ਆਪਾਂ ਇਹ ਚਰਚਾ ਤਾਂ ਕਰ ਹੀ ਰਹੇ ਹਾਂ ਕਿ ਕਿਹੜਾ ਉਮੀਦਵਾਰ ਕਿੱਥੇ ਕਿੱਥੇ ਅੱਗੇ ਹੈ। ਇਹ ਚਰਚਾ ਤਾਂ ਕਰ ਹੀ ਰਹੇ ਹਾਂ ਕਿ ਕਿਹੜੀ ਸੀਟ ਤੇ ਕੀ ਰੁਝਾਨ ਆ ਰਿਹਾ ਹੈ, ਪੰਜਾਬ ਦੇ ਕੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸਾਊਥ ਦੀ ਪੋਲਿਟਿਕਸ ਨੂੰ ਦੇਖਾਂਗੇ, ਆਪਾਂ ਜਿਹੜਾ ਸੈਂਟਰਲ ਇੰਡੀਆ ਉੱਥੋਂ ਦੀ ਪੋਲਿਟਿਕਸ ਨੂੰ ਦੇਖਾਂਗੇ, ਨਾਰਥ ਇੰਡੀਆ ਜਿਹੜਾ ਉੱਥੋਂ ਦੀ ਪੋਲਿਟਿਕਸ ਨੂੰ ਦੇਖਾਂਗੇ, ਈਸਟਰਨ ਦੇ ਇਲਾਕਿਆਂ ਦੇ ਵਿੱਚ ਵੀ ਆਪਾਂ ਜ਼ਰੂਰ ਜਾਵਾਂਗੇ। ਮਨਦੀਪ ਪੁਨੀਆ ਇਹਨਾਂ ਅੰਕੜਿਆਂ ਦੇ ਮਾਹਰ ਨੇ, ਉਹਨਾਂ ਦੇ ਉੱਤੇ ਗੱਲਬਾਤ ਕਰਾਂਗੇ। ਪਰ ਪੰਜਾਬੀ ਰੇਡੀਓ ਯੂਐਸਏ ਇੱਕ ਡਿਫਰੈਂਟ ਪਰਸਪੈਕਟਿਵ ਤੋਂ ਵੀ ਇਹਨਾਂ ਚੀਜ਼ਾਂ ਨੂੰ ਚਰਚਾ ਕਰਦਾ ਹੈ ਕਿ ਪੰਜਾਬ ਦੀ ਪੋਲਿਟਿਕਸ ਕਿੱਧਰ ਨੂੰ ਜਾਊਗੀ, ਅਕਾਲੀ ਦਲ ਦਾ ਮੁਹਾਂਦਰਾ ਕਿੱਧਰ ਨੂੰ ਹੋਊਗਾ, ਬੀਜੇਪੀ ਜੇਕਰ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਉਹਦੀ ਇੱਕ ਪੋਲਰਾਈਜੇਸ਼ਨ ਕਰਨ ਦੀ ਜਿਹੜੀ ਰਣਨੀਤੀ ਹੈ ਉਹਦੇ ਤਹਿਤ ਪੰਜਾਬ ਦੇ ਹਾਲਾਤ ਕੀ ਹੋਣਗੇ, ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ, ਇੱਕ ਸਦਭਾਵਨਾ ਇੱਕ ਇਹ ਕਿੱਧਰ ਨੂੰ ਜਾਊਗੀ। ਤੇ ਪੰਜਾਬ ਦਾ ਜਿਹੜਾ ਪੰਥਕ ਈਡੀਅਮ ਹੈ, ਜੇਕਰ ਸਿਮਰਜੀਤ ਸਿੰਘ ਮਾਨ ਜਿੱਤ ਜਾਂਦੇ ਨੇ ਸੰਗਰੂਰ ਤੋਂ, ਜੇਕਰ ਸਰਬਜੀਤ ਸਿੰਘ ਖਾਲਸਾ ਜਿੱਤ ਜਾਂਦੇ ਨੇ, ਜੇਕਰ ਅੰਮ੍ਰਿਤਪਾਲ ਜਿੱਤ ਜਾਂਦੇ ਨੇ,
ਉਹ ਗੱਲ ਵੱਖਰੀ ਹੈ ਕਿ ਲੋਕ ਸਭਾ ਦੇ ਵਿੱਚ ਜਾ ਕੇ ਕੀ ਕਹਿੰਦੇ ਨੇ, ਕੀ ਕਿਵੇਂ ਰੱਖਦੇ ਨੇ, ਪਰ ਦੁਨੀਆ ਦੇ ਵਿੱਚ ਇਹ ਨੈਰੇਟਿਵ ਜ਼ਰੂਰ ਜਾਊਗਾ ਕਿ ਇੱਕ ਉਹ ਖਿੱਤਾ, ਇੱਕ ਉਹ ਇਲਾਕਾ ਜਿੱਥੇ ਇੱਕ ਮਾਈਨੋਰਿਟੀ ਮੈਜੋਰਿਟੀ ਦੇ ਵਿੱਚ ਹੈ ਸਿੱਖ ਜਿਹੜੇ ਨੇ, ਔਰ ਦੁਨੀਆ ਭਰ ਦੇ ਵਿੱਚ ਉਹ ਫੈਲੇ ਹੋਏ ਨੇ, ਦੁਨੀਆ ਭਰ ਦੇ ਵਿੱਚ ਉਹ ਆਪਣੀ ਗੱਲ ਰੱਖਦੇ ਨੇ, ਆਪਣੇ ਰਾਜ ਦੀ ਗੱਲ ਕਰਦੇ ਨੇ, ਆਪਣੇ ਉਸ ਰਾਜ ਦੀ ਗੱਲ ਕਰਦੇ ਨੇ ਜਿਹੜਾ ਉਹਨਾਂ ਨੂੰ ਚਾਹੀਦਾ, ਜਿਹੜਾ ਉਹਨਾਂ ਨਾਲ ਅਲੱਦਗੀ ਦੀ ਭਾਵਨਾ ਕਿਉਂ ਭਰੀ, ਤਾਂ ਉੱਥੋਂ ਦੇ ਲੋਕ ਉਹਨਾਂ ਚੀਜ਼ਾਂ ਨੂੰ ਐਡਰੈਸ ਜ਼ਰੂਰ ਕਰਦੇ ਨੇ। ਇਹ ਨਹੀਂ ਆਪਾਂ ਕਹਿ ਸਕਦੇ ਕਿ ਅਕਾਲੀ ਦਲ ਹਾਰ ਗਿਆ ਤੇ ਪੰਥਕ ਗੱਲ ਹੋਣੋਂ ਹਟ ਗਈ ਜੀ। ਸੋ ਬਿਲਕੁਲ ਜੇ ਲੀਡਰਾਂ ਦੀ ਗੱਲ ਕਰਦੇ ਜਾਈਏ, ਜਿਹੜੇ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਆ, ਲੇਟੈਸਟ ਜਿਹੜੇ ਫਿਗਰ ਆ ਰਹੇ ਆ, ਉਹ 14,030 ਵੋਟਾਂ ਦੇ ਨਾਲ ਆਪਣਾ ਜਿਹੜਾ ਉਹਨਾਂ ਦਾ ਏਰੀਆ ਹੈਗਾ ਆ ਕੇਰਲਾ ਦੇ ਵਿੱਚ ਵਾਇਨਾਡ, ਉੱਥੋਂ ਅੱਗੇ ਜਾ ਰਹੇ ਆ। ਤੇ ਮੋਦੀ ਹੁਣੀ ਜਿਹੜੇ 6200 ਵੋਟ ਤੋਂ ਪਿੱਛੇ ਜਾ ਰਹੇ ਵਾਰਾਣਸੀ ਚ ਕਹਿੰਦੇ ਬਈ ਉਲਟ ਫੇਰ ਹੋ ਸਕਦਾ ਆ। ਇਸ ਟਾਈਮ ਸਿਰਫ 3 ਮਿੰਟ ਪਹਿਲਾਂ ਦਾ ਜਿਹੜਾ ਅਪਡੇਟ ਆਇਆ ਆ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੋਟਾਂ ਚ 6223 ਵੋਟਾਂ ਦੇ ਨਾਲ ਪਿੱਛੇ ਆ, ਤੇ ਉੱਥੇ ਕਾਂਗਰਸ ਵਾਲੇ ਜੇ ਕਾਂਗਰਸ ਦਾ ਅਜੇ ਆ ਉਹ ਜਿਹੜਾ ਆ ਅੱਗੇ ਹੈਗਾ ਜੀ। ਤੇ ਆਪਣੇ ਨਾਲ ਇਸ ਟਾਈਮ ਦੀਪਕ ਸ਼ਰਮਾ ਚਨਾਰਥਲ ਜੀ ਪੰਜਾਬ ਤੋਂ ਜਿਹੜੇ ਉਹ ਜੁੜ ਚੁੱਕੇ ਨੇ। ਦੀਪਕ ਜੀ ਆਵਾਜ਼ ਸੁਣ ਪਾ ਰਹੇ ਆ ਜੀ? ਬਿਲਕੁਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਸਵਾਗਤ ਹੈ ਜੀ। ਸੋ ਦੀਪਕ ਜੀ, ਮੁੱਢਲੇ ਰੁਝਾਨਾਂ ਨੂੰ ਦੇਖ ਕੇ ਕੀ ਲੱਗ ਰਿਹਾ ਹੈ, ਕੀ ਜਿਹੜਾ ਉਹ ਚੱਲ ਰਿਹਾ ਹੈ? ਬਿਲਕੁਲ ਜੀ, ਜੇਕਰ ਸ਼ੁਰੂਆਤੀ ਰੁਝਾਨ ਦੇਖੋ ਤਾਂ ਸਵੇਰੇ ਜਦੋਂ ਲਿਫਾਫੇ ਖੁੱਲ ਰਹੇ ਸੀ ਤਾਂ ਪੰਜਾਬ ਦੇ, ਭਾਰਤ ਦੇ ਜਿਹੜੇ ਮਤਲਬ ਮੀਡੀਆ ਚੈਨਲ ਨੇ, ਜਿਹੜੇ ਖਾਸ ਕਰਕੇ ਸਰਕਾਰੀ ਬੋਲੀ ਬੋਲਦੇ ਨੇ, ਤੇ ਉਹ ਪੂਰੀ ਤਰ੍ਹਾਂ ਚੀਕ ਕੇ ਰੌਲਾ ਪਾ ਰਹੇ ਸੀ ਕਿ ਲਓ ਜੀ 300 ਪਾਰ ਹੋ ਗਿਆ। ਤੇ ਪਰ ਹੁਣ ਉਹ ਉਲਟਾ ਗੇੜਾ ਜਦੋਂ ਸ਼ੁਰੂ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਦੀ ਥੋੜੀ ਜਿਹੀ ਟੋਨ ਬਦਲੀ ਆ। ਮੈਂ ਨਹੀਂ ਕਹਿੰਦਾ ਕਿ ਅਜੇ ਵੀ ਇਹ ਨਤੀਜਿਆਂ 'ਚ ਆਏਗੀ, ਅਜੇ ਸ਼ੁਰੂਆਤੀ ਰੁਝਾਨ ਨੇ ਜੀ। ਪਰ ਜਿਹੜੀ ਇੰਡੀਆ ਗੱਠਜੋੜ 300 ਪਾਰ ਜਾ ਰਹੀ ਸੀ, ਉਹ ਹੁਣ 290 ਦੇ ਗੇੜ ਤੇ ਆ ਗਈ ਆ। ਤੇ ਜਿਹੜਾ ਇੰਡੀਆ ਗੱਠਜੋੜ ਪਹਿਲਾਂ 200 ਨੂੰ ਛੂ ਵੀ ਨਹੀਂ ਰਿਹਾ ਸੀ, ਉਹ ਹੁਣ 210 ਤੱਕ ਪਹੁੰਚ ਗਿਆ। ਸੋ ਇਸ ਤਰ੍ਹਾਂ ਤੇ 22 ਅਦਰਜ਼ ਵੀ ਨੇ, ਸੋ 20 ਦੇ ਕਰੀਬ ਅਦਰਜ਼ ਵੀ ਨੇ। ਸੋ ਇਸ ਲਈ ਅਜੇ ਨਤੀਜਿਆਂ 'ਚ ਪਲਟਣ 'ਚ ਟਾਈਮ ਲੱਗਣਾ, ਕਿਉਂਕਿ ਹਰੇਕ ਸੀਟ ਦੇ ਉੱਤੇ 8 ਲੱਖ ਤੋਂ ਲੈ ਕੇ 12 13 ਲੱਖ ਤੱਕ ਦੀ ਗਿਣਤੀ ਆ। ਸੋ ਇਸ ਲਈ ਇਸ ਨੂੰ ਕਾਲ ਦੇ ਵਿੱਚ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਸ਼ੁਰੂਆਤੀ ਰੁਝਾਨ 'ਚ ਕੁਝ ਸੰਕੇਤ ਘਰ ਦੇ ਭਾਗ ਕਹਿੰਦੇ ਡਿਊਟੀ ਤੋਂ ਦਿਖਦੇ ਨੇ। ਸਮ੍ਰਿਤੀ ਇਰਾਨੀ ਇੱਕ ਵਾਰ ਪਿੱਛੇ ਹੋ ਲਈ ਕਿਸ਼ੋਰੀ ਲਾਲ ਤੋਂ, ਬੇਸ਼ੱਕ ਫਿਰ ਕਦੇ ਅੱਗੇ ਹੋ ਜਾਂਦੀ ਹੈ, ਕਦੇ ਪਿੱਛੇ ਹੋ ਜਾਂਦੀ ਹੈ, ਪਿੱਛੇ ਹੋ ਲਈ। ਹੋਰ ਛੱਡੋ, ਵਾਰਾਣਸੀ ਤੋਂ ਇੱਕ ਵਾਰ ਨਰਿੰਦਰ ਮੋਦੀ ਪਿੱਛੇ ਹੋ ਗਏ। ਹੁਣ ਬੇਸ਼ੱਕ ਫਿਰ ਥੋੜਾ ਅੱਗੇ ਗਏ ਨੇ ਉਹ। ਇਹਦਾ ਮਤਲਬ ਜੇ ਪਿੱਛੇ ਜਾ ਰਹੇ ਨੇ ਤਾਂ ਅੱਗੇ ਜਾ ਰਹੇ ਨੇ, ਤਾਂ ਮਤਲਬ ਬਹੁਤ ਨੇੜਲਾ ਮਸਲਾ ਚੱਲ ਰਿਹਾ। ਤੁਸੀਂ ਕਿੰਨਾ ਫਸਮਾ ਮੁਕਾਬਲਾ ਹੋਏਗਾ ਜੇ ਪੰਜਾਬ ਦੇ ਅੰਦਾਜ਼ੇ ਨਾਲ ਲਾਓ। ਸ਼ੇਰ ਸਿੰਘ ਘਵਾਇਆ ਨੇ ਲੀਡ ਕੀਤੀ ਵੋਟ ਨਾਲ। ਸੋ ਇਹ ਜਦੋਂ ਸਥਿਤੀ ਬਣਦੀ ਹੈ ਤਾਂ ਇੱਥੋਂ ਅੰਦਾਜ਼ਾ ਲਾਓ ਕਿ ਮੁਕਾਬਲਾ ਕਿੰਨਾ ਫਸਮਾ ਹੈ। ਪਰ ਪੰਜਾਬ ਦੇ ਹਵਾਲੇ ਨਾਲ ਵੀ ਔਰ ਦੇਸ਼ ਦੇ ਹਵਾਲੇ ਨਾਲ ਵੀ ਨਤੀਜੇ ਐਗਜ਼ਿਟ ਪੋਲਾਂ ਵਰਗੇ ਨਹੀਂ ਆਉਣੇ, ਇਹ ਸਪਸ਼ਟ ਦਿਖਣ ਲੱਗਿਆ। ਜੀ। ਤੇ ਦੀਪ ਜੀ, ਜੇ ਪੰਜਾਬ ਦੀ ਪੋਲਿਟਿਕਸ ਨੂੰ ਦੇਖੀਏ, ਥੋੜਾ ਜਿਹਾ ਪੰਜਾਬ ਦੇ ਵੱਲ ਚੱਲੇ ਗਏ, ਤੇ ਕਾਂਗਰਸ ਨੂੰ 8 ਸੀਟਾਂ ਦੇ ਉੱਤੇ ਕੋਈ ਚੈਨਲ ਨੇ ਜਿਹੜੇ ਅੱਗੇ ਦਿਖਾ ਰਹੇ ਨੇ, ਆਮ ਆਦਮੀ ਪਾਰਟੀ ਨੂੰ 2 ਸੀਟਾਂ ਦੇ ਉੱਤੇ, ਸ਼੍ਰੋਮਣੀ ਅਕਾਲੀ ਦਲ 1 ਸੀਟ ਦੇ ਉੱਤੇ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਤੇ ਚਰਨਜੀਤ ਚੰਨੀ ਜਲੰਧਰ ਤੋਂ, ਇਹ ਲਗਾਤਾਰ ਅੱਗੇ ਚੱਲ ਰਹੇ ਨੇ, ਇਹਨਾਂ ਦੀ ਲੀਡ ਨਹੀਂ ਟੁੱਟੀ। ਦੇਖੋ, ਤਿੰਨ ਬੰਦਿਆਂ ਦੀ ਲੀਡ ਪੰਜਾਬ 'ਚ ਬਰਕਰਾਰ ਹੈ, ਜਿਨ੍ਹਾਂ 'ਚ ਚਰਨਜੀਤ ਚੰਨੀ ਹੈ, ਲਗਾਤਾਰ ਵੱਧਦੇ 17,000 ਤੋਂ ਪਾਰ ਚਲੀ ਗਈ। ਜੀ। ਇਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਹੋਣੀ ਨੇ 13,000 ਤੱਕ ਦੀ ਲੀਡ ਲੈ ਗਏ ਨੇ, ਤੇ ਉਹ ਤੋਂ ਬਾਅਦ ਮੀਤ ਹੇਅਰ ਆਉਂਦੇ ਨੇ ਜਿਹੜੇ 10,000 ਤੱਕ ਦੀ ਲੀਡ ਲੈ ਗਏ। ਸੋ ਇਹ 3 ਉਮੀਦਵਾਰ ਜਿਹੜੇ ਲਗਾਤਾਰ, ਤੁਸੀਂ ਇੱਥੋਂ ਪੰਜਾਬ ਨੂੰ ਹੁਣ ਸਮਝਣ ਦੀ ਵੀ ਕੋਸ਼ਿਸ਼ ਕਰੋ ਨਾ ਕਿ ਇੱਕ ਪਾਸੇ ਇਹ ਉਹ ਦਿਨ ਨੇ ਜਦੋਂ ਘੱਲੂਘਾਰਾ ਵਾਪਰੇ, ਮਤਲਬ ਜੂਨ 84 ਘੱਲੂਘਾਰਾ। ਉਸ ਹਵਾਲੇ ਨਾਲ ਜਥੇਦਾਰ ਸਾਹਿਬ ਦੀ ਅਪੀਲ ਵੀ ਹੈ ਕਿ ਭਾਈ 13 ਜਿੱਤਣੇ ਨੇ, ਪਰ ਉਹ ਜਿੱਤ ਦਾ ਜਸ਼ਨ ਨਾ ਮਨਾਇਓ, ਗੁਰੂ ਘਰ ਜਾ ਕੇ ਜਾਂ ਜਿਸ ਵੀ ਅਕੀਦੇ ਨੂੰ ਮੰਨਦੇ ਹੋ ਉੱਥੇ ਜਾ ਕੇ ਅਰਦਾਸ ਕਰਿਓ, ਧੰਨਵਾਦ ਸ਼ੁਕਰਾਨਾ ਕਰਿਓ। ਬਿਲਕੁਲ। ਪਰ ਤੁਸੀਂ ਇਹ ਦੇਖੋ ਕਿ ਇਸ ਦੇ ਵਿਚਾਲੇ ਪੰਜਾਬ ਦੇ ਵਿੱਚ ਕਾਂਗਰਸ ਵੀ ਲੀਡ ਕਰ ਰਹੀ ਹੈ, ਔਰ ਮਤਲਬ ਕਿ ਪੰਥਕ ਲਹਿਰ ਦੇ ਹਵਾਲੇ ਨਾਲ ਅੰਮ੍ਰਿਤਪਾਲ ਖਾਲਸਾ ਵੀ ਲੀਡ ਕਰ ਰਹੇ ਨੇ। ਜੀ। ਸਰਬਜੀਤ ਖਾਲਸਾ ਵੀ 2394 ਵੋਟਾਂ ਦੇ ਨਾਲ ਸ਼ੁਰੂ ਦੇ ਵਿੱਚ ਇੱਕ ਵਾਰ ਲੀਡ ਕਰ ਗਏ ਨੇ। ਉਹਦੀ ਲੀਡ ਹਲੇ ਬਣੀ ਹੋਈ ਹੈ, ਮਤਲਬ ਅਗਲਾ ਰੁਝਾਨ ਅਜੇ ਆਇਆ ਨਹੀਂ ਕਿ ਕਿੰਨਾ ਲੀਡ ਬਣੀ ਆ, ਪਰ ਉਹ ਸੀਟ ਵੀ ਉਹਨਾਂ ਦੀ ਬਰਕਰਾਰ। ਤੇ 7500 ਵੋਟ ਨਾਲ, ਸੌਰੀ ਦੀਪਕ ਜੀ ਵਿੱਚੇ ਕੱਟ ਰਿਹਾ, 7500 ਵੋਟ ਨਾਲ ਅਜੇ ਵੀ ਉਹਨਾਂ ਨੂੰ ਅੱਗੇ ਦਿਖਾ ਰਹੇ ਆ। ਜੀ ਬਿਲਕੁਲ। ਫਿਰ 2 ਸੀਟਾਂ ਬਿਲਕੁਲ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਖਾਲਸਾ ਦੀਆਂ ਅੱਗੇ ਨੇ, ਤੇ 7 ਤੋਂ 8 ਸੀਟਾਂ ਤੇ ਕਾਂਗਰਸ ਅੱਗੇ ਚੱਲ ਰਹੀ ਹੈ। ਮਤਲਬ ਇੱਕ ਸੀਟ ਉਹ ਬਹੁਤ ਨੇੜੇ ਤੇੜੇ ਚੱਲੀ ਜਾਂਦੀ ਹੈ, ਘੁਆਏ ਵਾਲੀ। ਇਸ ਲਈ ਇਹ ਪਹਿਲੂ ਵੀ ਹੈਗਾ। ਮਤਲਬ ਬਠਿੰਡਾ ਇੱਕੋ ਇੱਕ ਸੀਟ ਹੈ ਜਿੱਥੇ ਅਕਾਲੀ ਦਲ ਅੱਗੇ ਚੱਲ ਰਿਹਾ। ਬੀਬੀ ਹਰਪ੍ਰੀਤ ਇੱਕ ਵਾਰ ਖੁੱਡੀਆਂ ਹੋਰੀ ਮੂਹਰੇ ਹੋ ਗਏ ਸੀਗੇ,
ਤੁਸੀਂ ਅੰਮ੍ਰਿਤਸਰ 'ਚ ਦੇਖੋ ਕਿ ਅੰਮ੍ਰਿਤਸਰ ਦੇ ਵਿੱਚ ਸ਼ੁਰੂ 'ਚ ਔਜਲਾ ਅੱਗੇ ਆਉਂਦੇ ਨੇ, ਫਿਰ ਔਜਲਾ ਪਿੱਛੇ ਹੋ ਜਾਂਦੇ ਨੇ, ਤਰਨਜੀਤ ਸੰਧੂ ਅੱਗੇ ਹੋ ਜਾਂਦੇ ਨੇ, ਫਿਰ ਤਰਨਜੀਤ ਸੰਧੂ ਪਿੱਛੇ ਹੋ ਕੇ ਔਜਲਾ ਅੱਗੇ ਆ ਜਾਂਦੇ ਨੇ, ਫਿਰ ਕੁਲਦੀਪ ਧਾਲੀਵਾਲ ਵੀ ਅੱਗੇ ਆਉਂਦੇ ਨੇ। ਇੱਕ ਵਾਰ ਫਿਰ ਔਜਲਾ ਅੱਗੇ ਆਉਂਦੇ ਨੇ। ਸੋ ਇਸ ਲਈ ਅਜੇ ਕਹਿਣਾ ਬਹੁਤ 7544 ਵੋਟ ਹੋ ਗਈ ਹੈ ਜੀ, ਮਤਲਬ ਇਸ ਸਮੇਂ ਜਿਹੜੀ ਅੱਗੇ ਸਰਬਜੀਤ ਸਿੰਘ ਖਾਲਸਾ ਹੋਣਾ ਦੀ। ਦੀਪਕ ਜੀ ਇਹਦਾ ਕੀ ਮਾਇਨਾ ਆ? ਉਹ ਭਗਵੰਤ ਮਾਨ ਹੁਣੀ ਮੁੱਖ ਮੰਤਰੀ ਕਹਿੰਦੇ ਸੀ ਸਾਡੇ ਰਿਪੋਰਟ ਕਾਰਡ ਦੇ ਉੱਤੇ 13-0 ਦੇ ਨਾਲ ਜਿੱਤੋਗੇ, ਸਾਰੇ ਜਣੇ ਘਰੋਂ ਘਰੀ ਚੱਲ ਜਾਓ, ਕੋਈ ਫਾਇਦਾ ਹੀ ਨਹੀਂ। ਇਹ ਹੁਣ ਜੋ ਮੁੱਢਲੇ ਰੁਝਾਨ ਹੈ ਕਿੱਦਾਂ ਆ? ਸੀਟਾਂ ਦੀ ਗਿਣਤੀ ਤਾਂ ਸਹੀ ਕਰ ਲਈ ਸੀ, ਮੈਨੂੰ ਦੰਦਾਂ ਦੀ ਗਿਣਤੀ ਸਹੀ ਨਹੀਂ ਕੀਤੀ। 32 ਦੰਦ ਕਹਿੰਦੇ ਸੀ ਉਹ ਗਿਣਤੀ ਕਰਨ ਕੇ 32 ਦੰਦ ਝੂਠ ਤਾਂ ਨਹੀਂ ਬੋਲ ਸਕਦੇ ਨਾ, ਫਿਰ ਇਹਦਾ ਮਤਲਬ 32 ਦੰਦ ਹੈਗੇ ਵੀ ਨੇ ਕਿ ਨਹੀਂ, ਇਹ ਗਿਣਤੀ ਕਰ ਲੈਣ। ਇਸ ਵਾਰ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਹੁਣ ਸਰਕਾਰ 'ਚ ਹੈ, ਵਿਰੋਧੀ ਧਿਰ 'ਚ ਨਹੀਂ ਹੈ, ਉਹ ਭੁੱਲ ਜਾਂਦੀ ਹੈ। ਤੇ ਸਰਕਾਰ ਤੋਂ ਲੋਕਾਂ ਨੂੰ ਉਮੀਦਾਂ ਹੁੰਦੀਆਂ ਨੇ, ਜਦੋਂ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਲੋਕਾਂ ਦਾ ਰੋਸਾ ਸਰਕਾਰ ਪ੍ਰਤੀ ਹੀ ਨਿਕਲਦਾ। ਬਿਲਕੁਲ। ਤੇ ਇਸ ਲਈ ਭਗਵੰਤ ਮਾਨ ਹੋਰਾਂ ਨੇ ਇੱਕ ਪਾਸੇ ਚੁਣੌਤੀ ਸੀ ਭਗਵੰਤ ਮਾਨ ਲਈ ਪੰਜਾਬ ਦੇ ਵਿੱਚ ਲੜਨ ਦੀ, ਤੇ ਭਗਵੰਤ ਮਾਨ ਲਈ ਵੱਡੀ ਚੁਣੌਤੀ ਸੀ ਕਿ ਕੋਈ ਹੋਰ ਚਿਹਰਾ ਨਾ ਬਣ ਜਾਵੇ। ਉਹਨਾਂ ਨੇ ਤਾਂ ਆਪਣੇ ਕਿਸੇ ਮੰਤਰੀ ਨੂੰ ਨਹੀਂ ਲਾਇਆ ਕਿਤੇ ਚੋਣ ਪ੍ਰਚਾਰ 'ਚ, ਖੁੱਲੇ ਰਹੇ ਕਿ ਮੈਂ ਹੀ ਲੀਡ ਕਰਾਂ। ਤੇ ਦੂਏ ਪਾਸੇ ਇਹ ਸਭ ਦੇ ਦਰਮਿਆਨ ਇੱਕ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਿਰੋਧੀ ਧਿਰਾਂ ਨਾਲ ਵੀ ਲੜ ਰਹੀ ਸੀ ਤੇ ਆਪਣੇ ਘਰੇ ਵੀ ਲੜ ਰਹੀ ਸੀ, ਜਿਹੜੀ ਖਬਰ ਕਿਸੇ ਨੇ ਬਾਹਰ ਨਹੀਂ ਆਉਣ ਦਿੱਤੀ। ਬਿਲਕੁਲ। 1 ਤਰੀਕ ਨੂੰ ਜਦੋਂ ਵੋਟਾਂ ਪਈਆਂ, ਪੰਜਾਬ ਦੇ ਵਿੱਚ ਵੋਟਾਂ ਪੈਣ ਵਾਲੇ ਨਾਮੀ ਚਿਹਰਿਆਂ ਦੇ ਵਿੱਚ ਇੱਕ ਤਸਵੀਰ ਆਈ ਸੀ ਮਹਾਲੀ ਤੋਂ ਵੋਟ ਪਾਉਂਦੇ ਆ ਰਾਘਵ ਚੱਡਾ ਦੀ। ਹਾਂਜੀ। ਉਹ ਵੋਟ ਪਾਉਣ ਦੇ ਮਾਇਨੇ ਕੀ ਨੇ? ਰਾਘਵ ਚੱਡਾ ਦੀ ਪੰਜਾਬ 'ਚ ਵੋਟ ਕਿਵੇਂ ਦਰਜ ਹੋਈ ਦਾ ਮਤਲਬ ਉਹਨੂੰ ਐਮਐਲਏ ਬਣਾ ਕੇ ਸਰਕਾਰ 'ਚ ਲਿਆਉਣਾ ਹੈ। ਜੇ ਐਮਪੀਓ ਲੜਨਾ ਹੁੰਦਾ ਉਹਨੇ ਫਿਰ ਤਾਂ ਦਿੱਲੀ ਵੋਟ ਪੈਂਦੀ ਸੀ। ਪਿਛਲੀ ਵਾਰ ਵਿਧਾਨ ਸਭਾ ਚੋਣਾਂ 'ਚ ਉਹਨੇ ਦਿੱਲੀ ਵੋਟ ਪਾਈ ਹੈ। ਜੀ। ਪੰਜਾਬ 'ਚ ਐਕਟੀ ਆਮ ਆਦਮੀ ਪਾਰਟੀ ਨੇ 9 ਐਮਐਲਏ ਉਤਾਰੇ ਹੋਏ ਨੇ। ਉਹਨਾਂ 'ਚੋਂ ਠੀਕ ਹੈ ਰਾਜਕੁਮਾਰ ਚੱਬੇ ਵਾਲੀ ਸੀਟ 'ਤੇ ਜਿੱਤ ਵੀ ਜਾਂਦੇ ਤਾਂ ਵੀ ਉੱਥੇ ਰਾਘਵ ਚੱਡਾ ਨਹੀਂ ਲੜ ਸਕਦੇ, ਉਹ ਰਾਸ਼ਟਰੀ ਸੀਟ ਹੈ। ਇਸੇ ਤਰ੍ਹਾਂ ਹੁਣ ਸ਼ੀਤਲ ਉਗਰਾਲ ਦਾ ਅਸਤੀਫਾ ਮਨਜ਼ੂਰ ਵੀ ਹੋਗਾ, ਇੱਕ ਵੱਖਰੀ ਖੇਡ ਸ਼ੁਰੂ ਹੋ ਗਈ, ਉਹ ਸੀਟ ਤੇ ਵੀ ਰਾਘਵ ਚੱਡਾ ਨਹੀਂ ਲੜ ਸਕਦੇ। ਪਰ 8 ਐਮਐਲਏ ਆਮ ਆਦਮੀ ਪਾਰਟੀ ਨੇ 5 ਮੰਤਰੀਆਂ 'ਚੋਂ ਤਾਰੇ ਵੇ ਨੇ ਤੇ 3 ਐਮਐਲਏ ਕਾਂਗਰਸ ਨੇ ਤਾਰੇ ਵੇ ਨੇ। ਮਤਲਬ 11 'ਚੋਂ ਆਮ ਆਦਮੀ ਪਾਰਟੀ ਨੂੰ ਲੱਗਦਾ ਜੇ 5-4 ਐਮਐਲਏ ਵੀ ਸਾਡੇ ਜਿੱਤ ਗਏ ਤਾਂ 5-4 ਸੀਟਾਂ ਖਾਲੀ ਹੁੰਦੀਆਂ, ਉੱਥੋਂ ਰਾਘਵ ਚੱਡਾ ਨੂੰ ਲੜਾ ਲਈਏ, ਕੇਜਰੀਵਾਲ ਸੋਚਦਾ ਹੈ। ਤੇ ਕੇਜਰੀਵਾਲ ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਰਹੇ ਹਾਂ ਕਿ ਰਾਘਵ ਚੱਡਾ ਨੂੰ ਸਰਕਾਰ ਦੇ ਵਿੱਚ ਐਂਟਰ ਕਰਾਉਣ ਦੀ ਤਿਆਰੀ ਹੋ ਰਹੀ ਹੈ, ਉਸ ਨੂੰ ਪੰਜਾਬ 'ਚ ਤੱਕ ਦੇਣ ਦੀ ਤਿਆਰੀ ਹੋਈ ਆ। ਇਹ ਵੀ ਲੜਾਈ ਸੀ ਜੀ ਦੀਪਕ ਜੀ, ਜਿਸ ਤਰੀਕੇ ਦੇ ਨਾਲ ਭਾਜਪਾ ਦੀ ਜੇਕਰ ਗੱਲ ਕਰੀਏ ਤਾਂ ਉਹ ਇਕੱਲੇ ਲੜ ਰਹੇ ਨੇ ਚੋਣ, ਤਾਂ ਇਸ ਨੂੰ ਕਿਵੇਂ ਦੇਖਣ ਪੰਜਾਬੀ? ਉਹ ਪੰਜਾਬ ਦੇ ਵਿੱਚ ਕੁਝ ਗੇਨ ਕਰ ਸਕਦੇ ਨੇ ਜਾਂ ਫਿਰ ਇਹਨੂੰ ਸਿਰਫ ਚੋਣਾਂ ਤੱਕ ਹੀ ਦੇਖੀਏ ਕਿ ਚੋਣਾਂ ਤੋਂ ਬਾਅਦ ਭਾਜਪਾ ਨੇ ਸ਼ਾਂਤ ਹੋ ਕੇ ਬਹਿ ਜਾਣਾ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਪੰਜਾਬ 'ਚ ਅੰਦਰੂਨੀ ਰੌਲਾ? ਜੀ ਦੀਪਕ ਜੀ, ਪੰਜਾਬ 'ਚ ਇਸ ਵਾਰ ਬਹੁਤ ਕੁਝ ਗੇਨ ਕਰ ਰਹੀ ਆ। ਭਾਜਪਾ ਸੀਟ ਜਿੱਤਣ ਲਈ ਨਹੀਂ ਲੜੀ, ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਉਹ ਆਪਣਾ ਵੋਟ ਬੈਂਕ ਵਧਾਉਣ ਲਈ ਲੜੀ ਆ ਤੇ ਅਕਾਲੀ ਦਲ ਮੂਹਰੇ ਆਪਣੀਆਂ ਵੱਧ ਸੀਟਾਂ ਦੀ ਮੰਗ ਲਈ ਲੜੀ ਆ। ਜੀ ਭਾਜਪਾ ਨੇ ਪੰਜਾਬ ਦੇ ਵਿੱਚ 2-3 ਡੈਂਟ ਪਾਉਣ 'ਚੋਂ ਕਾਮਯਾਬ ਹੋਈ ਆ। ਪੰਜਾਬ ਦੇ ਹਾਲ ਹੀ 'ਚ ਸ਼ੰਭੂ ਬਾਰਡਰ ਤੇ ਰੇਲਵੇ ਤੇ ਲੱਗੇ ਧਰਨਿਆਂ ਦਾ ਵਪਾਰੀ ਵਰਗ 'ਚ ਰੋਸੇ ਨੂੰ ਭਾਜਪਾ ਨੇ ਹਵਾ ਦਿੱਤੀ। ਤੇ ਉਸ ਰੋਸੇ ਨਾਲ ਉਹ ਸ਼ਹਿਰੀ ਵਪਾਰੀ ਵਰਗ ਨੂੰ ਆਪਣੇ ਪਾਲੇ 'ਚ ਲਿਆਉਣ 'ਚ ਕਾਮਯਾਬ ਹੋਈ ਆ। ਉਹਦਾ ਨੁਕਸਾਨ ਕਿਹਨੂੰ ਹੁੰਦਾ, ਫਾਇਦਾ ਕਿਹਨੂੰ ਹੁੰਦਾ, ਇਹ ਬਾਅਦ ਦੀ ਗੱਲ ਆ, ਪਰ ਉਹਨੇ ਉਹ ਪਾਲਾ ਬਦਲਿਆ। ਤੇ ਰਾਮ ਮੰਦਿਰ ਦੇ ਨਾਂ ਤੇ ਇਸ ਵਾਰ ਪੰਜਾਬ ਦੇ ਵਿੱਚੋਂ ਵੀ ਜੇ ਸਾਰੇ ਹਿੰਦੂਆਂ ਦੀ ਨਹੀਂ ਤਾਂ ਹਿੰਦੂਆਂ ਦੇ ਘਰਾਂ 'ਚੋਂ ਬਹੁ ਗਿਣਤੀ ਜਨਾਨੀਆਂ ਦੀ ਵੋਟ ਪੈਣੀ ਆ। ਤੇ ਇਹ ਤੋਂ ਵੀ ਵੱਡਾ ਪਹਿਲੂ ਜਿਹੜਾ ਮਿੰਨਤ ਰਾਜ ਮਿੰਨਤ ਵਾਲਾ ਫਾਰਮੂਲਾ, ਸਮੁੱਚੇ ਭਾਜਪਾ ਦਾ ਫਾਰਮੂਲਾ, ਪੰਜਾਬ ਦੇ ਵਿੱਚ ਜੱਟ ਬਨਾਮ ਦਲਿਤ ਬਣਾਉਣ ਦੀ ਕੋਸ਼ਿਸ਼, ਖਾਸ ਕਰ ਉਹਦੇ ਵਿੱਚੋਂ ਵੀ ਵਾਲਮੀਕੀ ਭਾਈਚਾਰੇ ਨੂੰ ਵੀ ਵਾਲਮੀਕੀ ਦੀ ਰਾਮਾਇਣ ਦੇ ਹਵਾਲੇ ਨਾਲ ਅਯੋਧਿਆ ਲੈ ਕੇ ਜਾਣ ਦੀ ਤਿਆਰੀ, ਇਹ ਵੀ ਖੇਡ ਖੇਡਿਆ, ਇਹ ਪਤਾ ਵੀ ਖੇਡਿਆ। ਸੋ ਇਸ ਲਈ ਭਾਜਪਾ ਬਹੁਤ ਬਰੀਕੀ ਤੇ ਕੰਮ ਕਰਦੀ ਸੀ ਤੇ ਸਾਡੇ ਵਾਲੇ ਝੰਡੀਆਂ ਲੈ ਕੇ ਭਾਜਪਾ ਦੀ ਵੋਟ ਵਧਾਉਣ ਦਾ ਹੀ ਕੰਮ ਕਰਦੇ ਰਹੇ। ਜੇ ਪੰਜਾਬ 'ਚ ਬੀਜੇਪੀ ਦੀ ਵੋਟ ਵਧੂ, ਉਹਦੇ ਵਿੱਚ ਕਿਸਾਨਾਂ ਦੇ ਰੋਸੇ ਦਾ ਵੀ ਜਥੇਬੰਦੀਆਂ ਦੇ ਰੋਸੇ ਦਾ ਵੀ ਇੱਕ ਪਹਿਲੂ ਹੋਊਗਾ। ਆਪਾਂ ਜਿਹੜਾ ਦੇਖ ਰਹੇ ਹਾਂ ਹੁਣ ਜਿਹੜੇ ਆંકੜੇ ਆ ਰਹੇ ਆ, 17% ਤੇ ਭਾਜਪਾ ਆ ਵੋਟ ਸ਼ੇਅਰ ਜਿੰਨੀਆਂ ਹੁਣ ਤੱਕ ਕਾਸਟ ਹੋਈਆਂ। ਅਕਾਲੀ ਦਲ 13% ਤੇ ਰਹਿ ਗਿਆ ਆ। ਅਕਾਲੀ ਦਲ ਦਾ ਕੀ ਭਵਿੱਖ ਨਜ਼ਰ ਆਉਂਦਾ ਆ? ਦੇਖੋ, ਅਕਾਲੀ ਦਲ ਦਾ ਇਸ ਵਾਰ ਵੋਟ ਬੈਂਕ ਵਧਣ ਦੀ ਆਸ ਹੈਗੀ ਹੈ। ਅਕਾਲੀ ਦਲ ਨੂੰ ਵੀ ਉਮੀਦ ਹੈਗੀ ਹੈ ਕਿ ਸਾਡਾ ਵੋਟ ਬੈਂਕ ਵਧੂਗਾ ਤੇ ਉਹਦੇ ਵਿੱਚ ਉਹਨੂੰ ਸੀਟਾਂ ਦੀ ਵੀ ਉਹ ਤਾਂ 2 ਤੋਂ 3 ਦੀ ਉਮੀਦ ਕਰਦਾ ਸੀ, ਜਦੋਂ ਕਿ ਆਪਾਂ ਕਹਿ ਰਹੇ ਸੀ ਕਿ ਨਹੀਂ 1 ਤੋਂ 2 ਹੀ ਆ ਸਕਦੀਆਂ ਨੇ ਵੱਧ ਤੋਂ ਵੱਧ। ਇਸ ਲਈ ਉਸ ਹਵਾਲੇ ਨਾਲ ਦੇਖੋ ਲਗਾਤਾਰ ਹੁਣ ਨਤੀਜਿਆਂ ਦੇ ਵੱਲ ਨੂੰ ਜਿੱਦਾਂ ਦਾ ਲੀਡ ਵਧੀ ਜਾਣੀ ਹੈ ਜਿਹਨਾਂ ਦੀ, ਉਹ ਸੀਟਾਂ ਨੂੰ ਕਲੀਅਰ ਹੁੰਦੀਆਂ ਜਾਣੀਆਂ। ਇਹਦਾ ਮਤਲਬ ਜੇ 8 ਸੀਟਾਂ ਤੇ ਲੀਡ ਕਰ ਰਹੀ ਹੈ ਤਾਂ ਕਾਂਗਰਸ 6 ਤੋਂ 7 ਦਾ ਹੁਣ ਛੱਡਦੀ ਨਹੀਂ ਨਾ।
ਤੇ ਇਸੇ ਤਰ੍ਹਾਂ ਆਮ ਆਦਮੀ ਪਾਰਟੀ 2 ਤੋਂ 3 ਸੀਟਾਂ ਤਾਂ ਲੈ ਕੇ ਜਾਊਗੀ ਨਾ, ਉਹਨੇ ਕਲੀਅਰ ਇੱਕ ਅੱਧੀ ਸੀਟ ਉਹਦੀ ਇੱਧਰ ਉੱਧਰ ਹੋ ਸਕਦੀ ਹੈ, ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਹੈ। ਸੋ ਇਸੇ ਤਰ੍ਹਾਂ ਭਾਜਪਾ ਹੋ ਸਕਦਾ 0 ਤੋਂ 1 ਕਿਤੇ ਆ ਜਾਵੇ, ਪਰ ਹੁਣ ਆਸ ਘਟਦੀ ਜਾ ਰਹੀ ਹੈ, ਜਿਉਂ-ਜਿਉਂ ਲੀਡ ਬਦਲਣ ਲੱਗੀ। ਅਕਾਲੀ ਦਲ ਆਪਣੀ 1 ਸੀਟ ਬਰਕਰਾਰ ਰੱਖ ਜਵੇ, ਇਹੀ ਉਹਦੀ ਪ੍ਰਾਪਤੀ ਹੈ। ਤੇ ਇੱਥੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸੀਟ ਜੇ ਕਲੀਅਰ ਹੁੰਦੀ ਨਜ਼ਰ ਆ ਰਹੀ ਆ, ਤਾਂ ਅਜੇ ਸਰਬਜੀਤ ਖਾਲਸਾ ਦੇ ਲਈ ਅਜੇ ਵੀ ਮੁਕਾਬਲਾ ਗਿਣਿਆ ਜਾ ਸਕਦਾ। ਜੀ ਜੀ ਬਿਲਕੁਲ ਜੀ। ਤੇ ਜਿਹੜੀ ਸਿਮਰਨਜੀਤ ਸਿੰਘ ਮਾਨ ਹੋਣ ਵਾਲੀ ਸੀਟ ਸੰਗਰੂਰ ਵਾਲੀ, ਤੇ ਮੈਨੂੰ ਲੱਗਦਾ ਖੈਰਾ ਸਾਹਿਬ ਵੀ ਕਾਫੀ ਵੋਟਾਂ ਲੈ ਗਏ ਹੈਗੇ ਆ ਉੱਥੇ। ਤੀਜੇ ਨੰਬਰ ਤੇ ਖੈਰਾ ਸਾਹਿਬ ਆ, ਸੈਕੰਡ ਤੇ ਸਿਮਰਨਜੀਤ ਸਿੰਘ ਮਾਨ ਆ, ਪਹਿਲੇ ਨੰਬਰ ਤੇ ਮੀਤ ਹੇਅਰ। ਦੇਖੋ ਮੀਤ ਹੇਅਰ ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆਏ ਆ ਕਿ ਮੀਤ ਹੇਅਰ ਦਾ ਮੁਕਾਬਲਾ ਹੈ ਉਹ ਮਾਨ ਨਾਲ ਹੈ ਕਿ ਖੈਰੇ ਨਾਲ ਹੈ, ਦੇਖਣ ਵਾਲੀ ਗੱਲ। ਹਾਂ ਠੀਕ ਹੈ, ਇਹ ਪੱਕੀ ਗੱਲ ਹੈ ਕਿ ਜਿਹੜਾ ਜਿੱਤੂਗਾ, ਜੇ ਮੀਤ ਹੇਅਰ ਇੱਥੋਂ ਸੀਟ ਕੱਢ ਗਿਆ ਤਾਂ ਇਹ ਗਾਰੰਟੀ ਆ ਕਿ ਖੈਰੇ ਦੇ ਸਮਰਥਕ ਔਰ ਸਿਮਰਜੀਤ ਮਾਨ ਦੇ ਸਮਰਥਕ ਉਹਦੇ ਖਿਲਾਫ ਲੋਕਾਂ ਨਹੀਂ ਪਟਾਉਣਗੇ, ਆਪਸ ਵਿੱਚ ਜ਼ਰੂਰ ਲੜ ਪੈਣਗੇ। ਖਾਸ ਕਰਕੇ ਜਿਹੜਾ ਸੁਖਪਾਲ ਖਹਿਰਾ, ਕਿਉਂਕਿ ਉਹਨਾਂ ਦੀ ਬਾਹਰ ਅਮਰੀਕਾ ਕੈਨੇਡਾ ਵਾਸਤੇ ਜਿਹੜੇ ਸਿੱਖ ਆ ਨਾ ਕਾਫੀ ਸਪੋਰਟ ਕਰਦੇ ਆ, ਉਹਨਾਂ ਨੂੰ ਕਾਫੀ ਜਿਹੜਾ ਗੁੱਸਾ ਉਹਨਾਂ ਦੇ ਉੱਤੇ ਆਊਗਾ। ਜੀ ਬਿਲਕੁਲ ਨਹੀਂ ਬਿਲਕੁਲ, ਕਈਆਂ ਨੂੰ ਇਹ ਲੱਗਣਾ ਕਿ ਸਿਮਰਜੀਤ ਮਾਨ ਨੇ ਖੈਰੇ ਨੂੰ ਹਰਾਤਾ, ਤੇ ਕਈਆਂ ਨੂੰ ਲੱਗਣਾ ਕਿ ਖੈਰੇ ਕਰਕੇ ਸਿਮਰਜੀਤ ਮਾਨ ਹਾਰ ਗਏ। ਸੋ ਇਹ ਪਹਿਲੂ ਇੱਕ ਦੂਜੇ ਦੇ ਪ੍ਰਤੀ ਰਹਿਣਾ। ਜੀ ਜੀ। ਤੇ ਜੇਕਰ ਆਪਾਂ ਪੰਛੀ ਝਾਤ ਦੀਪਕ ਜੀ ਹੋਰ ਜਿਹੜੇ ਚਿਹਰੇ ਨੇ, ਜਿਵੇਂ ਕੰਗਣਾ ਰਣੌਤ ਹੈ ਜਾਂ ਹੋਰ ਬੀਜੇਪੀ ਦੇ ਵੱਡੇ ਚਿਹਰੇ ਜਿਹੜੇ ਆ ਉੱਥੇ ਉਹਨਾਂ ਦੇ ਬਾਰੇ ਕੀ ਨਜ਼ਰ ਆ ਰਿਹਾ ਹੈ? ਦੇਖੋ ਜੀ, ਜੇਕਰ ਆਪਾਂ ਓਵਰਆਲ ਦੇਖਣਾ ਹੋਵੇ ਤੇ ਰਾਜਕੁਮਾਰ ਬੱਬਰ ਹੋਰੀ ਪਿੱਛੇ ਚੱਲ ਰਹੇ ਨੇ, ਹੈ ਨਾ। ਕਾਂਗਰਸ ਦੇ ਆਨੰਦ ਸ਼ਰਮਾ ਕਾਂਗੜਾ ਲੋਕ ਸਭਾ ਸੀਟ ਤੋਂ ਪਿੱਛੇ ਚੱਲ ਰਹੇ ਨੇ, ਕੰਗਣਾ ਰਣੌਤ ਅੱਗੇ ਚੱਲ ਰਹੀ ਆ ਹਲੇ, ਹੈ ਨਾ। ਸੋ ਇਸ ਲਈ ਇਹ ਕੁਝ ਸੀਟਾਂ, ਜਿਵੇਂ ਆਪਾਂ ਉਹਦੀ ਗੱਲ ਕਰ ਰਹੀ ਸੀ ਸਮ੍ਰਿਤੀ ਇਰਾਨੀ ਦੀ, ਸ਼ਾਇਦ ਅਸ਼ੋਕ ਗਹਿਲੋਤ ਦਾ ਮੁੰਡਾ ਵੀ ਪਿੱਛੇ ਚੱਲ ਰਿਹਾ ਸੀ। ਹਾਂਜੀ, ਕਿਸ਼ੋਰੀ ਲਾਲ ਨਹੀਂ ਕਰਨੇ ਆ ਤਾਂ ਸ਼ੁਰੂ ਦੇ ਵਿੱਚ ਬੰਸਰੀ ਵੀ ਦਿੱਲੀ ਦੇ ਵਿੱਚ ਪਿੱਛੇ ਹੋ ਗਈ ਸੀ। ਅੱਛਾ ਜੀ। ਇਸ ਲਈ ਇਹ ਕਿਹਾ ਨਹੀਂ ਜਾ ਸਕਦਾ ਅਜੇ ਵੀ, ਮਤਲਬ ਕਿ ਕਿਤੇ ਨਾ ਕਿਤੇ ਮਹਾਰਾਸ਼ਟਰ ਦੇ ਵਿੱਚ ਦੇਖੋ ਤੁਸੀਂ ਬਰਾਬਰ ਚੱਲ ਰਿਹਾ, 48 ਸੀਟਾਂ ਚੋਂ 23 ਦੋਏ ਬਰਾਬਰ ਚੱਲ ਰਹੇ। ਗੁਜਰਾਤ ਦੇ ਵਿੱਚ ਕਾਂਗਰਸ 3 ਸੀਟਾਂ ਤੇ ਅੱਗੇ ਚੱਲ ਰਹੀ ਹੈ, ਬੀਜੇਪੀ 23 ਤੇ ਅੱਗੇ ਹੈ। ਗੁਜਰਾਤ 'ਚ ਵੀ 3 ਸੀਟਾਂ ਹੋਣਾ ਆਪਣੇ ਹੱਥ। ਪੱਛਮੀ ਬੰਗਾਲ ਦੇ ਵਿੱਚ TMC 21 ਤੇ ਅੱਗੇ ਚੱਲ ਰਹੀ ਹੈ, ਬੀਜੇਪੀ 16 ਤੇ ਹੈ, ਇੱਕ ਕਾਂਗਰਸ ਕੋਲ ਵੀ ਹੈ। 22 ਸੀਟਾਂ ਨੇ ਇਹਨਾਂ ਕੋਲ। ਜੀ ਜੀ। ਸੋ ਇਹ ਵੀ ਇੱਕ ਪਹਿਲੂ ਹੈਗਾ ਕਿਤੇ ਨਾ ਕਿਤੇ। ਮਤਲਬ ਦਿੱਲੀ ਦੇ ਵਿੱਚ ਮਨੋਜ ਤਿਵਾਰੀ ਜਿਵੇਂ ਅੱਗੇ ਚੱਲ ਰਹੇ ਨੇ, ਰਾਹੁਲ ਗਾਂਧੀ ਅੱਗੇ ਚੱਲੀ ਜਾਂਦੇ ਨੇ। ਤਾਮਿਲਨਾਡੂ ਦੇ ਵਿੱਚ ਇੰਡੀਆ ਗੱਠਜੋੜ 35 ਸੀਟਾਂ ਤੇ ਹੈ। ਕੇਰਲਾ ਦੇ ਵਿੱਚ ਕਾਂਗਰਸ 14 ਲੈ ਕੇ ਜਾ ਰਹੀ ਹੈ, ਖੱਬੀਆਂ ਧਿਰਾਂ 5 ਲੈ ਕੇ ਜਾ ਰਹੀ ਹੈ। ਕੇਰਲਾ 'ਚ 19 ਸੀਟਾਂ ਨੇ, ਠੀਕ ਹੈ ਨਾ। ਇਹਨਾਂ ਕੋਲੇ ਆ ਗਈਆਂ ਸਿੱਧੀਆਂ। ਪੰਜਾਬ ਦੀਆਂ 13 ਜਿਵੇਂ ਆਪਾਂ ਗੱਲ ਕਰ ਰਹੇ ਹਾਂ, 8-2 1-2 ਇਹ ਚੱਲ ਰਿਹਾ। ਸੋ ਇਹ ਸਵਾਲ ਨੇ। ਦਿੱਲੀ ਦੀਆਂ 7 ਸੀਟਾਂ ਚੋਂ ਬੀਜੇਪੀ 6 ਤੇ 1, ਇੰਡੀਆ ਗੱਠਜੋੜ 1 ਤੇ ਹੈ। ਸੋ ਉਹ ਅੰਕੜੇ ਜਿਹੜੇ ਐਗਜ਼ਿਟ ਪੋਲ 'ਚ ਦਿਖਾਏ ਜਾ ਰਹੇ ਸੀ ਉਹ ਨਹੀਂ ਹੈ, ਹੈ ਨਾ। ਕਾਂਗਰਸ 6 ਤੇ ਅੱਗੇ ਹੋ ਗਈ ਹਰਿਆਣੇ 'ਚ। ਸ਼ੁਰੂ 'ਚ ਬੀਜੇਪੀ 6 ਤੇ ਅੱਗੇ ਚੱਲ ਰਹੀ ਸੀ, ਬੀਜੇਪੀ 4 ਤੇ ਰਹਿ ਗਈ ਹਰਿਆਣੇ ਦੇ ਵਿੱਚ। ਇਹ ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਤਾਮਿਲਨਾਡੂ, ਗੁਜਰਾਤ, ਹੈ ਨਾ, ਗੁਜਰਾਤ, ਦਿੱਲੀ, ਉਸ ਤੋਂ ਬਾਅਦ ਚੰਡੀਗੜ੍ਹ, ਪੰਜਾਬ ਤੇ ਹਿਮਾਚਲ, ਇੱਥੇ ਸਾਰੇ ਕਿਤੇ ਝਟਕੇ ਲੱਗਣ ਦੀ ਆਸ ਹੈਗੀ। ਹਾਂ ਬੇਸ਼ੱਕ ਹਿਮਾਚਲ 'ਚ ਅਜੇ 4 ਦੀਆਂ 4 ਤੇ ਬੀਜੇਪੀ ਲੀਡ ਕਰ ਰਹੀ ਆ, ਪਰ ਰਾਜਸਥਾਨ ਦੇ ਵਿੱਚ ਬਰਾਬਰ ਆ ਗਈ, ਲਗਭਗ 13 ਤੇ 12 ਤੇ ਆ ਗਈ। 13 ਤੇ ਬੀਜੇਪੀ ਆ, 12 ਤੇ ਇੰਡੀਆ ਗੱਠਜੋੜ, ਹੈ ਨਾ। ਤੇ ਇਸ ਲਈ ਇਹ ਪਹਿਲੂ ਹੈਗਾ। ਕਰਨਾਟਕਾ ਦੇ ਵਿੱਚ NDA 19 ਦੇ ਉੱਤੇ ਹੈ ਸਿਰਫ। ਗੁਜਰਾਤ ਦੇ ਵਿੱਚ ਬੀਜੇਪੀ ਆਪਾਂ ਗੱਲ ਕਰਕੇ 23 ਤੇ, ਕਾਂਗਰਸ 3 ਤੇ ਆ ਗਈ ਹੈ। ਸੋ ਇਹ ਪਹਿਲੂ ਹੈਗਾ ਕਿਤੇ ਨਾ ਕਿਤੇ। ਹੁਣ ਫਸ ਰਿਹਾ ਮੈਚ। 216 ਤੋਂ 216 ਤੱਕ ਇੰਡੀਆ ਗੱਠਜੋੜ ਪਹੁੰਚ ਗਿਆ। 295 ਦਾ ਅੰਕੜਾ ਸ਼ਾਇਦ ਉਹਨਾਂ ਨੇ ਦਿੱਤਾ। ਉਹ ਮੂਸੇ ਵਾਲੇ ਦੇ ਗਾਣੇ ਦੇ ਵਾਲੇ ਨਾਲ ਕਿਸੇ ਨੇ ਪੁੱਛਿਆ, ਕਹਿੰਦੇ ਰਾਹੁਲ ਗਾਂਧੀ ਨੂੰ ਕਿ ਕਿੰਨੀਆਂ ਸੀਟਾਂ ਰਹਿਣਗੀਆਂ, ਕਹਿੰਦਾ ਸਿੱਧੂ ਮੂਸੇ ਵਾਲੇ ਦਾ ਗਾਣਾ ਸੁਣਿਆ 295, ਕਹਿੰਦਾ ਬਸ ਇੰਨੀਆਂ ਰਹਿਣਗੀਆਂ। ਜੀ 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 ਬਿਲਕੁਲ। ਤੇ ਸਭ ਤੋਂ ਜ਼ਿਆਦਾ ਲੂਜ਼ ਕਿੱਥੇ ਕਰ ਰਹੀ ਹੈ ਭਾਜਪਾ ਇਸ ਟਾਈਮ? ਨਹੀਂ, ਭਾਜਪਾ ਪੂਰੇ ਦੇਸ਼ 'ਚ ਲੂਜ਼ ਕਰ ਰਹੀ ਹੈ ਜੀ। ਮਤਲਬ ਜੇ ਉਹ ਆਪਣੇ ਪੁਰਾਣੇ ਅੰਕੜਿਆਂ ਨੂੰ ਨਹੀਂ ਛੂ ਪਾ ਰਹੀ ਤਾਂ ਉਹ ਤਾਂ ਲੂਜ਼ ਹੀ ਕਰ ਰਹੀ ਹੈ ਨਾ। ਮੇਰੇ ਕਹਿਣ ਦਾ ਭਾਵ ਸੀਗਾ ਵੀ ਦੱਖਣ 'ਚ ਜ਼ਿਆਦਾ ਆ, ਦੇਖੋ ਫਿਰ ਪਿੱਛੇ ਹੋ ਗਈ ਆ, ਹੈ ਨਾ। ਸੋ ਇਸ ਲਈ ਮਤਲਬ ਆਪਣੇ ਆਪ 'ਚ ਲੂਜ਼ ਵਾਲੀ ਗੱਲ ਆ। ਬਿਹਾਰ ਦੇ ਵਿੱਚ ਬਰਾਬਰ ਚੱਲੀ ਜਾਂਦਾ ਕੰਮ, ਤੁਸੀਂ ਹਿਸਾਬ ਲਾ ਲਓ, ਹੈ ਨਾ। ਤੋ ਇਹ ਜਿੱਥੇ ਉਹ ਸੀਟਾਂ, ਮੱਧ ਪ੍ਰਦੇਸ਼ ਦੇ ਵਿੱਚ ਮਤਲਬ ਬੀਜੇਪੀ ਬੇਸ਼ੱਕ ਲੀਡ ਕਰ ਰਹੀ ਹੈ, ਪਰ ਕਾਂਗਰਸ 4 ਸੀਟਾਂ ਲੈ ਕੇ ਜਾ ਰਹੀ ਹੈ ਨਾ ਬਰਾਬਰ। ਸੋ ਇਸ ਲਈ ਉਹਨਾਂ ਨੂੰ ਡੈਂਟ ਤਾਂ ਪਾ ਰਹੀ ਹੈ ਨਾ ਸਾਰੇ ਕਿਤੇ। ਜੇ ਰਾਜਸਥਾਨ ਦੇ ਵਿੱਚ ਸਾਰੀਆਂ ਇਹਨਾਂ ਕੋਲ ਸੀਗੀਆਂ, 13-12 ਕਰ ਲਿਆ, ਇਹਦਾ ਮਤਲਬ ਫਸ ਗਿਆ ਨਾ ਕੰਮ, ਫਸ ਗਿਆ। ਸੋ ਮਹਾਰਾਸ਼ਟਰ ਦੇ ਵਿੱਚ 23 ਆ ਗਿਆ, ਇੰਡੀਆ ਵੀ 23, NDA ਵੀ 23। ਜਿਹੜਾ ਆਹ ਪਹਿਲੂ, ਇਹਦਾ ਮਤਲਬ ਡੈਂਟ ਉਹਨਾਂ ਨੂੰ ਪੈਣਾ ਹੀ ਪੈਣਾ, ਕਿਉਂਕਿ ਇਹ ਭਾਜਪਾ ਵੋਟਾਂ ਤੋਂ ਬਾਅਦ ਵੀ ਸੁਨੇਹਾ ਦੇ ਚੁੱਕੀ ਆ ਕਿ ਅਸੀਂ ਖੰਡਾ ਸਕਦੇ ਹਾਂ। ਤੇ ਉਹ ਖੰਡਾਉਣ ਦਾ ਡਰ ਪੰਜਾਬ 'ਚ ਵੀ ਖੜਾ ਹੈ, ਅਜੇ ਵੀ ਖੜਾ ਹੈ। ਠੀਕ ਹੈ। 2 ਜੂਨ ਨੂੰ ਜਿੱਦਣ
ਅੰਦਰ ਜਾਂਦਾ ਜੇਲ੍ਹ ਦੇ ਵਿੱਚ ਕੇਜਰੀਵਾਲ, ਹਾਂਜੀ, ਤਾਂ ਆਪਣੇ ਦਫ਼ਤਰ ਤੋਂ ਨਿਕਲ ਕੇ ਰਾਜਘਾਟ ਤੇ ਹਨੂਮਾਨ ਮੰਦਿਰ ਜਾਂਦਾ ਜੇਲ੍ਹ ਜਾਣ ਤੋਂ ਪਹਿਲਾਂ ਦਿਖਾਉਣ ਲਈ। ਪਰ ਉਹਦੇ ਦਫ਼ਤਰ ਦੇ ਵਿੱਚ ਭਗਵੰਤ ਮਾਨ ਨਾਲ ਸੀ, ਪਰ ਭਗਵੰਤ ਮਾਨ ਰਾਜਘਾਟ ਤੇ ਹਨੂਮਾਨ ਮੰਦਿਰ ਤੱਕ ਨਾਲ ਨਹੀਂ ਗਿਆ। ਠੀਕ ਹੈ। ਪਰ ਉਸ ਤਸਵੀਰ 'ਚ ਦੇਖਿਓ ਜਦੋਂ ਰਾਜਘਾਟ ਕੰਨੀ ਨੂੰ ਜੇ ਮੰਦਿਰ ਕੰਨੀ ਨੂੰ ਜਾਂਦੇ ਆ ਕੇਜਰੀਵਾਲ, ਤਾਂ ਕੇਜਰੀਵਾਲ ਦੇ ਬਿਲਕੁਲ ਪਿੱਛੇ ਕੁਲਤਾਰ ਸੰਧਮਾ ਨਜ਼ਰ ਆਉਂਦਾ ਹੈ, ਉਸੇ ਦੇ ਵਿੱਚ ਹਰਪਾਲ ਚੀਮਾ ਵੀ ਖੜਾ ਹੈ ਤੇ ਉਸੇ ਦੇ ਵਿੱਚ ਅਮਨ ਅਰੋੜਾ ਵੀ ਹੈ ਤੇ ਉਸੇ ਦੇ ਵਿੱਚ ਅਜੋਤ ਬੈਂਸ ਵੀ ਹੈ। ਇਹ ਉੱਥੇ ਨਾਲ ਖੜੇ ਨੇ ਤੇ ਭਗਵੰਤ ਮਾਨ ਨਹੀਂ ਖੜਾ। ਇਹਦੇ ਵੀ ਮਾਇਨੇ ਨੇ। ਕੀ ਇਹ ਛੁੱਟੀ ਹੋ ਸਕਦੀ ਹੈ ਮਾਨ ਦੀ? ਨਹੀਂ, ਉਹ ਛੁੱਟੀ ਕਰੂਗਾ ਜਾਂ ਬੀਜੇਪੀ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਕੁਛ ਤਾਂ ਅੰਦਰ ਖਾਤੇ ਚ ਖੁਦ ਭਗਵੰਤ ਨੂੰ ਕਿਨਾਰੇ ਕਰਕੇ ਰਾਘਵ ਚੱਡਾ ਨੂੰ ਕਮਾਂਡ ਸੌਂਪਣ ਦੀ ਤਿਆਰੀ ਕਰ ਰਹੇ ਨੇ। ਕੀ ਮਾਇਨੇ ਨੇ ਇਹਦੇ? ਇਸ ਲਈ ਇਹ ਪਹਿਲੂ ਵੀ ਬਹੁਤ ਅਹਿਮ ਹੈ ਕਿ ਭਗਵੰਤ ਨਾਲ ਹੁਣ ਉਹਦੀ ਪਾਰਟੀ ਧੋਖਾ ਨਹੀਂ ਕਰਨ ਤਾਂ ਨਹੀਂ ਜਾ ਰਹੀ ਕਿਤੇ। ਜੀ ਜੀ ਜੀ, ਇਹ ਵੀ ਇੱਕ ਮਸਲੇ ਹੈਗਾ ਜੇ ਬਹੁਤ ਕੁਝ ਨਤੀਜਿਆਂ ਤੋਂ ਬਾਅਦ ਬਹੁਤ ਹਲਚਲ ਹੋਣੀਆਂ ਨੇ। ਜੀ ਜੀ, ਇਸ ਟਾਈਮ ਆਪਾਂ ਤਾਜ਼ਾ ਜਿਹੜੀ ਜਾਣਕਾਰੀ ਹੈ ਦੀਪਕ ਜੀ ਉਹ ਸਾਰੇ ਸਰੋਤਿਆਂ ਦੇ ਨਾਲ ਪੰਜਾਬੀ ਰੇਡੀਓ ਐਸਏ ਦਰਸ਼ਕਾਂ 543 ਚੋਂ 526 ਸੀਟਾਂ ਦੇ ਅੰਕੜੇ ਸਾਹਮਣੇ ਆ ਰਹੇ ਨੇ। ਠੀਕ ਹੈ ਜੀ। ਵਿੱਚੋਂ ਐਨਡੀਏ ਗੱਠਜੋੜ 290-91 ਤੇ ਹੈ। ਠੀਕ ਹੈ ਜੀ। ਇੰਡੀਆ ਗੱਠਜੋੜ 216 ਤੇ ਹੈ, ਅਦਰਸ 19 ਤੇ ਨੇ। ਠੀਕ ਹੈ ਜੀ ਜੀ ਜੀ। ਸੋ 300 ਤੋਂ ਕਰਦੇ ਕਰਦੇ ਹੁਣ 290 ਤੇ ਆ ਗਏ ਐਨਡੀਏ ਵਾਲੇ। ਹਾਂ ਬਿਲਕੁਲ ਜੀ, ਅਜੇ ਵੀ 526 ਸੀਟਾਂ ਦਾ ਹੀ ਆਇਆ ਸਾਨੂੰ 543 ਜੀ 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 ਜੀ। ਦੀਪਕ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਭਾਜਪਾ ਦੀ, ਤਾਂ ਮੋਦੀ ਸਾਹਿਬ ਨੂੰ ਇੱਕ ਬ੍ਰਾਂਡ ਬਣਾ ਕੇ ਦਿਖਾਇਆ ਗਿਆ। ਇਸ ਵਾਰੀ ਭਾਜਪਾ ਦੇ ਵੱਲੋਂ ਹਰੇਕ ਜਗ੍ਹਾ ਗਾਰੰਟੀ ਮੋਦੀ ਦੇ ਨਾਮ ਦੀ ਹੀ ਦਿੱਤੀ ਗਈ। ਪਰ ਜਦੋਂ ਆਰਐਸਐਸ ਦੀ ਗੱਲ ਕਰਦੇ ਹਾਂ ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਆਰਐਸਐਸ ਇਸ ਸਮੇਂ ਉਸ ਤਰੀਕੇ ਦੇ ਨਾਲ ਪਿੱਠ ਤੇ ਆ ਕੇ ਨਹੀਂ ਖੜੀ ਜਿਸ ਤਰੀਕੇ ਦੇ ਨਾਲ ਪਿਛਲੀਆਂ ਇਲੈਕਸ਼ਨਾਂ 'ਚ ਖੜਦੀ ਰਹੀ ਹੈ। ਜੇਕਰ ਇਹ ਫੈਕਟਰ ਸੱਚਾ ਹੈ ਤਾਂ ਇਸ ਦਾ ਕਿੰਨਾ ਕੁ ਫਰਕ ਪੈਂਦਾ ਜਾਪਦਾ ਹੈ? ਕੀ ਇਸ ਦੇ ਮਾਇਨੇ ਹੋਣਗੇ? ਬਿਲਕੁਲ, ਇਹ ਫੈਕਟਰ ਤੁਹਾਡਾ ਬਿਲਕੁਲ ਸੱਚਾ ਜੀ। ਜੇਕਰ ਇਹ ਫੈਕਟਰ ਸੱਚਾ ਨਾ ਹੁੰਦਾ ਤਾਂ ਮਹਾਰਾਸ਼ਟਰ ਦੇ ਵਿੱਚ ਘੱਟੋ ਘੱਟ ਬੀਜੇਪੀ ਦਾ ਹਾਲਤ ਨਾ ਹੁੰਦਾ ਨਾ ਜੋ ਹੋਣਾ। ਹਾਲਤ ਮਤਲਬ ਬੀਜੇਪੀ ਬਰਾਬਰ ਸੀਟਾਂ ਜਿੱਤ ਰਹੀ ਆ ਉੱਥੇ ਕਾਂਗਰਸ ਦੀ। ਦੂਸਰਾ ਫੈਕਟਰ ਮੈਂ ਇਹ ਮੰਨਿਆ ਜਾ ਰਿਹਾ ਕਿ ਕਹਿੰਦੇ ਜੀ ਕਿ ਇਸ ਵਾਰ ਅਵੇਸਲਾ ਹੋ ਗਿਆ ਸੰਘ, ਕਿਉਂਕਿ ਉਹ ਕਹਿੰਦੇ ਕਿ ਸਾਡਾ ਧਰਮ 70 ਵਾਲਾ ਮਸਲਾ ਵੀ ਹੋ ਗਿਆ, ਰਾਮ ਮੰਦਿਰ ਵੀ ਬਣ ਗਿਆ, ਇਸ ਲਈ ਅਸੀਂ ਅਵੇਸਲੇ ਹੋ ਗਏ। ਕਹਿੰਦੇ ਜੀ ਨਹੀਂ, ਉਹ ਅਵੇਸਲੇ ਨਹੀਂ ਹੋਏ। ਉਹ ਫਿਕਰਮੰਦ ਨੇ ਕਿ ਭਾਜਪਾ ਜਿਸ ਪਾਲਿਸੀ ਨਾਲ ਜਨਮੀ ਸੀ ਉਸ ਪਾਲਿਸੀ ਦੀ ਬਜਾਏ ਆਪਣੇ ਬ੍ਰਾਂਡ ਤੇ ਕੰਮ ਕਰ ਰਹੇ ਨਰਿੰਦਰ ਮੋਦੀ। ਠੀਕ ਆ। ਉਹ ਕਹਿੰਦੇ ਕਿ ਇਹ ਵਿਅਕਤੀ ਵਿਸ਼ੇਸ਼ ਪਾਰਟੀ ਨਹੀਂ ਸੀ, ਇਹ ਸਿਧਾਂਤ ਵਿਸ਼ੇਸ਼ ਪਾਰਟੀ, ਚਾਹੇ ਆਪਾਂ ਉਸ ਸਿਧਾਂਤ ਨਾਲ ਸਹਿਮਤ ਹੋਈਏ ਨਾ ਹੋਈਏ, ਪਰ ਅਗਲੇ ਕਹਿੰਦੇ ਸਾਡਾ ਤਾਂ ਸਿਧਾਂਤ ਹੈਗਾ ਨਾ, ਚਿਹਰਾ ਨਹੀਂ ਸੀ ਹਾਵੀ। ਤੇ ਮੋਦੀ ਨੇ ਕਹਿੰਦੇ ਉਹ ਸਿਧਾਂਤ ਨੂੰ ਬ੍ਰੇਕ ਕਰਕੇ ਆਪਣਾ ਧੜਾ ਖੜਾ ਕੀਤਾ। ਇਸ ਲਈ ਜੇਕਰ ਐਨਡੀਏ ਸੀਟਾਂ ਵੱਧ ਲੈ ਜਾਂਦਾ ਹੈ ਤੇ ਸਪਸ਼ਟ ਬਹੁਮਤ ਭਾਜਪਾ ਨਹੀਂ ਲੈ ਕੇ ਜਾਂਦੀ। ਮਤਲਬ ਜੇ ਕੱਲੀ ਭਾਜਪਾ 272 ਤੋਂ ਥੱਲੇ ਰਹਿ ਗਈ ਤਾਂ ਇਹ ਮੰਨਿਆ ਜਾ ਰਿਹਾ ਕਿ ਮੋਦੀ ਪ੍ਰਧਾਨ ਮੰਤਰੀ ਨਹੀਂ ਹੋਣਗੇ, ਅਮਿਤ ਸ਼ਾਹ ਤੇ ਜੋਗੀ ਪ੍ਰਧਾਨ ਮੰਤਰੀ ਨਹੀਂ ਹੋਣਗੇ। ਉਹ ਫਿਰ ਤੈਅ ਕਰੇਗਾ ਸੰਘ, ਤੇ ਸੰਘ ਨੂੰ ਗੜਕਰੀ ਸੂਟ ਕਰਦਾ ਤੇ ਗੜਕਰੀ ਕਾਰਪੋਰੇਟ ਘਰਾਣਿਆਂ ਨੂੰ ਵੀ ਸੂਟ ਕਰਦਾ ਤੇ ਗੜਕਰੀ ਨੂੰ ਆਮ ਲੋਕ ਵੀ ਸਮਝਦਾਰ ਲੀਡਰ ਵਜੋਂ ਸਮਝਦੇ ਨੇ। ਇਸ ਲਈ ਉੱਥੇ ਵੀ ਦਾ ਖੇਡਿਆ ਜਾ ਸਕਦਾ, ਜਾਂ ਫਿਰ ਕੋਈ ਹੋਰ ਵੀ ਹੋ ਸਕਦਾ। ਮਤਲਬ ਉਹਦੇ ਵਿੱਚੋਂ ਸ਼ਿਵਰਾਜ ਚੌਹਾਨ ਵਰਗਾ ਵੀ ਕੋਈ ਚਿਹਰਾ ਲਿਆਂਦਾ ਜਾ ਸਕਦਾ। ਜੇ ਹਰਿਆਣੇ 'ਚ ਖੱਟਰ ਅਚਾਨਕ, ਸੈਣੀ ਅਚਾਨਕ ਹੋ ਸਕਦਾ, ਤਾਂ ਇੱਥੇ ਵੀ ਭਾਜਪਾ ਕੋਈ ਇਹੋ ਜਿਹਾ ਅਚਾਨਕ ਪੱਤਾ ਖੇਡ ਸਕਦੀ। ਤੇ ਦੀਪਕ ਜੀ, ਹੁਣ ਜਿੱਦਾਂ ਕਹਿ ਰਹੇ ਆ ਵੀ, ਜਿੱਦਾਂ ਤੁਸੀਂ ਵੀ ਕਹਿ ਰਹੇ ਆ ਵੀ ਖੇਡਿਆ ਜਾ ਸਕਦਾ ਆ, ਕੀ ਮੋਦੀ ਵਾਕਈ ਆਪਣੀ ਏਦਾਂ ਜਾਣ ਦੋ? ਨਹੀਂ, ਪਹਿਲਾਂ ਫਿਰ ਜੇ ਆਪਣਾ ਪ੍ਰਦਰਸ਼ਨ ਨਾ ਕਰ ਸਕੇ ਫਿਰ ਕੀ ਹੈ ਜੀ? ਸਵਾਲ ਤਾਂ ਉਹਦੇ ਪ੍ਰਦਰਸ਼ਨ ਤੇ ਹੈ ਨਾ। ਨਤੀਜਾ ਹੀ ਤੈਅ ਕਰਦੇ ਨਾ ਕਿ ਤੁਸੀਂ ਟਰਾਫੀ ਆਪਣੀ ਜਿੱਤ ਕੇ ਦੇ ਰਹੇ ਹੋ ਆਪਣੀ ਪਾਰਟੀ ਨੂੰ ਕਿ ਨਹੀਂ ਦੇ ਰਹੇ। ਉਹਦੇ ਲਈ ਤੁਸੀਂ ਜਿਸ ਲੈਵਲ ਤੱਕ ਆਏ, ਜੇ ਉਹ ਲੈਵਲ ਦੇ ਕੇ ਵੀ ਤੁਸੀਂ ਨਹੀਂ ਅਚੀਵ ਕਰ ਪਾ ਰਹੇ, ਫਿਰ ਤੁਹਾਨੂੰ ਸਵਾਲ ਤਾਂ ਹੋਣਗੇ ਨਾ ਕਿ ਤੁਸੀਂ ਇਸ ਏਜੰਡੇ ਤੇ ਤੁਸੀਂ ਸਰਕਾਰ ਚਲਾਉਣੀ ਆ ਤੇ ਤੁਸੀਂ 2 ਵਾਰ ਪ੍ਰਧਾਨ ਮੰਤਰੀ, ਤੀਜੀ ਵਾਰ ਬਣਨਾ, ਤੇ ਤੁਸੀਂ ਦੇਸ਼ ਦੇ 23 ਕਰੋੜ ਲੋਕਾਂ ਨੂੰ ਸਿੱਧੇ ਹਾਸ਼ੀਏ ਤੇ ਧੱਕਣ ਦੀਆਂ ਬਿਆਨਬਾਜ਼ੀਆਂ ਕਰ ਰਹੇ ਹੋ ਕਿ ਦੇਸ਼ ਦੇ ਨਾਗਰਿਕ ਮੰਨਣ ਨੂੰ ਤਿਆਰ ਨਹੀਂ 23 ਕਰੋੜ ਮੁਸਲਮਾਨ ਭਾਈਚਾਰੇ ਨੂੰ, ਤੇ ਫਿਰ ਤੁਹਾਡੇ ਤੇ ਸਵਾਲ ਨਹੀਂ ਉੱਠਣਗੇ ਤਾਂ ਹੋਰ ਕੀ ਉੱਠਣਗੇ? ਤੋ ਇਸ ਲਈ ਵਿਰੋਧੀਆਂ ਨੇ ਤਾਂ ਚੁੱਕਣਾ ਹੀ ਆ, ਫਿਰ ਅੰਦਰ ਵੀ ਉੱਠਣਗੇ ਜੇ ਬਹੁਮਤ ਨਹੀਂ। ਉਹ ਕਹਿਣਗੇ ਕਿ ਇੰਨਾ ਕੁਝ ਕਰਕੇ ਵੀ ਬਹੁਮਤ ਨਹੀਂ ਲਿਆ ਸਕਿਆ, ਜੀ ਜੀ, ਫਿਰ ਤੇਰਾ ਹੱਕ ਕੀ ਬਣਦਾ? ਇਹ ਸਵਾਲ ਆਏਗਾ। ਸੋ ਰਾਮ ਮੰਦਿਰ ਦਾ ਕੀ ਕਹਿ ਸਕਦੇ ਆ ਵੀ ਉਹ ਜਿਹੜਾ ਇਹਨਾਂ ਨੇ ਦਿਖਾਇਆ ਸੀ ਲਾਈਕ ਲਾਰਜਰ ਦੈਨ ਲਾਈਫ ਜਾਂ ਉਹ ਸਾਰਾ ਕੁਝ ਉਹ ਫਿੱਕਾ ਪੈ ਗਿਆ? ਦੇਖੋ, ਨਹੀਂ, ਰਾਮ ਜੀ ਦੇ ਨਾਂ ਤੇ ਭਾਜਪਾ ਨੇ ਵੱਡਾ ਦਾ ਖੇਡਿਆ, ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਰਾਮ ਜੀ ਦੇ ਨਾਂ ਤੇ ਇਹਨਾਂ ਨੂੰ ਵੋਟਾਂ ਵਧਣੀਆਂ ਨੇ। ਠੀਕ ਹੈ। ਜਿਹੜੀ ਧਿਰ ਰਾਮ ਜੀ ਨੂੰ ਮੰਨਦੀ ਆ, ਜਿਹੜੀ ਧਿਰ ਰਮਾਇਣ ਤੋਂ ਸੁਨੇਹਾ ਲੈਂਦੀ ਆ, ਉਹਨੂੰ ਪਤਾ ਹੈ ਕਿ ਭਾਈ ਰਾਮ ਨੂੰ ਤੂੰ ਕਰ ਦੇਣ ਵਾਲਾ ਨੀਗਾ।
ठीक है ना, राम ने उंगली फड़ के तू नहीं लेके गया घर, जो राम जी को लाए हैं उनको हम लाएंगे, वो घनिया मित्तल भी गई अंदर ते केस हो गया ਉਹਦੇ ਪਰ ਕਿ ਤੁਸੀਂ ਰਾਮ ਜੀ ਨੂੰ ਲਿਆਉਣ ਵਾਲੇ ਕੌਣ? ਭਾਜਪਾ ਦੇ ਜੰਮਣ ਤੋਂ ਪਹਿਲਾਂ ਵੀ ਰਾਮ ਜੀ ਸੀ ਤੇ ਭਾਜਪਾ ਦੇ ਮੁੱਕਣ ਤੋਂ ਬਾਅਦ ਵੀ ਰਾਮ ਜੀ ਨੇ ਤਾਂ ਰਹਿਣਾ। ਸਹੀ ਗੱਲ ਹੈ ਨਾ, ਹਿੰਦੂ ਧਰਮ ਪਹਿਲਾਂ ਵੀ ਸੀ, ਹਿੰਦੂ ਧਰਮ ਬਾਅਦ ਚੋਂ ਵੀ ਰਹਿਣਾ, ਇਹਨਾਂ ਦੇ ਸਾਰੇ ਥੋੜਾ ਧਰਮ। ਬਿਲਕੁਲ ਸਹੀ। ਸੋ ਇਸ ਲਈ ਜਿਹੜੀ ਉਹ ਜਮਾਤ ਨੂੰ ਸਮਝ ਆਈ ਕਿ ਸਾਡੇ ਹਿੱਸੇ ਦਾ ਰੁਜ਼ਗਾਰ ਖਾ ਗਿਆ, ਸਾਡੇ ਹਿੱਸੇ ਦਾ ਵਿਕਾਸ ਖਾ ਗਿਆ, ਸਾਡੇ ਹਿੱਸੇ ਦੀਆਂ ਸਹੂਲਤਾਂ ਖਾ ਗਿਆ, ਮਿਡਲ ਕਲਾਸ ਲਈ ਕੁਝ ਦਿੱਤਾ ਨਹੀਂ ਤੇ ਧਰਮ ਦੇ ਨਾਂ ਤੇ ਵੋਟਾਂ। ਸੋ ਉਹ ਕਲਾਸ ਨੇ ਜਿਹੜੀ ਸੱਟ ਮਾਰਨੀ ਆ ਉਹ ਸਹਿ ਨਹੀਂ ਹੋਣੀ ਇਹਨਾਂ ਤੋਂ। ਸੋ ਬਿਲਕੁਲ ਜਿਹੜੇ ਦੀਪਕ ਜੀ ਜਿੰਨੇ ਕੁ ਰਿਜ਼ਲਟ ਆਏ ਆ ਉਹਨਾਂ ਦੇ ਹਿਸਾਬ ਦੇ ਨਾਲ ਇੰਡੀਆ ਦੀ ਸਟਾਕ ਮਾਰਕੀਟ 'ਚ ਬਹੁਤ ਵੱਡਾ ਝਟਕਾ ਲੱਗਾ ਆ। ਅੱਛਾ ਜੀ ਬਿਲਕੁਲ, ਕੱਲ ਤਾਂ ਬਹੁਤ ਚੜੀ ਸੀ ਜਦੋਂ ਐਗਜ਼ਿਟ ਪੋਲ ਆ ਰਹੇ ਸੀਗੇ। ਕੁਝ ਮਿੰਟ ਪਹਿਲਾਂ ਜਿਹੜੀ ਸੈਂਸੈਕਸ ਆ ਆਲਰੇਡੀ 2700 ਪੁਆਇੰਟ ਥੱਲੇ ਚਲ ਗਈ ਆ। ਭਾਜੀ ਨਤੀਜੇ ਜੋ ਮਰਜ਼ੀ ਆਉਣ, ਬੇਸ਼ੱਕ ਅਜੇ ਵੀ ਲੀਡ ਕਰਦੀ ਐਨਡੀਏ ਗਰੁੱਪ ਹੀ ਨਜ਼ਰ ਆ ਰਿਹਾ ਔਰ ਹੋ ਸਕਦਾ ਸਰਕਾਰ ਵੀ ਇਹੀ ਬਣਾਉਣ, ਪਰ ਵਿਰੋਧੀ ਧਿਰ ਦਾ ਮਜ਼ਬੂਤ ਹੋਣਾ ਇਹ ਦੇਸ਼ ਹਿੱਤ ਦੇ ਵਿੱਚ ਬਹੁਤ ਚੰਗਾ ਹੈ। ਬਿਲਕੁਲ ਜੀ, ਬਿਲਕੁਲ ਸਹੀ। ਵਿਰੋਧੀ ਧਿਰ ਕੋਈ ਆਵੇ, ਚਾਹੇ ਐਨਡੀਏ ਵਾਲੀ ਧਿਰ ਵਿਰੋਧੀ ਧਿਰ ਚ ਆ ਜਾਵੇ, ਇੰਡੀਆ ਸੱਤਾ ਚ ਆ ਜਾਵੇ, ਚਾਹੇ ਇੰਡੀਆ ਵਿਰੋਧੀ ਧਿਰ ਚ ਆ ਜਾਵੇ, ਐਨਡੀਏ ਸੱਤਾ ਚ ਜਾਵੇ, ਪਰ ਵਿਰੋਧੀ ਧਿਰ ਦਾ ਮਜ਼ਬੂਤ ਰਹਿਣਾ ਦੇਸ਼ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ ਨਾ। ਇਹ ਪਹਿਲੂ ਬਹੁਤ ਅਹਿਮ ਰਹਿੰਦਾ ਹੈ। ਪਰ ਇਹਦੇ ਬਾਵਜੂਦ ਵੀ ਇਹ ਕਹਾਣੀ ਕਿਤੇ ਨਾ ਕਿਤੇ ਖੜੀ ਹੈ ਕਿ ਇਸ ਵਾਰ ਦੇਸ਼ ਦੇ ਵਿੱਚ ਵਿਚਾਰਾਂ ਤੇ ਵੀ ਮੰਥਨ ਹੋਇਆ। ਬੇਸ਼ੱਕ ਲੋਕਾਂ ਕੋਲ ਲੋਕ ਮੁੱਦਿਆਂ ਦੀ ਚਰਚਾ ਵੱਧ ਸੀ, ਵਿਰੋਧੀ ਧਿਰ ਵੀ ਉਵੇਂ ਉਹਨਾਂ ਮੁੱਦਿਆਂ ਤੇ ਲੜਾਈ ਤਿੱਖੀ ਨਹੀਂ ਲੜ ਪਾਇਆ। ਇਹ ਵਿਰੋਧੀ ਧਿਰ ਦੀ ਵੀ ਨਲਾਇਕੀ ਹੈ। ਪਰ ਉਹਦੇ ਬਾਵਜੂਦ ਵੀ ਮਤਲਬ ਕਿ ਜੇ ਹੁਣ ਅੰਕੜਿਆਂ ਦੇ ਹਵਾਲੇ ਨਾਲ ਜਿਵੇਂ ਸਪਸ਼ਟ ਦਿਖਣ ਲੱਗਿਆ ਕਿ ਹਾਂ ਹੋ ਸਕਦਾ ਕਿ ਬਹੁਮਤ ਲੈ ਵੀ ਜਾਣ ਜਾਂ ਬਹੁਮਤ ਥੋੜਾ ਬਹੁਤ ਘੱਟ ਰਹਿਣ ਤਾਂ ਤੋੜ ਮੋੜ ਦੀ ਵੀ ਰਾਜਨੀਤੀ ਕਰ ਲੈਣ, ਪਰ ਜਿਹੜਾ ਇਹ ਡੰਟ ਪਿਆ ਇਹ ਆਪਣੇ ਆਪ ਚ ਭਾਜਪਾ ਲਈ, ਇੰਡੀਆ ਗੱਠਜੋੜ ਲਈ, ਐਨਡੀਏ ਗੱਠਜੋੜ ਦੇ ਲਈ ਇੱਕ ਸਵਾਲ ਖੜਾ ਜ਼ਰੂਰ ਹੋ ਰਿਹਾ। ਉਹ ਤੁਸੀਂ ਜੇ ਇਹਦਾ ਹਵਾਲਾ ਦੇਖਣਾ ਤਾਂ ਇਹਦਾ ਹਵਾਲਾ ਦੇਖਣਾ ਸਿੰਪਲ ਜੀ ਗੱਲ ਆ। ਜਿਹੜੇ ਸਾਡੇ ਰਾਸ਼ਟਰੀ ਖਬਰੀ ਚੈਨਲ ਹਨ ਨਾ ਜੀ ਉਹਨਾਂ ਨੂੰ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਤੱਕ ਸੁਣਿਆ ਜਿਵੇਂ ਉਹ ਚੀਖ ਕੇ ਬੋਲ ਰਹੇ ਸੀ, ਤੇ 9 ਵਜੇ ਤੋਂ ਬਾਅਦ ਉਹਨਾਂ ਦੀ ਟੋਨ ਵਿੱਚ ਥੱਲੇ ਆਉਣ ਲੱਗ ਗਈ। ਇਹਦਾ ਮਤਲਬ ਜਿੰਨਾ ਦਾਣਾ ਪਾਇਆ ਸੀ ਉਹ ਚੁਗਣ ਤੋਂ ਬਾਅਦ ਹੁਣ ਉਹ ਦਾਣੇ ਤੋਂ ਬਾਅਦ ਬੋਲ ਨਹੀਂ ਸਕਦੇ ਕਿਉਂਕਿ ਨਤੀਜੇ ਕੁਝ ਹੋਰ ਤਰ੍ਹਾਂ ਦੇ ਆਉਣ ਲੱਗ ਪਏ। ਜੀ ਤੇ ਦੀਪਕ ਜੀ ਹਾਂਜੀ ਇੱਥੇ ਸਵਾਲ ਹੈ, ਜੇਕਰ ਜੋੜ ਤੋੜ ਦੀ ਰਾਜਨੀਤੀ ਤੇ ਗੱਲ ਆ ਜਾਂਦੀ ਹੈ ਕਿ ਸਰਕਾਰ ਪੂਰੀ ਤਰੀਕੇ ਦੇ ਨਾਲ ਬਹੁਮਤ ਨਹੀਂ ਹਾਸਲ ਕਰਦੀ, ਫਿਰ ਕਿਵੇਂ ਦੇਖਦੇ ਹੋ ਕਿ ਜੋੜ ਤੋੜ ਦੀ ਰਾਜਨੀਤੀ ਤੇ ਜਿਹੜੇ ਆંકੜੇ ਹੋਣਗੇ, ਬੇਸ਼ੱਕ ਇਖਲਾਕੀ ਤੌਰ ਤੇ ਤਾਂ ਉਹ ਗਲਤ ਚੀਜ਼ ਹੈ, ਪਰ ਉਹਨੂੰ ਕਿਵੇਂ ਵੇਖਦੇ ਹੋ? ਕੀ ਲੱਗਦਾ ਉਹ ਸਥਿਤੀ ਬਣ ਸਕਦੀ ਹੈ? ਜੇ ਬਣਦੀ ਹੈ ਤਾਂ ਫਿਰ ਕਿਹੜੀ ਧਿਰ ਜ਼ਿਆਦਾ ਮਜ਼ਬੂਤ ਨਜ਼ਰ ਆਉਂਦੀ ਹੈ? ਦੇਖੋ, ਜੇ ਨਰਿੰਦਰ ਮੋਦੀ ਹੋਰਾਂ ਦੇ ਹੱਥ ਹੀ ਲੀਡ ਰਹਿੰਦੀ ਹੈ, ਠੀਕ ਹੈ, ਔਰ ਫਿਰ ਖਿੱਦਰ ਪ੍ਰੋਕਸ ਦੀ ਲੋੜ ਪੈਂਦੀ ਹੈ, ਫਿਰ ਉਹਨਾਂ ਦੀ ਟੀਮ ਮਹਾਰਤ ਰੱਖਦੀ ਹੈ ਇਸ ਕੰਮ ਦੇ ਵਿੱਚ। ਜੋੜ ਤੋੜ ਠੀਕ ਹੈ, ਔਰ ਸਾਡੇ ਲੋਕ ਵਿਕਣ ਲੱਗੇ ਵੀ ਹੁਣ ਦੇਰ ਨਹੀਂ ਲਾਉਂਦੇ। ਸ਼ੀਤਲ ਉਗਰਾਲ ਵਾਲੀ ਘਟਨਾ ਮਤਲਬ ਡਿਸਾਈਡ ਹੀ ਨਹੀਂ ਕਰ ਪਾ ਰਿਹਾ ਕਿ ਮੈਂ ਕਿਹੜੇ ਪਾਲੇ ਚ ਰਹਿਣਾ। ਬਿਲਕੁਲ ਹੈ ਨਾ ਜੀ। ਸੋ ਇਸ ਲਈ ਇੱਥੇ ਸੁਸ਼ੀਲ ਰਿੰਕੂ ਹੈ, ਕਦੇ ਇੱਧਰ ਕਦੇ ਉੱਧਰ, ਰਵਨੀਤ ਬਿੱਟੂ ਵਰਗੇ ਜਿਹਦੇ ਘਰਦਿਆਂ ਨੂੰ ਇੰਨਾ ਕੁਝ ਦੇਤਾ, ਪਰਨੀਤ ਕੌਰ ਵਰਗੇ ਜਿਹਨੂੰ ਇੰਨਾ ਕੁਝ ਪਾਰਟੀ ਨੇ ਦੇਤਾ, ਹੈ ਨਾ। ਜੋ ਸਿਧਾਂਤ ਹੀ ਨਹੀਂ ਕਿਸੇ ਦਾ ਕੋਈ ਹੈਗਾ, ਲੈਵਲ ਨਹੀਂ ਹੋਏਗਾ ਤਾਂ ਫਿਰ ਇਹ ਕੁਝ ਵੀ ਹੋ ਸਕਦਾ ਹੁੰਦਾ। ਪਰ ਫਿਰ ਵੀ ਇੱਥੇ ਇਸ ਮਾਮਲੇ ਦੇ ਵਿੱਚ ਫਿਲਹਾਲ ਇਹ ਲੱਗਦਾ ਕਿ ਸੌਦੇਬਾਜ਼ੀ ਦੇ ਵਿੱਚ ਜੇ ਕਿਸੇ ਨੂੰ ਮਹਾਰਤ ਹੋਊਗੀ ਤਾਂ ਉਹ ਇੰਡੀਆ ਨੂੰ ਹੈਗੀ ਹੈ, ਬਸ਼ਰਤੇ ਉਹ ਬਹੁਮਤ ਦੇ ਨੇੜੇ ਜਾਂਦੇ, ਕਿਉਂਕਿ ਹੋ ਸਕਦਾ ਭਾਜਪਾ ਕੋਲ ਬਹੁਮਤ ਨਾ ਆਵੇ, ਹੋ ਸਕਦਾ ਇੰਡੀਆ ਕੋਲ ਬਹੁਮਤ ਵੀ ਆ ਜਾਵੇ। ਇਹ ਵੀ ਹੋ ਸਕਦਾ ਕਿ ਐਨਡੀਏ ਬਹੁਮਤ ਚ ਰਹਿ ਵੀ ਜਾਵੇ, ਪਰ ਅਜੇ ਵੀ 291 ਹੈ ਤੇ 526 ਸੀਟਾਂ ਹੀ ਹੈ। ਇਹ ਕਦੋਂ 272 ਤੋਂ ਥੱਲੇ ਚਲਾ ਜਾਵੇ ਕਹਿ ਨਹੀਂ ਸਕਦੇ। ਸਹੀ ਗੱਲ। ਹਾਂ, ਅਜੇ ਵੀ ਇਹ 12 ਵਜੇ ਤੱਕ ਜਾ ਕੇ ਸਥਿਤੀ ਸਾਫ਼ ਹੋਣ ਲੱਗੂਗੀ। ਸਹੀ ਮੇਰੇ ਸੀਟਾਂ ਕਿੱਧਰ ਨੂੰ ਜਾਂਦੀਆਂ, ਉੱਥੇ ਜਦੋਂ 25 30 35,000 ਤੋਂ ਵੱਧ ਲੀਡ ਬਣਦੀ ਹੈ ਫਿਰ ਸੰਭਾਵਨਾ ਸਪਸ਼ਟ ਹੁੰਦੀ ਹੈ, ਨਹੀਂ ਤਾਂ ਕਈ ਸੀਟਾਂ ਅਖੀਰ ਤੱਕ ਫਸਣਗੀਆਂ। ਬਿਲਕੁਲ ਐਮਪੀ ਦੀਆਂ ਸੀਟਾਂ ਵਿੱਚ ਆਪਾਂ ਨੂੰ ਪਤਾ ਵੀ ਵੋਟ ਹੁੰਦੀ ਬਹੁਤ ਜਿਹੜੀ ਉਹ ਜ਼ਿਆਦਾ ਆ। ਦੀਪਕ ਜੀ ਜਦੋਂ ਤੁਸੀਂ ਦੇਖੋ ਨਾ, ਹਾਂਜੀ ਤੁਸੀਂ ਪੰਜਾਬ ਦੇ ਹਵਾਲੇ ਨਾਲ ਹੀ ਦੇਖੋ, ਪੰਜਾਬ ਦੇ ਵਿੱਚ 9 ਸਾਡੇ ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ 10 ਲੱਖ ਤੋਂ ਵੱਧ ਵੋਟ ਗਿਣਨੀ ਹੈ। ਹਾਂਜੀ ਬਿਲਕੁਲ ਟਾਈਮ ਲੱਗਦਾ। ਬਠਿੰਡਾ ਦੇ ਵਿੱਚ 11,45,000 ਵੋਟ ਪੋਲ ਹੋਈ ਹੈ, ਫਿਰੋਜ਼ਪੁਰ ਦੇ ਵਿੱਚ 11,19,000 ਵੋਟ ਪੋਲ ਹੋਈ ਹੈ, ਗੁਰਦਾਸਪੁਰ ਦੇ ਵਿੱਚ 10,70,000 ਵੋਟ ਪੋਲ ਹੋਈ ਹੈ, ਸੰਗਰੂਰ ਦੇ ਵਿੱਚ 10,06,000 ਤੋਂ ਵੱਧ ਵੋਟ ਪੋਲ ਹੋਈ ਹੈ, ਪਟਿਆਲਾ 'ਚ 11.5 ਲੱਖ ਵੋਟ ਪੋਲ ਹੋਈ ਹੈ, ਫਰੀਦਕੋਟ ਦੇ ਵਿੱਚ 10,09,000 ਤੋਂ ਵੱਧ ਵੋਟ ਪੋਲ ਹੋਈ ਹੈ, ਖਡੂਰ ਸਾਹਿਬ ਦੇ ਵਿੱਚ 10,43,000 ਵੋਟ ਪੋਲ ਹੋਈ ਹੈ, ਫਿਰ ਅਨੰਦਪੁਰ ਸਾਹਿਬ 'ਚ 10,73,000 ਵੋਟ ਪੋਲ ਹੋਈ ਹੈ, ਫਿਰ ਲੁਧਿਆਣਾ 'ਚ 10,57,000 ਵੋਟ ਪੋਲ ਹੋਈ ਹੈ। ਇਹ ਤੋਂ ਬਿਨਾਂ ਅੰਮ੍ਰਿਤਸਰ 'ਚ 9 ਲੱਖ ਤੋਂ ਵੱਧ ਹੈ, ਹੁਸ਼ਿਆਰਪੁਰ 'ਚ 9,42,000 ਹੈ, ਜਲੰਧਰ 'ਚ 9,87,000 ਹੈ, ਸ੍ਰੀ ਫਤਿਹਗੜ੍ਹ ਸਾਹਿਬ 'ਚ 9,70,000 ਹੈ। ਸੋ ਤੁਸੀਂ 10 ਲੱਖ 11 ਲੱਖ ਇਸ ਗੇੜ 'ਚ ਵੋਟਾਂ ਗਿਣਨੀਆਂ ਤੇ 27 ਰਾਊਂਡ ਤੱਕ ਜਾਣੀ ਹੈ ਗਿਣਤੀ। ਅਜੇ ਤਾਂ ਰਾਊਂਡ 4-4 5-5 ਹੋਏ ਆ।
ਜੀ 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 ਇਹ ਸਾਰਾ ਕੁਝ ਦੇਖੋ ਚੱਲ ਰਿਹਾ। ਆਪਾਂ ਲੇਟੈਸਟ ਅਪਡੇਟਸ ਜਿਹੜੀਆਂ ਉਹ ਲਗਾਤਾਰ ਆਪਣੇ ਸਰੋਤਿਆਂ ਦੇ ਨਾਲ ਸਾਂਝ ਪਾਉਂਦੇ ਜਾ ਰਹੇ ਆ। ਪੰਜਾਬ ਦੇ ਵਿੱਚ ਮੁੜਦੇ ਆ ਦੀਪਕ ਜੀ, ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਤਗੜਾ ਸਟਰੋਂਗ ਹੋਲਡ ਸੀਗਾ, ਉੱਥੇ ਕਾਫੀ ਸਫਾਇਆ ਹੋ ਗਿਆ। ਦੇਖੋ, ਮਾਲਵਾ ਪੰਜਾਬ 'ਚ ਤਬਦੀਲੀ ਲਈ ਜਾਣਿਆ ਜਾਂਦਾ। ਜੀ ਜੀ, ਮਾਲਵਾ ਪੰਜਾਬ ਦਾ ਮੂਡ ਵੀ ਤੈਅ ਕਰ ਦਿੰਦਾ, ਮਾਲਵਾ ਪੰਜਾਬ ਦੀ ਸਰਕਾਰ ਵੀ ਤੈਅ ਕਰ ਦਿੰਦਾ। ਸਹੀ ਗੱਲ। ਠੀਕ ਹੈ, ਤੇ ਇਹ ਹਮੇਸ਼ਾ ਇੱਥੇ ਹਵਾਲਾ ਰਿਹਾ। ਤੇ ਇਸੇ ਤਰ੍ਹਾਂ ਅੰਮ੍ਰਿਤਸਰ ਦੀ ਸੀਟ ਦੇ ਵੱਲ ਨਾਲ ਵੀ ਮੈਂ ਤੇ ਪ੍ਰਵੀਨ ਜੀ ਪਹਿਲਾਂ ਵੀ ਦਿਨ ਗੱਲ ਕਰ ਰਹੇ ਸੀਗੇ। ਅੰਮ੍ਰਿਤਸਰ 'ਚ ਜਿਹੜਾ ਜਿੱਤਦਾ ਹੈ ਉਹ ਅੱਜ ਕੱਲ੍ਹ ਸਰਕਾਰ 'ਚ ਨਹੀਂ ਬੈਠਦਾ। ਹਾਰਨ ਵਾਲੇ ਨੂੰ ਉਹਦੇ ਵਿੱਚ ਹੈ ਨਾ, ਹਾਰਨ ਵਾਲੇ ਵਿੱਤ ਮੰਤਰੀ ਵੀ ਬਣੇ ਇੱਥੇ। ਹਾਂ, ਨਹੀਂ ਦੋਵੇਂ ਵਾਰ ਹਰਦੀਪ ਪੁਰੀ ਵੀ ਮੰਤਰੀ ਬਣਿਆ ਜਾ ਕੇ, ਉਹ ਇਸ ਲਈ ਇਹ ਚੱਲਦਾ ਰਹਿੰਦਾ। ਪਰ ਫਿਰ ਵੀ ਮਾਲਵੇ ਨੂੰ ਇਸ ਨਜ਼ਰੀਏ ਤੋਂ ਕਿ ਸਿਆਸੀ ਸੂਝ ਬਹੁਤ ਆ, ਕਹਿੰਦੇ ਮਾਲਵੇ, ਔਰ ਮਾਲਵਾ ਸ਼ੀਸ਼ਾ ਦਿਖਾਉਣ ਲਈ ਤੁਸੀਂ ਸੰਗਰੂਰ ਦੀ ਉਦਾਹਰਨ ਦੇਖੋ ਨਾ ਜੀ, ਕਿ ਇਹ ਸੰਗਰੂਰ ਤੋਂ ਸਿਮਰਜੀਤ ਮਾਨ ਵੀ ਜਿੱਤਦੇ ਰਹੇ ਨੇ, ਇੱਥੋਂ ਰਾਜਦੇਵ ਖਾਲਸਾ ਵੀ ਜਿੱਤਦੇ ਰਹੇ ਨੇ, ਇੱਥੋਂ ਢੀਂਡਸਾ ਵੀ ਜਿੱਤਦਾ ਰਿਹਾ ਹੈ, ਇੱਥੋਂ ਵਿਜੇਂਦਰ ਸਿੰਗਲੇ ਨੂੰ ਵੀ ਜਿਤਾਇਆ ਹੈ ਨਾ, ਇੱਥੋਂ ਭਗਵੰਤ ਮਾਨ ਨੂੰ ਵੀ 2 ਵਾਰ ਜਿਤਾਤਾ। ਸੋ ਇਸ ਵਾਰ ਪਤਾ ਨਹੀਂ ਕਿਹਨੇ ਜਿੱਤਣਾ। ਸੋ ਇਸ ਲਈ ਪਿਛਲੀ ਵਾਰ ਵੀ ਜਿਮਨੀ ਚੋਣ ਫਿਰ ਸਿਮਰਜੀਤ ਮਾਨ ਨੂੰ ਜਿਤਾਤਾ ਸੀਗਾ। ਸੋ ਇਸ ਲਈ ਇਹ ਪੂਰੇ ਮਾਲਵੇ ਦੀ ਕਚਹਿਰੀ ਹੈ ਜਿਹਨੂੰ ਨਰਸਰੀ ਮੰਨਣ ਲੱਗ ਗਈ ਸੀ ਆਮ ਆਦਮੀ ਪਾਰਟੀ, ਗਰੰਟਡ ਲੈਣ ਲੱਗ ਗਈ ਸੀ ਰਾਜਧਾਨੀ। ਉਹ ਸ਼ੀਸ਼ਾ ਵੀ ਦਿਖਾ ਰਿਹਾ ਮਾਲਵਾ ਪੂਰਾ। ਜੀ ਜੀ, ਅੱਛਾ, ਇੱਕ ਹੋਰ ਕਮੈਂਟ ਤੁਹਾਡਾ ਲੈਣਾ ਦੀਪ ਸ਼ਰਮਾ ਜੀ। ਜਿਹੜੇ ਰਾਣਾ ਸੋਢੀ ਨੇ ਫਿਰੋਜ਼ਪੁਰ ਤੋਂ, ਉਹ ਕਹਿੰਦੇ ਕਾਊਂਟਿੰਗ ਸੈਂਟਰ ਛੱਡ ਕੇ ਚਲੇ ਗਏ ਆ। ਨਹੀਂ, ਫਿਰ ਉਹਨਾਂ ਨੂੰ ਕਿਹਾ ਨਹੀਂ ਸੀ ਨਾ। ਹਾਂਜੀ, ਇੰਡੀਆ ਗੱਠਜੋੜ ਵਾਲਿਆਂ ਨੂੰ ਕਿਹਾ ਗਿਆ ਕਿ ਅਖੀਰ ਤੱਕ ਛੱਡਣਾ ਨਹੀਂਗਾ। ਠੀਕ ਹੈ, ਇਸ ਲਈ ਉਹਨਾਂ ਨੂੰ ਉੱਪਰ ਹਦਾਇਤ ਹੈ ਕਿ ਸਰਟੀਫਿਕੇਟ ਲੈਣ ਤੱਕ, ਮਸ਼ੀਨਾਂ ਸੀਲ ਹੋਣ ਤੱਕ, ਪੂਰੀ ਗਿਣਤੀ ਹੋਣ ਤੱਕ ਤੁਸੀਂ ਜਾਣਾ ਨਹੀਂ, ਚਾਹੇ ਹਾਰ ਰਹੇ ਹੋ। ਤੇ ਪਰ ਭਾਜਪਾਈਆਂ ਨੂੰ ਤਾਂ ਕਿਹਾ ਨਹੀਂ ਨਾ। ਪੰਜਾਬ 'ਚ ਭਾਜਪਾਈਆਂ ਨੂੰ ਪਤਾ ਹੀ ਹੈ ਕਿ ਸਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਇਸ ਲਈ ਜਾਣਗੇ। ਜੀ ਜੀ ਜੀ, ਬਿਲਕੁਲ ਬਿਲਕੁਲ। ਚਲੋ ਧੰਨਵਾਦ ਦੀਪਕ ਜੀ, ਬਹੁਤ ਸ਼ੁਕਰੀਆ। ਫੇਰ ਮਿਲਾਂਗੇ ਤੁਹਾਡੇ ਨਾਲ ਕੁਝ ਸਮੇਂ ਬਾਅਦ। ਜੀ ਮਿਹਰਬਾਨੀ, ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਦੀਪਕ ਸ਼ਰਮਾ ਚਨਾਰਥਲ ਜੀ ਨੇ ਪਹਿਲਾਂ ਵੀ ਰਾਜਕਰਮਵੀਰ ਸਿੰਘ ਜੀ, ਜਦੋਂ ਹਰਜੋਤ ਸਿੰਘ ਖਾਲਸਾ ਜੀ, ਗੁਰਪ੍ਰੀਤ ਸਿੰਘ ਜੀ, ਕਿ ਜਦੋਂ ਆਪਾਂ ਗੱਲਬਾਤ ਕਰ ਰਹੇ ਸੀ RSS ਦੇ ਨਾਲ, ਕਿ RSS ਮੋਦੀ ਨੂੰ ਉਸ ਤਰੀਕੇ ਨਾਲ ਸਪੋਰਟ ਨਹੀਂ ਕਰ ਰਹੀ। ਕੁਝ ਲੋਕ ਮੰਨ ਰਹੇ ਸੀ ਕਿ ਉਹਨਾਂ ਦੇ ਏਜੰਡੇ ਕਲੀਅਰ ਹੋ ਚੁੱਕੇ ਨੇ। ਉਹਨਾਂ ਦਾ ਰਾਮ ਮੰਦਿਰ ਬਣਾਉਣਾ ਏਜੰਡਾ ਸੀ, ਉਹ ਕਲੀਅਰ ਹੋ ਗਿਆ। ਉਹਨਾਂ ਦਾ 3 ਤਲਾਕ ਨੂੰ ਲੈ ਕੇ ਪੋਲਿਟਿਕਸ ਕਰਨਾ ਸੀ, ਉਹ ਕਲੀਅਰ ਹੋ ਗਿਆ। ਧਾਰਾ 370 ਜਦੋਂ 2 ਸੀਟਾਂ ਦੇ ਹੁੰਦੇ ਸੀ 1970-80 ਦੇ ਦਹਾਕਿਆਂ ਦੇ ਵਿੱਚ, ਉਦੋਂ ਇਹ ਏਜੰਡੇ ਲੈ ਕੇ ਚੱਲੇ ਸੀ। ਤਾਂ ਪਰ ਮੋਦੀ ਦਾ ਕਿਤੇ ਨਾ ਕਿਤੇ ਆਪਣੀ ਛਵੀ ਨੂੰ ਅੱਗੇ ਲੈ ਕੇ ਆਉਣਾ, ਔਰ ਉਹ ਸਾਰਾ ਕੁਝ ਹੀ ਕਰਤਾ ਧਰਤਾਪ ਬਣ ਜਾਣਾ। RSS ਇਸ ਤਰ੍ਹਾਂ ਦੀ ਪੋਲਿਟਿਕਸ ਨਹੀਂ ਕਰਦੀ। RSS ਏਜੰਡਾ ਪੋਲਿਟਿਕਸ ਕਰਦੀ ਹੈ, ਚਿਹਰਿਆਂ ਦੀ ਪੋਲਿਟਿਕਸ ਨਹੀਂ ਕਰਦੀ। ਉਹ ਨਹੀਂ ਚਾਹੁੰਦੀ ਕਿ ਚੀਜ਼ਾਂ ਚਿਹਰਿਆਂ ਦੇ ਦੁਆਲੇ ਹੋਣ। ਤੇ RSS ਫੈਡਰਲਿਜ਼ਮ ਦੇ ਵੀ ਬਹੁਤ ਖਿਲਾਫ ਹੈ। RSS ਨੂੰ ਲੱਗਦਾ ਕਿ ਚੀਜ਼ਾਂ ਸੈਂਟਰਲਾਈਜ਼ਡ ਹੋਣੀਆਂ ਚਾਹੀਦੀਆਂ। ਰਾਜ ਜਿਹੜੇ ਸਾਡਾ ਕੰਟਰੋਲ ਜਿਹੜਾ ਉਹ ਪੂਰਾ ਪਕੜ ਜਿਹੜੀ ਆ ਉਹ ਪੂਰੀ ਸਾਡੀ ਚਾਹੀਦੀ ਹੈ। ਉਹਨਾਂ ਦਾ ਇਹ ਏਜੰਡਾ ਬੇਸਿਕ ਕਿ ਜੇਕਰ ਤੁਸੀਂ ਪੂਰੇ ਦੇਸ਼ ਤੇ ਰਾਜ ਕਰਨਾ ਤਾਂ ਸੈਂਟਰਲਾਈਜ਼ਡ ਪਾਵਰ ਨੂੰ ਤੁਸੀਂ ਹਮੇਸ਼ਾ ਅੱਗੇ ਲਿਆਉਣਾ ਪਊਗਾ। ਉਹਨੂੰ ਹੱਲਾਸ਼ੇਰੀ ਉਸ ਤਰ੍ਹਾਂ ਦੇ ਮੈਕੈਨਿਜ਼ਮ ਨੂੰ ਪਸੰਦ ਕਰਨ ਵਾਲੇ ਲੋਕ, ਇਸ ਤਰ੍ਹਾਂ ਪਾਵਰਾਂ ਆਪਣੇ ਕੋਲੇ ਰੱਖਣ ਦੇ ਸ਼ੌਕੀਨ ਲੋਕ ਤੁਹਾਨੂੰ ਅੱਗੇ ਕਰਨੇ ਪੈਣਗੇ। ਪਰ ਉਹ ਚੀਜ਼ ਮੋਦੀ ਦੇ ਮਾਮਲੇ ਦੇ ਵਿੱਚ ਕੁਝ ਚੀਜ਼ਾਂ ਕਾਊਂਟਰ ਵੀ ਕਰਦੀਆਂ ਨੇ। ਪੰਜਾਬ ਵੱਲ ਨੂੰ ਆਈਏ, 3 ਸੀਟਾਂ ਹਰਜੋਤ ਸਿੰਘ ਖਾਲਸਾ ਜੀ 20,000 ਲੀਡ ਦੀ ਤੋਂ ਟੱਪ ਚੁੱਕੀਆਂ ਨੇ। ਅੰਮ੍ਰਿਤਪਾਲ ਸਿੰਘ ਹੋਣਾ, ਹਾਂਜੀ, ਪਹਿਲੇ ਜਦੋਂ ਤੋਂ ਕਾਊਂਟਿੰਗ ਚੱਲੀ ਹੈ ਅੱਗੇ ਚੱਲ ਰਹੇ ਨੇ, 26,000 ਦੀ ਲੀਡ ਤੇ ਚੱਲ ਰਹੇ ਨੇ। ਇਸ ਤੋਂ ਇਲਾਵਾ ਮੀਤ ਹੇਅਰ ਇਸ ਟਾਈਮ 20,000 ਦੀ ਲੀਡ ਤੋਂ ਉੱਪਰ ਚੱਲ ਰਹੇ ਨੇ। ਤੇ ਚਰਨਜੀਤ ਚੰਨੀ ਤੇ 33,000 ਦੀ ਲੀਡ। ਚਰਨਜੀਤ ਚੰਨੀ ਤੇ ਅੰਮ੍ਰਿਤਪਾਲ ਸਿੰਘ, ਮੈਨੂੰ ਲੱਗਦਾ 2 ਵਾਹਿਦ ਐਸੇ ਉਮੀਦਵਾਰ ਹੈ ਜਿਹੜੇ ਕੈਂਡੀਡੇਟ ਹੈ ਜਿਨ੍ਹਾਂ ਦੀ ਲੀਡ ਨਹੀਂ ਟੁੱਟੀ ਹਲੇ ਤੱਕ। ਹਾਲਾਂਕਿ ਸੁਖਜਿੰਦਰ ਰੰਧਾਵਾ ਪਹਿਲਾਂ ਪਿੱਛੇ ਹੋ ਗਏ, ਮੀਤ ਹੇਅਰ ਤੋਂ ਸਿਮਰਜੀਤ ਮਾਨ ਅੱਗੇ ਨਿਕਲਦੇ ਨੇ। ਇਸ ਤਰ੍ਹਾਂ ਖਾਲਸਾ ਸਰਬਜੀਤ ਸਿੰਘ ਖਾਲਸਾ ਦੀ ਵੀ ਪਕੜ ਮਜ਼ਬੂਤ ਹੋ ਰਹੀ, 13,000 ਵੋਟ ਦੇ ਨਾਲ ਜਿਹੜੀ ਉਹ ਲੀਡ ਦੇ ਵਿੱਚ ਆ। ਇਦਾਂ ਹੁੰਦਾ ਆ, ਆਪਣੇ ਸਾਰੇ ਜਿਹੜੇ ਉੱਥੋਂ ਆਏ ਆ ਉਹ ਤਕਰੀਬਨ ਜਾਣਦੇ ਹੀ ਆ। ਆਪਾਂ ਫੇਰ ਸਰੋਤਿਆਂ ਦੇ ਨਾਲ ਸਾਂਝ ਪਾ ਲੈਂਦੇ ਆ। ਕਈ ਵਾਰੀ ਜਿਹੜਾ ਪਿੰਡੂ ਹਲਕਾ ਹੁੰਦਾ, ਜਿਹੜੇ ਉਹ ਕੇਂਦਰ ਹੁੰਦੇ ਆ, ਉੱਥੇ ਇੱਕ ਪਾਰਟੀ ਦਾ ਆਧਾਰ ਵੱਧ ਹੁੰਦਾ। ਪਰ ਜਦੋਂ ਸ਼ਹਿਰੀ ਵੋਟ ਜੇ ਵਿਚਾਲੇ ਆ ਜਾਂਦੀ ਆ, ਜਿੱਥੇ ਵੋਟ ਜ਼ਿਆਦਾ ਹੁੰਦੀ ਆ, ਤਾਂ ਅਚਨ ਚੇਤੇ ਤਬਦੀਲ ਵੀ ਹੋ ਜਾਂਦਾ ਆ ਕੰਮ। ਪਰ ਕਈ ਜਿਹੜੇ ਹਲਕੇ ਆ ਉਸ ਦੇ ਵਿੱਚ ਜਿਹੜੇ ਉਹ ਦੇਖਣ ਨੂੰ ਆਪਾਂ ਨੂੰ ਮਿਲ ਰਹੇ ਆ। ਕੁਝ ਕਾਲਰ ਵੀ ਜੁੜੇ, ਆਪਾਂ ਉਹਨਾਂ ਦੇ ਵੀ ਵਿਚਾਰ ਲੈ ਲੈਂਦੇ ਆ। ਸਰਬਜੀਤ ਸਿੰਘ ਜੀ ਆਪਣੇ ਨਾਲ ਜੁੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਰਬਜੀਤ ਸਿੰਘ ਬੋਲਦਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬੜਾ ਵਧੀਆ ਪ੍ਰੋਗਰਾਮ ਦੱਸ ਰਹੇ ਸਾਨੂੰ। ਤਾਂ ਪੰਜਾਬੀਆਂ ਨੂੰ ਜੀ ਸਾਰੀਆਂ 2 ਮੇਨ ਸੀਟਾਂ ਤੇ ਜ਼ਿਆਦਾ ਹੈਗਾ, ਫਰੀਦਕੋਟ ਵਾਲੀ ਤੇ ਭਾਈ ਅੰਮ੍ਰਿਤਪਾਲ ਵਾਲੀਆਂ ਦੀਆਂ, ਕਿਉਂ ਬਾਕੀ
ਬਾਕੀ ਪਾਰਟੀਆਂ ਤੋਂ ਅਸੀਂ ਦੇਖ ਲਿਆ, ਪਾਰਟੀਆਂ ਨੇ ਪੰਜਾਬ ਦਾ ਕੁਝ ਨਹੀਂ ਸਵਾਰਨਾ ਜੀ, ਪਰ ਪੰਜਾਬੀਆਂ ਨੂੰ ਇਹ ਸਲਾਮ ਜਾਂਦੀ ਹੈ ਵੀ ਦੋਨਾਂ ਸੀਟਾਂ ਦੇ ਉੱਤੇ ਬਹੁਤ ਚੰਗੇ ਢੰਗ ਨਾਲ ਵੋਟਾਂ ਪਾ ਕੇ ਉਹਨਾਂ ਦੋਨਾਂ ਵੀਰਾਂ ਨੂੰ ਅੱਗੇ ਰੱਖਿਆ ਹੋਇਆ ਜੀ ਜੀ। ਇਹ ਬਹੁਤ ਵਧੀਆ ਗੱਲ ਹੈ ਜੀ। ਦੇਖੋ ਇਹਦੇ ਨਾਲ ਸਾਡਾ, ਦੇਖੋ ਸ਼੍ਰੋਮਣੀ ਅਕਾਲੀ ਦਲ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਆ, ਹੁਣ ਤਾਂ ਬਾਦਲ ਅਕਾਲੀ ਦਲ ਲੜ ਰਿਹਾ ਉੱਥੇ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਨਹੀਂ ਲੜ ਰਿਹਾ। ਜੀ ਜੀ। ਜਦੋਂ ਸ਼੍ਰੋਮਣੀ ਅਕਾਲੀ ਦਲ ਲੜੂਗਾ ਨਾ ਤੇ ਉਦੋਂ ਜਿੱਦਾਂ ਹੁਣ ਭਾਈ ਅਮਰਤਪਾਲ ਹੁਣੀ ਅੱਗੇ ਆ, ਫਿਰ ਏਦਾਂ ਹੀ ਅੱਗੇ ਹੋਵਾਂਗੇ, ਪਰ ਉਹ ਸਮਾਂ ਆਊਗਾ, ਹਜੇ ਸਮਾਂ ਨਹੀਂ ਹੈਗਾ, ਉਹ 20 ਤੋਂ 27 ਦੇ ਵਿੱਚ ਆਊਗਾ ਸਮਾਂ, ਜੇ ਪੰਜਾਬ ਦੀ ਨੌਜਵਾਨੀ ਏਦਾਂ ਹੀ ਜਾ ਕੇ ਮੁੜ ਕੇ ਫੇਰ ਜੀ 27 ਜੀ। ਪਰ ਇਹ ਗੱਲ ਆ ਜੀ ਸਰਬਜੀਤ ਭਾਜੀ, ਵੀ ਬਲਟੋਹਾ ਤੇ ਹੰਸਰਾਜ ਚੌਥੇ ਨੰਬਰ ਤੇ ਟਿਕੇ ਹੋਏ ਆ ਪੂਰੀ ਤਰ੍ਹਾਂ। 8.5% ਹੱਥ ਖੜੇ ਕਰਕੇ ਬਾਹਰ ਆਉਣ ਵਾਲਾ ਬਲਟੋਹਾ ਜਿਹੜਾ ਇਸ ਟਾਈਮ 8.5% ਵੋਟ, 15,000 ਵੋਟ ਆ ਉਹਦੇ ਕੋਲ, ਤੇ ਉਸ ਤੋਂ ਵੱਧ ਤਾਂ ਲੀਡ ਆ ਜਿਹੜੀ ਇਸ ਟਾਈਮ ਅਮਰਤਪਾਲ ਸਿੰਘ ਦੀ। ਮੈਂ ਕਿਹਾ ਉਹਨੂੰ ਤਾਂ ਕਿਤੇ ਹੱਥ ਖੜੇ ਕਰਕੇ ਕਿਸੇ ਦਰਿਆ 'ਚ ਛਾਲ ਮਾਰ ਦੇਣੀ ਚਾਹੀਦੀ ਹੈ ਜੀ ਹੁਣ। ਜੋ ਹੁਣ ਉਹ ਜਿਹੜੇ ਹੱਥ ਖੜੇ ਕਰਕੇ ਆਇਆ ਸੀ ਕੌਮ ਨਾਲ ਗਦਾਰੀ ਕਰਕੇ, ਫਿਰ ਕੌਮ ਨੇ ਵੀ ਉਹਨੂੰ ਦੱਸ ਦਿੱਤਾ ਭਾਈ ਵੀ ਗਦਾਰਾਂ ਦਾ ਅਸੀਂ ਆਹ ਹਾਲ ਕਰਦੇ ਹਾਂ। ਜੀ ਜੀ ਜੀ। ਬੀਬੀ ਖਾਲੜਾ ਫੈਕਟਰ ਵੀ ਇੱਥੇ ਬਹੁਤ ਕੰਮ ਕੀਤਾ ਹੈ, ਬਹੁਤ ਪਿਛਲੀ ਵਾਰ। ਬਿਲਕੁਲ ਸਹੀ ਹੈ, ਬਿਲਕੁਲ ਬਿਲਕੁਲ ਸਹੀ ਗੱਲ, ਕਿਉਂਕਿ ਖਡੂਰ ਸਾਹਿਬ ਨੂੰ ਮਹਿਣੇ ਬਹੁਤ ਮਹਿਣੇ ਵਜੇ, ਤੇ ਇਸ ਵਾਰ ਇਹ ਹਵਾ ਸੀ ਵੀ ਅਸੀਂ ਮਹਿਣਾ ਲਾਉਣਾ। ਬਿਲਕੁਲ ਬੱਚੇ ਜੀ, ਕੌਮ ਦਾ ਹੀਰੋ ਸੀਗਾ ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ ਕੌਮ ਨਾਲ ਲੜਾਈ ਲੜੀ ਸੀ। ਬਿਲਕੁਲ ਸਾਡੀ ਕੌਮ ਨੇ ਉਹਨੂੰ ਹਰਾ ਦਿੱਤਾ ਸੀ। ਉਹਨਾਂ ਪੰਜਾਬੀਆਂ ਨੂੰ ਸਲਾਮ ਕਰਦੇ ਆ, ਖਡੂਰ ਸਾਹਿਬ ਵਾਲਿਆਂ ਨੂੰ, ਵੀ ਤੁਸੀਂ ਭਾਈ ਅਮਰਤਪਾਲ ਸਿੰਘ ਨੂੰ ਅੱਗੇ ਕੀਤਾ ਤੇ ਤੁਸੀਂ ਖਾਲੜਾ ਸਾਹਿਬ ਨੂੰ ਜਿਤਾਤਾ, ਹੁਣ ਕੋਈ ਗੱਲ ਨਹੀਂ ਜੀ। ਇੱਥੇ ਸਰਬਜੀਤ ਸਿੰਘ ਜੀ, ਆਪਾਂ ਇੱਕ ਹੋਰ ਹਰਜੋਤ ਸਿੰਘ ਖਾਲਸਾ ਜੀ, ਇਤਿਹਾਸ ਦੇਖੋ ਤੁਸੀਂ, ਅਕਾਲੀ ਦਲ ਦੇ ਵਿੱਚ ਹੁੰਦੇ ਨੇ ਭਾਈ ਜਸਵੰਤ ਸਿੰਘ ਖਾਲੜਾ ਜੀ ਜੀ ਜੀ, ਤੇ ਲੜਦੇ ਨੇ ਉਹ ਅਕਾਲੀ ਦਲ ਦੇ ਹਿਊਮਨ ਰਾਈਟਸ ਵਿੰਗ ਦੇ ਵਿੱਚ, ਇਤਿਹਾਸ ਗਵਾਹ ਹੈ। ਤੇ ਅਕਾਲੀ ਦਲ ਨੇ ਇੱਕ ਵਾਰੀ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਉਹਨਾਂ ਲਈ, ਬਾਜ਼ਾਰ ਦੇ ਵਿੱਚ ਆ ਗਿਆ ਅਕਾਲੀ ਦਲ। ਅੱਜ ਉਸੇ ਅਕਾਲੀ ਦਲ ਦੇ ਉਮੀਦਵਾਰ ਦੀਆਂ ਗੋਲੀਆਂ ਲੱਗ ਰਹੀਆਂ, ਇਤਿਹਾਸ ਹੈ ਇਹ, ਤੁਸੀਂ ਦੇਖ ਲਓ। ਇਹ ਅਕਾਲੀ ਦਲ ਨੇ ਜੋ ਕੀਤਾ, ਜੋ ਕਰਵਾਇਆ ਪਿਛਲੇ ਸਮੇਂ 'ਚ, ਉਸ ਦਾ ਨਤੀਜਾ ਵੱਡੋਗੇ। ਧੰਨਵਾਦ ਸਰਬਜੀਤ ਜੀ, ਮਿਹਰਬਾਨੀ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਜਦੋਂ ਬੀਬੀ ਖਾਲੜਾ ਉਹਨਾਂ ਨਾਲ ਗੱਲਬਾਤ ਕਰਦੇ ਆ ਜਾਂ ਉਹਨਾਂ ਦੀ ਇੰਟਰਵਿਊ ਸੁਣਦੇ ਆ, ਉਸ 'ਚ ਕਹਿੰਦੇ ਨੇ ਕਿ ਮੈਂ ਕੋਸ਼ਿਸ਼ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਾਬਤਾ ਬਣਾਇਆ ਜਾਵੇ। ਜਦੋਂ ਵੱਡੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਿੰਦਾ ਸੀ, ਕਹਿੰਦੇ ਉਹਨਾਂ ਦੇ ਨਾਲ ਮੈਂ ਕਈ ਵਾਰ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ, ਮੁਲਾਕਾਤ ਹੋਈ ਵੀ। ਉਹਨਾਂ ਦਾ ਸਪਸ਼ਟ ਤੌਰ ਤੇ ਇਹ ਕਹਿਣਾ ਸੀ ਕਿ ਤੁਸੀਂ ਹੁਣ ਆਰਾਮ ਕਰੋ, ਤੁਹਾਨੂੰ ਜਿਹੜੀ ਚੀਜ਼ ਚਾਹੀਦੀ ਹੈ ਸਾਨੂੰ ਉਹ ਦੱਸੋ, ਤੁਹਾਨੂੰ ਉਹ ਮੁਹੱਈਆ ਕਰਵਾ ਦਿੰਦੇ ਆ, ਇਸ ਚੀਜ਼ਾਂ 'ਚ ਕੁਝ ਨਹੀਂ ਰੱਖਿਆ, ਇਹ ਕਿਹਾ ਜਾਂਦਾ ਸੀ। ਪਰ ਉਹੀ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਸਥਿਤੀ ਜੋ ਤੁਸੀਂ ਦੇਖ ਰਹੇ ਹੋ, ਅਸੀਂ ਦੇਖ ਰਹੇ ਹਾਂ, ਸਾਡੇ ਦਰਸ਼ਕ ਦੇਖ ਰਹੇ ਨੇ, ਤੇ ਉਹੀ ਅਕਾਲੀ ਦਲ ਹੈ ਜਿਹੜੀ ਪਾਸੇ ਮਾਰਦੀ ਹੁੰਦੀ ਸੀ ਕਿ ਨਹੀਂ ਚੱਲਣੀ ਤਾਂ ਸਾਡੀ ਹੈ, ਅਸੀਂ ਸਭ ਕੁਝ ਆ। ਪਰ ਇੱਥੇ ਮੈਂ ਗੱਲ ਜੋੜਨਾ ਇਸੇ ਦੇ ਨਾਲ, ਹੁਣ ਚੱਲਦੇ ਆ ਪਟਿਆਲੇ ਵੱਲ ਨੂੰ। ਕਹਿ ਲੋ ਵੀ ਉਹ ਰਾਜਿਆਂ ਵਾਲੀ ਸੀਟ ਹੈ ਪਟਿਆਲੇ ਵਾਲੀ। ਗੁਰਪ੍ਰੀਤ ਮਾਫੀ ਚਾਹੁੰਦਾ ਜੇ 2 ਮਿੰਟ ਤੁਹਾਡੇ ਵਿੱਚੋਂ ਲੈ ਕੇ, ਇੱਕ ਜਿਹੜੇ ਕਾਲਰ ਜਿਨ੍ਹਾਂ ਨੂੰ ਮੈਂ ਹੋਲਡ ਤੇ ਪਾਇਆ ਆ, ਉਹਨਾਂ ਦੇ ਵਿਚਾਰ ਲੈ ਕੇ ਫਿਰ ਆਪਾਂ ਪਟਿਆਲੇ ਵੱਲ ਨੂੰ ਹੋਈਏ। ਹਾਂਜੀ ਜੀ ਜੀ ਜ਼ਰੂਰ ਜੀ। ਸੁਖਵੀਰ ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵੀਰ ਬੇਸਿਕਲੀ ਬਠਿੰਡੇ ਤੋਂ ਆਏ ਤੇ ਸਾਡੇ ਬਠਿੰਡੇ ਤੋਂ ਖੁੱਡੀਆ ਸਾਹਿਬ ਜਿਵੇਂ ਕਹਿੰਦੇ ਕਿ ਜਿੱਤ ਰਹੇ ਆ ਜਾਂ ਕਿ ਜਾ ਰਹੇ ਆ, ਤੇ ਖੁੱਡੀਆ ਸਾਹਿਬ ਦੇ ਫਾਦਰ ਸਾਹਿਬ ਨੂੰ ਜਿਵੇਂ ਬਾਦਲ ਸਰਕਾਰ ਜਾਂ ਜੋ ਵੀ ਉਸ ਟਾਈਮ ਸਰਕਾਰ ਸੀ, ਉਹਨਾਂ ਨਾਲ ਜੋ ਵੀ ਕੀਤਾ ਸਭ ਨੂੰ ਪਤਾ ਹੈ। ਕਿ ਮੈਂ ਹੁਣ ਮੇਰੇ ਦੋਸਤ ਨਾਲ ਗੱਲ ਕਰ ਰਹੇ, ਉਹ ਕਹਿੰਦੇ ਵੀ ਇਹ ਬਦਲਾ ਲੈ ਰਹੇ ਆ, ਉਹਨਾਂ ਨੇ ਮਾਰ ਕੇ ਸਿੱਟਿਆ ਸੀ ਤੇ ਇਹਨਾਂ ਨੇ ਜਿਉਂਦੇ ਨੂੰ ਇੱਕ ਨੂੰ ਸਿੱਟੀ ਜਾਂਦਾ, ਪਹਿਲਾਂ ਸਹੁਰਾ ਹਰਾਇਆ, ਹੁਣ ਨੂੰ ਹਰਦੇ ਆ, ਵੀ ਉਹ ਜਿਉਂਦੇ ਨੂੰ ਸਿੱਟੀ ਜਾਂਦੇ ਆ, ਉਹਨਾਂ ਨੇ ਮਾਰ ਕੇ ਸਿੱਟਿਆ ਸੀ, ਉਹਨੂੰ ਪਤਾ ਨੀ ਲੱਗਾ, ਪਰ ਇਹ ਜਿਉਂਦੇ ਹੀ ਮਰੀ ਜਾਂਦੇ ਨੇ ਵੀ ਲੋ ਵੀ ਸਾਨੂੰ ਪਹਿਲਾਂ ਉਹ ਇੱਕੋ ਬੰਦਾ ਇੱਕੋ ਖਾਨਦਾਨ ਨੂੰ ਹਰਾ ਰਿਹਾ। ਜੀ ਜੀ ਬਿਲਕੁਲ। ਦੂਸਰੀ ਗੱਲ ਇਹ ਜਿਹੜਾ ਦੱਸੋ ਕਿ ਵੀ ਪੰਜਾਬ ਓਵਰਆਲ ਕੀ ਸਟੇਜ ਚੱਲਦੀ ਪਈ ਇਹਦੇ ਬਾਰੇ, ਇੰਡੀਆ ਦੀ ਮਤਲਬ ਵੋਟਿੰਗ ਇੰਡੀਆ ਦੀ ਸਾਰੇ ਰੁਝਾਨ ਜਿਹੜੇ ਉਹ ਆ ਚੁੱਕੇ ਆ, ਆਪਣੇ ਜਿਹੜੇ ਦਰਸ਼ਕਾਂ ਦੇ ਨਾਲ ਸਰੋਤਿਆਂ ਨਾਲ ਸਾਂਝ ਪਾਉਂਦੇ ਜਾਈਏ। ਐਨਡੀਏ 303, ਇੰਡੀਆ ਵਾਲੇ 209 ਤੇ ਅਦਰਸ ਜਿਹੜੇ ਆ ਉਹ 32 ਦੇ ਉੱਤੇ ਇਸ ਟਾਈਮ ਜਿਹੜੇ ਉਹ ਚੱਲ ਰਹੇ ਆ। 400 ਤਾਂ ਨਹੀਂ, 300 ਦੇ ਪਾਰ ਜਿਹੜੇ ਸੋ ਫਾਰ ਜਿਹੜੇ ਉਹ ਨਜ਼ਰ ਆ ਰਹੇ ਆ ਐਨਡੀਏ ਇਸ ਦੇ ਵਿੱਚ। ਇਹ ਲੱਗਦਾ ਨਹੀਂ ਜੀ ਵੀ ਅੱਜ ਕਿਤੇ ਮੋਦੀ ਸਰਕਾਰ ਜਿੱਤ ਗਈ, ਹਿੰਦੁਸਤਾਨ ਦਾ ਭਵਿੱਖ ਜਿਹੜਾ ਗਲਤ ਪਾਸੇ ਤੁਰ ਜਾਣਾ। ਦੇਖੋ ਜੀ 10 ਸਾਲ ਤੋਂ ਲੋਕ ਕਹਿ ਰਹੇ ਆ, ਇਹ ਤਾਂ ਹੁਣ ਪਤਾ ਨਹੀਂ ਕਿੰਨਾ ਕੁ ਗਲਤ ਨੂੰ ਜਾਣਾ। ਠੀਕ ਹੈ ਜੀ, ਮਿਹਰਬਾਨੀ ਜੀ। ਜੀ ਸਾਡੇ ਕੋਲ ਸਰੋਤੇ ਨੇ ਜਿਹੜੇ ਬਾਰ-ਬਾਰ ਕਮੈਂਟ ਕਰਕੇ ਲੱਖਾ ਸਿਧਾਣਾ ਦੀ ਪੋਜੀਸ਼ਨ ਪੁੱਛ ਰਹੇ ਨੇ, ਉਹਨਾਂ ਨੂੰ ਕਲੀਅਰ ਕਰ ਦਈਏ ਕਿ ਲੱਖਾ ਸਿਧਾਣਾ ਇਸ ਸਮੇਂ
5ਵੇਂ ਸਥਾਨ ਤੇ ਚੱਲ ਰਹੇ ਨੇ। ਹੁਣ ਤੱਕ ਉਹ 52,000 ਤੋਂ ਵੱਧ ਵੋਟਾਂ ਨਾਲ ਪਿੱਛੇ ਨੇ। ਤੇ ਭਾਈ ਸਾਹਿਬ ਜਿਹੜੇ ਸਾਡੇ ਨਾਲ ਜੁੜੇ ਸੀ ਉਹਨਾਂ ਨੇ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੀ ਗੱਲ ਕੀਤੀ ਸੀ। ਗੁਰਮੀਤ ਸਿੰਘ ਖੁੱਡੀਆਂ ਇਸ ਸਮੇਂ ਦੂਸਰੇ ਸਥਾਨ ਤੇ ਨੇ। ਪਹਿਲੇ ਨੰਬਰ ਤੇ ਹਰਸਿਮਰਤ ਕੌਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਤੇ ਫਰਕ ਬੇਸ਼ੱਕ ਥੋੜਾ ਹੈ, ਕਰੀਬ 5000 ਵੋਟਾਂ ਦੇ ਫਰਕ ਦੇ ਨਾਲ ਅੱਗੇ ਪਿੱਛੇ ਚੱਲ ਰਹੇ ਨੇ। ਜੀਤ ਮਹਿੰਦਰ ਸਿੱਧੂ ਜਿਹੜੇ ਨੇ ਉਹ ਤੀਸਰੇ ਸਥਾਨ ਤੇ ਨੇ, ਤੇ ਜਿਹੜੇ ਮਲੂਕਾ ਸਾਹਿਬ ਦੇ ਨੂੰਹ ਨੇ ਭਾਜਪਾ ਤੋਂ ਪਰਮਪਾਲ ਕੌਰ ਸਿੱਧੂ ਉਹ ਜਿਹੜੇ ਨੇ ਉਹ ਚੌਥੇ ਸਥਾਨ ਤੇ ਨੇ। ਤੇ ਲੱਖਾ ਸਿਧਾਣਾ ਇੱਕ ਵਾਰ ਮੁੜ ਤੋਂ ਰਿਪੀਟ ਕਰ ਦਈਏ ਕਿ ਉਹ ਚੱਲ ਰਹੇ ਨੇ 5ਵੇਂ ਸਥਾਨ ਤੇ। 18,900 ਤੋਂ ਵੱਧ ਉਹਨਾਂ ਨੂੰ ਵੋਟ ਇਸ ਸਮੇਂ ਪੋਲ ਹੋਈ ਹੈ ਜੋ ਗਿਣਤੀ ਦੱਸ ਰਹੇ ਨੇ। ਤੇ ਉਸ ਤੋਂ ਅੱਗੇ ਗੱਲ ਪਟਿਆਲੇ ਦੀ ਕਰਨੀ ਸੀ। ਪਟਿਆਲੇ ਜੇਕਰ ਚਲਿਏ ਉੱਥੋਂ ਦੀ ਸੀਟ ਦੀ ਗੱਲ ਕਰਨੀ ਹੋਵੇ ਤਾਂ ਡਾਕਟਰ ਧਰਮਵੀਰ ਗਾਂਧੀ ਅੱਗੇ ਚੱਲ ਰਹੇ ਨੇ। ਪਰ ਮੰਨਿਆ ਇੱਥੋਂ ਇਹ ਜੋ ਪਹਿਲਾਂ ਰੁਝਾਨ ਆ ਰਹੇ ਸੀ, ਪਹਿਲਾਂ ਗੱਲਬਾਤ ਦੇ ਵਿੱਚ ਸਪਸ਼ਟ ਹੋ ਰਿਹਾ ਸੀ ਕਿ ਡਾਕਟਰ ਧਰਮਵੀਰ ਗਾਂਧੀ ਅੱਗੇ ਜਾਣਗੇ। ਉਹਨਾਂ ਦੇ ਮੁਕਾਬਲੇ ਦੇ ਵਿੱਚ ਕਿਸੇ ਕੈਂਡੀਡੇਟ ਨੂੰ ਨਹੀਂ ਦੇਖਿਆ ਜਾ ਰਿਹਾ ਸੀ, ਪਰ ਉੱਥੇ ਉਹਨਾਂ ਨੂੰ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਕਰੀਬ ਬਰਾਬਰ ਦੀ ਟੱਕਰ ਦਿੰਦੀ ਹੋਈ ਨਜ਼ਰ ਆ ਰਹੀ ਹੈ। ਡਾਕਟਰ ਬਲਵੀਰ ਸਿੰਘ 1500 ਵੋਟਾਂ ਦੇ ਫਰਕ ਦੇ ਨਾਲ ਦੂਸਰੇ ਸਥਾਨ ਤੇ ਨੇ। ਇਹਨਾਂ ਜਿਹੜੀਆਂ 1500 ਵੋਟ ਹੁੰਦੀ ਹੈ, 2000 ਵੋਟ ਹੁੰਦੀ ਹੈ, ਇਸ ਨੂੰ ਬਹੁਤਾ ਜ਼ਿਆਦਾ ਨਹੀਂ ਆਪਾਂ ਗਿਣ ਸਕਦੇ। ਇਹ ਕੁਝ ਕੁ ਗੇੜਾਂ ਦੇ ਵਿੱਚ ਹੀ ਇਹ ਪਲਟ ਵੀ ਸਕਦੀ ਹੈ ਗੇਮ। ਪਰ ਇਸ ਸਮੇਂ ਜੇਕਰ ਪਟਿਆਲੇ ਦੀ ਸਥਿਤੀ ਦੱਸਣੀ ਹੋਵੇ, ਪਹਿਲੇ ਨੰਬਰ ਤੇ ਧਰਮਵੀਰ ਗਾਂਧੀ ਹੁਣੀ ਚੱਲ ਰਹੇ ਨੇ ਜਿਹੜੇ ਕਿ 1500 ਵੋਟਾਂ ਦੇ ਨਾਲ ਅੱਗੇ ਨੇ। ਕਰੀਬ ਉਹਨਾਂ ਨੂੰ 49,000 ਤੋਂ ਵੱਧ ਵੋਟ ਉਹਨਾਂ ਦੇ ਹੱਕ 'ਚ ਭੁਗਤੀ ਹੁਣ ਤੱਕ ਦੀ ਜਿਹੜੀ ਸਾਨੂੰ ਨਜ਼ਰ ਆ ਰਹੀ ਹੈ। ਫਿਰ ਡਾਕਟਰ ਬਲਵੀਰ ਸਿੰਘ ਨੇ। ਉਸ ਤੋਂ ਬਾਅਦ ਤੀਜੇ ਸਥਾਨ ਤੇ ਇੱਥੋਂ ਪਹਿਲਾਂ ਰਹਿ ਚੁੱਕੇ MP ਪਰਨੀਤ ਕੌਰ ਨੇ। ਪਰਨੀਤ ਕੌਰ ਤੀਜੇ ਸਥਾਨ ਤੇ ਨੇ। ਉਹ ਕਰੀਬ ਵੱਡੀ ਗਿਣਤੀ ਦੇ ਨਾਲ ਪਿੱਛੇ ਨੇ, 7,500 ਵੋਟ ਨਾਲ ਪਿੱਛੇ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ NK ਸ਼ਰਮਾ ਉਹ ਤਾਂ ਬਹੁਤ ਵੱਡੀ ਫਰਕ ਦੇ ਨਾਲ ਪਿੱਛੇ ਨੇ। 23,000 ਤੋਂ ਵੱਧ ਵੋਟ ਦਾ ਫਰਕ ਹੈ ਜਿਹੜਾ ਉਹ ਪਿੱਛੇ ਚੱਲ ਰਹੇ ਨੇ ਇਸੇ ਤਰੀਕੇ ਦੇ ਨਾਲ। ਉਸ ਤੋਂ ਅੱਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਉਮੀਦਵਾਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੇ ਜਿਹੜੇ ਕਿ 5ਵੇਂ ਸਥਾਨ ਤੇ ਨੇ। ਇਹ ਹੈ ਜੀ ਪਟਿਆਲੇ ਦੀ ਸਥਿਤੀ। ਜੀ ਬਿਲਕੁਲ ਗੁਰਪ੍ਰੀਤ, ਤਸਵੀਰਾਂ ਲਗਾਤਾਰ ਬਦਲਦੀਆਂ ਨਜ਼ਰ ਆ ਰਹੀਆਂ ਨੇ। 3 ਸੀਟਾਂ ਜਿਹੜੀਆਂ ਆਪਾਂ 20,000 ਦੀ ਗੱਲ ਕੀਤੀ ਸੀ, ਚਰਨਜੀਤ ਚੰਨੀ ਇਸ ਟਾਈਮ 34,000 ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ ਜਲੰਧਰ ਤੋਂ। ਤੇ ਇਸੇ ਤਰ੍ਹਾਂ ਅਮਰਤਪਾਲ ਸਿੰਘ ਇਸ ਟਾਈਮ 30,100 ਕੁਝ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਇਸੇ ਤਰ੍ਹਾਂ ਇੱਕ ਹੋਰ ਸੀਟ ਆ ਮੀਤ ਹੇਅਰ ਸੰਗਰੂਰ ਤੋਂ 33,000 ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ। ਜਿਵੇਂ ਮੈਂ ਵਾਰ-ਵਾਰ ਕਹਿਣਾ ਕਿ ਜਲੰਧਰ ਤੋਂ ਚਰਨਜੀਤ ਚੰਨੀ ਤੇ ਖਡੂਰ ਸਾਹਿਬ ਤੋਂ ਅਮਰਿਤਪਾਲ ਸਿੰਘ ਇਹ ਅਜਿਹੇ 2 ਕੈਂਡੀਡੇਟ ਆ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਲੀਡ ਨਹੀਂ ਟੁੱਟੀ। ਇਹਦੇ ਨਾਲ ਪੰਜਾਬੀ ਰੇਡੀਓ USA ਦੇ ਆਪਾਂ ਸਰੋਤਿਆਂ ਨੂੰ ਦੱਸ ਦਈਏ ਕਿ ਇਸ ਟਾਈਮ ਤੁਸੀਂ ਸਾਨੂੰ 15 AM FM ਸਟੇਸ਼ਨਸ ਦੇ ਉੱਤੇ ਸੁਣ ਰਹੇ ਹੋ। ਇਹਦੇ ਪੰਜਾਬੀ ਰੇਡੀਓ USA ਕੈਲੀਫੋਰਨੀਆ ਦਾ ਇੱਕ ਸਭ ਤੋਂ ਵੱਡਾ ਰੇਡੀਓ ਨੈਟਵਰਕ ਜਿਹੜਾ ਉਹ ਵਿਸ਼ਵ ਭਰ ਦੇ ਵਿੱਚ ਸਾਨੂੰ ਦਰਸ਼ਕ ਦੇਖ ਰਹੇ ਨੇ। ਤੁਸੀਂ ਪੰਜਾਬੀ ਰੇਡੀਓ USA ਦੇ ਓਪੀਨੀਅਨ ਪੋਲਸ ਦੇ ਵਿੱਚ ਹਿੱਸਾ ਲੈ ਸਕਦੇ ਹੋ, ਉੱਥੇ ਆਪਣੀ ਰਾਏ ਰੱਖ ਸਕਦੇ ਹੋ। ਤੇ ਇਹਦੇ ਨਾਲ ਪੰਜਾਬੀ TV USA ਦਾ ਜਿਹੜਾ YouTube ਸਟਰੀਮ ਹੈ, ਪੰਜਾਬੀ TV USA ਦਾ ਜਿਹੜਾ Facebook ਸਟਰੀਮ ਹੈ, ਉਹਦੇ ਨਾਲ ਵੀ ਜੁੜੋ। ਇਹਨਾਂ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਤੇ ਮਿੱਤਰ ਪਿਆਰਿਆਂ ਦੇ ਨਾਲ, ਕਿਉਂਕਿ ਪੰਜਾਬੀ ਰੇਡੀਓ USA ਸਿਰਫ ਇਹ ਨਹੀਂਗਾ ਕਿ ਦੂਜੇ ਜਿਹੜਾ ਗੋਦੀ ਮੀਡੀਆ ਉਹਦੇ ਵਾਂਗੂ ਅਸੀਂ ਇੱਕ ਤਰਫਾ ਹੀ ਜਿਹੜਾ ਗੱਲ ਕਰਦੇ ਹਾਂ। ਅਸੀਂ ਹਮੇਸ਼ਾ ਇੱਕ ਸਿੱਖ ਪਰਸਪੈਕਟਿਵ ਤੋਂ ਗੱਲ ਕਰਦੇ ਹਾਂ। ਕਾਲਰ ਸਾਡੇ ਨਾਲ ਜੁੜਦੇ ਨੇ, ਕਾਲ ਵੀ ਤੁਸੀਂ ਕਰ ਸਕਦੇ ਹੋ ਜੀ। ਸੋ ਬਿਲਕੁਲ ਜੀ ਹਰਜੋਤ ਜੀ, ਨਰਿੰਦਰ ਮੋਦੀ ਉਹਨਾਂ ਦੀ ਜੇ ਗੱਲ ਕਰਦੇ ਜਾਈਏ ਉਹ ਹਜੇ ਵੀ 1600 ਵੋਟ ਨਾਲ ਪਿੱਛੇ ਚੱਲ ਰਹੇ ਹੈਗੇ। ਅੱਛਾ, ਕਮਾਲ ਦੀ ਗੱਲ ਹੈ ਵੈਸੇ। ਇਹ ਬੜੀ ਅਜੀਬ ਜੀ ਜਿਹੜੀ ਉਹ ਦੇਖੋ ਹਰਜੋਤ ਸਿੰਘ ਖਾਲਸਾ ਨੇ ਖਾਲਸਾ ਜੀ ਨੇ 2 ਚੀਜ਼ਾਂ ਦੇ ਉੱਤੇ ਖਾਸ ਨਜ਼ਰ ਬਣਾਈ ਹੋਈ ਹੈ, ਵਾਰਾਣਸੀ ਸੀਟ ਦੇ ਉੱਤੇ ਤੇ ਸਟਾਕ ਐਕਸਚੇਂਜ ਦੇ ਉੱਤੇ। ਨਹੀਂ ਸਿੱਧੀਆਂ ਮੋਦੀ ਨਾਲ ਜੁੜੀਆਂ ਹੈ ਨਾ, ਕਿਉਂਕਿ ਮੋਦੀ ਕਹਿੰਦਾ ਆ ਹਾਂਜੀ ਵੀ ਬਸ ਹੁਣ ਸਟਾਕ ਹੁਣ ਦੇਖੋ ਅਸੀਂ ਆਪਣਾ ਮੁਲਕ ਵੀ ਦੇਖਣਾ ਨਾ, ਅਮਰੀਕਾ ਤੇ ਮੋਦੀ ਹੁਣੀ ਤਾਂ ਕਹਿੰਦੇ ਵੀ ਬ੍ਰਿਕਸ ਜੋੜ ਕੇ ਤਾਂ ਅਸੀਂ ਡਾਲਰ ਨੂੰ ਥੱਲੇ ਸਿੱਟ ਦੇਣਾ। ਥੋੜੀ ਵਜਨ ਲੈਣਾ, ਰੂਸ ਤੋਂ ਤੇਲ ਵੀ ਲੈਣਾ, ਤੇਲ ਉਧਰੋਂ ਦਾ ਹੀ ਜਾਣਾ। ਵਿਆਹ ਵੇਲੇ ਆਪਾਂ ਨੂੰ ਪਤਾ ਨਾ ਉਹਦੇ ਰੁਪਈਏ ਚਵਾਨੀਆਂ ਸਿੱਟਦੇ ਹੁੰਦੇ ਸੀ ਕਾਰਾਂ, ਉਹ ਸਿੱਟਣਾ ਥੋੜਾ ਤੁਹਾਡੀ ਕਿਤੇ ਬਣ ਜਾਣੀਆਂ ਬ੍ਰਿਕਸ। ਹਾਂਜੀ ਬਿਲਕੁਲ। ਸੋ ਬਿਲਕੁਲ ਜੀ, ਇੱਥੇ ਦੇਖ ਲਓ ਅਮਰੀਕਾ ਦੀ ਇਕਨੋਮੀ ਵੀ ਕਈ ਕੁਛ ਦੇਖੋ ਜੀ ਕਿਸੇ ਵੀ ਮੁਲਕ ਦੇ ਵਿੱਚ। ਹੁਣ ਆਪਣੇ ਅਮਰੀਕਾ ਦੇ ਗਵਾਂਢੀ ਮੁਲਕ ਦੇ ਵਿੱਚ ਮੈਕਸੀਕੋ 'ਚ ਪਹਿਲੀ ਵਾਰੀ 200 ਸਾਲ ਦੇ ਇਤਿਹਾਸ ਦੇ ਵਿੱਚ ਮਹਿਲਾ ਜਿਹੜੀ ਰਾਸ਼ਟਰਪਤੀ ਆਉਣੀ ਆ। ਨਾਲੇ ਤੂੰ ਬਹੁਤ ਨਵੀਂ ਚੀਜ਼ ਆ। ਪਿਛਲੀ ਵਾਰੀ ਪੰਜਾਬੀ ਰੇਡੀਓ ਐਸੇ ਤੇ ਆਪਾਂ ਇੱਕ ਸਵਾਲ ਵੀ ਛੱਡਿਆ ਸੀਗਾ ਵੀ ਜਿਹੜੇ ਪ੍ਰੋ ਇੰਡੀਆ ਲੋਕ ਨੇ ਉਹ ਕਿਹੜੇ ਪਾਸੇ ਖੜਨਗੇ, ਹੁਣ ਰੂਸ ਵਾਲੇ ਪਾਸੇ ਕਿ ਅਮਰੀਕਾ ਵਾਲੇ। ਹਾਂ ਕੁਝ ਕਾਲਰ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਜਿਹੜੀ ਗੱਲ ਕਰਦੇ ਆ। ਸਤਵਿੰਦਰ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਵਿੰਦਰ ਜੀ, ਹੈਲੋ। ਹਾਂਜੀ ਤੁਸੀਂ ਆਨ 에ਅਰ ਹੋ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਮਹੇਸ਼ਿੰਦਰ ਬੋਲਦਾ ਜੀ। ਹਾਂਜੀ ਉਹ ਸੌਰੀ ਜੀ ਮਹੇਸ਼ਿੰਦਰ ਜੀ। ਹਾਂਜੀ ਹਾਂਜੀ ਮੈਂ ਤੁਹਾਡਾ ਇੱਕ ਥੋੜਾ ਜਿਹਾ ਡਿਸਕਸ ਕਰਨਾ ਸੀ। ਜੇ ਬੀਜੇਪੀ ਕੋਲੇ 272 ਤੋਂ ਘੱਟ ਰਹਿ ਜਾਂਦੀਆਂ ਸੀਟਾਂ ਜੀ ਤੇ ਫਿਰ ਇਹਨਾਂ ਦੇ ਜਿਹੜੇ ਭਾਈਵਾਲ ਨੇ, ਜਿਵੇਂ ਨਿਤੀਸ਼ ਕੁਮਾਰ ਹੈ, ਉਹ ਤਾਂ ਪਹਿਲਾਂ ਹੀ ਛਾਲ ਮਾਰੂ ਹੈ, ਜਾਂ ਦੂਸਰੇ ਨੇ YRS ਵਗੈਰਾ, ਉਹ ਦੂਸਰੀਆਂ ਪਾਰਟੀਆਂ ਨਾਲ ਵੀ ਜਾ ਸਕਦੇ ਆ, ਜਾਂ ਫਿਰ ਇਹਨਾਂ ਨੂੰ ਪ੍ਰਧਾਨ ਮੰਤਰੀ ਬਦਲਣਾ ਪਊਗਾ ਜੀ, ਹੈ ਕਿ ਨਹੀਂ? ਜੀ ਬਿਲਕੁਲ। ਦੇਖੋ ਇਹਨਾਂ ਦੇ ਜਿਹੜੀ ਅੰਦਰਲੀ ਜਿਹੜੀ ਇੰਟਰਨਲ ਸੋਰਸਸ ਦੱਸਦੇ ਨੇ ਜਾਂ ਹੋਰ ਜਿਹੜੇ ਲੋਕ ਦੱਸਦੇ ਨੇ, ਉਹ ਕਹਿੰਦੇ ਕਿ ਆਲਰੇਡੀ ਇੰਡੀਆ ਗੱਠਜੋੜ ਦੇ ਵਿੱਚ ਅਜਿਹੇ ਲੋਕ ਨੇ ਜਿਹੜੇ ਤਿਲਕਣ ਨੂੰ ਤਿਆਰ ਨੇ, ਜਿਹੜੇ ਕਹਿੰਦੇ ਨੇ ਕਿ ਸਾਨੂੰ ਪੈਕੇਜ ਦੱਸੋ ਕਿੰਨੇ 100 ਕਰੋੜ ਦਾ, ਘੱਟਦੀ ਵੱਧਦੀ ਅਸੀਂ ਤੁਹਾਡੇ ਨਾਲ ਕਰਾਂਗੇ ਪੂਰੀ। ਸੋ ਇਹ ਛੱਡਦੇ ਨਹੀਂ ਜੀ ਸੱਤਾ, ਜੇ ਭਾਵੇਂ ਘੱਟ ਵੱਧ ਵੀ ਰਹਿ ਜਾਣ, ਪੂਰਾ ਜ਼ੋਰ ਲਾ ਦੇਣਗੇ ਇੱਕ ਵਾਰੀ ਆਪਣੇ ਵੱਲ ਕਰਨ ਨੂੰ, ਕਿਉਂਕਿ ਜੋੜ ਤੋੜ ਚ ਮਾਹਰ ਨੇ। ਜਿਹੜੇ ਮੱਧ ਪ੍ਰਦੇਸ਼ ਦੇ ਵਿੱਚ ਕਾਂਗਰਸ ਦੀ ਬਣੀ ਬਣਾਈ ਸਰਕਾਰ ਸਿੱਟ ਸਕਦੇ ਆ, ਜਿਹੜੇ ਮਹਾਰਾਸ਼ਟਰ ਦੇ ਵਿੱਚ ਇਹਨਾਂ ਕੁਝ ਕਰ ਸਕਦੇ, ਤੇ ਉਹਨਾਂ ਨੂੰ MP ਖਰੀਦਣੇ ਤੋੜਨੇ ਕਰਨੇ ਕੋਈ ਬੜਾ ਵੱਡਾ ਉਹਨਾਂ ਲਈ ਹੈ ਨਹੀਂ ਟਾਸਕ, ਕੋਈ ਜ਼ਿਆਦਾ ਬਿਲਕੁਲ ਜਿਹੜਾ ਉਹ ਕੋਈ ਟਾਸਕ ਨਹੀਂ ਹੈਗਾ। ਮੈਂ ਕੋਸ਼ਿਸ਼ ਕਰ ਰਿਹਾ ਆਪਣੇ ਨਾਲ ਜਿਹੜੇ ਮਨਦੀਪ ਪੂਨੀਆ ਹੋਣਾ ਨੂੰ ਵੀਡੀਓ ਦੇ ਉੱਤੇ ਜਿਹੜਾ ਉਹ ਜੋੜ ਰਹੇ ਆ। ਮਨਦੀਪ ਜੀ ਨੂੰ ਆਪਾਂ ਬਿਲਕੁਲ ਨਾਲ ਲਾਈਵ ਜਿਹੜਾ ਉਹ ਲੈ ਰਹੇ ਹੈਗੇ ਆ, ਤੇ ਉਹਨਾਂ ਦੇ ਨਾਲ ਜਿਹੜੀ ਉਹ ਆਪਾਂ ਗੁਫ਼ਤਗੂ ਗੱਲਬਾਤ ਜਿਹੜੀ ਉਹ ਕਰਦੇ ਆ। ਹਾਂਜੀ ਮਨਦੀਪ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਜੀ ਸ਼ੁਕਰੀਆ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ, ਠੀਕ ਹੋ? ਹਾਂਜੀ ਤੁਸੀਂ ਇਹ ਦੱਸੋ ਵੀ ਇੰਡੀਆ ਵਾਲੇ ਕਿੱਦਾਂ ਆ ਤੇ NDA ਵਾਲੇ ਕਿੱਦਾਂ, ਉਹ ਠੀਕ ਨੇ? ਹਾਂ ਆਪਾਂ ਜਿਹੜਾ ਐਗਜ਼ਿਟ ਪੋਲ ਕੀਤਾ ਹੈਗਾ ਆਪਣਾ ਪੰਜਾਬੀ ਰੇਡੀਓ USA ਦਾ, ਉਹ ਸੱਚ ਹੋਣ ਜਾ ਰਿਹਾ ਹੈ। ਜਿਹੜਾ ਐਗਜ਼ਿਟ ਪੋਲ ਦਿਖਾਏ ਗਏ ਸੀਗੇ ਗੋਦੀ ਮੀਡੀਆ ਚੈਨਲਾਂ ਵਾਲੇ, ਉਹ ਸਾਰੇ ਝੂਠੇ ਨਿਕਲ ਰਹੇ ਹਨ। 400 ਦਾ ਦਾਵਾ ਸੀਗਾ, ਤੁਸੀਂ ਦੇਖ ਲਓ। ਆਪਾਂ ਇਹ ਕਿਹਾ ਸੀਗਾ ਕਿ ਬੀਜੇਪੀ 250 ਤੇ ਫਿਰ ਰਹੀ ਹੈ ਤੇ NDA ਜਿਹੜਾ ਹੈਗਾ ਉਹ 280-85 ਤੇ ਫਿਰੂਗਾ, ਉਹ ਸਾਰਾ ਸੱਚ ਹੋਣ ਜਾ ਰਿਹਾ ਹੈ। ਤੁਸੀਂ ਇੱਕ ਵਾਰ ਇਹ ਸਾਰਾ ਚੈੱਕ ਕਰੋ ਜੀ। ਸੋ ਮਨਦੀਪ, ਜਿਸ ਤਰੀਕੇ ਦੇ ਨਾਲ ਤੁਸੀਂ ਜਾ ਕੇ ਆਏ ਸੀਗੇ, ਪੂਰੇ ਮੁਲਕ ਨੂੰ ਜਿਹੜਾ ਉਹਦਾ ਤੁਸੀਂ ਭ੍ਰਮਣ ਕੀਤਾ ਸੀਗਾ, ਏਦਾਂ ਲੱਗਦਾ ਵੀ ਤੁਸੀਂ ਨਮਜ ਨੂੰ ਸਹੀ ਟਟੋਲ ਲਿਆ? ਮਤਲਬ ਮੈਂ ਬੱਸ ਸਟੈਂਡ ਕੱਢਦਾ ਹੁੰਦਾ, ਜਿਵੇਂ ਬੱਸ ਕਿਸੇ ਜੇ ਜਾਣਨਾ ਹੋਵੇ ਕਿ ਉੱਥੇ ਸਿਚੁਏਸ਼ਨ ਹੈ, ਉੱਥੋਂ ਦਾ ਜਿਹੜਾ ਬੱਸ ਸਟੈਂਡ ਹੁੰਦਾ ਹੈ ਉਹ ਤੁਸੀਂ ਕਵਰ ਕਰੋ। ਜਿਵੇਂ ਮੈਂ ਕਵਰ ਕੀਤਾ ਸੀ ਅੰਮ੍ਰਿਤਪਾਲ ਦੀ ਸੀਟ ਤੇ ਪੱਟੀ ਦਾ ਬੱਸ ਸਟੈਂਡ, ਤੇ ਪੱਟੀ ਦੇ ਬੱਸ ਸਟੈਂਡ ਤੇ ਮੈਨੂੰ ਸਮਝ ਆ ਗਿਆ ਸੀਗਾ। ਮੈਂ ਬੱਸ ਸਟੈਂਡ ਤੇ ਚਲਾ ਜਾਣਾ ਤੇ ਉੱਥੇ ਸਵਾਰੀਆਂ ਨਾਲ, ਕੰਡਕਟਰਾਂ ਨਾਲ ਗੱਲ ਕਰ ਲੈਣਾ, ਤੇ ਮੇਰਾ ਸੈਂਪਲ ਸਾਈਜ਼ 100 ਦੇ ਨੇੜੇ ਤੇੜੇ ਦਾ ਹੁੰਦਾ ਹੈ। 100 ਚੋਂ ਜਿਹੜਾ 40 ਤੋਂ ਜ਼ਿਆਦਾ ਜਿਹਦੇ ਐਕਟ ਹੁੰਦਾ, ਉਹਦਾ ਪਤਾ ਲੱਗ ਜਾਂਦਾ ਕਿ ਉੱਥੇ ਬੱਸ ਸਟੈਂਡ ਦੇ ਵਿੱਚ ਸਾਰੇ ਸੈਕਸ਼ਨ ਜਿਹੜੇ ਸੋਸਾਇਟੀ ਦੇ ਹੁੰਦੇ ਆ। ਇਸ ਕਰਕੇ ਮੈਨੂੰ ਲੱਗ ਰਿਹਾ ਕਿ ਜਿਹੜਾ ਸਾਡਾ ਐਗਜ਼ਿਟ ਪੋਲ ਹੈ ਉਹ ਸਹੀ ਗਿਆ ਹੈ। ਸੋ ਜੋ ਹਾਲਾਤ ਆਪਾਂ ਪੰਜਾਬ ਤੋਂ ਸ਼ੁਰੂ ਕਰਦੇ ਆ। ਅੰਮ੍ਰਿਤਪਾਲ ਦੀ ਜਿਹੜੀ ਸੀਟ ਆ, ਖਡੂਰ ਸਾਹਿਬ ਦੀ ਸੀਟ ਆ, ਤੁਸੀਂ 2-2.5 ਲੱਖ ਦੀ ਗੱਲ ਜਿਹੜੀ ਉਸ ਦੇ ਵਿੱਚ ਕਰ ਰਹੇ ਸੀ। ਇਸ ਟਾਈਮ ਜੇ ਆਪਾਂ ਦੇਖਿਆ ਜਾਵੇ ਤਾਂ ਉਹ 34,000 ਦੀ ਜਿਹੜੀ ਆ ਉਹ ਵੋਟਾਂ ਦੇ ਨਾਲ ਜਿਹੜੇ ਉਹ ਅੱਗੇ ਚੱਲ ਰਹੇ ਆ। ਲੋਕਾਂ ਦੇ ਵਿੱਚ ਇਹ ਅੰਡਰ ਕਰੰਟ ਸੀਗਾ ਕਿ ਉਸ ਟਾਈਮ ਦੇ ਉੱਤੇ ਓਵਰ ਕਰੰਟ ਹੀ ਚੱਲ ਰਿਹਾ ਸੀ? ਦੇਖੋ ਇੱਕ ਗੱਲ ਇਹ ਹੁੰਦੀ ਹੈ ਕਿ ਤੁਸੀਂ ਕਿਸੇ ਕੌਮ ਨੂੰ ਲਗਾਤਾਰ ਜੇ ਆਈਸੋਲੇਟ ਕਰਦੇ ਹੋ, ਉਹਨਾਂ ਦਾ ਤਾਂ ਗੁੱਸਾ ਫਿਰ ਨਿਕਲਦਾ ਹੀ ਹੈ। ਅੱਜ ਤੁਹਾਡੇ ਕੋਲ 2023 ਦਾ ਉਹ ਵੇਲਾ ਯਾਦ ਕਰੋ, ਜਦੋਂ ਇਹਨਾਂ ਨੇ ਪੰਜਾਬ 'ਚ ਫਲੈਗ ਮਾਰਚ ਕੀਤੇ, ਇਹ ਦਿਖਾ ਰਹੇ ਸੀ ਸਾਡੇ ਕੋਲ ਕਿੰਨੇ ਜ਼ਿਆਦਾ ਵਰਦੀਬੰਦ ਪੁਲਿਸ ਹੈਗੀ ਆ, ਕਿੰਨੇ ਸਿਕਿਉਰਿਟੀ ਫੋਰਸਿਸ ਹੈਗੇ ਆ, ਤੇ ਲੋਕ ਚੁੱਪ ਬੈਠੇ ਸੀ ਘਰਾਂ 'ਚ। ਲੋਕਾਂ ਨੂੰ ਪਤਾ ਸੀਗਾ ਕਿ ਭਾਈ ਤੁਹਾਡੇ ਕੋਲ 80,000 ਦੀ ਨਫਰੀ ਹੈ, ਤੁਸੀਂ ਸਿਕਿਉਰਿਟੀ ਫੋਰਸ ਮੰਗਾ ਲਓ ਸੈਂਟਰ ਤੋਂ, ਸਾਨੂੰ ਕੁੱਟ ਦੋਗੇ, ਪਰ ਸਾਡਾ ਗੁੱਸਾ ਕਿਤੇ ਨਾ ਕਿਤੇ ਤਾਂ ਨਿਕਲੂਗਾ। ਤੇ ਉਹ ਮੈਨੂੰ ਲੱਗਦਾ ਕਿ ਉਸੇ ਚੀਜ਼ ਦਾ ਪ੍ਰਗਟਾਵਾ ਹੈ। ਲੋਕ ਮੰਨਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਗਲਤ ਹੋਇਆ, ਉਹਨਾਂ ਤੇ ਏਡੀ ਵੱਡੀ ਕਾਰਵਾਈ ਨਹੀਂ ਕੀਤੀ ਜਾਣੀ ਚਾਹੀਦੀ ਸੀ, ਉਹਨਾਂ ਨੂੰ ਅਸਮ ਨਹੀਂ ਭੇਜਿਆ ਜਾਣਾ ਚਾਹੀਦਾ ਸੀ। ਉਸੇ ਚੀਜ਼ ਦਾ ਇਹ ਪ੍ਰਗਟਾਵਾ ਹੈ। ਜੀ ਸੋ ਓਵਰਆਲ ਵਾਰਾਣਸੀ ਤੋਂ ਜਦੋਂ ਮੋਦੀ ਆਪ ਜਿਹੜਾ ਪਿੱਛੇ ਚੱਲ ਰਹੇ, ਇਹਨੂੰ ਦੇਖ ਕੇ ਸੁਣ ਕੇ NDA ਵਾਲੇ ਕੀ ਸੋਚਦੇ ਹੋਣਗੇ, ਭਾਜਪਾ ਵਾਲੇ, ਤੇ ਲੋਕ ਕੀ ਸੋਚਦੇ ਹੋਣਗੇ? ਉਹ ਅੱਗੇ ਹੋ ਜਾਣਗੇ ਹਾਲਾਂਕਿ, ਪਰ ਮੈਨੂੰ ਲੱਗ ਰਿਹਾ ਕਿ ਵਾਰਾਣਸੀ ਤੇ ਜਿਹੜੇ ਮੇਰਾ ਉਸਤਾਦ ਹੈ ਪੱਤਰਕਾਰ ਦਾ, ਜਿਹੜਾ ਮੇਰਾ ਉਸਤਾਦ ਹੈ ਅਭਿਸ਼ੇਕ ਸ਼੍ਰੀਵਾਸਤਵ, ਵਾਰਾਣਸੀ ਤੋਂ ਹੀ ਹੁੰਦੇ ਨੇ। ਉਹਨਾਂ ਨੇ 2 ਲੰਬੇ ਰਿਪੋਰਟਾਜ ਕੀਤੇ ਸੀ, ਜਿਸ ਤੇ ਉਹਨਾਂ ਨੇ ਜ਼ਿਕਰ ਕੀਤਾ ਸੀ ਕਿਵੇਂ ਜਿਹੜਾ ਵਾਰਾਣਸੀ ਹੈਗਾ ਉਹ ਜਿਹੜਾ ਸੈਵਿਜ਼ਮ ਹੈ ਹਿੰਦੂਇਜ਼ਮ 'ਚ, ਉਹਦਾ ਗੜ ਹੈ, ਤੇ ਜਿਹੜਾ ਕਿਵੇਂ ਬੀਜੇਪੀ ਵਾਲੇ ਵੈਸ਼ਨਵ ਪੰਥ ਨੂੰ ਉਭਾਰ ਰਹੇ ਸੀਗੇ। ਇਸ ਕਰਕੇ ਇੱਕ ਜਿਹੜਾ ਆਪਾਂ ਕਹੀਏ ਕਿ ਟਕਰਾਹਟ ਆਪਾਂ ਨੂੰ ਦੇਖਣ ਨੂੰ ਮਿਲੀ। ਜਿਹੜੇ ਬਨਾਰਸ ਦੇ ਸਾਧੂ ਸੰਤ ਸੀਗੇ ਤੇ ਬੁੱਧੀਜੀਵੀ ਸਮਾਜ ਸੀਗਾ,
ਉਹ ਇੱਕ ਹਿਸਾਬ ਨਾਲ ਇਹਨਾਂ ਦੇ ਖਿਲਾਫ ਸੀਗਾ ਤੇ ਉਹ ਦੇਖਣ ਨੂੰ ਇਹਨਾਂ ਰਿਜ਼ਲਟਾਂ 'ਚ ਵੀ ਦੇਖਣ ਨੂੰ ਮਿਲ ਰਿਹਾ। ਮੈਨੂੰ ਲੱਗ ਰਿਹਾ ਕਿ ਨਰਿੰਦਰ ਮੋਦੀ ਦੀ ਕੋਈ ਵੱਡੀ ਜਿੱਤ ਨਹੀਂ ਹੋਣ ਜਾ ਰਹੀ। ਨਰਿੰਦਰ ਮੋਦੀ 1 ਤੋਂ 1.5 ਲੱਖ ਵੋਟਾਂ ਨਾਲ ਜਿੱਤਣਗੇ ਤੇ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਦੇ ਕੈਂਡੀਡੇਟ ਹੈਗੇ ਆ ਉਹਨਾਂ ਦੀ ਜਿੱਤ ਘੱਟੋ ਘੱਟ 4 ਲੱਖ 5 ਲੱਖ ਤੋਂ ਹੋਣੀ ਚਾਹੀਦੀ ਸੀਗੀ, ਪਰ ਉਹ ਦੇਖੋ 1 ਤੋਂ 1.5 ਲੱਖ ਦੇ ਨੇੜੇ ਤੇੜੇ। ਇੱਥੇ ਮਨਦੀਪ ਫਿਰ ਉਹੀ ਫੈਕਟਰ ਰਿਹਾ ਜਿਹੜਾ ਐਲੀਟ ਹਿੰਦੂ ਦਾ ਆ, ਵੀ ਉਹ ਸੋਚਦਾ ਸੀਗਾ ਵੀ ਜਿਹੜੀ ਆਪਾਂ ਲਾਸਟ ਟਾਈਮ ਗੱਲ ਕਰ ਰਹੇ ਸੀਗੇ ਵੀ ਸਾਨੂੰ ਤਾਂ ਖੋਡੇ ਲਾਤਾ, ਇਹ ਤਾਂ ਟਰਸਟ ਬਣਾਈ ਜਾਂਦਾ ਹੈ। ਇਹ ਤਾਂ ਬਿਲਕੁਲ, ਇਹ ਤਾਂ ਦੇਖੋ ਜਿਹੜਾ ਜਿਸ ਹਿੰਦੂ ਸੀਗਾ ਜਿਹੜਾ ਉੱਥੇ ਬਨਾਰਸ ਦੇ ਵਿੱਚ ਉੱਤਰ ਪ੍ਰਦੇਸ਼ ਦੇ ਅੱਡ ਰਿਲੀਜੀਅਸ ਪਲੇਸਿਸ ਦੇ ਵਿੱਚ ਆਪਣੇ ਰਿਲੀਜੀਅਸ ਡਿਊਟੀਜ਼ ਪਰਫਾਰਮ ਕਰਕੇ ਆਪਣਾ ਪੇਟ ਪਾਲਦਾ ਸੀਗਾ, ਉੱਥੇ ਇਹਨਾਂ ਨੇ ਟਰਸਟਾਂ ਬਣਾ ਕੇ ਸਾਰਾ ਕੁਝ ਹੀ ਆਪਣੇ ਕਬਜ਼ੇ 'ਚ ਲੈ ਲਿਆ ਤੇ ਉੱਥੇ ਸਾਰੇ ਕਿਤੇ ਟਰਸਟਾਂ 'ਚ ਆਪਾਂ ਨੂੰ ਪਤਾ ਕਿ IAS ਆਫੀਸਰਸ ਨੂੰ ਬਿਠਾ ਦਿੰਦੇ ਨੇ। ਹੁਣ ਵਿਚਾਰਿਆਂ ਦਾ ਮਤਲਬ ਆਪਾਂ ਕਹੀਏ ਕਿ ਰੋਟੀ ਪਾਣੀ ਦਾ ਜੁਗਾੜ ਹੀ ਹੋਈ ਸੀ, ਤੇ ਦੂਜਾ ਇਹਨਾਂ ਨੇ ਮਤਲਬ ਇੱਕ ਆਪਾਂ ਇਹ ਵੀ ਕਹੀਏ ਕਿ ਦੂਜਾ ਇਹਨਾਂ ਨੇ ਜੋ ਕੀਤਾ ਉਸ ਹੈਵੀਜ਼ਮ ਅਤੇ ਵੈਸ਼ਨੋਇਜ਼ਮ 'ਚ ਬਹੁਤ ਤਿੱਖੀ ਡਿਬੇਟ ਫਸਾਤੀ ਉੱਥੇ, ਜਿਹੜਾ ਕਿ ਮਤਲਬ ਬਨਾਰਸ ਦੇ ਵਿੱਚ ਤਾਂ ਆਪਾਂ ਨੂੰ ਪਤਾ ਕਿ ਬਨਾਰਸ ਨੂੰ ਤਾਂ ਮੰਨਿਆ ਹੀ ਸ਼ਿਵ ਦੀ ਧਰਤੀ ਜਾਂਦਾ, ਕਾਸ਼ੀ ਮੰਨਿਆ ਜਾਂਦਾ ਹੈ ਤੇ ਉਹਨੂੰ ਤਾਂ ਉਹ ਇਸ ਕਰਕੇ ਉਹ ਸਾਰਾ ਜਿਹੜਾ ਕੰਫਲਿਕਟ ਤੇਜ਼ ਹੋਇਆ ਤੇ ਉਹਦਾ ਅਸਰ ਹੀ ਮਤਲਬ ਲੱਗ ਰਿਹਾ ਮੈਨੂੰ। ਮਨਦੀਪ ਜੀ, ਜਦੋਂ ਆਪਾਂ ਗੱਲ ਵਾਰਾਣਸੀ ਦੀ ਕਰਦੇ ਆ ਉਸ ਸਮੇਂ ਇੱਕ ਰੌਚਕ ਕਿੱਸਾ ਯਾਦ ਆ ਜਾਂਦਾ। ਵਾਰਾਣਸੀ ਤੋਂ ਸ਼ਾਮ ਰੰਗੀਲਾ ਨਾਮ ਦਾ ਕੈਨੇਡੀਅਨ, ਉਹਨੇ ਆਪਣੇ ਕਾਗਜ਼ ਭਰਨ ਦੀ ਕੋਸ਼ਿਸ਼ ਕੀਤੀ ਸੀ। ਉਹਨੂੰ ਕਿਸ ਤਰੀਕੇ ਦੇ ਨਾਲ ਪਹਿਲਾਂ ਲਗਾਤਾਰ ਰੋਕਿਆ ਜਾਂਦਾ ਰਿਹਾ, ਫਿਰ ਜਦੋਂ ਉਹਨੇ ਕਾਗਜ਼ ਭਰ ਵੀ ਦਿੱਤੇ ਉਸ ਤੋਂ ਬਾਅਦ ਵੀ ਉਹਦੇ ਕਾਗਜ਼ ਰਿਜੈਕਟ ਕਰ ਦਿੱਤੇ ਜਾਂਦੇ ਨੇ। ਇਹੋ ਜਿਹੀ ਪੋਲਿਟਿਕਸ ਨੂੰ ਕਿਵੇਂ ਵੇਖਦੇ ਹੋ? ਇੱਕ ਉਹ ਨੇਤਾ ਜਿਹੜਾ 2 ਵਾਰੀ ਦੇਸ਼ ਦਾ ਪ੍ਰਧਾਨ ਮੰਤਰੀ ਰਹਿ ਚੁੱਕਿਆ ਹੈ, ਉਹਨੂੰ ਇੱਕ ਕਮੇਡੀਅਨ ਤੋਂ ਜਦੋਂ ਡਰ ਆਉਣ ਲੱਗ ਪਵੇ, ਇਹ ਸਥਿਤੀ ਹੁਣ ਤੁਸੀਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਪਿੱਛੇ ਚੱਲ ਰਹੇ ਨੇ ਮੋਦੀ ਸਾਹਿਬ, ਕਿਤੇ ਆ ਛੋਟੇ ਛੋਟੇ ਡਰ ਵੀ ਉਹਨਾਂ ਨੂੰ ਸਤਾਉਂਦੇ ਹੋਣਗੇ? ਦੇਖੋ ਤੁਸੀਂ ਸਹੀ ਕਹਿ ਰਹੇ ਹੋ, ਸ਼ਾਮ ਰੰਗੀਲਾ ਦਾ ਪਰਚਾ ਖਾਰਿਜ ਕਰ ਦਿੱਤਾ ਗਿਆ। ਉਸ ਤੋਂ ਇਲਾਵਾ 27 ਕੈਂਡੀਡੇਟ ਹੋਰ ਸੀ ਜਿਨ੍ਹਾਂ ਦੇ ਪਰਚੇ ਖਾਰਿਜ ਕੀਤੇ ਗਏ ਉੱਥੋਂ। ਜੇ ਆਪਾਂ ਗੱਲ ਕਰੀਏ ਅਮਿਤ ਸ਼ਾਹ ਦੀ, ਅਮਿਤ ਸ਼ਾਹ ਨੇ ਵੀ ਆਪਣੀ ਸੀਟ ਤੋਂ ਗਾਂਧੀ ਨਗਰ ਅਹਿਮਦਾਬਾਦ ਦੀ ਜਿਹੜੀ ਸੀਟ ਹੈ ਉੱਥੇ ਕਿਸੇ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ। ਜਿੱਥੋਂ ਅਮਿਤ ਸ਼ਾਹ ਚੋਣ ਲੜ ਰਿਹਾ ਹੈ, ਜਿੱਥੇ ਨਰਿੰਦਰ ਮੋਦੀ ਨੇ ਆਪਣੀ ਵੋਟ ਪਾਈ ਹੈ, ਉੱਥੇ ਕਿਸੇ ਨੂੰ ਵੀ ਦੂਜੇ ਕੈਂਡੀਡੇਟ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ ਸੀ। ਆਪਣੇ ਟਵਿੱਟਰ ਤੇ ਉਹ ਸਾਰੀਆਂ ਚੀਜ਼ਾਂ ਪਾਈਆਂ ਸੀ, ਕਿਵੇਂ ਜਿਹੜੇ ਆਪੋਜੀਸ਼ਨ ਦੇ ਬੰਦੇ ਸੀਗੇ ਉਹ ਅਮਿਤ ਸ਼ਾਹ ਦੀ ਸ਼ਿਕਾਇਤ ਕਰ ਰਹੇ ਸੀ। ਦੇਖੋ ਇਹਨਾਂ ਦੀ ਤਾਨਾਸ਼ਾਹੀ ਤਾਂ ਰਹੀ ਹੈ, ਇਸੇ ਕਰਕੇ ਤੁਸੀਂ ਪੰਜਾਬ 'ਚ ਉਹਦਾ ਰਿਜ਼ਲਟ ਦੇਖ ਰਹੇ ਹੋ। ਹਰਿਆਣੇ 'ਚ ਤੁਸੀਂ ਦੇਖੋ 6 ਤੋਂ 7 ਸੀਟਾਂ ਤੇ ਕਾਂਗਰਸ ਲੀਡ ਕਰ ਰਹੀ ਹੈ। ਉਸੇ ਚੀਜ਼ ਦਾ ਪ੍ਰਗਟਾਵਾ ਹੈ ਜਿਹੜੀ ਆਪਾਂ ਕਹੀਏ ਕਿ मतलब जे मैं हरियाणवी च कहां, जब ये जो कहवत है ना कि हम लोगों ने कूट देंगे पीट देंगे, उनके दंगल में जाकर लोगों ने आंगली घुमाई है और उनके बिल्कुल मैदान में जाकर पंजाब और हरियाणा वालों ने उंगली घुमाई है। ये मेरे हिसाब से ये जिहड़ी जित है ਇਹਨੂੰ ਆਪਾਂ ਕਹੀਏ ਕਿ ਪੰਜਾਬ ਵਾਲੇ ਕਿਸਾਨਾਂ ਦੀ ਜਿੱਤ ਹੈ। ਪੰਜਾਬ ਦੀ ਜਿਹੜੀ ਪੰਥਕ ਪੋਲਿਟਿਕਸ ਹੈ ਉਹਨੂੰ ਜਿਵੇਂ ਸਪਰੈਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਖਾਸ ਕਰ ਜਿਹੜੀ ਪੰਥਕ ਪੋਲਿਟਿਕਸ ਰੈਜ਼ਿਸਟੈਂਸ ਵਾਲੀ ਪੋਲਿਟਿਕਸ ਹੈ, ਜਿਹੜੇ ਕਿ ਆਪਾਂ ਕਹੀਏ ਕਿ ਰੈਜ਼ਿਸਟੈਂਸ ਬਿਲਡ ਕਰਦੀ ਹੈ ਪੰਜਾਬ 'ਚ, ਉਹਦੀ ਜਿੱਤ ਆਪਾਂ ਕਹਿ ਸਕਦੇ ਹਾਂ। ਹਰਿਆਣੇ ਦੇ ਕਿਸਾਨਾਂ ਦੀ ਜਿੱਤ ਨੂੰ ਕਹਿ ਸਕਦੇ ਹਾਂ ਆਪਾਂ। ਇਹ ਤੁਸੀਂ ਇਹ ਵੀ ਦੇਖੋ ਕਿ ਕਿੰਨਾ ਜ਼ਿਆਦਾ ਰਿਪਰੈਸ਼ਨ ਪੰਜਾਬ ਤੇ ਹਰਿਆਣੇ 'ਚ ਹੋਇਆ ਹੈ। ਤੁਸੀਂ ਪੱਤਰਕਾਰ ਛੱਡੋ, ਪੋਲਿਟਿਕਸ ਜਿਹੜੇ ਪੋਲੀਟੀਕਲ ਐਕਟਿਵਿਸਟ ਉਹਨਾਂ ਨੂੰ ਛੱਡੋ, ਛੋਟੇ ਦੁਕਾਨਦਾਰ ਸੀ ਉਹਨਾਂ ਨੂੰ ਵੀ ਨਹੀਂ ਛੱਡਿਆ ਗਿਆ, ਉਹਨਾਂ ਨੂੰ ਵੀ ਚੱਕ ਕੇ ਇਹਨਾਂ ਨੇ ਜੇਲ੍ਹਾਂ 'ਚ ਸੁੱਟਿਆ। ਤੇ ਉਸ ਚੀਜ਼ ਦਾ ਜਿਹੜਾ ਪੰਜਾਬ ਤੇ ਹਰਿਆਣਾ ਬਦਲਾ ਲੈ ਰਿਹਾ ਹੈ, ਤੇ ਪੰਜਾਬ ਤੇ ਹਰਿਆਣੇ ਨੇ ਹੀ, ਜੇ ਮੈਂ ਕਹਾਂ 13 ਫਰਵਰੀ ਦਾ ਤੁਸੀਂ ਕਿਸਾਨ ਅੰਦੋਲਨ ਯਾਦ ਕਰੋ, 22 ਜਨਵਰੀ ਨੂੰ ਜਦੋਂ ਇਹਨਾਂ ਨੇ ਰਾਮ ਮੰਦਿਰ ਦਾ ਉਦਘਾਟਨ ਕੀਤਾ ਸੀ, ਉਸ ਤੋਂ ਬਾਅਦ ਪੂਰਾ ਦੇਸ਼ ਇੱਕ ਹਿਸਾਬ ਨਾਲ ਸਦਮੇ 'ਚ ਸੀਗਾ। ਜਿਹੜਾ ਆਪੋਜੀਸ਼ਨ ਪਾਰਟੀਆਂ ਹੈਗੀਆਂ ਉਸ ਸਦਮੇ 'ਚੋਂ ਕੱਢਣ 'ਚ ਕਿਸਾਨ ਅੰਦੋਲਨ ਦਾ ਬਹੁਤ ਵੱਡਾ ਰੋਲ ਹੈ। ਕਿਸਾਨ ਅੰਦੋਲਨ ਨੇ ਦਿਖਾਇਆ ਕਿ ਕਿਵੇਂ ਤੁਸੀਂ ਇਸ ਫਾਸਿਸਟ ਜਿਹੜੀ ਸਰਕਾਰ ਰਿਜੀਮ ਹੈ ਇਹਦੇ ਖਿਲਾਫ ਤੁਸੀਂ ਲੜ ਸਕਦੇ ਹੋ। ਤੇ ਮੈਨੂੰ ਲੱਗ ਰਿਹਾ ਕਿ ਜਿਹੜੇ ਬੰਦੀ ਸਿੰਘ ਹੈਗੇ ਆ ਉਹਨਾਂ ਦੇ ਹੌਸਲੇ ਨੂੰ ਤੁਸੀਂ ਦੇਖੋ, ਇੰਨੇ ਸਾਲ ਹੋ ਗਏ ਲਗਾਤਾਰ ਇਸ ਫਾਸਿਸਟ ਹੁਕੂਮਤ ਦੇ ਖਿਲਾਫ ਟਿਕੇ ਹੋਏ। ਤੁਸੀਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਚੱਲ ਰਿਹਾ ਉਹਨੂੰ ਵੀ ਦੇਖੋ। ਜੇ ਤੁਸੀਂ ਹੋਰ ਕਿੰਨੇ ਸਾਰੇ ਜਿਹੜੇ ਅਮਰਿਤਪਾਲ ਸਿੰਘ ਦੇ ਮਾਤਾ ਪਿਤਾ ਵੀ ਇੱਕ ਮੋਰਚਾ ਲਾਏ ਬੈਠੇ ਰਹੇ ਲਗਾਤਾਰ, ਉਹਨਾਂ ਨੇ ਜਿਹੜੇ ਪੋਲੀਟੀਕਲ ਰਿਲੀਜਨਸ ਉਹਨਾਂ ਦੀ ਗੱਲ ਕੀਤੀ। ਤੁਸੀਂ ਇਹ ਜਿਹੜੇ ਤੁਹਾਨੂੰ ਜਿਹੜੇ ਰਿਜ਼ਲਟ ਦਿਖ ਰਹੇ ਨੇ, ਇਹ ਜਿਹੜੇ ਮੋਰਚੇ ਲਾਏ ਨੇ ਲੋਕਾਂ ਨੇ ਜਿਹੜੇ ਆਪਣੇ ਹੱਕਾਂ ਵਾਸਤੇ ਜਿਹੜੀਆਂ ਲੜਾਈਆਂ ਲੜੀਆਂ ਉਹਦਾ ਤੁਸੀਂ ਇਹ ਰਿਜ਼ਲਟ ਦੇਖ ਰਹੇ ਹੋ। ਜੇ ਤੁਸੀਂ ਸੋਚੋ ਕਾਂਗਰਸ ਨੇ ਕੋਈ ਵੱਡੀ ਲੜਾਈ ਲੜੀ ਹੋਵੇ, ਆਪੋਜੀਸ਼ਨ ਪਾਰਟੀਆਂ ਨੇ ਕੋਈ ਵੱਡੀ ਲੜਾਈ ਲੜੀ ਹੋਵੇ ਨਾ, ਉਹਦਾ ਇਕੱਲੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਂਦੇ ਸੀਗੇ। ਸੋ ਕਿਸਾਨਾਂ ਦੇ ਮੋਢਿਆਂ ਤੇ ਹੀ ਚੱਲੇ ਆ ਉਹ। ਹਾਂ ਬਿਲਕੁਲ, ਆਪਾਂ ਕਹੀਏ ਤਾਂ
ਕਿਸਾਨਾਂ ਦੇ ਜਾਂ ਫਿਰ ਆਪਾਂ ਕਹੀਏ ਕਿ ਏਦਾਂ ਦੇ ਬੰਦੇ ਜਿਹੜੇ ਕਿ ਅੱਡ ਮੁੱਦਿਆਂ ਵਾਸਤੇ ਲੜ ਰਹੇ ਆ। ਹਾਂ, ਤੇ ਜ਼ੀਰਾ ਸ਼ਰਾਬ ਫੈਕਟਰੀ ਵਾਲਾ ਮੋਰਚਾ ਹੋਏ, ਆਪਾਂ ਈਵਨ ਮੈਂ ਤਾਂ ਇਹ ਕਹਾਂਗਾ ਜਿਹੜਾ ਹਿੰਦੂ ਧਰਮ ਦੇ ਵਿੱਚ ਵੀ ਜਿਹੜੀ ਡਿਬੇਟ ਸੀ ਉਹਦੇ ਵਿੱਚ ਜਿਹੜੇ ਸ਼ੰਕਰਾਚਾਰੀਆ ਨੇ ਸਟੈਂਡ ਲਿਆ, ਤੁਸੀਂ ਉਹਨਾਂ ਦੇ ਯੋਗਦਾਨ ਨੂੰ ਵੀ ਨਾ ਭੁੱਲੋ। ਜਦੋਂ 22 ਜਨਵਰੀ ਨਰਿੰਦਰ ਮੋਦੀ ਰਾਮ ਮੰਦਿਰ ਦਾ ਉਦਘਾਟਨ ਕਰਨ ਜਾ ਰਿਹਾ ਸੀ, ਉਦੋਂ ਸ਼ੰਕਰਾਚਾਰੀਆ ਸੀਗੇ ਜਿਨ੍ਹਾਂ ਨੇ ਇਹਨਾਂ ਦੇ ਉਲਟ ਸਟੈਂਡ ਲਿਆ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਇਹ ਮੈਂ ਨਹੀਂ ਜਾਣਾ। ਹਾਂ, ਤੇ ਉਹ ਉਹਨਾਂ ਦਾ ਵੀ ਇੱਕ ਵੱਡਾ ਯੋਗਦਾਨ ਹੈ। ਤੁਸੀਂ ਮਤਲਬ ਹਰ ਵਰਗ ਦਾ ਸ਼ੁਕਰਾਨਾ ਕਰਨਾ ਪਊਗਾ ਜਿਨ੍ਹਾਂ ਨੇ ਡੈਮੋਕ੍ਰੈਟਿਕ ਵੈਲਿਊਜ਼ ਵਾਸਤੇ ਇਸ, ਜਾਂ ਫਿਰ ਆਪਾਂ ਕਹੀਏ ਕਿ ਜਿਹੜੀ ਇੱਕ ਲੋਕਾਂ ਦੀ ਲੜਾਈ ਹੈ, ਲੋਕ ਜਿਹੜੀ ਲੜਾਈ ਲੜਨਾ ਚਾਹੁੰਦੇ ਆ ਉਹਦੇ ਵਾਸਤੇ ਹਮਲਾ ਮਾਰਿਆ, ਜ਼ੋਰ ਮਾਰਿਆ, ਉਹਨਾਂ ਨੂੰ ਇਸ ਚੀਜ਼ ਦਾ ਕ੍ਰੈਡਿਟ ਦੇਣਾ ਪਊਗਾ। ਤੇ ਮਨਦੀਪ ਤੁਸੀਂ ਜੀ ਮਨਦੀਪ ਤੁਸੀਂ ਇੱਥੇ ਪੰਜਾਬ ਦੇ ਵਿੱਚ ਵੀ ਭਵਿੱਖਬਾਣੀ ਕੀਤੀ ਸੀ ਵੀ ਆਮ ਆਦਮੀ ਪਾਰਟੀ ਦੇ ਮੰਤਰੀ ਹਾਰ ਰਹੇ ਆ, ਤੇ ਉਹ ਵੀ ਜਿਹੜੀ ਤਸਵੀਰ ਹੈ ਤਕਰੀਬਨ ਸਾਫ਼ ਹੋ ਰਹੀ ਹੈ। 6-3 ਕਹਿੰਦੇ ਸੀ ਉਹੀ ਦੇਖ ਰਿਹਾ, ਅਕਾਲੀ ਦਲ 2 ਤੇ ਆ, ਇੰਡੀਪੈਂਡੈਂਟ 2 ਤੇ ਆ, ਉੱਥੇ ਇੱਕ ਦਾ ਫਰਕ ਪੈ ਰਿਹਾ, ਬਾਕੀ ਤਕਰੀਬਨ ਸੇਮ, ਭਾਜਪਾ 0 ਹੀ ਸੀ। ਹਾਂਜੀ, ਤਾਂ ਦੇਖੋ ਤੁਸੀਂ ਐਗਜ਼ਿਟ ਪੋਲਾਂ 'ਚ 4 ਸੀਟਾਂ ਭਾਜਪਾ ਨੂੰ ਦੇ ਰਹੀ ਸੀ, ਸਹੀ ਗੱਲ ਹੈ, ਆਪਣਾ 26% ਵੋਟ ਪਰਸੈਂਟ ਦੇ ਰਹੇ ਸੀ, ਉਹ ਵੀ ਨਹੀਂ ਆਊਗਾ, ਉਹ ਵੀ ਨਹੀਂ ਆਊਗਾ। ਮੈਂ ਇੱਕ ਗੱਲ ਹੋਰ ਕਹਿ ਰਿਹਾ ਹਾਂ, ਤੁਸੀਂ ਯਕੀਨ ਰੱਖਿਓ ਸ਼ਾਮ ਤੱਕ ਜਦੋਂ ਰਿਜ਼ਲਟ ਕਲੀਅਰ ਹੋਣਗੇ ਉਦੋਂ ਤੱਕ 5 ਸੀਟਾਂ ਤੇ ਪੰਥਕ ਕੈਂਡੀਡੇਟ ਜਿੱਤਣਗੇ ਚੋਣ। 2 ਸੀਟਾਂ ਤੇ ਅਕਾਲੀ ਦਲ ਹੋਊਗਾ, ਟ੍ਰੈਡੀਸ਼ਨਲ ਅਕਾਲੀ ਦਲ, 3 ਸੀਟਾਂ ਤੇ ਜਿਹੜਾ ਆਪਾਂ ਦੇਖ ਰਹੇ ਹਾਂ ਨਏ ਕਿਸਮ ਦਾ ਜਿਹੜਾ ਪੰਥਕ ਉਭਾਰ ਹੈ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੇ ਜਿਹੜਾ ਟ੍ਰੈਡੀਸ਼ਨਲ ਅਕਾਲੀ ਦਲ 2 ਸੀਟਾਂ ਤੇ 3 ਸੀਟਾਂ ਤੇ ਨਏ ਕਿਸਮ ਦੀ ਜਿਹੜੀ ਪੰਥਕ ਪੋਲਿਟਿਕਸ ਜਿਹੜੀ 3 ਕਿਹੜੀਆਂ ਸੀਟਾਂ ਤੁਹਾਨੂੰ ਲੱਗਦੀਆਂ ਅਕਾਲੀ ਦਲ ਵਾਲੀਆਂ? ਇੱਕ ਬਾਦਲ ਵਾਲੀ, ਹਾਂ, ਇੱਕ ਫਿਰੋਜ਼ਪੁਰ ਵਾਲੀ, ਇੱਕ ਫਿਰੋਜ਼ਪੁਰ ਵਾਲੀ ਨਰਦੇਵ ਸਿੰਘ ਬੋਬੀ ਮਾਨ। ਹਾਂ, ਮਨਦੀਪ ਜੀ ਜਦੋਂ ਆਪਾਂ ਗੱਲ ਕਰਦੇ ਆ ਆਲ ਓਵਰ ਭਾਰਤ ਦੀ, ਤਾਂ ਫਿਰ ਸਾਊਥ ਇੰਡੀਆ ਦੀ ਗੱਲ ਕਰਨੀ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਉਹ ਵੀ ਪੰਜਾਬ ਵਾਲੀ ਬਿਰਤੀ ਵਾਲੇ ਵਰਗੇ ਨੇ, ਤਕਰੀਬਨ ਉਹ ਹਮੇਸ਼ਾ ਆਪੋਜ਼ਿਟ ਚੱਲਦੇ ਨੇ ਸੱਤਾ ਦੇ। ਤੇ ਉੱਥੇ ਦੇ ਰੁਝਾਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਜੇਕਰ ਮੈਂ ਹੁਣੇ ਦੇਖ ਰਿਹਾ ਸੀ ਆંકੜੇ, ਆਂਧਰਾ ਪ੍ਰਦੇਸ਼ ਦੇ ਵਿੱਚ TDP ਅੱਗੇ ਚੱਲ ਰਹੀ ਹੈ, ਕਰਨਾਟਕਾ ਦੇ ਤੇ ਕੇਰਲਾ ਦੇ ਵਿੱਚ ਕਾਂਗਰਸ ਦਾ ਚੰਗਾ ਅੱਗੇ ਚੱਲ ਰਿਹਾ ਹੈ ਸਾਰੇ ਕੈਂਡੀਡੇਟ। ਤੇ ਕਿਵੇਂ ਵੇਖਦੇ ਹੋ ਜਿਹੜਾ ਸਾਊਥ ਵਾਲਾ ਪਾਸਾ ਹੈ ਉਹ ਕਿਵੇਂ ਨਿਰਧਾਰਿਤ ਕਰੂਗਾ ਆਲ ਓਵਰ ਪੋਲਿਟਿਕਸ ਪੂਰੇ ਭਾਰਤ ਦੀ ਇਸ ਸਮੇਂ? ਅਸੀਂ ਗੁਰਪ੍ਰੀਤ ਸਿੰਘ ਅਸੀਂ ਗੱਲਬਾਤ ਕੀਤੀ ਸੀ ਆਪਣਾ ਜਦੋਂ ਐਨਾਲਿਸਿਸ ਕੀਤਾ ਸੀ, ਤੇ ਉਸ ਟਾਈਮ ਵੀ ਅਸੀਂ ਕਿਹਾ ਸੀਗਾ ਕਿ ਜਿਹੜਾ ਸਾਊਥ ਇੰਡੀਆ ਨੋਨ ਹਿੰਦੀ ਸਪੀਕਿੰਗ ਸਟੇਟਸ ਜਿੰਨੇ ਵੀ ਹੈਗੇ ਉਹ ਕਿਤੇ ਨਾ ਕਿਤੇ ਮੋਦੀ ਹੋਰਾਂ ਦੀ ਜਿਹੜੀ ਹਿੰਦੁਸਤਾਨ ਵਾਲੀ ਜੇ ਸੈਂਟਰਲਾਈਜੇਸ਼ਨ ਵਾਲੀ ਜਿਹੜਾ ਨੁਕਤਾ ਉਹਦੇ ਉਲਟ ਚੱਲ ਰਹੇ ਹਨ, ਤੇ ਉਹਦਾ ਰਿਜ਼ਲਟ ਵੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤਮਿਲਨਾਡੂ ਚ ਹਾਲਾਂਕਿ ਜਿਹੜੇ ਐਗਜ਼ਿਟ ਪੋਲ ਵਾਲੇ ਸੀਗੇ ਉਹ 6 ਤੋਂ 7 ਸੀਟਾਂ ਬੀਜੇਪੀ ਨੂੰ ਦੇ ਰਹੇ ਸੀ, ਮੈਂ ਕਹਿ ਰਿਹਾ ਸੀਗਾ ਕਿ ਕੁਛ ਨਹੀਂ ਹੋਣਾ, 0 ਆਣਗੀਆਂ, ਕੇਰਲਾ ਚ 0 ਆਣਗੀਆਂ, ਤੁਸੀਂ ਦੇਖ ਲਿਓ। ਜਿਹੜਾ ਆਂਧਰਾ ਪ੍ਰਦੇਸ਼ ਤਾਮਿਲਨਾਡੂ ਚ ਦ੍ਰਾਵਿਡੀਅਨ ਮੁਨਿਤੀ ਕੋ ਪਾਰਟੀ ਅੱਗੇ ਚੱਲ ਡੀਐਮਕੇ ਸਟਾਲਿਨ ਹੋਰੀ ਅੱਗੇ ਚੱਲ ਰਹੇ ਹਨ, ਤੇ AIDMK ਉਹ ਵੀ ਕੁਝ ਸੀਟਾਂ ਤੇ ਵੜਤ ਬਣਾਊਗੀ। ਤੇ ਬਾਕੀ ਉੱਥੇ ਮੇਨਲੀ DMK ਦਾ ਹੈ, ਸਟਾਲਿਨ ਹੋਰਾਂ ਦਾ। ਉੱਥੇ ਜਿਹੜੀ ਐਂਟੀ ਬ੍ਰਾਹਮਣਵਾਦ ਜਿਹੜੀ ਪੋਲਿਟਿਕਸ ਹੈ, ਜਿਹਨੂੰ ਆਪਾਂ ਕਹੀਏ ਕਿ ਜਿਹੜੀ ਪੇਰੀਆਰ ਨੇ ਜਿਹੜੀ ਲਾਈਨ ਖਿੱਚੀ ਸੀਗੀ, ਤੁਸੀਂ ਜੇ ਪੇਰੀਆਰ ਦੇ ਥੋਟ ਲਾਈਨ ਨੂੰ ਤੁਸੀਂ ਪੜੋਗੇ ਤਾਂ ਸਾਊਥ ਇੰਡੀਆ 'ਚ ਉਹ ਪ੍ਰੀਵੇਲ ਕਰਦੀ ਤੁਹਾਨੂੰ ਦਿਖੂਗੀ। ਤੇ ਉੱਥੇ ਜਿਹੜੀ ਪੇਰੀਆਰ ਥੋਟ ਪੋਲਿਟਿਕਸ ਉਹ DMK ਕਰਦੀ ਹੈ, ਸਟਾਲਿਨ ਹੋਰੀ ਕਰਦੇ ਆ। ਸਟਾਲਿਨ ਦੇ ਜਿਹੜੇ ਮੁੰਡੇ ਨੇ ਇੱਕ ਵਾਰ ਬਿਆਨ ਦਿੱਤਾ ਸੀਗਾ, ਉਦੋਂ ਜਿਹੜਾ BJP ਵਾਲਿਆਂ ਨੇ ਹਿੰਦੀ ਬੈਲਟ ਤੇ ਖਾਸਾ ਰੌਲਾ ਪਾਇਆ ਸੀ, ਦੇਖੋ ਇਹ ਤਾਂ ਅਪਰ ਕਾਸਟ ਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਰੀ ਜਾਂਦੇ ਨੇ, ਉਹ ਕਰੀ ਜਾਂਦੇ। ਉੱਥੇ ਤਾਂ ਬਾਈ ਪੇਰੀਆਰ ਦੀ ਹੀ ਪੋਲਿਟਿਕਸ ਚੱਲਦੀ ਹੈ। ਉੱਥੇ ਤਾਂ ਮਤਲਬ ਜਿਹੜਾ ਬਰਾਬਰੀ ਵਾਲੀ ਸਮਾਜਿਕ ਬਰਾਬਰੀ ਦੀ ਜਿਹੜੀ ਲੜਾਈ ਹੈ ਉਹ ਇੱਕ ਵੱਡੀ ਲੜਾਈ ਹੈ, ਸੋਸ਼ਲ ਜਸਟਿਸ ਵਾਲੀ। ਜੇ ਆਪਾਂ UTs ਦੀ ਗੱਲ ਕਰ ਲਈਏ, ਜਿਹੜੀਆਂ ਯੂਨੀਅਨ ਟੈਰੀਟਰੀਜ਼ ਨੇ, ਉਹਨਾਂ ਦਾ ਯੋਗਦਾਨ ਕਿਵੇਂ ਦਾ ਦੇਖਦੇ ਹੋ ਤੁਸੀਂ? ਜਿੱਦਾਂ ਯੂਨੀਅਨ ਟੈਰੀਟਰੀ ਚ ਸਿਰਫ ਦਿੱਲੀ ਚ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾ ਸੀਟਾਂ ਹੈਗੀਆਂ। ਲੱਦਾਖ ਚ ਮੇਰੀ ਇਹ ਭਵਿੱਖਬਾਣੀ ਹੈ ਕਿ ਉੱਥੇ ਇੰਡੀਪੈਂਡੈਂਟ ਜਿੱਤੂਗਾ, ਬਾਕੀ ਆਪਾਂ ਦੇਖਾਂਗੇ ਥੋੜੇ ਦੇਰ ਬਾਅਦ। ਚੰਡੀਗੜ੍ਹ ਚ ਮੈਨੂੰ ਲੱਗ ਰਿਹਾ ਕਿ ਮਨੀਸ਼ ਤਿਵਾੜੀ ਠੀਕ ਚੋਣ ਨਹੀਂ ਲੜਿਆ, ਉਦਾਂ ਹੀ ਐਜ ਮਿਲ ਰਹੀ ਹੈ। ਪਰ ਉੱਥੇ ਜਿਹੜਾ BJP ਦਾ ਸੰਜੇ ਟੰਡਨ ਹੈ ਉਹ ਵਧੀਆ ਉਮੀਦਵਾਰ ਹੈ। ਪਰ ਚੰਡੀਗੜ੍ਹ ਚ ਆਪਾਂ ਨੂੰ ਪਤਾ ਹੈ ਕਿ ਬਹੁਤਾਇਤ ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਹੈਗੀ ਆ।
ਤੇ ਕਿਸਾਨ ਅੰਦੋਲਨ ਰਿਹਾ ਇੱਥੇ, ਇਸ ਕਰਕੇ ਮੈਨੂੰ ਲੱਗ ਰਿਹਾ ਕਿ ਚੰਡੀਗੜ੍ਹ ਦੀ ਕਾਂਗਰਸ ਦੀ ਝੋਲੀ 'ਚ ਜਾ ਸਕਦੀ ਹੈ। ਨਹੀਂ, ਚੰਡੀਗੜ੍ਹ ਦੇ ਵਿੱਚ ਤਾਂ ਬਹੁਤ ਫਸਵਾ ਮੁਕਾਬਲਾ, 700 ਵੋਟ ਦਾ ਹੀ ਫਰਕ ਜਿਹੜਾ ਇਸ ਟਾਈਮ ਨਜ਼ਰ ਆ ਰਿਹਾ। ਤਵਾਰੀ ਜਿਹੜਾ 700 ਵੋਟ ਨਹੀਂ ਅੱਗੇ ਆ। ਨਹੀਂ, ਸੰਜੇ ਟੰਡਨ ਨੇ ਚੰਗੀ ਟੱਕਰ ਦਿੱਤੀ। ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਤਵਾੜੀ ਕਿੰਨਾ ਮਤਲਬ ਨਲਾਇਕ ਕੈਂਡੀਡੇਟ ਸੀਗਾ। ਜੇ ਕਾਂਗਰਸ ਕਿਸੇ ਹੋਰ ਨੂੰ ਦੇ ਦਿੰਦੀ ਤਾਂ ਬਹੁਤ ਆਰਾਮ ਨਾਲ ਜਿੱਤ ਜਾਂਦਾ। ਤੇ ਮਨਦੀਪ, ਕਾਓ ਬੈਲਟ ਬਣੀ ਚੱਲ ਗਈ ਬਿਹਾਰ ਤੇ ਉੱਤਰ ਪ੍ਰਦੇਸ਼, ਹਿੰਦੀ ਬੈਲਟ ਕਰਨੀ। ਬਿਹਾਰ ਤੇ ਉੱਤਰ ਪ੍ਰਦੇਸ਼ ਦੇ ਵਿੱਚ ਚੰਗੀ ਫਾਈਟ ਦਿੱਤੀ ਹੈ। ਬਿਹਾਰ ਦੇ ਵਿੱਚ ਉੱਤਰ ਪ੍ਰਦੇਸ਼ ਸਰਪ੍ਰਾਈਜ਼ ਕਰ ਰਿਹਾ ਹੈ। ਉੱਤਰ ਪ੍ਰਦੇਸ਼ ਬਾਰੇ ਆਪਾਂ ਬਹੁਤ ਜ਼ਿਆਦਾ ਕੰਜ਼ਰਵੇਟਿਵ ਸੀਗੇ, ਮੈਂ ਬਹੁਤ ਜ਼ਿਆਦਾ ਕੰਜ਼ਰਵੇਟਿਵ ਸੀਗਾ, ਤੇ ਪਰ ਉੱਤਰ ਪ੍ਰਦੇਸ਼ ਸਰਪ੍ਰਾਈਜ਼ ਕਰ ਰਿਹਾ ਹੈ ਬਹੁਤ ਜ਼ਿਆਦਾ। ਬਿਹਾਰ ਬਾਰੇ ਜਿਹੜੀ ਆਪਣੀ ਪ੍ਰੀਡਿਕਸ਼ਨ ਸੀ ਉਹ ਬਿਲਕੁਲ ਠੀਕ ਹੁੰਦੀ ਜਾ ਰਹੀ ਹੈ। ਆਪਾਂ 15 ਸੀਟਾਂ ਬਾਰੇ ਕਿਹਾ ਸੀਗਾ ਕਿ ਐਨਡੀਏ ਨੂੰ 15 ਸੀਟਾਂ ਦਾ ਨੁਕਸਾਨ ਹੋਊਗਾ, ਉਹ ਹੁੰਦਾ ਦਿਖ ਰਿਹਾ ਹੈ। ਉੱਤਰ ਪ੍ਰਦੇਸ਼ 'ਚ ਆਪਾਂ 8-10 ਸੀਟਾਂ ਦਾ ਨੁਕਸਾਨ ਕਿਹਾ ਸੀਗਾ, ਪਰ ਉੱਥੇ ਬੀਜੇਪੀ ਨੂੰ 20 ਤੋਂ ਜ਼ਿਆਦਾ ਸੀਟਾਂ ਦਾ ਨੁਕਸਾਨ ਹੋ ਰਿਹਾ ਹੈ। ਮਤਲਬ ਉਹ 62 ਤੇ ਸੀਗੇ, ਉਹ 36 ਤੇ ਆ ਗਏ। ਇਸ ਟਾਈਮ 36 ਤੇ ਦਿਸ ਰਹੇ ਆ। ਹਾਂਜੀ, ਹਾਂ, ਤੇ 40 ਦੇ ਨੇੜੇ ਤੇੜੇ ਘੁੰਮ ਰਹੇ ਨੇ, ਤੇ ਉਹ 22-23 ਸੀਟਾਂ ਦਾ ਨੁਕਸਾਨ ਹੋ ਰਿਹਾ ਹੈ। ਆਪਾਂ ਉੱਤਰ ਪ੍ਰਦੇਸ਼ ਜੇ ਕੋਈ ਇੱਕ ਸੂਬਾ ਆਪਾਂ ਕਹੀਏ ਪੂਰੇ ਮੁਲਕ ਭਰ 'ਚ ਜਿੱਥੇ ਆਪਾਂ ਥੋੜੇ ਕੰਜ਼ਰਵੇਟਿਵ ਸੀਗੇ ਆਪਣੇ ਐਨਾਲਿਸਿਸ 'ਚ, ਉਹ ਸੀਗਾ ਜੇ ਆਪਾਂ ਕਹੀਏ ਕਿ ਉੱਤਰ ਪ੍ਰਦੇਸ਼ ਨੇ। ਹਾਂ, ਪਰ ਉਹ ਆਪਾਂ ਇੱਕ ਗੱਲ ਹੋਰ ਕਹੀ ਸੀ ਮੈਂ ਕਿਹਾ ਉਹ ਜਿਹੜੀ ਅਯੋਧਿਆ ਵਾਲੀ ਸੀਟ ਹੈ ਫੈਜ਼ਾਬਾਦ ਵਾਲੀ, ਉਹ ਵੀ ਹਾਰ ਸਕਦੇ ਨੇ। ਉਹ ਤੁਸੀਂ ਦੇਖ ਲਓ, ਟ੍ਰੇਲ ਕਰ ਰਹੇ ਨੇ। ਫੈਜ਼ਾਬਾਦ ਮੈਂ ਜਾ ਕੇ ਆਇਆ ਸੀ, ਤੁਸੀਂ 250 ਦੇ ਇੰਟਰਵਿਊ ਵੀ ਕੀਤੇ ਸੀ। ਤੁਸੀਂ ਬੜੇ ਕੰਜ਼ਰਵੇਟਿਵਲੀ ਫਿਰ ਵੀ ਜਿਹੜੇ ਭਾਜਪਾ ਨੂੰ 250 ਦੇਈ ਜਾਂਦੇ ਸੀ, ਇਸ ਟਾਈਮ 214 ਕੀ ਆ। ਜੀ ਨਹੀਂ, ਉਹ ਹਜੇ ਜਿਹੜਾ ਇਹ ਚੀਜ਼ਾਂ ਬਹੁਤ ਸਾਰੀਆਂ ਕਲੀਅਰ ਹੋਣਗੀਆਂ। ਮੇਰਾ ਇਹ ਮੰਨਣਾ ਸੀਗਾ ਕਿ 250 ਤੇ ਭਾਜਪਾ ਕੰਜ਼ਰਵੇਟਿਵ ਆਈਡੀਆ ਨਾਲ ਖੜੀ ਹੈ। ਜੇ ਮਾੜੀ ਮੋਟੀ ਵੇਵ ਹੋਈ ਤਾਂ ਉਹ 230 ਤੇ ਆ ਕੇ ਡਿੱਗੂਗੀ। ਆਪਾਂ ਐਗਜ਼ੈਕਟਲੀ ਇਹ ਵਰਡ ਯੂਜ਼ ਹਾਂਜੀ ਕਿ ਜੀ 250 ਤੇ ਖੜੀ ਹੈ। ਸੌਰੀ ਮਨਦੀਪ, ਕੀ ਲੱਗਦਾ ਹੈ ਵੀ ਇਹ ਜਿਹੜੇ ਰੁਝਾਨ ਆ ਮੋਸਟਲੀ ਨਤੀਜਿਆਂ 'ਚ ਬਦਲਨੇ ਆ? ਕਿੰਨੇ ਕਿ ਤੁਹਾਨੂੰ ਲੱਗਦਾ ਵੀ ਚੇਂਜ ਹੋਣ ਦੀਆਂ ਕਿਆਸ ਰਹੀਆਂ? ਦੇਖੋ, ਇਹਨਾਂ 'ਚ ਮੈਨੂੰ ਲੱਗ ਰਿਹਾ ਕਿ ਜਿੱਥੇ ਹੈਗਾ ਫਸਵਾ ਮੁਕਾਬਲਾ 1000 ਵੋਟਾਂ ਦਾ, 2000 ਵੋਟਾਂ ਦਾ, ਉੱਥੇ ਤਾਂ ਮਤਲਬ ਬਦਲ ਸਕਦੇ ਹੈਗੇ ਨਤੀਜੇ। ਇਦਾਂ ਦੀਆਂ ਤਕਰੀਬਨ 70 ਤੋਂ 80 ਸੀਟਾਂ ਮੈਂ ਦੇਖ ਰਿਹਾ ਜਿੱਥੇ ਜਿਹੜਾ ਮਾਰਜਨ ਹੈ ਉਹ ਬਹੁਤ ਘੱਟ ਹੈਗਾ। ਜੇ 70 ਤੋਂ 80 ਸੀਟਾਂ 'ਚ ਆਪਾਂ ਇਹ ਦੇਖ ਰਹੇ ਹਾਂ ਤਾਂ ਮੈਨੂੰ ਲੱਗ ਰਿਹਾ ਕਿ ਜੇ ਬੀਜੇਪੀ ਬਹੁਤ ਵਧੀਆ ਵੀ ਪਰਫਾਰਮ ਕਰੂਗੀ ਤਾਂ ਵੀ ਉਹ 240 ਦੇ ਆਲੇ ਦੁਆਲੇ ਹੀ ਜਾ ਕੇ ਰੁਕੂਗੀ। ਜੇ ਉਹਨੇ ਬਹੁਤ ਘਟੀਆ ਪਰਫਾਰਮ ਕੀਤਾ ਫਿਰ ਉਹ 220 230 ਤੇ ਰਹਿ ਜੂਗੀ, ਰੁਕ ਜੂਗੀ। ਇਹ ਮੇਰਾ ਆਈਡੀਆ ਹੈਗਾ। ਤੇ ਜੇ ਬੀਜੇਪੀ 240 ਤੋਂ ਥੱਲੇ ਰਹਿੰਦੀ ਹੈ ਫਿਰ ਉਹ ਸਰਕਾਰ ਨਹੀਂ ਬਣਾ ਪਾਊਗੀ, ਕਿਉਂਕਿ ਆਪਾਂ ਨੂੰ ਪਤਾ, ਮੈਂ ਪਹਿਲਾਂ ਵੀ ਕਿਹਾ ਸੀਗਾ, ਟੀਡੀਪੀ ਵਾਲਾ ਜਿਹੜਾ ਚੰਦਰਬਾਬੂ ਨਾਇਡੂ ਹੈ ਉਹ ਸਭ ਤੋਂ ਵੱਡਾ ਹੈ ਉਹਦੇ ਨਾਲ, ਪਰ ਉਹ ਬੜਾ ਔਖਾ ਹੈ, ਉੱਥੋਂ ਭੱਜੂਗਾ। 4 ਜੂਨ ਅੱਜ ਦੀ ਰਾਤ ਨੂੰ ਆਪਾਂ ਦੇਖਾਂਗੇ ਕਿ ਕਿਵੇਂ ਨਵੇਂ ਅਲਾਈਅੰਸ ਉਭਰਨਗੇ। ਤੁਸੀਂ ਜਿਹੜਾ 2 ਵਜੇ ਦੇ ਨੇੜੇ ਤੇੜੇ ਆਪਾਂ 3 ਘੰਟੇ ਹੋਰ ਰੁਕ ਜਾਓ, 3 ਘੰਟੇ 'ਚ ਜਿਹੜੀ ਹੈਗੀ ਆ ਕਲੀਅਰ ਹੋ ਜਾਣਾ। ਅੱਛਾ, ਤੁਹਾਨੂੰ ਲੱਗਦਾ ਵੀ ਟੀਡੀਪੀ ਵਾਲਾ ਛੱਡ ਕੇ ਇੰਡੀਆ ਅਲਾਈਅੰਸ ਨਾਲ ਜੁੜ ਜਾਊਗਾ? ਹਾਂ, ਚੰਦਰਬਾਬੂ ਨਾਇਡੂ 100% ਭੱਜੂਗਾ। ਤੇ ਚਲੋ, ਜੇ ਮੰਨ ਲਓ ਸਰਕਾਰ ਲੰਗੜੀ ਪੌੜੀਆਂ ਵਾਲੀ ਜਿਹੜੀ ਉਹ ਬਣਾ ਵੀ ਲੈਂਦੇ ਆ, ਮੋਦੀ ਬਣਦਾ ਨਜ਼ਰ ਆਉਂਦਾ ਹੈ ਅੱਗੇ ਪ੍ਰਧਾਨ ਮੰਤਰੀ? ਨਹੀਂ, ਪੌੜੀਆਂ ਵਾਲੀ ਜੇ ਬਣੂਗੀ ਤਾਂ ਨਰਿੰਦਰ ਮੋਦੀ ਦੇ ਨਾਂ ਤੇ ਸਹਿਮਤੀ ਨਹੀਂ ਬਣੂਗੀ। ਹਾਂ, ਠੀਕ ਆ। ਤੁਹਾਨੂੰ ਲੱਗਦਾ ਕਿ ਐਨਡੀਏ ਬਹੁਮਤ ਤੱਕ ਨਾ ਵੀ ਜਾਂਦੀ ਹੋਈ ਪਰ ਫਿਰ ਵੀ ਸਰਕਾਰ ਬਣਾ ਲੈਣਗੇ ਐਨਡੀਏ ਵਾਲੀ? ਮੈਂ ਉਹੀ ਕਹਿ ਰਿਹਾ ਕਿ ਬਹੁਤ ਔਖਾ ਹੈ ਜੇ ਬਹੁਮਤ ਤੱਕ ਨਾ ਗਏ ਐਨਡੀਏ ਵਾਲੇ। ਜੇ ਬੀਜੇਪੀ 240 ਦੇ ਥੱਲੇ ਰਹਿ ਗਈ, 230 ਦੇ ਨੇੜੇ ਤੇੜੇ ਰਹਿ ਗਈ, ਫਿਰ ਸਰਕਾਰ ਨਹੀਂ ਬਣੂਗੀ ਬੀਜੇਪੀ ਦੀ। ਤੁਸੀਂ ਇਹ ਕਲੀਅਰ ਮੰਨ ਕੇ ਚੱਲੋ। ਜੇ ਬੀਜੇਪੀ 250 ਦਾ ਆંકੜਾ ਟੱਚ ਕਰਦੀ ਹੈ ਉਸ ਮੌਕੇ ਹੀ ਐਨਡੀਏ ਦੀ ਸਰਕਾਰ ਬਣ ਪਾਊਗੀ, ਤੁਸੀਂ ਇਹ ਯਾਦ ਰੱਖਿਓ। ਠੀਕ, ਕਿਉਂਕਿ ਇਸ ਟਾਈਮ ਜੇ ਦੇਖਿਆ ਜਾਵੇ ਤਾਂ ਟੀਡੀਪੀ ਹੀ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਇਸ ਟਾਈਮ ਨਾਲ ਗਰੁੱਪ ਆ, ਜਿਹੜੇ 15 ਸੀਟਾਂ ਦੇ ਉੱਤੇ ਜਿਹੜੇ ਉਹ ਅੱਗੇ ਚੱਲ ਰਹੇ ਆ। ਤੇ ਜੇ ਉਹ ਛੱਡ ਜਾਂਦੇ ਆ ਤੇ 300 ਵਾਲਾ ਤਾਂ ਜਿਹੜਾ ਜਲਦੀ ਜਿਹੜਾ ਹੋ ਗਿਆ ਹੋ ਜਾਣਾ ਆ ਕੰਮ। ਸੋ ਬੰਗਾਲ ਦੇ ਵਿੱਚ ਵੀ ਇੱਕ ਰੀਜ਼ਨ ਵੀ ਸਮਝੋ ਕਿ ਮੈਂ ਇਹ ਕਿਉਂ ਕਹਿ ਰਿਹਾ, ਕਿਉਂਕਿ ਐਨਡੀਏ ਦੇ ਵਿੱਚ ਜਿੰਨੀਆਂ ਵੀ ਤਰ੍ਹਾਂ ਹੈਗੀਆਂ ਉਹ ਬਹੁਤ ਥੋੜੇ ਸੀਟਾਂ ਤੇ ਜਿੱਤ ਰਹੀਆਂ ਹਨ। ਜੇਡੀਐਸ ਸਿਰਫ 2-3 ਸੀਟਾਂ ਤੇ ਜਿੱਤ ਰਹੀ ਹੈ। ਜਿਹੜੀ ਆਰਐਲਡੀ ਉਹ 2 ਹੀ ਸੀਟਾਂ ਤੇ ਚੋਣ ਲੜ ਰਹੀ ਸੀ। ਨਿਤੀਸ਼ ਕੁਮਾਰ ਸਿਰਫ 5-6 ਸੀਟਾਂ ਤੇ ਅੱਗੇ ਚੱਲ ਰਹੇ ਹਨ। ਤੇ ਮੈਨੂੰ ਸਭ ਤੋਂ ਜਿਹੜੀ ਵੱਡੀ ਧਿਰ ਐਨਡੀਏ ਦੇ ਵਿੱਚ ਉਹ ਟੀਡੀਪੀ ਹੈ, ਚੰਦਰਬਾਬੂ ਨਾਇਡੂ, ਜਿਹੜਾ 15 ਸੀਟਾਂ ਤੇ ਅੱਗੇ ਚੱਲ ਰਹੇ ਹਨ। ਤੇ ਮੈਨੂੰ ਲੱਗ ਰਿਹਾ ਕਿ ਜੇ ਐਨਡੀਏ ਦੇ ਵਿੱਚ ਕੋਈ ਏਦਾਂ ਦਾ ਦਲ ਨਹੀਂ ਹੈ, ਜਿਹੜਾ ਕਿ ਪਾਰਟੀ ਨਹੀਂ ਹੈ ਜਿਹੜੀ 10 ਤੋਂ ਉੱਪਰ ਸੀਟਾਂ ਲੈ ਕੇ ਆ ਰਹੀ ਹੈ। ਇਸ ਕਰਕੇ ਮੈਂ ਇਹ ਗੱਲ ਕਹਿ ਰਿਹਾ ਕਿ ਜੇ
ਬੀਜੇਪੀ 230 ਦੇ ਨੇੜੇ ਤੇੜੇ 240 ਦੇ ਥੱਲੇ ਰਹਿ ਗਈ, 235 230, ਫਿਰ ਵੀ ਐਨਡੀਏ ਸਰਕਾਰ ਨਹੀਂ ਬਣਾ ਪਾਊਗਾ। ਉਹਦਾ ਰੀਜ਼ਨ ਇਹ ਹੈ ਕਿ ਐਨਡੀਏ ਦੇ ਵਿੱਚ ਵੱਡੇ ਜਿਹੜੀਆਂ ਪਾਰਟੀਆਂ ਹੈਗੇ ਜਿਹੜੇ ਕਿ ਸਿੱਟਾਂ 'ਚ ਜ਼ਿਆਦਾ ਕਨਵਰਟ ਹੋ ਰਿਹਾ, ਉਸ ਕਿਸਮ ਦੇ ਦਲ ਨਹੀਂ ਹੈ। ਨਿਤਿਸ਼ ਕੁਮਾਰ ਪਲਟੀ ਮਾਰਨ ਕਰਕੇ ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ। 17 ਸੀਟਾਂ ਤੇ ਚੋਣ ਲੜੇ ਸੀ, ਸਿਰਫ 5-6 ਸੀਟਾਂ ਤੇ ਹੀ ਅੱਗੇ ਚੱਲ ਰਹੇ ਹਨ। ਜਿਹੜਾ ਏਕਨਾਥ ਸ਼ਿੰਦੇ ਉਹ ਨਕਲੀ ਸ਼ਿਵ ਸੈਨਾ ਮੰਨਿਆ ਜਾਂਦਾ ਮਹਾਰਾਸ਼ਟਰ 'ਚ, ਜਿਹੜਾ ਅਜੀਤ ਪਵਾਰ ਹੈ ਉਹਨੂੰ ਨਕਲੀ ਐਨਸੀਪੀ ਮੰਨਿਆ ਜਾਂਦਾ ਹੈ। ਤੇ ਇਸ ਕਰਕੇ ਜਿਹੜੇ ਇਹ ਨੁਕਸਾਨ ਆਪਾਂ ਨੂੰ ਦੇਖਣੇ ਪੈਣਗੇ। ਜੇ ਬੀਜੇਪੀ ਨੇ ਲੋਕਾਂ ਦੇ ਟੋਟੇ ਕੀਤੇ ਹਨ, ਉਹਨਾਂ ਨੇ ਜੇ ਸੈਕਟੇਰੀਅਨ ਰਾਜਨੀਤੀ ਕੀਤੀ ਹੈ, ਉਹਦਾ ਨੁਕਸਾਨ ਬੀਜੇਪੀ ਨੂੰ ਵੀ ਭੁਗਤਣਾ ਪਊਗਾ। ਲੋਕਾਂ ਨੇ ਉਸ ਸੈਕਟੇਰੀਅਨਿਜ਼ਮ ਦਾ, ਉਸ ਟੋਟੇ ਕਰਨ ਵਾਲੀ ਰਾਜਨੀਤੀ ਦਾ ਜਵਾਬ ਦਿੱਤਾ ਹੈ। ਜੀ ਜੇਕਰ ਤਾਜ਼ਾ ਜਾਣਕਾਰੀ ਮਨਦੀਪ ਆਪਣੇ ਸਰੋਤਿਆਂ ਨਾਲ ਸਾਂਝੀ ਕਰਦੇ ਚੱਲੀਏ ਤਾਂ ਬੀਜੇਪੀ ਜਿਹੜੀ ਕਿ ਐਨਡੀਏ ਅਲਾਈਅੰਸ ਦੇ ਵਿੱਚ 543 ਦੇ 543 ਸੀਟਾਂ ਦੇ ਰੁਝਾਨ ਆ ਗਏ ਆ। ਐਨਡੀਏ 291 ਸੀਟਾਂ ਤੇ ਅੱਗੇ ਆ, ਬੀਜੇਪੀ 243 ਸੀਟਾਂ ਤੇ ਅੱਗੇ ਆ। ਜੀ ਕੋਈ 200 ਮੈਂ ਇਹ ਕਹਿ ਰਿਹਾ ਕਿ ਜਿਹੜਾ ਤੁਸੀਂ ਇੱਕ ਆਪਾਂ ਜੇ 2-2.5 ਘੰਟੇ ਬਾਅਦ ਮਿਲਾਂਗੇ ਤਾਂ ਤੁਹਾਨੂੰ ਜਿਹੜਾ ਆંકੜਾ ਹੈ ਉਹ 235 240 ਵਾਲਾ ਮਿਲੂਗਾ ਬੀਜੇਪੀ ਦਾ। ਜੇ ਤੁਸੀਂ ਐਨਡੀਏ ਦਾ ਦੇਖੋਗੇ ਤਾਂ ਉਹ 275 280 ਤੇ ਝੂਲਦੀ ਨਜ਼ਰ ਆਊਗੀ। ਜੇ ਜਦੋਂ ਹੀ ਇਹ ਆંકੜਾ ਡਿੱਗੂਗਾ 5-10 ਨੰਬਰ ਯਾਨੀ ਕਿ 230 ਤੇ ਬੀਜੇਪੀ ਆਊਗੀ, ਉਦੋਂ ਹੀ ਜਿਹੜਾ ਐਨਡੀਏ ਹੈ ਉਹ ਗੇਮ ਤੋਂ ਬਾਹਰ ਹੋ ਜਾਊਗਾ। ਤੁਸੀਂ ਦੇਖ ਲਿਓ। ਅੱਛਾ ਮਾਫ ਕਰਨਾ, ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੀ ਟੱਕਰ ਮਿਲੀ ਹੈ ਉਹ ਅਖਿਲੇਸ਼ ਯਾਦਵ ਕਰਕੇ ਮਿਲੀ ਹੈ ਜਾਂ ਕੋਈ ਹੋਰ ਫੈਕਟਰ ਉੱਥੇ ਕਿ ਐਂਟੀ ਇਨਕੰਬੈਂਸੀ ਕਰਕੇ ਮਿਲੀ ਹੈ? ਅਖਿਲੇਸ਼ ਯਾਦਵ ਨੇ ਬਹੁਤ ਮਿਹਨਤ ਕੀਤੀ ਹੈ। ਹਾਂ, ਅਖਿਲੇਸ਼ ਯਾਦਵ ਨੇ ਸਾਰਿਆਂ ਨੂੰ ਹੈਰਾਨ ਕੀਤਾ ਹੈ ਤੇ ਅਖਿਲੇਸ਼ ਯਾਦਵ ਨੇ ਜਿਹੜੇ ਉੱਥੇ ਲੋਕਲ ਨੁਕਤੇ ਬਣਾਏ ਤੇ ਅਖਿਲੇਸ਼ ਯਾਦਵ ਦਾ ਸਟਾਇਰ ਵੀ ਬਹੁਤ ਮੈਚੁਰ ਰਿਹਾ ਹੈ। ਜਿਵੇਂ ਕੱਲ ਦੁੱਧ ਅਤੇ ਜਿਹੜੇ ਟੋਲ ਟੈਕਸ ਦੀ ਕੀਮਤਾਂ ਵਧੀਆਂ ਸੀਗੀਆਂ, ਉੱਥੇ ਜਦੋਂ ਪੱਤਰਕਾਰ ਗਏ ਤਾਂ ਕਹਿੰਦੇ ਕਿ ਜੋ ਸਰਕਾਰ ਤੁਹਾਡੀ ਸਿਹਤ ਦਾ ਕਿੰਨਾ ਖਿਆਲ ਰੱਖਦੀ ਹੈ, ਉਹਨੇ ਦੁੱਧ ਦੀ ਕੀਮਤਾਂ ਵਧਾ ਦਿੱਤੀਆਂ। ਤੇ ਇਸ ਕਿਸਮ ਦਾ ਜਿਹੜਾ ਪੋਲੀਟੀਕਲ ਸਟਾਇਰ ਹੈ ਅਖਿਲੇਸ਼ ਯਾਦਵ ਦਾ, ਉਹ ਬਹੁਤ ਮੈਚੁਰ ਹੈ, ਲੋਕਾਂ ਨੂੰ ਉਹ ਬਹੁਤ ਪਸੰਦ ਆਇਆ। ਜੀ ਆਮ ਆਦਮੀ ਪਾਰਟੀ ਦਾ ਕੀ ਨਜ਼ਰ ਆਉਂਦਾ ਆ ਦਿੱਲੀ ਦੇ ਵਿੱਚ? ਹੈ ਕਿਸੇ ਪਾਸੇ ਨਜ਼ਰ ਆ ਰਹੇ ਨੇ? ਇੰਡੀਆ ਅਲਾਈਅੰਸ ਦੀਆਂ 2 ਸੀਟਾਂ ਆਣਗੀਆਂ, ਇੱਕ ਕਾਂਗਰਸ ਦੀ ਆਊਗੀ, ਚਾਂਦਨੀ ਚੌਕ ਕਲੀਅਰ ਹੈ। ਆਪਾਂ ਪਹਿਲਾਂ ਵੀ ਕਿਹਾ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਦਿੱਲੀ 'ਚ ਤੁਹਾਨੂੰ ਜ਼ਿਆਦਾ ਉਮੀਦਾਂ ਨਹੀਂ ਰੱਖਣੀਆਂ ਚਾਹੀਦੀਆਂ। ਸਿਰਫ 2 ਸੀਟਾਂ ਤੇ ਇੰਡੀਆ ਅਲਾਈਅੰਸ ਜਿੱਤੂਗਾ, ਇੱਕ ਤੇ ਕਾਂਗਰਸ, ਇੱਕ ਤੇ ਆਮ ਆਦਮੀ ਪਾਰਟੀ। ਸੋ ਓਵਰਆਲ ਇਹਨਾਂ ਦਾ ਫਿਰ ਅਲਾਈਅੰਸ ਦੇ ਵਿੱਚ ਕੋਈ ਬਣਦਾ ਨਹੀਂ। ਕੇਜਰੀਵਾਲ ਜਿਹੜਾ ਆਪਣੇ ਆਪ ਨੂੰ ਵੀ ਐਡਾ ਵੱਡਾ ਲੀਡਰ ਜਿਹੜਾ ਉਹ ਪੇਸ਼ ਕਰਦਾ ਆ, ਕੀ ਵਾਕਿਆ ਉਹਦਾ ਓਡਾ ਕੱਦ ਹੈ ਕਿ ਨਹੀਂ? ਦੇਖੋ ਚੱਕਰ ਕੀ ਹੈ ਕਿ ਕੇਜਰੀਵਾਲ ਨੇ ਇੱਕ ਸ਼ਿਫਟ ਲਿਆ ਜਿਹਨੂੰ ਆਪਾਂ ਕਹਾਂਗੇ ਸੈਂਟਰ ਟੂ ਰਾਈਟ ਸ਼ਿਫਟ। ਉਹ ਭ੍ਰਿਸ਼ਟਾਚਾਰ ਤੋਂ ਸ਼ੁਰੂ ਹੋਇਆ ਸੀਗਾ ਬੰਦਾ ਤੇ ਨੈਸ਼ਨਲਿਜ਼ਮ ਤੱਕ ਪਹੁੰਚ ਗਿਆ। ਜਦੋਂ ਆਪਾਂ 2013-14 ਦੇ ਉਹਦੇ ਨੁਕਤੇ ਦੇਖਦੇ ਆ, ਪੋਲੀਟੀਕਲ ਨੁਕਤੇ, ਉਹਦੇ ਤੇ ਕਿਤਾਬ ਵੀ ਲਿਖੀ ਮੇਰੇ ਉਸਤਾਦ ਅਭਿਸ਼ੇਕ ਸ਼੍ਰੀਵਾਸਤਵ ਨੇ ਹੀ ਕੇਜਰੀਵਾਲ ਤੇ ਕਿਤਾਬ ਲਿਖੀ ਹੈ, ਸਾਰਿਆਂ ਨੂੰ ਪੜ੍ਹਨੀ ਚਾਹੀਦੀ। ਮੈਂ ਵੀ ਉਸ ਕਿਤਾਬ ਦੇ ਪ੍ਰੋਸੈਸ ਤੋਂ ਉਹਨਾਂ ਦੇ ਨਾਲ ਰਿਹਾ, ਘੁੰਮਿਆ ਤੇ ਉਹ ਕਿਤਾਬ ਦਾ ਨਾਂ ਹੀ ਹੈ ਕੇਜਰੀਵਾਲ ਦੇ 10 ਸਾਲ ਭ੍ਰਿਸ਼ਟਾਚਾਰ ਤੋਂ ਰਾਸ਼ਟਰਵਾਦ ਤੱਕ ਦਾ ਸਫ਼ਰ। ਉਹਨਾਂ ਨੇ, ਤੁਸੀਂ ਕਸ਼ਮੀਰ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ 370 ਹਟਾਈ ਗਈ, ਉਦੋਂ ਨਰਿੰਦਰ ਮੋਦੀ ਦਾ ਸਪੋਰਟ ਕੀਤਾ ਸੀਗਾ। 2016 ਤੋਂ ਦੇ ਬਾਅਦ ਅਰਵਿੰਦ ਕੇਜਰੀਵਾਲ ਨੇ ਰਾਈਟ ਟਰਨ ਮਾਰਿਆ ਹੈ। ਉਹ ਨੋਟਾਂ ਤੇ ਲక్ష్ਮੀ ਦੇ ਨੋਟ ਛਾਪਣ ਦੀ ਗੱਲ ਕਰ ਰਿਹਾ ਹੈ, ਉਹ ਸੌਫਟ ਹਿੰਦੂਤਵ ਦੀ ਗੱਲ ਕਰ ਰਿਹਾ ਹੈ। ਜਦੋਂ ਰਾਮ ਮੰਦਿਰ ਬਣਾਇਆ ਗਿਆ ਉਦੋਂ ਹਨੂਮਾਨ ਚਾਲੀਸਾ ਦਾ ਪਾਠ ਕਰਾ ਰਿਹਾ ਸੀਗਾ। ਇਸ ਕਿਸਮ ਦੇ ਸਾਰੇ ਕੰਮ ਅਰਵਿੰਦ ਕੇਜਰੀਵਾਲ ਨੇ ਕੀਤੇ ਹਨ। ਇਸ ਕਰਕੇ ਲੋਕਾਂ 'ਚ ਓਵਰਆਲ ਜਿਹੜਾ ਇੱਕ ਪ੍ਰੋਗਰੈਸਿਵ ਸੈਕਸ਼ਨ ਉਹਨਾਂ ਨਾਲ ਜੁੜਿਆ ਹੋਇਆ ਸੀਗਾ, ਉਹਨਾਂ 'ਚ ਉਹ ਨੈਰੇਟਿਵ ਦੀ ਲੜਾਈ 'ਚ ਪਿੱਛੇ ਗਏ ਹਨ। ਇਸੇ ਕਰਕੇ ਪੰਜਾਬ 'ਚ ਤੁਸੀਂ ਦੇਖੋ, ਪੰਜਾਬ 'ਚ ਉਹਨਾਂ ਦਾ 2022 ਦੇ ਵਿੱਚ ਇੰਨੀਆਂ ਸੀਟਾਂ ਮਿਲੀਆਂ, ਅੱਜ ਦੇ ਟਾਈਮ ਉਹ ਕਿਸੇ ਮੁਕਾਬਲੇ 'ਚ ਕਿਉਂ ਨਜ਼ਰ ਨਹੀਂ ਆ ਰਹੇ? ਪੰਜਾਬ ਦੇ ਵਿੱਚ ਇੰਨੀਆਂ ਘੱਟ ਸੀਟਾਂ ਉਹਨਾਂ ਨੂੰ ਕਿਉਂ ਮਿਲ ਰਹੀਆਂ ਹਨ? ਉਹਦਾ ਇੱਕ ਰੀਜ਼ਨ ਇਹ ਹੈ ਕਿ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਨੇ 2023 ਦੇ ਵਿੱਚ ਜਾਂ ਫਿਰ ਭਗਵੰਤ ਮਾਨ ਸਰਕਾਰ ਨੇ ਜਿਹੜਾ ਇੱਥੇ ਪੁਲਿਸੀਆ ਸ਼ਾਸਨ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਖਟਕ ਰਿਹਾ ਹੈ। ਬਦਲਾ ਦੇ ਨਾਂ ਤੇ ਤੁਸੀਂ ਪੁਲਿਸ ਤੋਂ ਜਾਂ ਫਿਰ IAS ਅਧਿਕਾਰੀਆਂ ਤੋਂ ਪੰਜਾਬ ਦੇ ਵਿੱਚ ਸ਼ਾਸਨ ਨਹੀਂ ਕਰ ਸਕਦੇ। ਇਹ ਬਹੁਤ ਡੈਮੋਕ੍ਰੈਟਿਕ ਸੂਬਾ ਰਿਹਾ। ਜੇ ਇੱਥੇ ਪ੍ਰਕਾਸ਼ ਸਿੰਘ ਬਾਦਲ ਨੇ ਜੇ ਇੱਥੇ ਮੁੱਖ ਮੰਤਰੀ ਸਿਪ ਚਲਾਈ ਹੈ ਤਾਂ ਉਹ ਗੁਰਦੁਆਰਿਆਂ ਤੋਂ ਚੱਲੀ। ਆਪਾਂ ਨੂੰ ਪਤਾ ਹੈ ਕਿ ਉਹ ਪਿੰਡ ਜਾ ਕੇ ਜਿਹੜੇ ਆਪਣੇ ਸਾਰੇ ਪ੍ਰੋਗਰਾਮ ਕਰਦੇ ਹੁੰਦੇ ਸੀਗੇ। ਇੱਥੇ ਜਿਹੜਾ ਹੈਗਾ, ਜੇ ਤੁਸੀਂ ਜਿਹੜਾ ਇੰਡੀਆ ਦੀ ਡੈਮੋਕ੍ਰੇਸੀ ਉਸ ਹਿਸਾਬ ਨਾਲ ਵੀ ਚੱਲਣਾ ਹੈ ਤਾਂ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਡੈਮੋਕ੍ਰੈਟਿਕ ਹੋਣਾ ਪਊਗਾ। ਤੁਸੀਂ ਪੁਲਿਸ ਤੋਂ ਜਾਂ ਫਿਰ ਉਸ ਤੋਂ ਰਾਜ ਨਹੀਂ ਚਲਾ ਸਕਦੇ। ਆਪਾਂ ਨੂੰ ਪਤਾ ਉਦਾਂ ਤਾਂ ਕਈ ਲੋਕ 80 ਦੇ ਦਸ਼ਕ ਨੂੰ, ਦਹਾਕੇ ਨੂੰ, 90 ਦੇ ਦਹਾਕੇ ਨੂੰ ਪੰਜਾਬ ਦੇ ਨੂੰ ਕਾਲਾ ਦੌਰ ਮੰਨਦੇ ਆ, ਪਰ ਮੈਂ ਉਹਨੂੰ ਇਹ ਵੀ ਮੰਨਦਾ ਕਿ ਇੱਥੇ ਜਿਹੜੇ ਸਿੰਘ ਸੀਗੇ ਉਹਨਾਂ ਨੇ ਜਿਹੜੀ ਟੱਕਰਾ ਸੀਗਾ, ਜਿਹੜਾ ਇੱਕ ਪੂਰਾ ਕਹੀਏ ਹੁਕੂਮਤ ਵੱਲੋਂ ਜਿਹੜਾ ਜ਼ਬਰ ਕੀਤਾ ਜਾ ਰਿਹਾ ਸੀ, ਉਹਦਾ ਟੱਕਰਾ ਕੀਤਾ ਤੇ ਉਹ ਲੜਨ ਦਾ ਸਭ ਤੋਂ ਸੋਹਣਾ ਦੌਰ ਸੀਗਾ ਮੈਨੂੰ ਲੱਗ ਰਿਹਾ। ਤੇ ਉਹ ਇਹ ਵੀ ਸਿਖਾਉਂਦਾ ਹੈ ਕਿ ਜਦੋਂ ਵੀ ਪੰਜਾਬ ਤੇ
ਕੋਈ ਆਚ ਆਉਂਦੀ ਹੈ, ਪੰਜਾਬ ਤੇ ਸੈਂਟਰ ਹਮਲਾ ਕਰਦਾ, ਉਦੋਂ ਪੰਜਾਬ ਦੇ ਲੋਕ ਲੜਨ 'ਚ ਯਕੀਨ ਰੱਖਦੇ ਆ। ਮੈਂ ਉਹਨੂੰ ਕੋਈ ਕਾਲਾ ਦੌਰ ਨਹੀਂ ਮੰਨਦਾ, ਮੈਂ ਇਹ ਮੰਨਦਾ ਕਿ ਸਿੰਘਾਂ ਨੇ ਬੜੇ ਤਕੜੇ ਹੋ ਕੇ ਉਹਦਾ ਜਵਾਬ ਦਿੱਤਾ, ਤੇ ਉਹਦਾ ਅੱਗੇ ਤੁਸੀਂ ਰਿਜ਼ਲਟ ਵੀ ਦੇਖੋਗੇ ਕਦੇ ਨਾ ਕਦੇ। ਉਹਦੀ ਇੰਨਾ ਸ਼ਾਨਦਾਰ ਇਤਿਹਾਸ ਹੈ, ਅੱਜ ਵੀ ਗਾਣਿਆਂ ਦੇ ਵਿੱਚ ਬੱਚੇ ਨੂੰ ਉਸ ਸਾਰੇ ਇਤਿਹਾਸ ਦਾ ਪਤਾ ਹੈ। ਸਾਰੇ ਜਿਹੜੇ ਸਿੰਘ ਜਿਹੜੇ ਲੜੇ ਸਾਰਿਆਂ ਦੇ ਇਤਿਹਾਸ ਬਾਰੇ ਪਤਾ ਹੈ ਬੱਚਿਆਂ ਨੂੰ। ਤਾਂ ਉਹ ਇਸੇ ਕਰਕੇ ਹੈਗਾ। ਤੇ ਜਿਹੜਾ ਇਤਿਹਾਸ ਵੀ ਹੈ, ਉਹ ਹਿਸਟਰੀ ਹੈ, ਉਹ ਬਹੁਤ ਕਰੂਰ ਹੈ। ਉਹ ਸਿਰਫ ਲੜਨ ਵਾਲੇ ਲੋਕਾਂ ਨੂੰ ਯਾਦ ਰੱਖਦੀ ਹੈ, ਜਿਹੜੇ ਸਰੈਂਡਰ ਕਰ ਜਾਂਦੇ ਨੇ ਉਹਨਾਂ ਨੂੰ ਕਦੇ ਵੀ ਯਾਦ ਨਹੀਂ ਰੱਖਦੀ। ਉਹ ਸਰੈਂਡਰ ਵਾਲਿਆਂ ਨੂੰ ਤਾਂ ਚਾਹੇ ਜਿੰਨਾ ਮਰਜ਼ੀ ਹੀਰੋ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਰਹਿਣ, ਆਪਾਂ ਨੂੰ ਪਤਾ ਹੀ ਆ, ਜਿੰਨੇ ਮਰਜ਼ੀ ਉਹਦੇ ਸਟੇਡੀਅਮ ਬਣਾ ਲੈਣ, ਜਿੱਡੇ ਮਰਜ਼ੀ 에ਅਰਪੋਰਟ ਬਣਾ ਲੈਣ, ਪਰ ਲੋਕਾਂ ਦੀਆਂ ਨਜ਼ਰਾਂ 'ਚ ਇਹ ਪਤਾ ਹੀ ਹੁੰਦਾ। ਜੇ ਦੱਸ ਜਾਈਏ ਵੀ ਮਨਦੀਪ ਪੁਨੀਆ ਇਹ ਉਹੀ ਹੈ ਡਾਕਟਰ ਵਹਿਮਤ ਆ ਜਿਹੜਾ ਸਾਰੇ ਐਗਜ਼ਿਟ ਪੋਲਾਂ ਦੇ ਵਿੱਚ ਜੋ ਦੇਖਦੇ ਸੀਗੇ, ਤੇ ਮਨਦੀਪ ਪੁਨੀਆ ਨੇ ਇਹ ਵਹਿਮ ਜਿਹੜੇ ਪਹਿਲਾਂ ਹੀ ਨਹੀਂ ਸੀਗੇ, ਗੱਡੀ ਦੀ ਬਲੀ ਦਿੱਤੀ ਸੀ ਇਹਨੇ, ਤੇ ਨਾਲ ਜਿਹੜਾ ਆ ਸਾਰੇ ਗੱਡੀ ਦੇ ਟਾਇਰ ਚੱਕ ਕੇ ਲੈ ਗਏ। ਖੱਟਰ ਦਾ ਸੱਚ ਕੀ ਹਾਲ ਹੈ, ਇਸੇ ਤੋਂ ਚੇਤਾ ਆ ਗਿਆ। ਨਹੀਂ, ਖੱਟਰ ਲੀਡ ਕਰ ਰਿਹਾ। ਖੱਟਰ ਦੇ ਲੀਡ ਕਰਨ ਦਾ ਇੱਕ ਕਾਰਨ ਇਹ ਹੈ ਕਿ ਪਾਣੀਪਤ ਸ਼ਹਿਰ ਵੱਡਾ ਸ਼ਹਿਰ, ਉੱਥੇ 6 ਲੱਖ ਦੇ ਨੇੜੇ ਤੇੜੇ ਪੋਲਿੰਗ ਹੈ, ਤੇ ਉੱਥੇ ਜਿਹੜੇ ਖੱਟਰ ਦੀ ਕਮਿਊਨਿਟੀ ਦੇ ਲੋਕ ਹੈਗੇ, ਜਿਹਨੂੰ ਆਪਾਂ ਪਾਕਿਸਤਾਨ ਤੋਂ ਜਿਹੜੇ ਅਰੋੜੇ ਖੱਤਰੀ ਮਾਈਗ੍ਰੇਟ ਹੋਏ, ਉਹਨਾਂ ਦੀ ਵੱਡੀ ਸੰਖਿਆ ਹੈ। ਤੇ ਉਹ ਇੱਕ ਜਿਹੜਾ ਉਹ ਪੋਲ ਹੈਗਾ, ਉਹ ਇੱਕ ਪਾਸੜ ਪੈ ਰਿਹਾ। ਖੱਟਰ ਨੇ ਕਿਹਾ ਸੀਗਾ ਕਿ ਮੇਰਾ ਤਾਂ ਆਖਰੀ ਚੋਣ ਹੈ, ਮੈਨੂੰ ਬੀਜੇਪੀ ਵੱਡਾ ਅਹੁਦਾ ਦਊਗੀ ਸੈਂਟਰ 'ਚ ਜਾ ਕੇ, ਤੁਸੀਂ ਆਖਰੀ ਵਾਰ ਮੇਰਾ ਸਾਥ ਦੇ ਦਿਓ। ਤੇ ਇਸ ਕਿਸਮ ਨਾਲ ਜਿਹੜਾ ਸ਼ਹਿਰਾਂ ਚੋਂ, ਕਿਉਂਕਿ ਕਰਨਾਲ ਸ਼ਹਿਰ ਵੀ ਬਹੁਤ ਵੱਡਾ ਹੈ ਤੇ ਪਾਣੀਪਤ ਸ਼ਹਿਰ ਵੀ ਬਹੁਤ ਵੱਡਾ ਹੈ, ਤੇ ਉੱਥੇ ਜਿਹੜੀ ਰੂਰਲ ਜਿਹੜੀ ਵੋਟਾਂ ਹੈਗੀਆਂ, ਉਸ 'ਚ ਜਿਹੜਾ ਆਪਾਂ ਕਹੀਏ ਕਿ ਜਿਹੜੇ ਜਾਟਾਂ ਦੀ ਅਤੇ ਸਿੱਖਾਂ ਦੀ ਪੋਪੂਲੇਸ਼ਨ ਘੱਟ ਹੈਗੀ ਆ, ਰੋਡ ਅਤੇ ਰਾਜਪੂਤ ਬਰਾਦਰੀ ਜ਼ਿਆਦਾ ਹੈਗੀ ਆ, ਤੇ ਇਸ ਕਰਕੇ ਕਈ ਸਾਰੇ ਜਿਹੜੇ ਕਾਸਟ ਦੇ ਸਮੀਕਰਨ ਹੈਗੇ ਆ, ਉਹ ਖੱਟਰ ਦੇ ਫੇਵਰ 'ਚ ਪੈ ਬਹੁਤ ਰਹੇ ਆ। ਹਰਿਆਣੇ 'ਚ ਓਵਰਆਲ 5 ਕਾਂਗਰਸ, 4 ਭਾਜਪਾ ਤੇ 1 ਆਮ ਆਦਮੀ ਪਾਰਟੀ ਜਿਹੜੀ ਲੜ ਰਹੀ ਆ। ਪਾਣੀ ਦੇਣ ਵਾਲਾ ਲੀਡ ਕਰ ਰਿਹਾ। ਮੈਨੂੰ ਲੱਗ ਰਿਹਾ ਕਿ ਜੇ ਅਭੈ ਚੌਟਾਲਾ ਉੱਥੋਂ ਲੱਖ ਦੇ ਨੇੜੇ ਤੇੜੇ ਵੋਟ ਲੈ ਗਿਆ, ਫਿਰ ਆਮ ਆਦਮੀ ਪਾਰਟੀ ਉੱਥੋਂ ਹਾਰ ਜੂਗੀ, ਉੱਥੋਂ ਬੀਜੇਪੀ ਜਿੱਤੂਗੀ। ਅੱਜ ਦੇ ਟਾਈਮ ਹੁਣ ਤੱਕ ਤਾਂ ਇਹ ਲੱਗ ਰਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਠੀਕ ਠਾਕ ਉੱਥੇ ਲੀਡ ਕਰੀ। ਉਹਦਾ ਇੱਕ ਰੀਜ਼ਨ ਇਹ ਵੀ ਹੈ ਕਿ ਕੁਰੂਕਸ਼ੇਤਰ ਸੀਟ ਤੁਸੀਂ ਦੇਖੋ, ਰੂਰਲ ਕਿਸਮ ਦੀ ਸੀਟ ਹੈ। ਕੁਰੂਕਸ਼ੇਤਰ ਐਡਾ ਕੋਈ ਵੱਡਾ ਸ਼ਹਿਰ ਨਹੀਂ ਹੈ, ਉੱਥੇ ਜਿਹੜੇ ਪਿੰਡ ਹੈਗੇ, ਉੱਥੇ ਜਾਟਾਂ ਦੀ ਬਹੁਤ ਵੱਡੀ ਪਾਪੂਲੇਸ਼ਨ ਹੈ ਕੈਥਲ ਦੇ ਵਿੱਚ ਤੇ ਕੁਰੂਕਸ਼ੇਤਰ ਦੇ ਵਿੱਚ, ਤੇ ਸਿੱਖ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ, ਤੇ ਇਸ ਕਰਕੇ ਉਹਦਾ ਫਾਇਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਹੋ ਰਿਹਾ ਹੈ। ਜਿਵੇਂ ਪੰਜਾਬ ਦੇ ਵਿੱਚ ਇੱਕ ਕਿਸਮ ਨਾਲ ਕਿਸਾਨ ਆਮ ਆਦਮੀ ਪਾਰਟੀ ਨੂੰ ਦੇਖ ਰਹੇ ਨੇ, ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਾਂ ਫਿਰ ਕਾਂਗਰਸ ਪਾਰਟੀ ਨੂੰ ਕਿਸਾਨ ਇਸ ਵਜੋਂ ਦੇਖ ਰਹੇ ਨੇ ਕਿ ਇਹ ਜਿਹੜਾ ਭਾਜਪਾ ਦਾ ਵਿਕਲਪ। ਜੀ ਗੁਰਪ੍ਰੀਤ, ਕੀ ਪੁੱਛਣਾ ਚਾਹ ਰਹੇ ਸੀ ਤੁਸੀਂ? ਹਾਂਜੀ, ਸੌਰੀ ਤੁਹਾਨੂੰ ਵਿੱਚ ਕੱਟਿਆ। ਮਨਦੀਪ ਜੀ, ਆਪਾਂ ਥੋੜਾ ਹੁਣ ਪੰਜਾਬ ਤੋਂ ਬਾਹਰਲੇ ਬੰਦੇ ਨੂੰ ਚੱਲੀਏ, ਗੱਲ ਮਹਾਰਾਸ਼ਟਰ ਦੀ ਕਰਦੇ ਆ। ਉੱਥੇ ਬੜਾ ਜੋੜ ਤੋੜ ਭਾਜਪਾ ਨੇ ਕੀਤਾ ਸੀ, ਤੇ ਇਸ ਸਮੇਂ ਮੈਂ ਜੋ ਦੇਖ ਪਾ ਰਿਹਾ 12 ਸੀਟਾਂ ਤੇ ਲੀਡ ਕਰ ਰਹੀ ਹੈ ਭਾਜਪਾ, ਤੇ ਬਾਕੀ ਸਾਰਾ ਕੰਮ ਟੁੱਟਮਾ ਹੀ ਆ। ਕਾਂਗਰਸ ਵੀ ਉੱਥੇ ਚੱਲ ਰਹੀ ਹੈ। ਪਰ ਜੇ ਮੇਰਾ ਜੋ ਸਵਾਲ ਹੈ, ਜੋ ਬਹੁਤ ਸਾਰੇ ਲੋਕਾਂ ਦਾ ਵੀ ਹੋਊਗਾ, ਕਿ ਕਿਹੜੀ ਸ਼ਿਵ ਸੈਨਾ ਨੂੰ ਅਸਲੀ ਸ਼ਿਵ ਸੈਨਾ ਉੱਥੇ ਲੋਕ ਸਮਝ ਰਹੇ ਨੇ, ਤੇ ਆਲ ਓਵਰ ਸਥਿਤੀ ਜੇ ਮਹਾਰਾਸ਼ਟਰ ਦੀ ਦੇਖਣੀ ਹੋਵੇ, ਤੇ ਕੀ ਭਾਜਪਾ ਉੱਥੇ ਗੇਨ 'ਚ ਹੈ ਜਾਂ ਲਾਸ 'ਚ ਹੈ? ਬਣੂਗਾ ਕੀ ਉੱਥੇ ਇੰਡੀਆ ਗੱਠ ਜੋੜ ਜਾਂ ਭਾਜਪਾ ਦਾ? ਦੇਖੋ, ਉੱਥੇ ਉद्धਵ ਠਾਕਰੇ ਵਾਲੀ ਜਿਹੜੀ ਸ਼ਿਵ ਸੈਨਾ, ਉਹਨੂੰ ਓਰੀਜਨਲ ਸ਼ਿਵ ਸੈਨਾ ਮੰਨਿਆ ਜਾਂਦਾ। ਉਹ ਰਿਜ਼ਲਟਾਂ 'ਚ ਵੀ ਆਪਾਂ ਨੂੰ ਦਿਖ ਰਿਹਾ, ਰੋਜ਼ਾਨਾ 'ਚ ਦਿਖ ਰਿਹਾ ਹੈ। ਅਤੇ ਜਿਹੜੀ ਸ਼ਰਦ ਪਵਾਰ ਵਾਲੀ ਐਨਸੀਪੀ, ਉਹਨੂੰ ਅਸਲੀ ਐਨਸੀਪੀ ਮੰਨਿਆ ਜਾਂਦਾ, ਉਹ ਵੀ ਦਿਖ ਰਿਹਾ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਸ ਦੀ ਮਹਾਰਾਸ਼ਟਰ ਦੀ, ਤਾਂ ਆਰਐਸਐਸ ਨੇ ਬੀਜੇਪੀ ਨੂੰ ਕਿਹਾ ਸੀ ਕਿ ਤੁਸੀਂ ਇਹਨੂੰ ਨਾ ਤੋੜੋ। ਜਿਹੜਾ ਇਹ ਪੂਰਾ ਚੱਲ ਰਿਹਾ ਸੀਗਾ, ਜਦੋਂ ਸ਼ਿਵ ਸੈਨਾ ਨੂੰ ਤੋੜਨ ਦੀ ਗੱਲ ਆ ਰਹੀ ਸੀ, ਅਮਿਤ ਸ਼ਾਹ ਨੂੰ ਬੁਲਾ ਕੇ ਆਰਐਸਐਸ ਨੇ ਕਿਹਾ ਸੀਗਾ ਕਿ ਤੁਸੀਂ ਜਿਹੜੀ ਨਾਗਪੁਰ ਹੈ, ਆਰਐਸਐਸ ਦੀ ਇੱਕ ਹਿਸਾਬ ਤੋਂ ਕਹੀਏ ਜਨਮ ਭੂਮੀ ਹੈ, ਤੁਸੀਂ ਸਾਡੇ ਸੂਬੇ ਦੇ ਵਿੱਚ ਆ ਕੇ ਸਾਡਾ ਜਿਹੜਾ ਇੱਥੇ ਅਲਾਇੰਸ ਹੈ ਹਿੰਦੂਤਵ ਪੋਲਿਟਿਕਸ ਦਾ, ਉਹਨੂੰ ਤੁਸੀਂ ਖਰਾਬ ਕਰਕੇ ਜਾ ਰਹੇ ਹੋ, ਸਾਨੂੰ ਇਹਦਾ ਨੁਕਸਾਨ ਉਠਾਉਣਾ ਪਊਗਾ। ਉਦੋਂ ਆਰਐਸਐਸ ਦੀ ਗੱਲ ਅਮਿਤ ਸ਼ਾਹ ਨੇ ਨਹੀਂ ਮੰਨੀ ਸੀ, ਤੇ ਉਹ ਇਸ ਪਰਿਣਾਮਾਂ ਦੇ ਵਿੱਚ, ਚੋਣ ਇਲੈਕਸ਼ਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੀ ਬੀਜੇਪੀ ਹੈ ਉਹਨੂੰ ਵੀ ਨੁਕਸਾਨ ਹੋ ਰਿਹਾ ਹੈ, ਤੇ ਜਿਹੜੀ ਏਕਨਾਥ ਸਿੰਧੇ ਵਾਲੀ ਸ਼ਿਵ ਸੈਨਾ ਹੈ ਤੇ ਅਜੀਤ ਪਵਾਰ ਵਾਲੀ ਸ਼ਿਵ ਸੈਨਾ ਹੈ, ਉਹਦਾ ਸਫਾਇਆ ਇੱਕ ਹਿਸਾਬ ਨਾਲ ਹੋ ਗਿਆ ਹੈ। ਜੀ ਇਸੇ ਦੇ ਨਾਲ ਗੱਲ ਜੇ ਮਣੀਪੁਰ ਦੀ ਨਾ ਕਰੀਏ ਤਾਂ ਉਹ ਫਿਰ
ਆਪਾਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਪਿਛਲੇ ਲੰਬੇ ਸਮੇਂ ਤੋਂ ਅਨਰੈਸਟ ਬਣੀ ਹੋਈ ਹੈ, ਸਥਿਤੀ ਬਹੁਤ ਗੰਭੀਰ ਸੀ। ਉੱਥੇ ਮੋਦੀ ਸਾਹਿਬ ਨੇ ਨਾ ਤਾਂ ਗੇੜਾ ਮਾਰਿਆ, ਨਾ ਉੱਥੇ ਮੂੰਹ ਖੋਲਿਆ। ਸਿਰਫ ਜਦੋਂ ਇੱਕ ਫੌਜੀ ਦੇ ਪਤਨੀ ਨੂੰ ਉੱਥੇ ਜ਼ਲੀਲ ਕੀਤਾ ਗਿਆ ਕਿਸ ਤਰੀਕੇ ਦੇ ਨਾਲ, ਜਦੋਂ ਇਨਸਾਨੀਅਤ ਸ਼ਰਮਸਾਰ ਹੋਈ, ਉਸ ਤੋਂ ਬਾਅਦ ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਬਖਸ਼ੇ ਨਹੀਂ ਜਾਣਗੇ। ਪਰ ਉਸ ਤੋਂ ਅੱਗੇ ਉਹਨਾਂ ਨੇ ਕੀਤਾ ਕੁਝ ਨਹੀਂ। ਸਾਰੇ ਜੰਮੂ ਕਸ਼ਮੀਰ ਦੀਆਂ ਉਦਾਹਰਨਾਂ ਦਿੰਦੇ ਨੇ, 370 ਤੋੜਦੀ, ਐ ਕਰਤਾ ਉਹ ਕਰਤਾ, ਪਰ ਜਿੱਥੇ ਅਸਲੀ ਅਨਰੈਸਟ ਆ ਉੱਥੇ ਦੀ ਗੱਲ ਨਹੀਂ ਕੀਤੀ। ਹੁਣ ਉੱਥੇ ਕਾਂਗਰਸ ਦੇਖ ਰਹੇ ਆ ਕਿ ਉੱਥੇ 2 ਹੀ ਸੀਟਾਂ ਨੇ, ਕਾਂਗਰਸ ਇੱਕ ਤੇ ਦੂਸਰੇ ਤੇ ਨਾਗਾ ਪੋਲੀਟੀਕਲ ਫਰੰਟ, ਪੀਪਲਸ ਫਰੰਟ ਜਿਹੜਾ ਉਹ ਹੈ। ਤੇ ਮਨੀਪੁਰ ਨੂੰ ਕਿਵੇਂ ਵੇਖਦੇ ਹੋ? ਉੱਥੇ ਭਾਜਪਾ ਮੰਨ ਲਓ ਤਾਂ ਫਿਰ ਆਪਾਂ ਮੰਨ ਹੀ ਸਕਦੇ ਕਿ ਉੱਥੇ ਉਹਨਾਂ ਦੀ ਸਥਿਤੀ ਵੈਸੇ ਵੀ ਖਰਾਬ ਹੀ ਹੋਣੀ ਸੀ। ਹਾਂ ਦੇਖੋ, ਨਾਰਥ ਈਸਟ ਦੇ ਵਿੱਚ ਟੋਟਲ 8 ਦੇ ਨੇੜੇ ਸੀਟਾਂ ਪੈਂਦੀਆਂ ਨੇ। ਕਿਸੇ ਸੂਬੇ ਦੇ ਵਿੱਚ 1 ਸੀਟ ਹੈ, ਕਿਸੇ ਦੇ 2 ਸੀਟ ਹੈ। ਮਨੀਪੁਰ ਚ ਆਪਾਂ ਨੂੰ ਪਤਾ 2 ਸੀਟਾਂ ਹੈਗੀਆਂ। ਉੱਥੇ ਇਹਨਾਂ ਨੇ ਕੁਕੀ ਅਤੇ ਮੈਤੀਆਂ ਦੇ ਵਿੱਚ ਕੰਫਲਿਕਟ ਖੜੀ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਲੱਗ ਰਿਹਾ ਸੀਗਾ ਕਿ 60 ਦੇ ਨੇੜੇ ਤੇੜੇ ਮੈਤੀਆਂ ਦੀ ਪੋਪੂਲੇਸ਼ਨ ਹੈ, ਜੇ 60% ਆਬਾਦੀ ਨੂੰ ਸਾਡੇ ਨਾਲ ਅਸੀਂ ਰਲਾ ਲਾਂਗੇ, ਕਿਉਂਕਿ ਕੁਕੀ ਜਿਹੜੀ ਪੋਪੂਲੇਸ਼ਨ ਹੈ ਉਹ 40% ਤੇ ਉਹ ਜ਼ਿਆਦਾ ਵੋਟ ਕਰਨ ਵੀ ਨਹੀਂ ਜਾਂਦੀ, ਤੇ ਅਸੀਂ ਕਿਸੇ ਗੇਮ ਚ ਹੋਵਾਂਗੇ। ਪਰ ਇਹ ਜਿਹੜਾ ਦਾ ਹੈ ਬੀਜੇਪੀ ਦੇ ਉਲਟ ਪੈ ਗਿਆ। ਅਮਿਤ ਸ਼ਾਹ ਨੇ ਜਿਹੜੀ ਉੱਥੇ ਸੈਕਟੇਰੀਅਨ ਪੋਲਿਟਿਕਸ ਖੜੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਉਹਦੇ ਉਲਟ ਪੈ ਰਿਹਾ ਤੇ ਕੁਕੀ ਅਤੇ ਮੈਤੀ ਦੋਵੇਂ ਹੀ ਸਮੁਦਾਇ ਬੀਜੇਪੀ ਨੂੰ ਵੋਟਾਂ ਉੱਥੇ ਨਹੀਂ ਪਾ ਰਹੇ ਹਨ। ਜੀ ਤਾਂ ਬਾਕੀ ਜੇ ਆਪਾਂ ਕੁੱਲ ਮਿਲਾ ਕੇ ਦੇਖਣਾ ਹੋਵੇ, ਸਾਰਾ ਜਿਹੜਾ ਨਾਰਥ ਈਸਟ ਹੈ ਇਹਦੇ ਚ ਸੀਟਾਂ ਬੇਸ਼ੱਕ ਘੱਟ ਨੇ, ਪਰ ਜ਼ਿਆਦਾਤਰ ਇੱਧਰ ਕਿਹਦਾ ਪ੍ਰਭਾਵ ਮੰਨਿਆ ਜਾਂਦਾ? ਇੱਥੇ ਦੇਖੋ ਅਗਲੇ ਬਰਾਬਰੀ ਕਰਕੇ ਭੇਜਦੇ ਨੇ, ਕੋਈ ਵਿਤਕਰਾ ਕਰਦੇ ਨਹੀਂ ਆ। ਦੇਖਦੇ ਆ ਸਾਰਿਆਂ ਨੂੰ ਇੱਕ ਦੇ ਕੇ ਤੋੜ ਦਿੰਦੇ ਆ। ਹਾਂ, ਪਰ ਮੈਨੂੰ ਲੱਗ ਰਿਹਾ ਕਿ ਇਸ ਵਾਰ ਬੀਜੇਪੀ ਨੂੰ ਉੱਥੋਂ ਨੁਕਸਾਨ ਹੋਊਗਾ। ਬੀਜੇਪੀ ਕੋਲ ਪਿਛਲੀ ਵਾਰ 7 ਸੀਟਾਂ ਸੀਗੀਆਂ, ਇਸ ਵਾਰ ਉਹਨਾਂ ਕੋਲ 3 ਸੀਟਾਂ ਦਾ ਨੁਕਸਾਨ ਉਹਨਾਂ ਨੂੰ ਉਠਾਉਣਾ ਪਊਗਾ 3 ਸੀਟਾਂ ਦਾ। ਇਹ ਜਿਹੜੇ ਗੋਗਈ ਸੀਗਾ ਇਹ ਵੀ ਉਧਰਲੇ ਪਾਸੇ ਹੀ ਸੀ। ਕਿਹੜੇ ਗੋਗਈ ਨਹੀਂ ਨਾਗਾ, ਉੱਥੇ ਤਾਂ ਨਾਗਾਜ਼ ਹੈਗੇ ਆ, ਬੋਡੋਲੈਂਡ ਵਾਲੇ। ਠੀਕ ਹੈ, ਉਹ ਜਿਨ੍ਹਾਂ ਨੇ ਸ਼ਾਇਦ ਮਨਦੀਪ ਬਾਈਕਾਟ ਵੀ ਕੀਤਾ ਹੋਇਆ ਕਈ ਇਲਾਕੇ। ਹਾਂ ਠੀਕ। ਅੱਛਾ, ਜਿਹੜੀ ਖੱਬੇ ਪੱਖੀ ਧਿਰਾਂ ਆ, CPI CPM ਇਹ ਕਾਮਰੇਡਾਂ ਦਾ ਕੁਝ ਬਣ ਰਿਹਾ ਕਿਸੇ ਪਾਸੇ? ਕੇਰਲਾ ਨੂੰ ਛੱਡ ਕੇ ਵੀ ਨਹੀਂ ਬਣ ਰਿਹਾ ਉਹਨਾਂ ਦਾ। ਕੇਰਲਾ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ, ਜਿਹੜੀ ਆਪਾਂ ਕਹੀਏ ਕਿ ਜਿਹੜੀ ਉੱਥੇ ਕਾਂਗਰਸ ਹੈ ਉਹ ਜ਼ਿਆਦਾ ਲੀਡ ਲੈ ਰਹੀ ਹੈ। ਪੱਛਮੀ ਬੰਗਾਲ ਦੇ ਵਿੱਚ ਵੀ ਉਹ ਕਿਸੇ ਗਿਣਤੀ ਮਿਣਤੀ ਚ ਨਹੀਂ ਆ ਰਹੇ, ਤੇ ਉੱਥੇ ਵੀ ਜਿਹੜੀ ਤ੍ਰਿਣਮੂਲ ਕਾਂਗਰਸ ਹੈ ਉਹ ਡਾਇਰੈਕਟ ਫਾਈਟ ਦੇ ਵਿੱਚ ਹੈ ਬੀਜੇਪੀ ਦੇ। ਦੇਖੋ, ਜਿਹੜੇ ਬਿਹਾਰ ਦੇ ਵਿੱਚ ਮਾੜੀਆਂ ਮੋਟਾ ਕਰ ਲੈਣਗੇ ਉਹ 1-2 ਸੀਟਾਂ ਤੇ, ਉਹਦਾ ਇੱਕ ਰੀਜ਼ਨ ਇਹ ਹੈ ਕਿ ਉੱਥੇ RJD ਨੇ ਉਹਨਾਂ ਨੂੰ ਮਾੜੀ ਮੋਟੀ ਸਪੇਸ ਦਿੱਤੀ ਹੋਈ ਹੈ। ਦੇਖੋ, ਖੱਬੇ ਪੱਖੀਆਂ CPI CPM ਇੰਡੀਆ ਅਲਾਈਅੰਸ ਚ ਸ਼ਾਮਿਲ ਹੈ, ਆਪਾਂ ਨੂੰ ਪਤਾ ਹੈ, ਪਰ ਉਹਨਾਂ ਦੀ ਤੁਸੀਂ ਬੋਡੀ ਲੈਂਗੁਏਜ ਦੇਖੋ, ਕਿਸ ਕਿਸਮ ਨਾਲ ਉਹਨਾਂ ਨੇ ਆਪਣੀ ਲਾਈਨ ਛੱਡ ਕੇ ਉਹ ਜਮਾਈ, ਮਤਲਬ ਉਹ ਜਿਵੇਂ ਤੁਸੀਂ ਉਹਦੀ ਗੱਲ ਕਰੋ ਡੀ ਰਾਜਾ ਦੀ, ਜਾਂ ਫਿਰ ਤੁਸੀਂ ਗੱਲ ਕਰੋ ਸੀਤਾਰਾਮ ਯੇਚੂਰੀ ਦੀ, ਇਹ 2 ਵੱਡੇ ਆਗੂ ਹਨ CPI ਅਤੇ CPI ਦੇ। ਦੋਵੇਂ ਕਿਵੇਂ ਰਾਹੁਲ ਗਾਂਧੀ ਦੇ ਚਿਪਕੇ ਰਹਿੰਦੇ ਨੇ ਤੇ ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਕਿਵੇਂ ਉਹ ਰਾਹੁਲ ਗਾਂਧੀ ਦੇ ਕਿੰਨੇ ਨੇੜੇ ਹੈਗੇ ਆ। ਸਿਰਫ ਉਹਨਾਂ ਦੀ ਪੋਲਿਟਿਕਸ ਇੰਨੀ ਸਿਮਟ ਕੇ ਰਹਿ ਗਈ ਹੈ ਤੇ ਉਹਦਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਤੇ ਕੇਰਲਾ ਦੇ ਵਿੱਚ ਜ਼ਿਆਦਾ ਉੱਥੇ ਕਾਂਗਰਸ ਹੀ ਮੇਨ ਆਪੋਜੀਸ਼ਨ ਬਣ ਕੇ ਉੱਭਰ ਰਹੀ ਹੈ। ਪੱਛਮੀ ਬੰਗਾਲ ਚ ਤ੍ਰਿਣਮੂਲ ਕਾਂਗਰਸ ਮੇਨ ਬਣ ਕੇ ਉੱਭਰ ਰਹੀ ਹੈ। ਬਾਕੀ ਤਾਂ ਉਹਨਾਂ ਦਾ ਪੂਰੇ ਮੁਲਕ ਭਰ ਤੇ ਕਿਸੇ ਸੂਬੇ ਦੇ ਵਿੱਚ 2 ਸੀਟਾਂ ਤੇ ਲੜ ਰਹੇ ਨੇ, ਕਿਸੇ ਸੂਬੇ ਦੇ ਵਿੱਚ 1 ਸੀਟ ਤੇ ਫਾਈਟ ਚ ਹੈਗੇ ਆ। ਰਾਜਸਥਾਨ ਦੇ ਵਿੱਚ ਜਿਵੇਂ 1 ਸੀਟ ਦੇ ਸਿੱਕਰ ਵਾਲੀ ਸੀਟ ਤੇ ਉਹ ਚੋਣ ਲੜ ਰਹੇ ਨੇ, ਉੱਥੇ ਪਰ ਕਿਸਾਨ ਸਭਾ ਦਾ ਕੰਮ ਹੈ। CPIM ਤੁਸੀਂ ਡਾਇਰੈਕਟ ਨਹੀਂ ਕਹਿ ਸਕਦੇ। ਉੱਥੇ ਜਿਹੜੇ ਅਮਰਾ ਰਾਮ ਹੈਗੇ ਆ ਤੇ ਉੱਥੇ ਜਿਹੜੀ ਜਾਟ ਪੈਜੈਂਟਰੀ ਉਹ ਸਾਰੀ ਕਿਸਾਨ ਸਭਾ ਦੇ ਵਿੱਚ ਹੁੰਦੀ ਹੈ, ਇਸ ਕਰਕੇ ਉੱਥੇ CPIM ਇੱਕ ਗਿਣਤੀ 'ਚ ਹੈਗਾ। ਬਾਕੀ ਤਾਂ ਤੁਸੀਂ ਦੇਖੋਗੇ ਕੋਈ ਜ਼ਿਆਦਾ ਉਹਨਾਂ ਦਾ ਹੈ ਨਹੀਂ। ਐਗਜ਼ਿਟ ਪੋਲ ਦੇ ਵਿੱਚ 400 ਜਾਂ ਪੰਜਾਬ ਤੇ ਭਾਜਪਾ 1 ਸੀਟ ਤੇ ਅੱਗੀ ਹੋ ਗਈ ਹੈ। ਪਟਿਆਲੇ ਵਾਲੀ ਸੀਟ ਤੇ ਭਾਜਪਾ ਇਸ ਸਮੇਂ ਲੀਡ ਕਰਨਾ ਸ਼ੁਰੂ ਕਰ ਚੁੱਕੀ ਹੈ। ਉਹ ਸ਼ਹਿਰ ਦੀ ਪੇਟੀ ਖੁੱਲੀ ਹੈ। ਗੁਰਪ੍ਰੀਤ ਸਿੰਘ ਜੀ, ਇਹ ਤੁਸੀਂ ਇਹ ਰਾਉਂਡਾਂ ਤੇ ਵੀ ਨਜ਼ਰ ਰੱਖਿਆ ਕਰੋ ਕਿ ਕਿਹੜੀ ਪੇਟੀ ਖੁੱਲੀ ਹੈ ਤੇ ਪਟਿਆਲੇ ਸ਼ਹਿਰ ਦੀ ਮਤ ਪੇਟੀ ਚੱਲ ਰਹੀ ਹੈ। ਜਿਵੇਂ ਪਿੰਡਾਂ 'ਚ ਜਾਊਗੇ ਤਾਂ ਅਗਲੇ ਰਾਉਂਡ ਦੇ ਵਿੱਚ ਪਿੰਡਾਂ ਜਦੋਂ ਜਾਣਗੇ ਉਦੋਂ ਇਹਨਾਂ ਨੂੰ ਜਮਾ ਇੱਕ ਹਿਸਾਬ ਨਾਲ ਬਹੁਤ ਨੁਕਸਾਨ ਹੋਣਾ ਹੈ। ਉੱਥੇ ਕਿਸਾਨ ਦੀ ਮੌਤ ਵੀ ਹੋ ਗਈ ਸੀ ਨਾ ਇਹਨਾਂ ਦੇ ਕਾਫਲੇ ਕਰਕੇ। ਪਿੰਡਾਂ ਦੇ ਉਹ ਵੀ ਉਲਟ ਪੈ ਗਿਆ ਸੀ। ਬਿਲਕੁਲ। ਜੇ ਓਵਰਆਲ ਦੱਸਦੇ ਜਾਈਏ ਆਪਣੇ ਮਨਦੀਪ, ਇੱਕ ਚੀਜ਼ ਜਿਹੜੀ ਆਪਾਂ ਦੇਖੀ ਆ, ਗੁਰਮੀਤ ਹੇਰ ਜਿਹੜਾ ਆ ਉਹ ਕਾਫੀ ਵੱਡੀ ਲੀਡ ਬਣਾ ਗਿਆ ਆ ਮਾਨ ਦੇ ਉੱਤੇ। ਨਹੀਂ, ਮੈਨੂੰ ਲੱਗ ਰਿਹਾ ਕਿ ਹਜੇ ਦੇਖੋ ਤੁਸੀਂ ਸ਼ਹਿਰ ਚੱਲ ਰਹੇ ਹਨ, ਜਦੋਂ ਪਿੰਡਾਂ ਦੀ ਮਤ ਪੇਟੀਆਂ ਖੁੱਲਣਗੀਆਂ ਉਦੋਂ ਰਿਜ਼ਲਟ ਹੋਰ ਹੋਣਗੇ। ਕਿੰਨੀ ਲੀਡ ਹੈ ਮੈਨੂੰ ਇੱਕ ਵਾਰ ਲੀਡ ਦੱਸਿਓ। 50,000 57,000 ਵੋਟ ਆ। 57,000
ਮੈਨੂੰ ਲੱਗ ਰਿਹਾ ਕਿ ਇਹ ਜਦੋਂ ਪਿੰਡਾਂ 'ਚ ਵੜਨਗੇ ਉਦੋਂ ਰਿਕਵਰ ਹੋ ਜਾਊਗਾ। ਅੱਛਾ, ਹੈ ਤੁਹਾਨੂੰ ਲੱਗਦਾ ਆ? ਠੀਕ ਹੈ, ਹਾਂ ਮੈਨੂੰ ਉਮੀਦ ਹੈ। ਲੁਧਿਆਣੇ ਵਾਲੇ ਜਿਹੜੇ ਕਹਿੰਦੇ ਸੀ ਸਾਨੂੰ 10ਵੀਂ ਪਾਸ ਹੀ ਆ, ਉੱਥੇ ਦੇ ਇਰਦ ਗਿਰਦ ਵਾਲੇ ਦਿੱਤੇ ਆ, ਉਹ ਉੱਥੇ ਵੜਿੰਗ ਥੋੜਾ ਜਿਹਾ ਬਿੱਟੂ ਤੋਂ ਅੱਗੇ ਆ। ਹਾਂ, ਉੱਥੇ ਜਿਹੜਾ ਮੇਨ ਫਾਈਟ ਹੈ, ਉੱਥੇ ਇੱਕ ਟ੍ਰਾਇੰਗੂਲਰ ਫਾਈਟ ਆਪਾਂ ਕਹੀਏ, ਪੱਪੀ ਪਰਾਸ਼ਰ, ਬਿੱਟੂ ਅਤੇ ਰਾਜਾ ਵੜਿੰਗ ਦੇ ਨੇੜੇ ਤੇੜੇ ਹੈ। ਉੱਥੇ ਰੂਰਲ ਕਨਸਟੀਟੂਐਂਸੀ ਸਿਰਫ 3 ਰੂਰਲ ਕਨਸਟੀਟੂਐਂਸੀਜ਼ ਹੈਗੇ। ਆਪਾਂ ਨੂੰ ਪਤਾ ਹੈ ਕਿ ਜਗਰਾਉਂ, ਦਾਖਾ ਅਤੇ ਗਿੱਲ। ਬਾਕੀ ਆਪਾਂ ਨੂੰ ਪਤਾ ਹੈ ਕਿ 6 ਕਨਸਟੀਟੂਐਂਸੀਜ਼ ਉੱਥੇ ਸ਼ਹਿਰੀ ਹੈਗੀਆਂ, ਤੇ ਉੱਥੇ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਜੇ ਬੀਜੇਪੀ ਕਿਸੇ ਗਿਣਤੀ ਮਿੰਟ ਦਿਖ ਰਹੀ ਹੈ, ਲੁਧਿਆਣੇ 'ਚ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਿੱਟੂ ਉੱਥੇ ਇੱਕ ਹਿਸਾਬ ਨਾਲ ਉਹਦਾ ਇੱਕ ਰੀਜ਼ਨ ਹੈ ਯੋਗੀ ਨੂੰ ਬੁਲਾਇਆ ਸੀ, ਰਾਮ ਮੰਦਰ ਵਾਲੀ ਪੋਲਿਟਿਕਸ ਸੀਗੀ, ਤੇ ਉਹਦਾ ਅਸਰ ਹੀ ਦੇਖਣ ਨੂੰ ਮਿਲੂਗਾ। ਠੀਕ ਹੈ ਜੀ, ਹਾਂਜੀ ਜੀ ਪ੍ਰਵੀਨ ਜੀ ਮੈਂ ਕੁਝ ਹਾਂਜੀ ਮਨਦੀਪ, ਹਾਂਜੀ ਕੰਟੀਨਿਊ ਜੀ। ਅੱਛਾ, ਮੈਂ ਤੁਹਾਡੇ ਤੋਂ ਹੁਣ ਵਿਦਾ ਲੈਣਾ ਚਾਹਾਂਗਾ। ਤੁਹਾਡੇ ਨਾਲ ਮੈਂ 1 ਵਜੇ ਦੁਬਾਰੇ ਜੁੜਾਂਗਾ। ਮੈਂ ਕਿਸੇ ਚੈਨਲ ਤੇ ਹੀ ਆਇਆ ਹੋਇਆ। ਠੀਕ ਹੈ, ਕੋਈ ਨਹੀਂ, ਥੈਂਕ ਯੂ, ਬੜੀ ਮਿਹਰਬਾਨੀ ਜੀ। ਸੋ ਇਹ ਆਪਾਂ ਜਿਹੜੇ ਆਪਣੇ ਸਰੋਤਿਆਂ ਨੂੰ ਦੱਸਦੇ ਜਾਈਏ ਵੀ ਇਹਨਾਂ ਨੇ ਜਿਹੜੇ ਐਗਜ਼ਿਟ ਪੋਲ ਦੱਸੇ ਸੀ, ਉਹ ਤਕਰੀਬਨ ਉਸੇ ਤਰੀਕੇ ਦੇ ਨਾਲ ਜਿਹੜੇ ਉਹ ਚੱਲ ਰਹੇ ਆ। ਕਾਫੀ ਸਟੀਕ ਜਿਹੜਾ ਇਹਨਾਂ ਦਾ ਜਿਹੜਾ ਹੋ ਰਿਹਾ ਆ, ਜਿੱਥੇ ਮੋਦੀ ਦਾ ਜਿਹੜਾ ਗੋਦੀ ਮੀਡੀਆ ਆ, ਉਹਦਾ ਕੰਮ ਸ਼ੁਰੂ ਤੋਂ ਹੀ ਪ੍ਰੋਪੇਗੈਂਡਾ ਕਰਨਾ, ਤੇ ਮੋਦੀ ਨੂੰ ਲਾਰਜਰ ਦੈਨ ਲਾਈਫ ਵੀ ਐਡਾ ਵੱਡੀ ਜਿਹੜੀ ਉਹ ਚੀਜ਼ ਆ ਉਹ ਪੇਸ਼ ਕਰਕੇ ਜਿਹੜਾ ਉਹ ਦਿਖਾਉਣਾ, ਉਹ ਚੀਜ਼ ਜਿਹੜੀ ਆ ਉਹ ਚੱਲੀ ਨਹੀਂ। ਇਹਨਾਂ ਨੇ ਕਹਿ ਲਓ ਵੀ ਪੈਰਾਂ ਦੇ ਜਾਂ ਜੁੱਤੀਆਂ ਦੇ ਜਿਹੜੇ ਤਲੀਆਂ ਘਸਾ ਕੇ ਇਸ ਟਾਈਮ ਉਹਨਾਂ ਨੇ ਜੋ ਕੁਝ ਦੱਸਿਆ ਉਹ ਆਪਣੇ ਜਿਹੜੇ ਉਹ ਸਾਹਮਣੇ ਨਜ਼ਰ ਆ ਰਿਹਾ ਹੈਗਾ ਜੀ। ਬਿਲਕੁਲ, ਦੇਖੋ ਰਾਜਕਰਮਵੀਰ ਸਿੰਘ ਜੀ, ਜਦੋਂ ਕੋਈ ਪਿੰਡ ਦੇ ਵਿੱਚ ਉੱਠਿਆ ਮੁੰਡਾ ਜਾਂ ਚੰਗੀ ਕਬੱਡੀ ਖੇਡਦਾ ਨਾ ਮੈਦਾਨ ਦੇ ਵਿੱਚ, ਕੋਈ ਚੰਗੀਆਂ ਰੇਡਾਂ ਪਾਉਂਦਾ, ਤੇ ਲੋਕ ਕਹਿੰਦੇ ਵੀ ਮਿਹਨਤ ਬੋਲਦੀ ਹੈ, ਖੁਰਾਕ ਬੋਲਦੀ ਹੈ। ਮਨਦੀਪ ਪੁਨੀਆ ਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਸੌਖਾ ਕੰਮ ਨਹੀਂ ਹੁੰਦਾ। ਤੁਸੀਂ ਵੱਖ-ਵੱਖ ਜਾਤਾਂ ਦੇ, ਵੱਖ-ਵੱਖ ਵਰਗਾਂ ਦੇ, ਵੱਖ-ਵੱਖ ਰਾਜਾਂ ਦੇ, ਵੰਨ ਸਵੰਨਤਾ ਵਾਲੇ ਖਿੱਤਿਆਂ ਦੇ ਲੋਕਾਂ ਨੂੰ ਮਿਲਦੇ ਹੋ, ਤਾਂ ਉਦੋਂ ਜਿਹੜਾ ਤੁਹਾਡਾ ਓਪੀਨੀਅਨ ਬਿਲਡ ਹੁੰਦਾ, ਉਹ ਗਰਾਊਂਡ ਦੇ ਵਿੱਚੋਂ ਓਪੀਨੀਅਨ ਬਿਲਡ ਤੁਸੀਂ ਕਰਦੇ ਆ, ਤਾਂ ਉਹ ਇੱਕ ਵੱਖਰੀ ਤਰ੍ਹਾਂ ਦੀ ਚੀਜ਼ ਹੁੰਦੀ ਹੈ। ਔਰ ਇਹ ਬਹੁਤ ਵੱਡੀ ਗੱਲ ਹੈ ਕਿ ਐਡੀ ਹਨੇਰੀ 'ਚ ਜਿੱਥੇ ਹਜ਼ਾਰਾਂ ਏਕੜ ਚਲਾ ਕੇ ਗੱਲ ਇੱਕ ਕਰ ਰਹੇ ਨੇ, ਤੁਸੀਂ ਇੱਕ ਆਵਾਜ਼ ਖੜੀ ਅਲੱਗਾ ਬੋਲਦੀ ਹੈ, ਉੱਥੇ ਤੁਹਾਡੀ ਜਿਹੜੀ ਗੱਲ ਆ ਉਹ ਬੇਸ਼ੱਕ ਦਰਜ ਹੋਵੇ ਨਾ ਹੋਵੇ, ਪਰ ਮਾਇਨੇ ਖੇਜ਼ ਜ਼ਰੂਰ ਹੋ ਜਾਂਦੀ ਹੈ। ਜੀ ਗੁਰਪ੍ਰੀਤ ਜੀ। ਸੋ ਇਸ ਸਮੇਂ ਜੋ ਆਪਾਂ ਪੰਜਾਬ ਦੇ ਰੁਝਾਨ ਦੇਖ ਰਹੇ ਹਾਂ, ਸਭ ਤੋਂ ਵੱਧ ਲੀਡ ਚਰਨਜੀਤ ਸਿੰਘ ਚੰਨੀ ਹੋਣੀ ਜਲੰਧਰ ਤੋਂ ਲੈ ਰਹੇ ਨੇ। 65,000 ਤੋਂ ਵੱਧ ਦੀ ਲੀਡ ਹੈ। ਲੀਡ ਦੀ ਹੀ ਗੱਲ ਕਰ ਲੈਂਦੇ ਆ, ਆਲ ਓਵਰ ਪੰਜਾਬ ਇਸ ਸਮੇਂ ਕੌਣ ਕਿੰਨੀ ਲੀਡ ਨਾਲ ਅੱਗੇ ਚੱਲ ਰਿਹਾ ਹੈ। ਅੰਮ੍ਰਿਤਪਾਲ ਸਿੰਘ ਕਰੀਬ 50,000 ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸਾਨੂੰ ਮਨਦੀਪ ਪੁਨੀਆ ਹੋਣੀ ਦੱਸਿਆ ਕਿ ਜਿਹੜੀ ਜਿੱਥੇ ਦੀ ਵੀ ਲੀਡ ਹੈ ਉਹਦੇ ਚ ਹਾਲੇ ਫਰਕ ਪੈਣਾ ਹੈ ਜਦੋਂ ਅੱਗੇ ਪੇਟੀਆਂ ਖੁੱਲਣਗੀਆਂ। ਪਰ ਗੱਲ ਸੰਗਰੂਰ ਦੀ ਕਰੀਏ ਤਾਂ ਉੱਥੇ ਕਰੀਬ 61,000 ਤੋਂ ਵੱਧ ਦੇ ਫਰਕ ਦੇ ਨਾਲ ਗੁਰਮੀਤ ਸਿੰਘ ਮੀਤੇਰ ਅੱਗੇ ਚੱਲ ਰਹੇ ਨੇ। ਦੂਸਰੇ ਸਥਾਨ ਤੇ ਸਿਮਰਨਜੀਤ ਸਿੰਘ ਮਾਨ ਨੇ। ਤੇ ਗੱਲ ਕਰੀਏ ਜੇਕਰ ਆਪਾਂ ਫਿਰੋਜ਼ਪੁਰ ਦੀ, ਤਾਂ ਉੱਥੋਂ ਨਰਦੇਵ ਸਿੰਘ ਬੋਬੀ ਮਾਨ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਅਤੇ ਉਹਨਾਂ ਦੇ ਨਾਲ ਹੀ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਕਾਂਗਰਸ ਤੋਂ ਨੇ। ਤਕਰੀਬਨ ਨੈਕ ਟੂ ਨੈਕ ਇਹਨਾਂ ਦੀ ਟੱਕਰ ਚੱਲ ਰਹੀ ਹੈ। ਬਹੁਤ ਘੱਟ ਵੋਟਾਂ ਦਾ ਫਰਕ ਹੈ, 700 ਦੇ ਕਰੀਬ ਵੋਟਾਂ ਦੇ ਫਰਕ ਦੇ ਨਾਲ ਇਹ ਚੱਲ ਰਹੇ ਨੇ। ਤੇ ਬਠਿੰਡੇ ਦੀ ਜੇਕਰ ਗੱਲ ਕਰੀਏ ਤਾਂ ਬਠਿੰਡੇ ਦੇ ਵਿੱਚ ਹਰਸਿਮਰਤ ਕੌਰ ਬਾਦਲ 14,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਇਸ ਸਮੇਂ ਅੱਗੇ ਚੱਲ ਰਹੇ ਨੇ। ਗੁਰਮੀਤ ਸਿੰਘ ਖੁੱਡੀਆਂ ਦੂਜੇ ਨੰਬਰ ਤੇ ਜੀਤ ਮਹਿੰਦਰ ਸਿੱਧੂ ਜਿਹੜੇ ਨੇ ਉਹ ਤੀਜੇ ਸਥਾਨ ਤੇ। ਬਾਰ-ਬਾਰ ਜਿਹੜੇ ਸਾਡੇ ਸਰੋਤੇ ਲੱਖਾ ਸਿਧਾਣਾ ਦੀ ਪੋਜੀਸ਼ਨ ਪੁੱਛ ਰਹੇ ਨੇ, ਲੱਖਾ ਸਿਧਾਣਾ ਦੀ ਪੋਜੀਸ਼ਨ ਇਸ ਸਮੇਂ 5ਵੇਂ ਸਥਾਨ ਤੇ ਹੈ। 30 ਹਾਲੇ ਤੱਕ ਉਹਨਾਂ ਦੀ ਖੁੱਲੀ ਹੈ। ਤੇ ਸੌਰੀ ਗੁਰਪ੍ਰੀਤ, ਮੈਂ ਤੁਹਾਨੂੰ ਮੈਂ ਵਿੱਚੇ ਰੋਕ ਰਿਹਾ। ਆਪਣੇ ਨਾਲ ਇਸ ਟਾਈਮ ਮਿੰਟੂ ਗੁਰੂਸਰੀਆ ਜੀ ਪੰਜਾਬ ਤੋਂ ਜਿਹੜੇ ਆਪਣੇ ਨਾਲ ਜੁੜ ਚੁੱਕੇ ਨੇ। ਤੇ ਮਿੰਟੂ ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ। ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਰਾਜਕਰਨ ਜੀ। ਮਿੰਟੂ ਜੀ, ਕਿੱਦਾਂ ਲੱਗ ਰਿਹਾ ਜੋ ਇਸ ਟਾਈਮ ਰੁਝਾਨ ਜਿਹੜੇ ਉਹ ਆ ਰਹੇ ਆ, ਇਹ ਜੋ ਸੋਚਿਆ ਸੀ ਉਹਦੇ ਮੁਤਾਬਕ ਆ ਜਾਂ ਥੋੜਾ ਬਹੁਤਾ ਇਹਨਾਂ ਨੇ ਹੈਰਾਨ ਕੀਤਾ ਹੈ? ਮੈਨੂੰ ਬਿਲਕੁਲ ਕਹਿ ਲਓ ਕਿ 1-2 ਰਿਜ਼ਲਟ ਨੇ ਜ਼ਰੂਰ ਹੈਰਾਨ ਕੀਤਾ। ਇਮਾਨਦਾਰੀ ਨਾਲ ਕਹਾਂ ਕਿ ਅੰਮ੍ਰਿਤਪਾਲ ਸਿੰਘ ਬਾਰੇ ਵੀ ਮੈਂ ਇੰਨਾ ਆਸਮੰਦ ਨਹੀਂ ਸੀਗਾ। ਠੀਕ ਹੈ, ਓਨੈਸਟਲੀ ਕਹਾਂ ਕਿ ਵੀ ਇੰਨੀ ਮਜ਼ਬੂਤੀ ਨਾਲ ਜਿੱਤ ਜਾਣਗੇ, ਕਿਉਂਕਿ ਉਹ ਜਿਹੜਾ ਟਰਨ ਆਊਟ ਸੀਗਾ ਉਹਦਾ ਇੱਕ ਕਾਰਨ ਸੀਗਾ
ਜਿਹੜਾ ਮੇਰਾ ਡਾਊਟ ਸੀ ਉਹਦਾ ਇੱਕ ਕਾਰਨ ਸੀ ਟਰਨ ਆਊਟ, ਕਿਉਂਕਿ ਟਰਨ ਆਊਟ ਇੰਨਾ ਸੀਗਾ ਨਹੀਂ ਕਿ ਜਿਵੇਂ ਆਪਾਂ ਕਹਿ ਲੈਂਦੇ ਆ ਕਿ ਯਾਰ 1% ਵੋਟ ਭਰੀ ਹੋਵੇ, ਪਰ ਉਹ ਟਰਨ ਆਊਟ ਜਿਹੜਾ ਘੱਟ ਹੋਇਆ, ਪਰ ਬਾਵਜੂਦ ਇਸ ਤੇ ਜਿਹੜੀ ਵੋਟ ਪੋਲ ਹੋਈ ਉਹ ਵਨ ਸਾਈਡਡ ਤੇ ਡਿਸਾਈਸਿਵ ਸੀਗੀ। ਤਾਂ ਸਰਬਜੀਤ ਸਿੰਘ ਖਾਲਸਾ ਬਾਰੇ ਅਸੀਂ ਜਾਣ ਰਹੇ ਸੀਗੇ ਇੱਥੋਂ ਕਿ ਹਾਂ ਸਰਬਜੀਤ ਸਿੰਘ ਖਾਲਸਾ ਚੜ੍ਹਤ ਦੇ ਵਿੱਚ ਹੈ, ਫਰੀਦਕੋਟ ਦੇ ਵਿੱਚ, ਉਹ ਹਾਲੇ ਵੀ ਮੈਂ ਨਹੀਂ ਮੰਨਦਾ ਕਿ ਉਹ ਇੱਕ ਜੇਤੂ ਪੋਜੀਸ਼ਨ ਤੇ ਨੇ, ਕਿਉਂਕਿ ਲੋਕ ਸਭਾ ਹਜ਼ੂਰ ਇੱਥੇ 10-20 ਹਜ਼ਾਰ ਦੀ ਜਿਹੜੀ ਲੀਡ ਹੈ ਉਹ ਟੁੱਟਣ ਲੱਗਿਆ ਮੈਨੂੰ ਲੱਗਦਾ ਹੈ। ਪਰ ਜੇ ਕੋਈ ਲੀਡ ਬਹੁ ਕੋਨੀ ਮੁਕਾਬਲੇ ਚ, 4 ਕੋਨੀ ਮੁਕਾਬਲੇ ਚ, 5 ਕੋਨੀ ਮੁਕਾਬਲੇ ਚ 50,000 ਪਲੱਸ ਹੋ ਜਾਂਦੀ ਆ ਜਿਵੇਂ ਅਮਰਤਪਾਲ ਸਿੰਘ ਦੀ ਆ, ਤਦ ਲੱਡੂ ਵੱਟੇ ਜਾ ਸਕਦੇ ਆ, ਤਦ ਲੱਡੂ ਵੰਡੇ ਵੀ ਜਾ ਸਕਦੇ ਆ। ਪਰ ਜੇ ਤੁਸੀਂ 10,000 15,000 ਦੀ ਲੀਡ ਨੂੰ ਵਿਨਿੰਗ ਲੀਡ ਮੰਨੋ, ਕਿਉਂਕਿ ਕਿਸੇ ਵੀ ਹਲਕੇ 'ਚ ਜਾ ਕੇ ਈਵੀਐਮ ਖੁੱਲਦੇ ਸਾਰ ਜਿਹੜਾ ਦੂਸਰੇ ਨੰਬਰ ਵਾਲਾ ਕੈਂਡੀਡੇਟ ਆ, ਜੇ ਉਹਨੇ 10-20 ਦੀ ਪਲਟੀ ਮਾਰਤੀ ਤਾਂ ਬਰਾਬਰ ਹੋ ਗਿਆ ਕੰਮ, ਬਰਾਬਰ ਨਹੀਂ, ਦੂਸਰਾ 5,000 7,000 ਘਟ ਜਾਊਗਾ। ਸੋ ਇਸ ਵਾਸਤੇ ਬਾਕੀ ਸਾਡਾ ਜੋ ਅਨੁਮਾਨ ਸੀਗਾ, ਕਾਂਗਰਸ ਇੱਥੇ ਵੱਡੀ ਧਿਰ ਬਣ ਕੇ ਉੱਭਰ ਨਹੀਂ ਸੀ, ਆਮ ਆਦਮੀ ਪਾਰਟੀ ਦਾ ਪਕਾਨਾ ਜਿਹੜਾ ਫੁੱਲਿਆ ਸੀ ਉਹਦੇ 'ਚ ਮੋਹਰੀ ਹੋਣੀ ਸੀ, ਉਹ ਸਾਫ਼ ਸੀ। ਉਹ ਸਭ ਕੁਝ ਜੋ ਸਾਨੂੰ ਦਿਖਦਾ ਸੀਗਾ, ਜੋ ਅਸੀਂ ਕਹਿੰਦੇ ਵੀ ਆਏ ਆਪਣੇ ਇਸ ਮੰਚ ਤੇ ਵੀ, ਮੈਂ ਬਹੁਤ ਵਾਰੀ ਕਿਹਾ ਕਿ ਮੈਨੂੰ ਤਾਂ ਇਹੋ ਜਾਪਦਾ ਕਿ ਕਾਂਗਰਸ ਵੱਡੀ ਧਿਰ ਆ, ਮਜ਼ਬੂਤ ਧਿਰ ਆ, ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਹੋਗੀ। ਤੇ ਨਾਲ ਮੈਂ ਇਹ ਵੀ ਗੱਲ ਤੁਹਾਨੂੰ ਕਹੀ ਸੀ ਕਿ ਪਰਮਪਾਲ ਕੌਰ ਤੱਕ ਦੇਖ ਲਿਓ, ਭਾਜਪਾ ਦੇ ਕਮਜ਼ੋਰ ਤੋਂ ਕਮਜ਼ੋਰ ਕੈਂਡੀਡੇਟ ਨੂੰ ਵੀ ਵੋਟ ਪਾਊਗੀ, ਤਾਂ ਬਠਿੰਡੇ 'ਚ ਚੱਕ ਕੇ ਦੇਖ ਲਓ ਕਿ ਭਾਜਪਾ ਨੂੰ ਵੋਟ ਪੈ ਰਹੀ ਆ, ਭਾਜਪਾ ਨੂੰ ਵੋਟ ਪੈ ਰਹੀ ਆ। ਤੇ ਬੀਬਾ ਬਾਦਲ ਬਾਰੇ ਵੀ ਅਸੀਂ ਕਹਿੰਦੇ ਸੀਗੇ ਕਿ ਬੀਬਾ ਬਾਦਲ ਦੀ ਐਤਕੀ ਆਵਾਜ਼ ਆ, ਐਤਕੀ ਅਕਾਲੀ ਦਲ ਦੀ ਜਿਹੜੀ ਵੋਟ ਆਮ ਆਦਮੀ ਪਾਰਟੀ ਨੂੰ ਗਈ ਸੀ ਉਹ ਪਰਤਣੀ ਸ਼ੁਰੂ ਹੋ ਚੁੱਕੀ ਸੀ। ਮਸਲਨ ਮੈਂ ਤੁਹਾਨੂੰ ਦੱਸ ਦਿੰਦਾ, ਫਿਰੋਜ਼ਪੁਰ ਤੋਂ ਵੀ ਤਾਂ ਅਕਾਲੀ ਦਲ ਲੀਡ ਦੇ ਵਿੱਚ ਹੈ ਨਾ, ਫਰੀਦਕੋਟ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਬੇਸ਼ੱਕ ਖਾਲਸਾ ਜੀ ਅੱਗੇ ਨੇ, ਅਨਮੋਲ ਦੂਸਰੇ ਨੰਬਰ ਤੇ, ਤਾਂ ਤੀਸਰੇ ਨੰਬਰ ਤੇ ਕੌਣ ਹੈ? ਅਕਾਲੀ ਦਲ ਬਾਦਲ, ਕਾਂਗਰਸ ਉੱਤੇ ਚੌਥੇ ਨੰਬਰ ਤੇ ਹੈ। ਜਿਸ ਕਾਂਗਰਸ ਦੀ ਚੜ੍ਹਤ ਹੈ ਇਸ ਵੇਲੇ, ਜਿਸ ਕਾਂਗਰਸ ਦੀ ਚੜ੍ਹਤ ਹੈ ਉਹ ਯਾਨੀ ਜੋ ਬਾਦਲਾਂ ਦਾ ਗੜ ਹੈ, ਯਾਨੀ ਵੈਸਟਰਨ ਮਾਲਵੇ ਵਾਲੀ ਸਾਈਡ ਜਦੋਂ ਤੁਸੀਂ ਆ ਜਾਓਗੇ ਜੁੜ ਰਿਹਾ ਜੀ ਜੀ। ਅਕਾਲੀ ਦਲ ਨੂੰ ਵਾਪਸੀ ਹੋ ਰਹੀ ਹੈ, ਵੋਟਰ ਦੀ ਮਿਲ ਜਾਂਦੀਆਂ, ਤੀਸਰੀ ਤੇ ਉਹ ਤੀਜੇ ਨੰਬਰ ਤੇ ਆ ਜਾਂਦੇ ਆ, ਤਾਂ ਉਹਨਾਂ ਦੇ ਹੱਕ ਦੇ ਵਿੱਚ ਇਹ ਚੀਜ਼ ਜਾਏਗੀ ਕਿ ਹਾਂ ਭਾਈ ਗੱਡੀ ਦੁਬਾਰਾ ਰਿੜਨੀ ਸ਼ੁਰੂ ਹੋ ਗਈ ਆ। ਜੀ ਰਾਜਕਰਨ ਜੀ, ਕੋਈ ਹੋਰ ਸਵਾਲ ਹੈ? ਹਾਂ ਜੀ, ਮੈਂ ਉਹੀ ਕਹਿ ਰਿਹਾ ਸੀਗਾ ਵੀ ਉਹ ਵੋਟਰ ਦੀ ਵਾਪਸੀ ਤੁਹਾਨੂੰ ਲੱਗਦਾ ਹੋ ਰਹੀ ਆ ਆਮ ਆਦਮੀ ਪਾਰਟੀ ਦੇ ਉੱਤੇ, ਇਹ ਐਂਟੀ ਇਨਕਮਬੈਂਸੀ ਸਾਰੀ ਕੰਮ ਕੀਤੀ ਆ ਆਮ ਆਦਮੀ ਪਾਰਟੀ ਦੀ। ਦੇਖੋ ਜਿਹੜੀ ਵੋਟ ਸੀਗੀ ਨਾ, ਉਹ ਵੋਟ ਇਸ ਤਰ੍ਹਾਂ ਦੀ ਸੀਗੀ ਕਿ ਜਿਵੇਂ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਇੱਧਰ ਮਾਲਵੇ 'ਚ ਦੇਖ ਲਓ ਜਾਂ ਓਵਰਆਲ ਵੀ ਤੁਸੀਂ ਦੇਖ ਲਓਗੇ, ਤਾਂ ਜਿਹੜਾ ਯੰਗ ਬੰਦਾ ਹੁੰਦਾ, ਫਸਟ ਟਾਈਮ ਵੋਟਰ ਹੁੰਦਾ, ਫਿਰ ਸੈਕੰਡ ਟਾਈਮ ਵੋਟਰ ਬਣਦਾ, ਥਰਡ ਟਾਈਮ ਵੋਟਰ ਬਣਦਾ, ਉਹ ਜਦੋਂ ਕਿਸੇ ਬੰਦੇ ਨੂੰ ਵਾਰ-ਵਾਰ ਸੁਣਦਾ, ਵਾਰ-ਵਾਰ ਦੇਖਦਾ, ਉਹਦਾ ਮਨ ਮਚਲਦਾ। ਮੋਦੀ ਸਾਹਿਬ ਨਾਲ ਕੀ ਹੋਇਆ? ਮੋਦੀ ਸਾਹਿਬ ਦੀ ਬ੍ਰਾਂਡ ਵੈਲਿਊ ਘੱਟ ਹੋਈ। ਮੋਦੀ ਸਾਹਿਬ ਦੇ ਜਿਹੜੇ ਖਿਲਾਫ ਮੁੱਦੇ ਗਏ ਆ, ਯੰਗ ਜੋ ਵੋਟ ਸੀਗੀ, ਉਹਨਾਂ ਨੇ ਕਿਹਾ ਕਿ ਯਾਰ ਮੋਦੀ ਕਰੀ ਜਾਂਦੇ, ਸਾਡੀ ਜੌਬ ਕਿੱਥੇ ਆ, ਸਾਡਾ ਰੁਜ਼ਗਾਰ ਕਿੱਥੇ ਆ? ਸੋ ਇਹ ਚੀਜ਼ਾਂ ਦਾ ਫਰਕ ਪੈਂਦਾ ਹੈ ਕਿ ਸਾਡੀ ਇੱਥੇ ਦੀ, ਜੇ ਤੁਸੀਂ ਦੇਖੋਗੇ ਮਾਲਵੇ ਦੀ ਖਾਸ ਤੌਰ ਤੇ ਇਸ ਪੱਟੀ ਦੀ ਗੱਲ ਜੇ ਕਰੀਏ, ਤਾਂ ਬਾਦਲ ਨੂੰ ਮੈਚੁਰ ਵੋਟਰ ਪਸੰਦ ਕਰਦਾ ਸੀ, ਪਰ ਜਿਹੜਾ ਯੰਗ ਸੀ ਉਹ ਕਹਿੰਦਾ ਕੀ ਯਾਰ ਬਾਦਲ ਲਾ ਰੱਖੀ ਆ, ਇਹਨਾਂ ਨੂੰ ਦਫਾ ਕਰੋ, ਕੋਈ ਹੋਰ ਲੱਭੋ। ਉਹਨਾਂ ਨੇ ਜਿਹੜਾ ਇੱਕ ਝਟਕਾ ਖਾਦਾ ਜਦੋਂ ਗਏ ਕਿ ਯਾਰ ਇਹ ਉਹ ਜਿਹੜੇ ਪੁਰਾਣੇ ਬੰਦੇ ਦੱਸਦੇ ਸੀ ਕਿ ਇਹਨਾਂ ਨੇ ਆਹ ਕੰਮ ਕੀਤੇ, ਇਹਨਾਂ ਨੇ ਆਹ ਕੰਮ ਕੀਤੇ, ਜੋ ਅਸੀਂ ਦੇਖੇ ਕਿ ਇੱਥੇ ਗਰਾਊਂਡ ਬਣੇ, ਸੜਕਾਂ ਬਣੀਆਂ, ਉਹਨਾਂ ਦੇ ਮੁਕਾਬਲੇ ਕੀ ਕਹਿੰਦੇ ਆ? ਜੇ ਨੌਕਰੀ ਮੰਗਦੇ ਤਾਂ ਕਹਿੰਦੇ ਨੇ 600 ਯੂਨਿਟ ਲੈ ਲਓ, ਜੇ ਖੇਤੀ ਨੀਤੀ ਮੰਗਦੇ ਕਹਿੰਦੇ 600 ਯੂਨਿਟ ਲੈ ਲਓ, ਜੇ ਕੋਈ ਮਹਿੰਗਾਈ ਦੀ ਗੱਲ ਕਰਦੇ ਕਹਿੰਦੇ 600 ਯੂਨਿਟ ਲੈ ਲਓ। ਵੀ 600 ਯੂਨਿਟ, ਅਸੀਂ 600 ਯੂਨਿਟ ਦੇ ਨਾਲ ਕਦੋਂ ਤੱਕ ਤਰਾਂਗੇ? ਸੋ ਇਹ ਐਂਟੀ ਇਨਕੰਬੈਂਸੀ ਨਹੀਂ, ਇਹ ਮਾਨ ਸਾਹਿਬ ਨੂੰ ਸਬਕ ਸਿਖਾਇਆ ਗਿਆ ਪੰਜਾਬ ਦੇ ਵੋਟਰ ਵੱਲੋਂ ਕਿ ਤੂੰ ਬਹੁਤੀ ਦੇਰ ਬੇਵਕੂਫ ਨਹੀਂ ਬਣਾ ਸਕਦਾ, ਤੂੰ ਜ਼ੁਮਲਿਆਂ ਦੇ ਨਾਲ ਨਹੀਂ ਸਾਰ ਸਕਦਾ, ਤੈਨੂੰ ਪਰਫਾਰਮ ਕਰਕੇ ਵਿਖਾਉਣਾ ਪਏਗਾ, ਤੈਨੂੰ ਪਰਫਾਰਮ ਕਰਕੇ ਦਰਸਾਉਣਾ ਪਏਗਾ। ਅਦਰਵਾਈਜ਼ ਪੰਜਾਬੀ ਜਿਹੜੇ ਆ ਉਹ ਨਾਟਕ, ਚੁਟਕਲੇ ਉਹ ਤਾਂ ਟੈਲੀਵਿਜ਼ਨ ਤੇ YouTube ਤੇ ਸੁਣੀ ਜਾਂਦੇ, ਸਾਡੇ ਤੇ ਇੱਥੇ ਸੋਨੂ ਸੀਤੋਵਾਲ ਹੈਗਾ, ਚੁੰਮੇ ਵਾਲੀ ਭਾਬੀ ਹੈਗੀ ਆ, ਕਿੰਨੇ ਨੇ ਮੁੰਡੇ ਕੁੜੀਆਂ ਮਨੋਰੰਜਨ ਕਰੀ ਜਾਂਦੇ ਨੇ। ਜੀ ਬਿਲਕੁਲ ਹਾਂਜੀ ਬਿਲਕੁਲ। ਤੇ ਮਿੰਟੂ ਜੀ, ਜਿਹੜੀਆਂ 2 ਸੀਟਾਂ ਅਕਾਲੀ ਦਲ ਨੂੰ ਆਉਂਦੀਆਂ ਦਿਖਾਈ ਦੇ ਰਹੀਆਂ ਨੇ, ਫਿਰੋਜ਼ਪੁਰ ਤੇ ਬਠਿੰਡਾ, ਇੱਥੋਂ ਦੂਜੇ ਤੀਜੇ ਨੰਬਰ ਤੇ ਕਿਹੜੀ ਪਾਰਟੀ ਦੀ ਸਥਿਤੀ ਹੈ?
ਜੀ ਮਿੰਟੂ ਜੀ ਆਵਾਜ਼ ਸੁਣ ਰਹੇ? ਸ਼ਾਇਦ ਉਹਨਾਂ ਤੱਕ ਆਪਣੀ ਹਾਂਜੀ ਹਾਂਜੀ ਮਿੰਟੂ ਜੀ ਹਾਂਜੀ ਹਾਂਜੀ ਰਾਜਕਰਨ ਜੀ ਹਾਂਜੀ ਆਵਾਜ਼ ਆ ਗਈ ਜੀ ਜੀ ਜਿਹੜੀਆਂ 2 ਸੀਟਾਂ ਤੇ ਅਕਾਲੀ ਦਲ ਅੱਗੇ ਜਾ ਰਿਹਾ ਮਿੰਟੂ ਜੀ, ਇੱਥੇ ਦੂਜੀਆਂ ਪਾਰਟੀਆਂ ਦੀ ਕੀ ਸਥਿਤੀ ਹੈ ਦੱਸਦੇ ਆ ਕਿ ਰਾਣਾ ਗੁਰਮੀਤ ਸੋਢੀ ਤਾਂ ਕਾਊਂਟਿੰਗ ਸੈਂਟਰ ਤੋਂ ਚਲੇ ਗਏ ਬੀਜੇਪੀ ਵਾਲੇ ਫਿਰੋਜ਼ਪੁਰ ਤੋਂ। ਦੇਖੋ ਰਾਣਾ ਸੋਢੀ ਬਾਰੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਰਾਣਾ ਸੋਢੀ ਜਿਹੜਾ ਕਾਊਂਟਿੰਗ ਸੈਂਟਰ ਚੋਂ ਚਲੇ ਗਏ ਆ, ਪਰ ਬਾਵਜੂਦ ਇਸ ਦੇ ਵੋਟ ਨੰਬਰ ਤਾਂ ਦੇਖੋ ਨਾ ਉਹਦਾ। ਹੁਣ ਤੋਂ 1.5 ਘੰਟਾ ਪਹਿਲਾਂ ਮੈਂ ਚੈੱਕ ਕੀਤਾ ਸੀ, ਹੁਣ ਤਾਂ ਮੈਂ ਗੱਡੀ ਡਰਾਈਵ ਕਰ ਰਿਹਾ, ਮੈਂ ਚੈੱਕ ਨਹੀਂ ਕਰ ਰਿਹਾ। ਹੁਣ ਤੋਂ 1.5 ਘੰਟਾ ਪਹਿਲਾਂ ਰਾਣਾ ਸੋਢੀ ਚੌਥੇ ਨੰਬਰ ਤੇ 25-30 ਹਜ਼ਾਰ ਵੋਟ ਲਿਜਾ ਚੁੱਕਾ ਸੀਗਾ, ਜਦਕਿ ਦੂਸਰਾ ਜਿਹੜਾ ਕਹਿ ਲੋ ਕਿ ਉਸ ਸਮੇਂ ਟੱਕਰ ਦੇ ਵਿੱਚ ਸਿਰਮੌਰ ਸੀਗਾ, ਉਹਦੇ ਤੋਂ ਕੋਈ ਲਾ ਲੋ ਕਿ 20 ਘੱਟ ਸੀ, ਤਾਂ ਵੋਟ ਤਾਂ ਭਾਜਪਾ ਨੂੰ ਪੈ ਰਹੀ ਆ। ਰਾਣਾ ਸੋਢੀ ਇੱਕ ਐਸਾ ਖਿਡਾਰੀ ਆ ਜਿਹੜਾ ਕਹਿ ਲੋ ਕਿ ਜੱਟ ਜਿੱਤਾਂ ਦਾ ਸ਼ੌਂਕੀ ਮਨਜ਼ੂਰ ਨਹੀਂ ਹਾਰਾਂ। ਇਹਨਾਂ ਨੇ ਹਾਰਾਂ ਵੇਖੀਆਂ ਘੱਟ ਸੀਗੀਆਂ, ਪਰ ਇਹ ਹਾਰ ਝੱਲਣੀ ਪੈਣੀ ਸੀਗੀ। ਮੈਂ ਸਮਝਦਾ ਕਿ ਰਾਣਾ ਸੋਢੀ ਦੀ ਜਗ੍ਹਾ ਤੇ ਜੇਕਰ ਸੁਰਜੀਤ ਜੈਣੀ ਨੂੰ ਵੇਲੇ ਸਿਰ ਮੈਦਾਨ ਚ ਉਤਾਰ ਦਿੰਦੀ ਭਾਜਪਾ, ਤਾਂ ਵੋਟ ਹੋਰ ਵੀ ਲੈ ਜਾਣੀ ਸੀਗੀ। ਇਹਨਾਂ ਨੇ ਵੋਟ ਹੋਰ ਵੀ ਖਿੱਚ ਕੇ ਲੈ ਜਾਣੀ ਸੀਗੀ, ਕਿਉਂਕਿ ਇੱਥੇ ਨਾ ਜਿਹੜੀ ਫਿਰੋਜ਼ਪੁਰ ਦੀ ਸੀਟ ਆ, ਇਹਦੇ ਨਾ ਕੁਝ ਜਾਤ ਸਮੀਕਰਨ ਆ। ਮਸਲਨ ਕਿ ਰਾਏ ਵੋਟ ਹੈ ਜਿਹੜੀ 4.5 ਲੱਖ ਆ, ਕੰਬੋਜ ਵੋਟ ਆ ਗਈ ਦੂਸਰੇ ਨੰਬਰ ਤੇ, ਜਰਨਲ ਆ ਗਈ, ਫਿਰ ਬਾਣੀਆਂ ਅਜਨ ਜਿਹੜੇ ਆ ਉਹਨਾਂ ਦੀ ਵੋਟ ਆ ਗਈ, ਸ਼ਹਿਰੀ ਵੋਟ ਜਿਸ ਨੂੰ ਆਪਾਂ ਆਨੇ ਆ। ਤਾਂ ਇਸ ਤਰ੍ਹਾਂ ਮਤਲਬ ਕਿ ਸਮੀਕਰਨ ਬਣਦੇ ਆ, ਪਰ ਇਹਦੇ ਵਿੱਚ ਕੀ ਹੈ ਕਿ ਹਿੰਦੂ ਵੋਟ ਬਹੁਤ ਆ। ਜਦੋਂ ਤੁਸੀਂ ਅਬੋਹਰ ਆ ਜਾਂਦੇ ਹੋ, ਬੱਲੂਆਣੇ ਆ ਜਾਂਦੇ ਹੋ, ਫਾਜ਼ਿਲਕਾ ਦਾ ਇੱਕ ਹਿੱਸਾ ਆ ਜਾਂਦੇ ਹੋ, ਤਾਂ ਫਿਰ ਉੱਥੇ ਹਿੰਦੂ ਵੋਟ ਵੀ ਜਿਹੜੀ ਆ ਉਹ ਬੜੀ ਠੋਕ ਕੇ ਪੈਂਦੀ ਆ। ਤਾਂ ਇਹ ਏਰੀਆ ਸੁਰਜੀਤ ਜੈਣੀ ਦਾ ਬਹੁਤ ਜ਼ਬਰਦਸਤ ਏਰੀਆ ਸੀਗਾ, ਅਬੋਹਰ, ਬੱਲੂਆਣਾ, ਫਾਜ਼ਿਲਕਾ, ਜਲਾਲਾਬਾਦ। ਸੋ ਇਸ ਕਰਕੇ ਸੁਰਜੀਤ ਜੈਣੀ ਮਹੱਤਵਪੂਰਨ ਖਿਡਾਰੀ ਹੋ ਸਕਦਾ ਸੀ, ਪਰ ਪਾਰਟੀਆਂ ਦੇ ਆਪਣੇ ਫੈਸਲੇ ਆ। ਅੱਛਾ, ਇੱਥੇ ਮੈਂ ਸ਼ੁਰੂ ਚ ਕਿਹਾ ਸੀਗਾ ਕਿ ਜੇ ਅਕਾਲੀ ਦਲ ਵਾਸਤੇ ਕੋਈ ਜੇਤੂ ਮਟੀਰੀਅਲ ਹੈ ਤਾਂ ਉਹ ਮਾਨ ਫੈਮਿਲੀ ਹੀ ਹੈ, ਬਾਦਲ ਫੈਮਿਲੀ ਤੋਂ ਬਾਅਦ। ਤਾਂ ਮਾਨ ਫੈਮਿਲੀ ਨੇ ਜਿਸ ਤਰ੍ਹਾਂ ਕਹਿ ਲੋ ਕਿ ਖੁੱਸਿਆ ਵੋਟ ਕਹਿ ਸਕਦੇ ਆ ਆਪਾਂ, ਵੈਸੇ ਤੇ ਇਹਨਾਂ ਦਾ ਰਵਾਇਤੀ ਵੋਟ ਆ ਫਿਰੋਜ਼ਪੁਰ ਦੇ ਵਿੱਚ, ਪਰ ਵਿਧਾਨ ਸਭਾ ਚੋਣਾਂ ਚ ਜੋ ਆਪਾਂ ਦੇਖਿਆ ਕਿ ਵੋਟ ਖੁੱਸ ਗਿਆ ਸੀ, ਉਸ ਵੋਟ ਨੂੰ ਫੇਰ ਕੰਸੋਲੀਡੇਟ ਕੀਤਾ, ਤਾਂ ਉਹਨੂੰ ਇੱਕ ਤਰ੍ਹਾਂ ਨਾਲ ਕਹਿ ਲੋ ਕਿ ਜੇਤੂ ਪੋਜੀਸ਼ਨ ਵੱਲ ਵੀ ਮੋੜਿਆ। ਤਾਂ ਮੈਂ ਤਾਂ ਹੀ ਕਹਿ ਰਿਹਾ ਤੁਹਾਨੂੰ ਕਿ ਜੇਕਰ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ ਤੇ ਇੱਕ ਅੱਧ ਸੀਟ ਮਾਲਵੇ ਦੀ ਇਹ ਚੰਗਾ ਪਰਫਾਰਮ ਕਰ ਜਾਂਦੇ ਆ, ਉਹਦਾ ਆਮ ਆਦਮੀ ਪਾਰਟੀ ਵਾਸਤੇ ਝਟਕਾ ਇਹ ਹੋਏਗਾ, ਕਿਉਂਕਿ ਬਹੁਤੀ ਵੋਟ ਮਾਲਵੇ ਚ ਜਿਹੜੀ ਕਹਿ ਲੋ ਕਿ ਇਹਨਾਂ ਨੂੰ ਤਾਜ ਦੇ ਕੇ ਗਈ ਆ ਆਮ ਆਦਮੀ ਪਾਰਟੀ ਵਾਲਿਆਂ ਨੂੰ, ਉਹ ਅਕਾਲੀਆਂ ਦੀ ਵੋਟ ਜ਼ਿਆਦਾ ਗਈ ਆ ਉਧਰ। ਤੇ ਜੇ ਮਿੰਟੂ ਜੀ ਇਹ ਅਕਾਲੀ ਦਲ ਨੂੰ ਵੀ ਪੰਜਾਬ ਦੇ ਵਿੱਚ ਥੋੜੀ ਸਪੇਸ ਮਿਲਦੀ ਹੈ ਤੇ ਭਾਜਪਾ ਵੀ ਚੰਗਾ ਵੋਟ ਸ਼ੇਅਰ ਲੈ ਜਾਂਦੀ ਹੈ, ਭਵਿੱਖ ਦੇ ਵਿੱਚ ਫੇਰ ਤੋਂ ਨੇੜੇ ਆ ਸਕਦੇ, ਗੱਠਜੋੜ ਕਰ ਸਕਦੇ, ਕਿਉਂਕਿ ਬਿਲਕੁਲ ਦੇਖੋ ਜਿਹੜਾ ਪੰਥਕ ਰਾਜਨੀਤੀ ਦਾ ਹੁਣ ਦੇਖੋਗੇ ਤਾਂ ਸਿਮਰਨਜੀਤ ਸਿੰਘ ਮਾਨ ਤਾਂ ਤਕਰੀਬਨ ਗੇਮ ਚੋਂ ਬਾਹਰ ਨਜ਼ਰ ਆਉਣ ਦਿਓ। ਜੀ ਹੁਣ ਉਹ ਬਾਹਰ ਹੋਏਗਾ ਅਮਰਤਪਾਲ ਸਿੰਘ ਦਾ। ਠੀਕ ਹੈ, ਅਮਰਤਪਾਲ ਸਿੰਘ, ਪਹਿਲੀ ਗੱਲ ਤੇ ਸਵਾਲ ਇਹ ਪੈਦਾ ਹੋਏਗਾ ਕਿ ਸਟੇਟ ਉਹਨੂੰ ਛੱਡਦੀ ਹੈ ਕਿ ਰੱਖਦੀ ਹੈ। ਠੀਕ ਹੈ, ਚੋਣ ਦਾ ਰਿਜ਼ਲਟ ਨਹੀਂ ਕਲੀਅਰ ਇਹ ਸਾਫ਼ ਕਰੇਗਾ ਕਿ ਅਮਰਤਪਾਲ ਸਿੰਘ ਬਾਹਰ ਆਏਗਾ, ਨਹੀਂ। ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਸੀਗਾ, ਜੇ ਚੋਣ ਦੇ ਰਿਜ਼ਲਟ ਨੇ ਤੈਅ ਕਰਨਾ ਹੁੰਦਾ ਤਾਂ ਹੁਣ ਤੱਕ ਅਮਰਤਪਾਲ ਸਿੰਘ ਨੂੰ ਆਵਾਜ਼ ਵੱਜ ਚੁੱਕੀ ਹੁੰਦੀ ਕਿ ਜਥੇਦਾਰ ਜੀ ਆਪਣਾ ਬਿਸਤਰਾ ਬੰਨ ਲਓ। ਜੀ ਠੀਕ ਹੈ ਨਾ ਜੀ, ਬਿਸਤਰਾ ਬੰਨ ਲਓ, ਸਮਾਨ ਪੈਕ ਕਰ ਲਓ, ਤੁਸੀਂ ਸ਼ਾਮ ਨੂੰ ਨਿਕਲ ਜਾ ਰਹੇ ਹੋ। ਨਹੀਂ, ਸਟੇਟ ਨੇ ਹੀ ਤੈਅ ਕਰਨਾ ਅਮਰਤਪਾਲ ਸਿੰਘ ਦਾ ਭਵਿੱਖ ਕੀ ਹੋਏਗਾ। ਜੇ ਮੰਨ ਲਓ ਭਾਜਪਾ ਉੱਤੇ ਸਰਕਾਰ ਬਣਾ ਲੈਂਦੀ ਆ, ਮੈਂ ਕਦੇ ਵੀ ਉਧਰ ਸਰਟੀਫਿਕੇਟ ਨਹੀਂ ਵੰਡੇ ਕਿ ਫਲਾਣਾ RSS ਦਾ, ਫਲਾਣਾ ਏਜੰਸੀਆਂ ਦਾ, ਜਿਵੇਂ ਆਮ ਤੌਰ ਤੇ ਸਰਟੀਫਿਕੇਟ ਦੇਣ ਦਾ ਪੰਜਾਬੀਆਂ ਨੂੰ ਗੰਦਾ ਭੁੱਸ ਪਿਆ ਹੋਇਆ। ਪਰ ਜੇਕਰ ਭਾਜਪਾ ਇਹ ਦੇਖਦੀ ਹੈ ਕਿ MP ਜਿੱਤ ਗਿਆ, ਇੱਕ ਤਾਂ ਸਿੱਖਾਂ ਨਾਲ ਸਾਡੀ ਨੇੜਤਾ ਵੱਧ ਜਾਏਗੀ। ਅਸੀਂ ਜੇਕਰ NSA ਵਾਪਸ ਲੈ ਲੈਨੇ ਆ, ਕਿਉਂਕਿ ਦੂਜੇ ਕੇਸ ਜਿਹੜੇ 6-7 ਕੇਸ ਹੈ ਅਮਰਤਪਾਲ ਸਿੰਘ ਤੇ, ਕੋਈ ਵੱਡੇ ਕੇਸ ਨਹੀਂ ਹੈਗੇ। ਉਹ ਕਸਟਡੀ ਪੈ ਗਈ, ਉਹਨੀ ਨਾਲ ਦੀ ਨਾਲ ਜ਼ਮਾਨਤ ਮਿਲ ਜਾਣੀ ਆ, ਬਾਹਰ ਆ ਗਏ। ਉਸ ਤੋਂ ਬਾਅਦ ਉਹਨਾਂ ਦੀ ਰਾਜਨੀਤੀ ਦਾ ਫਿਰ ਕਹਿ ਲੋ ਕਿ ਖਾਸਾ ਕੀ ਹੋਏਗਾ, ਜੇ ਉਹੀ ਖਾਸਾ ਰਹਿੰਦਾ ਰਾਜਨੀਤੀ ਦਾ। ਮਤਲਬ ਕਿ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਉਹ ਧਾਕੜ ਟਾਈਪ ਦਾ, ਜਾਂ ਖਾਲਿਸਤਾਨੀ ਲਹਿਰ ਦਾ, ਜਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਸ਼ਰਤ ਕਰ ਲਈਏ ਆਪਾਂ, ਕਿ ਜੇ ਉਹ ਏਜੰਡਾ ਹੀ ਰਨ ਕਰਦੇ ਤਾਂ ਫਿਰ ਭਾਜਪਾ ਜਿਹੜੀ ਹੈ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜੀ ਵੋਟ ਪੈ ਰਹੀ ਹੈ ਕਾਊਂਟਰ ਪੋਲਰਾਈਜੇਸ਼ਨ ਦਾ ਹੀ ਹਿੱਸਾ ਹੈ। ਭਾਜਪਾ ਨੂੰ ਜਿਹੜੀ ਵੋਟ ਪਈ ਹੈ ਇਹ ਕਾਊਂਟਰ ਪੋਲਰਾਈਜੇਸ਼ਨ ਦਾ ਹੀ ਹਿੱਸਾ ਹੈ। ਤਾਂ ਭਾਜਪਾ ਨੂੰ ਤੇ ਅਕਾਲੀ ਦਲ ਬਾਦਲ ਨੂੰ ਫਿਰ ਉਸ ਸੂਰਤ ਦੇ ਵਿੱਚ ਫਾਇਦਾ ਇਹ ਹੋਏਗਾ ਕਿ ਇਹ ਕਰਨਗੇ ਗੱਲ ਏਕਤਾ ਦੀ,
ਤਾਂ ਦੂਸਰੇ ਪੱਖ ਤੋਂ ਕਹਿ ਲਓ ਕਿ ਜਿਵੇਂ ਆਪਾਂ ਕਹਿੰਦੇ ਕਿ ਗਰਮ ਖਿਆਲੀ ਜਿਹੜੀ ਵਿਚਾਰਧਾਰਾ ਹੈ ਜਾਂ ਜਿਹੜੀ ਰਾਜਨੀਤੀ ਹੈ ਉਹ ਇੱਕ ਪਾਸੇ ਉਭਰਵੀਂ ਹੋਏਗੀ, ਤਾਂ ਫਿਰ ਉੱਥੇ ਜਿਹੜਾ ਅਕਾਲੀ ਦਲ ਆ ਭਾਜਪਾ ਨਾਲ ਇਸ ਵਾਸਤੇ ਵੀ ਜਾਣਾ ਚਾਹੇਗਾ ਕਿ ਐਸਜੀਪੀਸੀ ਤਾਂ ਬਚਾਈਏ ਨਾ ਘੱਟੋ ਘੱਟ। ਜੀ ਆਪਣੇ ਹਾਂਜੀ ਗੁਰਪ੍ਰੀਤ ਕੀ ਸਵਾਲ ਸੀਗਾ ਤੁਹਾਡਾ? ਮੈਟੂ ਜੀ ਮੇਰਾ ਸਵਾਲ ਸੀ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ 3 ਕਰੋੜ ਲੋਕਾਂ ਦੇ ਨੁਮਾਇੰਦੇ ਆ, ਜਿਸ ਤਰੀਕੇ ਦੇ ਹੁਣ ਦੇਖ ਪਾ ਰਹੇ ਆ ਆਪਾਂ ਤਸਵੀਰ ਜਿੱਦਾਂ ਡਿਕਲਾਈਨ ਦੇ ਵੱਲ ਜਾ ਰਹੀ ਹੈ ਆਮ ਆਦਮੀ ਪਾਰਟੀ, ਹੁਣ ਕੀ ਮੰਨੀਏ ਕਿ ਇੱਥੋਂ ਕੀ ਉਹ ਸੀਟ ਲੈਣਗੇ ਪੰਜਾਬ? ਗੁਰਪ੍ਰੀਤ ਪਹਿਲੀ ਗੱਲ ਹੈ ਕਿ 3 ਕਰੋੜ ਵੋਟਰ ਹੀ ਹੈ ਨਹੀਂ ਪੰਜਾਬ ਦਾ। ਵੋਟਰ ਵੋਟ ਕਰਦਾ ਜਿਹੜਾ ਉਹ ਤਾਂ ਮੈਨੂੰ ਲੱਗਦਾ ਕਿ 2 ਕਰੋੜ ਤੋਂ ਵੀ ਥੱਲੇ ਆ। ਠੀਕ ਹੈ, ਉਹਦੇ ਚੋਂ ਵੀ ਤੁਸੀਂ ਵੋਟ ਲੈਂਦੇ ਹੋ ਕਿ 40%। ਤੁਸੀਂ 3 ਕਰੋੜ ਦੀ ਨੁਮਾਇੰਦਗੀ ਨਹੀਂ ਕਰਦੇ ਕਿਉਂਕਿ 60 ਜਿਹੜੀ ਪੋਲ ਹੋਈ ਵੋਟ ਤੁਸੀਂ ਹੈਗੀ ਜੀ। ਆਪਣੇ ਮਿੰਟੂ ਜੀ ਜਿਸ ਤਰੀਕੇ ਨਾਲ ਸਵਾਲ ਕੀ ਸੀਗਾ? ਹਾਂਜੀ ਸਵਾਲ ਕਰ ਲਿਓ ਗੁਰਪ੍ਰੀਤ, ਰਹਿ ਗਿਆ ਸੀਗਾ ਵਿੱਚ ਮਿੰਟੂ ਜੀ, ਉਹ ਤੁਹਾਨੂੰ ਦੱਸ। ਸਵਾਲ ਮੇਰਾ ਇਹ ਸੀ ਕਿ ਕਿਹੜਾ ਸਵਾਲ ਸੀਗਾ? ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਆਧਾਰ ਕਿਹੋ ਜਿਹਾ ਰਹੂਗਾ, ਉਹ ਆਪਣੇ ਕੰਮਾਂ ਦੇ ਵਿੱਚ ਕਿੱਦਾਂ ਦੀ ਤਬਦੀਲੀ ਕਰ ਸਕਦੇ ਨੇ ਜੇ ਉਹਨਾਂ ਦਾ ਆਧਾਰ ਇੱਥੇ ਖਿਸਕਦਾ ਹੈ? ਨਹੀਂ ਦੇਖੋ, ਕੰਮਾਂ 'ਚ ਤਾਂ ਤੁਹਾਨੂੰ ਪਰਫਾਰਮ ਕਰਨਾ ਪਊਗਾ। ਇਹ ਨਹੀਂ ਹੁੰਦਾ ਕਿ ਕੱਲੀ ਫ੍ਰੀ ਬੀਜ਼ ਤੁਸੀਂ ਦੇ ਦਿੱਤੀਆਂ ਕਿ ਬਾਈ 600 ਯੂਨਿਟ ਦੇ ਦਿੱਤੀ, ਉਹ 600 ਯੂਨਿਟ ਦਾ ਅਸਰ ਕਿੱਥੇ ਹੋਇਆ? ਦੇਖੋ ਜਿਹੜਾ ਐਸਸੀ ਭਾਈਚਾਰਾ ਸੀ, ਐਸਟੀ ਭਾਈਚਾਰਾ ਸੀ, ਉਹਨੂੰ 200 ਯੂਨਿਟ ਪਹਿਲਾਂ ਹੀ ਫ੍ਰੀ ਮਿਲ ਰਹੀ ਸੀ। ਠੀਕ ਹੈ, ਹੋਇਆ ਕਿ ਜਿਹੜੀ ਕਣਕ 4 ਰੁਪਏ ਕਣਕ 20 ਰੁਪਏ ਦਾਲ ਬਾਦਲ ਸਾਹਿਬ ਨੇ ਦਿੱਤੀ, ਕਾਂਗਰਸੀਆਂ ਨੇ ਉਹ ਦਾਲ ਕੱਟ ਕੇ ਕੱਲਾ ਉਹ ਦਾਣਾ ਆਟਾ ਕਰ ਦਿੱਤਾ। ਚਲੋ ਫਿਰ ਵੀ 35 ਕਿਲੋ 40 ਕਿਲੋ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਉਹ ਸਾਰਾ ਕੁਝ ਕਰਕੇ 5-7 ਕਿਲੋ ਤੇ ਲੈ ਆਂਦੇ। ਹੁਣ ਸਵੈਮਾਨ ਵੀ ਉਹਨਾਂ ਦਾ ਦਾਅ ਤੇ ਲਾ ਦਿੱਤਾ ਕਿ ਟੈਂਪੂ ਜਿਹਾ ਭੇਜ ਦਿੰਦੇ ਆ ਕਿ ਬਾਈ ਘਰਾਂ ਤੋਂ ਬਾਹਰ ਆ ਕੇ ਉਸ ਟੈਂਪੂ ਤੇ ਇਕੱਠੇ ਹੋ ਤੇ ਆ ਕੇ ਲਵੋ। ਅੱਗੇ ਜਾਂਦੇ ਸੀਗੇ, ਮਤਲਬ ਕਿ ਡਿਪੂ ਹੋਲਡਰ ਆ ਉਹਦੇ ਘਰੇ ਗਏ, ਉਹ ਇਤਮਾਨਾਨ ਨਾਲ ਚਾਹ ਪਾਣੀ ਵੀ ਪੀਤਾ, ਉੱਥੋਂ ਚੱਕਿਆ ਗੱਟਾ ਤੇ ਰੱਖਿਆ ਸਾਈਕਲ ਤੇ। ਇੱਕ ਟੈਂਪੂ ਜਿਹਾ ਆਉਂਦਾ, ਉਹਨਾਂ ਦੀਆਂ ਵਰਦੀਆਂ ਪਾਈਆਂ ਹੁੰਦੀਆਂ, ਉਹ ਮਗਰ ਭਜਾਈ ਫਿਰਦੇ ਨੇ। ਸੋ ਇਸ ਕਰਕੇ ਜਿਹੜਾ ਐਸਸੀ ਭਾਈਚਾਰਾ ਸੀ ਉਹ ਕਾਂਗਰਸ ਦੇ ਹੱਕ ਦੇ ਵਿੱਚ ਚਲਾ ਗਿਆ। ਠੀਕ ਹੈ। ਤੇ ਦੂਜੇ ਪਾਸੇ ਜਿਹੜਾ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਰਨਲ ਵੋਟ ਵੀ ਜਿਹੜਾ ਸੀ ਉਹਦਾ ਇੱਕ ਤਬਕਾ ਹੀ ਪ੍ਰਭਾਵਿਤ ਹੋਇਆ ਇਸ ਪਾਲਿਸੀ ਤੋਂ, 600 ਯੂਨਿਟ ਤੋਂ। ਸਾਰਾ ਜਰਨਲ ਜਿਹੜਾ ਤਬਕਾ ਸੀਗਾ ਉਹ ਕੀ ਕੀਤਾ, 600 ਯੂਨਿਟ ਸੀ, ਠੀਕ ਹੈ, ਖੇਤਾਂ ਦੀ ਬਿਜਲੀ ਜਿਹੜੀ ਸੀਗੀ ਉਹਦਾ ਕਹਿ ਲਓ ਕਿ ਓਵਰਆਲ ਜਿਹੜੀਆਂ ਪਾਰਟੀਆਂ ਆਪਦੀਆਂ ਨੇ ਉਹਨਾਂ 'ਚ ਵੰਡੇ ਹੋਏ ਨੇ, ਉਹਨਾਂ ਦੀਆਂ ਮਤਲਬ ਕਿ ਕਹਿ ਲਓ ਕਿ ਕਈਆਂ ਦੇ ਤਾਂ ਆਪਾਂ ਕਹਿ ਸਕਦੇ ਕਿ ਪੀੜ੍ਹੀਆਂ ਤੋਂ ਤੁਰੀਆਂ ਆਉਂਦੀਆਂ ਪਾਰਟੀਆਂ ਨੇ। ਸੋ ਇਸ ਵਾਸਤੇ ਆਮ ਆਦਮੀ ਪਾਰਟੀ ਨੂੰ ਇਹਨਾਂ ਚੀਜ਼ਾਂ 'ਚੋਂ ਨਿਕਲ ਕੇ ਵੇਖਣਾ ਪਊਗਾ ਕਿ ਐਸਸੀ ਵੋਟ, ਛੋਟੇ ਕਾਰੋਬਾਰੀ ਦੀ ਵੋਟ ਜਾਂ ਜਰਨਲ ਵਰਗ 'ਚੋਂ ਵੀ ਇੱਕ ਵਰਗ ਦੀ ਜਿਹੜੀ ਵੋਟ ਆ ਉਹ ਕਿਤੇ ਨਾ ਕਿਤੇ ਤੁਹਾਡੇ ਤੋਂ ਪਰਫਾਰਮੈਂਸ ਚਾਹੁੰਦੀ ਆ, ਨਾ ਕਿ ਜੁਮਲੇਬਾਜ਼ੀ। ਇਹਨਾਂ ਨੇ ਕੀ ਲਿਆਉਂਗੇ ਤੁਸੀਂ ਮਿੰਟੂ ਜੀ? ਇਹ ਤਾਂ ਡਿਪਟੀ ਸੀਐਮ ਦੀ ਵੀ ਇਹਨਾਂ ਨੇ ਗੱਲ ਕੀਤੀ ਸੀ ਉਸ ਭਾਈਚਾਰੇ 'ਚ, ਉਹ ਵੀ ਨਹੀਂ ਕਰ ਸਕੇ। ਬਿਲਕੁਲ ਉਹ ਗੱਲ ਤੁਹਾਡੀ ਵਾਜਬ ਹੈ ਕਿ ਨੈਗੇਟਿਵ ਗਈ ਗੱਲ, ਉਲਟਾ ਦੇਵ ਨੇ ਗੱਲ ਕਹੀ ਸੀ, ਦੇਵ ਮਾਨ ਨੇ ਮੰਗ ਕੀਤੀ ਤੇ ਉਸ ਨੂੰ ਇਹਨਾਂ ਨੇ ਹਾਸ਼ੀਏ ਤੇ ਸੁੱਟ ਦਿੱਤਾ। ਫਿਰ ਸਮਾਜ ਇਹਨਾਂ ਚੀਜ਼ਾਂ ਨੂੰ ਵੇਖਦਾ ਹੈ ਨਾ। ਚੰਨੀ ਸਾਹਿਬ ਦੇਖੋ, ਅੱਜ ਮੈਂ ਰਾਤੀ ਇਸ਼ਾਰਾ ਕਰ ਦਿੱਤਾ ਸੀਗਾ ਪ੍ਰਵੀਨ ਦੇ ਨਾਲ ਜਦੋਂ ਮੈਂ ਪ੍ਰੋਗਰਾਮ ਕਰ ਰਿਹਾ ਸੀਗਾ ਕਿ ਇੱਕ ਸੀਟ ਕਲੀਅਰ ਹੈ ਉੱਥੇ, ਕਾਂਗਰਸ ਇੰਡੀਆ 'ਚ ਇੱਕ ਸੀਟ ਤੇ ਸਹੀ ਦਾ ਨਿਸ਼ਾਨ ਲਾ ਸਕਦੀ ਹੈ, ਲੈ ਕੇ ਤਾਂ ਸਾਨੂੰ 24 ਘੰਟੇ 12 ਘੰਟੇ ਪਹਿਲਾਂ ਹੀ ਆ ਗਈ ਹੈ। ਠੀਕ ਹੈ। ਤਾਂ ਮਤਲਬ ਕਿ ਉਹਦਾ ਕਾਰਨ ਕੀ ਸੀਗਾ ਕਿ ਐਸਸੀ ਵੋਟ ਜਿਹੜੀ ਹੈ ਉਹਨੇ ਗੋਲਬੰਦੀ ਕੀਤੀ ਚੰਨੀ ਦੇ ਹੱਕ 'ਚ ਕਿ ਚੰਨੀ ਨੂੰ ਜਿਤਾਉਣਾ ਹੈ, ਚੰਨੀ ਦਾ ਮਜ਼ਾਕ ਉਡਾਇਆ ਜਾਂਦਾ, ਚੰਨੀ ਨੂੰ ਅੱਗੇ ਜੱਟਾਂ ਨੇ ਹਰਾ ਦਿੱਤਾ, ਅਸੀਂ ਆਪਦਾ ਸਵੈਮਾਨ ਜਗਾ ਕੇ ਚੰਨੀ ਨੂੰ ਜਿਤਾਉਣਾ। ਸੋ ਕਹਿਣ ਦਾ ਮਤਲਬ ਇਹੋ ਆ ਕਿ ਦੇਖੋ ਆਮ ਆਦਮੀ ਪਾਰਟੀ ਨੂੰ ਵੇਖਣਾ ਪਵੇਗਾ ਕਿ ਸਾਰੇ ਵਰਗਾਂ ਦਾ, ਤੁਸੀਂ ਇੱਕ ਵਰਗ ਇਹ ਕੀ ਸੋਚਦੇ ਆ ਕਿ ਕਿਸਾਨ ਨੂੰ ਖੁਸ਼ ਕਰ ਲਿਆ ਤਾਂ ਸਮਝੋ ਕਿ ਸਾਰੇ ਖੁਸ਼ ਹੋ ਗਏ। ਛੋਟੇ ਕਾਰੋਬਾਰੀ, ਹਜ਼ੂਰ ਸ਼ਹਿਰ 'ਚ ਬੈਠੇ ਕਾਰੋਬਾਰੀ ਆ ਜਿਹੜੇ, ਉਹ ਤੁਹਾਡੇ ਤੋਂ ਨਾ ਖੁਸ਼ ਆ। ਵੱਡਾ ਕਾਰੋਬਾਰ, ਮੱਧ ਵਰਗੀ ਕਾਰੋਬਾਰੀ, ਉਹ ਸਾਰੇ ਵਰਗਾਂ ਨੂੰ ਤੁਹਾਨੂੰ ਨਾਲ ਲੈ ਕੇ ਤੁਰਨਾ ਪੈਂਦਾ, ਉਹਨਾਂ ਦੇ ਮੱਦੇ ਨਜ਼ਰ ਨੀਤੀਆਂ ਬਣਾਉਣੀਆਂ ਪੈਂਦੀਆਂ। ਪਰ ਪਤਾ ਨਹੀਂ ਕਿਉਂ ਇਹਨਾਂ ਦੀ ਨੀਤੀ ਦੇ ਵਿੱਚ ਮੇਰੇ ਖਿਆਲ ਦੇ ਨਾਲ ਝੋਲ ਰਹਿੰਦੀ, ਇਸ ਕਰਕੇ ਸ਼ਾਇਦ ਦਿੱਲੀ ਜਿਹੜੀ ਉਹ ਆਪਣੇ ਲਿਹਾਜ਼ ਨਾਲ ਚੱਲਦੀ, ਜਦ ਕਿ ਪੰਜਾਬ
ਤੁਹਾਨੂੰ ਪਤਾ ਕਿ ਉਹ ਆਪਣੀ ਰਵਾਨਗੀ ਨਾਲ ਚੱਲਦਾ। 2027 ਦੇ ਲਈ ਭਾਜਪਾ ਦਾ ਜੋ ਇਸ ਟਾਈਮ ਅਕਾਲੀ ਦਲ ਤੋਂ ਵੀ ਵੱਧ ਜਿਹੜਾ ਵੋਟ ਸ਼ੇਅਰ ਆ ਰਿਹਾ ਆ, ਤੇ ਪੰਜਾਬ ਦੇ ਲਈ ਇਹ ਕੀ ਇਸ ਦੇ ਕੀ ਮਾਇਨੇ ਆ? ਕਿੰਨਾ ਆ ਗਿਆ? ਮੈਂ ਪ੍ਰਵੀਨ ਨੂੰ ਕਹਿਤਾ ਸੀਗਾ ਜੇ 15 ਤੋਂ 20 ਵੀ ਲੈ ਜਾਂਦੇ ਆ ਤਾਂ 27 ਸਮਝ ਲਓ ਰੈਡੀ ਹੈ ਇਹਨਾਂ ਵਾਸਤੇ। ਹਾਂਜੀ, ਇਸ ਟਾਈਮ 17% ਦੇ ਉੱਤੇ ਵਿਚਾਲੇ ਹੈ ਜੀ ਉਹਦੇ। 18% ਆ ਗਿਆ, 18% ਆ ਗਿਆ। ਹਾਂਜੀ 18% ਤੇ ਜਾ ਰਹੇ ਆ ਨਾ। ਮੀਨ ਕਿ ਅਕਾਲੀ ਦਲ ਤੇ ਭਾਜਪਾ ਜੇ ਰਲਦੇ ਆ ਤਾਂ 30-35 ਤੋਂ ਉੱਤੇ ਤਾਂ ਗਏ। ਸੱਤਾ ਆ ਗਈ 14 ਤੇ 17 30 ਤੇ ਜਾ ਕੇ 35 ਤੇ ਸਰਕਾਰ ਬਣਾ ਲੈਣਗੇ। ਕਿਉਂਕਿ ਹੁਣ ਜਿਹੜੀ ਅਮਰਤਪਾਲ ਸਿੰਘ ਦੀ ਧਿਰ ਹੈ ਉਹ ਵੀ ਆਊਗੀ ਮੈਦਾਨ 'ਚ, ਇਹ ਮੇਰੀ ਗੱਲ ਯਾਦ ਰੱਖਿਓ। ਕਿਉਂਕਿ ਅਕਾਲੀ ਦਲ ਅੰਮ੍ਰਿਤਸਰ ਨੇ ਜਿਸ ਤਰ੍ਹਾਂ ਖਾਲਸਾ ਦੇ ਖਿਲਾਫ ਕੈਂਡੀਡੇਟ ਦਿੱਤਾ, ਉਹਦੀ ਮਦਦ ਕਰਨ ਦੇ ਦੋਸ਼ ਹੇਠ ਜਵਾਰ ਕੇ ਨੂੰ ਕੱਢ ਦਿੱਤਾ। ਸਿਮਰਨਜੀਤ ਸਿੰਘ ਮਾਨ ਨੇ ਜਿਸ ਤਰ੍ਹਾਂ ਖੁੱਲੇ ਰੂਪ 'ਚ ਮੁਖਾਲਫਤ ਕਰ ਦਿੱਤੀ ਸਰਬਜੀਤ ਸਿੰਘ ਖਾਲਸਾ ਦੀ, ਤਾਂ ਮੇਰਾ ਮੰਨਣਾ ਹੈ ਕਿ ਉਹਨਾਂ ਦੀ ਰਾਜਨੀਤੀ 'ਚ ਖੜੋਤ ਆਏਗੀ। ਤਾਂ ਉਹਦੇ ਜੇ ਆਪਾਂ ਦੇਖੀਏ ਤਾਂ ਬਿਲਕੁਲ ਰਲਦੇ ਮਿਲਦੇ ਵਿਚਾਰ ਦੇ ਨਾਲ ਧਿਰ ਉਭਰੇਗੀ ਇਹਨਾਂ ਦੀ। ਤਾਂ ਉਸ ਉਭਾਰ ਦੇ ਵਿੱਚ ਤੁਸੀਂ ਦੇਖੋ ਤਾਂ ਮੁਕਾਬਲਾ ਬਹੁਤ ਕੋਨੀ ਫੇਰ ਬਣ ਗਿਆ। ਤਾਂ ਜਿਹਦੇ ਕੋਲ 30% 32% ਵੋਟ ਇਜ਼ੀਲੀ ਉਹ ਸੀਟਾਂ ਕੱਢ ਸਕਦਾ। ਬਿਲਕੁਲ। ਇਸ ਕਰਕੇ ਅਕਾਲੀ ਦਲ ਭਾਜਪਾ ਨੇ ਇਕੱਠੇ ਹੋਣਾ ਹੀ ਹੋਣਾ ਔਰ ਟਾਈਮ ਬਣ ਗਿਆ ਹੁਣ ਦੋਨਾਂ ਦਾ, ਕਿਉਂਕਿ ਦੋਨਾਂ ਦੇ ਕੋਲ ਗੇਨ ਕੀਤਾ ਹੋਇਆ ਵੋਟ ਹੈਗਾ ਨਾ ਪੋਟਲੀ 'ਚ। ਅਕਾਲੀ ਵੀ ਕਰਨਗੇ, ਭਾਜਪਾ ਵੀ ਕਰਨਗੇ, ਦੋਨਾਂ ਦੀ ਜ਼ਰੂਰਤ ਆ। ਔਰ ਦੋਨੇ ਹੀ ਕਹਿ ਲਓ ਕਿਤੇ ਨਾ ਕਿਤੇ ਇਸ ਗੱਲ ਤੇ ਇਕੱਠੇ ਖੇਡਦੇ ਨਜ਼ਰ ਆਉਂਦੇ ਕਿ ਨਹੀਂ ਏਕਤਾ। ਤੁਹਾਨੂੰ ਪਤਾ ਨਾ, ਇੱਕ ਗੱਲ ਤੇ ਗੌਰ ਕਰੋ, ਮੈਂ ਹਮੇਸ਼ਾ ਬਿਆਨ ਸੁਣਨੇ ਇੱਥੋਂ ਦੇ ਲੀਡਰਾਂ ਤੇ ਬੜੇ ਮੇਰੇ ਲਈ ਕਹਿ ਲਓ ਕਿ ਖੱਜਲ ਖੁਆਰੀ ਦਾ ਕੰਮ ਹੁੰਦਾ ਹੈ, ਪਰ ਸੁਣਨੇ ਪੈਂਦੇ ਆ। ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਨੇ ਖੇਮ ਕਰਨ ਦੀ ਇੱਕ ਰੈਲੀ 'ਚ ਕਿਹਾ ਕਿ ਪੰਜਾਬ ਦਾ ਸਿੱਖ ਖਾਲਿਸਤਾਨ ਦੀ ਡਿਮਾਂਡ ਨਹੀਂ ਕਰਦਾ। ਇਹ ਉਹ ਬਿਆਨ ਸੀ ਜੋ ਇਸ਼ਾਰਾ ਸੀ ਕਿ ਅਕਾਲੀ ਦਲ ਪੰਜਾਬੀਅਤ, ਜਿਵੇਂ ਇਹਨਾਂ ਨੇ ਮੋਗਾ ਕਾਨਫਰੰਸ ਤੋਂ ਬਾਅਦ ਕਹਿ ਲਓ ਕਿ ਆਪਣੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਸੀ ਉਹਦੇ ਵਿੱਚ ਇੱਕ ਮੋੜ ਲਿਆਂਦਾ, ਤਾਂ ਉਸੇ ਹੀ ਵਿਚਾਰਧਾਰਾ ਨੂੰ ਦੁਬਾਰਾ ਇਹਨਾਂ ਨੇ ਉੱਥੇ ਇੱਕ ਵਾਰੀ ਫਿਰ ਸੁਰਜੀਤ ਕੀਤਾ ਕਿ ਭਾਈ ਅਸੀਂ ਪੰਜਾਬੀਅਤ ਦੇ ਨਾਂ ਤੇ ਅੱਗੇ ਵਧਾਂਗੇ। ਪੰਜਾਬੀਅਤ ਦੇ ਵਿੱਚ ਕੀ ਹੈ ਕਿ ਖਾਸ ਧਰਮ ਦਾ ਧਿਆਨ ਨਹੀਂ, ਖਾਸ ਵਿਚਾਰ ਨੂੰ ਲੈ ਕੇ ਅੱਗੇ ਨਹੀਂ ਵਧਿਆ ਜਾਏਗਾ। ਪੰਜਾਬੀਅਤ ਦੇ ਮਤਲਬ ਕਿ ਹਿੰਦੂ ਵੀ ਸਾਡੇ ਲਈ, ਸਿੱਖ ਵੀ, ਮੁਸਲਮਾਨ ਵੀ, ਈਸਾਈ ਵੀ, ਤਾਂ ਉਹ ਕਿਹਨੂੰ ਇਸ਼ਾਰਾ ਹੈ? ਤਾਂ ਉਹ ਜਦੋਂ ਇਕੱਠੇ ਹੋਣਗੇ ਇਹੀ ਕਹਿਣਗੇ ਕਿ ਪੰਜਾਬੀਅਤ ਵਾਸਤੇ, ਏਕਤਾ ਵਾਸਤੇ ਇਹ ਅਲਾਈਅੰਸ ਜ਼ਰੂਰੀ ਹੈ। ਜੀ। ਕਿਉਂਕਿ ਉਦੋਂ ਤੱਕ ਜਿਹੜੀ ਧਿਰ ਆ, ਮਤਲਬ ਕਿ ਜਿਵੇਂ ਮੈਂ ਕਹਿ ਰਿਹਾ ਵਾਰ-ਵਾਰ, ਅਕਾਲੀ ਦਲ ਅੰਮ੍ਰਿਤਸਰ ਤੋਂ ਬਾਅਦ ਜਿਹੜੀ ਦੂਸਰੀ ਪੰਥਕ ਧਿਰ ਉੱਠੇਗੀ, ਤਾਂ ਉਹਦਾ ਵੀ ਜੇ ਆਪਾਂ ਦੇਖੀਏ ਤਾਂ ਰਾਜਨੀਤਿਕ ਵਿਚਾਰ ਤੇ ਬਹੁਤ ਮਹੱਤਵ ਹੋਏਗਾ ਨਾ ਸਾਰਿਆਂ ਦਾ। ਉਹ ਬਹੁਤ ਜ਼ਰੂਰੀ ਵੇਖਣ ਵਾਲੀ ਚੀਜ਼ ਹੋਏਗੀ। ਜੇ ਉਹ ਜ਼ਿਆਦਾ ਕਹਿ ਲਓ ਖੜਕੇ ਦੜਕੇ ਵਾਲੀ ਹੁੰਦੀ ਹੈ ਤਾਂ ਇਹਨਾਂ ਨੂੰ ਤਾਂ ਬਹੁਤ ਆਸਾਨੀ ਹੋ ਜਾਏਗੀ ਨਾ ਕਿ ਲਓ ਜੀ ਪੰਜਾਬ ਨੂੰ ਖਤਰਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਤਾਂ ਹੁਣ ਵੇਲਾ ਹੈ ਕਿ ਏਕਤਾ ਲਈ ਅਸੀਂ ਇਕੱਠੇ ਹੋਈਏ। ਓਵਰਆਲ ਨੈਸ਼ਨਲ ਲੈਵਲ ਦੇ ਉੱਤੇ ਮੋਦੀ ਹੁਣਾਂ ਦਾ ਬ੍ਰਾਂਡ ਕਾਫੀ ਫਿੱਕਾ ਪੈ ਗਿਆ ਹੈ ਪਹਿਲੋਂ ਦੇ ਨਾਲੋਂ। ਇਸ ਵਾਰ ਸਰਕਾਰ ਬਣ ਜੂਗੀ ਜਾਂ ਰਹਿ ਜੂਗੀ? ਦੇਖੋ ਮਸਲਾ ਸਰਕਾਰ ਬਣਨ ਦਾ ਨਹੀਂ ਸੀਗਾ। ਇਹ ਜਿਹੜਾ ਇਲੈਕਸ਼ਨ ਸੀਗਾ ਇਹ ਡੈਮੋਕ੍ਰੈਟਿਕ ਰਿਫਾਰਮ ਵਾਸਤੇ, ਰਿਜ਼ਰਵੇਸ਼ਨ ਵਾਸਤੇ ਜਾਂ ਇੱਕ ਸਟਰੋਂਗ ਆਪੋਜੀਸ਼ਨ ਵਾਸਤੇ ਹੀ ਲੜਿਆ ਜਾ ਰਿਹਾ ਸੀਗਾ। ਠੀਕ ਹੈ। ਮੈਂ ਸਾਰੇ ਦੇਖੋ, ਮੇਰੇ ਤੋਂ ਨਾ ਪਤਾ ਕੀ ਆ, ਉਡਵੀਆਂ ਗੱਲਾਂ ਨਹੀਂ ਹੁੰਦੀਆਂ। ਤੁਹਾਡੇ ਨਾਲ ਮੇਰਾ ਤਾਲੁਕ, ਰਿਸ਼ਤਾ, ਵਾਸਤਾ ਬਹੁਤ ਲੰਮੇ ਸਮੇਂ ਦਾ। ਮੈਂ ਗੱਲ ਕਰਦਾ ਨਾ, ਮੇਰੀ ਗੱਲ ਬਾਅਦ ਦੇ ਵਿੱਚ ਮਤਲਬ ਕਿ ਕਹਿ ਲਓ ਕਿ ਫਿਰ ਜੱਚ ਜਾਂਦੀ ਹੁੰਦੀ ਹੈ, ਪਹਿਲਾਂ ਗਾਲਾਂ ਹੀ ਕੱਢਦੇ ਸਾਰੇ। ਅੱਛਾ, ਮੈਂ ਇੱਕੋ ਇੱਕ ਬੰਦਾ ਸੀਗਾ ਜਿਹੜਾ ਵਾਰ-ਵਾਰ ਪੰਜਾਬੀ ਦੇ ਬਹੁਤੇ ਪੱਤਰਕਾਰ, ਕਿਉਂਕਿ ਮੋਦੀ ਵਿਰੋਧੀ ਜ਼ਿਆਦਾ ਆਪਣਾ ਸੈਂਟੀਮੈਂਟ ਹੈ ਜੀ, ਉਹ ਵਾਰ-ਵਾਰ ਉਹ ਭੰਡਦੇ ਆ, ਖੁਸ਼ ਕਰ ਦਿੰਦੇ ਆ ਸਰੋਤਿਆਂ ਨੂੰ, ਦਰਸ਼ਕਾਂ ਨੂੰ। ਉਹ ਚਲੋ ਉਹਨਾਂ ਦਾ ਕੰਮ ਕਰਨ ਦਾ ਸਟਾਈਲ ਆ। ਮੈਂ ਇੱਕੋ ਇੱਕ ਬੰਦਾ ਸੀ ਜਿਹੜਾ ਵਾਰ-ਵਾਰ ਕਹਿੰਦਾ ਸੀਗਾ ਕਿ ਮੋਦੀ ਗੇਮ ਚੋਂ ਬਾਹਰ ਨਹੀਂ ਹੈ। ਮੋਦੀ ਦੀ ਲੋਕਪ੍ਰਿਯਤਾ ਇੰਨੀ ਘੱਟ ਨਹੀਂ ਹੈ ਕਿ ਵਨ ਸਾਈਡਡ ਇੰਡੀਆ ਗੱਠਜੋੜ ਜਿੱਤ ਜਾਏਗਾ। ਹਾਂ, ਉਹ ਕਿੱਥੋਂ ਤੱਕ ਜਾਂਦੇ ਆ ਇਹ ਮਾਇਨਾ ਰੱਖਦਾ ਹੈ। ਤਾਂ ਜੇ ਅੱਜ ਹੁਣ ਦੇਖੋ ਅਬ ਕੀ ਬਾਰ 400 ਕੇ ਪਾਰ 400 ਕੇ ਪਾਰ ਕਰਕੇ ਉਹਨਾਂ ਨੇ ਕੀ ਕੀਤਾ ਕਿ ਸੰਘ ਦੇ ਖਿਲਾਫ ਨੱਡਾ ਤੋਂ ਬਿਆਨ ਦਵਾ ਦਿੱਤਾ ਜੀ ਕਿ ਸੰਘ ਦੀ ਸਾਨੂੰ ਜ਼ਰੂਰਤ ਹੀ ਨਹੀਂ। ਸੰਘ ਦੀ ਜ਼ਰੂਰਤ ਅੱਜ ਹੀ ਪੈ ਗਈ ਜੀ। ਸਹੀ ਹੈ। ਫਰਜ਼ ਕਰੋ ਇਸ ਵੇਲੇ ਟ੍ਰੈਂਡ ਕੀ ਹੈ, ਆਪਾਂ ਟ੍ਰੈਂਡ ਤੇ ਨਜ਼ਰ ਮਾਰੀਏ ਤਾਂ 290 ਇਹਨਾਂ ਕੋਲ ਜੀ। 290 ਤੇ 230 ਕਿਹਦੇ ਕੋਲ ਹੈ? ਇੰਡੀਆ ਕੋਲ। ਤੁਸੀਂ ਹੁਣ ਸ਼ਾਮ ਤੱਕ, ਰਾਤ ਤੱਕ ਜੇ ਇਸ ਟ੍ਰੈਂਡ ਨੂੰ ਥੋੜਾ ਜਿਹਾ ਪਲਟ ਦਿਓ, 90 ਤੋਂ 260 ਤੇ ਇਹ ਆ ਗਏ 240-50 ਤੇ, ਮੋਦੀ ਸਾਹਿਬ ਆਪਣੇ ਆਪ ਖਤਮ ਹੋ ਗਏ।
ਤੇ ਮੈਂ ਇਹ ਗੱਲ ਅੱਜ ਤੋਂ ਕਈ ਸਾਲ ਪਹਿਲਾਂ ਪੰਜਾਬੀ ਰੇਡੀਓ US ਤੇ ਕਹੀ ਸੀ ਕਿ ਮੋਦੀ ਉਹ ਰੋਕਿਆ, ਪੁੱਟਿਆ ਨਹੀਂ ਪੁੱਟਿਆ ਜਾਏਗਾ, ਇਹ ਆਪਣੇ ਆਪ ਹੀ ਡਿੱਗੇਗਾ। ਮੋਦੀ ਦਾ ਰੁੱਖ ਆਪਣੇ ਆਪ ਹੀ ਡਿੱਗ ਪਿਆ, ਕਿਉਂਕਿ ਮੋਦੀ ਸਾਹਿਬ ਨੇ ਨਾ ਸੰਘ ਨੂੰ, ਨਾ ਹੋਰ ਜਿਹੜੇ ਇਹਨਾਂ ਦੇ ਪੁਰਾਣੇ ਲੀਡਰ ਸੀ, ਨਾ ਉਹਨਾਂ ਨੂੰ ਨਾਲ ਲਿਆ, ਖੁਦ ਹੰਕਾਰ ਦੇ ਘੋੜੇ ਤੇ ਸਵਾਰ ਹੋ ਕੇ ਨਿਕਲੇ ਹੋਏ ਸੀ। ਤੇ ਯਾਨੀ ਤਾਂ ਉਸ ਚੀਜ਼ ਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ। ਸੰਘ ਨੇ ਸਾਥ ਨਹੀਂ ਦਿੱਤਾ ਪੂਰੀ ਤੌਰ ਤੇ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਬਿਲਕੁਲ ਸਾਥ ਨਹੀਂ ਦਿੱਤਾ। ਉਹਨਾਂ ਨੇ ਦਿਖਾਉਣਾ ਸੀ ਗੁਜਰਾਤੀਆਂ ਨੂੰ ਕਿ ਭਾਈ ਤੁਹਾਡੀ ਔਕਾਤ ਅੱਜ ਕਿੰਨੀ ਕੁ ਆ। ਠੀਕ ਹੈ, ਹੁਣ ਤੁਸੀਂ ਸੋਚ ਕੇ ਦੇਖੋ ਕਿ ਜੇ ਉਸ ਸੂਰਤ ਦੇ ਵਿੱਚ ਜਦੋਂ ਇਹ 60 ਤੇ ਆ ਜਾਂਦੇ ਆ, ਯਾਨੀ 15-30 ਦਾ ਟ੍ਰੈਂਡ ਹੈ, ਕੋਈ ਨਤੀਜੇ ਨਹੀਂ ਗੇ, ਲਾਸਟ ਇਹ ਬਦਲ ਜਾਂਦਾ ਹੈ ਤੇ ਨਤੀਜੇ ਨਿਕਲਦੇ ਆ 260-50 ਤੇ ਆ ਜਾਂਦੀ ਆ ਭਾਜਪਾ, ਜਿਹੜਾ ਕਿ ਮੇਰਾ ਅਨੁਮਾਨ ਸੀ। ਮੈਂ ਮੰਨ ਰਿਹਾ ਸੀਗਾ ਕਿ 230 ਤੋਂ 260-70 ਦੇ ਦਰਮਿਆਨ ਭਾਜਪਾ ਜਾਂ NDA ਲੈ ਜਾਏਗਾ, ਮੇਰਾ ਇਹ ਮੰਨਣਾ ਸੀਗਾ। ਮੈਂ ਇੱਕ ਜਗ੍ਹਾ ਵੀ ਨਹੀਂ ਕਿਹਾ ਕਿ ਭਾਜਪਾ ਇਸ ਗੇਮ ਚੋਂ ਬਾਹਰ ਆ। ਮੈਂ ਹਮੇਸ਼ਾ ਕਹਿ ਰਿਹਾ ਕਿ ਸਿੰਗਲ ਲਾਰਜੈਸਟ ਪਾਰਟੀ ਤਾਂ ਉਹੀ ਹੋਏਗੀ, ਭਾਜਪਾ ਹੀ ਹੋਏਗੀ। ਕਿਉਂਕਿ ਮੇਰੇ ਦੋਸਤ ਇਸ ਵੇਲੇ ਵੱਖ-ਵੱਖ ਸੂਬਿਆਂ 'ਚ ਕੰਮ ਕਰ ਰਹੇ ਆ, ਏਜੰਸੀਆਂ ਚਲਾਉਂਦੇ, ਚਲੋ ਉਹਨਾਂ ਦੇ ਕਿੱਤੇ ਆ, ਮੈਂ ਉਹ ਰਿਵੀਲ ਨਹੀਂ ਕਰਾਂਗਾ। ਉਹ ਸਾਰੀ ਗਰਾਊਂਡ ਦੀ ਰਿਪੋਰਟ ਸੀਗੀ ਆਪਣੇ ਕੋਲ, ਸੀਟ ਬਾਈ ਸੀਟ ਸੀਗੀ ਕਿ ਯੂਪੀ 'ਚ ਕੀ ਹੋਣ ਜਾ ਰਿਹਾ। ਠਾਕੁਰਾਂ ਦੀ ਮੁੱਖ ਮੰਤਰੀ ਅਖੀਰ ਦੇ ਵਿੱਚ ਤੁਸੀਂ ਦੇਖੋ ਨਾ, ਅਖੀਰ ਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ ਹੈ ਕਿ ਜਿਹੜਾ ਆਪਾਂ ਵੇਖਦੇ ਆ ਕਿ CM ਯੋਗੀ ਉਹਨਾਂ ਨੂੰ ਕਹਿਣਾ ਪਿਆ ਕਿ ਭਾਈ ਦੇਖੋ ਇਹ ਮੇਰੇ ਮਤਲਬ ਉਹਨਾਂ ਨੂੰ ਕਹਿਣਾ ਪਿਆ ਅਖੀਰ ਦੇ ਵਿੱਚ। ਯੋਗੀ ਦੀ ਜਦੋਂ ਨਾਰਾਜ਼ਗੀ ਹੋਈ, ਯੂਪੀ ਦੀ ਇੰਟਰਨਲ ਰਿਪੋਰਟ ਜਦੋਂ ਇਹਨਾਂ ਦੇ ਕੋਲ ਆਈ ਤੇ ਇਹਨਾਂ ਨੂੰ ਕਹਿਣਾ ਪਿਆ ਕਿ ਯੋਗੀ ਸਾਹਿਬ ਸਾਡੇ CM ਹੈ, ਮੈਂ ਇਹਨਾਂ ਦਾ ਮੈਂਬਰ ਪਾਰਲੀਮੈਂਟ ਆ, ਖੁਦ ਮੋਦੀ ਸਾਹਿਬ ਨੂੰ। ਤੇ ਇਹ ਮਤਲਬ ਕਿ ਤੁਸੀਂ ਇਸ ਚੀਜ਼ ਨੂੰ ਦੇਖੋ ਕਿ ਜਿਸ ਵੇਲੇ ਇਹ ਹੁਣ 260 ਜਾਂ 70 ਤੱਕ ਵੀ ਰਹਿ ਜਾਂਦੇ ਆ, 272 ਤੱਕ ਵੀ ਇੱਕ ਕਮਜ਼ੋਰ ਸਰਕਾਰ ਹੈ ਨਾ, ਬਿਲਕੁਲ। ਤਾਂ ਉਸ ਵੇਲੇ ਸੰਘ ਦੇ ਜਿਹੜੇ ਉਹ ਬੰਦੇ ਜਿਹੜੇ ਹਾਸ਼ੀਏ ਤੇ ਕੀਤੇ ਆ, ਚਾਹੇ ਭਾਗਵਤ ਆ, ਫਿਰ ਚਾਹੇ ਨਿਤਿਨ ਗਡਕਰੀ ਆ, ਵਸੁੰਧਰਾ ਰਾਜੇ ਸਿੰਧੀਆ, ਜਿਨ੍ਹਾਂ ਦੇ ਪੈਸੇ ਨਾਲ ਭਾਰਤੀ ਜਨਤਾ ਪਾਰਟੀ ਸ਼ੁਰੂ ਹੁੰਦੀ ਹੈ 1980-82 ਚ, ਉਹ ਕਿੱਥੇ ਆ? ਜਿਹੜਾ ਉਹ ਮਾਮਾ ਸ਼ਿਵਰਾਜ ਸਿੰਘ ਚੌਹਾਨ, ਉਹ ਕਿੱਥੇ ਆ? ਸਾਰੇ ਹੀ ਐਕਟਿਵ ਹੋ ਸਕਦੇ ਨੇ। ਉਹ ਸੰਘ ਨਿਤਿਨ ਗਡਕਰੀ ਨੂੰ ਅੱਗੇ ਲਾ ਸਕਦਾ ਹੈ ਜੇ ਲੋੜ ਪਈ, ਕਿਉਂਕਿ ਨਿਤਿਨ ਗਡਕਰੀ ਇੱਕ ਐਸਾ ਵਿਅਕਤੀ ਹੈ ਜਿਹੜਾ ਆਦਰਸ਼ ਨੂੰ ਬਹੁਤ ਆਸਾਨੀ ਨਾਲ ਆਪਦੇ ਪਾਲੇ ਚ ਲਿਆ ਸਕਦਾ ਹੈ, ਯਾਨੀ ਜਿਨ੍ਹਾਂ ਨੇ ਸਮਰਥਨ ਦੇਣਾ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਨਰਿੰਦਰ ਮੋਦੀ ਦਾ ਜਿਹੜਾ ਤਲਿਸਮ ਸੀਗਾ, ਸਰਕਾਰ ਬਣਦੀ ਹੈ ਬਣਾਉਂਦੀ ਹੈ ਜੋ ਮਰਜ਼ੀ ਆ, ਨਰਿੰਦਰ ਮੋਦੀ ਦਾ ਤਲਿਸਮ ਜਿਹੜਾ ਸੀਗਾ ਉਹ ਟੁੱਟ ਗਿਆ। ਨਰਿੰਦਰ ਮੋਦੀ ਦਾ ਜਲਵਾ ਜਿਹੜਾ ਹੈ ਉਹ ਸਮਝ ਲਓ ਅੱਜ ਬਿਖਰ ਗਿਆ। ਐਗਜ਼ਿਟ ਪੋਲ ਤੇ ਮੈਂ ਪਿਛਲੇ 2-3 ਦਿਨ ਤੋਂ ਬੋਲ ਰਿਹਾ ਸੀਗਾ ਕਿ ਇਹ ਐਗਜ਼ਿਟ ਪੋਲ ਜਿਹੜੇ ਆ ਉਹ ਬਿਲਕੁਲ ਆਪੋਜ਼ਿਟ ਆ ਐਗਜ਼ੈਕਟ ਪੋਲ ਤੋਂ। ਬਿਲਕੁਲ ਜੀ ਬਿਲਕੁਲ। ਕੀ ਮੋਦੀ ਆਪਣੇ ਆਪ ਚਲੇ ਜਾਣਗੇ ਜਾਂ ਹੌਲੀ ਹੌਲੀ ਇਹਨਾਂ ਨੂੰ ਕਰਨਾ ਪਊ ਸਾਈਡ ਤੇ? ਜਾਣਾ ਪੈਣਾ ਜੀ, ਜਾਣਾ ਪੈਣਾ, ਛੱਡ ਕੇ ਆਵਾਂਗੇ। ਹੋਰ ਦੱਸੋ। ਇਹ ਵੀ ਮਾਰਗਦਰਸ਼ਨ ਮੰਡਲੀ ਜੀ ਜਾਣਗੇ ਨਹੀਂ ਇਹਨਾਂ ਨੂੰ ਇੱਕ ਘਰ ਮਿਲ ਜਾਣਾ, ਉੱਥੇ ਮੋਰ ਸ਼ੋਰ ਰੱਖਣਗੇ ਆਪਦਾ, ਤਲੀਆਂ ਤੇ ਚੋਗ ਚ ਬਸ। ਹਾਂਜੀ, ਅੰਬ ਚੁੱਪਣਗੇ। ਮਤਲਬ ਕਿ ਇਹਨਾਂ ਦਾ ਹਾਲ ਉਹੀ ਹੋਣਾ ਜੋ ਵਾਜਪਾਈ ਵਾਲਾ ਹੋਇਆ ਸੀਗਾ, ਅਡਵਾਨੀ ਵਾਲਾ ਹੋਇਆ ਸੀਗਾ। ਹਾਂ ਜੀ, ਉਹੀ ਹਾਲ ਹੋਣਾ, ਤੁਸੀਂ ਦੇਖੀ ਜਾਇਓ। ਇਹਨਾਂ ਨੂੰ ਕਲਾਪੇ ਚ ਹੀ ਰਹਿਣਾ ਪੈਣਾ। ਤਾਂ ਗੱਲ ਇਹ ਆ ਕਿ ਨਰਿੰਦਰ ਮੋਦੀ ਨੇ ਚਮਦੀਆਂ ਜੋ ਚਲਾ ਲੀਆਂ, ਜੋ ਫਿਰਕਾ ਪ੍ਰਸਤੀ ਫੈਲਾਉਣੀ ਸੀ ਫੈਲਾ ਦਿੱਤੀ, ਜੋ ਇਸ ਸਮਾਜ ਦੇ ਅੰਦਰ ਵੰਡਣਾ ਸੀ ਵੰਡ ਦਿੱਤਾ। ਤਾਂ ਇਹਨਾਂ ਦਾ ਅੱਜ ਕਹਿ ਲਓ ਕਿ ਬਿਲਕੁਲ ਜਿੱਦਾਂ ਕਹਿ ਲਈਏ ਕਿ ਖੇਡ ਜਿਹੜਾ ਹੈ ਨਾ ਉਹ ਗਿਆ। ਤੇ ਦੂਜੀ ਚੀਜ਼ ਆ, ਇੰਡੀਆ ਦੀ ਖੂਬਸੂਰਤੀ ਹੁਣ ਤੱਕ ਇਹ ਰਹੀ ਆ ਕਿ ਇੱਥੇ ਜਿਹੜਾ ਸੱਤਾ ਪਰਿਵਰਤਨ ਆ, ਜਿਵੇਂ US ਦੇ ਵਿੱਚ ਕੈਪੀਟਲ ਹਿਲ ਦੀ ਘਟਨਾ ਤੋਂ ਪਹਿਲਾਂ ਉੱਥੇ ਇੱਕ ਖੂਬਸੂਰਤੀ ਸੀ ਕਿ ਭਾਈ ਸੱਤਾ ਦਾ ਪਰਿਵਰਤਨ ਬਹੁਤ ਆਰਾਮ ਨਾਲ ਹੁੰਦਾ। ਤਾਂ ਇੰਡੀਆ ਦਾ ਇੱਕ ਇਤਿਹਾਸ ਹੈ ਕਿ ਸੱਤਾ ਪਰਿਵਰਤਨ ਇੱਥੇ ਇਸ ਤਰ੍ਹਾਂ ਹੁੰਦਾ ਕਿ ਜਿੱਤਣ ਵਾਲੇ ਨੂੰ ਹਾਰਨ ਵਾਲਾ ਜਿਹੜਾ ਉਹ ਗੁਲਦਸਤਾ ਦੇ ਕੇ ਤੁਰਦਾ ਬਣਦਾ। ਜੇ ਇਹਨਾਂ ਨੇ ਕੋਈ ਚੈ ਪੈ ਕੀਤੀ ਤਾਂ ਲੋਕ ਐਤਕੀ ਇਹਨਾਂ ਨੂੰ ਕੁੱਟਣਗੇ ਬਹੁਤ। ਤੁਹਾਨੂੰ ਮੈਂ ਦੱਸ ਦਿੰਦਾ, ਅੱਜ ਵੀ ਜੇ ਤੁਸੀਂ ਦੇਖੋਗੇ ਤਾਂ ਯੂਪੀ ਦੇ ਵਿੱਚ ਲੋਕ, ਕੱਲ ਹੀ ਉਹਨੇ ਅਖਿਲੇਸ਼ ਯਾਦਵ ਨੇ ਆਖਿਆ ਸੀ ਨਾ ਸਿਰ ਤੇ ਕਫਨ ਬੰਨ ਲਓ ਜੀ, ਠੀਕ ਹੈ। ਇਹਦਾ ਇੱਕ ਕੈਂਡੀਡੇਟ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਸੀ DM ਨੂੰ ਕਿ ਜੇ ਤੂੰ ਮੇਰੇ ਨਾਲ ਐਤਕੀ ਮਾੜੀ ਕੀਤੀ ਨਾ 19 ਵਾਲੀ, ਜਾਂ ਤਾਂ ਤੇਰੀ ਲਾਸ਼ ਉੱਠੂ ਜਾਂ ਮੇਰੀ ਲਾਸ਼ ਉੱਠੂ।
ਜੀ ਜੀ, ਮਤਲਬ ਕਿ ਇੱਥੋਂ ਤੱਕ ਕਹਾਣੀਆਂ ਗਈਆਂ ਨੇ। ਜੇ ਇਹ ਕੋਈ ਚੈਂਪ ਕਰਨਗੇ ਤਾਂ ਮੇਰੇ ਖਿਆਲ ਦੇ ਨਾਲ ਫਿਰ ਹੁਣ ਦੂਜੀ ਤਸੱਲੀ ਵਾਲੀ ਗੱਲ ਹੋਊਗੀ। ਇਹੀ ਹੈ ਕਿ ਜੇ ਤੁਸੀਂ ਜਿੱਤਦੇ ਵੀ ਹੋ ਤਾਂ ਇੱਕ ਬੜੀ ਕਮਜ਼ੋਰ ਸਰਕਾਰ ਲੈ ਕੇ ਆ ਰਹੇ ਹੋ, ਉਹਨੂੰ ਚਲਾਓ ਜਿਵੇਂ ਮਰਜ਼ੀ ਕਰੋ। ਤੇ ਜੇ ਤੁਸੀਂ ਮਤਲਬ ਕਿ ਹਾਰਦੇ ਹੋ ਤਾਂ ਉਸ ਹਾਰ ਨੂੰ ਪ੍ਰਵਾਨ ਕਰੋ ਤੇ ਚੁੱਪ ਕਰਕੇ ਗੁਜਰਾਤ ਨੂੰ ਚਾਲੇ ਪਾ ਦਿਓ। ਜੀ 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 ਬਿਲਕੁਲ। ਸੋ ਮਿੰਟੂ ਜੀ, ਜਿਹੜੀ ਯੂਪੀ ਦੇ ਵਿੱਚ ਜਿਹੜੀ ਸਿਚੁਏਸ਼ਨ ਆ ਟੋਟਲੀ ਚੇਂਜ ਹੋਈ ਆ। ਐਨਡੀਏ 37 ਸੀਟਾਂ ਤੇ 27 ਜਿਹੜੀਆਂ ਡਾਊਨ ਜਾ ਰਹੀ ਆ। ਇੰਡੀਆ ਵਾਲੇ 41 ਤੇ 35 ਸੀਟਾਂ ਅਪ, ਅਦਰਸ 2 ਆ। ਯੂਪੀ ਦੇ ਵਿੱਚ ਬਹੁਤ ਵੱਡਾ ਝਟਕਾ ਬੀਜੇਪੀ ਨੂੰ ਲੱਗਾ। ਹਾਂਜੀ, ਯੂਪੀ, ਮੈਂ ਤੁਹਾਨੂੰ ਅੱਗੇ ਦੱਸਿਆ ਨਾ ਕਿ ਯੂਪੀ ਦੇ ਵਿੱਚੋਂ ਇਹ ਰਿਪੋਰਟਾਂ ਆ ਰਹੀਆਂ ਸੀਗੀਆਂ। ਯੂਪੀ 'ਚ ਕੀ ਹੋਇਆ ਕਿ ਮੈਂ ਮੇਨਲੀ ਜੇ ਤੁਸੀਂ ਉਸ ਚੀਜ਼ ਨੂੰ ਸਮਝਣਾ ਹੈ ਤਾਂ ਉਹ ਕੀ ਹੋਇਆ ਕਿ ਜਿਹੜਾ ਇੱਕ ਤੇ ਸਮਾਜਵਾਦੀ ਪਾਰਟੀਆਂ ਨੇ ਟਿਕਟਾਂ ਦੀ ਵੰਡ ਦਾ ਕੰਮ ਕੀਤਾ ਸੀਗਾ, ਬੜਾ ਆਲਾ ਤਰੀਨ ਸੀਗਾ। ਠੀਕ ਹੈ। ਮਤਲਬ ਕਿ ਸਿਰਫ ਆਪਦੀ ਫੈਮਿਲੀ ਨੂੰ, ਯਾਦਵਾਂ ਨੂੰ ਉਹਨਾਂ ਨੇ 5 ਦਿੱਤੀਆਂ, ਬਾਕੀ ਕਿਸੇ ਯਾਦਵ ਨੂੰ ਟਿਕਟ ਹੀ ਨਹੀਂ ਦਿੱਤੀ ਉਹਨਾਂ ਨੇ ਆਪਦੇ ਸਮਾਜ 'ਚ। ਠੀਕ ਹੈ। ਉਹ ਟਿਕਟਾਂ ਕਾ ਦਿੱਤੀਆਂ ਗਈਆਂ ਕੁਰਮੀਆਂ ਨੂੰ, ਨਿਸ਼ਾਦਾਂ ਨੂੰ। ਮਤਲਬ ਕਿ ਇਸ ਤਰ੍ਹਾਂ ਸਮੀਕਰਨ ਫਿੱਟ ਬਿਠਾਏ ਗਏ। ਠੀਕ ਹੈ। ਮੁਸਲਮਾਨ ਵੀ ਲੈ ਲਿਆ ਨਾਲ, ਅਤੀ ਪਛੜਾ ਵਰਗ ਵੀ ਲੈ ਲਿਆ, ਯਾਦਵ ਆ ਹੀ ਗਏ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਰਿਜ਼ਰਵੇਸ਼ਨ ਦੇ ਨਾਮ ਤੇ ਜਾਂ ਸੰਵਿਧਾਨ ਦੇ ਨਾਮ ਤੇ ਬਈ ਫਿਰ ਜਿਹੜਾ ਸਾਰਾ ਕੁਝ ਹੋਇਆ ਉਹ ਨੈਰੇਟਿਵ ਬਣਿਆ। ਹੋਰ ਰਾਹੁਲ ਠੀਕ ਹੋ? ਅੱਛਾ, ਜੋ ਨੈਰੇਟਿਵ ਬਣਿਆ, ਜਿਹੜਾ ਉਹ ਨੈਰੇਟਿਵ ਬਣਿਆ, ਉਸ ਨੈਰੇਟਿਵ ਨੇ ਆਖਿਆ ਕਿ ਭੈਣ ਜੀ ਅਬ ਕੀ ਵਾਰ ਮਾਫੀ ਦਿਓ ਸਰਕਾਰ। ਦਲਿਤ ਨੇ ਵੀ ਕਿਹਾ ਕਿ ਹੁਣ ਤਾਂ ਰਿਜ਼ਰਵੇਸ਼ਨ ਬਚਾਉਣ ਦਾ ਮਸਲਾ ਹੈ, ਸੰਵਿਧਾਨ ਬਚਾਉਣ ਦਾ ਮਸਲਾ। ਉਹਨਾਂ ਨੇ ਹਾਥੀ ਤੋਂ ਮਾਰੀ ਛਾਲ। ਥੱਲੇ ਜਾਂਦਾ ਸੀ ਸਾਈਕਲ, ਜਿਹੜੀ ਸਾਈਕਲ ਦੇ ਪਿਛਲੀ ਕਾਠੀ ਸੀ ਉਹ ਕਾਠੀ ਤੇ ਬੈਠ ਗਏ। ਤਾਂ ਯੂਪੀ 'ਚ ਕਹਾਣੀ ਤਕਰੀਬਨ ਇਹ ਵਾਪਰ ਰਹੀ ਆ। ਤੁਸੀਂ ਦੇਖੋ ਰਾਮ ਮੰਦਿਰ ਦਾ ਮੁੱਦਾ ਵੀ ਨਹੀਂ ਚੱਲਿਆ। ਜੀ ਜੀ, ਲੱਲੂ ਸਿੰਘ ਦੀ ਸੀਟ ਫਸ ਗਈ। ਲੱਲੂ ਸਿੰਘ ਪਿੱਛੇ ਜਾ ਰਿਹਾ ਅਯੋਧਿਆ ਤੋਂ। ਅਯੋਧਿਆ ਇਹ ਬਹੁਤ ਵੱਡੀ ਗੱਲ ਹੈ। ਬਿਲਕੁਲ। ਰਾਮ ਮੰਦਿਰ ਦਾ ਲੱਲੂ ਸਿੰਘ ਪਿੱਛੇ ਜਾ ਰਿਹਾ। ਮਿੰਟੂ ਜੀ, ਉੱਤੇ ਇਹ ਵੀ ਕਾਰਨ ਸੀ ਕਿ ਬਹੁਤ ਸਾਰੇ ਜਿਹੜੇ ਹਿੰਦੂ ਲੋਕ ਹੈ ਨਾ ਜੀ, ਉਹ ਵੀ ਅਪਸੈਟ ਸੀ ਜਿੱਥੇ ਰਾਮ ਮੰਦਿਰ ਬਣਿਆ। ਇਹ ਨਹੀਂ ਘਰ ਬਹੁਤ ਢਾਏ ਲੋਕਾਂ ਦੇ, ਗਰੀਬਾਂ ਦੇ, ਧੱਕੇ ਦੇ ਨਾਲ ਉੱਥੇ ਸੜਕਾਂ ਚੌੜੀਆਂ, ਬਲਡੋਜ਼ਰ ਵੀ ਬਹੁਤ ਚੱਲਿਆ ਸੀ ਉੱਥੇ। ਇੱਕ ਚੀਜ਼ ਹੋਰ ਵੀ ਸੀ ਰਾਜਕਰਨ, ਉੱਥੇ ਇੱਕ ਚੀਜ਼ ਹੋਰ ਵੀ ਸੀ ਕਿ ਬਈ ਮਤਲਬ ਕਿ ਜਿਹੜੇ ਲੋਕ ਉੱਥੇ ਆ ਕੇ ਵੱਡੇ ਠੇਕੇ ਠੁਕੇ ਲੈ ਰਹੇ ਸੀਗੇ ਜੀ ਜੀ, ਤਾਂ ਉਹ ਗੁਜਰਾਤੀ ਸੀਗੇ। ਬਿਲਕੁਲ। ਗੁਜਰਾਤ ਗੁਜਰਾਤ ਲੌਬੀ ਜਿਹੜੀ ਆ, ਗੁਜਰਾਤ ਲੌਬੀ ਨੇ ਮਿੰਟੂ ਜੀ ਕੈਪਚਰ ਕਰ ਲਿਆ ਸਾਰਾ ਕੁਝ। ਹਾਂਜੀ, ਇੱਥੋਂ ਤੱਕ ਕਿ ਅਡਾਨੀ ਦੇ ਜਿਹੜੇ ਮਤਲਬ ਕਿ ਹੈਗੇ ਸੀਗੇ ਸੰਗੀ ਸਾਥੀ, ਉਹਨਾਂ ਨੇ ਗਰੀਬ ਕਿਸਾਨਾਂ ਤੋਂ ਛਲ ਦੇ ਨਾਲ ਜ਼ਮੀਨ ਹਾਸਲ ਕਰਕੇ ਉਹ ਮਹਿੰਗੇ ਭਾਅ ਦੀਆਂ ਮੁੜ ਕੇ ਕਲੋਨੀਆਂ ਕੱਟ ਦਿੱਤੀਆਂ, ਕਿਉਂਕਿ 에ਅਰਪੋਰਟ ਦੇ ਲਾਗੇ ਸੀ ਉਹ ਜ਼ਮੀਨ। ਇਹਨਾਂ ਨੂੰ ਪਤਾ ਸੀ 에ਅਰਪੋਰਟ ਬਣੇਗਾ ਇੱਥੇ। ਅੱਛਾ ਮਿੰਟੂ ਜੀ, ਇੱਕ ਨਾਰਾਜ਼ਗੀ ਸੀ। ਹਾਂਜੀ ਕਰ ਲਓ ਕੰਪਲੀਟ ਗੱਲ, ਮੈਂ ਫਿਰ ਪੁੱਛਦਾ ਗੱਲ। ਹਾਂਜੀ ਜੀ, ਮੈਂ ਕਿਹਾ ਜੀ ਉਹ ਵੀ ਇੱਕ ਨਾਰਾਜ਼ਗੀ ਸੀ ਸਥਾਨਕ ਲੋਕਾਂ ਦੀ ਕਿ ਭਾਈ ਤੁਸੀਂ ਇੱਕ ਤੇ ਧਰਮ ਦੇ ਨਾਮ ਤੇ ਸਾਰੇ ਜਿਹੜੇ ਲੋਕਲ ਮੁੱਦੇ ਆ ਤਾਂ ਭਾਈ ਉਹ ਤੁਸੀਂ ਸਾਰੇ ਜਿਹੜੇ ਆ ਉਹ ਕਰ ਰਹੇ ਹੋ। ਜੀ ਇੱਕ ਮਿੰਟ ਜੀ, ਬਿਲਕੁਲ ਆਪਣੇ ਨਾਲ ਜੁੜੇ ਨੇ ਮਿੰਟੂ ਕਸਰੀਆ ਜੀ, ਜਿਨ੍ਹਾਂ ਦੇ ਨਾਲ ਆਪਾਂ ਚਰਚਾ ਕਰ ਰਹੇ ਹਾਂ। ਮਿੰਟੂ ਜੀ ਕੋਈ ਗੱਲ ਨਹੀਂ। ਹਾਂਜੀ ਮਿੰਟੂ ਜੀ, ਜਿਹੜੀ ਇੱਕ ਚੀਜ਼ ਕੋਈ ਗੱਲ, ਮੈਂ ਖੜਾ ਰਸਤੇ 'ਚ, ਹੁਣ ਮੈਨੂੰ ਸਾਰੇ ਜਾਣਦੇ ਆ, ਉਹ ਸਾਰੇ ਵਜੇ ਕਾਂਗਰਸ। ਬਿਲਕੁਲ। ਅੱਛਾ ਮਿੰਟੂ ਜੀ, ਮੈਂ ਇੱਕ ਚੀਜ਼ ਜਿਹੜੀ ਪੁੱਛਣਾ ਚਾਹੁੰਦਾ, ਹੁਣ ਜਦੋਂ ਐਗਜ਼ਿਟ ਪੋਲ ਆਏ, ਸੈਂਸੈਕਸ ਨੇ ਛਾਲ ਮਾਰੀ, ਕੀ ਇਹ ਪਲਾਂਟਡ ਇਹ ਚੀਜ਼ ਸੀ? ਇਹਨੂੰ ਇਸ ਐਂਗਲ ਤੋਂ ਵੀ ਦੇਖਿਆ ਜਾਵੇ, ਅੱਜ ਹੁਣ ਡਿੱਗੀ ਵੀ ਬੜੀ ਹੈ। ਤਾਂ ਡਿੱਗਣੀ ਹੈ। ਮਾਰਕੀਟ ਦੇ ਪਿਲਰ ਕੌਣ ਆ? ਅਡਾਨੀ ਸਾਹਿਬ। ਤੁਸੀਂ ਦੇਖੋ ਕਿ ਜਿਸ ਦਿਨ ਐਗਜ਼ਿਟ ਪੋਲ ਆਏ ਉਸੇ ਦਿਨ ਇੱਕ ਨਿਊਜ਼ ਆਉਂਦੀ ਆ ਕਿ ਅਡਾਨੀ ਸਾਹਿਬ ਮੁੜ ਤੋਂ ਏਸ਼ੀਆ ਦੇ ਦੌਲਤਮੰਦ ਬੰਦੇ ਬਣੇ। ਤਾਂ ਤੁਸੀਂ ਸੋਚ ਸਕਦੇ ਹੋ ਕਿ ਫਾਇਦਾ ਕਿਹਨੂੰ ਮਿਲਿਆ। ਫਿਰ ਦੂਜੀ ਗੱਲ ਹੈ ਅੰਬਾਨੀ ਸਾਹਿਬ, ਇਹਨਾਂ ਦਾ ਤੁਸੀਂ ਏਦਾਂ ਕਰੋ, ਤੁਸੀਂ ਇੱਥੇ ਬੈਠੇ ਹੋਗੇ, ਮੈਂ ਤਾਂ ਹੁਣ ਗੱਡੀ 'ਚ ਬੈਠਾ, ਤੁਸੀਂ ਦੇਖ ਕੇ ਦੱਸੋ ਮੈਨੂੰ ਕਿ ਦੋਨਾਂ ਕੰਪਨੀਆਂ ਦਾ ਜਿਹੜਾ ਮਾਰਕੀਟ ਕੈਪ ਸੀਗਾ 2014 ਚ ਕੀ ਸੀ ਤੇ 24 ਚ ਕੀ ਆ? 24 ਚ ਕੀ ਹੈ, ਬਿਲਕੁਲ ਜੀ ਜੀ। ਤਾਂ ਮਾਰਕੀਟ ਦਾ ਬਹੁਤ ਵੱਡਾ ਜਿਹੜਾ ਹਿੱਸਾ ਸੀ ਉਹ ਦੋ ਕੰਪਨੀਆਂ ਦੇ ਹੱਥ ਹੇਠ ਆ ਗਿਆ। ਤਾਂ ਅੱਜ ਉਹਨਾਂ ਨੇ ਆਖਿਆ ਕਿ ਮੋਦੀ ਸਾਹਿਬ ਹੁਣ ਕੁਛ ਤਾਂ ਦੇ ਜਾਂਦੇ ਆ। ਉਹਨੇ ਕਿਹਾ ਠੀਕ ਹੈ, ਮੈਂ ਕੀ ਦੇਵਾਂ, ਨਿਸ਼ਾਨੀ ਹੋ ਜਿਵੇਂ ਆਪਾਂ ਨੇ ਜਾਂਦੀ ਵਾਰ ਨਿਸ਼ਾਨੀ ਦੇ ਹਾਂਜੀ। ਉਹ ਕਹਿੰਦੇ ਵੀ ਗੱਲ ਇਹ ਆ ਕਿ ਦੇ ਕੁਛ। ਉਹਨੇ ਕਿਹਾ ਗੱਲ ਹੀ ਕੋਈ ਨਹੀਂ। ਉਹਨੇ ਕਿਹਾ ਮੋਟਾ ਬਾਈ ਕੁਛ ਕਰ। ਮੋਟਾ ਬਾਈ ਨੇ ਕਿਹਾ ਵੀ ਪੈਨ ਤੇ ਕਾਗਜ਼ ਚੱਕੋ, ਲਿਖੋ ਐਗਜ਼ਿਟ ਪੋਲ। ਮੋਟਾ ਬਾਈ ਨੇ ਸੱਦਿਆ ਹਰੇਨ ਜੋਸ਼ੀ ਨੂੰ। ਹੁਣ ਇਹ ਨਾ ਪੁੱਛੋ ਕਿ ਕਿੱਥੇ ਕੰਮ ਕਰਦਾ। ਹਰੇਨ ਜੋਸ਼ੀ ਨੂੰ ਕਿਹਾ ਅਰੇ ਭਾਈ ਸਰ ਬਣਾਓ ਐਗਜ਼ਿਟ ਪੋਲ, ਬਣਾਓ ਮੋਟਾ ਬਾਈ ਦਾ ਹੁਕਮ ਹੈ। ਹਰੇਨ ਜੋਸ਼ੀ ਨੇ ਵਾਇਆ ਪੈਨ,
ਤੇ ਸਾਰੇ ਚੈਨਲਾਂ ਨੂੰ ਭੇਜ ਦਿੱਤਾ। ਉਹ ਚੈਨਲ ਕਿਹੜੇ ਸੀਗੇ ਮੈਂ ਕੱਲ ਹੀ ਦੱਸ ਕੇ ਹਟਿਆ ਪ੍ਰਵੀਨ ਨੂੰ ਕਿ ਚੈਨਲ ਜਿੰਨਾ ਨੈਸ਼ਨਲ ਮੀਡੀਆ ਹੈ ਉਹਦਾ 95% ਭਾਰਤੀ ਜਨਤਾ ਪਾਰਟੀ ਦੇ ਜਾਂ ਤਾਂ ਕਾਰਪੋਰੇਟ ਸਾਥੀਆਂ ਦਾ ਜਾਂ ਇਹਨਾਂ ਦੇ ਆਪਣੇ ਆਗੂਆਂ ਦਾ। ਸੋ ਇਸ ਵਾਸਤੇ ਜਿਹੜੇ ਐਗਜ਼ਿਟ ਪੋਲ ਸੀ, ਮੈਂ ਉਦੋਂ ਮੈਨੂੰ ਯਾਦ ਆ ਸ਼ਨੀਵਾਰ ਇਹਨਾਂ ਨੇ ਖਰਾਬ ਕੀਤਾ ਸਾਰਿਆਂ ਦਾ। ਉਹ ਮੇਰੇ ਖੁਦ ਦੇ ਦੋਸਤ ਉਹ ਕਹਿੰਦੇ ਯਾਰ ਅਸੀਂ ਤਾਂ ਵੀਰਾਂ ਬੁਰਾ ਲੈ ਕੇ ਬੈਠੇ ਸੀ ਯਾਰ, ਸਾਡੀ ਤਾਂ ਮਤਲਬ ਕਿ ਕੀ ਕਹੀਏ। ਬਿਲਕੁਲ ਉਹ ਮੈਂ ਕਿਹਾ ਯਾਰ ਇਹਨਾਂ ਐਗਜ਼ਿਟ ਪੋਲਾਂ ਤੇ ਨਾ ਜਾਓ, ਨਾ ਜਾਓ। ਅੱਛਾ, ਅਗਲਾ ਦਿਨ ਸੀ ਐਤਵਾਰ, ਮੈਂ ਸਾਰਾ ਡਾਟਾ ਕੱਢਿਆ 2004 ਤੋਂ ਲੈ ਕੇ, तो ਦੇਖਿਆ ਕਿ ਕੋਈ ਵੀ ਐਗਜ਼ਿਟ ਪੋਲ ਇੰਡੀਆ ਦਾ ਸਟੀਕ ਹੈ ਹੀ ਨਹੀਂ ਹੈ ਅੱਜ ਤੱਕ। ਹਰੇਕ ਵਾਰ ਕੀ ਹੁੰਦਾ ਹੈ ਕਿ 15-20 ਪਲੇਅਰ ਆ ਜਾਂਦੇ, ਉਹਦੇ ਚੋਂ 1-2 ਜਿਹੜੇ ਨੇੜੇ ਪਹੁੰਚ ਜਾਂਦੇ, ਲਓ ਜੀ ਐਗਜ਼ਿਟ ਪੋਲ ਸੱਚਾ ਹੋ ਗਿਆ। ਲੋਕੀ ਇਹ ਤਾਂ ਦੇਖਦੇ ਹੀ ਨਹੀਂ ਵਿਚਾਰੇ ਕਿ ਜਿਹੜੇ 15-16 ਸੀ ਜਿਹੜੇ ਉਹ ਤਾਂ ਝੂਠੇ ਸਾਬਤ ਹੋਏ। ਫਿਰ ਇਸ ਐਗਜ਼ਿਟ ਪੋਲ ਦੇ ਵਿੱਚੋਂ ਖਾਮੀਆਂ ਜਿਹੜੀਆਂ ਸੀ ਉਹ ਫੜੀਆਂ ਗਈਆਂ, ਪਹਿਲੀ ਵਾਰ ਐਕਸਪੋਜ਼ ਹੋ ਗਿਆ ਸਾਰਾ ਸੈਂਪਲ ਸਰਵੇ। ਫਿਰ ਮੈਂ ਜਦੋਂ ਵੇਖਿਆ ਕਿ ਯਾਰ ਟੋਟਲ ਵੋਟਰ ਕਿੰਨਾ 98 ਕਰੋੜ, ਪੋਲ ਕਿੰਨਾ ਹੋਇਆ 64 ਕਰੋੜ, ਸੈਂਪਲ ਸਰਵੇ ਕਿੰਨਾ, ਸੈਂਪਲ ਸਰਵੇ ਹੈਗਾ 2 ਤੋਂ 5 ਲੱਖ ਦਾ। ਤੇ ਯਾਰ 2 ਤੋਂ 5 ਲੱਖ ਤੇ ਯੂਪੀ ਦੇ ਵਿੱਚ ਜੇ ਮੋਟੇ ਤੌਰ ਤੇ ਲਾਈਏ ਤਾਂ ਇਹ 1.5 ਲੱਖ ਦੇ ਕਰੀਬ ਤਾਂ ਬੂਥ ਹੀ ਆ। ਸੋ ਇਸ ਕਰਕੇ ਕਿ ਮਾਈਕਰੋ ਲੈਵਲ ਤੇ ਜਾਂ ਕਹਿ ਲੋ ਕਿ ਪਾਰਦਰਸ਼ਤਾ ਦੇ ਨਾਲ ਇਹ ਐਗਜ਼ਿਟ ਪੋਲ ਹੋਏ ਨਹੀਂ, ਬਲਕਿ ਇਹ ਐਗਜ਼ਿਟ ਪੋਲ ਝਰੀਟੇ ਗਏ ਤਾਂ ਕਿ ਜਿਹੜਾ ਵਿਰੋਧੀ ਆ ਉਹਨੂੰ ਮਨੋਵਿਗਿਆਨਕ ਤੌਰ ਤੇ ਜਾਂ ਮਾਨਸਿਕ ਤੌਰ ਤੇ ਬਿਲਕੁਲ ਗੇਮ ਚੋਂ ਬਾਹਰ ਕਰ ਦਿਓ। ਅੱਜ 15% ਡਾਊਨ ਆ ਰਿਹਾ ਸੀ, ਮੈਂ ਜਿਵੇਂ ਤੁਹਾਨੂੰ ਦੱਸਿਆ। ਹਾਂਜੀ, ਮੈਂ ਕਿਹਾ ਅੱਜ 15% ਡਾਊਨ ਚੱਲ ਰਿਹਾ ਅਡਾਨੀ। ਹਾਂਜੀ, ਉਹ ਡਾਊਨ ਜ਼ਿਆਦਾ ਹੀ ਚੱਲੇਗਾ ਹੁਣ, ਗਾਂ ਜੇ ਸਰਕਾਰ ਚੱਲੇਗੀ ਤਾਂ ਡਾਊਨ ਹੀ ਚੱਲੇਗਾ। ਪਰ ਗੱਲ ਇਹ ਆ ਕਿ ਦੇਖੋ ਨੋ ਡਾਊਟ ਇੰਡੀਆ ਦੀ ਇਕਨੋਮੀ ਸ਼ਾਨਦਾਰ ਆ, ਇਹਨੇ 30-35 ਤੱਕ ਇਸੇ ਤਰ੍ਹਾਂ ਹੀ ਗਰੋ ਕਰਨਾ। ਸਗੋਂ ਮੈਂ ਤਾਂ ਕਹੂੰਗਾ ਤੁਸੀਂ ਇੱਧਰ ਕਰਿਆ ਕਰੋ ਇਨਵੈਸਟ ਯਾਰ, ਕੋਈ ਗੱਲ ਨਹੀਂ ਹੈ, ਕੋਈ ਵੀ ਸਰਕਾਰ ਆਵੇ ਕੋਈ ਜਾਵੇ ਤਾਂ ਇਹ ਤੇ ਸਾਫ਼ ਆ, ਸਪਸ਼ਟ ਆ। ਪਰ ਅਡਾਨੀ ਅੰਬਾਨੀ ਨੇ ਜੋ ਕੰਮ ਕਰਨਾ ਸੀ ਉਹ ਕਰ ਲਿਆ, ਉਹ ਕਰ ਚੁੱਕੇ ਆ, ਉਹਨਾਂ ਦੀ ਡਿਊਟੀ ਡਨ ਹੋ ਗਈ ਆ। ਇਹ ਨਹੀਂ ਹੈ ਕਿ ਉਹ ਇਸ ਸਰਕਾਰ 'ਚ ਨਹੀਂ ਕਮਾਉਣਗੇ, ਤੁਸੀਂ ਦੇਖਣਾ ਕਿਉਂਕਿ ਅਡਾਨੀ ਅੰਬਾਨੀ ਦਾ ਨਾਂ ਵੀ ਲੈ ਚੁੱਕੇ ਨੇ ਮੋਦੀ ਸਾਹਿਬ। ਹੋ ਸਕਦਾ ਕਿ ਪਹਿਲਾਂ ਹੀ ਸੱਦਾ ਪੱਤਰ ਗਿਆ ਚਲਾ ਹੋਵੇ। ਸਰਕਾਰਾਂ ਤੇ ਕਾਰਪੋਰੇਟ ਹੀ ਚਲਾਉਂਦੀਆਂ ਨੇ ਨਾ, ਬਿਲਕੁਲ। ਸੋ ਇਸ ਕਰਕੇ ਉਹਨਾਂ ਨੇ ਕਮਾਈ ਨਿਰੰਤਰ ਕਰਦੇ ਰਹਿਣਾ ਹੈ। ਕੋਈ ਇਹ ਨਹੀਂ ਹੈ ਕਿ ਅਡਾਨੀ ਅੰਬਾਨੀ ਕੋਈ ਇਸ ਮੁਲਕ ਵਾਸਤੇ ਸਰਾਪ ਹੈ, ਬਹੁਤ ਸਾਰਾ ਰੁਜ਼ਗਾਰ ਵੀ ਦਿੰਦੇ, ਸਭ ਕੁਝ ਕੱਢਦੇ ਆ। ਪਰ ਜਿਸ ਤਰ੍ਹਾਂ ਇਸ ਬੰਦੇ ਨੇ ਜਾਂ ਇਸ ਗੁਜਰਾਤ ਲੌਬੀ ਦੀ ਜੋੜੀ ਨੇ ਇਸ ਕਾਰਪੋਰੇਟ ਮੁਕਾਬਲੇ ਨੂੰ ਇੱਕ ਤਰਫਾ ਬਣਾਇਆ, ਜਿਸ ਤਰ੍ਹਾਂ ਸੇਬੀ ਦੀਆਂ ਰਿਪੋਰਟਾਂ ਆਪਾਂ ਦੇਖਦੇ ਆ, ਅਡਾਨੀ ਦਾ ਹਿੰਡਨਬਰਗ ਵਾਲਾ ਮਾਮਲਾ ਦੇਖਦੇ ਆ, ਜਾਂ ਜਿਹੜੇ ਅੰਬਾਨੀ ਸਾਹਿਬ ਆ, ਅਨਿਲ ਅੰਬਾਨੀ ਨੂੰ ਰਾਫੇਲ ਵਾਲੀ ਡੀਲ 'ਚ ਲੈ ਆਉਣਾ, ਇਹਨਾਂ ਸਾਰੀਆਂ ਚੀਜ਼ਾਂ ਨੇ ਇੱਕ ਸਾਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹਤਾਸ਼ਾ ਦਿੱਤੀ, ਨਿਰਾਸ਼ਾ ਦਿੱਤੀ ਕਿ ਜੋ ਸਹੀ ਮੁਕਾਬਲਾ ਹੈ ਉਹ ਕਾਰਪੋਰੇਟ ਦਾ ਜਿਹੜਾ ਵਿਗਾੜਿਆ ਜਾ ਰਿਹਾ, ਜਿਹਦਾ ਨੁਕਸਾਨ ਓਵਰਆਲ ਜਾਂ ਕਹਿ ਲਓ ਕਿ ਅਲਟੀਮੇਟਲੀ ਉਹ ਲੋਕਾਂ ਨੂੰ ਹੁੰਦਾ, ਇੰਡੀਆ ਨੂੰ ਹੁੰਦਾ ਉਹਦਾ। ਜੀ ਤੁਹਾਡੇ ਕਿਹੜਾ ਕਾਰਪੋਰੇਟ ਨਹੀਂ ਹੈਗਾ, ਅਮਰੀਕਾ ਵੀ ਤਾਂ ਕਾਰਪੋਰੇਟ ਹੀ ਚਲਾਉਂਦਾ। ਬਿਲਕੁਲ ਕੈਪੀਟਲਿਸਟ ਮੁਲਕ ਹੈ, ਤੇ ਚੱਲਦਾ ਹੀ ਹੁੰਦਾ। ਬਿਲਕੁਲ ਪੂੰਜੀਪਤੀ ਆ। ਪਰ ਇਹ ਚ ਆਮ ਬੰਦੇ ਨੂੰ ਫਾਇਦਾ ਹੁੰਦਾ ਨਾ ਆਪਣੇ ਮਿੰਟੂ ਜੀ। ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜੀ ਪਹਿਲਾਂ ਗੱਲ ਕੀਤੀ ਸੀ ਨਾ ਵੀ ਇੰਡੀਆ ਤਰੱਕੀ ਕਰ ਰਿਹਾ, ਉਹ ਜਿਹੜੇ ਅਮਰੀਕਨ ਇਕਨੋਮਿਸਟ ਆ ਉਹ ਸਮਝ ਰਹੇ ਹਾਂ ਬਿਲਕੁਲ ਕਰ ਰਿਹਾ, ਪਰ ਸਿਰਫ 5% ਲੋਕ ਜਿਹੜੇ ਤਰੱਕੀ ਦਾ ਫਾਇਦਾ ਕਿਹਨੂੰ ਮਿਲ ਰਿਹਾ। ਪਰ ਜਿਹੜੇ ਯੰਗਸਟਰ ਆ ਮੈਜੋਰਟੀ ਜੋ ਵਿਚਾਰੇ ਅਨਇੰਪਲੋਇਡ, ਬਿਲਕੁਲ। ਪਰ ਅਮਰੀਕਾ ਜਿਹੜੇ ਯੰਗਸਟਰ ਸਾਰਿਆਂ ਨੂੰ ਫਾਇਦਾ ਹੁੰਦਾ, ਇਹਦੇ ਬਰਾਬਰ ਦੇ ਮੌਕੇ ਨੇ। ਇੱਕ ਨਿਰਪੱਖ ਮੁਕਾਬਲਾ ਹੋਵੇ, ਅੱਛੀ ਸਰਕਾਰ ਹੋਵੇ, ਇਹ ਕਾਰਪੋਰੇਟ ਇਹ ਹੀ ਰਹਿਣੇ ਆ। ਜਦੋਂ ਪੂੰਜੀਪਤੀ ਮਾਡਲ ਹੈ ਤੁਹਾਡੇ ਕੋਲ ਇਹੀ ਰਹਿਣਗੇ ਕਾਰਪੋਰੇਟ। ਜਿਨ੍ਹਾਂ ਦੇ ਕੋਲ ਅੱਜ 20 ਲੱਖ ਕਰੋੜ ਦਾ ਕੈਪ ਹੈ, ਉਹਨੂੰ ਕਿੱਥੋਂ ਭੇਜ ਦੋਗੇ ਤੁਸੀਂ? ਸਹੀ ਗੱਲ ਕਹਿ ਦੋਗੇ ਕਿ ਇਸ ਮੁਲਕ ਚੋਂ ਨਿਕਲ ਜਾ, ਕੋਈ ਚਾਂਸ ਨਹੀਂ। ਪਰ ਇਹਨਾਂ ਦੀ ਨਾ ਇੱਕ ਇਹਨਾਂ ਦੀ ਜਿਹੜੀ ਬਦਮਾਸ਼ੀ ਇਹ ਆ ਵੀ ਇੱਥੇ ਸਾਡੇ ਬੇ ਏਰੀਏ ਤੋਂ ਇੱਕ ਕੰਪਨੀ ਮਾਈਕਰੋਨ ਟੈਕਨੋਲੋਜੀ ਕਰਕੇ ਆ, ਰਾਜਕਨਵੀਰ ਸਿੰਘ ਜੀ, ਉਹ ਪੰਜਾਬੀ ਮੁੰਡਾ ਸੀ ਆਪਣਾ, ਉਹਨਾਂ ਦਾ ਸੀਓ। ਉਹਨਾਂ ਨੇ ਬਹੁਤ ਵੱਡਾ ਹੀ ਜਿੱਦਾਂ ਮਿਲੀਅਨਸ ਆਫ ਡਾਲਰ ਮੋਹਾਲੀ ਚਲਾਉਣਾ ਚਾਹੁੰਦੇ ਸੀ, ਤੇ ਉਹਨਾਂ ਨੇ ਮੋਦੀ ਸਰਕਾਰ ਨੂੰ ਕੰਟੈਕਟ ਕੀਤਾ। ਉਹ ਕਹਿੰਦੇ ਵੀ ਤੁਸੀਂ ਲਾ ਸਕਦੇ ਪਰ ਤੁਹਾਨੂੰ ਗੁਜਰਾਤ ਚਲਾਣੀ, ਤੁਹਾਨੂੰ ਦਵਾਂਗੇ ਟੈਕਸ ਰਿਬੇਟ। ਉਹ ਉਹਨਾਂ ਨੇ ਗੁਜਰਾਤ 'ਚ ਲਾਈ। ਜੇ ਪੰਜਾਬ ਚਲਾਉਂਦੇ, ਪੰਜਾਬ ਦੇ ਪੰਜਾਬੀਆਂ ਨੂੰ ਨੌਕਰੀ ਮਿਲਦੀ। ਬਿਲਕੁਲ ਇਹੀ ਚੀਜ਼ ਮੈਂ ਕਹਿ ਰਿਹਾ ਕਿ ਤੁਸੀਂ ਨਿਰਪੱਖ ਮੁਕਾਬਲਾ ਨਹੀਂ ਦਿੱਤਾ, ਤੁਸੀਂ ਪੱਖਪਾਤੀ ਮੁਕਾਬਲਾ ਬਣਾਇਆ। ਤਾਂ ਇਸੇ ਕਰਕੇ ਜੇ ਸਾਡੀ ਇਕਨੋਮੀ ਗਰੋ ਹੋ ਰਹੀ ਹੈ ਤਾਂ ਉਹ ਸਾਡੇ ਇੰਡੀਅਨ ਲੋਕਾਂ ਕਰਕੇ ਹੋ ਰਹੀ ਹੈ, ਤਾਂ ਉਹਦਾ ਫਾਇਦਾ ਜਿਹੜਾ GDP ਵਧਣ ਦਾ ਜਾਂ ਉਸ ਗਰੋਥ ਦਾ
ਉਹ ਜਿਹੜਾ ਹਾਸ਼ੀਏ ਤੇ ਵਰਗ ਹੈ, ਚਾਹੇ ਉਹ ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਤੱਕ ਪਹੁੰਚਣਾ ਚਾਹੀਦਾ ਹੈ। ਤਾਂ ਹੀ ਹੈ ਜੇ ਸਰਕਾਰ ਇਮਾਨਦਾਰੀ ਨਾਲ ਕੰਮ ਕਰੂਗੀ। ਜੇ ਕਰੇ ਜੀ ਬਿਲਕੁਲ ਬਿਲਕੁਲ। ਇੱਕ ਪਾਸੇ ਵਰਲਡ ਦੀ ਤੀਜੀ ਵੱਡੀ ਆਰਥਿਕਤਾ ਦੇ ਦਮਗਜੇ ਦੇ ਦੂਜੇ ਪਾਸੇ 80 ਕਰੋੜ ਲੋਕਾਂ ਨੂੰ ਮੁਫਤ ਭੋਜਨ, ਸੋ ਇਹ ਕੰਟਰਾਡਿਕਟ ਗੱਲਾਂ ਹੋ ਜਾਂਦੀਆਂ ਨਾ ਫਿਰ ਆਪਣੇ ਆਪ ਹੀ। ਜੀ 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 ਬਿਲਕੁਲ, ਮੈਂ ਉਹੀ ਚਾਹੁੰਦਾ, ਮੈਂ ਉਸ 80 ਕਰੋੜ ਨੂੰ ਚਾਹੁੰਦਾ ਕਿ GDP ਦੇ ਵਾਧੇ ਦਾ ਫਾਇਦਾ ਹੋਵੇ, ਇਕਨੋਮੀ ਦੇ ਜਿਹੜਾ ਇਕਨੋਮੀ ਦਾ ਆਕਾਰ ਹੈ ਉਹਦਾ ਫੁੱਲਣ ਦਾ ਫਾਇਦਾ ਉਹਨਾਂ ਦੇ ਪੇਟ ਨੂੰ ਵੀ ਹੋਵੇ, ਕਿ ਉਹਨਾਂ ਦਾ ਪੇਟ ਵੀ ਫੁੱਲੇ ਜਿਹੜਾ ਹੱਡੀਆਂ ਦੇ ਨਾਲ ਲੱਗਾ ਪਿਆ। ਹਿਊਮਨ ਕੈਪੀਟਲ ਦੇ ਲਈ ਇਸ ਟਾਈਮ ਇੰਡੀਆ ਹੈਗਾ ਆ, ਤੇ ਉਹ ਹਿਊਮਨ ਕੈਪੀਟਲ ਵਿਚਾਰੀ ਭੁੱਖੀ ਮਰਦੀ ਆ। ਉਹਨਾਂ ਦੇ ਲਈ ਹੈ ਕੁਛ ਦੀਆਂ ਕੁਛ % ਜਿਹੜੇ ਉਹ ਜਾ ਰਹੇ ਆ। ਕੀ ਲੱਗਦਾ ਵੀ ਇਸ ਤੋਂ ਬਾਅਦ ਦੇ ਵਿੱਚ ਕੋਈ ਉਹ ਪਾਲਿਸੀਜ਼ ਦੇ ਵਿੱਚ ਵੀ ਚੇਂਜ ਆਊਗਾ ਅੱਜ ਦੀਆਂ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ? ਡੈਫੀਨਿਟਲੀ। ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ ਕਿ ਜਦੋਂ ਰਾਤ ਨੂੰ ਅਸੀਂ ਜੁੜਾਂਗੇ ਇੰਡੀਆ ਦੇ ਰਾਤ ਨੂੰ, ਤਾਂ ਹੋ ਸਕਦਾ ਉਦੋਂ ਤੱਕ ਰਿਜ਼ਲਟ ਜਿਹੜੇ ਡਿਕਲੇਅਰ ਹੋ ਜਾਣਗੇ ਡੈਫੀਨਿਟਲੀ ਹੋ ਜਾਣਗੇ। ਜੇ ਮੰਨ ਲਓ ਇੰਡੀਆ ਗੱਠਜੋੜ ਸੱਤਾ ਚਾਹੁੰਦਾ ਹੈ, ਇਹ ਗੱਲ ਮੇਰੀ ਲਿਖ ਕੇ ਰੱਖ ਲਓ ਕਿ ਰਾਹੁਲ ਗਾਂਧੀ ਹੀ ਪ੍ਰਧਾਨ ਮੰਤਰੀ ਬਣੇਗਾ। ਠੀਕ ਹੈ। ਧਰੁਵ ਰਾਠੀ ਨੇ ਆਲਰੇਡੀ ਕਹਿਤਾ। ਹਾਂਜੀ, ਧਰੁਵ ਰਾਠੀ ਨੇ ਆਲਰੇਡੀ ਕਹਿਤਾ ਵੀ ਜਿਹੜਾ ਨੈਕਸਟ ਪ੍ਰਾਈਮ ਮਿਨਿਸਟਰ ਆ ਉਹ ਰਾਹੁਲ ਗਾਂਧੀ ਹੋਊਗਾ। ਆਪਾਂ ਵੀ ਨਿੱਕੇ ਜਿਹੇ ਧਰੁਵ ਰਾਠੀ ਆ। ਸਾਡੇ ਜਿਹੜੇ ਐਲੋਨ ਮਸਕ ਹੈਗੇ ਆ, ਪੰਜਾਬੀਆਂ ਦਾ ਉਹ ਹਾਲ ਆ, ਘਰ ਦਾ ਜੋਗੀ ਜੋਗਣਾ ਬਾਹਰ ਦਾ ਜੋਗੀ। ਸਹੀ ਗੱਲ ਆ। ਪਰ ਮੈਨੂੰ ਜੀ ਇੱਕ ਹੁਣ ਜਿਹੜੀ ਬ੍ਰੇਕਿੰਗ ਨਿਊਜ਼ ਅਕਸਰ ਇੱਕ ਸ਼ਬਦ ਚੱਲ ਪਿਆ, ਪ੍ਰਚਲਿਤ ਹੋ ਗਿਆ, ਆਪ ਦੇ 4 ਮੰਤਰੀ ਕਹਿੰਦੇ ਵੀ ਚੋਣ ਮੈਦਾਨ ਦੇ ਵਿੱਚ ਪਛੜ ਗਏ, ਕੱਲੇ ਮੀਤ ਹੇਅਰ ਨੂੰ ਛੱਡ ਕੇ। ਮੀਤ ਹੇਅਰ 50,000 ਦੀ ਲੀਡ ਤੋਂ 85,000 ਮੈਂ ਤਾਂ ਕਿਹਾ ਸੀ ਵੀ ਤਿੰਨ ਤੇ ਜਾਣਗੇ, 3 ਤਾਂ ਉੱਡਣਗੇ ਨਹੀਂ, 4 ਉੱਡਣ ਵੀ ਵੱਧ ਹੋ ਗਿਆ। ਚਲੋ ਤੋਤਾ ਉੱਡ, ਘੁੱਗੀ ਉੱਡ, ਉੱਡੀ ਚਲੋ। ਦੇਖੋ ਜਨਤਾ ਤੇ ਜ਼ਿਮਨੀ ਚੋਣਾਂ ਦਾ ਭਾਰ ਵੀ ਖੁੱਡੀਆਂ ਦੀ ਤੇ ਬਲੀ ਲਈ ਇਹਨਾਂ ਨੇ, ਖੁੱਡੀਆਂ ਦੀ ਤੇ ਬਲੀ ਲਈ ਆ। ਸਹੀ ਹੈ, ਸਹੀ। ਅੱਛਾ, ਗੱਲ ਇਹ ਆ ਗੱਲ ਇਹ ਆ ਕਿ ਜਿਹੜੀ ਆਪਾਂ ਕਰ ਰਹੇ ਆ ਕਿ ਜੇ ਮੰਨ ਲਓ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਦਾ, ਆਪਾਂ ਪੰਜਾਬ ਦੀ ਰਾਜਨੀਤੀ ਵੱਲ ਵੀ ਆ ਜਾਂਦੇ ਆ। ਜੇਕਰ ਮੰਨ ਲਓ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਦਾ, ਤਾਂ ਰਾਹੁਲ ਗਾਂਧੀ ਅੱਧਾ ਪੂੰਜੀਵਾਦੀ ਹੈ ਤੇ ਅੱਧਾ ਕਾਮਰੇਡ ਹੈ। ਠੀਕ ਹੈ ਜੀ ਜੀ ਠੀਕ ਹੈ। ਜਿਵੇਂ ਮਿਕਸ, ਜਿਵੇਂ ਤੁਹਾਡੀ ਇਕਨੋਮੀ ਹੈ ਉਹਨੂੰ ਦੇਖੋ, ਸਮਝੋ, ਜਾਂ ਉਹਦਾ ਜਿਹੜਾ ਮਤਲਬ ਕਿ ਮਾਡਲ ਦੇਖੋਗੇ ਤਾਂ ਉਹਦਾ ਮਾਡਲ ਇਸ ਤਰ੍ਹਾਂ ਦਾ ਹੈ ਕਿ ਵੈਲਫੇਅਰ ਵੀ ਕਰਨਾ ਹੈ ਤੇ ਪੂੰਜੀਵਾਦਤਾ ਵੀ ਹੈ। ਬਿਲਕੁਲ ਜੀ ਬਿਲਕੁਲ ਸਹੀ ਗੱਲ। ਇੰਡੀਆ ਦਾ ਵੀ ਉਹੀ ਹੈ ਨਾ, ਨਹਿਰੂ ਨੇ ਵੀ ਇਹੀ ਸਿਸਟਮ ਅਖਤਿਆਰ ਕੀਤਾ ਕਿ ਸਮਾਜਵਾਦ ਵੀ ਨਾਲ ਤੇ ਨਾਲ ਪੂੰਜੀਵਾਦ ਵੀ। ਹਾਂਜੀ, ਮਿਕਸ ਮਾਡਲ ਹੈ ਨਾ। ਤਾਂ ਰਾਹੁਲ ਗਾਂਧੀ ਹੈ ਜਿਹੜਾ, ਰਾਹੁਲ ਗਾਂਧੀ ਪਹਿਲਾਂ ਹੀ ਵਾਅਦਾ ਕਰ ਚੁੱਕਾ ਹੈ ਕਿ ਦੇਖੋ ਕਿ ਮੈਂ MSP ਦੇ ਦੇਣੀ ਹੈ, ਯਾਨੀ ਕਿਸਾਨ ਵਰਗ ਨੂੰ ਬਾਈਆਂ ਤੇ। ਦੂਸਰਾ, 1 ਲੱਖ ਰੁਪਇਆ ਗਰੀਬ ਨੂੰ 1 ਸਾਲ ਦਾ ਮੈਂ ਦੇਣਾ। ਹੁਣ ਉਹ ਦੇਣ ਪਿੱਛੇ ਕੀ ਲੌਜਿਕ ਸੀਗਾ ਰਾਹੁਲ ਗਾਂਧੀ ਦਾ ਕਿ ਇਹ ਤੁਹਾਡੇ ਤੇ ਕੋਈ ਆਸਾਨ ਨਹੀਂ ਕਰਨਾ, ਇਹ ਤੁਹਾਡੇ ਤੋਂ ਅਰਥ ਚੱਕਰ ਦੇ ਵਿੱਚ ਸਹਿਯੋਗ ਪਾਉਣਾ, ਕਿਉਂਕਿ ਤੁਸੀਂ ਲੱਖ ਰੁਪਏ ਦੀਆਂ ਜੋ ਚੀਜ਼ਾਂ ਖਰੀਦੋਗੇ ਉਹਦੀ ਡਿਮਾਂਡ ਵਧੇਗੀ। ਜੀ, ਜੋ ਡਿਮਾਂਡ ਵਧੇਗੀ, ਜਿਹੜੀ ਸਪਲਾਈ ਆ ਉਹ ਵਧਾਉਣੀ ਪਊਗੀ, ਤਾਂ ਸਪਲਾਈ ਦੇ ਨਾਲ ਹੀ ਪ੍ਰੋਡਕਸ਼ਨ ਵਧੇਗੀ, ਤਾਂ ਪ੍ਰੋਡਕਸ਼ਨ ਦੇ ਨਾਲ ਹੀ ਰੁਜ਼ਗਾਰ ਵਧੇਗਾ। ਦੇਖੋ, ਇਹ ਉਸ ਬੰਦੇ ਦਾ ਵਿਜ਼ਨ ਹੈ। ਜੇ ਉਹ ਆ ਕੇ ਸਹੀ ਢੰਗ ਨਾਲ ਚੱਲਦਾ ਤਾਂ ਮੇਰੇ ਖਿਆਲ ਦੇ ਨਾਲ ਡੈਫੀਨਿਟਲੀ ਨੀਤੀਆਂ 'ਚ ਤੁਸੀਂ ਬਹੁਤ ਵੱਡੇ ਬਦਲਾਅ ਦੇਖੋਗੇ। ਜੀ ਨਹੀਂ, ਬਿਲਕੁਲ, ਇਹ ਬਹੁਤ ਕੁਝ ਦੇ ਰਿਹਾ। ਰੀਸੈਂਟਲੀ ਆਪਾਂ ਇਹ ਵੀ ਦੇਖਿਆ ਸੀ, ਸ਼ਾਇਦ ਪੂੰਜੀਪਤੀਆਂ ਦੀ ਜਦੋਂ ਗੱਲ ਕਰਦੇ ਕਹਿੰਦੇ ਵੀ ਰਾਹੁਲ ਹੁਣ ਕਿਉਂ ਨਹੀਂ ਨਾਂ ਲੈਂਦਾ, ਅਡਾਨੀ ਬਚਦੇ ਆ। ਹਾਂਜੀ, ਆਪਦੇ ਚੋਣ ਪ੍ਰਚਾਰ 'ਚ ਬਚੇ ਹੋ। ਮੋਦੀ ਨੂੰ ਕਿਤੇ ਪਹਿਲਾਂ ਹੀ ਪਤਾ ਸੀਗਾ ਵੀ ਉਧਰ ਨੂੰ ਚਲੇ ਗਏ ਹੈ। ਹਾਂਜੀ, ਨਹੀਂ, ਮਾਰਚ ਤੋਂ ਲੈ ਕੇ ਹੁਣ ਤੱਕ ਰਾਹੁਲ ਗਾਂਧੀ 165 ਵਾਰੀ ਤੋਂ ਵੱਧ ਇਹਨਾਂ ਦੇ ਨਾਲ ਲੈ ਚੁੱਕੇ ਜੀ। ਅੱਛਾ ਜੀ, 165 ਵਾਰੀ ਤੋਂ ਵੱਧ ਜੀ, ਇਹ ਡਾਟਾ ਹੈ। ਰਾਹੁਲ ਗਾਂਧੀ ਨੇ ਕੀ ਲੱਗਦਾ ਵੀ ਆਪਣਾ ਧੋਣਾ ਧੋ ਰਿਹਾ, ਵੀ ਜਿਹੜੀ ਵੀ ਇਲੈਕਸ਼ਨ 'ਚ ਲੀਡ ਕਰਦਾ ਵੀ ਉਹ ਲੂਜ਼ ਕਰ ਜਾਂਦਾ ਆ, ਉਹ ਹੋ ਗਿਆ ਹੁਣ ਐਕਸਪੀਰੀਅੰਸ ਇਨਫ ਹੋ ਗਿਆ ਜਿੱਤਣ ਦੇ? ਨਹੀਂ, ਰਾਹੁਲ ਗਾਂਧੀ ਬਾਰੇ ਇੱਕ ਦਿਨ ਮੈਂ ਅੱਗੇ ਗੱਲ ਕਹੀ ਸੀ, ਪਤਾ ਨਹੀਂ ਆਪਣੇ ਪੰਜਾਬੀ ਰੇਡੀਓ ਤੇ ਕਹੀ ਜਾਂ ਕਿਤੇ ਹੋਰ, ਮਤਲਬ ਮੈਂ ਇਹ ਗੱਲ ਕਹੀ ਸੀ ਕਿ ਇਹ ਜਿਹੜੀ ਇਲੈਕਸ਼ਨ ਆ ਉਹ ਰਾਹੁਲ ਗਾਂਧੀ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵਰਦਾਨ ਆ। ਕਿਉਂਕਿ ਉਹ ਪੱਪੂ ਮਾਰਕਾ ਨੇਤਾ ਤੋਂ ਇੱਕ ਮੈਚੁਰ ਨੇਤਾ ਆਲਰੇਡੀ ਬਣ ਚੁੱਕਾ, ਜਿੱਤੇ ਚਾਹੇ ਹਾਰੇ। ਠੀਕ ਹੈ। ਅੱਛਾ, ਫਿਰ ਉਹਦੀ ਭੈਣ ਨੇ ਜਜ਼ਬਾਤੀ ਭਾਸ਼ਣ ਦਿੱਤੇ, ਇਹਨੇ ਦਿੱਤੇ ਤਕਨੀਕੀ ਪੱਖ ਤੋਂ, ਜਿਹੜੇ ਲੋਕਾਂ ਨੂੰ ਜਾ ਕੇ ਸਿੱਧੇ ਹਿੱਟ ਕਰਦੇ ਸੀਗੇ।
ਤਾਂ ਮਤਲਬ ਕਿ ਜਿਵੇਂ ਸੰਵਿਧਾਨ ਦਾ ਸਮਝਾਇਆ, ਅੱਜ ਕਿਤੇ ਵਧੀਆ ਢੰਗ ਨਾਲ ਦਿਖਾਇਆ ਕਿ ਤੁਹਾਨੂੰ ਮੈਂ ਲੱਖ ਰੁਪਈਆ ਕਿਉਂ ਦੇ ਰਿਹਾ। ਐਦੋਂ ਵਧੀਆ ਇਕਨੋਮਿਸਟ ਕਿਹੜਾ ਹੋ ਸਕਦਾ ਹੈ, ਜਿਹੜਾ ਇੱਕ ਅਨਪੜ੍ਹ ਬੰਦੇ ਨੂੰ ਕਹਿ ਰਿਹਾ ਵੀ ਤੈਨੂੰ ਸਾਲ ਦਾ ਲੱਖ ਰੁਪਈਆ ਮੈਂ ਕਿਉਂ ਦੇ ਰਿਹਾ, ਕਿ ਆਪਾਂ ਇਸ ਮੁਲਕ ਦੀ ਤਰੱਕੀ ਕਰਨੀ ਆ। ਤੈਨੂੰ ਸਮਝਾ ਕੇ ਮੇਰਿਆ ਕਿ ਤੂੰ ਅੰਬ ਖਰੀਦੇਗਾ, ਚੌਲ ਖਰੀਦੇਗਾ, ਇਹ ਕਰੇਗਾ ਤਾਂ ਉਹਨਾਂ ਚੀਜ਼ਾਂ ਦੀ ਡਿਮਾਂਡ ਵਧੇਗੀ। ਜਦ ਉਹਨਾਂ ਚੀਜ਼ਾਂ ਦੀ ਆਪਾਂ ਪੈਦਾਵਾਰ ਵਧਾਵਾਂਗੇ ਤਾਂ ਰੁਜ਼ਗਾਰ ਵਧੇਗਾ, ਤਾਂ ਰੁਜ਼ਗਾਰ ਕਿਹਨੂੰ ਮਿਲਣਾ, ਤੈਨੂੰ ਮਿਲ ਜਾਣਾ ਮੁੜ ਕੇ। ਸੋ ਇਸ ਵਾਸਤੇ ਇਹ ਚੀਜ਼ ਹੈ ਕਿ ਰਾਹੁਲ ਗਾਂਧੀ ਨੇ 2 ਯਾਤਰਾਵਾਂ ਕੀਤੀਆਂ, ਅਤੇ ਇਸ ਤੋਂ ਇਲਾਵਾ ਜਿਸ ਢੰਗ ਦੇ ਨਾਲ ਰਿਜ਼ਰਵੇਸ਼ਨ ਦਾ, ਜਿਸ ਢੰਗ ਦੇ ਨਾਲ ਉਹਨ ਸੰਵਿਧਾਨ ਦਾ ਮੁੱਦਾ ਚੁੱਕਿਆ, ਇਹ ਬਾ ਕਮਾਲ ਤਰੀਕਾ ਸੀਗਾ ਕਿ ਉਹਦੀ ਭੈਣ ਭਾਵੁਕਤਾ ਨਾਲ, ਜਜ਼ਬਾਤੀ ਤਰੀਕੇ ਨਾਲ ਭਾਸ਼ਣ ਕਰਕੇ ਨਾਲ ਨਰਿੰਦਰ ਮੋਦੀ ਨੂੰ ਕਾਊਂਟਰ ਕਰਦੀ ਸੀ, ਜਦਕਿ ਇਹ ਰਿਜ਼ਰਵੇਸ਼ਨ ਤੇ ਸੰਵਿਧਾਨ ਵਗੈਰਾ ਤੇ ਬਹੁਤ ਡੂੰਘਾਈ ਤੇ ਸਾਦੇਪਨ ਨਾਲ ਗੱਲ ਕਰਦੇ ਰਹੇ। ਜੀ ਜੀ ਪ੍ਰਸ਼ਾਂਤ ਕਿਸ਼ੋਰ ਜਦੋਂ ਤਾਂ ਇਲੈਕਸ਼ਨ ਲੜਵਾ ਰਿਹਾ ਹੁੰਦਾ ਸੀ ਉਦੋਂ ਤਾਂ ਉਹ ਸਟੀਕ ਜਿਹਾ ਕੰਮ ਰਹਿੰਦਾ ਸੀ, ਇਸ ਵਾਰ ਕਿੱਦਾਂ ਰਿਹਾ ਉਹਦਾ ਪੀਕੇ ਇਫੈਕਟ ਦਿਖਿਆ ਕਿਤੇ? ਪ੍ਰਸ਼ਾਂਤ ਕਿਸ਼ੋਰ ਹੈ ਨਾ ਜਿਹੜਾ, ਉਹ ਹੈਗਾ ਨਰੋਲ ਵਪਾਰੀ, ਖਿਡਾਰੀ ਤੇ ਜੁਆਰੀ। ਉਹਦਾ ਕੰਮ ਇਹੀ ਆ, ਠੀਕ ਹੈ ਜੀ। ਉਹ ਜਦੋਂ ਆਇਆ ਫਰੇਮ ਦੇ ਵਿੱਚ ਪਿਛਲੇ ਦਿਨਾਂ 'ਚ, ਜਦੋਂ ਆ ਕੇ ਉਹਨੇ ਇਹ ਕਹਿਣਾ ਸਟਾਰਟ ਕਰ ਦਿੱਤਾ ਕਿ ਭਾਈ ਦੇਖੋ ਜੀ ਨਰਿੰਦਰ ਮੋਦੀ ਤਾਂ 300 ਤੋਂ ਲਿਜਾ ਰਹੇ, ਵੱਧ ਲਿਜਾ ਰਹੇ ਆ, ਸਰਕਾਰ ਬਣਾ ਰਹੇ ਆ। ਮੈਂ ਉਹਦੀਆਂ ਇੰਟਰਵਿਊਜ਼ ਜਿਹੜੀਆਂ ਸੀਗੀਆਂ ਉਹ ਬਿਲਕੁਲ ਉਸੇ ਹੀ ਸਕ੍ਰਿਪਟ ਦਾ ਹਿੱਸਾ ਮੰਨੀਆਂ ਜਿਹੜੀ ਸਕ੍ਰਿਪਟ ਦੀ ਮੈਂ ਤੁਹਾਨੂੰ ਅੱਗੇ ਕਹਾਣੀ ਦੱਸੀ ਆ ਐਗਜ਼ਿਟ ਪੋਲ ਵਾਲੀ, ਕਿ ਚਾਹੇ ਪ੍ਰਸ਼ਾਂਤ ਕਿਸ਼ੋਰ ਹੋਵੇ, ਚਾਹੇ ਅਬ ਕੀ ਬਾਰ 400 ਕੇ ਪਾਰ ਹੋਵੇ, ਤੇ ਚਾਹੇ ਯਾਨੀ ਮੋਦੀ ਮੀਡੀਆ, ਯੋਗੀ ਮੀਡੀਆ ਜਾਂ ਗੋਦੀ ਮੀਡੀਆ, ਕੁਛ ਵੀ ਕਹਿ ਲਓ, ਇਹ ਸਾਰੇ ਨੈਰੇਟਿਵ ਇੱਕੋ ਥਾਂ ਤੋਂ ਹੀ ਬਣੇ ਲੱਗਦੇ ਸਨ, ਇੱਕੋ ਫੈਕਟਰੀ ਚੋਂ ਹੀ। ਠੀਕ ਹੈ, ਬਸ ਇਹਨਾਂ ਨੂੰ ਬੋਲਣ ਵਾਲੇ ਚਿਹਰੇ ਵੱਖ-ਵੱਖ ਸੀਗੇ। ਤਾਂ ਮੈਂ ਜਦੋਂ ਪ੍ਰਸ਼ਾਂਤ ਕਿਸ਼ੋਰ ਦੀ ਇਸ ਇੰਟਰਵਿਊ ਨੂੰ ਦੂਜੀ ਤੀਜੀ ਵਾਰੀ ਸੁਣਿਆ ਤਾਂ ਉਹਦੇ 'ਚ ਮੈਂ ਕੰਟਰਾਡਿਕਸ਼ਨ ਕੀ ਪਾਈ। ਉਹ ਕਹਿ ਰਿਹਾ ਜੀ ਕਿ ਨਰਿੰਦਰ ਮੋਦੀ ਦੀ ਪਹਿਲਾਂ ਵਾਲੀ ਹੁਣ ਗੱਲ ਨਹੀਂ ਹੈ, ਨਰਿੰਦਰ ਮੋਦੀ ਨੂੰ ਹਾਂ ਇੱਥੋਂ ਨੁਕਸਾਨ ਹੋ ਸਕਦਾ ਜੀ। ਯਾਰ ਜਦੋਂ ਤੁਸੀਂ ਇਹ ਮੰਨ ਜਾਓ ਕਿ ਇੱਥੋਂ ਕਿੱਥੋਂ ਨੁਕਸਾਨ ਹੋ ਸਕਦਾ, ਜਿੱਥੋਂ ਅੱਗੇ ਇਹਨਾਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਇਆ ਸੀ, ਲੋਕਪ੍ਰਿਯਤਾ ਡਿੱਗ ਰਹੀ ਹੈ, ਫਿਰ ਤੁਸੀਂ ਇਹ ਨਹੀਂ ਦੱਸ ਰਹੇ ਕਿ ਫਿਰ ਉਹਨੂੰ ਫਾਇਦਾ ਕਿੱਥੋਂ ਹੋਊਗਾ ਜਿੰਨਾ ਨੁਕਸਾਨ ਹੋਏਗਾ। ਫਰਜ਼ ਕਰੋ ਅੱਜ ਯੂਪੀ 'ਚੋਂ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਕਿੱਥੋਂ ਕਰੋਗੇ? ਜਿਹੜੀਆਂ ਇਹ ਮੈਂ ਕੰਟਰਾਡਿਕਸ਼ਨ ਉਹਦੀਆਂ ਦੇਖੀਆਂ ਕਿ ਯਾਰ ਇਹ ਤੇ ਵਿਰੋਧਾਭਾਸ ਵਾਲੀਆਂ ਗੱਲਾਂ ਕਰੀ ਜਾਂਦਾ। ਇੱਕ ਪਾਸੇ ਆਪੇ ਨੁਕਸਾਨ ਦੀ ਗੱਲ ਮੰਨੀ ਜਾਂਦਾ ਹੈ, ਆਪੇ ਹੀ ਲੋਕਪ੍ਰਿਯਤਾ ਡਿੱਗਣ ਦੀ ਗੱਲ ਕਹੀ ਜਾਂਦਾ, ਤੇ ਆਪੇ ਉਹਨੂੰ ਕਹੀ ਜਾਂਦਾ 3.5 ਤਾਂ ਲੈ ਹੀ ਜਾਂਦੀਆਂ। ਤਾਂ ਇਹ ਮੰਨਣ ਵਾਲੀ ਗੱਲ ਨਹੀਂ ਸੀ। ਤਾਂ ਪ੍ਰਸ਼ਾਂਤ ਕਿਸ਼ੋਰ ਨੇ ਵੀ ਬੱਲੇਬਾਜ਼ੀ ਜਿਹੜੀ ਆ ਮੈਨੂੰ ਲੱਗਦਾ ਕਿ ਇਹਨਾਂ ਵੱਲੋਂ ਕੀਤੀ, ਔਰ ਕਰਨ ਥਾਪਰ ਦੇ ਨਾਲ ਇੰਟਰਵਿਊ 'ਚ ਜਿਸ ਤਰ੍ਹਾਂ ਉਲਝਿਆ, ਜਿਸ ਤਰ੍ਹਾਂ ਕਰਨ ਥਾਪਰ ਦੀ ਇੰਟਰਵਿਊ ਦੇ ਵਿੱਚ ਉਹ ਗੁੱਸੇ ਹੋ ਗਿਆ, ਤਾਂ ਮੈਂ ਉਸ ਦਿਨ ਹਿਸਾਬ ਲਾ ਲਿਆ। ਮੈਂ ਕਿਹਾ ਪ੍ਰਸ਼ਾਂਤ ਕਿਸ਼ੋਰ ਜਿਹੜਾ ਹੈ ਨਾ, ਉੱਤੋਂ ਸਹਿਜ ਫਿਰਮਾਵਾਦੀ ਜਾਂ ਬੜਾ ਪੜ੍ਹਿਆ ਲਿਖਿਆ ਹੁੰਦਾ ਢੋਂਗ ਕਰਦਾ, ਅਸਲ 'ਚ ਕਰਨ ਥਾਪਰ ਨੇ ਇਹਨੂੰ ਪਾਣੀ ਪਿਆਤਾ। ਬਿਲਕੁਲ ਬਿਲਕੁਲ, ਖਾਸੀ ਚਰਚਾ ਹੋਈ ਸੀ ਉਸ ਇੰਟਰਵਿਊ ਦੀ। ਜੀ ਜੀ ਬਿਲਕੁਲ ਜੀ ਜੀ। ਸੋ ਧੰਨਵਾਦ ਮਿੰਟੂ ਜੀ, ਆਪਾਂ ਮਿਲਦੇ ਹਾਂ ਫਿਰ ਦੁਬਾਰਾ, ਤੇ ਇਹਨਾਂ ਜਾਣਕਾਰੀਆਂ ਦੇ ਲਈ, ਇਹਨਾਂ ਗੱਲਾਂ ਬਾਤਾਂ ਲਈ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ, ਸ਼ੁਕਰੀਆ। ਥੈਂਕ ਯੂ ਜੀ। ਤੇ ਇੱਕ ਵਾਰ ਹੁਣ ਆਪਾਂ ਪੰਜਾਬ ਦੀ ਰਾਜਨੀਤੀ ਤੋਂ ਬਾਅਦ ਹੁਣ ਆਪਾਂ ਥੋੜੇ ਜਿਹੇ ਦੂਜੇ ਸੂਬਿਆਂ ਦੇ ਬਾਰੇ ਜਿਹੜੀ ਆ ਆਪਣੀ ਸੌਰੀ ਪ੍ਰਵੀਨ ਜੀ, ਤੁਹਾਨੂੰ ਮੈਂ ਇੱਥੇ ਜਿਹੜਾ ਉਹ ਕੱਟ ਰਿਹਾ, ਇੱਕ ਵਾਰੀ ਲੀਡਸ ਜਿਹੜੀਆਂ ਉਹ ਦੱਸ ਦਈਏ, 13 ਦੇ 13 ਹਲਕਿਆਂ ਦੀਆਂ ਦੱਸ ਦਈਏ ਵੀ ਉੱਥੇ ਕੀ ਆ, ਫਿਰ ਤੁਸੀਂ ਦੇਖੋ ਕਿਹੜੇ ਸੂਬੇ 'ਚ ਜਾਣਾ ਆ, ਜਹਾਜ਼ ਆਪਾਂ ਭਗਵੰਤ ਮਾਨ ਵਾਲਾ ਲੈ ਚੱਲਦੇ ਆ। ਤੇ ਕੋਈ ਹੁਣ ਵਿਹਲਾ ਜਿਹੜਾ ਉਹ ਲੱਗਦਾ ਹੈ ਸ਼ਾਇਦ ਹੋ ਜਾਵੇ। ਤੇ ਅੱਗੇ ਵਧੀਏ, ਸਭ ਤੋਂ ਪਹਿਲੀ ਸ਼ੁਰੂਆਤ ਅੰਮ੍ਰਿਤਸਰ ਤੋਂ ਕਰਦੇ ਆ ਜੀ। ਔਜਲਾ ਹੁਣੀ ਲੀਡ ਕਰ ਰਹੇ ਆ ਕਾਂਗਰਸ ਵੱਲੋਂ, ਬੀਜੇਪੀ ਦੇ ਤਰਨਜੀਤ ਤੋਂ ਦੂਜੇ ਨੰਬਰ ਤੇ ਆ 9656 ਵੋਟ ਦੇ ਨਾਲ ਔਜਲਾ ਅੱਗੇ ਨੇ। ਅਨੰਦਪੁਰ ਸਾਹਿਬ ਦੇ ਵਿੱਚ ਇੱਥੇ ਕੜਾ ਮੁਕਾਬਲਾ ਜਿਹੜਾ ਇਸ ਟਾਈਮ ਪੂਰਾ ਚੱਲ ਰਿਹਾ। ਮਲਵਿੰਦਰ ਸਿੰਘ ਕੰਗ ਆਮ ਆਦਮੀ ਪਾਰਟੀ ਦੇ, ਸਿੰਗਲਾ ਹੁਣੀ ਜਿਹੜੇ ਕਾਂਗਰਸ ਤੋਂ ਆ ਉਹਨਾਂ ਤੋਂ 3500 ਤੇ 52 ਵੋਟ ਦੇ ਨਾਲ ਅੱਗੇ ਆ। ਬਠਿੰਡੇ ਤੋਂ ਬਾਦਲ ਹੁਣੀ ਲੀਡ ਨੂੰ ਹੌਲੀ ਹੌਲੀ ਸਟਰੋਂਗ ਕਰ ਰਹੇ ਆ, ਜਿੱਦਾਂ ਉਹਨਾਂ ਨੇ ਕਿਹਾ ਵੀ ਖੁੱਡੀਆਂ ਦੀ ਬਲੀ ਲਈ ਗਈ ਆ। ਬਾਦਲ ਹੁਣੀ ਇੱਥੇ ਜਿਹੜੀ ਆ ਉਹ
28734 ਵੋਟ ਦੇ ਨਾਲ ਉਹ ਅੱਗੇ ਜਿਹੜੇ ਉਹ ਚੱਲ ਰਹੇ ਆ। ਅੱਗੇ ਫਰੀਦਕੋਟ ਵੱਲ ਜੇ ਆਪਾਂ ਵਧੀਏ ਤਾਂ ਸਰਬਜੀਤ ਸਿੰਘ ਖਾਲਸਾ ਜੋ ਆਜ਼ਾਦ ਉਮੀਦਵਾਰ ਉਹ ਕਰਮਜੀਤ ਸਿੰਘ ਅਨਮੋਲ ਆਮ ਆਦਮੀ ਪਾਰਟੀ ਦੇ ਕਲਾਕਾਰਾਂ ਦੇ ਕਲਾਕਾਰ ਜਿਹੜੇ ਬਣ ਕੇ ਪਹੁੰਚ ਰਹੇ ਸੀ, ਉਹ ਖਾਲਸਾ ਜੀ ਇਸ ਟਾਈਮ 38426 ਵੋਟ ਦੇ ਨਾਲ ਅੱਗੇ ਜਿਹੜੇ ਉਹ ਚੱਲ ਰਹੇ ਆ। ਇਹ ਵੀ ਲੀਡ ਨੂੰ ਹੌਲੀ ਹੌਲੀ ਸਟਰੋਂਗ ਕਰ ਰਹੇ ਆ। ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਕਾਂਗਰਸ ਦੇ, ਗੁਰਪ੍ਰੀਤ ਸਿੰਘ ਜੀਪੀ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹਨਾਂ ਤੋਂ 21913 ਵੋਟ ਦੇ ਨਾਲ ਅੱਗੇ ਜਿਹੜੇ ਉਹ ਚੱਲ ਰਹੇ ਆ। ਤੇ ਨਾਲ ਹੀ ਆਪਾਂ ਜੀਐਨ ਨੂੰ ਇੱਕ ਵਾਰੀ ਫੇਰ ਆਖ ਲੈਨੇ ਆ ਗੁਰਪ੍ਰੀਤ ਸਿੰਘ ਹੋਣਾ ਨੂੰ, ਉਹ ਵੀ ਆਪਣੇ ਨਾਲ ਇਸ ਟਾਈਮ ਬ੍ਰੇਕ ਤੋਂ ਬਾਅਦ ਜਿਹੜੇ ਉਹ ਜੁੜ ਬੈਠੇ ਆ। ਸੋ ਇਦਾਂ ਹੀ ਆ ਜੀ, ਹੁਣ ਸਾਰੇ ਜਣਿਆਂ ਨੇ ਮਿਲ ਜੁਲ ਕੇ ਹੀ ਜਿਹੜਾ ਨਾਲ ਦੇ ਨਾਲ ਬ੍ਰੇਕਸ ਵਗੈਰਾ ਜਿਹੜੀਆਂ ਉਹ ਕਰਦੀਆਂ ਆ, ਤੁਹਾਨੂੰ ਜਾਣਕਾਰੀਆਂ ਵੀ ਜਿਹੜੀਆਂ ਅਸੀਂ ਦਿੰਦੇ ਜਾਣਾ ਆ। ਤੇ ਇਸ ਟਾਈਮ ਪੰਜਾਬ ਦੀ ਸਭ ਤੋਂ ਵੱਡੀ ਲੀਡ, ਇੱਕ ਮਿੰਟ ਆਪਾਂ ਦੱਸਦੇ ਚੱਲੀਏ, 1,02,000 ਵੋਟਾਂ ਤੋਂ ਵੱਧ ਦੇ ਫਰਕ ਨਾਲ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਮੈਂ ਮੰਜੇ ਵੀ ਬੁਣਦਾ, ਮੈਂ ਬੱਕਰੀ ਵੀ ਚਾਹੁੰਦਾ, ਉਹ ਸਾਰਾ ਕੁਝ ਜਿਹੜਾ ਕਰਨ ਦੇ ਨਾਲ ਇੱਥੇ ਪਹੁੰਚ ਗਏ ਆ। ਉਹਨਾਂ ਨੂੰ ਲੱਗਾ ਵੀ ਉਹਨਾਂ ਨਾਲ ਵਿਚਾਰਿਆਂ ਨਾਲ ਹੋ ਗਿਆ ਕਿਤੇ ਧੱਕਾ, ਤੇ ਉਹਨਾਂ ਨੂੰ ਹੁਣ ਜਲੰਧਰੀਏ ਮੈਨੂੰ ਲੱਗਦਾ ਇਸ ਗੱਲੋਂ ਵੀ ਰਹਿ ਗਿਆ ਵੀ ਯਾਰ ਰਿੰਕੂ ਤਾਂ ਹੁਣੇ ਜਿਤਾਇਆ ਸੀ, ਦੇਖੋ ਜਲੰਧਰ ਦਾ ਚਲਾ ਗਿਆ। ਹਾਂਜੀ ਬਿਲਕੁਲ ਨਹੀਂ, ਜਲੰਧਰ ਟੀਨੂ ਦਾ ਨਹੀਂ ਪਤਾ ਲੱਗਦਾ, ਜਲੰਧਰ ਵਾਲੇ ਨਾਲ ਜੁੜੇ ਆ ਆਪਣੇ। ਹਾਂਜੀ ਜਲੰਧਰ ਵਾਲੇ ਨਾਲ ਜੁੜੇ। ਜਲੰਧਰ ਦਾ ਨਾ ਥੋੜਾ ਜਿਹਾ ਇਤਿਹਾਸ ਤੁਹਾਨੂੰ ਮੈਂ ਦੱਸਦਾ ਚੱਲਾਂ। ਹਾਂਜੀ ਹਾਂਜੀ ਮੈਂ ਸੌਰੀ ਸਾਰਿਆਂ ਦੀ ਗੱਲ ਮੈਂ ਸੁਣਦਾ, ਪਹਿਲਾਂ ਮੈਂ ਕਰੀ ਲੀਡ ਜਿਹੜੀ ਕਲੀਅਰ ਕਰ ਲਈ, ਨਹੀਂ ਤੇ ਲੋਕਾਂ ਨੇ ਕਹਿਣਾ 5 ਕਿ ਦੱਸੀਆਂ ਬਾਕੀ ਫੇਰ ਛੱਡ। ਸ਼ੇਰ ਸਿੰਘ ਹਵਾਇਆ ਹੋਣਾ ਵੱਲ ਵਧੀਆ ਫਿਰੋਜ਼ਪੁਰ ਚੱਲਦੇ ਆ ਤਾਂ ਉਹ ਕਾਂਗਰਸ ਵੱਲੋਂ ਨਰਦੇਵ ਸਿੰਘ ਬੋਬੀ ਮਾਨ ਉਹਨਾਂ ਤੋਂ ਇਸ ਟਾਈਮ ਅੱਗੇ ਚੱਲ ਰਹੇ ਆ 4669 ਵੋਟ ਦੇ ਨਾਲ। ਇਹ ਅੱਗੇ ਪਿੱਛੇ ਚੱਲ ਰਿਹਾ ਬਹੁਤ, ਇਹ ਕਦੀ ਬੋਬੀ ਮਾਨ ਅੱਗੇ ਆ ਜਾਂਦੇ ਆ, ਕਦੀ ਉਹ ਜਿਹੜੇ ਅੱਗੇ ਆ ਜਾਂਦੇ ਆ। ਗੁਰਦਾਸਪੁਰ ਦੇ ਵਿੱਚ ਜਿੱਦਾਂ ਸੋਚਿਆ ਜਾ ਰਿਹਾ ਸੀ ਰੰਧਾਵੇ ਹੁਣੀ, ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਵੱਲੋਂ, ਉਹ ਦਿਨੇਸ਼ ਸਿੰਘ ਬੱਬੂ ਜਿਹੜੇ ਬੀਜੇਪੀ ਦੇ ਆ ਉਹਦੇ ਨਾਲੋਂ 22,769 ਵੋਟ ਦੇ ਨਾਲ ਅੱਗੇ ਚੱਲ ਰਹੇ ਆ। ਹੁਸ਼ਿਆਰਪੁਰ ਤੋਂ ਜਿਹੜੇ ਆ ਉਹ ਪੰਜਾ ਛੱਡ ਕੇ ਝਾੜੂ ਫੜਨ ਵਾਲੇ ਆਮ ਆਦਮੀ ਪਾਰਟੀ ਦੇ ਰਾਜ ਕੁਮਾਰ ਚੱਬੇਵਾਲ, ਉਹ ਅੱਗੇ ਚੱਲ ਰਹੇ ਆ। ਯਾਮਨੀ ਗੋਮਰ ਤੋਂ ਕਾਂਗਰਸ ਤੋਂ 15,833 ਵੋਟ ਦੇ ਨਾਲ। ਚਰਨਜੀਤ ਸਿੰਘ ਚੰਨੀ ਹੁਣਾਂ ਦਾ ਆਪਾਂ ਦੱਸਿਆ 1,02,338 ਵੋਟ ਦੇ ਨਾਲ ਅੱਗੇ ਚੱਲ ਰਹੇ ਆ। ਸਾਬਕਾ ਐਮਪੀ ਰਿੰਕੂ ਮੌਜੂਦਾ ਭਾਜਪਾ ਪਾਰਟੀ ਵੱਲੋਂ, ਤੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਹ ਆਜ਼ਾਦ ਉਮੀਦਵਾਰ ਜਿਹੜੇ ਉਹ ਲੜੇ ਸੀ 68,241 ਵੋਟ ਦੇ ਨਾਲ ਇਹ ਅੱਗੇ ਚੱਲ ਰਿਹਾ। ਕੁਲਬੀਰ ਸਿੰਘ ਜੀਰੇ ਹੁਣਾਂ ਤੋਂ ਵਲਟੋਆ ਹੁਣੀ ਤਾਂ ਕਿਤੇ ਨਜ਼ਰ ਜਿਹੜਾ ਇਸ ਦੇ ਵਿੱਚ ਨਹੀਂ ਆ ਰਹੇ। ਉਧਰ ਰਾਜਾ ਵੜਿੰਗ ਬਿੱਟੂ ਦੇ ਨਾਲੋਂ ਉਹ ਅੱਗੇ ਜਿਹੜਾ ਚੱਲ ਰਿਹਾ 7605 ਵੋਟ ਤੇ। ਡਾਕਟਰ ਧਰਮਵੀਰਾ ਗਾਂਧੀ ਜਿਹੜੇ ਆਮ ਆਦਮੀ ਪਾਰਟੀ ਤੋਂ ਉਹਨਾਂ ਦੀ ਸ਼ੁਰੂਆਤ ਹੋਈ, ਫਿਰ ਹੌਲੀ ਹੌਲੀ ਕਾਂਗਰਸ ਆ ਕੇ ਜਿਹੜੇ ਉਹ ਜੁੜੇ। ਆਪਾਂ ਨੂੰ ਪਤਾ ਵੀ ਉਹਨਾਂ ਦੀ ਜਿਹੜੀ ਰਾਹੁਲ ਗਾਂਧੀ ਦੇ ਜਿਹੜੇ ਨਾਲ ਨਾਲ ਤੁਰੇ ਜਾਂਦੇ ਸੀ ਉਹਦੇ ਵਿੱਚ ਉਦੋਂ ਸ਼ਾਮਲ ਹੋਏ। ਡਾਕਟਰ ਬਲਬੀਰ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹਨਾਂ ਦੇ ਨਾਲੋਂ 55,179 ਵੋਟ ਦੇ ਨਾਲ ਅੱਗੇ ਚੱਲ ਰਹੇ ਆ। ਤੇ ਗੁਰਮੀਤ ਸਿੰਘ ਮੀਤਹਿਰ ਆਮ ਆਦਮੀ ਪਾਰਟੀ ਦੇ, ਉਹ ਸੰਗਰੂਰ ਦੇ ਜਿਹੜੇ ਤੋਂ ਜਿਹੜੇ ਸਿਮਰਨਜੀਤ ਸਿੰਘ ਮਾਨ ਮੌਜੂਦਾ ਜਿਹੜੇ ਸਿਟਿੰਗ ਐਮਪੀ ਆ, ਉਹਨਾਂ ਤੋਂ 91,799 ਵੋਟ ਦੇ ਨਾਲ ਅੱਗੇ ਚੱਲ ਰਹੇ ਆ। ਇੱਥੇ ਜਿਹੜਾ ਅਖੀਰ ਦੇ ਵਿੱਚ ਇਹਨਾਂ ਨੇ ਮੈਨੂੰ ਲੱਗਦਾ ਜਿਹੜੀ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਉਲਟ ਜਿਹੜੇ ਉਹ ਚੱਲੇ ਆ, ਉਸ ਦਾ ਅਸਰ ਪਿਆ ਆ। ਉਦਾਂ ਆਪਣੇ ਮਨਦੀਪ ਪੁਨੀਆ ਨਹੀਂ ਅਜੇ ਵੀ ਮੰਨਦੇ ਸੀਗੇ ਉਸ ਟਾਈਮ ਤੇ ਜਦੋਂ ਗੱਲ ਕਰਦੇ ਆ ਵੀ ਇਹ ਲੀਡ ਕਵਰ ਹੋ ਜਾਊਗੀ, ਪਰ ਜਿੱਦਾਂ ਮਿੰਟੂ ਗੁਰੂਸਰੀਆ ਹੁਣਾਂ ਨੇ ਆਪਣੀ ਗੱਲਬਾਤ ਦੇ ਵਿੱਚ ਕਿਹਾ ਸੀ ਵੀ ਜਦੋਂ ਉਹ ਉਹਨਾਂ ਦੇ ਉਲਟ ਆ ਗਏ ਸ਼ਰੇਆਮ, ਤਾਂ ਜਿਹੜੀ ਪੰਥਕ ਵੋਟ ਆ ਉਸ ਨੇ ਜਿਹੜਾ ਇਸ ਨੂੰ ਜਿਹੜਾ ਉਹ ਨੁਕਸਾਨ ਕੀਤਾ, ਤੇ ਮੀਤਹਿਰ ਇਸ ਟਾਈਮ ਜਿੱਤ ਵੱਲ ਨੂੰ ਜਿਹੜਾ ਉਹ ਵੱਧ ਰਿਹਾ। ਆਪਾਂ ਅੱਗੇ ਵਧਣ ਤੋਂ ਪਹਿਲਾਂ ਦੱਸ ਦਈਏ ਬੀਜੇਪੀ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ। ਬੀਜੇਪੀ ਦੀ ਇੱਕ ਬੀਬੀ ਹੈ, ਅਦਾਕਾਰਾ ਤੇ ਸਿਆਸਤ ਦੇ ਵਿੱਚ ਵੀ ਅਦਾਕਾਰੀ ਕਰਦੀ ਰਹੀ ਹੈ। ਹਾਂਜੀ, ਸਿਮਰਤੀ ਇਰਾਨੀ ਜਿਹੜੀ ਗੈਸ ਕਰ ਲਿਆ, ਹਾਂਜੀ ਗੈਸ ਕਰ 32,000 ਦੇ ਨਾਲ। ਤੇ ਉਹਨੂੰ ਜਿਹੜੇ ਹਰਾ ਰਹੇ ਨੇ, ਮਤਲਬ ਜਿਹੜੇ ਉਹਦੇ ਤੋਂ ਅੱਗੇ ਚੱਲ ਰਹੇ ਨੇ, ਕਿਸ਼ੋਰੀ ਲਾਲ, ਉਹ ਲੁਧਿਆਣੇ ਦੇ ਵਸਨੀਕ ਨੇ ਤੇ ਚੋਣ ਲੜ ਰਹੇ ਨੇ ਅਮੇਠੀ ਦੇ ਵਿੱਚ ਜਾ ਕੇ। ਬੀਜੇਪੀ ਦੀ ਇਸ ਬੀਬੀ ਨੇ ਜਦੋਂ ਰਾਹੁਲ ਗਾਂਧੀ ਨੂੰ ਅਮੇਠੀ ਤੋਂ ਹਰਾਇਆ ਸੀ ਤਾਂ ਇਹਨੇ ਇੱਕ ਸ਼ੇਅਰ ਲਿਖਿਆ ਸੀ, ਮੈਨੂੰ ਹਲੇ ਵੀ ਯਾਦ ਹੈ ਕਿ ਕੌਣ कहता है आसमान में शेद नहीं होता। ਮੈਨੂੰ ਲੱਗਦਾ ਹੁਣ ਆਸਮਾਨ 'ਚ ਇੱਕ ਹੋਰ ਸ਼ੇਦ ਹੋਣ ਜਾ ਰਿਹਾ। ਸਹੀ ਗੱਲ ਹੈ। ਦੂਜਾ ਜਿਹੜਾ ਉਹ ਸ਼ੇਦ ਜਿਹਨੂੰ ਆਪਾਂ ਮੋਰੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਉਹ ਹੋਣ ਜਾ ਰਹੀ ਹੈ। ਕਿਸ਼ੋਰੀ ਲਾਲ ਜਿਹੜੇ ਨੇ ਉਹ ਉੱਥੋਂ ਹਰਾਉਂਦੇ ਨਜ਼ਰ ਆ ਰਹੇ ਨੇ। ਆਪਾਂ ਗੁਰਪ੍ਰੀਤ ਸਿੰਘ ਵੱਲ ਵਧਾਂਗੇ। ਗੁਰਪ੍ਰੀਤ ਸਿੰਘ ਕੋਲੇ ਵੀ ਮੈਨੂੰ ਲੱਗਦਾ ਕਾਫੀ ਡਾਟਾ, ਪਰ ਉਸ ਤੋਂ ਪਹਿਲਾਂ ਦੇਸ਼ ਦੇ ਕੁਝ ਰਾਜਾਂ ਦੀ ਤਸਵੀਰ ਜਿਹੜੀ ਆ ਉਹ ਆਪਣੇ ਪੰਜਾਬੀ DSA ਦੇ ਸਰੋਤਿਆਂ ਦੇ ਨਾਲ ਸਾਂਝੀ ਕਰਦੇ ਚੱਲ ਗਏ। ਦਿੱਲੀ ਤੋਂ ਜੇਕਰ ਸ਼ੁਰੂਆਤ ਕਰੀਏ, ਹਰਜੋਤ ਸਿੰਘ ਖਾਲਸਾ ਜੀ ਤੇ ਗੁਰਪ੍ਰੀਤ ਸਿੰਘ ਜੀ, ਦਿੱਲੀ ਦੇ ਵਿੱਚ ਬੀਜੇਪੀ 6 ਸੀਟਾਂ ਦੇ ਉੱਤੇ ਹੈ, ਟੋਟਲ 7 ਨੇ, ਕਾਂਗਰਸ 1 ਸੀਟ ਦੇ ਉੱਤੇ ਅੱਗੇ ਚੱਲ ਰਹੀ ਹੈ। ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਅੱਗੇ ਚੱਲ ਰਹੇ ਨੇ,
उत्तराखंड ਦੇ ਵਿੱਚ ਟੋਟਲ 5 ਸੀਟਾਂ ਨੇ, ਬੀਜੇਪੀ 5 ਦੀਆਂ 5 ਤੇ ਅੱਗੇ ਚੱਲ ਰਹੀ ਹੈ। ਛੱਤੀਸਗੜ੍ਹ ਦੇ ਝਾਰਖੰਡ ਦੇ ਵਿੱਚ ਬੀਜੇਪੀ 12 ਦੇ ਉੱਤੇ ਤੇ ਜਿਹੜੀ 2 ਸੀਟਾਂ ਨੇ ਉਹਦੇ ਉੱਤੇ ਕਾਂਗਰਸ ਅੱਗੇ ਚੱਲ ਰਹੀ ਹੈ। ਇਸੇ ਤਰ੍ਹਾਂ ਜੇਕਰ ਮੱਧ ਪ੍ਰਦੇਸ਼ ਦੀ ਗੱਲ ਕਰੀਏ ਤਾਂ ਬੀਜੇਪੀ 29 ਦੀਆਂ 29 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਹੈ। ਉੱਤਰਾਖੰਡ ਦੇ ਵਿੱਚ ਬੀਜੇਪੀ 5 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਹੈ। ਇਸੇ ਤਰ੍ਹਾਂ ਤ੍ਰਿਪੁਰਾ ਦੇ ਵਿੱਚ 2 ਸੀਟਾਂ ਨੇ ਤੇ ਦੋਵਾਂ ਦੇ ਉੱਤੇ ਬੀਜੇਪੀ ਅੱਗੇ ਚੱਲ ਰਹੀ ਹੈ। ਛੱਤੀਸਗੜ੍ਹ ਜਿਹੜੀ ਕਿ ਕਾਊਬੈਲਟ ਦੇ ਵਿੱਚ ਹੀ ਆਉਂਦੀ ਹੈ, 9+ ਸੀਟਾਂ ਦੇ ਉੱਤੇ ਇੱਥੇ ਜਿਹੜੀ ਹੈ ਬੀਜੇਪੀ ਅੱਗੇ ਚੱਲ ਰਹੀ ਹੈ। ਅਰੁਣਾਚਲ ਪ੍ਰਦੇਸ਼ ਦੇ ਵਿੱਚ 2 ਸੀਟਾਂ ਨੇ ਤੇ ਦੋਵਾਂ ਦੇ ਉੱਤੇ ਬੀਜੇਪੀ ਲਗਾਤਾਰ ਅੱਗੇ ਚੱਲ ਰਹੀ ਹੈ। ਬਿਹਾਰ ਦੇ ਵਿੱਚ 40 ਸੀਟਾਂ ਨੇ ਤੇ 33+ ਦੇ ਉੱਤੇ ਬੀਜੇਪੀ ਅੱਗੇ ਚੱਲ ਰਹੀ ਸੀ ਤੇ ਰਾਜਸਥਾਨ ਦੇ ਵਿੱਚ 25 ਸੀਟਾਂ ਨੇ ਜਿੱਥੇ ਬੀਜੇਪੀ 14 ਦੇ ਉੱਤੇ ਤੇ ਕਾਂਗਰਸ 11 ਦੇ ਉੱਤੇ। ਤ੍ਰਿਪੁਰਾ ਦੇ ਵਿੱਚ 2 ਸੀਟਾਂ ਨੇ, ਦੋਵਾਂ ਦੇ ਉੱਤੇ ਬੀਜੇਪੀ ਲਗਾਤਾਰ ਅੱਗੇ ਚੱਲ ਰਹੀ ਹੈ। ਗੁਜਰਾਤ ਦੇ ਵਿੱਚ, ਉੜੀਸਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ 21 ਸੀਟਾਂ ਨੇ ਤੇ ਬੀਜੇਪੀ ਉੱਥੇ 16 ਸੀਟਾਂ ਤੋਂ ਪਲੱਸ ਜਿਹੜੀ ਆ ਅੱਗੇ ਚੱਲ ਰਹੀ ਹੈ। ਅਸਾਮ ਦੇ ਵਿੱਚ 14 ਸੀਟਾਂ ਨੇ, ਬੀਜੇਪੀ 10 ਦੇ ਉੱਤੇ ਅੱਗੇ ਚੱਲ ਰਹੀ ਆ। ਗੁਜਰਾਤ ਦੇ ਵਿੱਚ 26+ ਸੀਟਾਂ ਨੇ, ਬੀਜੇਪੀ 25 ਦੇ ਉੱਤੇ ਅੱਗੇ ਚੱਲ ਰਹੀ ਆ। ਗੋਆ ਦੇ ਵਿੱਚ ਜਿਹੜੀਆਂ ਨੇ ਉਹ 2 ਸੀਟਾਂ ਨੇ, ਇੱਕ ਬੀਜੇਪੀ ਕੋਲ ਹੈ ਤੇ ਇੱਕ ਜਿਹੜੀ ਆ ਉਹ ਕਾਂਗਰਸ ਕੋਲੇ ਹੈ। ਜੀ ਗੁਰਪ੍ਰੀਤ ਸਿੰਘ ਜੀ। ਜੀ ਸੋ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕਰ ਰਹੇ ਸੀ ਜਲੰਧਰ ਦੀ ਕਿ ਜਲੰਧਰ 'ਚ ਸਭ ਤੋਂ ਵੱਧ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ ਹੋਣੀ। ਜੀ ਜੋ ਗੱਲਬਾਤ ਅਸਲ ਦੇ ਵਿੱਚ ਲੋਕ ਧਰਾਤਲ ਤੇ ਜਦੋਂ ਅਸੀਂ ਵਿਚਰ ਰਹੇ ਸੀ, ਕਿਉਂਕਿ ਸਭ ਤੋਂ ਵੱਧ ਕਵਰੇਜ ਵੀ ਇਸੇ ਏਰੀਏ ਤੋਂ ਕੀਤੀ ਹੈ, ਇੱਥੋਂ ਬਿਲੋਂਗ ਕਰਦੇ ਹੋਇਆਂ ਦੇ ਕਾਰਨ। ਤੇ ਜਦੋਂ ਲੋਕਾਂ ਦੇ ਨਾਲ ਗੱਲ ਕਰ ਰਹੇ ਸੀ, ਵਿਚਰ ਰਹੇ ਸੀ, ਲੋਕਾਂ ਦਾ ਸਭ ਤੋਂ ਵੱਡਾ ਗੁੱਸਾ ਦਲ ਬਦਲੂਆਂ ਦੇ ਨਾਲ ਕੀ ਹੈ, ਜਿਹੜਾ ਕਿ ਉਹਨਾਂ ਨੇ ਦਿਖਾਇਆ ਦੇ ਕਾਰਨ ਪਾਸੇ। ਤੇ ਜਦੋਂ ਲੋਕਾਂ ਦੇ ਨਾਲ ਚੱਲ ਰਹੇ ਸੀ ਕਿ ਗੁਰਪ੍ਰੀਤ ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਤੁਹਾਡੀ ਜਿਹੜੀ ਆਵਾਜ਼ ਆ ਉਹ ਡਬਲ ਸਾਡੇ ਤੱਕ ਪਹੁੰਚ ਰਹੀ ਹੈ। ਜੇ ਪਲੀਜ਼ ਇਹਨੂੰ ਤੁਸੀਂ ਠੀਕ ਕਰੋ ਤਾਂ ਫਿਰ ਆਪਾਂ ਜਿਹੜਾ ਉਹਨੂੰ ਅੱਗੇ ਵਧਾਂਗੇ। ਜੇਕਰ ਤੁਹਾਡੇ ਕੋਲੇ ਹੋਰ ਵੀ ਜਿਹੜੇ ਆਂਕੜੇ ਆਵਾਜ਼ ਆ ਉਹ ਡਬਲ ਸਾਡੇ ਤੱਕ ਪਹੁੰਚ ਗਿਆ। ਮੇਰੀ ਹੁਣ ਆਵਾਜ਼ ਸਪਸ਼ਟ ਆ ਰਹੀ ਹੈ? ਹਾਂਜੀ ਕਰੋ ਤਾਂ ਫਿਰ ਆਪਾਂ ਜਿਹੜਾ ਉਹਨੂੰ ਅੱਗੇ ਵਧਾਂਗੇ। ਜੇਕਰ ਤੁਹਾਡੇ ਕੋਲੇ ਹੋਰ ਵੀ ਜਿਹੜੇ ਆਂਕੜੇ ਆਵਾਜ਼ ਆ ਉਹ ਡਬਲ ਸਾਡੇ ਤੱਕ ਪਹੁੰਚ ਗਿਆ। ਜੀ ਹਾਂਜੀ ਅੱਗੇ ਚਲੋ। ਜੀ ਹਾਂਜੀ ਗੁਰਪ੍ਰੀਤ ਜੀ। ਗੁਰਪ੍ਰੀਤ ਜੀ, ਗੁਰਪ੍ਰੀਤ ਸਿੰਘ ਦੀ ਜਿਹੜੀ ਆਵਾਜ਼ ਆ ਉਹ ਸਾਡੇ ਤੱਕ ਸਹੀ ਨਹੀਂ ਸੀ ਆ ਰਹੀ ਤੇ ਹਰਜੋਤ ਸਿੰਘ ਜੀ ਆਪਾਂ ਜਿਹੜਾ ਇਸ ਗੱਲਬਾਤ ਨੂੰ ਅੱਗੇ ਤੋਰਦੇ ਆ ਤੇ ਇਸ ਜਿਹੜੀ ਚੋਣ ਨਤੀਜੇ ਆ ਰਹੇ ਨੇ ਇਹਨੂੰ ਆਪਾਂ ਇੱਕ ਡਿਫਰੈਂਟ ਪਰਸਪੈਕਟਿਵ ਤੋਂ ਡਿਫਰੈਂਟ ਜਿਸ ਤੋਂ ਆਪਾਂ ਸ਼ੁਰੂਆਤ ਕਰੀ ਸੀਗੀ ਕਿ ਪੰਜਾਬੀ ਰੇਡੀਓ ਐਸੇ ਸਿਰਫ ਤੁਹਾਨੂੰ ਇਹੀ ਨਹੀਂ ਦੱਸਦਾ ਕਿ ਅੱਗੇ ਕੌਣ ਚੱਲ ਰਿਹਾ, ਪਿੱਛੇ ਕੌਣ ਚੱਲ ਰਿਹਾ। ਮਨਦੀਪ ਪੂਨੀਆ ਨੇ ਇੱਕ ਬੜੀ ਸੋਹਣੀ ਜਿਹੜੀ ਗੱਲ ਆ ਉਹ ਕਹੀ ਸੀਗੀ ਕਿ ਪੰਜਾਬ ਦੇ ਲੋਕ ਰਿਐਕਟ ਕਰਦੇ ਨੇ। ਪੰਜਾਬ ਦੇ ਲੋਕਾਂ ਨੇ ਇੱਕ ਦੌਰ, ਤੁਸੀਂ ਉਸ ਦੌਰ ਨੂੰ ਚੰਗੀ ਤਰ੍ਹਾਂ ਦੇਖਿਆ ਕਿ ਜਦੋਂ ਤਸ਼ੱਦਦ ਹੋ ਰਿਹਾ ਸੀ, ਜ਼ਬਰ ਹੋ ਰਿਹਾ ਸੀ, ਜ਼ੁਲਮ ਹੋ ਰਿਹਾ ਸੀ, ਜਿਹੜੇ ਹਫ਼ਤੇ ਦੇ ਵਿੱਚੋਂ ਸ਼ਹੀਦੀ ਹਫ਼ਤੇ ਦੇ ਵਿੱਚ ਆਪਾਂ ਲੰਘ ਰਹੇ ਹਾਂ, ਘੱਲੂਘਾਰੇ ਦੇ ਦਿਨਾਂ ਦੇ ਵਿੱਚ ਲੰਘ ਰਿਹਾ, ਤੇ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਸੀਗਾ ਇਸ ਤਰ੍ਹਾਂ ਦੀ ਹਕੂਮਤ ਨੂੰ। ਤੇ ਇੱਕ ਵਾਰ ਫਿਰ ਕਿ ਇਹਨਾਂ ਨੇ ਉੱਥੇ ਲਗਾਤਾਰ ਨੀਮ ਫੌਜੀ ਦਸਤਿਆਂ ਦੇ ਨਾਲ ਪੰਜਾਬ ਦੇ ਪਿੰਡਾਂ ਦੇ ਵਿੱਚ, ਪੰਜਾਬ ਦੇ ਸ਼ਹਿਰਾਂ ਦੇ ਵਿੱਚ ਇਹ ਦੱਸਿਆ ਕਿ ਸਾਡੇ ਕੋਲ ਇੰਨੀ ਨਫਰੀ ਹੈ। ਲੋਕਾਂ ਨੇ ਦੱਸਿਆ ਕਿ ਚਲੋ ਕੋਈ ਨਾ, ਫੇਰ ਗੱਲ ਆਪਾਂ ਕਰਾਂਗੇ। ਤਾਂ ਇੱਕ ਵਾਰ ਫਿਰ ਬਹੁਤ ਵੱਡੀ ਲੀਡ ਅੰਮ੍ਰਿਤਪਾਲ ਸਿੰਘ ਦੀ। ਜੀ ਬਿਲਕੁਲ। ਸੋ ਬਹੁਤ ਸਾਰਾ ਜਿਹੜਾ ਮੀਡੀਆ ਸੀਗਾ ਉਹ ਅੰਮ੍ਰਿਤਪਾਲ ਦੇ ਉਲਟ, ਇਹਦੇ ਚ ਪੰਜਾਬੀ ਮੀਡੀਆ ਵੀ ਸੀ। ਹਾਂਜੀ ਬਹੁਤ ਸਾਰੇ ਆਪਣੇ ਲੋਕ ਵੀ ਇਲਜ਼ਾਮ ਲਾਈ ਜਾਣੇ, ਦੇਖੋ ਜੀ ਆਰਐਸਐਸ ਨੇ ਖੜਾ ਕਰਤਾ, ਆਰਐਸਐਸ ਨੇ ਹੁਣ ਆਲਟਰਨੇਟਿਵ ਲਿਆਂਦਾ। ਹੁਣ 1 ਲੱਖ ਤੋਂ ਵੱਧ ਵੋਟ ਦੇ ਨਾਲ ਉਹ ਅੱਗੇ ਇਸ ਟਾਈਮ ਤੇ ਚੱਲ ਰਹੇ ਨੇ। ਹਾਂਜੀ। ਸੋ ਇਹ ਇੱਕ ਵਧੀਆ ਗੱਲ ਆ ਵੀ ਜਿੱਥੇ ਇੱਕ ਪਾਸੇ ਤਾਂ ਭਾਰਤ ਦੀ ਸਰਕਾਰ 70-80 ਹਜ਼ਾਰ ਪੈਰਾਮਿਲਟਰੀ ਫੋਰਸਸ ਲਾ ਕੇ ਪੂਰਾ ਬਦਨਾਮ ਕਰ ਰਿਹਾ ਸੀ, ਪਤਾ ਨਹੀਂ ਕਿੱਡਾ ਕੁ ਵੱਡਾ ਅੱਤਵਾਦੀ ਹੈਗਾ ਆ, ਅਸੀਂ ਫੜ ਲਿਆ। ਜੋ ਇੰਡੀਆ ਦਾ ਮੀਡੀਆ ਆ ਉਹਨਾਂ ਨੇ ਜਿੰਨਾ ਉੱਥੇ ਹੇਟ ਫਲਾਈ ਪਈ, ਪੂਰੇ ਜਿੰਨੇ ਵੀ ਰਾਸ਼ਟਰੀ ਚੈਨਲ ਸੀਗੇ ਉਹ ਸਾਰੇ ਦਾ ਹੁਣ ਇੱਕ ਤਰ੍ਹਾਂ ਨਾਲ ਸਪਾਇਆ ਹੋ ਗਿਆ। ਜੀ ਹੁਣ ਲੋਕਾਂ ਨੂੰ ਕੀ ਦੱਸੂਗੇ, ਕਿਹੜੇ ਮੂੰਹ ਨਾਲ ਦੱਸੂਗੇ ਭਾਈ ਜਿਹਨੂੰ ਤੂੰ ਅੱਤਵਾਦੀ ਕਹਿੰਦੇ ਸੀ, ਉਹ ਇੰਨੇ ਲੱਖ ਵੋਟ ਦੇ ਨਾਲ ਉਹ ਜਿੱਤਿਆ ਹੈਗਾ। ਸੋ ਇੱਕ ਤਾਂ ਉਹ, ਦੂਸਰਾ ਸਰਬਜੀਤ ਸਿੰਘ ਖਾਲਸਾ। ਤੇ ਹੁਣ ਤੁਸੀਂ ਦੇਖੋ, ਮੈਂ ਇਹੀ ਸੋਚਦਾ ਸੀ ਭਈ ਇੱਕ ਪਾਸੇ ਤਾਂ ਜਿਹੜਾ ਮੋਦੀ ਹੁਣਾਂ ਦਾ ਹੁਣ ਲੱਗਦਾ ਨਹੀਂ ਹੈ ਵੀ ਮੈਜੋਰਟੀ ਉਹਨਾਂ ਦੀ ਆਊਗੀ, ਵੀ ਜੇ ਕਿਤੇ ਮੋਦੀ ਹੁਣੀ ਨਹੀਂ ਬਣਦੇ ਤੇ ਉਧਰ ਰਾਹੁਲ ਗਾਂਧੀ ਬਣ ਜਾਂਦਾ, ਇੱਕ ਪਾਸੇ ਪ੍ਰਾਈਮ ਮਿਨਿਸਟਰ ਬਣਦਾ ਉਹ, ਤੇ ਉਧਰ ਸਰਬਜੀਤ ਸਿੰਘ ਖਾਲਸਾ ਵੀ ਬੈਠਾ ਹੋਊਗਾ। ਠੀਕ ਹੈ ਕਿ ਨਹੀਂ? ਸੋ ਕਿੱਦਾਂ ਦੀ ਸਿਚੁਏਸ਼ਨ ਬਣੂਗੀ ਹਜੇ ਲੱਗਦਾ ਤਾਂ ਨਹੀਂ, ਲੱਗਦਾ ਤਾਂ ਇਹੀ ਆ ਵੀ ਸ਼ਾਇਦ ਮੋਦੀ ਹੁਣੀ ਜਿਹੜੇ ਬਣ ਜਾਊਗੇ ਐਡੀ ਛੇਤੀ ਜਾਣ ਨਹੀਂ ਦਿੰਦੇ। ਹਾਂ, ਪਰ ਜੋ ਉਹਨਾਂ ਦਾ ਸੀਗਾ ਵੀ 400 ਸੀਟਾਂ ਲੈ ਜਾਾਂਗੇ, ਉਹ ਜਿਹੜੀ ਆ ਉਹ ਜ਼ੀਰੋ ਹੁੰਦੀ ਦਿਸਦੀ ਆ। ਹਾਂਜੀ ਬਿਲਕੁਲ। ਦੇਖੋ ਇਹੀ ਤਾਂ ਗੱਲ ਆ ਪੰਜਾਬ ਦੀ, ਇਹੀ ਇੱਕ ਅਲੱਦਗੀ ਆ ਆਮ ਦੇਸ਼ ਦੇ ਨਾਲੋਂ ਕਿ ਇਹ ਦੇਸ਼ ਦੀ ਜਿਹੜੀ
ਫਿਜ਼ਾ ਦੇ ਵਿੱਚ ਬਹਿੰਦਾ, ਦੇਸ਼ ਜਿਹੜੀ ਹਵਾ ਦੇ ਵਿੱਚ ਚੱਲਦਾ, ਉਹ ਪੰਜਾਬ ਦੇ ਵਿੱਚ ਨਹੀਂ ਚੱਲਦੀ। ਪੰਜਾਬ ਦਾ ਜਿਹੜਾ ਬੰਦਾ, ਪੰਜਾਬ ਦੀ ਜਿਹੜੀ ਤਸਵੀਰ ਹੈ, ਇਹ ਦਿੱਲੀ ਨੂੰ ਇਹ ਨਹੀਂ ਮੰਨ ਕੇ ਚੱਲਦੀ ਕਿ ਠੀਕ ਹੈ ਜੋ ਤੁਸੀਂ ਹੁਕਮ ਕਰੋਗੇ, ਜਿਵੇਂ ਤੁਸੀਂ ਕਰੋਗੇ। ਇਸ ਨੈਰੇਟਿਵ ਦੇ ਵਿੱਚ ਪੰਜਾਬੀਆਂ ਦੀ ਕਿਰਦਾਰ ਕੁਸ਼ੀ ਵੀ ਕੀਤੀ ਗਈ, ਜਿਹੜਾ ਅੰਮ੍ਰਿਤਪਾਲ ਸਿੰਘ ਵਾਲਾ ਨੈਰੇਟਿਵ ਸੀਗਾ। ਔਰ ਇਹ ਲੋਕ ਇਹ ਵੀ ਮੰਨਦੇ ਨੇ ਕਿ ਜਿਹੜੇ ਜਿਵੇਂ ਤੁਸੀਂ ਜੋ ਮਰਜ਼ੀ ਕਰੀ ਚੱਲੋ, ਇਹ ਨਹੀਂ ਹੁੰਦਾ ਕਿ ਹਰ ਚੀਜ਼ ਤੁਹਾਨੂੰ ਲੱਗਦਾ ਕਿ ਅਸੀਂ ਜੇ ਡੇਰਿਆਂ 'ਚ ਜਾ ਕੇ ਬੈਠਾਂਗੇ ਤਾਂ ਉਹਦੇ ਹਿਸਾਬ ਨਾਲ ਸਾਡੀ ਪੋਲਿਟਿਕਸ ਚੱਲੂਗੀ, ਅਸੀਂ ਜੇ ਉਹਨਾਂ ਲੋਕਾਂ ਦੀ ਪਖੰਡੀਆਂ ਦੀ ਜੈ ਜੈਕਾਰ ਕਰਾਂਗੇ ਤਾਂ ਉਵੇਂ ਚੱਲੂਗੀ। ਕੋਈ ਦਿੱਲੀ ਮੀਟਿੰਗਾਂ ਕਰੀ ਜਾਂਦਾ, ਕੋਈ ਪੇਰੋਲਾਂ ਖਾਤਰ ਉੱਥੇ ਨਤਮਸਤਕ ਹੋਈ ਜਾਂਦਾ। ਕਾਰਨ ਇਹ ਆ ਵੀ ਦੇਖੋ ਜਿਹੜੇ ਕਈ ਆਪਣੇ ਲੋਕ ਵੀ ਕਹੀ ਜਾਂਦੇ ਸੀ ਵੀ ਦੇਖੋ ਜੀ ਇਹ ਆਰਐਸਐਸ ਨੇ ਖੜਾ ਕਰਤਾ, ਇਹਨੂੰ ਜਿਤਾ ਦੇਣਾ ਆ। ਸਾਨੂੰ ਖੁਦ ਨੂੰ ਪਤਾ ਵੀ ਜਦੋਂ ਭਾਈ ਅਮਰਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਉੱਥੇ ਜਿਹੜਾ ਇਕੱਠ ਹੋਇਆ ਸੀ ਅੰਮ੍ਰਿਤਸਰ ਸਾਹਿਬ ਬਹੁਤ ਵੱਡਾ, ਤੇ ਉਹਦੀ ਜਿਹੜੀ ਆਪਾਂ ਲਾਈਵ ਕਵਰੇਜ ਦਿੱਤੀ ਸੀ। ਜੀ ਬਿਲਕੁਲ ਠੀਕ ਹੈ। ਉਹ ਲਾਈਵ ਕਵਰੇਜ ਤੋਂ ਬਾਅਦ ਸਾਡਾ ਜਿਹੜਾ YouTube ਚੈਨਲ ਤੇ Facebook ਬੰਦ ਕਰਤਾ। ਹਾਂਜੀ ਬਿਲਕੁਲ ਠੀਕ ਹੈ ਕਿ ਨਹੀਂ। ਸੋ ਸਾਨੂੰ ਤਾਂ ਪਤਾ ਜੇ ਉਹ ਅਮਰਤਪਾਲ ਸਿੰਘ ਨੂੰ ਉਭਾਰਦੇ ਹੁੰਦੇ ਆਰਐਸਐਸ ਵਾਲੇ ਜਾਂ ਬੀਜੇਪੀ ਵਾਲੇ, ਤਾਂ ਫਿਰ ਜਿਹੜੇ ਉਹਨੂੰ ਪ੍ਰਮੋਟ ਕਰ ਰਹੇ ਸੀ ਜਾਂ ਜਿਹੜੇ ਉਹਦੀ ਕੋਈ ਵੀ ਈਵੈਂਟ ਹੋ ਰਹੀ ਸੀ ਉਹਨੂੰ ਕਵਰ ਕਰਦੇ ਸੀ, ਉਹਨਾਂ ਚੈਨਲਾਂ ਨੂੰ ਨਹੀਂ ਕਾਹਤੇ ਬੰਦ ਕਰਨਾ। ਬਿਲਕੁਲ ਬਿਲਕੁਲ। ਸੋ ਇਸੇ ਕਰਕੇ ਬਹੁਤੇ ਲੋਕ ਉਦੋਂ ਵੀ ਕਹਿੰਦੇ ਸੀਗੇ ਵੀ ਜੇਕਰ ਤੁਸੀਂ ਐਂ ਕਰਨਾ ਚਾਹੁੰਦੇ ਹੋ ਤਾਂ ਇਲੈਕਟੋਰਲ ਪੋਲਿਟਿਕਸ ਚ ਆਓ, ਇੱਥੇ ਜਿੱਤ ਕੇ ਵਿਖਾਓ। ਸੋ ਉਹਨਾਂ ਨੇ ਉੱਥੇ ਵੀ ਆ ਗਿਆ ਤੇ ਉੱਥੇ ਵੀ ਚਲੋ ਲੋਕਾਂ ਨੇ ਇੱਕ ਜਿਵੇਂ ਗੁਰਪ੍ਰੀਤ ਹੋਰਾਂ ਨੇ ਜ਼ਿਕਰ ਕੀਤਾ ਸੀਗਾ ਕਿ ਬੀਬੀ ਖਾਲੜਾ ਵਾਲਾ ਫੈਕਟਰ ਬਹੁਤ ਤਕੜਾ ਫੈਕਟਰ ਆ, ਤੇ ਲੋਕਾਂ ਨੇ ਕਿਹਾ ਕਿ ਮਿਹਣਾ ਉਹ ਧੋਣਾ। ਦੂਜੇ ਪਾਸੇ ਸਰਬਜੀਤ ਖਾਲਸਾ, ਇੱਕ ਪਾਸੇ ਬੇਅੰਤ ਸਿੰਘ ਦੇ ਉੱਤੇ ਲੋਕ ਕਹਿੰਦੇ ਕਿ ਐਂ ਨਹੀਂ ਕੀਤਾ, ਜੇ ਕੀਤਾ ਉਹ ਕੀਤਾ, ਪਰ ਦੂਜੇ ਪਾਸੇ ਜਦੋਂ ਕਰਮਜੀਤ ਅਨਮੋਲ ਦੀ ਜਿਹੜੀ ਕੰਪੇਨ ਸੀ ਬਹੁਤ ਸ਼ਾਨਦਾਰ ਚੱਲ ਰਹੀ ਸੀ। ਔਰ ਜਦੋਂ ਉਹਨਾਂ ਨੂੰ ਲੱਗਿਆ ਕਿ ਜਿਵੇਂ ਗੁਰਪ੍ਰੀਤ ਨੇ ਜ਼ਿਕਰ ਕੀਤਾ ਕਿ ਨਚਾਰ ਵਰਸਸ ਸਰਦਾਰ, ਜਦੋਂ ਇਹ ਗੱਲ ਆਈ ਤਾਂ 2 ਹਫ਼ਤਿਆਂ ਦੇ ਵਿੱਚ ਹੀ ਸਰਬਜੀਤ ਸਿੰਘ ਦੀ ਕੰਪੇਨ ਆਪ ਮੁਹਾਰੇ ਲੋਕ ਆਪ ਕਰਨ ਲੱਗ ਪੈਂਦੇ ਨੇ। ਜੀ ਗੁਰਪ੍ਰੀਤ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਜਿਹੜੀਆਂ ਤਾਜ਼ਾ ਜਾਣਕਾਰੀਆਂ ਨੇ ਉਹ ਤੁਸੀਂ ਸਾਡੇ ਨਾਲ ਸਾਂਝੀਆਂ ਕਰੋ ਜੀ। ਜੀ ਸੋ ਮੈਂ ਜਲੰਧਰ ਦੀ ਗੱਲ ਕਰ ਰਿਹਾ ਸੀ। ਸਭ ਤੋਂ ਪਹਿਲਾਂ ਆਪਾਂ ਜਲੰਧਰ ਨੂੰ ਕੰਕਲੂਡ ਕਰ ਲਈਏ। ਜਿਹੜੀ ਗੱਲ ਕਰ ਰਹੇ ਸੀ ਤੁਸੀਂ ਪਹਿਲਾਂ ਕਿ ਇੱਥੋਂ ਤਕਰੀਬਨ ਕੰਮ ਸਫਾਇਆ ਹੀ ਕਰ ਦਿੱਤਾ ਹੈ, ਉਹੀ ਗੱਲ ਹੋਈ ਹੈ ਜਦੋਂ ਧਰਾਤਲ ਤੇ ਲੋਕਾਂ ਨਾਲ ਵਿਚਰ ਰਹੇ ਸੀ। ਇਹੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਅਸੀਂ ਦਲ ਬਦਲੂਆਂ ਤੋਂ ਬਹੁਤ ਦੁਖੀ ਹਾਂ। ਹਰੇਕ ਬੰਦਾ ਇਹੀ ਗੱਲ ਕਰ ਰਿਹਾ ਸੀ। ਜਿਹੜਾ ਪਾਰਟੀਆਂ ਦਾ ਪੱਕਾ ਕੇਡਰ ਸੀ ਸਿਰਫ ਉਹ ਹੀ ਆਪਣੇ ਕੈਂਡੀਡੇਟ ਦੇ ਹੱਕ 'ਚ ਸੀ। ਉਸ ਤੋਂ ਇਲਾਵਾ ਜਿਹੜਾ ਨਾਰਮਲ ਸਧਾਰਨ ਜਿਹੜਾ ਸਿਟੀਜ਼ਨ ਹੈ ਉਹਨੂੰ ਇਹੀ ਲੱਗਦਾ ਸੀ ਕਿ ਇਹ ਜਿਹੜਾ ਪਿਰਤ ਪਾਈ ਜਾ ਰਹੀ ਹੈ ਇਹ ਗਲਤ ਹੈ। ਕਿਤੇ ਨਾ ਕਿਤੇ ਇਸ ਨੂੰ ਦੂਸਰੇ ਨਜ਼ਰੀਏ ਨਾਲ ਜੇ ਆਪਾਂ ਲਈਏ, ਇਹ ਇੱਕ ਚੰਗਾ ਤਰੀਕਾ ਵੀ ਹੈ ਕਿ ਲੋਕ ਦਲ ਬਦਲੂਆਂ ਨੂੰ ਸਬਕ ਸਿਖਾ ਰਹੇ ਨੇ ਕਿ ਭਾਈ ਇਸ ਤਰੀਕੇ ਦੀ ਪੋਲਿਟਿਕਸ ਨਹੀਂ ਚੱਲਣੀ। ਤੁਸੀਂ ਪਹਿਲਾਂ ਜਿੱਤਦੇ ਹੋ, ਹਾਰਦੇ ਹੋ, ਉਸ ਤੋਂ ਬਾਅਦ ਤੁਸੀਂ ਪਾਰਟੀ ਛੱਡ ਕੇ ਫੇਰ ਤੋਂ ਦੁਬਾਰਾ ਇੱਕ ਵਾਰ ਲੋਡ ਪਾ ਦਿੰਦੇ ਹੋ ਸਰਕਾਰ ਦੇ ਉੱਪਰ ਕਿ ਇੱਕ ਵਾਰ ਫੇਰ ਤੋਂ ਉਹ ਦੁਬਾਰਾ ਉੱਥੇ ਇਲੈਕਸ਼ਨ ਕਰਾਉਣ। ਇਹੋ ਜਿਹੇ ਵਰਤਾਰੇ ਨੂੰ ਇਹ ਮੈਂ ਆਪਣੇ ਨਜ਼ਰੀਏ ਨਾਲ ਜੇ ਦੱਸਾਂ, ਮੈਂ ਮੰਨਦਾ ਕਿ ਠੀਕ ਹੈ ਜਿਹੜਾ ਲੋਕ ਉਹਨਾਂ ਨੂੰ ਸਬਕ ਸਿਖਾ ਰਹੇ ਨੇ। ਹਾਲਾਂਕਿ ਇਸ ਗੱਲ ਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਹੋ ਸਕਦਾ ਕਿ ਦਲ ਬਦਲੂ ਆਪਾਂ ਤਾਂ ਕਹਿ ਰਹੇ ਹਾਂ, ਹੋ ਸਕਦਾ ਉਹ ਜਾ ਕੇ ਕੰਮ ਕਰੇ, ਪਰ ਇਸ ਗੱਲ ਨੂੰ ਚਲੋ ਆਪਾਂ ਨਾਲ ਲੈ ਕੇ ਚੱਲ ਲੈਂਦੇ। ਪਰ ਫੈਕਟਰ ਇਹ ਵੱਡਾ ਹੈ ਕਿ ਦਲ ਬਦਲੂ ਹੀ ਰਹਿੰਦਾ ਹੈ। ਉਸ ਦੇ ਨਾਲ ਜਦੋਂ ਇਹ ਚੀਜ਼ ਜੁੜ ਜਾਂਦੀ ਹੈ, ਬਹੁਤੇ ਲੋਕ ਇਹੀ ਦੇਖਦੇ ਨੇ ਕਿ ਇਹ ਆਪਣੇ ਨਿੱਜੀ ਵਿਵਾਦਾਂ ਨੂੰ ਵੇਖਦੇ ਹੋਏ ਹੀ ਧਿਰ ਬਦਲ ਕੇ ਦੂਜੇ ਬੰਨੇ ਗਏ ਨੇ। ਜਲੰਧਰ ਦੀ ਜਦੋਂ ਗੱਲ ਕਰਦੇ ਆ, ਜਲੰਧਰ ਨੂੰ ਤਾਂ ਤਿਤਲੀਆਂ ਦਾ ਗੜ ਕਹਿਣ ਲੱਗ ਗਏ ਲੋਕ। ਸਾਨੂੰ ਆਪ ਇੱਥੇ ਰਹਿੰਦੇ ਆ ਸ਼ਰਮਿੰਦਗੀ ਮਹਿਸੂਸ ਹੋਣ ਲੱਗ ਗਈ ਕਿ ਜਲੰਧਰ ਦੇ ਬਾਰੇ ਲੋਕ ਕੀ ਸੋਚ ਰਹੇ ਨੇ। ਜਿਹੜੀ ਤਸ਼ਬੀਹ ਦਿੱਤੀ ਸੀ ਨਾ, ਖੁਦ ਤਸ਼ਬੀਹ ਦਿੱਤੀ ਆਪ ਭਗਵੰਤ ਮਾਨ ਹੋਣਾ ਨੇ ਕਿ ਇਹ ਤਾਂ ਤਿਤਲੀਆਂ ਨੇ, ਅੱਜ ਇੱਥੋਂ ਮੁੜ ਕੇ ਦੂਜੀ ਜਗ੍ਹਾ ਬੈਠ ਜਾਂਦੇ ਨੇ। ਹਾਲਾਂਕਿ ਉਹਨਾਂ ਨੇ ਖੁਦ ਆਪ ਪਵਨ ਕੁਮਾਰ ਟੀਨੂ ਦੇ ਹੱਕ 'ਚ ਪ੍ਰਚਾਰ ਕਰਦਿਆਂ ਜਲੰਧਰ ਜਦੋਂ ਉਹਨਾਂ ਦੀ ਆਪਣੀ ਗੱਡੀ ਲੈਂਡ ਕਰੂਜ਼ਰ ਦੇ ਉੱਪਰ ਪਵਨ ਕੁਮਾਰ ਟੀਨੂ ਉਹਨਾਂ ਦੇ ਪਿੱਛੇ ਬੈਠੇ ਹੋਏ ਸੀ ਤਾਂ ਅੱਗਿਓਂ ਭਗਵੰਤ ਮਾਨ ਉਹਨਾਂ ਦੇ ਨਾਲ ਬੈਠਿਆ ਹੋਇਆ ਵੀ ਉੱਥੇ ਕਹਿ ਦਿੰਦੇ ਨੇ ਕਿ ਦਲ ਬਦਲੂ ਤਾਂ ਦੋਜੀ ਦੇ ਮੋਟਰਸਾਈਕਲ ਵਰਗੇ ਹੁੰਦੇ ਨੇ, ਜਿੱਧਰ ਤੋਂ ਮਰਜ਼ੀ ਉਲਟਾ ਲਓ। ਇਹ ਗੱਲ ਉਹਨਾਂ ਨੇ ਕਹੀ ਤੇ ਬਹੁਤ ਸਾਰੇ ਲੋਕਾਂ ਨੇ ਉਸ ਤੇ ਮੀਮ ਵੀ ਬਣਾਏ। ਸੋ ਉਹੀ ਕਾਰਨ ਸ਼ਾਇਦ ਲੋਕਾਂ ਨੇ ਆਪਣੇ ਦਿਲ ਦੇ ਵਿੱਚ ਗੱਲ ਰੱਖੀ ਤੇ ਚਰਨਜੀਤ ਸਿੰਘ ਚੰਨੀ ਇਸ ਸਮੇਂ ਜਿਸ ਕਾਰਨ ਵੱਡੀ ਲੀਡ ਦੇ ਨਾਲ ਇੱਥੋਂ ਅੱਗੇ ਚੱਲ ਰਹੇ ਨੇ ਤੇ 13-0 ਵਾਲੇ ਜਿਹੜਾ ਬਹੁਤ ਧੜੱਲੇ ਦੇ ਨਾਲ ਗੱਲਾਂ ਹੋ ਰਹੀਆਂ ਸੀ, ਉਹਦੀ ਤਕਰੀਬਨ ਫੂਕ ਕੱਢ ਕੇ ਰੱਖ ਦਿੱਤੀ ਹੈ ਪੰਜਾਬੀਆਂ ਨੇ। ਹੁਣ ਦੇਖਣੀ ਵਾਲੀ ਗੱਲ ਇਹ ਹੋਊਗੀ ਕਿ ਕਿੰਨੇ ਪਰਸੈਂਟ ਵੋਟ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਹੈ ਉਹ ਲੈ ਕੇ ਜਾਂਦੀ ਹੈ, ਕਿਉਂਕਿ ਫਿਰ ਜਿੰਨੇ ਪਰਸੈਂਟ ਉਹ ਵੋਟ ਲੈ ਜਾਣਗੇ ਫਿਰ ਉਹ ਐ ਨਹੀਂ ਕਹਿ ਸਕਦੇ
ਜਿਸ ਤਰੀਕੇ ਦੇ ਨਾਲ ਪਹਿਲਾਂ ਬਿੰਟੂ ਜੀ ਨੇ ਵੀ ਗੱਲ ਕੀਤੀ ਸੀ ਕਿ ਜਿੰਨੇ ਪ੍ਰਤੀਸ਼ਤ ਵੋਟਰ ਹੁੰਦੇ ਨੇ ਉਹਨਾਂ ਚੋਂ ਜਿੰਨੇ % ਤੁਹਾਨੂੰ ਪੋਲ ਹੁੰਦੀ ਹੈ ਤੁਸੀਂ ਉਨਿਆਂ ਦੇ ਨੁਮਾਇੰਦੇ ਹੋ। ਤੁਸੀਂ ਐ ਨਹੀਂ ਕਹਿ ਸਕਦੇ ਕਿ ਤੁਸੀਂ 3 ਕਰੋੜ ਲੋਕਾਂ ਦੇ ਨੁਮਾਇੰਦੇ ਹੋ। ਤੇ ਜਦੋਂ ਇੱਥੇ ਹੁਣ ਕਿੰਨੇ % ਇਹਨਾਂ ਨੂੰ ਵੋਟ ਪੋਲ ਹੁੰਦੀ ਹੈ ਉਸ ਦਾ ਜਦੋਂ ਨਿਚੋੜ ਨਿਕਲੂਗਾ ਫੇਰ ਸਾਬਤ ਹੋਊਗਾ ਕਿ ਹੁਣ ਜਿਹੜੀ ਆਮ ਆਦਮੀ ਪਾਰਟੀ ਹੈ ਭਗਵੰਤ ਮਾਨ ਨੇ ਉਹ ਕਿੰਨੇ % ਲੋਕਾਂ ਦੇ ਹੁਣ ਨੁਮਾਇੰਦੇ ਰਹਿ ਗਏ ਨੇ। ਫੇਰ ਤਾਂ ਨਹੀਂ ਕਹਿ ਸਕਦੇ ਕਿ ਅਸੀਂ 3 ਕਰੋੜ ਲੋਕਾਂ ਦੇ ਨੁਮਾਇੰਦੇ ਆ ਹੱਲੇ ਵੀ, ਕਿਉਂਕਿ 3 ਕਰੋੜ ਦੇ ਹੁੰਦੇ ਤਾਂ ਫਿਰ ਉਹਨਾਂ ਨੂੰ ਪੂਰੇ ਦੇ ਪੂਰੇ ਲੋਕ ਹੀ 13 ਦੀਆਂ 13 ਸੀਟਾਂ ਹੀ ਜਿਤਾ ਦਿੰਦੇ। ਇਸ ਸਮੇਂ ਤਾਂ ਹਾਲਤ ਇਹ ਬਣੀ ਹੋਈ ਹੈ ਕਿ 2 ਤੋਂ 3 ਸੀਟਾਂ ਤੇ ਅੱਗੇ ਚੱਲ ਰਹੇ ਨੇ, ਜਿੱਥੇ ਸਭ ਤੋਂ ਕਹਿ ਸਕਦੇ ਆ ਵੀ ਉਹਨਾਂ ਦਾ ਆਪਣਾ ਆਧਾਰ ਜਿਹੜਾ ਦਾਅ ਤੇ ਲੱਗਾ ਹੋਇਆ ਇੱਕੋ ਇੱਕ ਸੀਟ ਪੂਰੇ ਪੰਜਾਬ ਦੇ ਵਿੱਚ ਹੈ ਜਿਹੜੀ ਖੁਦ ਆਪ ਭਗਵੰਤ ਮਾਨ ਨੇ ਆਪਣੇ ਦਮ ਦੇ ਉੱਪਰ ਕਿਸੇ ਨੂੰ ਦਵਾਈ ਹੈ, ਉਹ ਹੈ ਫਰੀਦਕੋਟ ਦੀ ਸੀਟ। ਕਿਉਂਕਿ ਉਹ ਉਹਨਾਂ ਦੇ ਪੁਰਾਣੇ ਦੋਸਤ ਨੇ ਕਰਮਜੀਤ ਅਨਮੋਲ ਹੋਣੀ, ਉਹ ਇਕੱਠੇ ਕੰਮ ਕਰਦੇ ਰਹੇ ਨੇ ਫੀਲਡ ਦੇ ਵਿੱਚ ਲੰਬਾ ਸਮਾਂ ਤੇ ਉਹਨਾਂ ਨੇ ਉੱਥੇ ਹੀ ਦੋਸਤੀ ਨਿਭਾਈ। ਉਹਨਾਂ ਨੂੰ ਪਹਿਲਾਂ ਤਾਂ ਗੱਲ ਇਹ ਵੀ ਆ ਰਹੀ ਸੀ ਕਿ ਕਰਮਜੀਤ ਅਨਮੋਲ ਨੂੰ ਸੰਗਰੂਰ ਲੜਾਉਣਾ ਹੈ, ਪਰ ਅੰਤ ਦੇ ਵਿੱਚ ਫਿਰ ਕੀ ਰਿਹਾ ਹੋਊਗਾ ਕਾਰਨ ਉਸਦਾ ਤਾਂ ਤੁਸੀਂ ਚੰਗੇ ਤਰੀਕੇ ਨਾਲ ਦੱਸ ਸਕਦੇ ਹੋ। ਪਰ ਫਿਰ ਉਹ ਭਗਵੰਤ ਮਾਨ ਦੇ ਕਹਿਣ ਤੇ ਸੀਟ ਜਿਹੜੀ ਫਰੀਦਕੋਟ ਦੀ ਕਰਮਜੀਤ ਅਨਮੋਲ ਨੂੰ ਦਿੱਤੀ ਗਈ ਸੀ। ਇਸ ਸਮੇਂ ਉਸ ਜਗ੍ਹਾ ਦੇ ਉੱਪਰ ਜਿਹੜਾ ਆਧਾਰ ਦਾਅ ਤੇ ਲੱਗਾ ਹੋਇਆ ਕੱਲਾ ਕਰਮਜੀਤ ਅਨਮੋਲ ਦਾ ਨਹੀਂ, ਉਹ ਭਗਵੰਤ ਮਾਨ ਦਾ ਵੀ ਲੱਗਾ ਹੋਇਆ, ਕਿਉਂਕਿ ਜਦੋਂ ਇੱਥੇ ਗੱਲ ਹੁੰਦੀ ਹੈ ਪੰਜਾਬ ਦੇ ਵਿੱਚ ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਜਦੋਂ ਇਹ ਸਪਸ਼ਟ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਹੁਣ ਨਹੀਂ ਮੈਂ ਭੱਜ ਸਕਦਾ, ਹੁਣ ਜਿੰਨੇ ਮੈਨੂੰ ਆਉਣੇ ਸੀ ਚਿੱਠੀ ਪੱਤਰ ਆ ਚੁੱਕੇ ਨੇ, ਹੁਣ ਜੇਲ੍ਹ 'ਚ ਜਾਣਾ ਹੀ ਪੈਣਾ ਹੈ। ਉਸ ਸਮੇਂ ਉਹਨਾਂ ਨੇ ਇੱਥੇ ਹੋਕਾ ਦੇ ਦਿੱਤਾ ਸੀ ਕਿ ਸੰਸਦ ਵਿੱਚ ਵੀ ਭਗਵੰਤ ਮਾਨ, ਉਹਨਾਂ ਨੇ ਜਦੋਂ ਇਹ ਗੱਲ ਕਹੀ ਤਾਂ ਇੱਥੋਂ ਸਪਸ਼ਟ ਹੋ ਗਿਆ ਕਿ ਹੁਣ ਉਹ ਪੰਜਾਬ ਨੂੰ ਪੂਰੀ ਤਰ੍ਹਾਂ ਨਾਲ ਭਗਵੰਤ ਮਾਨ ਨੂੰ ਸੌਂਪ ਕੇ ਜਾ ਰਹੇ ਨੇ ਵੀ ਭਾਈ ਇੱਥੋਂ ਐਤਕੀ ਤੂੰ ਹੀ ਸੀਟਾਂ ਕੱਢ ਕੇ ਦੇਣੀਆਂ। ਉਹ ਹੋ ਗਏ ਪਾਸੇ। ਫਿਰ ਬੇਸ਼ੱਕ ਸੀਟਾਂ ਦੀ ਵੰਡ ਉਹਨਾਂ ਦੇ ਵੱਲੋਂ ਕੀਤੀ ਗਈ ਹੋਵੇ, ਪਰ ਜਿਹੜੀ ਗੱਲ ਸਪਸ਼ਟ ਹੋਣੀ ਸੀ ਇੱਕ ਸੀਟ ਦੀ ਜਿਹੜੀ ਮੈਂ ਗੱਲ ਕੀਤੀ ਹੈ ਜਿਹੜੀ ਖੁਦ ਆਪ ਭਗਵੰਤ ਮਾਨ ਨੇ ਦਵਾਈ ਹੈ ਆਪਣੇ ਦੋਸਤ ਨੂੰ, ਉੱਥੇ ਤੁਸੀਂ ਦੇਖ ਸਕਦੇ ਹੋ ਹਾਲਤ ਕਿਸ ਕਦਰ ਪਤਲੀ ਹੈ। ਹਾਲਾਂਕਿ ਸਾਡੇ ਸੱਜਣ ਜਿਹੜੇ ਸਾਡੇ ਨਾਲ ਜੁੜ ਰਹੇ ਨੇ ਉਹਨਾਂ ਚੋਂ ਕੁਝ ਤਾਂ ਕਹਿ ਰਹੇ ਨੇ ਕਿ ਇਹ ਲੀਡ ਟੁੱਟ ਵੀ ਸਕਦੀ ਹੈ, ਕੁਝ ਵੀ ਹੋ ਸਕਦਾ ਹੈ, ਪਰ ਇੱਕ ਵਾਰੀ ਕੰਪਨੀ ਤਾਂ ਛੇੜ ਦਿੱਤੀ ਨਾ ਉਹਨਾਂ ਵਿਅਕਤੀਆਂ ਨੇ ਜਿਹੜੇ ਕਿ ਪਿਛੋਕੜ ਤੋਂ ਗੈਰ ਰਾਜਨੀਤਿਕ ਨੇ, ਰਾਜਨੀਤੀ ਦੇ ਵਿੱਚ ਵਿਚਰਦੇ ਨਹੀਂ ਨੇ। ਇੱਕ ਪਾਸੇ ਤੁਸੀਂ ਅਮਰੀਕਾ ਕੈਨੇਡਾ ਦੇ ਸਿਟੀਜ਼ਨ ਨੇ ਜਿਹੜੇ ਵੱਡੇ ਵੱਡੇ ਕਲਾਕਾਰ, ਤੁਸੀਂ ਉਹਨਾਂ ਨੂੰ ਟਿਕਟ ਦਵਾ ਕੇ ਇੱਥੇ ਲਿਆਉਂਦੇ ਹੋ ਕਿ ਸਿਰਫ ਮੇਰੇ ਹੱਕ 'ਚ ਪ੍ਰਚਾਰ ਕਰਨਾ ਹੈ। ਜੀ ਹੋ ਸਕਦਾ ਉਹਨਾਂ ਰੈਲੀਆਂ 'ਚ ਲੋਕ ਇਸ ਨਜ਼ਰੀਏ ਨਾਲ ਵੀ ਆ ਜਾਂਦੇ ਹੋਣ ਕਿ ਭਾਈ ਚਲੋ ਉੱਥੇ ਫਲਾਨਾ ਸਿੰਗਰ ਆਇਆ ਹੋ, ਉਹਨਾਂ ਤਸਵੀਰ ਕਰਾਵਾਂਗੇ, ਸਾਨੂੰ ਕੀ ਹੈ ਕਰਮਜੀਤ ਅਨਮੋਲ ਜਿੱਤੇ ਚਾਹੇ ਹਾਰੇ। ਪਰ ਇਹ ਫੈਕਟਰ ਇੱਥੇ ਕਿੰਨਾ ਕੁ ਕੰਮ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੈ। ਜਿਹੜਾ ਤੁਸੀਂ ਵੀ ਗੱਲ ਕਰ ਰਹੇ ਸੀ, ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਬਾਰ-ਬਾਰ ਉਹ ਸ਼ਬਦ ਵਰਤਦੇ ਚੰਗੇ ਨਹੀਂ ਲੱਗਦੇ, ਜਿਹੜਾ ਨਚਾਰ ਵਾਲਾ ਸ਼ਬਦ ਵਰਤਦੇ ਸੀ, ਪਰ ਉਹ ਵਾਲਾ ਫੈਕਟਰ ਕੰਮ ਕੀਤਾ ਹੈ ਕਿਉਂਕਿ ਸਿੱਧੇ ਤਰੀਕੇ ਦੇ ਨਾਲ ਜਦੋਂ ਇਹ ਵਿਰੋਧ 'ਚ ਆ ਗਿਆ ਇਸ ਤਰੀਕੇ ਨਾਲ, ਫਿਰ ਉਹ ਕਹਿੰਦੇ ਹੁੰਦੇ ਨਾ ਦੀਪ ਸਿੱਧੂ ਹੋਣਾ ਦੇ ਬੋਲ ਸੀ ਕਿ ਪੰਥ ਦਾ ਮਿਹਣਾ ਨਹੀਂ ਲੈਣਾ ਚਾਹੀਦਾ ਕਦੀ ਵੀ। ਉਹ ਵਾਲਾ ਫੈਕਟਰ ਸ਼ਾਇਦ ਇਹਨਾਂ ਤੇ ਕੰਮ ਕਰ ਗਿਆ ਤੇ ਉਹ ਮਿਹਣਾ ਇਹਨਾਂ ਨੇ ਲੈ ਲਿਆ ਤੇ ਉਹ ਹੁਣ ਇਹਨਾਂ ਤੇ ਭਾਰੂ ਪੈ ਗਿਆ। ਇੱਥੋਂ ਤੱਕ ਕਿ ਜਿਹੜੀਆਂ ਛਬੀਲਾਂ ਕਹਿ ਲੋ ਵੀ ਰੋਹ ਦਾ ਲੰਗਰ ਲਾਇਆ ਗਿਆ ਸੀ, ਗੰਨੇ ਦੇ ਜੂਸ ਦੇ ਲੰਗਰ ਵੀ ਜਿਹੜੀਆਂ ਲਾ ਲੋ ਬੂਥਾਂ ਤੇ ਲਗਾਏ ਗਏ ਸੀ, ਉਹ ਵੀ ਬੰਦ ਕਰਵਾ ਦਿੱਤੇ ਗਏ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਕੇ ਵੀ ਤੁਸੀਂ ਰੋਹ ਨਹੀਂ ਵਰਤਾ ਸਕਦੇ ਕਿਉਂਕਿ ਇਹ ਉਹਨਾਂ ਦਾ ਸਿੰਬਲ ਹੈ ਭਾਈ ਸਰਬਜੀਤ ਸਿੰਘ ਹੋਣਾ ਦਾ। ਇਸ ਕਰਕੇ ਤੁਸੀਂ ਇਨਡਾਇਰੈਕਟਲੀ ਪ੍ਰਚਾਰ ਕਰ ਰਹੇ ਹੋ ਵੋਟਾਂ ਵਾਲੇ ਦਿਨ ਵੀ ਉਹਨਾਂ ਦਾ। ਤੁਸੀਂ ਇਹ ਨਹੀਂ ਕਰ ਸਕਦੇ, ਉਹਨਾਂ ਦਾ ਰੋਹ ਵਾਲਾ ਲੰਗਰ ਬੰਦ ਕਰਾ ਦਿੱਤਾ ਗਿਆ। ਇਹੋ ਜਿਹਾ ਡਰ ਸੱਤਾਧਾਰੀ ਧਿਰ ਨੂੰ ਪਿਆ ਹੋਇਆ ਸੀ। ਫਿਰ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਜਿਹੜੀਆਂ 2 ਸੀਟਾਂ ਨੇ ਕਿਸ ਤਰੀਕੇ ਦੇ ਨਾਲ ਹੌਟ ਬਣੀਆਂ, ਕਿਸ ਤਰੀਕੇ ਦੇ ਨਾਲ ਇਹਨਾਂ ਤੇ ਗੱਲ ਹੋਈ। ਬਾਕੀ ਹੁਣ ਲਗਾਤਾਰ ਰੁਝਾਨ ਆ ਰਹੇ ਆ, ਦੇਖਦੇ ਹਾਂ ਅੱਗੇ ਬਾਤਾਂ ਕੀ। ਬਿਲਕੁਲ ਗੁਰਪ੍ਰੀਤ ਜੀ ਤੇ ਪ੍ਰਵੀਨ ਜੀ, ਗੱਲ ਸਭ ਤੋਂ ਪੰਜਾਬੀ ਮੀਡੀਆ ਵੀ ਜਿਹੜੇ 2 ਜਾਣਿਆਂ ਦਾ, ਭਾਈ ਅਮਰਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਨਾਂ ਤੱਕ ਨਹੀਂ ਲੈਂਦਾ। ਹੁਣ ਮੈਂ ਦੇਖਦਾ ਆ ਵੀ ਫੇਸਬੁੱਕ YouTube ਤੇ ਬਸ ਸਿਫਤਾਂ ਹੀ ਕਰ ਰਹੇ ਆ ਤੇ ਦੇਖੋ ਜੀ ਅੱਗੇ ਚੱਲ ਗਏ। ਉਹਨਾਂ ਨੂੰ ਹੁਣ ਪਤਾ ਨਹੀਂ ਸ਼ਰਮ ਨਹੀਂ ਆਉਂਦੀ ਕਿ ਨਹੀਂ, ਹਨਾ। ਨਾਂ ਤੱਕ ਈਵਨ ਉਹ ਸਰਵੇ ਵੀ ਪਾਉਂਦੇ ਸੀ ਨਾ, ਦੇਖੋ ਕਿਹੜਾ ਪਹਿਲੇ ਨੰਬਰ ਤੇ ਆਊਗਾ ਉਹਨਾਂ ਦਾ ਨਾਂ ਹੀ ਨਹੀਂ ਵਿੱਚ ਮੈਂਸ਼ਨ ਕਰਦੇ ਸੀ। ਦੇਖੋ ਸਭ ਤੋਂ ਵੱਡੀ ਗੱਲ ਹਰਜੋਤ ਸਿੰਘ ਖਾਲਸਾ ਜੀ ਤੇ ਗੁਰਪ੍ਰੀਤ ਸਿੰਘ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਮੀਡੀਆ ਦੇ ਵਿੱਚ ਵਿਚਰਦੇ ਆ ਜਾਂ ਤੁਸੀਂ ਆਪਣੇ ਮਾਸ਼ਰੇ ਦੇ ਵਿੱਚ ਵਿਚਰਦੇ ਆ ਕਿੰਨੇ ਕੁ ਬਰੋਡ ਮਾਈਂਡਡ ਆ। ਤੁਸੀਂ ਆਪਣੇ ਵਿਰੋਧੀ ਵਿਚਾਰ ਨੂੰ ਜਿਹਦੇ ਨਾਲ ਤੁਸੀਂ ਸਹਿਮਤ ਨਹੀਂਗੇ ਉਹਨੂੰ ਤੁਸੀਂ ਸੁਣਦੇ ਆ ਜਾਂ ਤੁਸੀਂ ਕੁਚਲਦੇ ਆ। ਅਸੀਂ ਇਹ ਦੇਖਦੇ ਆ ਕਿ ਸਾਡੇ ਚੋਂ ਬਹੁਤ ਸਾਰੇ ਲੋਕ ਉਲਾਰਵਾਦੀ ਨੇ, ਚਾਹੇ ਉਹਨਾਂ ਦੀਆਂ ਕੁਝ ਮਜਬੂਰੀਆਂ ਨੇ,
ਚਾਹੇ ਉਹ ਬਹੁ ਗਿਣਤੀ ਬਹੁ ਸੰਮਤੀ ਦੇ ਵਿਚਾਰ ਅੱਗੇ ਆਪਣਾ ਵਿਚਾਰ ਪੇਸ਼ ਨਹੀਂ ਕਰ ਸਕਦੇ, ਉੱਥੇ ਦਬਾਅ ਮੰਨ ਜਾਂਦੇ ਨੇ। ਪਰ ਦੇਖੋ ਤੁਸੀਂ ਬੇਸ਼ੱਕ ਇਹਨਾਂ ਦੇ ਵਿਚਾਰ ਦੇ ਨਾਲ ਸਹਿਮਤ ਹੈਗੇ ਜਾਂ ਨਹੀਂ ਹੈਗੇ, ਪਰ ਇਹਨਾਂ ਦੀ ਐਗਜ਼ਿਸਟੈਂਸ ਨੂੰ ਤਾਂ ਰੱਦ ਨਾ ਕਰੋ ਨਾ। ਇਹਨਾਂ ਦੀ ਜੋ ਲੋਕਾਂ ਦਾ ਸਮਰਥਨ ਮਿਲ ਰਿਹਾ, ਘੱਟੋ ਘੱਟ ਉਹਨੂੰ ਤਸਲੀਮ ਤਾਂ ਕਰੋ ਨਾ, ਕਿ ਹਾਂ ਉਹਨੂੰ ਮਨਜ਼ੂਰ ਤਾਂ ਕਰੋ ਨਾ ਕਿ ਹਾਂ ਮਿਲ ਰਿਹਾ। ਅਸੀਂ ਨਹੀਂ ਕਹਿੰਦੇ ਕਿ ਸਾਰੀਆਂ 13 ਸੀਟਾਂ ਤੇ ਪੰਥਕ ਚਿਹਰੇ ਅੱਗੇ ਆ ਗਏ ਨੇ ਜਾਂ ਉਹ ਜਿੱਤ ਗਏ ਨੇ, ਪਰ ਜਿੱਥੇ 2 ਸੀਟਾਂ ਤੇ ਉਹਨਾਂ ਦੀ ਐਗਜ਼ਿਸਟੈਂਸ ਸੀਗੀ, ਤੁਹਾਨੂੰ ਇਹਨੂੰ ਮੰਨਣਾ ਪੈਣਾ ਸੀਗਾ। ਇਹ ਜਿਵੇਂ ਹੁਣ ਅਸੀਂ ਮੰਨਦੇ ਹਾਂ ਕਿ ਦਿੱਲੀ ਦੇ ਵਿੱਚ ਭਾਜਪਾ ਨੇ ਸੁਪੜਾ ਸਾਫ਼ ਕਰ ਦਿੱਤਾ, 7 ਦੀਆਂ 7 ਸੀਟਾਂ ਤੇ ਅੱਗੇ ਚੱਲ ਰਹੇ ਨੇ ਉਹ। ਹਿਮਾਚਲ ਪ੍ਰਦੇਸ਼ ਦੇ ਵਿੱਚ 4 ਦੀਆਂ 4 ਸੀਟਾਂ ਤੇ ਅੱਗੇ ਚੱਲ ਰਹੇ ਨੇ। ਇਸ ਤਰ੍ਹਾਂ ਬਹੁਤ ਸਾਰੇ ਰਾਜ ਨੇ ਜਿੱਥੇ ਉਹਨਾਂ ਨੇ ਸਾਰੇ ਦੇ ਸਾਰੇ ਰਾਜ ਦੇ ਵਿੱਚ ਸਫਾਈ ਕੀਤੀ ਹੋਈ ਹੈ। ਪਰ ਜਿਹੜਾ ਪੰਜਾਬ ਆ, ਪੰਜਾਬ ਦੀ ਪੋਲਿਟਿਕਸ, ਪੰਜਾਬ ਦੀ ਤਸਵੀਰ ਕੁਛ ਹੋਰ ਆ। ਇੱਥੇ ਭਗਵੰਤ ਮਾਨ ਸਭ ਕੁਛ ਟੇਕ ਕੇ ਗਰੰਟਡ ਲੈ ਕੇ ਚੱਲ ਰਹੇ ਸੀਗੇ ਕਿ ਮੈਂ 13 ਦੀਆਂ 13 ਸੀਟਾਂ ਜਿੱਤਾਂਗਾ। ਕਰਮਜੀਤ ਅਨਮੋਲ ਨੂੰ ਆਪ ਲੈ ਕੇ ਆਏ ਸੀਗੇ ਕਿ ਮੈਂ ਇੱਥੇ ਤੁਹਾਨੂੰ ਜਿਤਾ ਕੇ ਲੈ ਕੇ ਜਾਊਂਗਾ, ਪਰ ਆਪਾਂ ਦੇਖਿਆ ਕਿ ਰਿਜ਼ਲਟ ਤੁਹਾਡੇ ਸਾਹਮਣੇ ਆ। ਆਮ ਆਦਮੀ ਪਾਰਟੀ ਇਹ ਮੰਨ ਕੇ ਚੱਲ ਰਹੀ ਸੀ, ਭਗਵੰਤ ਮਾਨ ਸਾਹਿਬ ਇਹ ਮੰਨ ਕੇ ਚੱਲ ਰਹੇ ਸੀਗੇ ਕਿ ਜੋ ਮੈਨੂੰ ਸਮਰਥਨ ਮਿਲ ਗਿਆ, ਜੋ ਮੈਨੂੰ ਇਹਨਾਂ ਨੇ ਮੈਂਡੇਟ ਦਿੱਤਾ ਵਿਧਾਨ ਸਭਾ ਦੇ ਵਿੱਚ, ਤਾਂ ਸ਼ਾਇਦ ਹੁਣ ਉਹ ਕਿਸੇ ਨੇ ਨਹੀਂ ਬਦਲਣਾ। ਪਰ ਤੁਸੀਂ ਦੇਖੋ ਕਿ ਉਹਨਾਂ ਦੇ ਰੋਡ ਸ਼ੋਅਜ਼ ਦੇ ਵਿੱਚ, ਗੁਰਪ੍ਰੀਤ ਨੇ ਤਾਂ ਉਹ ਕਵਰ ਵੀ ਕੀਤੀਆਂ ਹੋਣਗੀਆਂ ਚੀਜ਼ਾਂ ਗਰਾਊਂਡ ਦੇ ਉੱਤੇ, ਕਿ ਉਹਨਾਂ ਦੇ ਰੋਡ ਸ਼ੋਅਜ਼ ਦੇ ਵਿੱਚ ਵਿਰੋਧ ਤੱਕ ਹੋਇਆ। ਸ਼ਹਿਰੀ ਵੋਟਰ ਉਹਨਾਂ ਨੇ ਗੁੱਸੇ ਕਰ ਲਿਆ, ਉਹਨਾਂ ਨੇ ਏਡੇ ਏਡੇ ਵੱਡੇ ਜਾਮ ਲਾ ਕੇ, ਜਿਹੜੇ ਕਹਿੰਦੇ ਸੀਗੇ ਕਿ ਬਈ ਡਲਾ ਤੋਂ ਪਤਾ ਨਹੀਂ ਡਲਾ ਹੋਤਾ ਹੈ ਕਿਧਰ ਸੇ ਚਲਾ ਹੋਤਾ ਹੈ, ਆਪ ਉਹ ਫੁੱਲ ਵੱਜਦਿਆਂ ਵੀ ਗੱਡੀ ਦੇ ਵਿੱਚ ਵੜਦੇ ਦੇਖੇ। ਸੋ ਇਹ ਸਾਨੂੰ ਸਮਝਣਾ ਪੈਣਾ ਕਿ ਸਾਡੇ ਜਿਹੜੇ ਲੋਕ ਰਾਜ ਕਰਾਂਗੇ 25 ਸਾਲ, ਅੱਜ ਉਹ ਲੋਕ 3-3 ਸੀਟਾਂ ਤੇ ਸਿਮਟੇ ਪਏ ਨੇ। ਜਿਹੜੇ ਲੋਕ ਕਹਿੰਦੇ ਸੀਗੇ ਕਿ ਸਾਡਾ ਤਾਂ ਇੱਥੇ ਫਲਾਨਾ ਇੰਡੀਆ ਇਜ਼ ਇੰਦਰਾ, ਇੰਦਰਾ ਇਜ਼ ਇੰਡੀਆ, ਉਹ ਲੋਕ ਵਿਰੋਧੀ ਧਿਰ ਦੇ ਵਿੱਚ ਬੈਠਣ ਜੋਗੇ ਨਹੀਂ ਰਹੇ। ਸੋ ਇਹ ਤੁਹਾਨੂੰ ਮੰਨਣਾ ਪੈਣਾ ਹੈ ਕਿ ਲੋਕ ਜਦੋਂ ਚੱਲਦੇ ਨੇ, ਲੋਕਾਂ ਦੇ ਨਾਲ ਲੀਡਰ ਵੱਡੇ ਹੁੰਦੇ ਨੇ। ਲੋਕ ਜਦੋਂ ਲੀਡਰਾਂ ਤੋਂ ਪਿੱਛੇ ਹੁੰਦੇ ਨੇ ਤਾਂ ਫਿਰ ਉਹ ਲੋਕ 3-3 ਸੀਟਾਂ ਤੇ ਸਿਮਟਦੇ ਆਪਾਂ ਦੇਖੇ ਨੇ। ਸੋ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਪੋਲਿਟਿਕਸ ਸੀਗੀ, ਲੋਕਾਂ ਨੂੰ ਦੱਬਣ ਵਾਲੀ, ਕੁਚਲਣ ਵਾਲੀ, ਔਰ ਇੱਕ ਖਾਸ ਵਿਰੋਧ ਨੂੰ, ਜਿਹੜਾ ਇੱਕ ਵਿਰੋਧ ਜਿਵੇਂ ਇੱਕ ਪੰਥਕ ਜਿਹੜੀ ਐਗਜ਼ਿਸਟੈਂਸ ਸੀਗੀ, ਉਹਦੇ ਤੇ ਇੱਕ ਖਾਸ ਰਿਐਕਸ਼ਨ, ਉਹਦੇ ਤੇ ਇੱਕ ਖਾਸ ਤਰ੍ਹਾਂ ਦਾ ਦਮਨ ਜਿਹੜਾ ਸੀਗਾ, ਉਹਨੂੰ ਇੱਥੇ ਤਕੜਾ ਜਵਾਬ ਜਿਹੜਾ ਲੋਕਾਂ ਨੇ ਦਿੱਤਾ। ਔਰ ਤੁਸੀਂ ਨੈਟ ਬੰਦ ਕਰ ਦਿੱਤਾ, ਤੁਸੀਂ ਸ਼ੁਭਕਰਨ ਸਿੰਘ ਤੇ ਗੋਲੀ ਚੱਲੀ, ਉਹਦੇ ਤੇ ਕੋਈ ਜਵਾਬ ਨਹੀਂ। ਹਰਿਆਣਾ ਪੁਲਿਸ ਆ ਕੇ ਇੱਥੇ ਪੰਜਾਬ ਦੇ ਵਿੱਚ ਆ ਕੇ ਟਾਇਰ ਪਾੜ ਗਈ, ਕਿਸਾਨਾਂ ਦੇ ਜਿਹੜੇ ਟੈਂਟ ਸੀਗੇ ਉਹ ਪਾੜ ਗਈ, ਉਹਨਾਂ ਦੇ ਭਾਂਡੇ ਖਿਲਾਰ ਗਈ, ਕਾਰਾਂ ਦੇ ਸ਼ੀਸ਼ੇ ਤੋੜ ਗਈ, ਟਰੈਕਟਰ ਭੰਨ ਗਈ, ਤੁਸੀਂ ਉਹਦੇ ਤੇ ਕੋਈ ਰਿਐਕਸ਼ਨ ਨਹੀਂਗਾ, ਕੋਈ ਪਰਚਾ ਨਹੀਂਗਾ। ਹੋਰ ਜਿਹੜੇ ਕਿਸਾਨਾਂ ਦੇ, ਜਦੋਂ ਕਿਸਾਨ ਮੀਟਿੰਗਾਂ 'ਚ ਬੈਠੇ ਰਹੇ, ਤੁਸੀਂ ਕਿਹਾ ਕਿ ਮੈਂ ਤਾਂ ਜੀ ਇਹਨਾਂ ਦਾ ਸਾਲਸੀ ਹੈ, ਤੇ ਜਦੋਂ ਕਿਸਾਨ ਧਰਨੇ ਤੇ ਚਲੇ ਗਏ ਤੁਸੀਂ ਉਸ ਤੋਂ ਬਾਅਦ ਕੋਈ ਤੁਹਾਡਾ ਜਵਾਬ ਨਹੀਂਗਾ। ਤੁਹਾਨੂੰ ਲੱਗਿਆ ਕਿ ਸ਼ਾਇਦ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਤੁਹਾਨੂੰ ਲੱਗਿਆ ਕਿ ਸ਼ਾਇਦ ਅਸੀਂ ਆਪਣੇ, ਹੁਣ ਕਹਿੰਦੇ ਸੀ ਕੇਜਰੀਵਾਲ ਜੀ ਮੀਟਿੰਗਾਂ ਕਰ ਰਹੇ ਨੇ ਉਦਯੋਗਪਤੀਆਂ ਦੇ ਨਾਲ, ਕੇਜਰੀਵਾਲ ਜੀ ਆਹ ਕਰ ਰਹੇ ਨੇ, ਪਰ ਤੁਹਾਨੂੰ ਲੱਗਿਆ ਕਿ ਚੀਜ਼ਾਂ ਸ਼ਾਇਦ ਅਸੀਂ ਨੈਰੇਟਿਵ ਸੈੱਟ ਕਰਦੇ ਹਾਂ, ਸਾਡੇ ਮੁਤਾਬਕ ਚੀਜ਼ਾਂ ਚੱਲਦੀਆਂ ਨੇ, ਲੋਕਾਂ ਨੂੰ ਇੱਥੇ ਕੱਖ ਨਹੀਂ ਪਤਾ। ਕਾਂਗਰਸ ਲਈ, ਕਾਂਗਰਸ ਦਾ ਤੁਸੀਂ ਦੇਖੋ ਕੰਟਰਾਡਿਕਸ਼ਨ, ਚਰਨਜੀਤ ਚੰਨੀ 1 ਲੱਖ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ, ਸੁਖਪਾਲ ਖਹਿਰਾ 1 ਲੱਖ ਤੋਂ ਵੱਧ ਵੋਟਾਂ ਨਾਲ ਪਿੱਛੇ ਚੱਲ ਰਹੇ ਨੇ। ਸੋ ਇਹ ਪੋਲਿਟਿਕਸ ਆ ਜੀ। ਸੋ ਜੇ ਓਵਰਆਲ ਪੰਜਾਬ 'ਚ ਦੇਖਿਆ ਜਾਵੇ, ਕਹਿੰਦੇ ਕਾਂਗਰਸ ਨੂੰ 26.53% ਹੁਣ ਤੱਕ ਜਿੰਨੀਆਂ ਕਾਊਂਟ ਹੋਈਆਂ, ਆਮ ਆਦਮੀ ਪਾਰਟੀ ਨੂੰ 26.34%, ਬੀਜੇਪੀ ਨੂੰ 17.69%, ਸ਼੍ਰੋਮਣੀ ਅਕਾਲੀ ਦਲ ਨੂੰ 13.43% ਤੇ ਬਹੁਜਨ ਸਮਾਜ ਪਾਰਟੀ ਨੂੰ 2.80% ਤੇ ਜਿਹੜੇ ਹੋਰ ਹੈਗੇ ਉਹਨਾਂ ਨੂੰ 12.51%, ਜਿਨ੍ਹਾਂ 'ਚ ਸਰਬਜੀਤ ਸਿੰਘ ਖਾਲਸਾ ਤੇ ਭਾਈ ਅਮਰਪਾਲ ਸਿੰਘ ਖਾਲਸਾ ਜਿਹੜੇ ਦੋਨੋਂ ਹੀ ਆਉਂਦੇ ਹੈਗੇ ਆ। ਸੋ ਇਹ ਜਿਹੜੀਆਂ ਪੰਜਾਬ ਦੇ ਜਿਹੜੇ ਰਿਜ਼ਲਟਸ ਆ ਹਜੇ ਫਾਈਨਲ ਨਹੀਂ ਹੋਏ, ਜੋ ਚੱਲ ਰਿਹਾ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹੈਗੇ ਆ। ਤੇ ਜਿਹੜੀ ਸੈਂਟਰ ਦੀ ਜਿਹੜੀ ਸਰਕਾਰ ਆ, ਉੱਥੇ ਵੀ ਹੁਣ ਕਾਫੀ ਜਿਹੜੀ ਹਿਲਜੁਲ ਹੋਊਗੀ ਤੇ ਕਿਉਂਕਿ ਜਿੰਨੇ ਕੋ ਕਹਿੰਦੇ ਸੀ ਵੀ 400 ਸਾਡੀਆਂ ਸੀਟਾਂ ਆ ਜਾਣੀਆਂ, ਉਹ ਤਾਂ ਹੁਣ ਗਈਆਂ, ਉਹ ਉੱਥੇ ਤੱਕ ਅਬਕੀ ਬਾਰ 400 ਕੇ ਪਾਰ। ਦੇਖੋ ਇਹ ਅਬਕੀ ਬਾਰ ਵਾਲਾ ਜਿਹੜਾ ਨਾਰਾ ਨਾ, ਇਹ ਮੋਦੀ ਸਾਹਿਬ ਨੂੰ ਬਦਲਣਾ ਪੈਣਾ। ਪਹਿਲਾਂ ਅਬਕੀ ਬਾਰ ਟਰੰਪ ਸਰਕਾਰ ਵੀ ਕਹਿ ਕੇ ਗਈ ਸੀ, ਉਦੋਂ ਇੱਥੇ ਟਰੰਪ ਵੀ ਨਹੀਂ ਰਿਪੀਟ ਹੋਏ ਤੇ ਉੱਥੇ ਵੀ ਹਾਂਜੀ ਟਰੰਪ ਵੀ ਹਰਾਤਾ। ਬਿਲਕੁਲ। ਸੋ ਰਾਜਕਰਮਵੀਰ ਸਿੰਘ ਜੀ ਇੱਕ ਵਾਰ ਫਿਰ ਤੋਂ ਜੁੜ ਚੁੱਕੇ ਨੇ। ਰਾਜਕਰਮਵੀਰ ਸਿੰਘ ਜੀ ਸਵਾਗਤ ਹੈ ਜੀ ਇੱਕ ਵਾਰ ਫਿਰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸੋ ਬਿਲਕੁਲ ਲਗਾਤਾਰ ਜਿਹੜਾ ਉਹ ਚੱਲ ਰਿਹਾ, ਤਕਰੀਬਨ ਪਿਕਚਰ ਕਲੀਅਰ ਹੀ ਆ। ਹਾਂਜੀ ਹੁਣ ਕਾਫੀ ਹੱਦ ਤੱਕ ਪਿਕਚਰ ਜਿਹੜੀ ਉਹ ਕਲੀਅਰ ਹੁੰਦੀ ਜਿਹੜੀ ਉਹ ਜਾਂਦੀ ਆ। ਇਹ ਚੀਜ਼ ਜਿਹੜੀ ਇਹ ਹੋ ਗਈ ਵੀ ਜਿਹੜੀ ਪੰਥਕ ਵੋਟ ਆ, ਜਿੱਦਾਂ ਪਹਿਲਾਂ ਵੀ ਆਪਾਂ ਚਰਚਾ ਕਰ ਰਹੇ ਸੀ, ਉਹ ਇਸ ਵਾਰ ਇਕੱਠੀ ਹੋਈ ਆ। ਹਾਂਜੀ ਬਿਲਕੁਲ। ਉਹ ਇੱਕ ਪਾਸੇ ਨੂੰ ਭੁਗਤੀ ਆ। ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਉਹ ਨੁਕਸਾਨ ਜ਼ਰੂਰ ਹੋਇਆ। ਹਾਂਜੀ। ਤੇ ਜਿੱਦਾਂ ਪਹਿਲਾਂ ਵੀ ਜਿਹੜੇ ਗੁਰਸਰੀਆ ਹੁਣੀ ਵੀ ਦੱਸ ਕੇ ਗਏ ਵੀ ਉਹਦੀ ਥਾਂ ਦੇ ਉੱਤੇ ਜਿਹੜੀ ਸਪੇਸ ਆ, ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਜਿਹੜੀ ਉਹ ਲੈਣ ਜਾ ਰਹੇ ਹੈਗੇ ਆ। ਸੋ ਹੁਣ ਦੇਖੋ ਵੀ ਕੀ ਇਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੁਣ ਈਵਨ ਦੋ ਬਹੁਤ ਪਪੂਲਰ ਆ ਬਾਹਰ,
ਸਾਰੇ ਮੁਲਕਾਂ 'ਚ, ਪਰ ਉਹਨੇ ਗਲਤੀਆਂ ਵੀ ਕਈ ਕੀਤੀਆਂ ਹੈਗੀਆਂ। ਭਾਈ ਸਰਬਜੀਤ ਸਿੰਘ ਖਾਲਸਾ ਦੇ ਉਲਟ ਕੈਂਡੀਡੇਟ ਖੜਾ ਕਰਤਾ। ਕੱਲਾ ਕੈਂਡੀਡੇਟ ਹੀ ਨਹੀਂ ਖੜਾ ਕੀਤਾ, ਬਸ ਆਪ ਆਪਣੀ ਵੀਡੀਓ ਪਾਈ ਜਾਂ ਫਿਰ ਇੰਟਰਵਿਊ। ਉਹ ਤੋਂ ਬਾਅਦ ਪਹਿਲਾਂ ਜਦੋਂ ਬਣੇ ਉਹਦੇ ਭਗਤ ਸਿੰਘ ਵਾਲੀ ਕੰਟਰੋਵਰਸੀ, ਚਾਹੇ ਭਗਤ ਸਿੰਘ ਜਿੱਦਾਂ ਮਰਜ਼ੀ ਹੋਵੇ, ਪੰਜਾਬੀਆਂ ਦੇ ਦਿਲਾਂ 'ਚ ਭਗਤ ਸਿੰਘ ਦੀ ਜਿਹੜੀ ਇੱਜ਼ਤ ਆ ਬਹੁਤ ਜ਼ਿਆਦਾ ਹੈ। ਹਾਂਜੀ, ਨਾਲੇ ਇਸ਼ੂ ਛੇੜਨਾ ਹੀ ਨਹੀਂ ਬਣਦਾ ਸੀਗਾ। ਇੱਕ ਗੱਲ ਹੋਰ ਆ, ਦੇਖੋ ਆਪਾਂ ਜੇ ਸਿੱਖ ਸਿਧਾਂਤ ਮੁਤਾਬਕ ਜਾਂਦੇ ਆ ਤਾਂ ਸਿੱਖ ਸਿਧਾਂਤ ਦੇ ਵਿੱਚ ਗੁਰੂ ਸਾਹਿਬ ਨੇ ਸ਼ਹੀਦੀ ਨੂੰ ਬਹੁਤ ਵੱਡਾ ਅਮਲ ਕਰਾਰ ਦਿੱਤਾ ਹੈ ਕਿ ਜਿਹੜਾ ਬੰਦਾ ਕੌਮ ਦੇ ਲਈ ਕਿਸੇ ਵੀ ਕਿਤੇ ਲਈ, ਉਹਨਾਂ ਨੇ ਤਾਂ ਦੇਖੋ ਉਹ ਤਾਂ ਭਾਈ ਕਨ੍ਹਈਆ ਜੀ ਨੂੰ ਮੱਲਮਾ ਦੇ ਰਹੇ ਸੀਗੇ। ਉਹ ਦੇਖੋ ਤੁਸੀਂ ਕਿੱਡੇ ਵੱਡੇ ਮਨੁੱਖਤਾਵਾਦੀ ਸੀ ਗੁਰੂ ਸਾਹਿਬ, ਕਿੱਡਾ ਵੱਡਾ ਉਹਨਾਂ ਦਾ ਫਲਸਫਾ ਸੀ, ਕਿੰਨਾ ਉਹ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਸੀ, ਜਿਨ੍ਹਾਂ ਨੇ ਉਹਨਾਂ ਤੇ ਜ਼ਬਰ ਕੀਤਾ, ਜ਼ੁਲਮ ਕੀਤਾ, ਉਹਨਾਂ ਨੂੰ ਵੀ ਉਹਨਾਂ ਨੇ ਗੱਲ ਨਾਲ ਲਾਇਆ। ਪਰ ਦੇਖੋ ਇੱਥੇ ਆ ਕੇ ਕੰਟਰਾਡਿਕਟ ਗੱਲ ਹੋ ਗਈ ਕਿ ਸ਼ਹੀਦ ਹੋ ਜਾਣਾ ਕਿਸੇ ਕੌਮ ਲਈ, ਕਿਸੇ ਖਿੱਤੇ ਲਈ, ਤੁਸੀਂ ਉਸ ਵਿਚਾਰਧਾਰਾ ਨਾਲ ਸਹਿਮਤ ਹੋ ਜਾਂ ਨਾ ਹੋ, ਪਰ ਤੁਸੀਂ ਸ਼ਹੀਦੀ ਨੂੰ ਰੱਦ ਨਹੀਂ ਕਰ ਸਕਦੇ। ਜੀ ਤੇ ਕਾਫੀ ਜਣੇ ਹਿਮਾਚਲ ਦਾ ਪੁੱਛ ਰਹੇ ਆ, ਜੇ ਉਹਦਾ ਥੋੜਾ ਜਿਹਾ ਦੱਸਦੇ ਜਾਈਏ। ਹਰ ਇੱਕ ਦੀ ਨਜ਼ਰ ਮੋਸਟਲੀ ਕਿਸਾਨਾਂ ਨੂੰ ਪੁੱਠਾ ਸਿੱਧਾ ਬੋਲਣ ਵਾਲੀ ਜਿਹੜੀ ਕੰਗਣਾ ਰਣੌਤ ਉਹਦੇ ਤੇ ਆ, ਉਹ ਜਿੱਤ ਜਾਣੀ ਆ। ਇਹ ਕਲੀਨ ਸਵੀਪ ਉੱਥੇ ਜਿਹੜੀ ਭਾਜਪਾ ਕਰ ਰਹੀ ਆ, ਚਾਰੇ ਦੀਆਂ ਚਾਰੇ ਸੀਟਾਂ ਜਿਹੜੀ ਹੈ ਭਾਜਪਾ ਉੱਥੇ ਲੈ ਕੇ ਜਾ ਰਹੀ ਹੈ। ਕੰਗਣਾ ਰਣੌਤ ਇਸ ਟਾਈਮ ਤਕਰੀਬਨ 50,000 ਵੋਟ ਦੇ ਨਾਲ ਉੱਥੇ ਅੱਗੇ ਆ। ਇੱਕ ਜਿਹੜੀ ਕਾਂਗੜੇ ਵਾਲੀ ਸੀਟ ਆ, ਉੱਥੇ ਜਿਹੜਾ ਡਾਕਟਰ ਰਾਜੀਵ ਭਾਰਦਵਾਜ ਆ, ਉਹ ਤਾਂ ਤਕਰੀਬਨ 2 ਲੱਖ ਵੋਟ ਦੇ ਨਾਲ ਆਲਰੇਡੀ ਜਿਹੜਾ ਉਹ ਅੱਗੇ ਆ। ਸੋ ਇੱਕ ਤਰਫਾ ਜਿਹਾ ਮੁਕਾਬਲਾ ਉੱਥੇ ਤਕਰੀਬਨ ਕਹਿ ਸਕਦੇ ਆ ਵੀ ਉਹ ਦੇਖਣ ਨੂੰ ਜਿਹੜਾ ਉਹ ਮਿਲਿਆ ਸੀਗਾ। ਸਿਰਫ ਮੰਡੀ ਵਾਲੀ ਸੀਟ ਦੇ ਵਿੱਚ ਹੀ ਵਿਕਰਮਾਦਿੱਤਿਆ ਸਿੰਘ ਦਾ ਲੱਗਦਾ ਸੀਗਾ ਵੀ ਕੁਛ ਹੋਊਗਾ, ਪਰ ਉਹ ਵੀ ਜਿਹੜਾ ਉਹ ਪਿੱਛੇ ਹੀ ਜਿਹੜਾ ਉਹ ਰਿਹਾ ਆ। ਸੋ ਹਿਮਾਚਲ ਜਿਹੜਾ ਆ ਉਹ ਪੂਰੀ ਤਰ੍ਹਾਂ ਸੈਫਰਨ ਜਿਹੜਾ ਉਹ ਸਰਕਾਰ ਉੱਥੇ ਕਾਂਗਰਸ ਦੀ ਹੈ। ਪਰ ਉੱਥੇ ਰਾਜ ਸਭਾ ਦੀਆਂ ਜਦੋਂ ਵੋਟਾਂ ਪਈਆਂ ਸੀ, ਉਦੋਂ 8 MLA ਜਿਹੜੇ ਆ ਉਹ ਬਾਗੀ ਹੋ ਗਏ ਸੀਗੇ। ਉਹਨਾਂ ਨੇ ਦੂਜੇ ਪਾਸੇ ਵੋਟ ਪਾਤੀ ਸੀਗੀ, ਉਹਦੇ ਤੋਂ ਲੱਗਦਾ ਸੀਗਾ ਕਿ ਸ਼ਾਇਦ ਸਰਕਾਰ ਡਿੱਗੂਗੀ। ਪਰ ਉੱਥੇ ਥੋੜਾ ਜਿਹਾ ਜਿਹੜੇ ਲੋਕ ਨੇ ਉਹ ਹਿੰਦੂ ਤਵੀ ਜਿਹੜਾ ਮਾਈਂਡ ਸੈਟ ਲੈ ਕੇ ਚੱਲਦੇ ਨੇ। ਹਿਮਾਚਲ ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ, ਉਹਦਾ ਕਾਰਨ ਇੱਕ ਸੇਬ ਉਤਪਾਦਕ ਕਿਸਾਨ ਸੀਗਾ ਜਿਹਨੂੰ ਅਡਾਨੀ ਨੇ ਚੰਗਾ ਰਗੜਾ ਲਾਇਆ ਸੀਗਾ। ਇਸ ਕਰਕੇ ਰਾਜ ਸਰਕਾਰ ਤਾਂ ਅਸੈਂਬਲੀ ਤਾਂ ਚਲੋ ਸ਼ਿਫਟ ਹੋਈ, ਭਾਜਪਾ ਦੇ ਹੱਥੋਂ ਨਿਕਲੀ, ਪਰ ਕਿਉਂਕਿ ਉੱਥੇ ਭਗਤ ਨੇ ਬਹੁਤ, ਮੋਦੀ ਦੇ ਸਪੋਰਟਰ ਨੇ ਬਹੁਤ, ਔਰ ਹਿੰਦੂ ਤਵੀ ਮਾਈਂਡ ਦੇ ਲੋਕ ਬਹੁਤ ਜ਼ਿਆਦਾ ਨੇ, ਇਸ ਕਰਕੇ ਸ਼ਾਇਦ 4 ਸੀਟਾਂ ਦੇ ਉੱਤੇ ਬੀਜੇਪੀ ਅੱਗੇ ਚੱਲ ਰਹੀ ਆ। ਰਾਜਧਾਨੀ ਦੇ ਵਿੱਚ ਕਾਂਗਰਸ ਤੇ ਆਪ ਰਲ ਕੇ ਵੀ ਕੁਝ ਨਹੀਂ ਕਰ ਸਕੀਆਂ। ਇੱਥੇ ਫਿਰ ਇੱਕ ਵਾਰੀ ਜਿਹੜਾ ਉਹ ਪਟਕਾ ਦਿੱਤਾ ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਦੋਨਾਂ ਨੂੰ। ਚੰਡੀਗੜ੍ਹ ਦੇ ਵਿੱਚ ਕਾਂਗਰਸ ਚੰਗਾ ਪਰਫਾਰਮ ਕਰ ਰਹੀ ਹੈ, ਇੱਥੇ ਆਪ ਤੇ ਫਿਰ ਕਾਂਗਰਸ ਰਲ ਕੇ ਚੋਣ ਲੜ ਰਹੇ ਸੀਗੇ। ਸੰਜੇ ਟੰਡਨ ਦੇ ਹਾਲਾਂਕਿ ਚੰਗੇ ਅਸਾਰ ਸੀਗੇ, ਪਰ ਬਾਵਜੂਦ ਇਸ ਦੇ ਮਨੀਸ਼ ਤਿਵਾੜੀ ਉੱਥੋਂ ਲਗਾਤਾਰ ਲੀਡ ਲੈ ਕੇ ਅੱਗੇ ਚੱਲ ਰਹੇ ਨੇ। ਫਿਰੋਜ਼ਪੁਰ ਦੇ ਵਿੱਚ ਜੇ ਅੱਗੇ ਚੱਲੀਏ ਤਾਂ ਆਮ ਆਦਮੀ ਪਾਰਟੀ ਨੂੰ ਥੋੜਾ ਜਿਹਾ ਸਾਹ ਆਇਆ ਸੀਗਾ। ਕਾਕਾ ਬਰਾੜ ਇੱਥੋਂ ਜਿਹੜੇ ਕਿ MLA ਨੇ ਸ੍ਰੀ ਮੁਕਤਸਰ ਸਾਹਿਬ ਤੋਂ, ਉਹ ਅੱਗੇ ਨਿਕਲੇ ਸੀਗੇ, ਪਰ ਹੁਣ ਫਿਰ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਨੇ। ਫਿਰੋਜ਼ਪੁਰ ਦੇ ਵਿੱਚ ਲਗਾਤਾਰ ਆਪਾਂ ਅੱਗੜ ਪਿਛੜ ਦੇਖ ਰਹੇ ਹਾਂ। ਕਦੇ ਨਰਦੇਵ ਸਿੰਘ ਬੋਬੀ ਮਾਨ ਵੀ ਅੱਗੇ ਨਿਕਲ ਰਹੇ ਨੇ, ਪਰ ਫਿਰ ਹੁਣ ਇੱਕ ਵਾਰ ਫਿਰ ਤੋਂ ਉਹ 3700 ਵੋਟ ਦੇ ਨਾਲ ਪਿੱਛੇ ਜਿਹੜਾ ਉਹ ਚੱਲ ਰਹੇ ਨੇ। ਜੇ ਆਪਾਂ ਇੱਕ ਨਜ਼ਰ ਨਾਲ ਦੇਖੀਏ ਤਾਂ ਸਿਰਫ 2 ਹੀ ਸੀਟਾਂ ਇਦਾਂ ਦੀਆਂ ਨੇ ਜਿੱਥੇ ਲਗਾਤਾਰ ਫੇਰ ਬਦਲ ਹੋ ਰਹੇ ਨੇ। ਇੱਕ ਪਟਿਆਲਾ ਹੈ ਜਿੱਥੇ ਕਦੀ ਕੋਈ ਅੱਗੇ ਚੱਲ ਜਾਂਦਾ, ਕਦੀ ਕੋਈ, ਤੇ ਦੂਜਾ ਫਿਰੋਜ਼ਪੁਰ ਜਿਹੜੀ ਤੁਸੀਂ ਗੱਲ ਕੀਤੀ ਹੈ। ਸਿਰਫ 2 ਸੀਟਾਂ ਨੇ, ਬਾਕੀ ਤਕਰੀਬਨ 1 ਸਾਈਡਡ ਦਾ ਕੰਮ ਹੀ ਚੱਲ ਰਿਹਾ ਹੈ। ਅੱਗੇ ਜਾ ਕੇ ਹੋਰ ਰੁਝਾਨਾਂ ਦੇ ਵਿੱਚ ਕੋਈ ਤਬਦੀਲੀ ਹੋਵੇ ਤਾਂ ਮੈਨੂੰ ਲੱਗਦਾ ਹੈ ਸੌਰੀ ਵੀ ਇੱਥੇ ਲੋਕ ਰਿਹਾ, ਕਿਉਂਕਿ ਤਬਦੀਲੀ ਸਮੇਂ-ਸਮੇਂ ਤੇ ਅਨੰਦਪੁਰ ਸਾਹਿਬ ਵਾਲੇ ਜਿਹੜੇ ਮਲਵਿੰਦਰ ਸਿੰਘ ਕਾਂਗਾ ਤੇ ਵਿਜੇਂਦਰ ਸਿੰਘ, ਇਹਨਾਂ ਦਾ ਵੀ 3000 ਵੋਟ ਦਾ ਹੀ ਜਿਹੜਾ ਫਰਕ ਹੈ, ਬਹੁਤ ਕਲੋਜ਼ ਆ MP ਦੀ ਜਿਹੜੀ ਵੋਟਿੰਗ ਨੰਬਰ ਆ। ਪਰ ਮੈਨੂੰ ਲੱਗਦਾ 3 ਸੀਟਾਂ ਸ਼ਾਇਦ ਤਕਰੀਬਨ ਕਲੀਅਰ ਵੱਲ ਨੂੰ ਤੁਰ ਪਈਆਂ ਨੇ। ਪਹਿਲੀ ਤਾਂ ਸੰਗਰੂਰ, ਕਿਉਂਕਿ ਉੱਥੇ ਲੀਡ 1 ਲੱਖ ਤੋਂ ਉੱਪਰ ਜਾ ਚੁੱਕੀ ਹੈ। 1,12,000 ਹਾਂਜੀ, 1,12,000 ਮੀਤ ਹੇਅਰ ਨੇ, ਔਰ ਉਹਨਾਂ ਦਾ ਤਕਰੀਬਨ ਤੈਅ ਮੰਨ ਕੇ ਚੱਲ ਸਕਦੇ ਹਾਂ ਆਪਾਂ। ਖਡੂਰ ਸਾਹਿਬ ਵੀ ਤਕਰੀਬਨ ਤੈਅ ਹੈ, ਕਿਉਂਕਿ ਲੀਡ 65-66,000 ਤੋਂ ਵੀ ਉੱਪਰ ਜਾ ਚੁੱਕੀ ਹੈ। 76,000 ਮਾਫ ਕਰਨਾ, ਹਾਂਜੀ। ਤੇ ਚਰਨਜੀਤ ਚੰਨੀ, ਤਿੰਨੇ ਪਾਰਟੀਆਂ 1,20,000। ਸ਼ਾਇਦ ਬਾਦਲ ਪਰਿਵਾਰ ਵੀ ਥੋੜਾ ਜਿਹਾ ਰਿਲੈਕਸ ਹੋਊਗਾ, ਕਿਉਂਕਿ ਬੀਬੀ ਅੱਗੇ ਚੱਲ ਰਹੀ ਹੈ ਲਗਾਤਾਰ। ਹਾਲਾਂਕਿ ਫਰਕ ਤਾਂ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ ਜੇਕਰ ਵੇਖਿਆ ਜਾਵੇ ਤਾਂ। ਉਸ ਤਰੀਕੇ ਨਾਲ ਚਾਰੇ ਪਾਰਟੀਆਂ ਇੱਕ ਥਾਂ ਤੇ, ਇੱਕ ਆਜ਼ਾਦ ਉਮੀਦਵਾਰ ਮਾਫ ਕਰਨਾ, ਪਰ ਬੀਜੇਪੀ ਨਹੀਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਹੀਂ, ਕਾਂਗਰਸ ਤੇ ਆਮ ਆਦਮੀ ਪਾਰਟੀ ਲਈ ਰਾਹਤ ਹੈ ਕਿ ਇੱਕ ਜਲੰਧਰ ਦੇ ਵਿੱਚ ਠੀਕ ਆ, ਦੂਜੀ ਪੋਜੀਸ਼ਨ ਸੰਗਰੂਰ ਦੇ ਵਿੱਚ ਠੀਕ ਆ, ਤੀਜੀ ਪੋਜੀਸ਼ਨ ਜਿਹੜੀ ਆ ਉਹ ਸਿਕਿਉਰ ਕੀਤੀ ਹੋਈ ਆ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਨੇ, ਚੌਥੀ ਪੋਜੀਸ਼ਨ ਸਰਬਜੀਤ ਸਿੰਘ ਖਾਲਸਾ ਦੀ ਪੋਜੀਸ਼ਨ ਤਕਰੀਬਨ ਠੀਕ ਹੈ। ਹਾਂਜੀ, ਫਰੀਦਕੋਟ ਦੇ ਵਿੱਚ।
ਜੀ ਜੀ ਬਿਲਕੁਲ। ਸੋ ਮੈਜੋਰਟੀ ਲੱਗਦਾ ਰਾਜਕਰਮਵੀਰ ਸਿੰਘ ਜੀ ਜਿਹੜੀ ਐਨਡੀਏ ਮੈਜੋਰਟੀ ਲੈ ਜਾਊਗੀ, ਪਰ ਹੈ ਬੜੀ ਥਿਨ ਮੈਜੋਰਟੀ। ਹਾਂਜੀ ਬੜੀ ਨਹੀਂ, ਦੇਖੋ ਇਹ 300 ਦੇ ਇਰਦ ਗਿਰਦ ਰਹਿ ਰਹੇ ਆ, ਇਹਨਾਂ ਦਾ ਜਿਹੜਾ ਉਹ ਇਕੱਠਾ ਹੋ ਕੇ ਜੋ ਚੱਲ ਰਿਹਾ ਆ ਉਹ ਬਿਲਕੁਲ ਇੱਕ ਦੂਜੇ ਦੇ ਲਾਗੇ ਲਾਗੇ ਆ, ਜ਼ਿਆਦਾ ਜਿਹੜਾ ਉਸ ਦੇ ਵਿੱਚ ਦੂਰ ਹੈ ਨਹੀਂ ਆ। ਤੇ ਸੋ ਦੇਖੋ ਇਸ ਦੇ ਵਿੱਚ ਕੀ ਬਣਦਾ ਆ। 299 ਐਨਡੀਏ, 224 ਜਿਹੜੇ ਆ ਉਹ ਇੰਡੀਆ ਅਲਾਇੰਸ, ਤੇ ਅਦਰਸ ਜਿਹੜੇ ਆ ਉਹ 20 ਦੇ ਵਿੱਚ ਆ। ਸਾਰੇ ਦੇ ਸਾਰੇ ਰੁਝਾਨ ਇਸ ਟਾਈਮ ਸਾਹਮਣੇ ਆ। ਕਈ ਵਾਰੀ ਨਾ ਇਹ ਦੇਖਣਾ ਬੜਾ ਔਖਾ ਹੁੰਦਾ, ਹੁਣ ਆਪਾਂ ਇੱਕ ਸੂਬੇ ਦੇ ਉੱਤੇ ਥੋੜੀ ਜਿਹੀ ਆਪਣੇ ਕੋਲ ਨਜ਼ਰ ਸਾਡੀ ਤੇਜ਼ ਹੁੰਦੀ ਆ ਤੇ ਆਪਾਂ ਜਿਹੜਾ ਉਹ ਈਜ਼ੀਲੀ ਉਹਨੂੰ ਦੇਖ ਪਾਉਂਦੇ ਆ, ਇਸ ਕਰਕੇ ਜਿਹੜਾ ਉਹ ਆਪਾਂ ਨੂੰ ਇਹ ਲੱਗ ਰਿਹਾ ਹੁੰਦਾ ਆ। ਪਰ ਕਈ ਥਾਵਾਂ ਦੇ ਉੱਤੇ ਉੱਥੇ ਵੀ ਕਲੋਜ਼ ਮੈਚਸ ਜਿਹੜੇ ਉਹ ਹੋ ਰਹੇ ਹੋਣਗੇ। ਸੋ ਉਹ ਸਾਰਾ ਕੁਝ ਇਸ ਟਾਈਮ ਚੱਲ ਰਿਹਾ ਆ। ਮਹਾਰਾਸ਼ਟਰ ਦੇ ਵਿੱਚ ਵੀ ਜਿਹੜਾ ਆ ਉਹ ਅਲਾਇੰਸ ਇਕੱਠਾ ਹੈਗਾ ਆ। ਸ਼ਸ਼ੀ ਥਰੂਰ ਪਿੱਛੇ ਚੱਲ ਰਿਹਾ ਹੈ ਇਸ ਟਾਈਮ। ਜਿਹੜੇ ਬੀਜੇਪੀ ਦਾ ਰਾਜੀਵ ਚੰਦਰ ਸ਼ੇਖਰ ਆ ਉਹ ਲੀਡ ਕਰ ਰਿਹਾ ਆ ਸ਼ਸ਼ੀ ਥਰੂਰ ਤੋਂ ਜਿਹੜਾ ਉਹ ਅੱਗੇ, ਤੇ ਜਿੱਦਾਂ ਆਪਾਂ ਦੱਸਿਆ ਸਮ੍ਰਿਤੀ ਇਰਾਨੀ ਜਿਹੜੀ ਆ ਉਹ ਟ੍ਰੇਲ ਕਰ ਰਹੀ ਆ। ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਇੰਡੀਆ ਅਲਾਇੰਸ ਆ ਹੱਥ ਦੇ ਨਾਲ ਜਿਹੜਾ ਸਾਈਕਲ ਚੱਲ ਰਿਹਾ ਆ, ਉਹ ਕਿਤੇ ਨਾ ਕਿਤੇ ਜਿਹੜਾ ਇਸ ਟਾਈਮ ਅੱਗੇ ਨੂੰ ਜਿਹੜਾ ਉਹ ਇੱਕ ਬਹੁਤ ਵਧੀਆ ਨੁਕਤਾ ਛੋਇਆ ਸੀਗਾ ਮਨਦੀਪ ਪੂਨੀਆ ਜੀ ਨੇ। ਉਹਨੇ ਕਿਹਾ ਸੀਗਾ ਕਿ ਜਿੱਥੇ ਜਿੱਥੇ ਕਾਂਗਰਸ ਖੇਤਰੀ ਪਾਰਟੀਆਂ ਦੇ ਨਾਲ ਆ ਉੱਥੇ ਸਥਿਤੀ ਠੀਕ ਰਹੂਗੀ, ਜਿੱਥੇ ਜਿੱਥੇ ਉਹ ਇਕੱਲੇ ਲੜ ਰਹੇ ਆ ਉੱਥੇ ਸਥਿਤੀ ਮਾੜੀ ਆ। ਤੁਸੀਂ ਸਾਰੇ ਰਾਜਾਂ ਨੂੰ ਦੇਖ ਲਓ, ਜਿੱਥੇ ਜਿੱਥੇ ਵਾਕਈ ਉਹ ਅਲਾਇੰਸ ਦੇ ਵਿੱਚ ਆ ਉੱਥੇ ਠੀਕ ਆ, ਜਿੱਥੇ ਜਿੱਥੇ ਇਕੱਲੇ ਲੜ ਰਹੇ ਆ ਪੰਜਾਬ ਛੱਡ ਕੇ ਉੱਥੇ ਉਹਨਾਂ ਦੀ ਹਾਲਤ ਜਿਹੜੀ ਆ ਉਹ ਮਾੜੀ ਆ। ਪਹਿਲੀ ਜਿਹੜੀ ਜਿੱਤ ਆ ਉਹਦਾ ਐਲਾਨ ਹੋ ਚੁੱਕਿਆ, ਮੋਟਾ ਬਾਈ ਗੁਜਰਾਤ ਦੇ ਗਾਂਧੀ ਨਗਰ ਤੋਂ, ਜਿੱਥੇ ਕਰਨੀ ਨਹੀਂ ਦਿੱਤਾ ਕਿਸੇ ਨੂੰ ਉਹਨੇ। ਹਾਂਜੀ, ਉੱਥੋਂ 3 ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤ ਚੁੱਕੇ ਨੇ। ਅੱਛਾ, ਹਾਂਜੀ, ਸਭ ਤੋਂ ਪਹਿਲਾਂ ਕਾਊਂਟਿੰਗ ਵੀ ਉੱਧਰ ਕਰਾਈ। ਹਾਂਜੀ, ਉੱਥੋਂ ਅਮਿਤ ਸ਼ਾਹ ਨੇ ਜਿਹੜੇ ਉਹ 3 ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤ ਚੁੱਕੇ ਨੇ। ਪਹਿਲੀ ਜਿਹੜੀ ਜਿੱਤ ਦਾ ਐਲਾਨ ਹੋ ਚੁੱਕਿਆ। ਇੱਕ ਮੱਧ ਪ੍ਰਦੇਸ਼ ਦੀ ਸੀਟ ਧਿਆਨ ਮੰਗਦੀ ਆ, ਉੱਥੋਂ ਇੱਕ ਮਾਫ ਕਰਨਾ ਬੀਜੇਪੀ ਦਾ ਕੈਂਡੀਡੇਟ ਆ ਜਿਹੜਾ ਕਿ ਲੱਖ ਤੋਂ ਘੱਟ ਵੋਟ ਦੇ ਨਾਲ ਅੱਗੇ ਚੱਲ ਰਿਹਾ, ਪਰ ਉੱਥੋਂ ਰਾਜਕਰਮਵੀਰ ਸਿੰਘ ਜੀ 1,06,000 ਵੋਟ ਪਈ ਨੋਟਾਂ ਨੂੰ। ਅੱਛਾ, ਹਾਂਜੀ, 1,06,000 ਵੋਟ, ਮਤਲਬ ਨੋਟਡ ਇੱਕ ਨੰਬਰ ਹੈਗਾ। 1,06,000 ਵੋਟ ਪਈ ਨੋਟਾਂ ਨੂੰ। ਉੱਥੇ ਬੀਜੇਪੀ ਜਿਹੜੀ ਆ ਉਹ ਮੱਧ ਪ੍ਰਦੇਸ਼ ਦੇ ਵਿੱਚ ਜਿਹੜੀਆਂ ਸੀਟਾਂ ਨੇ ਉਹਨਾਂ ਸਾਰੀਆਂ ਸੀਟਾਂ ਦੇ ਉੱਤੇ ਤਕਰੀਬਨ 29 ਸੀਟਾਂ ਨੇ, ਜਿਨ੍ਹਾਂ ਦੇ ਉੱਤੇ ਸਾਰੀਆਂ ਦੇ ਉੱਤੇ ਬੀਜੇਪੀ ਅੱਗੇ ਚੱਲ ਰਹੀ ਹੈ। 29 ਦੇ ਉੱਤੇ ਕਾਂਗਰਸ ਦਾ ਉੱਥੇ ਮਾੜਾ ਹਾਲ ਆ, ਬਹੁਤ ਜ਼ਿਆਦਾ ਮਾੜਾ ਹਾਲ ਆ। ਤੇ ਇੱਥੇ ਥੋੜਾ ਜਿਹਾ ਜਿਹੜੇ ਸਾਡੇ ਭਰਾ ਨੇ ਉਹ ਇਸ ਗੱਲੋਂ ਥੋੜਾ ਜਿਹਾ ਤਸੱਲੀ ਹੋ ਸਕਦੀ ਉਹਨਾਂ ਦੀ। ਉੱਥੇ ਜਿਹੜਾ ਇੱਕ ਕਤਲੇਆਮ ਦੇ ਵਿੱਚ ਬਹੁਤ ਵੱਡਾ ਚਿਹਰਾ ਜਿਹੜਾ ਕਾਂਗਰਸ ਦਾ, ਜਿਹਦੇ ਤੇ ਹਮੇਸ਼ਾ ਦੋਸ਼ ਲੱਗਦਾ ਰਹਿੰਦਾ, ਕਮਲਨਾਥ, ਉਹਦਾ ਭੋਗ ਪੈਣ ਜਾ ਰਿਹਾ ਸਿਆਸਤਾਂ ਦੇ ਵਿੱਚ, ਹਾਂਜੀ ਖਤਮ ਦੇ ਵੱਲੋਂ ਵੱਧ ਰਿਹਾ। ਸੋ ਇਹ ਚੰਗੀ ਗੱਲ ਆ। ਜਿੰਨੇ ਵੀ ਲੋਕ ਜਿਨ੍ਹਾਂ ਨੇ ਕਿਸੇ ਵੀ ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ, ਮਾਓਵਾਦੀਆਂ ਦੇ ਉੱਤੇ, ਨਕਸਲਵਾਦੀਆਂ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਜ਼ਬਰ ਕੀਤਾ, ਜ਼ੁਲਮ ਕੀਤਾ, ਉਹਨਾਂ ਦਾ ਇਸ ਪੋਲਿਟਿਕਸ ਦੇ ਵਿੱਚ ਐਗਜ਼ਿਸਟੈਂਸ ਨਹੀਂ ਹੋਣੀ ਚਾਹੀਦੀ, ਉਹ ਨੁਮਾਇੰਦੇ ਨਹੀਂ ਹੋਣੇ ਚਾਹੀਦੇ ਲੋਕਾਂ ਦੇ। ਕਮਲਨਾਥ ਦਾ ਮੁੰਡਾ ਸੀਗਾ ਬੁਰੀ ਤਰ੍ਹਾਂ ਦੇ ਨਾਲ ਇਸ ਚੋਣ ਦੇ ਵਿੱਚ ਪਛੜੇਗਾ। ਉਹਦਾ ਮੈਂ ਅੰਕੜਾ ਵੀ ਦੱਸ ਦੇਣਾ ਥੋੜੇ ਟਾਈਮ। ਉਹ ਕਹਿੰਦਾ ਜੋ ਹੈ ਸੋ ਹੈ। ਹਾਂਜੀ, ਅਬ ਜੋ ਹੈ ਸੋ ਹੈ। ਹਾਂਜੀ, ਬਿਲਕੁਲ। ਇਹ ਜਿਹੜਾ ਮੱਧ ਪ੍ਰਦੇਸ਼ ਦਾ ਸਾਬਕਾ ਜਿਹੜਾ ਚੀਫ ਮਿਨਿਸਟਰ, ਹਾਂਜੀ, ਜਿਹੜਾ ਚੀਫ ਮਿਨਿਸਟਰ ਹੈ, ਔਰ ਜਿਹੜਾ ਦਮਨ ਜਿਹੜੇ ਬੰਦੇ ਦੇ ਵਿੱਚ ਆ, ਕਿਸੇ ਵੀ ਕਮਿਊਨਿਟੀ ਨੂੰ ਲੈ ਕੇ, ਕਿਸੇ ਵੀ ਭਾਈਚਾਰੇ ਨੂੰ ਲੈ ਕੇ, ਉਹਨੂੰ ਕੋਈ ਹੱਕ ਨਹੀਂ ਇਸ ਤਰ੍ਹਾਂ ਦੇ ਸੰਵਿਧਾਨਕ ਸੀਟਾਂ ਦੇ ਉੱਤੇ, ਕੁਰਸੀਆਂ ਦੇ ਉੱਤੇ ਬੈਠਣ ਦਾ। ਜੀ ਜੀ ਬਿਲਕੁਲ। ਜੇਕਰ ਗੱਲ ਦਿੱਲੀ ਦੀ ਕਰੀਏ ਤਾਂ ਦਿੱਲੀ ਦੀ ਵੀ ਇੱਕ ਸੀਟ ਧਿਆਨ ਖਿੱਚਣਾ ਮੰਗਦੀ ਹੈ, ਜਿੱਥੋਂ ਕਨਈਆ ਕੁਮਾਰ ਮਨੋਜ ਤਿਵਾਰੀ ਦੇ ਖਿਲਾਫ ਲੜ ਰਹੇ ਨੇ। ਨਾਰਥ ਈਸਟ ਦਿੱਲੀ ਦੀ ਇਹ ਸੀਟ ਹੈ ਤੇ ਬਹੁਤ ਸਾਰੇ ਜਿਹੜੇ ਮਾਹਰ ਨੇ ਇਹਨਾਂ ਸਾਰੇ ਵਿਸ਼ਿਆਂ ਦੇ, ਪੋਲੀਟੀਕਲ ਐਨਾਲਿਸਟ ਜਿਹੜੇ ਨੇ, ਉਹ ਕਹਿੰਦੇ ਸੀ ਕਿ ਇੱਥੋਂ ਕਨਈਆ ਕੁਮਾਰ ਦਾ ਜਿੱਤਣਾ ਬਹੁਤ ਜ਼ਰੂਰੀ ਹੈ। ਜ਼ਰੂਰੀ ਕਿਉਂ ਹੈ? ਕਿਉਂਕਿ ਕਨਈਆ ਕੁਮਾਰ ਨੂੰ ਦੇਖ ਰਹੇ ਸੀ ਉਹ ਇੱਕ ਤਰੀਕੇ ਦੇ ਨਾਲ ਯੂਥ ਆਈਕਨ ਵਜੋਂ, ਕਿ ਜਿਹੜਾ ਨੌਜਵਾਨ ਵਰਗ ਹੈ ਜਿਹੜਾ ਇਸ ਸਮੇਂ ਹੋਰ ਪਾਸਿਆਂ ਨੂੰ ਤੁਰ ਰਿਹਾ ਹੈ, ਜਾਂ ਤਾਂ ਉਹ ਆਪਣੇ ਕਰ ਲਓ ਵੀ ਬਿਜ਼ਨਸ ਦੇ ਨਾਲ ਹੀ ਰਿਲੇਟਡ ਕੰਮ ਕਰ ਰਿਹਾ ਹੈ, ਉਹ ਇਸ ਵਾਲੇ ਬੰਨੇ ਨੂੰ ਸਿਆਸਤ 'ਚ ਆਉਣਾ ਨਹੀਂ ਚਾਹੁੰਦਾ। ਜਿਹੜੇ ਸਥਾਪਿਤ ਲੋਕ ਨੇ ਸਿਰਫ ਉਹ ਸਿਆਸਤ ਕਰ ਰਹੇ ਨੇ। ਸੋ ਕਨਈਆ ਕੁਮਾਰ ਨੂੰ ਇਸ ਨਜ਼ਰੀਏ ਦੇ ਨਾਲ ਦੇਖਿਆ ਜਾ ਰਿਹਾ ਸੀ ਕਿ ਉਸ ਦਾ ਜਿੱਤਣਾ ਜ਼ਰੂਰੀ ਹੈ, ਤਾਂ ਕਿ ਜਿਹੜੇ ਹੋਰ ਲੋਕ ਵੀ ਜਾਗਰੂਕ ਹੋਣ, ਉਤਸੁਕ ਹੋਣ, ਕਿ ਉਹ ਵੀ ਭਾਗ ਲੈਣ ਲਈ ਉਤਸੁਕ ਹੋਣ ਇਸ ਚੀਜ਼ 'ਚ ਕਿ ਅਸੀਂ ਵੀ ਰਾਜਨੀਤੀ 'ਚ ਹਿੱਸਾ ਲੈਣਾ ਹੈ, ਰਾਜਨੀਤੀ ਦੇ ਵਿੱਚ ਆਉਣਾ ਹੈ। ਨਵੇਂ ਲੋਕ ਕਹਿੰਦੇ ਫੇਰ ਹੀ ਤਿਆਰ ਹੋਣਗੇ ਜੇ ਕੋਈ
ਨਵੇਂ ਲੋਕਾਂ ਦਾ ਪੈਰ ਲੱਗਣ ਦਊਗਾ। ਸੋ ਉਸ ਨਜ਼ਰੀਏ ਨਾਲ ਦੇਖੀਏ ਤਕਰੀਬਨ ਗੋਲੀ ਲੱਗਦਾ ਕੰਮ ਇੱਥੋਂ। ਮਨੋਜ ਤਿਵਾੜੀ ਅੱਗੇ ਚੱਲ ਰਹੇ ਨੇ ਇੱਥੋਂ ਤੇ ਕਨਈਆ ਕੁਮਾਰ ਕਰੀਬ 44,000 ਤੋਂ ਵੱਧ ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਹਾਲਾਂਕਿ ਅੱਗੇ ਜਾ ਕੇ ਕੀ ਵਾਪਰਦਾ ਹੈ ਤਾਂ ਸਮਾਂ ਬਿਆਨ ਕਰੂਗਾ, ਪਰ ਫਿਲਹਾਲ ਦੇ ਲਈ ਜਿਹੜੇ ਇਸ ਕਨਸਟੀਚੁਐਂਸੀ ਦੀ ਇਸ ਏਰੀਏ ਦੀ ਗੱਲ ਕਰੀਏ ਲੋਕ ਸਭਾ ਸੀਟ ਦੀ, ਇੱਥੋਂ ਮਨੋਜ ਤਿਵਾੜੀ ਦੇ ਉੱਪਰ ਬਹੁਤ ਜ਼ਿਆਦਾ ਮੀਮ ਬਣੇ, ਇਹਨਾਂ ਨੂੰ ਟਰੋਲ ਬਹੁਤ ਵੱਡੇ ਪੱਧਰ ਤੇ ਕੀਤਾ ਗਿਆ, ਪਰ ਫਿਰ ਵੀ ਇਸ ਸਮੇਂ ਜਿਹੜੀ ਵੋਟਰ ਦੀ ਬਿਰਤੀ ਹੈ ਉਸ ਨੂੰ ਬਦਲਣ ਚ ਕੋਈ ਵੱਡਾ ਯੋਗਦਾਨ ਉਹ ਚੀਜ਼ਾਂ ਨਹੀਂ ਪਾ ਸਕੀਆਂ। ਮਨੋਜ ਤਿਵਾੜੀ ਤੋਂ ਅੱਗੇ ਚੱਲ ਰਹੇ ਨੇ, ਬਹੁਜਨ ਸਮਾਜ ਮਾਫ ਕਰਨਾ ਭਾਰਤੀ ਜਨਤਾ ਪਾਰਟੀ ਤੋਂ ਆਉਂਦੇ ਨੇ, ਪਹਿਲਾਂ ਵੀ ਉਹੀ ਇੱਥੋਂ ਜਿੱਤੇ ਹੋਏ ਸਨ ਤੇ ਕਨਈਆ ਕੁਮਾਰ ਨੂੰ ਇੱਥੋਂ ਉਤਾਰਿਆ ਗਿਆ ਸੀ ਖਾਸ ਤੌਰ ਤੇ ਲਿਆ ਕੇ। PhD ਹੋਲਡਰ ਨੇ ਉਹ, ਡਾਕਟਰ ਕਨਈਆ ਕੁਮਾਰ ਉਹਨਾਂ ਨੂੰ ਕਿਹਾ ਜਾਂਦਾ ਹੈ, ਪਰ ਹੁਣ ਲੱਗਦਾ ਹੈ ਕਿ ਉਹ ਵੀ ਹਾਰ ਦੇ ਵੱਲ ਨੂੰ ਵੱਧ ਰਹੇ ਨੇ ਕਿਉਂਕਿ ਮਨੋਜ ਤਿਵਾੜੀ ਲਗਾਤਾਰ ਅੱਗੇ ਚੱਲ ਰਹੇ ਨੇ। ਜੀ ਦੇਖੋ ਮਾਫ ਕਰਨਾ, ਇੱਕ ਮੈਂ ਛੋਟੀ ਜਾਣਕਾਰੀ ਇਹਦੇ ਵਿੱਚ, ਨਕੁਲ ਨਾਥ ਉਹਦਾ ਨਾਂ ਜਿਹੜਾ ਜਿਹਦਾ ਮੈਂ ਨਾਂ ਲਿਆ ਸੀ ਕਮਲਨਾਥ ਦਾ, ਨਕੁਲ ਨਾਥ ਛਿੰਦਵਾੜਾ, ਜਦੋਂ ਪਿਛਲੀਆਂ ਲੋਕ ਸਭਾ ਇਲੈਕਸ਼ਨਸ ਹੋਏ ਸੀਗੇ ਛਿੰਦਵਾੜਾ ਉੱਥੋਂ ਦੀ ਲੋਕ ਸਭਾ ਸੀਟ ਹੈ 2019 ਦੀਆਂ ਵਿੱਚ ਬੀਜੇਪੀ 29 ਦੇ ਵਿੱਚੋਂ 28 ਜਿੱਤ ਗਈ ਸੀ। ਛਿੰਦਵਾੜਾ ਕਮਲਨਾਥ ਦਾ ਗੜ੍ਹ ਸੀਗਾ, ਹੋਲਡ ਸੀਗਾ, ਸੋ ਹੁਣ ਉਹ ਕਿਲਾ ਵੀ ਢਹਿੰਦਾ ਨਜ਼ਰ ਆ ਰਿਹਾ, ਤਕਰੀਬਨ 29,000 ਵੋਟ ਦੇ ਨਾਲ ਉਹ ਪਿੱਛੇ ਚੱਲ ਰਿਹਾ ਜੀ। ਜੀ ਬਿਲਕੁਲ ਇਸੇ ਤਰ੍ਹਾਂ ਜਿਹੜਾ ਬਿਰਸਾ ਸਿੰਘ ਬਲਟੋਹਾ ਹਾਂਜੀ ਤੇ ਹੰਸਰਾਜ ਹੰਸ ਇਹ 5ਵੇਂ ਨੰਬਰ ਤੇ ਆ ਦੋਨੇ ਜਗ੍ਹਾ। ਜੀ ਜੀ ਇਹ ਤਾਂ ਬਾਹਰ ਵੀ ਹੋ ਜਾਣ ਤਾਂ ਵੀ ਚੰਗੀ ਗੱਲ ਤੇ ਦਿੱਲੀ ਦੀ ਜਿਹੜੀ ਗੱਲ ਕਰਦੇ ਸੀ, ਇਸ ਟਾਈਮ 70 ਸੀਟਾਂ ਦੇ ਉੱਤੇ ਭਾਜਪਾ ਜਿਹੜੀ ਆ ਉਹ ਲੀਡ ਦੇ ਵਿੱਚ ਉੱਥੇ ਜਿਹੜੀ ਉਹ ਚੱਲ ਰਹੀ ਆ। ਤੇ ਮਨਦੀਪ ਪੁਨੀਆ ਜਿੱਦਾਂ ਉਦੋਂ ਪਹਿਲਾਂ ਕਹਿ ਰਹੇ ਸੀਗੇ ਵੀ ਚਾਂਦਨੀ ਚੌਂਕ ਕਲੀਅਰ ਲੱਗਦੀ ਹੈ ਜਾਂ ਮੈਕਸੀਮਮ ਇੱਕ ਕਾਂਗਰਸ ਜਾਂ ਇੱਕ ਆਮ ਆਦਮੀ ਪਾਰਟੀ ਜਿਹੜੀ ਉਹ ਹੋ ਸਕਦੀ ਆ, ਉਹ ਅਜੇ ਤੱਕ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਉੱਥੇ। ਸੋ ਦੇਖੋ ਇਸ ਦੇ ਵਿੱਚ ਅੱਗੇ ਕੀ ਜਿਹੜਾ ਦੇਖੋ ਜੋ ਮਰਜ਼ੀ ਹੈ, ਜੇ ਮਨਦੀਪ ਪੁਨੀਆ ਦੀ ਕੋਈ ਐਗਜ਼ਿਟ ਪੋਲ ਏਜੰਸੀ ਹੁੰਦੀ ਤਾਂ ਅੱਜ ਉਹਦੀ ਸਭ ਤੋਂ ਭਰੋਸੇਯੋਗਤਾ ਵੱਧ ਹੁੰਦੀ। ਨਹੀਂ ਬਿਲਕੁਲ ਜੀ, ਉਹਨੇ 250 ਕਿਹਾ ਸੀਗਾ ਵੀ 242 ਤੇ ਹੈ ਭਾਜਪਾ, ਹਾਂ NDA ਤਾਂ ਹੈ 297 ਤੇ, ਪਰ ਭਾਜਪਾ 242 ਸੀ। ਉਹਨਾਂ ਨੇ ਵੀ 70-80 ਕਿਹਾ ਸੀ, ਕਹਿੰਦੇ ਸੀ ਵੀ ਇੱਥੇ ਤੱਕ ਉਹਨੇ ਪਹੁੰਚ ਜਾਣਾ। ਹਾਂਜੀ NDA ਨੇ। ਸੋ ਇਹ ਜੇ ਦੇਖੋ ਮਹਾਰਾਸ਼ਟਰ ਚ ਉਲਟ ਫੇਰ ਹੋਇਆ, ਕਰਨਾਟਕਾ ਦੇ ਵਿੱਚ ਜਿਹੜਾ ਹੋਇਆ, ਰਾਜਸਥਾਨ ਦੇ ਹਿੱਸੇ ਜਿਹੜੇ ਆ ਉਹ ਕਈ ਜਿਹੜੇ ਇਸ ਦੇ ਵਿੱਚ ਗਏ, ਯੂਪੀ ਦਾ ਅੱਧੋ ਅੱਧ ਯੂਪੀ ਦਾ ਜਿਹੜਾ ਉਹ ਫਰਕ ਪੈ ਗਿਆ। ਸੋ ਹਰਿਆਣੇ ਦੇ ਵਿੱਚ ਜਿਹੜਾ ਉਹ ਫਰਕ ਜਿਹੜਾ ਪੈ ਗਿਆ, ਬਿਹਾਰ ਦੇ ਵਿੱਚ ਜਿਹੜਾ ਉੱਥੇ ਜਿਹੜਾ ਉਹ ਫਰਕ ਪੈ ਗਿਆ, ਥੋੜਾ ਬਹੁਤਾ ਝਾਰਖੰਡ ਚ ਪੈ ਗਿਆ। ਜੋ ਪਿਛਲੀ ਵਾਰੀ ਲੈ ਗਏ ਸੀਗੇ ਆਪਾਂ ਕਹਿ ਸਕਦੇ ਹਾਂ ਵੀ ਬੰਗਾਲ ਦੇ ਵਿੱਚ ਥੋੜਾ ਜਿਹਾ ਉਲਟ ਫੇਰ ਕਰ ਗਏ, ਥੋੜੇ ਜਿਹੇ ਵੱਧ ਲੈ ਗਏ ਉਸ ਦੇ ਵਿੱਚ ਜਿਹੜੀਆਂ ਇਹ ਸੀਟਾਂ। ਸੋ ਇਹ ਸਾਰਾ ਕੁਝ ਜਿਹੜਾ ਇਸ ਟਾਈਮ ਇੱਧਰ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਇੱਕ ਬੀਜੇਪੀ ਕੋ ਹੁੰਦੀ ਸੀ, ਉਹ ਵੀ ਗਈ। ਹਾਂਜੀ ਉਹ ਜਿਹੜੀ ਸੀਟ ਗਈ ਪੰਜਾਬ ਦੇ ਵਿੱਚੋਂ 3 ਜਿਹੜੇ ਮੀਡੀਆ ਦੇ ਵਿੱਚ ਫੇਸ ਬੜੇ ਚਰਚਿਤ ਰਹਿੰਦੇ ਸੀ, ਇਸ ਟਾਈਮ ਪਿੱਛੇ ਚੱਲ ਰਹੇ ਨੇ। ਸੁਖਪਾਲ ਖਹਿਰਾ ਜਿਨ੍ਹਾਂ ਦੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਹੁੰਦੀ ਹੈ, ਪਰ ਇਸ ਟਾਈਮ ਬਿਲਕੁਲ ਚਰਚਾ ਨਹੀਂ ਹੈ। ਹਾਂਜੀ ਇਸ ਟਾਈਮ ਬਿਲਕੁਲ ਮੈਂ ਲੱਗਦਾ ਆਪਾਂ ਵੀ ਬਿੱਲਾਂ ਦਾ 2-3 ਵਾਰੀ ਨਾਂ ਹੀ ਲਿਆ। ਹਾਂਜੀ ਬਿਲਕੁਲ, ਕਿਸੇ ਪਾਸੇ ਹੈ ਨਹੀਂ। ਹਾਂਜੀ ਤੇ ਉਹ ਚੱਲ ਰਹੇ ਨੇ ਤਕਰੀਬਨ 1,10,000 ਵੋਟ ਨਾਲ ਪਿੱਛੇ, 6-7 ਵੋਟ ਨਾਲ ਪਿੱਛੇ ਚੱਲ ਰਹੇ ਨੇ। ਕੁਲਦੀਪ ਧਾਲੀਵਾਲ ਜਿਨ੍ਹਾਂ ਨੇ ਸਰਕਾਰ ਬਣਦੇ ਹੀ ਕਬਜ਼ੇ ਛਡਾਏ ਤੇ ਬਹੁਤ ਮੀਡੀਆ ਦਾ ਧਿਆਨ ਖਿੱਚਿਆ, ਉਹ ਇਸ ਟਾਈਮ ਪਿੱਛੇ ਚੱਲ ਰਹੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਸੀਟ ਤੋਂ। ਉੱਥੋਂ ਗੁਰਜੀਤ ਔਜਲਾ ਸ਼ਾਇਦ ਅੱਗੇ ਚੱਲ ਰਹੇ ਨੇ, ਜਾਂ ਤਰਨਜੀਤ ਸੰਧੂ ਵੀ ਇੱਕ ਦੋ ਵਾਰੀ ਅੱਗੇ ਸੀਗੇ। ਇਸੇ ਤਰ੍ਹਾਂ ਮੀਡੀਆ ਦਾ ਧਿਆਨ ਖਿੱਚਿਆ ਸੀਗਾ ਲਾਲਜੀਤ ਸਿੰਘ ਭੁੱਲਰ ਨੇ, ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਚਰਚਿਤ ਰਹਿੰਦੇ ਸੀਗੇ, ਖਡੂਰ ਸਾਹਿਬ ਤੋਂ ਉਹ ਪਿੱਛੇ ਚੱਲ ਰਹੇ ਨੇ। ਹੋਰ ਆਮ ਆਦਮੀ ਪਾਰਟੀ ਦੇ ਬੜੇ ਚਿਹਰੇ ਨੇ ਜਿਹੜੇ ਡਾਕਟਰ ਬਲਬੀਰ, ਜਿਹੜੇ ਕਿ ਸੁਖਪਾਲ ਖਹਿਰਾ ਨੂੰ ਜਦੋਂ ਕੱਢਿਆ ਸੀ ਤਾਂ ਇਹ ਕਿਹਾ ਗਿਆ ਸੀਗਾ ਕਿ ਉਹਨਾਂ ਦਾ ਬਹੁਤ ਵੱਡਾ ਹੱਥ ਸੀਗਾ, ਤੇ ਡਾਕਟਰ ਬਲਬੀਰ ਦੀ ਇਸ ਸੀਟ ਦੇ ਉੱਤੇ ਕਈ ਲੋਕਾਂ ਦੀ ਅੱਖ ਵੀ ਸੀਗੀ ਵੀ ਜੇ ਡਾਕਟਰ ਬਲਬੀਰ MP ਬਣ ਗਏ ਤਾਂ ਸ਼ਾਇਦ ਸਾਨੂੰ MLA ਦੀ ਟਿਕਟ ਮਿਲੂਗੀ। ਡਾਕਟਰ ਬਲਬੀਰ ਵੀ ਪਿੱਛੇ ਚੱਲ ਰਹੇ ਨੇ, ਉਹ ਹਜੇ ਤੱਕ ਪ੍ਰਨੀਤ ਕੌਰ ਤੋਂ ਵੀ ਅੱਗੇ ਨਹੀਂ ਨਿਕਲ ਸਕੇ। ਹਾਂ ਕਿਤੇ ਪ੍ਰਨੀਤ ਕੌਰ ਦੂਜੇ ਨੰਬਰ ਤੇ ਆ ਰਹੀ ਸੀਗੀ, ਪਰ ਹੁਣ ਉਹ ਦੁਬਾਰਾ ਜਿਹੜੀ ਆ ਉਹ ਮੁੜ ਕੇ ਫਿਰ ਪਿੱਛੇ ਜਿਹੜੀ ਉਹ ਪਹੁੰਚ ਗਈ ਆ। 7400 ਵੋਟ ਦਾ ਫਰਕ ਆ ਜਿਹੜੇ ਡਾਕਟਰ ਧਰਮਵੀਰ ਗਾਂਧੀ, ਉਹ 7400 ਵੋਟ ਦੇ ਨਾਲ ਅੱਗੇ ਜਿਹੜੇ ਉਹ ਚੱਲ ਰਹੇ ਆ। ਇੱਕ ਚੀਜ਼ ਜਿਹੜੀ ਆਪਾਂ ਕਲੀਅਰਲੀ ਜਿਹੜੀ ਇੱਥੇ ਦੇਖ ਰਹੇ ਆ ਵੀ ਤੀਜੇ ਚੌਥੇ ਦੇ ਵਿੱਚ ਮੁਕਾਬਲਾ ਜਿਹੜਾ ਅਕਾਲੀ ਦਲ ਤੇ ਭਾਜਪਾ ਚੱਲ ਬਹੁਤੀਆਂ ਸੀਟਾਂ ਦੇ ਵਿੱਚ, ਤੇ ਜੋ ਸਿਆਸੀ ਸਮੀਕਰਨ ਬਣ ਸਕਦੇ ਆ ਉਹ ਆਪਾਂ ਉਹੀ ਗੱਲ ਜਿਹੜੀ ਉਹ ਦੇਖ ਰਹੇ ਆ ਵੀ ਇਹਨਾਂ ਦਾ ਅੱਗੇ ਜਾ ਕੇ ਜਿਹੜਾ ਸਮਝੌਤਾ ਫਿਰ ਦੁਬਾਰਾ ਆਪਸ ਦੇ ਵਿੱਚ ਹੋ ਸਕਦਾ ਹੈਗਾ ਆ। ਆਪ ਦੇ ਮੰਤਰੀ ਲਾਲਜੀਤ ਭੁੱਲਰ ਨੂੰ ਤਾਂ ਕੁਲਬੀਰ ਜ਼ੀਰਾ ਨੇ ਤਗੜੀ ਟੱਕਰ ਦਿੱਤੀ ਹੈ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਅੱਗੇ ਨੇ ਤੇ ਦੂਜੇ ਨੰਬਰ ਤੇ ਕੁਲਬੀਰ ਜ਼ੀਰਾ ਨੇ।
ਠੀਕ ਹੈ। ਜਦ ਕਿ ਲਾਲਜੀਤ ਭੁੱਲਰ ਮੰਤਰੀ ਨੇ ਤੇ ਉੱਥੋਂ ਬਹੁਤ ਸਮੇਂ ਦੀ ਟਿਕਟ ਉਹਨਾਂ ਦੀ ਐਲਾਨੀ ਹੋਈ ਹੈ ਲਾਲਜੀਤ ਭੁੱਲਰ ਦੀ, ਤੇ ਝਟਕਾ ਆਮ ਆਦਮੀ ਪਾਰਟੀ ਲਾਲਜੀਤ ਭੁੱਲਰ ਦਾ ਬੈਗੇਜ ਵੀ ਹੈ ਨਾ, ਉਹਨਾਂ ਨੇ ਬਹੁਤ ਘਟੀਆ ਸ਼ਬਦਾਵਲੀ ਹਾਂਜੀ ਬਿਲਕੁਲ, ਦੋ ਭਾਈਚਾਰਿਆਂ ਦੇ ਬਾਰੇ, ਹਾਂਜੀ ਬਿਲਕੁਲ ਉਹ ਉਹਨਾਂ ਨੂੰ ਉਲਟ ਪੈ ਗਈ ਆ। ਉਸ ਤੋਂ ਬਾਅਦ ਵੀ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਕੇਜਰੀਵਾਲ ਦਾ ਨਾਮ ਜੋੜ ਕੇ ਲੈ ਦਿੱਤਾ, ਉਹ ਵੀ ਉਹਨਾਂ ਤੇ ਉਲਟ ਪਿਆ। ਬਹੁਤ ਸਾਰੇ ਉਹਨਾਂ ਦੇ ਫੈਕਟਰ ਉਹਨਾਂ ਦੀ ਕਹਿੰਦੇ ਆ ਨਾ ਵੀ ਜ਼ੁਬਾਨ ਬੰਦੇ ਨੂੰ ਸੰਭਾਲ ਕੇ ਵਰਤਣੀ ਚਾਹੀਦੀ ਹੈ, ਇਹ ਬਹੁਤ ਕੁਝ ਕਰਾ ਦਿੰਦੀ ਹੈ। ਤੇ ਉਹਨਾਂ ਦਾ ਮੰਨਿਆ ਜਾ ਰਿਹਾ ਕਿ ਉਹਨਾਂ ਨੇ ਆਪਣੇ ਆਪ ਤੇ ਆਪ ਹੀ ਭਾਰੂ ਪਵਾ ਲਈ ਹੈ ਆਪਣੀ ਜ਼ੁਬਾਨ। 90,000 ਵੋਟ ਦੇ ਨਾਲ ਪਿੱਛੇ ਗੁਰਪ੍ਰੀਤ ਜੀ ਲਾਲਜੀਤ ਸਿੰਘ ਭੁੱਲਰ। ਜੀ ਜੀ ਬਿਲਕੁਲ। ਸੋ ਇਹ ਕੀ ਕਹਿ ਰਹੇ ਸੀ? ਹਾਂਜੀ ਬਿਲਕੁਲ, ਮੈਂ ਕਿਹਾ ਮੈਂ ਤੁਹਾਡੀ ਗੱਲ ਦੇ ਵਿੱਚ ਐਡ ਆਨ ਕਰ ਰਿਹਾ ਸੀ, ਮੈਂ ਕਿਹਾ 90,000 ਵੋਟ ਦੇ ਨਾਲ ਪਿੱਛੇ ਇਸ ਟਾਈਮ ਸਰਕਾਰ ਦਾ ਮੰਤਰੀ। ਜੀ। ਸੋ ਇਸੇ ਤਰੀਕੇ ਦੇ ਨਾਲ ਵੈਸਟ ਬੰਗਾਲ ਦੇ ਨਤੀਜੇ ਦੇਖ ਰਿਹਾ ਸੀ। ਵੈਸਟ ਬੰਗਾਲ ਦੇ ਵਿੱਚ ਤਕਰੀਬਨ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਦਾ ਆਪਣਾ ਤਰੀਕਾ ਹੈ, ਉਹ ਰੰਗਾਂ ਦੇ ਨਾਲ ਜਸ਼ਨ ਮਨਾਉਂਦੇ ਨੇ। ਇਸ ਸਮੇਂ ਵੀਡੀਓਜ਼ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਜਿੱਥੇ ਲਗਾਤਾਰ ਅਮਿਤ ਸ਼ਾਹ ਗਏ, ਉਹਨਾਂ ਨੇ ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਉਹ ਕੁਝ ਉੱਥੋਂ ਦੀ ਜਿਹੜੀ ਸੀਐਮ ਹੈ ਮਮਤਾ ਬੈਨਰਜੀ, ਉਹਨਾਂ ਨੂੰ ਕਿਹਾ ਜਿਹੜਾ ਇੱਕ ਔਰਤ ਦੇ ਲਈ ਸ਼ਬਦ ਨਹੀਂ ਵਰਤਣੇ ਚਾਹੀਦੇ ਸੀ, ਉੱਥੋਂ ਦੀ ਭਾਸ਼ਾ ਦੇ ਵਿੱਚ ਉਹ ਗੱਲਾਂ ਕੀਤੀਆਂ। ਉੱਥੇ ਤਕਰੀਬਨ ਭਾਜਪਾ ਨੂੰ ਪੈਰ ਵੀ ਨਹੀਂ ਜਮਾਉਣ ਦਿੱਤੇ ਗਏ ਤ੍ਰਿਣਮੂਲ ਕਾਂਗਰਸ ਦੇ ਵੱਲੋਂ। ਤੇ ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਖੇਤਰੀ ਪਾਰਟੀ ਦੇ ਕਿੰਨੇ ਪੈਰ ਜਮਾਏ ਹੋਏ ਨੇ ਉਹਨਾਂ ਨੇ ਉੱਥੇ। ਤੇ ਜਸ਼ਨ ਉੱਥੇ ਮੰਨਣਾ ਸ਼ੁਰੂ ਹੋ ਚੁੱਕਿਆ ਹੈ, ਸੀਐਮ ਦੇ ਘਰ ਦੇ ਬਾਹਰ ਲੋਕ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤੇ ਉੱਥੇ ਜੇਕਰ ਤੁਹਾਨੂੰ ਨਤੀਜਾ ਦਿਖਾਇਆ ਜਾ ਸਕੇ, ਮੈਂ ਜ਼ਰੂਰ ਚਾਹੂੰਗਾ ਕਿ ਆਪਾਂ ਆਪਣੇ ਦਰਸ਼ਕਾਂ ਨੂੰ ਨਾਲੋਂ ਨਾਲ ਦੱਸਦੇ ਚੱਲੀਏ ਕਿ ਇਸ ਸਮੇਂ ਵੈਸਟ ਬੰਗਾਲ ਦੀ ਸਥਿਤੀ ਕੀ ਹੈ। 32 ਸੀਟਾਂ ਦੇ ਉੱਪਰ ਉੱਥੇ ਤ੍ਰਿਣਮੂਲ ਕਾਂਗਰਸ ਅੱਗੇ ਚੱਲ ਰਹੀ ਹੈ। ਸਿਰਫ 9 ਸੀਟਾਂ ਦੇ ਉੱਪਰ ਬਹੁਜਨ ਜਿਹੜੀ ਭਾਰਤੀ ਜਨਤਾ ਪਾਰਟੀ ਇਹ ਅੱਗੇ ਹੈ, ਤੇ ਕਾਂਗਰਸ ਸਿਰਫ 1 ਸੀਟ ਤੇ ਅੱਗੇ ਹੈ। ਇੱਥੇ ਵੀ ਤੁਹਾਨੂੰ ਦੱਸ ਦਈਏ ਕਿ ਇੰਡੀਆ ਗੱਠਜੋੜ ਦਾ ਹਿੱਸਾ ਮਮਤਾ ਬੈਨਰਜੀ ਹੈ, ਪਰ ਪੰਜਾਬ ਦੇ ਵਾਂਗ ਉਹਨਾਂ ਨੇ ਉੱਥੇ ਅਲਾਇੰਸ ਦੇ ਵਿੱਚ ਰਹਿ ਕੇ ਚੋਣਾਂ ਨਹੀਂ ਲੜੀਆਂ, ਉਹਨਾਂ ਨੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਸੀ। ਜੀ ਤੇ ਇੱਥੇ ਵੀ ਦੱਸ ਦਈਏ ਪੱਛਮੀ ਬੰਗਾਲ ਦੀ ਰਾਜਨੀਤੀ ਦੇ ਨਾਲ ਮਿਲਦੀ ਜੁਲਦੀ ਖਬਰ ਜਿਹੜੀ ਹੈ ਮਹੁਆ ਮੋਇਤਰਾ, ਉਹਦੇ ਬਾਰੇ ਖਬਰ ਆ ਰਹੀ ਹੈ ਕਿ ਉਹ ਤਕਰੀਬਨ 35,000 ਵੋਟਾਂ ਦੀ ਲੀਡ ਦੇ ਨਾਲ ਜਿਹੜੀ ਬੀਜੇਪੀ ਦੀ ਉੱਥੋਂ ਕੈਂਡੀਡੇਟ ਹੈ, ਕੋਈ ਰਾਜ ਮਾਤਾ ਬੀਬੀ ਆ, ਉਹ ਤੋਂ ਅੱਗੇ ਚੱਲ ਰਹੀ ਹੈ। ਇਹ ਉਹੀ ਬੀਬੀ ਹੈ ਜਿਹਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਜੀ ਬਿਲਕੁਲ। ਬਿਹਾਰ ਦੇ ਵਿੱਚ ਜੇ ਆਪਾਂ ਜਾਈਏ ਤਾਂ ਜਨਤਾ ਦਲ ਯੂਨਾਈਟਿਡ ਜਿਹੜੀ ਆ ਉਹ 14 ਸੀਟਾਂ ਤੇ, ਭਾਜਪਾ ਉੱਥੇ 11 ਤੇ, ਆਰਜੇਡੀ ਲਾਲੂ ਵਾਲੀ 5 ਤੇ, ਨਿਤਿਸ਼ਾਲੀ ਹੁਣ ਮੈਨੂੰ ਉਹਦਾ ਨਾਮ ਭੁੱਲ ਗਿਆ ਕਿਹੜੇ ਵਾਲੀ ਆ ਉਹਦੀ, ਉਹ ਜਨਤਾ ਦਲ ਹੀ ਉਸਦੀ ਨਿਤਿਸ਼ ਕੁਮਾਰ ਵਾਲੀ। ਜੀ। ਸੋ ਉੱਥੇ ਜਿਹਦਾ ਇਸ ਤਰੀਕੇ ਨਾਲ ਚੱਲ ਰਹੇ ਆ। ਤੇ ਜਿਹੜੀ ਲੋਕ ਜਨਸ਼ਕਤੀ ਪਾਰਟੀ ਰਾਮ ਵਿਲਾਸ ਪਾਸਵਾਨ ਵਾਲੀ ਉਹ 5 ਦੇ ਉੱਤੇ ਆ। CPI, ਮਾਰਕਸਿਸਟ ਤੇ ਲੈਨਿਨਿਸਟ ਲਿਬਰੇਸ਼ਨ, ਇਹ ਸਾਰੇ ਇਕੱਠੇ ਹੋਏ ਨੇ ਤੇ ਇਹ ਦੋਵਾਂ ਦੇ ਉੱਤੇ, ਤੇ ਇੱਕ CPI ਜਿਹੜੀ ਕੱਲੀ CPI ਆ ਉਹ 1 ਦੇ ਉੱਤੇ ਜਿਹੜੀ ਉਹ ਚੱਲ ਰਹੀ ਆ। ਤੇ ਕਾਂਗਰਸ ਜਿਹੜੀ ਆ ਉਹਨੂੰ ਵੀ 1 ਜਿਹੜੀ ਉੱਥੇ ਸੀਟ ਮਹਿਜ ਜਿਹੜੀ ਉਹ ਮਿਲ ਰਹੀ ਹੈਗੀ ਆ। ਸੋ ਜਿੱਦਾਂ ਪਹਿਲਾਂ ਵੀ ਆਪਾਂ ਇਹ ਗੱਲ ਨੂੰ ਕੀਤੀ ਆ, ਇਹ ਵੀ ਰਿਜ਼ਲਟ ਕਿਤੇ ਨਾ ਕਿਤੇ ਇਹੀ ਦਰਸਾਉਂਦਾ ਵੀ ਜਿੱਥੇ ਕਾਂਗਰਸ ਦਾ ਉੱਥੋਂ ਦੇ ਆਮ ਦੇ ਨਾਲ ਜਿਹੜਾ ਨਹੀਂ ਹੈਗਾ, ਤਾਂ ਉੱਥੇ ਉਹਨਾਂ ਨੂੰ ਕਿਤੇ ਕਿਤੇ ਘੱਟ ਹੀ ਜਿਹੜਾ ਉਹ ਮਿਲ ਰਿਹਾ। ਇਸ ਟਾਈਮ ਜੇ ਮੁਲਕ ਦੇ ਵਿੱਚ ਸਭ ਤੋਂ ਵੱਡੀਆਂ ਪਾਰਟੀਆਂ ਦੇ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ 239 ਸੀਟਾਂ ਦੇ ਨਾਲ ਭਾਜਪਾ ਜਿਹੜੀ ਉਹ ਅੱਗੇ ਚੱਲ ਰਹੀ, ਜਿਨ੍ਹਾਂ ਚੋਂ 1 ਸੀਟ ਉਹ ਜਿੱਤ ਚੁੱਕੇ ਆ। ਤੁਸੀਂ ਸ਼ਾਇਦ ਦੋ ਦੱਸ ਰਹੇ ਸੀਗੇ, ਇੱਕ ਸੂਰਤ ਵਾਲੀ ਤੇ ਜਿੱਤੀ ਹੋਈ ਸੀ, ਦੂਜੀ ਜਿਹੜੀ ਆ ਆਪਣੀ ਜਿਹੜੀ ਮੋਟਾ ਬਾਈ ਜਿਹਨੂੰ ਕਹਿੰਦੇ ਆ, ਤੜੀ ਪਾਰ ਵੀ ਜਿਹਨੂੰ ਆਖ ਦਿੰਦੇ ਆ, ਅਮਿਤ ਸ਼ਾਹ ਵਾਲੀ ਜਿਹੜੀ ਉਹ। ਫਿਰ ਕਾਂਗਰਸ ਜਿਹੜੀਆਂ 94 ਸੀਟਾਂ ਦੇ ਨਾਲ ਦੂਜੇ ਤੇ ਆ। ਤੀਜੇ ਤੇ ਜਿਹੜੀ ਸਮਾਜਵਾਦੀ ਪਾਰਟੀ ਆ ਉਹ ਯੂਪੀ ਵਾਲੀ। ਤ੍ਰਿਣਮੂਲ ਕਾਂਗਰਸ ਜਿਹੜੀ ਆ ਮਮਤਾ ਬੈਨਰਜੀ ਵਾਲੀ ਉਹ 30 ਸੀਟਾਂ ਤੇ। DMK ਜਿਹੜੀ ਸਾਊਥ ਦੇ ਵਿੱਚ ਆ, ਤਮਿਲ ਚ, ਉਹ 21 ਸੀਟਾਂ ਤੇ। ਤੇਲਗੂ ਦੇਸ਼ਮ TDP ਇਹ NDA ਦੇ ਨਾਲ ਇਹ 16 ਸੀਟਾਂ ਦੇ ਉੱਤੇ। ਜਨਤਾ ਦਲ ਯੂਨਾਈਟਿਡ ਇਹ 14 ਦੇ ਉੱਤੇ। ਸ਼ਿਵ ਸੈਨਾ ਉਧਵ ਠਾਕਰੇ ਵਾਲੀ ਉਹ 10 ਦੇ ਉੱਤੇ। NCP ਜਿਹੜੀ ਸ਼ਰਦ ਪਵਾਰ ਵਾਲੀ ਆ ਉਹ 8 ਸੀਟਾਂ ਦੇ ਉੱਤੇ। ਤੇ ਜਿਹੜੀ ਇੱਕ ਉਦਾਂ ਸ਼ਿਵ ਸੈਨਾ SHS ਆ ਉਹ 6 ਸੀਟਾਂ ਦੇ ਉੱਤੇ ਜਿਹੜੀ ਚੱਲ ਰਹੀ ਆ। ਤੇ RJD ਲਾਲੂ ਵਾਲੀ ਜਿਹੜੀ ਆ ਉਹ 5 ਸੀਟਾਂ ਦੇ ਉੱਤੇ ਜਿਹੜੀ ਉਹ ਚੱਲ ਰਹੀ ਹੈਗੀ ਆ। ਆਮ ਆਦਮੀ ਪਾਰਟੀ ਮਹਿਜ 4 ਸੀਟਾਂ ਦੇ ਉੱਤੇ ਪੂਰੇ ਮੁਲਕ ਦੇ ਵਿੱਚ ਉਹ ਚੱਲ ਰਹੀ ਆ, ਜਿਨ੍ਹਾਂ ਦੇ ਵਿੱਚੋਂ 3 ਆਪਣੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਆ। ਜੀ
ਓਵਰਆਲ ਜੀ। ਇੰਡੀਆ ਦੇ ਵਿੱਚ ਜਿਹੜਾ ਮੀਡੀਆ ਆ ਹੁਣ ਉਹਨਾਂ ਦੀ ਟੋਨ ਬਦਲ ਗਈ ਆ। ਹਾਂਜੀ ਹਾਂਜੀ ਜਿੰਨੇ ਵੀ ਟੀਵੀ ਸਟੇਸ਼ਨ ਆ ਹੂੰ ਉਹ ਢਿੱਲੇ ਜਿਹੇ ਪਏ ਹੋ ਆ ਹੁਣ। ਹਾਂਜੀ ਤੇ ਪੰਜਾਬ ਵਾਲੇ ਵੀ ਜਿਹੜੇ, ਕਿਉਂਕਿ ਅੱਧੇ ਕੁ ਤਾਂ ਤੁਹਾਨੂੰ ਪਤਾ ਆਮ ਆਦਮੀ ਪਾਰਟੀ ਨੇ ਖਰੀਦਿਓ ਸੀ, ਹਾਂਜੀ ਅੱਧੇ ਕੁ ਬੀਜੇਪੀ ਨੇ ਵੀ ਖਰੀਦਿਓ ਸੀ। ਹੂੰ ਸੋ ਉਹਨਾਂ ਦੇ ਹੁਣ ਰਿਪੋਰਟਿੰਗ ਤੁਹਾਨੂੰ ਦੇਖਣ ਵਾਲੀ ਆ। ਹੂੰ ਪਹਿਲਾਂ ਜਿਹੜਾ ਕਿੱਲ ਕੇ ਰਿਪੋਰਟ ਕਰਦੇ ਸੀ, ਹਾਂਜੀ, ਉਹ ਬੜੇ ਆ ਹਾਂਜੀ, ਬੰਦੇ ਆ ਕੇ ਹਾਂਜੀ, report ਠੰਡੇ ਕਰਦੇ ਹੁਣ। ਹਾਂਜੀ ਹਾਂਜੀ ਜੀ ਬਿਲਕੁਲ। ਤੇ ਇੱਕ ਬੀਜੇਪੀ ਨੇ ਇੱਕ ਹੋਰ ਮੂਵ ਚੱਲਿਆ ਸੀਗਾ ਰਿਲੀਜੀਅਸ ਸੈਂਟੀਮੈਂਟ ਨੂੰ ਕੈਸ਼ ਕਰਨ ਵਾਸਤੇ, ਪਰ ਉਹ ਮੂਵ ਉਹਨਾਂ ਨੂੰ ਰਾਸ ਨਹੀਂ ਆਇਆ। ਆਪਾਂ ਕਿਸੇ ਦੀ ਧਾਰਮਿਕ ਆਸਥਾ ਨੂੰ ਠੇਸ ਨਹੀਂ ਪਹੁੰਚਾਉਂਦੇ, ਹਰ ਇੱਕ ਦੇ ਧਾਰਮਿਕ ਜਜ਼ਬਾਤ ਦੀ ਆਪਾਂ ਕਦਰ ਕਰਦੇ ਹਾਂ। ਅਰੁਣ ਗੋਵਲ ਜਿਨ੍ਹਾਂ ਨੇ ਭਗਵਾਨ ਸ਼੍ਰੀ ਰਾਮ ਦਾ ਕਿਰਦਾਰ ਨਿਭਾਇਆ ਸੀਗਾ ਰਮਾਇਣ ਦੇ ਵਿੱਚ, ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਅਰੁਣ ਗੋਵਲ ਨੂੰ, ਤਾਂ ਕਿ ਲੋਕ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਵੋਟ ਕਰਨ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਜਦੋਂ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਰੱਖੇ ਗਏ ਸੀਗੇ ਉਦੋਂ ਅਰੁਣ ਗੋਵਲ ਜਿਹੜੇ ਨੇ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਸੀ। ਪਰ ਕਿਉਂਕਿ ਕੋਈ ਵੀ ਵਿਅਕਤੀ ਵਿਸ਼ੇਸ਼ ਕਿਸੇ ਭਗਵਾਨ ਦੇ ਬਰਾਬਰ ਨਹੀਂ ਹੋ ਸਕਦਾ, ਇਹ ਸੱਚ ਹੈ। ਤੇ ਅਰੁਣ ਗੋਵਲ ਨੂੰ ਦੇ ਬਾਰੇ ਚੱਲਿਆ ਉਹ ਮੂਵ ਬੀਜੇਪੀ ਨੂੰ ਰਾਸ ਨਹੀਂ ਆ ਰਿਹਾ। ਅਰੁਣ ਗੋਵਲ ਇਸ ਟਾਈਮ 20,000 ਵੋਟ ਦੇ ਨਾਲ ਪਿੱਛੇ ਚੱਲ ਰਿਹਾ। ਸੋ ਲੋਕਾਂ ਨੂੰ ਇਹੋ ਜੀ ਪੋਲਿਟਿਕਸ ਨੂੰ ਜਿਹੜਾ ਉਹ ਰੱਦ ਕਰਨਾ ਚਾਹੀਦਾ ਹੈ। ਠੀਕ ਹੈ, ਕੋਈ ਅਦਾਕਾਰ ਹੈ, ਉਹਨੇ ਕੋਈ ਕਿਰਦਾਰ ਨਿਭਾਇਆ, ਉਹ ਇੱਕ ਅਲੱਗ ਚੀਜ਼ ਹੈ, ਪਰ ਉਹਨੂੰ ਇੱਕ ਉਸੇ ਰੂਪ ਦੇ ਵਿੱਚ ਮੰਨ ਕੇ ਤੇ ਉਹਨੂੰ ਵੋਟ ਕਰਨਾ, ਇਹ ਕਿਸੇ ਤਰੀਕੇ ਨਾਲ ਵੀ ਜਾਇਜ਼ ਨਹੀਂਗਾ। ਆਪਾਂ ਉਸ ਸਟਾਂਸ ਦੇ ਉੱਤੇ ਹਮੇਸ਼ਾ ਖੜੇ ਹਾਂ ਔਰ ਖੜੇ ਰਹਾਂਗੇ। ਪਖੰਡੀਆਂ ਜਾਂ ਹੋਰ ਲੋਕਾਂ, ਜਿਹੜੇ ਲੋਕ ਮੰਨਦੇ ਨੇ ਕਿ ਸਾਡੇ ਕੋਲੇ ਸੀਟਾਂ ਹੋਣੀਆਂ ਚਾਹੀਦੀਆਂ, ਆਪਾਂ ਉਹਨਾਂ ਨੂੰ ਹਮੇਸ਼ਾ ਰੱਦ ਕਰਦੇ ਹਾਂ। ਪਖੰਡੀਆਂ ਸਾਧਾਂ ਬੂਮਣਿਆਂ ਦੇ ਮਗਰ ਲੱਗ ਕੇ ਕਦੇ ਆਪਣੀ ਵੋਟ ਜਿਹੜੀ ਹੈ ਨਹੀਂ ਪਾਉਣੀ ਚਾਹੀਦੀ। ਤੁਹਾਡੀ ਵੋਟ ਤੁਹਾਡੇ ਖਿੱਤੇ ਨੂੰ ਵੇਖ ਕੇ ਹੋਣੀ ਚਾਹੀਦੀ ਹੈ, ਤੁਹਾਡੀ ਵੋਟ ਤੁਹਾਡੇ ਜਿਹੜੇ ਪਾਲਿਸੀ ਨੂੰ ਦੇਖ ਕੇ ਜ਼ਰੂਰ ਹੋਣੀ ਚਾਹੀਦੀ ਹੈ। ਜੀ ਜੀ ਬਿਲਕੁਲ। ਆਪਣੇ ਨਾਲ ਇੱਕ ਵਾਰੀ ਫੇਰ ਆਪਾਂ ਮਨਦੀਪ ਹੁਣਾਂ ਨੂੰ ਜਿਹੜਾ ਉਹ ਜੋੜਨ ਜਿਹੜਾ ਉਹ ਜਾ ਰਹੇ ਆ ਜੀ ਜੀ ਤੇ ਮਨਦੀਪ ਹੁਣਾਂ ਦੇ ਨਾਲ ਗੱਲ ਕਰਦੇ ਆ। ਹਾਂਜੀ ਮਨਦੀਪ ਜੀ, ਆਇਆਂ ਨੂੰ ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਮਨਦੀਪ, ਜਦੋਂ ਤੋਂ ਲਾਸਟ ਤੋਂ ਲੈ ਕੇ ਹੁਣ ਆਪਾਂ ਗੱਲ ਕਰ ਰਹੇ ਆ, ਤਕਰੀਬਨ ਉੱਥੇ ਹੀ ਆ ਚੱਲ ਰਿਹਾ ਕੰਮ। ਮੈਚ ਉੱਥੇ ਹੀ ਫਸਿਆ ਹੋਇਆ। ਹਾਲਾਂਕਿ ਜਿਹੜਾ ਬਿਹਾਰ ਹੈ ਉੱਥੇ ਜਿਹੜੀ ਆਪਾਂ ਕਹੀਏ ਕਿ ਜਿਹੜਾ ਪੋਲਿੰਗ ਕਾਊਂਟਿੰਗ ਹੈ ਉਹ ਮੜੀ ਜੀ ਸਲੋ ਹੈ। ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਘੰਟੇ ਡੇਢ ਘੰਟੇ ਬਾਅਦ ਕਲੀਅਰ ਪਿਕਚਰ ਹੋ ਜਾਊਗੀ। ਬਿਹਾਰ ਦੇ ਵਿੱਚ ਅਜੇ ਬਹੁਤ ਸਾਰੀ ਸੀਟਾਂ ਤੇ ਸਿਰਫ ਲੱਖ ਵੋਟਾਂ ਹੀ ਕਾਊਂਟ ਹੋਈਆਂ ਨੇ, ਉੱਥੇ ਮਾੜੀ ਜੀ ਸਲੋ ਹੈ। ਬਿਹਾਰ ਦੇ ਵਿੱਚ ਸੀਟਾਂ ਵੀ ਬਹੁਤ ਜ਼ਿਆਦਾ ਨੇ, ਆਪਾਂ ਨੂੰ ਪਤਾ 40 ਦੇ ਨੇੜੇ ਤੇੜੇ ਸੀਟਾਂ ਹੈਗੀਆਂ। ਉੱਥੇ ਆਪਾਂ ਨੂੰ ਮਾੜਾ ਜਿਹਾ ਵੇਟ ਕਰਨ ਦੀ ਲੋੜ ਹੈ। ਬਾਕੀ ਤਾਂ ਓਵਰਆਲ ਪਿਕਚਰ ਕਲੀਅਰ ਹੈ। ਇਹ ਵੀ ਹੋ ਸਕਦਾ ਹੈ ਕਿ ਜਿਹੜਾ ਐਨਡੀਏ ਅਲਾਇੰਸ ਹੈ ਉਹ ਐਨਡੀਏ 270 ਤੇ ਆ ਜਾਵੇ ਤੇ ਜਿਹੜਾ ਇੰਡੀਆ ਅਲਾਇੰਸ ਹੈ ਉਹ 260 ਤੇ ਵਗ ਜਾਵੇ। ਤੇ ਇਹ ਹੋਣ ਦੀ ਬਹੁਤ ਚਾਂਸਿਸ ਹੈਗੇ। ਕਈ ਸੀਟਾਂ ਏਦਾਂ ਦੀਆਂ ਹੈਗੀਆਂ, ਘੱਟੋ ਘੱਟ 40 ਦੇ ਨੇੜੇ ਤੇੜੇ ਸੀਟਾਂ ਏਦਾਂ ਦੀਆਂ ਹੈਗੀਆਂ ਜਿੱਥੇ 10,000 ਤੋਂ ਘੱਟ ਦਾ ਮਾਰਜਨ ਹੈ। ਤੇ ਇਹ ਮੈਨੂੰ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚ ਵੀ ਕਈ ਸੀਟਾਂ ਏਦਾਂ ਦੀਆਂ ਹੈਗੀਆਂ ਜਿੱਥੇ ਘੱਟ ਮਾਰਜਨ ਤੇ ਜਿਹੜੀ ਲੀਡ ਹੈ ਉਹ ਚੱਲ ਰਹੀ ਹੈ। ਜੀ ਬਿਲਕੁਲ। ਸੋ ਓਵਰਆਲ ਮੁਲਕ ਦੇ ਵਿੱਚ ਜਿੱਦਾਂ ਤੁਸੀਂ ਬਿਹਾਰ ਦਾ ਉਹ ਦੱਸ ਰਹੇ ਆ ਜਾਂ ਜਿੱਦਾਂ ਬਾਕੀ ਆਪਾਂ ਦੇਖ ਰਹੇ ਆ, ਤਕਰੀਬਨ ਪਿਕਚਰ ਇਹੀ ਕਲੀਅਰ ਜਿਹੜੀ ਤੁਹਾਨੂੰ ਲੱਗਦਾ ਵੀ ਇਹੀ ਜਿਹੜੀ ਰਹਿਣ ਵਾਲੀ ਹੈਗੀ ਆ। ਆંકੜੇ ਜਿਹੜੇ ਆ ਉਹ ਭਾਜਪਾ ਤਾਂ ਜਿੱਦਾਂ ਤੁਸੀਂ 250 ਦੱਸਦੇ ਸੀ, ਇਹ 240 ਦੇ ਉੱਤੇ ਫਸੀ ਆ। ਕਾਂਗਰਸ ਵਾਲੇ ਜਿਹੜੇ ਉਹ 94 ਦੇ ਉੱਤੇ ਆ। ਤੇ ਜੇ ਉਹਨਾਂ ਦਾ ਅਲਾਇੰਸ ਨੂੰ ਦੇਖੀਏ, ਐਨਡੀਏ ਅਜੇ ਵੀ 298 ਤੇ ਆ। ਹਾਂ, ਮੈਂ ਇਹ ਮੰਨ ਕੇ ਚੱਲ ਰਿਹਾ 298 ਤੇ ਨਹੀਂ ਹੈ ਐਨਡੀਏ ਅਜੇ। ਐਨਡੀਏ ਦਾ ਜੇ ਤੁਸੀਂ ਰੀਅਲ ਨੰਬਰ ਕਾਊਂਟ ਦੇਖੋਗੇ ਤਾਂ ਉਹ ਹੁਣ 282 280 ਦੇ 285 ਇੱਥੇ ਫਿਰ ਰਹੇ ਨੇ। ਠੀਕ ਹੈ। ਤੇ ਉਹਨਾਂ ਦਾ ਇੱਕ ਇਹ ਵੀ ਹੋ ਸਕਦਾ ਹੈ ਕਿ ਜੇ ਸਾਰਾ ਕੁਝ ਠੀਕ ਰਿਹਾ ਤਾਂ ਉਹ ਮਾੜੇ ਜੇ ਘੱਟ ਹੋਰ ਹੋ ਸਕਦੇ ਨੇ। ਉਹਨਾਂ ਦਾ ਇਹ ਵੀ ਹੋ ਸਕਦਾ ਕਿ 270 ਤੇ ਆ ਕੇ ਬਹਿ ਜਾਣ। ਤੇ ਇੰਡੀਆ ਅਲਾਇੰਸ ਹੁਣ ਜਿਹੜਾ 240 245 ਤੇ ਫਿਰ ਰਿਹਾ ਉਹ 260 ਤੇ ਵਗ ਜਾਵੇ। ਤੇ ਕਈ ਏਦਾਂ ਦੇ ਦਲ ਵੀ ਹੈਗੇ ਜਿਹੜੇ ਕਿ ਇੰਡੀਆ ਅਲਾਇੰਸ ਨਹੀਂ ਹੈ, ਉਹਨਾਂ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਵੱਧ ਜੂਗੀ। ਤੇ ਦੇਖਣਾ ਹੋਊਗਾ। ਮੈਨੂੰ ਲੱਗ ਰਿਹਾ ਹੈ ਕਿ ਜਿੱਥੇ ਬਹੁਤ ਸਾਰੇ ਕੈਂਡੀਡੇਟ ਏਦਾਂ ਦੇ ਹੈਗੇ ਆ ਜਿਹੜੇ ਕਿ ਬਹੁਤ ਘੱਟ ਮਾਰਜਨ ਤੋਂ ਪਿੱਛੇ ਚੱਲ ਰਹੇ ਹਨ ਤੇ ਉੱਥੇ ਸਿਚੁਏਸ਼ਨ ਬਦਲੂਗੀ। ਬਿਹਾਰ ਵੱਡਾ ਸੂਬਾ ਰਹੂਗਾ ਡਿਸਾਈਡ ਕਰਨ ਵਾਸਤੇ। ਬਿਹਾਰ ਦੇ ਵਿੱਚ ਸਲੋ ਕਾਊਂਟਿੰਗ ਇਸੇ ਕਰਕੇ ਕਰਵਾਈ ਗਈ ਹੈ। ਮੇਰੀ ਕਈ ਸੀਨੀਅਰ ਪੱਤਰਕਾਰਾਂ ਨਾਲ ਗੱਲ ਹੋ ਰਹੀ ਸੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਬਿਹਾਰ ਬਿਨਾਂ ਗੱਲ ਕਰਨੀ ਬੇਵਕੂਫੀ ਹੋਊਗੀ। ਆਪਾਂ ਨੂੰ ਘੰਟਾ ਹੋਰ ਲੱਗੂਗਾ ਕਲੈਰਿਟੀ ਵਾਸਤੇ, ਘੰਟਾ ਡੇਢ ਘੰਟਾ। ਠੀਕ ਹੈ, ਠੀਕ ਹੈ। ਸੋ ਪੰਜਾਬ ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਆ ਉਹ ਕਾਫੀ ਜ਼ਿਆਦਾ ਪਛੜ ਗਏ ਆ। ਮੈਨੂੰ ਲੱਗਦਾ ਨਹੀਂ ਹੁਣ ਉਹ ਰਿਕਵਰ ਕਰ ਸਕਦੇ ਆ।
ਹਾਂ ਹੁਣ ਨਹੀਂ ਹੋਣਗੇ। ਅਸੀਂ ਵੀ ਲਗਾਤਾਰ ਸਿਮਰਨਜੀਤ ਸਿੰਘ ਮਾਨ ਦੀ ਸੀਟ ਨੂੰ ਦੇਖ ਰਹੇ ਹਾਂ, ਸਾਨੂੰ ਵੀ ਯਕੀਨ ਨਹੀਂ ਆ ਰਿਹਾ। ਮਤਲਬ ਮੇਰੀ ਤਾਂ ਪ੍ਰੈਡਿਕਸ਼ਨ ਇਹ ਸੀ ਕਿ ਉੱਥੋਂ ਸਿਮਰਨਜੀਤ ਸਿੰਘ ਮਾਨ ਜਿੱਤ ਜਾਣਗੇ 15-20 ਹਜ਼ਾਰ ਦੀ ਲੀਡ ਨਾਲ, ਪਰ ਅੱਜ ਦੇ ਟਾਈਮ ਮੈਨੂੰ ਲੱਗ ਰਿਹਾ ਕਿ ਔਖਾ ਹੈ ਮਾੜਾ ਜਿਹਾ। ਹਾਲਾਂਕਿ ਆਪਾਂ ਨੂੰ ਇੱਕ ਅੱਧਾ ਘੰਟਾ ਹੋਰ ਦੇਖ ਲੈਂਦੇ ਹਾਂ ਕਿ ਕੋਈ ਵਾਪਸੀ ਹੁੰਦੀ ਜਾਂ ਨਹੀਂ ਹੁੰਦੀ। ਜਿਹੜੀ ਉਹ ਇੱਕ ਬੁੱਧੀਜੀਵੀ ਸਿੱਖ ਬੁੱਧੀਜੀਵੀ ਵੀ ਕਹਿ ਰਹੇ ਸੀ ਕਿ ਸੁਖਪਾਲ ਖਹਿਰਾ ਉੱਥੇ ਗਿਆ ਹੈ, ਇਸ ਕਰਕੇ ਸੁਖਪਾਲ ਖਹਿਰਾ ਅਤੇ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਵੋਟਾਂ ਦੀ ਵੰਡੀ ਹੋਊਗੀ, ਉਹ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ, ਤੇ ਉਹਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਮੀਤੇਰ ਨੂੰ ਹੋ ਰਿਹਾ ਹੈ ਜੀ। ਇਹ ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਸਰਬਜੀਤ ਸਿੰਘ ਜਿਹੜੀ ਸੀਗੇ ਉਹਨਾਂ ਦੇ ਉਲਟ ਥੋੜਾ ਜਿਹਾ ਬੋਲਣਾ ਜਾਂ ਉਹਨਾਂ ਉਲਟ ਆਪਣਾ ਜਿਹੜਾ ਬੰਦਾ ਨਹੀਂ ਲੈਣਾ ਉਹਦਾ ਵੀ ਅਸਰ ਰਿਹਾ। ਹਾਂ ਦੇਖੋ, ਪੰਥਕ ਪੋਲਿਟਿਕਸ 'ਚ ਦਿੱਕਤ ਇਹੀ ਹੈ ਕਿ ਉੱਥੇ ਜਿਹੜੀ ਮੁੱਦਿਆਂ ਦੀ ਬਜਾਏ ਇੰਡੀਵਿਜੂਅਲ ਲੈਵਲ ਤੇ ਜਾ ਕੇ ਗੱਲ ਹੋ ਜਾਂਦੀ ਹੈ। ਇੱਕ ਕਲਟ ਸਿਰਜਣ ਦੀ ਕੋਸ਼ਿਸ਼ ਹੁੰਦੀ ਹੈ, ਉਸ ਕਲਟ ਦੇ ਆਲੇ ਦੁਆਲੇ ਚੀਜ਼ਾਂ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਕੋਈ ਕਿਸੇ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ। ਇਸ ਕਰਕੇ ਪੰਥਕ ਪੋਲਿਟਿਕਸ ਦਾ ਬਹੁਤ ਨੁਕਸਾਨ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਜਿਹੜਾ ਸਰਬਜੀਤ ਸਿੰਘ ਖਾਲਸਾ ਤੇ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਕਨਫਲਿਕਟ ਬਣਿਆ, ਉਹਦੇ ਕਰਕੇ ਹੀ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਨੁਕਸਾਨ ਦੇਖਣ ਨੂੰ ਮਿਲਿਆ ਹੈ। ਦੂਜਾ, ਮਲੇਰਕੋਟਲਾ ਤੋਂ ਮੁਸਲਮਾਨਾਂ ਦੀ ਵੋਟਾਂ ਵੀ ਨਹੀਂ ਮਿਲ ਰਹੀਆਂ ਸਿਮਰਨਜੀਤ ਸਿੰਘ ਮਾਨ ਨੂੰ, ਤੇ ਇੱਕ ਦਲਿਤ ਵੋਟਾਂ ਦਾ ਰੁਝਾਨ ਵੀ ਆਪਾਂ ਨੂੰ ਦਿਖ ਰਿਹਾ ਹੈ ਕਿ ਉਹ ਨਹੀਂ ਹੈ, ਉਹ ਕਾਂਗਰਸ ਨੂੰ ਜ਼ਿਆਦਾ ਸਿਮਰਨਜੀਤ ਸਿੰਘ ਮਾਨ ਵੱਲ। ਜੀ ਸਿਮਰਨਜੀਤ ਸਿੰਘ ਮਾਨ ਨੇ ਦੇਖੋ ਜਿਹੜੀ ਕਮੈਂਟਰੀ ਹੈ, ਤੁਸੀਂ ਸਿਮਰਨਜੀਤ ਸਿੰਘ ਮਾਨ ਦੀ ਜੇ ਤੁਸੀਂ ਐਨਾਲਿਸਿਸ ਕਰੋਗੇ ਤਾਂ ਉਹ ਜਦੋਂ ਕਲੋਨੀਅਲ ਇੰਡੀਆ ਹੈਗਾ, ਜਦੋਂ ਬ੍ਰਿਟਿਸ਼ਰਸ ਇੰਡੀਆ ਦੇ ਵਿੱਚ ਹੈਗਾ, ਉਹਦੇ ਚ ਜਿਹੜੇ ਪੰਜਾਬੀ ਵੱਡੇ ਇੱਕ ਹਿਸਾਬ ਨਾਲ ਵੱਡੇ ਨਾਂ ਸੀ ਅੰਗਰੇਜ਼ਾਂ ਦੇ ਉਲਟ ਲੜਨ ਵਾਲੇ, ਉਹਨਾਂ ਦੇ ਉਲਟ ਸਿਮਰਨਜੀਤ ਸਿੰਘ ਮਾਨ ਬੋਲਦੇ ਰਹੇ ਹਨ। ਉਹਦਾ ਖਾਮਿਆਜ਼ਾ ਵੀ ਉਹਨਾਂ ਨੂੰ ਭੁਗਤਣਾ ਪੈ ਰਿਹਾ। ਭਗਤ ਸਿੰਘ ਤੋਂ ਲੈ ਕੇ ਹੋਰ ਵੀ ਕਈ ਏਦਾਂ ਦੇ ਪੰਜਾਬੀ ਰਹੇ ਹੈ। ਈਵਨ ਉਹਨਾਂ ਨੇ ਇੱਕ ਥਾਂ ਤੇ ਤਾਂ ਬੱਬਰ ਅਕਾਲੀਆਂ ਦੇ ਖਿਲਾਫ ਵੀ ਬੋਲਤਾ ਸੀਗਾ ਜਿਹੜਾ, ਤੇ ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਸ ਚੀਜ਼ ਦਾ ਹੁਣ ਸਰਬਜੀਤ ਸਿੰਘ ਖਾਲਸਾ ਦੇ ਉਲਟ ਬੋਲਤਾ ਤਾਂ ਉਹ ਜਿਹੜਾ ਪੰਥਕ ਪੋਲਿਟਿਕਸ ਦੇ ਜਿਹੜੇ ਚਿਹਰੇ ਰਹੇ ਹੈ, ਜਾਂ ਫਿਰ ਆਪਾਂ ਕਹੀਏ ਸਿੱਖ ਜਿਹੜੇ ਵੱਡੇ ਚਿਹਰੇ ਰਹੇ ਹੈ, ਤੇ ਕਿਸੇ ਵੀ ਹੁਕੂਮਤ ਜਾਂ ਕਿਸੇ ਵਜ਼ੀਰ ਦੇ ਖਿਲਾਫ ਜਾਂ ਬ੍ਰਿਟਿਸ਼ਰਸ ਦੇ ਖਿਲਾਫ ਲੜਨ ਵਾਲੇ, ਉਹਨਾਂ ਦੇ ਉਲਟੋ ਬੋਲ ਪੈਂਦੇ ਨੇ। ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਨੁਕਸਾਨ ਤਾਂ ਪੈ ਰਿਹਾ ਹੈ। ਜੀ ਇੱਕ ਵਾਰੀ ਉਹਨਾਂ ਦੀ ਵੀਡੀਓ ਸ਼ਾਇਦ ਕਿਸਾਨਾਂ ਦੇ ਉਲਟ ਵੀ ਬੋਲਣ ਦੀ ਵੀ ਵਾਇਰਲ ਹੋਈ ਸੀ ਇਲੈਕਸ਼ਨ ਦੇ ਦਰਮਿਆਨ। ਜੀ ਨਹੀਂ, ਉੱਥੇ ਇੱਕ ਚੱਕਰ ਹੋਰ ਹੋਇਆ ਹੈ, ਇਹਦੀ ਕੋਈ ਗੱਲ ਵੀ ਨਹੀਂ, ਕੋਈ ਨਹੀਂ ਗੱਲ ਕਰ ਰਿਹਾ ਰਾਜਕਰਨਵੀਰ ਜੀ। ਉਹਨਾਂ ਨੇ ਮਤਲਬ ਉੱਥੇ ਜਿਹੜੀ ਸਭ ਤੋਂ ਵੱਡੀ ਧਿਰ ਹੈ ਜਿਹੜੀ ਕਿਸਾਨ ਜਥੇਬੰਦੀਆਂ ਦੀ, ਉਹ ਉਗਰਾਹਾਂ ਦਰ ਪੈਂਦੀ ਹੈ। ਉਗਰਾਹਾਂ ਦੀ ਸੰਗਰੂਰ ਅਤੇ ਬਰਨਾਲੇ 'ਚ ਸਭ ਤੋਂ ਵੱਡੀ ਗਿਣਤੀ ਹੈ, ਤੇ ਉਗਰਾਹਾਂ ਨੇ ਆਪਣੇ ਜਿਹੜੇ ਯੂਨਿਟ ਸੀਗੀ ਉੱਥੇ ਇੱਕ ਇਹ ਗੱਲ ਕਹਾਤੀ ਸੀਗੀ ਕਿ ਆਪਾਂ ਜਿਹੜਾ ਪ੍ਰੋਗਰੈਸਿਵ ਬੰਦਾ ਹੈ, ਜਿਹਦੀ ਸੋਚ 'ਚ ਪੰਜਾਬ ਦੇ ਮੁੱਦੇ ਉਹਨਾਂ ਨੂੰ ਚੱਕ ਸਕੇ, ਤੇ ਏਦਾਂ ਦਾ ਬੰਦਾ ਹੋਵੇ ਜਿਹੜਾ ਸਿਮਰਨਜੀਤ ਸਿੰਘ ਮਾਨ ਦੇ ਉਲਟ ਜਿੱਤਣ ਦੀ ਮਤਲਬ ਹਿੰਮਤ ਰੱਖਦਾ ਹੋਵੇ, ਉਹਨੂੰ ਵੋਟਾਂ ਪਾਓ। ਇਸ ਕਿਸਮ ਦਾ ਮੈਸੇਜ ਉਗਰਾਹ ਜਥੇਬੰਦੀ ਵੱਲੋਂ ਲਵਾਇਆ ਗਿਆ ਪਿੰਡਾਂ 'ਚ। ਮੈਨੂੰ ਲੱਗ ਰਿਹਾ ਕਿ ਉਹਦਾ ਵੀ ਇੱਕ ਅਸਰ ਦੇਖਣ ਨੂੰ ਆਪਾਂ ਨੂੰ ਮਿਲ ਰਿਹਾ ਹੈ। ਹਾਲਾਂਕਿ ਉਹਨਾਂ ਨੇ ਓਫੀਸ਼ੀਅਲ ਤਾਂ ਇੱਕ ਪਰਚਾ ਕੱਢਿਆ ਸੀ ਉਗਰਾਹ ਜਥੇਬੰਦੀ ਨੇ ਕਿ ਸਾਡਾ ਰਾਸਤਾ ਇਨਕਲਾਬ ਵਾਲਾ ਹੀ ਹੈ, ਲੇਕਿਨ ਉਦਾਂ ਥੱਲੇ ਉਹਨਾਂ ਨੇ ਇਹ ਪ੍ਰਚਾਰ ਕਰਾਤਾ ਸੀਗਾ ਕਿ ਸਿਮਰਨਜੀਤ ਸਿੰਘ ਮਾਨ ਹਰਾਣਾ ਜ਼ਰੂਰੀ ਹੈ। ਇੱਕ ਜਿਹੜੀ ਆਪਾਂ ਓਵਰਆਲ ਦੇਖੀਏ ਮਨਦੀਪ, ਇਸ ਦੇ ਵਿੱਚ ਭਾਜਪਾ 2027 ਦੇ ਲਈ ਕੀ ਪੰਜਾਬ ਦੇ ਵਿੱਚ ਆਪਣੀ ਕਹਿ ਲਓ ਵੀ ਤਿਆਰ ਕਰ ਲਈ ਉਹਨਾਂ ਨੇ ਗਰਾਊਂਡ, ਕਾਫੀ ਵੋਟਾਂ ਲੈ ਕੇ ਜਾ ਰਹੇ ਆ? ਮੈਨੂੰ ਤਾਂ ਇਹ ਲੱਗ ਰਿਹਾ ਬਾਈ ਕਿ ਕਰੈਕਸ਼ਨ ਟੁੱਟ ਗਿਆ ਸੀਗਾ। ਮੈਂ ਇਹ ਕਹਿ ਰਿਹਾ ਕਿ ਬਾਈ ਮੈਨੂੰ ਇਹ ਲੱਗ ਰਿਹਾ ਕਿ ਹਜੇ VOTING % ਤੇ ਆਪਾਂ ਨੂੰ ਧਿਆਨ ਰੱਖਣਾ ਪਊਗਾ। ਮੈਂ ਕਹਿ ਰਿਹਾ ਸੀਗਾ ਕੱਲ 2 ਦਿਨ ਪਹਿਲਾਂ ਮੈਂ ਕਿਹਾ ਸੀਗਾ ਕਿ 16, 17, 18% ਜਿਹੜਾ ਬੀਜੇਪੀ ਨੂੰ ਵੋਟ % ਮਿਲੂਗਾ, ਉਹ ਸਪੈਸ਼ਲ ਕੇਸ ਰਹੂਗਾ। ਮੇਰੀ ਆਵਾਜ਼ ਆ ਰਹੀ ਹੈ ਬਾਈ ਜੀ? ਹਾਂਜੀ, ਵਿੱਚ ਕੱਟ ਰਹੀ ਸੀ ਪਰ ਹਾਂਜੀ ਹੁਣ ਆ ਰਹੀ ਹੈ। ਹਾਂ, ਮੈਂ ਇਹ ਕਹਿ ਰਿਹਾ ਕਿ ਇਹ ਸਪੈਸ਼ਲ ਕੇਸ ਬਣੂਗਾ, ਤੇ ਕਿਤੇ ਨਾ ਕਿਤੇ ਆਪਾਂ ਕਹੀਏ ਕਿ 16, 17, 18% ਦੇ ਨੇੜੇ ਤੇ ਹੀ ਵੋਟ % ਬੀਜੇਪੀ ਨੂੰ ਮਿਲਣਗੇ। ਤੇ ਜਿਹੜਾ ਉਹ ਇੱਕ ਨੰਬਰ ਐਗਜ਼ਿਟ ਪੋਲ ਵਾਲਿਆਂ ਵੱਲੋਂ ਫਲੈਸ਼ ਕੀਤਾ ਗਿਆ ਸੀ 26, 27% ਵਾਲਾ, ਉਹ ਉਨੀਆਂ ਸੀਟਾਂ ਨਹੀਂ ਮਿਲ ਰਹੀਆਂ ਜੇ ਆਪਾਂ ਕਹੀਏ। ਜੀ ਇੱਥੇ ਮਨਦੀਪ ਜੀ ਮੇਰਾ ਇੱਕ ਸਵਾਲ ਹੈ, ਜਿਹੜੀ ਆਪਾਂ ਦਿੱਲੀ ਦੀ ਰਾਜਨੀਤੀ ਦੀ ਗੱਲ ਕਰੀਏ, ਯੂਥ ਜਿਹੜੇ ਸਿਆਸਤ ਦੇ ਵਿੱਚ ਆਉਣ ਦੇ ਲਈ ਇੱਕ ਆਈਕਨ ਮੰਨਿਆ ਜਾ ਰਿਹਾ ਸੀ ਡਾਕਟਰ ਜਿਹੜੇ ਕਨ੍ਹਈਆ ਕੁਮਾਰ ਨੇ ਉਹਨਾਂ ਨੂੰ, ਪਰ ਉਹ ਪਛੜ ਚੁੱਕੇ ਨੇ ਇਸ ਸਮੇਂ। ਇਸ ਸਿਆਸਤ ਨੂੰ ਕਿਵੇਂ ਵੇਖਦੇ ਹੋ? ਲਗਾਤਾਰ ਉਸ ਤੇ ਬਹੁਤ ਗੱਲ ਹੋ ਰਹੀ ਸੀ ਕਿ ਯੂਥ ਦੇ ਲਈ ਉਹ ਇੱਕ ਆਈਕਨ ਬਣ ਕੇ ਉੱਭਰਨਗੇ, ਹੋਰ ਸਿਆਸਤ ਵਿੱਚ ਲੋਕ ਆਉਣਗੇ, ਨੌਜਵਾਨ ਆਉਣਗੇ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ ਨਈ એનર્ਜੀ ਦੀ ਜਿਹੜੀ ਗੱਲ ਹੈ ਉਹ ਤਾਂ ਸਹੀ ਗੱਲ ਹੈ ਕਿ ਜਿਹੜਾ ਸਿਆਸਤ ਉਹਦੇ ਚ ਨਈ એનર્ਜੀ ਨਹੀਂ ਆ ਰਹੀ, ਜਿਹੜੇ ਪੁਰਾਣੇ ਪਰਿਵਾਰ ਹੈ ਉਹੀ ਸਿਆਸਤ ਕਰ ਰਹੇ ਹਨ। ਪਰ ਜੇ ਆਪਾਂ ਗੱਲ ਕਰੀਏ, ਆਪਾਂ ਪਹਿਲਾਂ ਵੀ ਜਿਹੜਾ ਐਗਜ਼ਿਟ ਪੋਲ ਦੇ ਬਾਰੇ ਗੱਲ ਕਰ ਰਹੇ ਸੀ ਤੇ ਰਾਜਕਰਨਵੀਰ ਜੀ ਨੂੰ ਤੇ ਬਾਈ ਜੀ ਨੂੰ ਮੈਂ ਦੱਸਿਆ ਸੀਗਾ ਕਿ ਉੱਥੋਂ ਜਿਹੜਾ ਕਨ੍ਹਈਆ ਕੁਮਾਰ ਨਹੀਂ ਜਿੱਤੂਗਾ। ਉਸ ਤੋਂ ਇਲਾਵਾ ਆਪਾਂ ਦੋ ਸੀਟਾਂ ਦੀ ਮੈਕਸਿਮਮ 2 ਸੀਟਾਂ ਕਹਿ ਰਹੇ ਸੀ। ਆਪਾਂ ਨੇ ਚਾਂਦਨੀ ਚੌਕ ਦੀ ਸੀਟ ਕਲੀਅਰ ਕਹੀ ਸੀ ਕਿ ਅਗਰਵਾਲ ਉੱਥੋਂ ਜਿੱਤ ਜਾਣਗੇ, ਤੁਸੀਂ ਜਾ ਕੇ ਚੈੱਕ ਕਰ ਲਓ ਅਗਰਵਾਲ ਜਿੱਤ ਰਿਹਾ ਹੈ। ਦਿੱਲੀ 'ਚ ਬਲਕਿ ਜੇ ਕੋਈ ਦੂਜੀ ਜਾਂ ਤੀਜੀ ਸੀਟ ਕਨਵਰਟ ਹੋगी इंडिया अलायंस वास्ते तो एक सही राम पहलवान भी हो सकती है या फिर महाबल मिश्रा वाली हो सकती है, कन्हैया कुमार वाली नहीं होगी। ਉੱਥੇ ਗਿਣਤੀ ਮਿੰਟੀ ਅੱਡ ਕਿਸਮ ਦੀ ਹੈ। ਉਹਨੂੰ ਜਿਹੜੇ ਉਹਦੇ ਭਾਈਚਾਰਾ ਹੈਗਾ ਯੂਪੀ ਬਿਹਾਰ ਦਾ ਜਿਹੜਾ ਵੋਟਰ ਹੈ ਦਿੱਲੀ ਦੇ ਵਿੱਚ ਉਹਦੀ ਸੀਟ ਤੇ, ਉਹ ਵੋਟਾਂ ਨਹੀਂ ਪੈ ਰਹੀਆਂ ਉਹਨੂੰ ਮੁੰਡੇ ਨੂੰ। ਠੀਕ ਹੈ ਜੀ। ਸੋ ਜੇ ਲਦਾਖ ਦੀ ਗੱਲ ਕਰੀਏ, ਇੱਕੋ ਸੀਟ ਲਦਾਖ ਦੀ ਜਿਹੜੀ ਹੈ, ਉੱਥੇ ਲਦਾਖ ਦੇ ਵਿੱਚ ਆਪਾਂ ਦੇਖਿਆ ਪਿਛਲੇ ਸਮੇਂ ਦੌਰਾਨ ਕਿੰਨਾ ਵੱਡਾ ਹਜੂਮ ਉਮੜਿਆ। ਉਹਨਾਂ ਨੇ ਉੱਥੇ ਪ੍ਰਦਰਸ਼ਨ ਕੀਤਾ, ਲੰਬੇ ਸਮੇਂ ਤੱਕ ਹੰਗਰ ਸਟ੍ਰਾਈਕ ਚੱਲੀ ਉੱਥੇ। ਉੱਥੋਂ ਦੇ ਲੋਕਾਂ ਨੇ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਨਕਾਰ ਦਿੱਤਾ। ਉੱਥੇ ਵੀ ਇੱਕ ਇੰਡੀਪੈਂਡੈਂਟ ਜਿਹੜਾ ਉਮੀਦਵਾਰ ਸੀ ਉਹ ਅੱਗੇ ਜਾ ਰਿਹਾ ਹੈ। ਹਾਂ, ਇਹ ਡਿਸਕਸ ਹੋਇਆ ਸੀਗਾ ਉਦੋਂ ਰਾਜਕਰਨਵੀਰ ਹੋਰਾਂ ਨੇ ਸੋਨਮ ਵਾਂਗਚੁਕ ਦਾ ਵੀ ਜ਼ਿਕਰ ਕੀਤਾ ਸੀ, ਮੈਂ ਦੱਸਿਆ ਸੀ ਇਹਦੇ ਬਾਰੇ ਵੀ। ਤੇ ਉੱਥੇ ਇੰਡੀਪੈਂਡੈਂਟ ਕੈਂਡੀਡੇਟ ਹੀ ਜਿੱਤ ਰਿਹਾ, ਉਹ ਗੱਲ ਹੈਗੀ ਆ। ਉੱਥੇ ਕਾਂਗਰਸ ਨੇ ਵਧੀਆ ਉਮੀਦਵਾਰ ਨਹੀਂ ਲਾਇਆ। ਜੇ ਕਾਂਗਰਸ ਵਧੀਆ ਉਮੀਦਵਾਰ ਲਾਉਂਦੀ ਤੇ ਕਾਂਗਰਸ ਜਿੱਤ ਜਾਂਦੀ। ਉਮਰ ਅਬਦੁੱਲਾ ਦਾ ਕੀ ਹਾਲ ਆ? ਉਹ ਵੀ ਹਾਰ ਰਿਹਾ ਹੈ ਕਿ ਕਿੱਦਾਂ? ਨਹੀਂ, ਉਹਨਾਂ ਦਾ ਠੀਕ ਚੱਲ ਰਿਹਾ ਇਲੈਕਸ਼ਨ। ਉਹ ਮਤਲਬ ਜਿਹੜਾ ਮਹਿਬੂਬਾ ਮੁਫਤੀ, ਉਮਰ ਅਬਦੁੱਲਾ, ਪੀਡੀਪੀ ਅਤੇ ਨੈਸ਼ਨਲ ਕਾਨਫਰੰਸ 3 ਸੀਟਾਂ ਤੇ ਜੰਮੂ ਕਸ਼ਮੀਰ ਦੇ ਵਿੱਚ ਵਧੀਆ ਕਰਨਗੇ, ਕੋਈ ਚੱਕਰ ਨਹੀਂ ਹੈ। ਮਨਦੀਪ, ਕੀ ਲੱਗਦਾ ਕਿ ਜਿਹੜਾ ਵੋਟਰ ਸੀਗਾ ਉਹਨੇ ਕਿਹੜੀ ਚੀਜ਼ ਨੂੰ ਦੇਖ ਕੇ ਵੋਟ ਪਾਈ ਹੈ? ਕਿਉਂਕਿ ਦੋਨੇ ਪਾਰਟੀਆਂ ਕੋਈ 280-90 ਤੇ ਹੈ, ਕੋਈ 240-45 ਦੇ ਆਸੇ-ਪਾਸੇ ਟੁੱਟਵਾਂ ਜਿਹਾ ਕੰਮ ਹੈ। ਮਤਲਬ ਉਹ ਕੀ ਉਹਨੂੰ ਮੋਦੀ ਤੋਂ ਮੋਹ ਭੰਗ ਹੋ ਗਿਆ ਜਾਂ ਕਾਂਗਰਸ ਦੇ ਵਿੱਚ ਉਹ ਬਲੀਵ ਨਹੀਂ ਕਰ ਰਿਹਾ? ਕਿੱਧਰ ਨੂੰ ਕੀ ਉਹਦੀ ਥਿੰਕਿੰਗ ਕੀ ਚੱਲ ਰਿਹਾ, ਉਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਤੁਹਾਡੇ ਮੁਤਾਬਕ? ਦੇਖੋ, ਇਹ ਜਿਹੜਾ ਇਲੈਕਸ਼ਨ ਹੈਗਾ ਉਹ ਕਾਂਗਰਸ ਨਹੀਂ ਲੜ ਰਹੀ। ਇਹ ਇਲੈਕਸ਼ਨ ਇਸ ਵਾਰ ਜਨਤਾ ਨੇ ਲੜਿਆ। ਤੁਸੀਂ ਇਹ ਵੀ ਦੇਖੋ, ਇਹ ਇਲੈਕਸ਼ਨ ਸੀਗਾ ਮੋਦੀ ਵਰਸਸ ਜਨਤਾ ਦਾ ਇਲੈਕਸ਼ਨ। ਉਹਦੇ 'ਚ ਬਹੁਤ ਸਾਰੀ ਥਾਵਾਂ ਤੇ ਜਨਤਾ ਕੋਲ ਕੋਈ ਅਲਟਰਨੇਟਿਵ ਨਹੀਂ ਸੀਗੇ। ਤੁਸੀਂ ਇਹ ਵੀ ਦੇਖੋ, ਮੈਂ ਉਸ ਦਿਨ ਵੀ ਕਿਹਾ ਸੀ ਆਪਣੀ ਵੀਡੀਓ 'ਚ, ਜਿੱਥੇ ਕਾਂਗਰਸ ਕੱਲੀ ਫੋਰਸ ਦੇ ਵਜੋਂ ਮਤਲਬ ਕੱਲੀ ਫੋਰਸ ਹੈ, ਜਿਵੇਂ ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਉੱਥੇ ਦੇਖੋ ਉੱਥੇ ਕੁਝ ਨਹੀਂ ਮਿਲ ਰਿਹਾ ਉਹਨੂੰ ਕਾਂਗਰਸ ਨੂੰ। ਪੰਜਾਬ 'ਚ, ਹਰਿਆਣੇ 'ਚ, ਜਿਵੇਂ ਹਰਿਆਣੇ 'ਚ ਕਿਸਾਨ ਅੰਦੋਲਨ ਨਾਲ ਜੁੜ ਗਿਆ ਇੱਕ ਹਿਸਾਬ ਨਾਲ, ਕਿਸਾਨ ਅੰਦੋਲਨ ਸੀਗਾ ਨਾ, ਇਸ ਕਰਕੇ ਆਪਾਂ ਕਹੀਏ। ਰਾਜਸਥਾਨ ਦੇ ਵਿੱਚ ਜਿਹੜੇ ਸੀਟਾਂ ਤੇ ਸਿੱਖ ਵੋਟਰ, ਜਾਟ ਵੋਟਰ, ਕਿਸਾਨ ਅੰਦੋਲਨ ਵਾਲੇ ਵੋਟਰ ਸੀਗੇ, ਉੱਥੇ ਉਹਨਾਂ ਨੂੰ ਸੀਟਾਂ ਮਿਲ ਰਹੀਆਂ। ਉੱਤਰ ਪ੍ਰਦੇਸ਼ ਦਾ ਅਖਿਲੇਸ਼ ਯਾਦਵ ਦਾ ਸਾਥ ਸੀਗਾ ਤੇ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਤੇ ਸ਼ਰਦ ਪਵਾਰ ਦਾ ਸਾਥ ਸੀਗਾ। ਇਸ ਕਰਕੇ ਜਿੱਥੇ ਕਾਂਗਰਸ ਕੱਲੀ ਫੋਰਸ ਹੈ ਉੱਥੇ ਵਧੀਆ ਪਰਫਾਰਮ ਨਹੀਂ ਕਰ ਰਹੀ। ਪਰ ਜਿੱਥੇ ਉਹਨੂੰ ਕਿਸੇ ਅੰਦੋਲਨ ਦਾ ਜਾਂ ਕਿਸੇ ਜਮਾਤ ਦਾ ਜਾਂ ਆਪਾਂ ਕਿਸੇ ਜਾਤ ਦਾ ਜਾਂ ਫਿਰ ਆਪਾਂ ਕਹੀਏ ਕਿਸੇ ਖੇਤਰੀ ਪਾਰਟੀ ਦਾ ਸਾਥ ਮਿਲਿਆ, ਉੱਥੇ ਹੀ ਕਾਂਗਰਸ ਵਧੀਆ ਪਰਫਾਰਮ ਕਰ ਰਹੀ ਹੈ। ਮਨਦੀਪ, ਜਿੱਦਾਂ ਤੁਸੀਂ ਕਿਹਾ ਵੀ ਜਨਤਾ ਵਰਸਸ ਮੋਦੀ ਦੀ ਇਹ ਗੱਲ ਆ ਕਿ ਕਿਤੇ ਨਾ ਕਿਤੇ ਡੈਮੋਕ੍ਰੇਸੀ ਨੂੰ ਬਚਾਉਣ ਖਾਤਰ, ਸੰਵਿਧਾਨ ਨੂੰ ਬਚਾਉਣ ਖਾਤਰ ਇਹ ਵੀ ਮੁੱਦਾ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਆਇਆ? ਦੇਖੋ, ਸੈਕਸ਼ਨ ਸੀ ਅੱਡ। ਤੁਸੀਂ ਇਹਨੂੰ ਹੋਮੋਜੀਨੀਅਸ ਆਪਾਂ ਨਾ ਕਰੀਏ। ਜਿਵੇਂ ਦਲਿਤ ਸੈਕਸ਼ਨ ਸੀਗਾ, ਖਾਸ ਕਰ ਮਹਾਰਾਸ਼ਟਰ ਤੋਂ ਜਿਹੜੀ ਗੱਲ ਚੱਲੀ, ਮਹਾਰਾਸ਼ਟਰ ਆਪਾਂ ਨੂੰ ਪਤਾ ਕਿ ਮਹਾਰਾਸ਼ਟਰ ਬਰਥ ਪਲੇਸ ਹੈ ਬਾਬਾ ਸਾਹਿਬ ਅੰਬੇਦਕਰ ਦਾ, ਤੇ ਉੱਥੇ ਅੰਬੇਦਕਰਾਈਟ ਫੋਰਸਿਸ ਦਾ ਬਹੁਤ ਤਗੜਾ ਕੰਮ ਹੈ। ਉੱਥੋਂ ਇਹ ਜਿਹੜੀ ਗੱਲ ਹੈਗੀ ਆ ਸੰਵਿਧਾਨ ਵਾਲੀ, ਉਹ ਉੱਥੋਂ ਚੱਲੀ ਤੇ ਉਹਨੂੰ ਕਾਂਗਰਸ ਨੇ ਵੀ ਚੱਕਿਆ। ਤੇ ਦਲਿਤ ਸੈਕਸ਼ਨ ਨੇ ਇੱਕ ਹਿਸਾਬ ਨਾਲ ਟ੍ਰੈਡੀਸ਼ਨਲੀ ਦਲਿਤ ਸੈਕਸ਼ਨ ਕਾਂਗਰਸ ਦਾ ਵੋਟਰ ਰਿਹਾ ਤੇ ਉਹਨੇ ਦੁਬਾਰੇ ਯਕੀਨ ਕੀਤਾ ਕਾਂਗਰਸ ਤੇ, ਉਹ ਦਿਖ ਰਿਹਾ ਸਾਫ਼। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਮਹਿੰਗਾਈ ਇੱਕ ਵੱਡਾ ਰੀਜਨ ਰਿਹਾ ਹੈ ਇਸ ਇਲੈਕਸ਼ਨ 'ਚ। ਮਹਿੰਗਾਈ, ਬੇਰੁਜ਼ਗਾਰੀ ਵੱਡਾ ਰੀਜਨ ਰਿਹਾ ਹੈ, ਕਿਸਾਨੀ ਵੱਡਾ ਰੀਜਨ ਰਿਹਾ ਹੈ। ਜੇ ਆਪਾਂ ਗੱਲ ਕਰੀਏ ਅਗਨੀਪਥ ਦੀ ਜਿਹੜੀ ਸਕੀਮ ਹੈ, ਉਹ ਵੱਡਾ ਰੀਜਨ ਰਿਹਾ ਹੈ। ਤੇ ਸੰਵਿਧਾਨ ਬਚਾਉਣ ਵਾਲੀ ਲੜਾਈ ਸਾਰੇ ਕਿਤੇ ਸੇਮ ਤਰੀਕੇ ਦੀ ਨਹੀਂ ਹੈ। ਜਿਵੇਂ ਆਪਾਂ ਗੱਲ ਕਰੀਏ ਜੇ ਪੰਜਾਬ 'ਚ ਸੰਵਿਧਾਨ ਬਚਾਉਣ ਵਾਲਾ ਕੋਈ ਐਡਾ ਮੁੱਦਾ ਹੀ ਨਹੀਂ ਹੈ। ਜੇ ਆਪਾਂ ਗੱਲ ਕਰੀਏ ਹਰਿਆਣੇ ਦੇ ਵਿੱਚ ਵੀ ਨਹੀਂ ਹੈ। ਇੱਥੇ ਕਿਸਾਨੀ ਜ਼ਿਆਦਾ ਵੱਡਾ ਮੁੱਦਾ ਹੈ। ਪੰਜਾਬ ਦੇ ਵਿੱਚ ਜਿਹੜੇ ਨੌਜਵਾਨਾਂ ਨਾਲ ਜਿਹੜੇ ਤਸ਼ੱਦਦ ਹੋਇਆ, ਉਹਨਾਂ ਨਾਲ ਜਿਹੜਾ ਧੱਕਾ ਹੋਇਆ, ਉਹ ਇੱਕ ਵੱਡਾ ਮੁੱਦਾ ਹੈ। ਸੈਂਸ ਆਫ ਇਨਜਸਟਿਸ ਪੰਜਾਬ 'ਚ। ਹੁਣ ਤੁਸੀਂ ਖਡੂਰ ਸਾਹਿਬ ਵਾਲੀ ਸੀਟ ਹੈ ਜਾਂ ਫਿਰ ਆਪਾਂ ਫਰੀਦਕੋਟ ਵਾਲੀ ਜਿਹੜੀ ਸੀਟ ਹੈ, ਇਹਨਾਂ 2 ਸੀਟਾਂ ਨੂੰ ਕਿਸ ਖਾਤੇ ਪਾਓਗੇ ਤੁਸੀਂ? ਸੈਂਸ ਆਫ ਇਨਜਸਟਿਸ ਦੇ ਖਾਤੇ ਪਾਓਗੇ। ਜਿਹੜਾ ਮੁੰਡਿਆਂ ਨਾਲ ਧੱਕਾ ਹੋਇਆ, ਜਿਹੜੇ ਫਲੈਗ ਮਾਰਚ ਕੱਢੇ ਗਏ, ਜਿਹੜਾ ਇਹਦੇ ਖਾਤੇ ਪਾਓਗੇ।
ਤਾਂ ਇਹ ਜਿਹੜਾ ਜਾਂ ਫਿਰ ਆਪਾਂ ਤੁਸੀਂ ਪਟਿਆਲੇ ਦੀ ਸੀਟ ਨੂੰ ਕਿਸ ਖਾਤੇ ਪਾਉਂਗੇ? ਕਿਸਾਨ ਅੰਦੋਲਨ ਦੇ ਖਾਤੇ ਪਾਣੀ ਪਊਗੀ ਉਹਦਾ, ਉਹ ਕਿਉਂਕਿ ਆਪਾਂ ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ ਦੀ ਨੇੜਤਾ ਕਿਸਾਨ ਅੰਦੋਲਨ ਨਾਲ ਰਹੀ ਹੈ, ਉਹ ਦਿੱਲੀ ਵੀ ਰਹਿੰਦੇ ਰਹੇ ਹੈ। ਤਾਂ ਇਹ ਚੀਜ਼ਾਂ ਸਾਰਿਆਂ ਨੂੰ ਆਪਾਂ ਨੂੰ ਦੇਖਣੀਆਂ ਪੈਣਗੀਆਂ। ਉਸ ਤੋਂ ਬਾਅਦ ਹੀ ਤੁਸੀਂ ਇਸ ਸਿੱਟੇ ਤੇ ਪਹੁੰਚ ਸਕਦੇ ਹੋ ਕਿ ਜਿਹੜਾ ਇਹ ਜਨਤਾ ਦਾ ਇਲੈਕਸ਼ਨ ਸੀਗਾ ਤੇ ਜਨਤਾ ਇੱਥੇ ਇੱਕ ਵੱਡੇ ਧਿਰ ਤੇ ਵਾਂਗ ਮਤਲਬ ਵਜੋਂ ਲੜ ਰਹੀ ਸੀ। ਥਾਂ ਦੇ ਉੱਤੇ ਕਹਿ ਸਕਦੇ ਵੀ ਛੋਟੀ ਛੋਟੀ ਟੁਕੜੀਆਂ ਦੇ ਨਾਲ ਜਿਹੜੀ ਉਹ ਇੱਕ ਵੱਡੀ ਫੌਜ ਦੇ ਨਾਲ ਲੜਾਈ ਹੋ ਰਹੀ ਸੀ। ਹਾਂ, ਬਹੁਤ ਸਾਰੇ ਫੈਕਟਰ ਨੇ ਜਿਹੜੇ ਮਤਲਬ ਇੱਕੋ ਫੋਰਸ ਨਾਲ ਲੜ ਰਹੇ ਸੀ, ਪਰ ਲੜ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਉਹ ਰਹੇ ਸੀਗੇ। ਕੀ ਬਿਆਨਬਾਜ਼ੀਆਂ ਇਸ ਟਾਈਮ ਦੇਖਣ ਨੂੰ ਮਿਲ ਰਹੀਆਂ? ਕੋਈ ਕਰ ਰਹੇ ਆ ਦਾਅਵੇ ਵੀ ਅਸੀਂ ਬਣਾਵਾਂਗੇ ਸਰਕਾਰ, ਆਹ ਕਰ ਦਾਂਗੇ, ਉਹ ਕਰ ਦਾਂਗੇ, ਕੀ ਕੁਝ ਸੁਣਨ ਨੂੰ ਮਿਲ ਰਿਹਾ? ਅੱਛਾ, ਮੈਂ ਵੀ ਲਗਾਤਾਰ ਟੀਵੀ ਚੈਨਲਾਂ ਤੇ ਬੋਲ ਰਿਹਾ ਤੇ ਦੂਜਿਆਂ ਨੂੰ ਵੀ ਸੁਣ ਰਿਹਾ, ਤੇ ਜਿਹੜੇ ਇੰਡੀਆ ਅਲਾਇੰਸ ਵਾਲੇ ਬੰਦੇ ਹੈਗੇ ਉਹ ਕਹਿ ਰਹੇ ਕਿ ਅਜੇ ਹੋਰ ਮੈਚੁਰ ਹੋਣ ਦਿਓ, ਜਿਹੜਾ ਇਹ ਰਿਜ਼ਲਟ ਆ ਰਿਹਾ ਇਹਨੂੰ ਮੈਚੁਰ ਹੋਣ ਦਿਓ, ਅਜੇ ਬਹੁਤ ਕਾਹਲੀ ਹੋਊਗੀ ਤੇ ਆਪਾਂ ਕੋਈ ਕਰਾਂਗੇ। ਜਿਹੜੇ ਗੋਦੀ ਮੀਡੀਆ ਦੇ ਐਂਕਰ ਸੀਗੇ ਉਹਨਾਂ ਦੇ ਸਵਾਲ ਵੀ ਠੰਡੇ ਪੈ ਚੁੱਕੇ ਹਨ। ਉਹ ਜਿਹੜੇ ਨਰਿੰਦਰ ਮੋਦੀ ਦੀ ਤਾਰੀਫਾਂ ਕਰਦੇ ਸੀਗੇ ਉਹ ਉਹਨਾਂ ਦਾ ਵੀ ਇੱਕ ਹਿਸਾਬ ਨਾਲ ਜਿਹੜਾ ਮੋਰਲ ਹੈ ਉਹ ਥੱਲੇ ਆਇਆ ਹੈ। ਇਸ ਤੋਂ ਇਲਾਵਾ ਇੱਕ ਹੌਸਲਾ ਮਿਲਿਆ ਜਨਤਾ ਨੂੰ ਕਿ ਜਨਤਾ ਨੂੰ ਲੱਗ ਰਿਹਾ ਕਿ ਕੋਈ ਡਿਕਟੇਟਰ ਹੋਏ ਉਹਦੀ ਜਿਹੜੀ ਆਪਾਂ ਕਹੀਏ ਉਹਦਾ ਜਿਹੜਾ ਇੱਕ ਜਲਵਾ ਹੈ ਉਹ ਅਸੀਂ ਭੰਨ ਸਕਦੇ ਹਾਂ, ਤੇ ਉਹ ਜਿਹੜਾ ਜਲਵਾ ਭੰਨਿਆ ਗਿਆ। ਤੁਸੀਂ ਇਹ ਵੀ ਦੇਖੋ ਵਾਰਾਣਸੀ ਦੀ ਸੀਟ ਤੇ ਬਨਾਰਸ ਦੀ ਸੀਟ ਤੇ ਇਹ ਵੀ ਹੋ ਸਕਦਾ ਹੈ ਕਿ ਮੋਦੀ ਲੱਖ ਵੋਟਾਂ ਤੋਂ ਥੱਲੇ ਜਿੱਤੇ, 70-80 ਹਜ਼ਾਰ ਤੇ ਉਹਦੀ ਜਿੱਤ ਹੋਵੇ। ਜੇ ਨਰਿੰਦਰ ਮੋਦੀ 70-80 ਹਜ਼ਾਰ ਦੀ ਜਿੱਤ ਹੁੰਦੀ ਨਰਿੰਦਰ ਮੋਦੀ ਦੀ, ਫਿਰ ਉਹ ਕੋਈ ਜਿੱਤ ਨਹੀਂ ਰਹੂ। ਇਹਦੇ ਬਾਰੇ ਆਪਾਂ 2 ਦਿਨ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਜੀ ਨਹੀਂ, ਬਿਲਕੁਲ ਥਾਂ ਤੋਂ ਜਿਹੜੀ ਪਟਕਣੀ ਆ ਉਹ ਲੱਗ ਰਹੀ ਆ। ਤਕਰੀਬਨ ਜਿੱਦਾਂ ਤੁਸੀਂ ਦੱਸਿਆ ਉਹ ਨੰਬਰਸ ਦੇ ਉੱਤੇ ਆਪਾਂ ਬਿਲਕੁਲ ਪਹੁੰਚ ਚੁੱਕੇ ਆ। ਭਾਜਪਾ ਦਾ ਖਾਤਾ ਨਹੀਂ ਖੁੱਲੂਗਾ ਇੱਥੇ, ਉਹ ਚੀਜ਼ ਜਿਹੜੀ ਉਹ ਦੇਖਣ ਨੂੰ ਮਿਲੀ। ਇੱਕ ਜਿਹੜੀ ਸੀਟ ਆ ਫਿਰੋਜ਼ਪੁਰ ਵਾਲੀ, ਉਹ ਅੱਗੇ ਪਿੱਛੇ ਜਿਹੜੀ ਉਹ ਚੱਲ ਰਹੀ ਆ, ਮੈਂ ਉਹੀ ਦੇਖ ਰਿਹਾ ਸੀ, ਕਾਂਗਰਸ ਤੇ ਜਿਹੜੀ ਆ ਉਸ ਦੇ ਦਰਮਿਆਨ। ਉੱਥੇ ਬੜੀ ਇੱਕ ਮਨਦੀਪ ਜੀ ਇੱਕ ਹੋਰ ਜਿਹੜੀ ਜਾਣਕਾਰੀ ਆਪਣੇ ਸਰੋਤਿਆਂ ਨਾਲ ਸਾਂਝੀ ਕਰਦੀ, ਉੱਥੇ ਬੜੀ ਦਿਲਚਸਪ ਚੀਜ਼ ਵਾਪਰੀ ਹੈ। ਰਾਣਾ ਗੁਰਮੀਤ ਸੋਢੀ ਜਿਹੜੇ ਕਾਊਂਟਿੰਗ ਛੱਡ ਕੇ ਚਲੇ ਗਏ ਸੀ, ਉਹ ਇੱਕਦਮ ਦੂਜੇ ਨੰਬਰ ਤੇ ਆ ਗਏ ਆ। ਦੂਜੇ ਤੇ ਬਰਾੜ ਆ ਗਿਆ। ਅੱਛਾ, ਠੀਕ ਹੈ। ਆਮ ਆਦਮੀ ਪਾਰਟੀ ਵਾਲੇ ਨੇ ਵਾਪਸੀ ਕਰਕੇ ਦੂਜੇ ਤੇ ਬਰਾੜ ਪਹੁੰਚ ਗਿਆ। 2200 ਵੋਟ ਦਾ ਸਿਰਫ ਫਰਕ ਰਹਿ ਗਿਆ ਘੁਬਾਇਆ ਦੇ ਨਾਲੋਂ। ਸਰਬਜੀਤ ਖਾਲਸਾ 48,000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਉਹਨਾਂ ਦੀ ਲੀਡ ਹੁਣ ਟੁੱਟਣੀ ਸ਼ਾਇਦ ਅਸੰਭਵ ਹੈ, ਕਿਉਂਕਿ 5ਵੇਂ ਸ਼ਾਇਦ 6ਵੇਂ ਰਾਉਂਡ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦਾ ਬਿਆਨ ਵੀ ਆ ਚੁੱਕਿਆ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਪੰਥ ਦੀ ਜਿੱਤ ਹੈ। ਉਹਨਾਂ ਨੇ ਇਹ ਸ਼ਬਦ ਵਰਤੇ ਨੇ ਕਿ ਜਦੋਂ ਪ੍ਰਚਾਰ ਕਰਨ ਦੇ ਲਈ ਜਾ ਰਹੇ ਸੀ, ਕਹਿੰਦੇ ਨਾ ਤਾਂ ਮੇਰੇ ਕੋਲੋਂ ਕਿਸੇ ਨੇ ਦੇਖ ਲਓ ਨਸ਼ਾ ਮੰਗਿਆ, ਨਾ ਮੇਰੇ ਤੋਂ ਕਿਸੇ ਨੇ ਤੇਲ ਦੇ ਪੈਸੇ ਮੰਗੇ ਨੇ, ਨਾ ਮੇਰੇ ਤੋਂ ਕਿਸੇ ਨੇ ਕਿਸੇ ਤਰ੍ਹਾਂ ਦਾ ਫੇਵਰ ਮੰਗਿਆ ਹੈ ਕਿ ਸਾਡੀ ਇਸ ਤਰੀਕੇ ਦੇ ਨਾਲ ਮਦਦ ਕਰੋ। ਸਾਰਾ ਪੰਥ ਕਹਿੰਦੇ ਇਕਜੁੱਟ ਹੋ ਕੇ ਮੇਰੇ ਪਿੱਛੇ ਤੁਰਿਆ। ਮੈਂ ਹਮੇਸ਼ਾ ਰਿਣੀ ਰਹਾਂਗਾ ਇੱਕ ਵਿਅਕਤੀ ਦਾ। ਇਹ ਉਹਨਾਂ ਦਾ ਹੁਣੇ ਬਿਆਨ ਆਇਆ ਜਿਹੜਾ ਮੈਂ ਸੁਣ ਕੇ ਤੁਹਾਡੇ ਤੱਕ ਪਹੁੰਚਾ ਰਿਹਾ। ਜੀ ਮਨਦੀਪ, 2 ਅਹਿਮ ਸੀਟਾਂ ਵੱਲ ਚੱਲਦੇ ਹਾਂ ਆਪਾਂ। ਇੱਕ ਬੀਜੇਪੀ ਦੇ ਹਿੰਦੂਤਵੀ ਏਜੰਡੇ ਤੇ ਬੀਜੇਪੀ ਦੀ ਜਿਹੜੀ ਰਾਜਨੀਤੀ ਹੈ, ਰਜਵਾੜਾਸ਼ਾਹੀ ਰਾਜਨੀਤੀ ਦੀ ਆਪਾਂ ਗੱਲ ਕੀਤੀ, ਤੁਹਾਨੂੰ ਯਾਦ ਹੋਣਾ ਅਜੇ ਮਿਸ਼ਰਾ ਟੈਣੀ ਉਹ ਪਿੱਛੇ ਚੱਲ ਰਹੇ ਨੇ। ਅਜੇ ਮਿਸ਼ਰਾ ਟੈਣੀ ਵੀ ਪਿੱਛੇ ਚੱਲ ਰਹੇ ਨੇ ਤੇ ਅਰੁਣ ਗੋਵਲ ਵੀ ਪਿੱਛੇ ਚੱਲ ਰਹੇ ਨੇ, ਜਿਹੜੇ ਜਿਨ੍ਹਾਂ ਨੂੰ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਵਿੱਚ ਬਹੁਤ ਅਹਿਮ ਸਪੇਸ ਦਿੱਤੀ ਗਈ ਸੀਗੀ, ਬਹੁਤ ਜ਼ਿਆਦਾ ਸਪੇਸ ਦਿੱਤੀ ਗਈ ਸੀ। ਮਨਦੀਪ, ਤੁਸੀਂ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਜੀ? ਨਹੀਂ, ਮੈਨੂੰ ਲੱਗਦਾ ਉਹਨਾਂ ਦੀ ਕਾਲ ਜਿਹੜੀ ਉਹ ਡ੍ਰੌਪ ਹੋ ਗਈ ਹੈ। ਚਲੋ ਕੋਈ ਨਾ, ਉਹਨਾਂ ਦੇ ਨਾਲ ਆਪਾਂ ਚਰਚਾ ਕਰਾਂਗੇ। ਮਨਦੀਪ ਦੇ ਨਾਲ ਜਿਹੜੀ ਚਰਚਾ ਕਰਨੀ ਉਹ ਬੜੀ ਅਹਿਮ ਰਹਿੰਦੀ ਹੈ, ਕਿਉਂਕਿ ਇੱਕ ਤਾਂ ਉਹਨਾਂ ਦੀ ਜਿਹੜੀ ਸ਼ਬਦਾਵਲੀ, ਉਹਨਾਂ ਦੀ ਬੋਲੀ ਬੜੀ ਪਿਆਰੀ ਹੈ, ਤੇ ਜਦੋਂ ਹਰਿਆਣਵੀ ਟੱਚ ਦੇ ਵਿੱਚ ਜਜ਼ਬਾਤੀ ਹੋ ਕੇ ਹਰਿਆਣਵੀ ਟੱਚ ਦੇ ਵਿੱਚ ਬੋਲਦੇ ਨੇ ਉਹ ਵਧੀਆ ਲੱਗਦਾ। ਤੇ ਦੂਜਾ ਇਹ ਕਿ ਵੱਖ-ਵੱਖ ਟੀਵੀ ਚੈਨਲਾਂ ਤੇ ਜਾਂਦੇ ਨੇ ਔਰ ਪਕੜ ਜਿਹੜੀ ਪੋਲੀਟੀਕਲ ਸਿਨਾਰੀਓ ਆ ਪੂਰੇ ਇੰਡੀਆ ਦਾ, ਉਹਦੇ ਤੇ ਬਹੁਤ ਸੋਹਣੀ ਜਿਹੜੀ ਉਹਨਾਂ ਦੀ ਪਕੜ ਆ। ਔਰ ਆਪਾਂ ਆਪਾਂ ਫਿਰੋਜ਼ਪੁਰ ਦੀ ਗੱਲ ਕਰ ਰਹੇ ਸੀ, ਰਾਜਕਰਨਵੀਰ ਸਿੰਘ ਜੀ। ਫਿਰੋਜ਼ਪੁਰ ਉਹਨਾਂ ਦਾ ਫੋਨ ਤੱਤਾ ਹੋ ਗਿਆ ਜੀ। ਅੱਛਾ, ਠੀਕ ਹੈ। ਵੀ ਉਹਦੇ ਗਰਮੀ ਵੀ ਆਪਾਂ ਨੂੰ ਪਤਾ ਹੈ, ਗਰਮੀ ਵੀ ਹੈ ਤੇ ਕਾਲਸ ਵੀ ਜਿਹੜੀਆਂ ਹੁੰਦੀਆਂ ਆ। ਸੋ ਲਗਾਤਾਰ ਇਹ ਸਾਰਾ ਕੁਝ ਜਿਹੜਾ ਚੱਲ ਰਿਹਾ, ਬਰਫ਼ ਚ ਨਾ ਲਾਇਓ ਇਹ। ਪਰ ਆ ਜਿਹੜੀ ਫਿਰੋਜ਼ਪੁਰ ਵਾਲੀ ਸੀਟ ਸਭ ਨੂੰ ਹੈਰਾਨ ਕਰ ਰਹੀ ਆ। ਬਿਲਕੁਲ, ਬੌਬੀ ਮਾਨ ਇੱਕ ਟਾਈਮ ਤੇ ਲੀਡ ਕਰਦੇ ਚੌਥੇ ਦੇ ਪਹੁੰਚ ਗਏ। 5000 ਵੋਟ ਦੇ ਨਾਲ ਉਹ ਪਛੜ ਚੁੱਕੇ ਨੇ ਇਸ ਟਾਈਮ ਓਵਰਆਲ। ਤੇ ਜਿਹੜੇ ਲੇਟੈਸਟ ECI ਦਾ ਜਿਹੜਾ ਡਾਟਾ ਆ ਉਹਦੇ ਮੁਤਾਬਕ ਜਗਦੀਪ ਕਾਕਾ ਬਰਾੜ ਉਹ ਦੂਜੇ ਨੰਬਰ ਤੇ ਗੁਰਮੀਤ ਸੋਢੀ ਉਹ ਤੀਜੇ ਨੰਬਰ ਤੇ ਜਿਹੜਾ ਉਹ ਪਹੁੰਚ ਗਏ ਆ। ਸੋ ਪੰਜਾਬ 'ਚ ਹੁਣ 2 ਦੇ ਉੱਤੇ ਆਮ ਆਦਮੀ ਪਾਰਟੀ ਚੱਲ ਰਹੀ ਅੱਗੇ, ਸਿਰਫ 2 ਦੇ ਉੱਤੇ ਰਹਿ ਗਈ, ਤੇ 8 ਦੇ ਉੱਤੇ ਕਾਂਗਰਸ ਚੱਲ ਰਹੀ ਆ, ਇੱਕ ਤੇ ਸ਼੍ਰੋਮਣੀ ਅਕਾਲੀ ਦਲ ਤੇ 2 ਇੰਡੀਪੈਂਡੈਂਟ, ਭਾਈ ਅਮਰਪਾਲ ਸਿੰਘ ਖਾਲਸਾ ਤੇ ਭਾਈ ਖਡੂਰ ਸਾਹਿਬ ਤੇ ਜਿਹੜੀ ਫਰੀਦਕੋਟ ਵਾਲੀ ਜਿਹੜੀਆਂ ਸੀਟਾਂ ਆ
ਉਹ ਇਸ ਟਾਈਮ ਇਸ ਤਰੀਕੇ ਦੇ ਨਾਲ ਜਿਹੜੀਆਂ ਚੱਲ ਰਹੀਆਂ ਆ। ਹਾਂਜੀ ਹਾਂਜੀ, ਸੋ ਉਹਦੇ ਵਿੱਚ ਜਿਹੜਾ ਇਹ ਸਾਰਾ ਕੁਝ ਜਿਹੜਾ ਉਹ ਹੋ ਰਿਹਾ, ਤੇ ਆਪਾਂ ਵਾਰੀ ਸਿਰ ਜਿਹੜੇ ਆ ਲੋਕਾਂ ਦੇ ਨਾਲ ਵੀ ਗੱਲ ਕਰਦੇ। ਸਰੋਤੇ ਤੁਸੀਂ ਵੀ ਜੇ ਕਾਲ ਕਰਨਾ ਚਾਹੁੰਦੇ ਕਾਲ ਕਰ ਲਿਓ 408 272 5200 4082725200 ਇਸ ਨੰਬਰ ਦੇ ਉੱਤੇ ਕਾਲ ਕਰਕੇ ਜਿਹੜਾ ਦੱਸੋ। ਮੈਨੂੰ ਲੱਗਦਾ ਵੀ ਅਗਲੇ ਜਿਹੜੇ 1-2 ਰਾਊਂਡ ਆ ਉਹਦੇ ਵਿੱਚ ਕਾਫੀ ਹੱਦ ਤੱਕ ਜਿਹੜੀ ਆ ਉਹ ਕਲੀਅਰ ਹੋ ਜਾਣੀ ਆ ਵੀ ਆਪਾਂ ਕਿਸ ਪਾਸੇ ਵੱਲ ਨੂੰ ਜਿਹੜਾ ਉਹ ਵਧਣਾ ਆ। ਜੀ ਜੀ ਬਿਲਕੁਲ। ਸੋ ਤੁਸੀਂ ਵੀ ਆਪਣੀ ਰਾਏ ਦੱਸ ਸਕਦੇ ਹੋ 408 272 5200 ਸਟੂਡੀਓ ਦਾ ਨੰਬਰ ਹੈ। ਗੁਰਪ੍ਰੀਤ ਸਿੰਘ ਜੀ, ਕੋਈ ਖਾਸ ਜਾਂ ਕੋਈ ਤਾਜ਼ਾ ਅਪਡੇਟਸ ਤੁਸੀਂ ਸਾਂਝੀਆਂ ਕਰਨੀਆਂ ਚਾਹੋ ਤਾਂ? ਜੀ ਆਪਾਂ ਕੁਝ ਪੋਲੀਟੀਕਲ ਮਾਹਰਾਂ ਨੂੰ ਕਾਲ ਦੇ ਵਿੱਚ ਜਲਦੀ ਲੈ ਰਹੇ ਹਾਂ, ਤੇ ਜੇਕਰ ਕੋਈ ਸਰੋਤੇ ਜਿਹੜੇ ਗੱਲਬਾਤ ਕਰਨਾ ਚਾਹੁੰਦੇ ਨੇ ਕਿਸੇ ਸੀਟ ਦੇ ਬਾਬਤ ਜਾਂ ਆਪਣੇ ਕੋਈ ਵਿਚਾਰ ਰੱਖਣੇ ਚਾਹੁੰਦੇ ਨੇ, ਉਹ ਜ਼ਰੂਰ ਸਾਡੇ ਨਾਲ ਜੁੜਨ ਤੇ ਆਪਣੇ ਵਿਚਾਰ ਦੇਣ। ਅਸੀਂ ਜਲਦੀ ਪੋਲੀਟੀਕਲ ਜਿਹੜੇ ਮਾਹਰ ਨੇ 2-4 ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਫਿਰ ਵੱਖ-ਵੱਖ ਸੀਟਾਂ ਤੋਂ ਜਿੱਥੇ ਅੱਗੇ ਚੱਲ ਰਹੇ ਨੇ ਜਿਹੜੇ ਕੈਂਡੀਡੇਟ, ਉਹਨਾਂ ਦੇ ਜਿਹੜੇ ਜਾਂ ਕੈਂਡੀਡੇਟ ਜਾਂ ਕਿਸੇ ਹੋਰ ਨਾਲ ਜੇਕਰ ਸਾਡੀ ਗੱਲ ਉਹ ਪਾਉਂਦੀ ਆ, ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ, ਲਗਾਤਾਰ ਬਰਕਰਾਰ ਹੈ ਇਸੇ ਤਰੀਕੇ ਦੇ ਨਾਲ ਗੱਲਬਾਤ ਹੁੰਦੀ ਰਹੂਗੀ। ਸੀਟਾਂ ਦੇ ਵਿੱਚ ਫੇਰ ਬਦਲ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਦੇਖ ਰਹੇ ਆ, ਤਿੰਨ ਸੀਟਾਂ ਹੁਣ ਇਦਾਂ ਦੀਆਂ ਹੋ ਚੁੱਕੀਆਂ। ਪਰ ਮਾਫ ਕਰਨਾ, ਪਹਿਲਾਂ ਮੈਂ 2 ਕਿਹਾ ਸੀ, ਹੁਣ 3 ਸੀਟਾਂ ਉਸ ਸਥਿਤੀ 'ਚ ਆ ਚੁੱਕੀਆਂ ਆ ਕਿ ਬਾਰ-ਬਾਰ ਉੱਥੇ ਤਬਦੀਲੀ ਹੋ ਰਹੀ ਹੈ। ਕਦੀ ਰੰਗ ਭਗਵਾ ਹੋ ਜਾਂਦਾ ਹੈ, ਕਦੀ ਨੀਲਾ ਹੋ ਜਾਂਦਾ ਹੈ, ਕਦੀ ਹਰਾ ਹੋ ਜਾਂਦਾ ਹੈ। ਫਿਲਹਾਲ ਇਹੋ ਜਿਹੀ ਸਥਿਤੀ ਬਣੀ ਹੋਈ ਹੈ ਜਿਹੜਾ ਸਾਡੇ ਅੱਗੇ ਚੱਲ ਰਿਹਾ ਹੈ। ਸੋ ਆਪਾਂ ਕਾਲ ਦੇ ਵਿੱਚ ਹੋਰ ਜਿਹੜੇ ਐਕਸਪਰਟ ਨੇ ਉਹਨਾਂ ਨੂੰ ਵੀ ਲਵਾਂਗੇ, ਪਰ ਫਿਲਹਾਲ ਦੇ ਲਈ ਜਿਹੜੇ ਆંકੜੇ ਦਿਖਾਏ ਜਾ ਰਹੇ ਨੇ ਉਹ ਤਕਰੀਬਨ ਜਿਸ ਤਰੀਕੇ ਦੇ ਨਾਲ ਮਨਦੀਪ ਹੋਣਾ ਨੇ ਕਿਹਾ ਸੀ ਕਿ ਹੱਲੇ ਵੀ ਆਸ ਹੈ ਬਹੁਤ ਵੱਡੇ ਫੇਰ ਬਦਲ ਹੋਣ ਦੀ। ਉਸੇ ਆਸ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਸਾਰੇ ਇੰਡੀਆ ਗੱਠਜੋੜ ਵਾਲੇ ਬੈਠੇ ਹੋਣਗੇ, ਕਿਉਂਕਿ ਜਦੋਂ ਇੰਡੀਆ ਗੱਠਜੋੜ ਹੋਇਆ ਸੀ ਇਸ ਨੂੰ ਚੋਰਾਂ ਦਾ ਗੱਠਜੋੜ ਦੱਸਿਆ ਗਿਆ ਸੀ। ਮੋਦੀ ਸ਼ਾਹ ਦੀ ਜੋੜੀ ਦੇ ਵੱਲੋਂ ਉਹਨਾਂ ਦਾ ਕਹਿਣਾ ਸੀ ਕਿ ਸਾਰੇ ਜਿੰਨੇ ਕਰਪਟ ਨੇ ਉਹ ਸਾਰੇ ਇੱਧਰਲੇ ਬੰਨੇ ਇਕੱਠੇ ਹੋ ਗਏ ਨੇ। ਹਾਲਾਂਕਿ ਆਪ ਇਹਨਾਂ ਨੇ ਵੱਡੇ ਸਭ ਤੋਂ ਕਰਪਟ ਲੋਕਾਂ ਨੂੰ ਆਪਣੇ ਵਿੱਚ ਜੋੜਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ, ਸਾਰਾ ਕੁਝ ਜਿਸ ਤਰੀਕੇ ਦੇ ਨਾਲ ਪ੍ਰਵੀਨ ਜੀ ਨੇ ਹੁਣੀ ਗੱਲ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਅਜੇ ਮਿਸ਼ਰਾ ਟਹਿਣੀ ਉਹਨਾਂ ਦੇ ਪਰਿਵਾਰ ਨੂੰ ਇੱਕ ਵਾਰ ਮੁੜ ਤੋਂ ਟਿਕਟ ਦੇ ਨਾਲ ਨਵਾਜਿਆ ਗਿਆ। ਫਿਰ ਜਿਹੜਾ ਬ੍ਰਿਜ ਭੂਸ਼ਣ ਨੂੰ ਨਾ ਦੇ ਕੇ ਉਸਦੇ ਮੁੰਡੇ ਨੂੰ ਟਿਕਟ ਦੇ ਦੇਣੀ ਤੇ ਉਸਦੇ ਮੁੰਡੇ ਦੇ ਵੱਲੋਂ ਇਹੋ ਜਿਹੀ ਲਾਪਰਵਾਹੀ ਦੇ ਨਾਲ ਗੱਡੀਆਂ ਚਲਾਉਣੀਆਂ ਜਾਂ ਪ੍ਰਚਾਰ ਕਰਦੇ ਜਾਣਾ ਕਿ 2 ਗਰੀਬ ਬੱਚਿਆਂ ਨੂੰ ਕੁਚਲ ਦੇਣਾ। ਤੇ ਉਹਨਾਂ ਦੀ ਮੇਰੇ ਕੋਲ ਜਾਣਕਾਰੀ ਨਹੀਂ ਹੈ, ਜੇ ਪ੍ਰਵੀਨ ਜੀ ਉਹਨਾਂ ਕੋਲ ਹੋਵੇ ਕਿ ਉਹਨਾਂ ਦੇ ਵਿੱਚੋਂ ਆਪਣੇ ਨਾਲ ਇਸ ਟਾਈਮ ਗੁਰਪ੍ਰੀਤ ਆਪਣੇ ਨਾਲ ਇਸ ਟਾਈਮ ਅੰਮ੍ਰਿਤਪਾਲ ਸ਼ਰਮਾ ਜਿਹੜੇ ਆ ਉਹ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਅੰਮ੍ਰਿਤਪਾਲ ਜੀ, ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਭ ਸਰੋਤਿਆਂ ਨੂੰ। ਸਤਿ ਸ਼੍ਰੀ ਅਕਾਲ ਵੱਡੇ ਭਾਜੀ ਤੁਹਾਨੂੰ ਵੀ ਜੀ। ਜੀ ਸ਼ਰਮਾ ਜੀ, ਪੰਜਾਬ ਦਾ ਜਿਹੜਾ ਪੋਲੀਟੀਕਲ ਸਿਨਾਰੀਓ ਲਗਾਤਾਰ ਅੱਗੇ ਪਿੱਛੇ ਹੋ ਰਿਹਾ, ਫਿਰੋਜ਼ਪੁਰ ਤੇ ਆਪਾਂ ਜੇ ਸ਼ੁਰੂਆਤ ਕਰ ਲਈਏ, ਕੀ ਲੱਗਦਾ? ਕਿਉਂਕਿ ਕਦੇ ਸ਼ੇਰ ਸਿੰਘ ਘੁਬਾਇਆ ਅੱਗੇ, ਕਦੇ ਬੋਬੀ ਸਿੰਘ ਮਾਨ ਅੱਗੇ ਪਿੱਛੇ ਜਾਂਦੇ ਨੇ, ਕਦੇ ਜਿਹੜੇ ਕਾਊਂਟਿੰਗ ਛੱਡ ਕੇ ਚਲੇ ਗਏ ਸੀ ਰਾਣਾ ਗੁਰਮੀਤ ਸੋਢੀ ਉਹ ਦੂਜੇ ਨੰਬਰ ਤੇ ਆ ਜਾਂਦੇ ਨੇ। ਸੋ ਕਿਵੇਂ ਦੇਖਦੇ ਹੋ ਜਿਹੜਾ ਇਹ ਲਗਾਤਾਰ ਸਿਨਾਰੀਓ ਬਦਲ ਰਿਹਾ? ਹਾਂ ਬਿਲਕੁਲ, ਤੁਸੀਂ ਦੱਸਿਆ ਜੀ, ਜਿੱਦਾਂ ਅਸੀਂ ਅੱਜ ਗੱਲ ਕਰੀਏ ਕਿ ਦੇਸ਼ ਦੇ ਵਿੱਚ ਲੋਕ ਸਭਾ ਦੇ ਚੁਣਾਵ ਜਿਹੜੇ ਉਹਨਾਂ ਦੀ ਗਿਣਤੀ, ਚੋਣਾਂ ਦੀ ਗਿਣਤੀ ਹੋ ਰਹੀ ਹੈ। ਬਹੁਤ ਇੰਟਰਸਟਿੰਗ ਸੀਟ ਜਿਹੜੀ ਤੁਸੀਂ ਗੱਲ ਕੀਤੀ ਹੋਣੀ ਫਿਰੋਜ਼ਪੁਰ ਉਹਦੀ ਬਣੀ ਜੀ। ਮੈਂ ਠੀਕ ਕਿਹਾ? ਫਿਰੋਜ਼ਪੁਰ ਹੀ ਨਾ ਜੀ? ਹਾਂਜੀ ਫਿਰੋਜ਼ਪੁਰ। ਤੇ ਤਿੰਨੇ ਜਿਹੜੇ ਕੈਂਡੀਡੇਟ ਸੀਗਾ, ਕੁਝ ਦੇਰ ਪਹਿਲਾਂ ਤੱਕ ਮੈਂ ਡਰਾਈਵ ਕਰਕੇ ਆ ਰਿਹਾ ਸੀ, ਇਸ ਤੋਂ ਪਹਿਲਾਂ ਮੈਂ ਆਫਿਸ ਪਹੁੰਚਣ ਨੂੰ 10 ਮਿੰਟ ਲੱਗ ਗਏ। 78,000 ਤਿੰਨਾਂ ਦੀਆਂ ਹੀ ਵੋਟਾਂ ਸੀਗੀਆਂ, 200 400 ਦਾ ਫਰਕ ਸੀਗਾ। ਮਤਲਬ 1000 ਤੋਂ ਘੱਟ ਵੋਟਾਂ ਦੇ ਫਰਕ ਤੇ ਤਿੰਨੇ ਕੈਂਡੀਡੇਟ ਸੀ, ਤੇ ਜਿਹੜਾ ਅੱਗੇ ਸੀ ਉਹ 80,000 ਤੇ ਸੀ। ਪਤਾ ਨਹੀਂ ਲੱਗਦਾ ਵੀ ਕੌਣ ਕਿੱਥੇ ਚਲਾ ਗਿਆ, ਕੌਣ ਕਿੱਥੇ ਚਲਾ ਗਿਆ। ਮਤਲਬ ਜਦੋਂ ਅਸੀਂ ਇਹਨੂੰ ਐਨਾਲਾਈਜ਼ ਵੀ ਕਰਦੇ ਹਾਂ ਤੇ ਸਮਝ ਨਹੀਂ ਆਉਂਦੀ ਵੀ ਕੌਣ ਅੱਗੇ ਤੇ ਕੌਣ ਪਿੱਛੇ, ਕੌਣ ਅੱਗੇ। ਤੇ ਇੱਕ ਜੇ ਮੈਂ ਚੱਲਦੇ ਤੁਹਾਨੂੰ ਦੱਸਾਂ ਤੇ ਕਰਨਾਟਕ ਦੀ ਸੀਟ ਜਿਹੜੀ ਆ ਪ੍ਰਜਵਲ ਰਵੰਨਾ ਜਿਹੜਾ ਉਹ ਹਾਰ ਗਿਆ ਜੀ ਜਿਹਦੇ ਤੇ ਪਿਛਲੇ ਦਿਨੀ ਹਾਂ ਜਿਹਨਾਂ ਦੇ ਉੱਤੇ ਸਭ ਤੋਂ ਵੱਡੇ ਦੋਸ਼ ਲੱਗੇ ਸੀ ਉਹ ਹਾਰ ਗਏ। ਅਸੀਂ ਪੰਜਾਬ ਤੇ ਵਾਪਸ ਆਈਏ ਤੇ ਮੈਂ ਗੁਰਪ੍ਰੀਤ ਮੇਰਾ ਛੋਟਾ ਭਰਾ, ਮੇਰਾ ਦੋਸਤ ਤੁਹਾਡੇ ਨਾਲ ਬੈਠਾ, ਅਸੀਂ ਜਾਣਦੇ ਹਾਂ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਆ ਇਹ ਕਿਸੇ ਹੋਰ ਤਰੀਕੇ ਦੇ ਨਾਲ ਜਾਂ ਕਿਸੇ ਹੋਰ ਚਾਲ ਤੇ ਚੱਲ ਰਹੀ। ਇਹਨੂੰ ਅਸੀਂ ਪੰਜਾਬ ਦਾ ਘੋੜਾ ਜਾਂ ਪੰਜਾਬ ਦਾ ਬੌਲਦ ਹੈ ਜਾਂ ਪੰਜਾਬ ਦਾ ਸਾਨ ਹੈ, ਇਹਨੂੰ ਸਿੱਧੇ ਤਰੀਕੇ ਨਾਲ ਹੱਕਿਆ ਨਹੀਂ ਜਾ ਸਕਦਾ, ਚਾਲੂ ਨਹੀਂ ਕੀਤਾ ਜਾ ਸਕਦਾ। ਜੀ ਬਿਲਕੁਲ। ਜੋ ਕੁਛ ਜੰਮੂ ਕਸ਼ਮੀਰ ਨਾਲ ਹੋਇਆ, ਜਿਵੇਂ 370 ਤੋੜੀ ਗਈ, ਮੈਂ ਉਹਦੇ ਸਹੀ ਜਾਂ ਉਹਦੇ ਗਲਤ ਚ ਨਾ ਜਾਵਾਂ। ਜੀ
ਉਸ ਪਾਸੇ ਨੂੰ ਅਸੀਂ ਨਾ ਵੀ ਤੋਰੀਏ। ਜੇ ਪੰਜਾਬ ਦੀ ਅਸੀਂ ਗੱਲ ਕਰੀਏ, ਜੇ ਪੰਜਾਬ ਦਾ ਅਸੀਂ ਕੰਪੈਰੀਜ਼ਨ ਕਰੀਏ, ਤੇ ਜੋ 3 ਕਾਨੂੰਨਾਂ ਨਾਲ ਪੰਜਾਬ ਨੇ ਸਾਰੇ ਮੁਲਕ ਨੂੰ ਹਿਲਾਇਆ ਤੇ ਹਰਾਇਆ ਵੀ ਤੇ ਹਰਾਇਆ ਵੀ। ਮੋਦੀ ਸਾਹਿਬ ਦੇ ਬਾਰੇ ਚ ਕਿਹਾ ਜਾਂਦਾ ਸੀ, ਸਾਡੇ ਇੱਥੇ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਉਹ ਵੀ ਸਾਨੂੰ ਇਹ ਕਹਿੰਦੇ ਸੀ ਤੁਸੀਂ ਮੋਦੀ ਨੂੰ ਨਹੀਂ ਜਾਣਦੇ, ਤੇ ਅਸੀਂ ਫਿਰ ਕਹਿੰਦੇ ਸੀਗੇ ਯਾਰ ਅਸੀਂ ਉਹਨੂੰ ਨਹੀਂ ਜਾਣਦੇ ਬਤੌਰ ਪ੍ਰਧਾਨ ਮੰਤਰੀ, ਪਰ ਤੁਸੀਂ ਪੰਜਾਬੀਆਂ ਨੂੰ ਨਹੀਂ ਜਾਣਦੇ। ਜੀ ਸਹੀ ਹੈ, ਬਿਲਕੁਲ। ਜਦੋਂ ਅਸੀਂ ਪਿੱਛੇ ਦੀ ਗੱਲ ਕਰਦੇ ਹਾਂ ਵੱਡੇ ਭਾਜੀ, ਰਾਜਾ ਪੋਰਸ ਤੱਕ ਜਦੋਂ ਅਸੀਂ ਜਾਂਦੇ ਹਾਂ, ਜਦੋਂ ਉਸ ਤੋਂ ਵੀ ਪਿੱਛੇ ਕਿਤੇ ਜਾਂਦੇ ਹਾਂ, ਤੇ ਪੰਜਾਬ ਨੂੰ ਤੁਸੀਂ ਪਿਆਰ ਨਾਲ ਤੇ ਕਾਬੂ ਕਰ ਸਕਦੇ ਆ। ਜੀ ਜੀ, ਛਤਰ ਨਾਲ ਨਹੀਂ, ਧੱਕੇ ਨਾਲ ਨਹੀਂ। ਹੋ ਸਕਦਾ ਸੋਰੀ ਕਈ ਵਾਰੀ ਕੋਈ ਗੱਲ ਨਹੀਂ, ਤੁਸੀਂ ਇੱਧਰ ਉੱਧਰ ਹੋ ਜਾਂਦੇ ਆ, ਪਰ ਇਹ ਗੱਲ ਬਿਲਕੁਲ ਠੀਕ ਹੈ। ਇਹ ਜਿਹੜੀਆਂ ਜੀ ਸ਼ਰਮਾ ਜੀ, ਤੁਸੀਂ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਸਾਡੀ? ਨਹੀਂ, ਉਹਨਾਂ ਤੱਕ ਸ਼ਾਇਦ ਰੀਕਨੈਕਟ ਜਿਹੜਾ ਹੋਣ ਲੱਗ ਗਿਆ। ਇੰਟਰਨੈਟ ਵੀ ਪੰਜਾਬ ਚ ਪੂਰਾ ਸਾਰੇ ਇੰਡੀਆ ਚ ਬਿਜੀ ਬਹੁਤ ਅਹਿਮ ਸੀਟਾਂ ਦੇ ਉੱਤੇ ਆਪਾਂ ਜਾਣਕਾਰੀ। ਗੁਰਪ੍ਰੀਤ ਜੀ, ਤੁਹਾਡਾ ਨੈਟ ਠੀਕ ਚੱਲ ਰਿਹਾ? ਜੀ ਹਾਂਜੀ, ਠੀਕ ਹੈ। ਗਰਮੀ ਠੀਕ ਹੈ ਜੀ ਉੱਥੇ? ਗਰਮੀ ਤਾਂ ਪੋਲੀਟੀਕਲ ਗਰਮੀ ਦੇ ਨਾਲ ਤੇ ਇੱਥੇ ਵੈਦਰ ਦੀ ਗਰਮੀ ਵੀ ਪੂਰੀ ਜ਼ੋਰ ਤੇ ਆ। ਰਾਤੀ ਵੈਸੇ ਸਾਰਿਆਂ ਨੂੰ ਠੰਡਾ ਕਰਤਾ, ਆਲ ਓਵਰ ਪੰਜਾਬ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਗਈ ਸੀ। ਕਹਿੰਦੇ ਸਵੇਰ ਨੂੰ ਘੱਟਾ ਬਿਠਾ ਕੇ ਰੱਖੀਏ, ਸਵੇਰ ਨੂੰ ਕਰਾਂਗੇ ਜੋ ਕੁਝ ਕਰਨਾ। ਬਿਠਾਇਆ ਇਹਨਾਂ ਨੇ ਚੰਗੀ ਤਰ੍ਹਾਂ ਸਾਰਾ। ਹਾਂਜੀ ਅੰਮ੍ਰਿਤਪਾਲ ਸ਼ਰਮਾ ਜੀ, ਕਰਿਓ ਆਪਣੀ ਗੱਲ ਨੂੰ ਕੰਟੀਨਿਊ ਜੇ ਜੁੜ ਗਏ ਨਾਲ ਤਾਂ। ਬਿਲਕੁਲ। ਤੇ ਮੈਂ ਕਿਸੇ ਕੰਮ ਲਈ ਬਾਬਾ ਫਰੀਦ ਯੂਨੀਵਰਸਿਟੀ ਸੀਗੇ, ਉੱਥੇ ਇਹਨਾਂ ਦਾ ਉਸ ਦਿਨ ਸਰਜੀਤ ਸਿੰਘ ਦਾ ਜਿਹੜਾ ਨਾ ਰੋਡ ਸ਼ੋਅ ਸੀਗਾ। ਠੀਕ ਹੈ। ਤੇ ਇਮਾਨਦਾਰੀ ਨਾਲ ਮੈਨੂੰ ਤੇ ਪਤਾ ਵੀ ਨਹੀਂ ਸੀਗਾ ਕਿ ਇਹ ਬੰਦੇ ਕੌਣ ਨੇ, ਕਿਉਂਕਿ ਉੱਥੇ ਹੰਸਰਾਜ ਦਾ ਪਤਾ ਸੀ ਜਾਂ ਕਰਮਜੀਤ ਅਨਮੋਲ ਦਾ ਪਤਾ ਸੀ ਜਾਂ ਅਕਾਲੀ ਕੈਂਡੀਡੇਟ ਬਾਰੇ ਜਾਣਕਾਰੀ ਥੋੜੀ ਬਹੁਤ ਸੀਗੀ। ਠੀਕ ਹੈ। ਪਰ ਜੋ ਉੱਥੇ ਉਸ ਦਿਨ ਮੈਂ ਦੇਖਿਆ, ਪੂਰਾ ਸ਼ਹਿਰ ਚੌਕ ਸੀਗਾ ਭਾਜੀ, ਪੂਰਾ ਸ਼ਹਿਰ। ਮੈਂ ਉਸ ਦਿਨ ਆ ਕੇ ਫਿਰ ਬੰਦਿਆਂ ਨਾਲ ਗੱਲਬਾਤ ਕੀਤੀ, ਗੁਰਪ੍ਰੀਤ ਨਾਲ ਵੀ ਮੇਰੀ ਗੱਲ ਹੋਈ, ਇਨਫੈਕਟ ਹੋਰ ਵੀ ਕੁਝ ਬੰਦਿਆਂ ਨਾਲ ਗੱਲ ਕੀਤੀ। ਮੈਂ ਕਿਹਾ ਵੀ ਇਹ ਜਿਹੜੇ ਸਮੀਕਰਨ ਨੇ ਇਹ ਬਦਲਦੇ ਜਾ ਰਹੇ ਨੇ, ਤੇ ਉਹੀ ਹੋਇਆ। ਉੱਥੇ ਹਾਲਾਤ ਜਿਹੜੇ ਨੇ ਕਿਸੇ ਹੋਰ ਤਰੀਕੇ ਤੇ ਪਹੁੰਚ ਰਹੇ ਨੇ। ਤੇ ਖਡੂਰ ਸਾਹਿਬ ਬਾਰੇ ਤੇ ਸਾਡੀ ਜਾਣਕਾਰੀ ਸਾਰਿਆਂ ਦੀ ਸਹੀ ਸੀਗੀ, ਕਿਉਂਕਿ ਇਹ ਜਿਹੜੀ ਉਹ ਵੇਵ ਸੀਗੀ, ਉਹ ਚਾਹੇ ਉਹ ਹਲਕਾ ਤਰਨਤਾਰਨ ਆ, ਚਾਹੇ ਉਹ ਪੱਟੀ ਆ, ਚਾਹੇ ਉਹ ਵਲਟੋਆ ਆ, ਚਾਹੇ ਉਹ ਖੇਮਕਰਨ ਆ, ਉੱਥੇ ਉਹ ਬਦਲਿਆ ਜਾ ਚੁੱਕਾ ਸੀ ਸਮੀਕਰਨ। ਬਹੁਤ ਹੀ ਇੱਕ ਉਲਟ ਫੇਰ ਜਿਹਨੂੰ ਅਸੀਂ ਕਹਿੰਦੇ ਨਾ ਕ੍ਰਿਕਟ ਦੇ ਵਿੱਚ, ਕਿ ਉਲਟ ਫੇਰ ਹੋ ਗਿਆ। ਬਹੁਤ ਮਾੜੀ ਟੀਮ ਨੇ ਬਹੁਤ ਵੱਡੀ ਟੀਮ ਹਰਾ ਦਿੱਤੀ। ਜਿਹਨੇ ਫਾਈਨਲ ਖੇਲਣਾ ਸੀ ਉਹ ਪਹਿਲੇ ਮੈਚ ਦੇ ਵਿੱਚ ਹਾਰ ਗਿਆ। ਹਾਲਾਂਕਿ ਇਸ ਇਲੈਕਸ਼ਨ ਦੇ ਅਨਾਉਂਸ ਹੋਣ ਤੋਂ ਬਾਅਦ ਮੇਰੀ ਇੱਕ ਵਾਰ ਇਹਨਾਂ ਨਾਲ ਭੁੱਲਰ ਸਾਹਿਬ ਨਾਲ, ਜਿਹੜੇ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹਨਾਂ ਕੋਲ ਵੀ ਅਸੀਂ ਇੱਕ ਦਿਨ ਕਿਸੇ ਹੋਰ ਕੰਮ ਲਈ ਗਏ ਸੀ, ਉਹਨਾਂ ਨਾਲ ਵੀ ਗੱਲ ਹੋਈ ਸੀ। ਉਹ ਬਹੁਤ ਆਸਮਾਨ ਸੀਗੇ, ਪਰ ਹਾਲਾਤ ਜਿੱਧਰ ਨੂੰ ਗਏ ਨੇ। ਜਦੋਂ ਅਸੀਂ ਉੱਥੇ ਕੁਝ ਲੋਕਾਂ ਨਾਲ ਗੱਲਬਾਤ ਕੀਤੀ, ਤੇ ਉਹ ਕਹਿੰਦੇ ਨੇ, ਆਮ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਨੇ NSA ਲਾਇਆ, ਏਦਾਂ ਤਾਂ ਸਾਡੇ ਕਿਸੇ ਵੀ ਨੌਜਵਾਨ ਨੂੰ NSA ਚ ਪਾ ਲੈਣਗੇ, ਅਸੀਂ NSA ਨੂੰ ਤੋੜਨਾ ਹੈ, ਇਸੇ ਕਰਕੇ ਵੋਟ ਪਾਉਣੀ। ਸੋ ਚਾਹੇ ਉਹ NSA ਦਾ ਵਿਰੋਧ ਹੋਵੇ, ਚਾਹੇ ਉਹ ਸਿੱਖ ਸੈਂਟੀਮੈਂਟਸ ਦੀ ਗੱਲ ਹੋਵੇ, ਚਾਹੇ ਉਹ ਪੰਜਾਬ ਸਰਕਾਰ ਨੇ ਜਿਵੇਂ ਉੱਥੇ ਭਾਰਤ ਸਰਕਾਰ ਨਾਲ ਰਲ ਕੇ ਉਹਨਾਂ ਨੌਜਵਾਨਾਂ ਨੂੰ ਪੜ੍ਹਿਆ ਕੀਤਾ, ਉਹਨਾਂ ਨੇ ਉਸ ਤੋਂ ਪਹਿਲਾਂ ਕੀ ਕੀਤਾ, ਉਹਨਾਂ ਦੇ ਹਾਲਾਤ ਕਿਵੇਂ ਦੇ ਰਹੇ ਗੁਰਦੁਆਰਿਆਂ ਦੇ ਵਿੱਚ, ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੋ ਕੁਝ ਵੀ ਹੋਇਆ, ਉਹ ਜਿਹੜਾ ਇੱਕ ਮਾਰਚ ਉਹਨਾਂ ਨੇ ਕੱਢਿਆ ਉਹਦੇ ਨੂੰ ਲੈ ਕੇ ਹੋਇਆ, ਥਾਣੇ ਦੇ ਵਿੱਚ ਜਾ ਕੇ ਜੋ ਕੁਝ ਹੋਇਆ, ਉਹ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਜਦੋਂ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ, ਤੇ ਪੰਜਾਬ ਦੇ ਵਿੱਚ ਕੋਈ ਘਟਨਾ ਘਟਦੀ ਆ, ਉਹਦੀ ਗ੍ਰਿਫਤਾਰੀ ਦੇ ਬਾਵਜੂਦ ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਇੱਕ ਡਿਬਰੂਗੜ੍ਹ ਪਤਾ ਨਹੀਂ ਕਿੱਥੇ ਕਿੰਨੇ ਹਜ਼ਾਰਾਂ ਮੀਲ ਜਾ ਕੇ ਗ੍ਰਿਫਤਾਰ ਕਰਦੇ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਹਨਾਂ ਦਾ ਜਿਹੜਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ। ਜੇ ਮੈਂ 1 ਮਿੰਟ ਤੁਹਾਡਾ ਹੋਰ ਲਵਾਂ, ਤੇ ਇਹ ਜਿਹੜਾ ਏਰੀਆ ਨਾ ਜੀ ਹੈਗਾ, ਇਹ ਜਿਹੜਾ ਬਾਰਡਰ ਦੀ ਬੈਲਟ ਆ, ਇਹਦੇ ਵਿੱਚ ਚਾਹੇ ਤੁਸੀਂ ਖਲੜਾ ਸਾਹਿਬ ਨੂੰ ਲੈ ਆਓ, ਚਾਹੇ ਤੁਸੀਂ ਉਹ ਤੋਂ 10 ਸਾਲ ਅਗਲੇ ਜਾਂ 20 ਸਾਲ ਪਿਛਲੀਆਂ ਘਟਨਾਵਾਂ ਨੂੰ ਜੋੜ ਲਓ, ਉਹਨਾਂ ਲੋਕਾਂ ਨੇ ਜੋ ਕੁਝ ਝੱਲਿਆ, ਭੋਗਿਆ, ਦੇਖਿਆ, ਚਾਹੇ ਉਹ ਸਰਕਾਰ ਦੇ ਵੱਲੋਂ ਕੀਤਾ ਹੋਇਆ ਸੀ, ਚਾਹੇ ਉਹ ਐਂਟੀ ਸਟੇਟ ਪਾਰਟੀਆਂ ਜਿਹੜੀਆਂ ਗਰੁੱਪ ਸੀ ਉਹਨਾਂ ਵੱਲੋਂ ਕੀਤਾ ਗਿਆ ਸੀ, ਪਰ ਭੁਗਤਿਆ ਤੇ ਆਮ ਲੋਕਾਂ ਨੇ ਨਾ ਜੀ। ਤੇ ਹੁਣ ਕੈਰੋਂ ਸਾਹਿਬ ਨੂੰ ਉਹਨਾਂ ਨੇ ਪਾਰਟੀ ਚੋਂ ਕੱਢ ਦਿੱਤਾ, ਤੇ ਚਾਹੇ ਜੋ ਕੁਝ ਵੀ ਕਰ ਦਿੱਤਾ, ਪਰ ਕਿਸੇ ਵੀ ਧਿਰ ਨੇ ਉਹਨਾਂ ਲੋਕਾਂ ਨੂੰ ਸਿਰਫ ਔਰ ਸਿਰਫ ਵੋਟਰਾਂ ਦੇ ਤੌਰ ਤੇ ਹੀ ਵਰਤਿਆ। ਉਹਨਾਂ ਦੇ ਜ਼ਖਮ ਤਾਂ ਕਿਸੇ ਨੇ ਵੀ ਨਹੀਂ ਠੀਕ ਕੀਤੇ, ਐਜ਼ ਅ ਸਿਟੀਜ਼ਨ ਨਹੀਂ ਟ੍ਰੀਟ ਕੀਤਾ ਗਿਆ, ਕਹਿਣ ਦਾ ਭਾਵ। ਬਿਲਕੁਲ ਤੁਸੀਂ ਕਹਿ ਸਕਦੇ ਆ ਕਿ ਆਮ ਬੰਦੇ ਦੀ ਗਿਣਤੀ ਵੋਟਾਂ ਦੇ ਤੌਰ ਤੇ ਹੁੰਦੀ ਆ, ਬੰਦੇ ਨੂੰ ਬੰਦਾ ਥੋੜੀ ਨਾ ਸਮਝਿਆ ਜਾਂਦਾ ਗੁਰਪ੍ਰੀਤ ਜੀ। ਬਿਲਕੁਲ ਇੱਕ ਨੰਬਰ ਆ, ਵੈਸੇ ਇਹਨੂੰ ਆਪਣੇ ਖਾਤੇ ਕਿੱਦਾਂ ਪਾਉਣਾ। ਜੀ ਬਿਲਕੁਲ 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 ਜੀ। ਸੋ ਜੀ, ਹਾਂਜੀ ਗੁਰਪ੍ਰੀਤ ਪੁੱਛੋ।
ਜੀ ਸ਼ਰਮਾ ਜੀ, ਮੈਂ ਇੱਥੇ ਇਹ ਸਵਾਲ ਰੱਖਣਾ ਚਾਹੁੰਦਾ ਸੀ, ਜਿਸ ਤਰੀਕੇ ਦੇ ਨਾਲ ਜਦੋਂ ਖਡੂਰ ਸਾਹਿਬ ਵਾਲੀ ਸੀਟ ਦੇ ਵਿੱਚ ਇਹ ਅਨਾਉਂਸ ਹੋਇਆ ਕਿ ਅੰਮ੍ਰਿਤਪਾਲ ਸਿੰਘ ਉੱਥੋਂ ਚੋਣ ਲੜ ਰਹੇ ਨੇ, ਉਸ ਤੋਂ ਬਾਅਦ ਦੂਜੇ ਬੰਨਿਓ ਵਿਰਸਾ ਸਿੰਘ ਬਲਟੋਹਾ, ਬੇਸ਼ੱਕ ਉਹ ਇਸ ਸਮੇਂ ਦੌੜ 'ਚ ਬਹੁਤ ਪਿੱਛੇ ਨੇ, ਪਰ ਜਿਹੜੀਆਂ ਉਹਨਾਂ ਨੇ ਲਗਾਤਾਰ ਇੰਟਰਵਿਊਜ਼ ਦੇ ਕੇ ਵਿਰੋਧ ਕੀਤਾ ਅੰਮ੍ਰਿਤਪਾਲ ਸਿੰਘ ਦਾ, ਉਸ ਤੋਂ ਬਾਅਦ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਪਰਿਵਾਰ ਦੇ ਖਿਲਾਫ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੀਤੀਆਂ, ਮੰਨਦੇ ਹੋ ਕਿ ਉਹ ਜਿਹੜਾ ਸੈਂਟੀਮੈਂਟ ਉਹ ਉਲਟਾ ਹੀ ਉਹਨਾਂ ਤੇ ਪੈ ਗਿਆ? ਹੋ ਸਕਦਾ ਸੀ ਕਿ ਉਹ ਇੰਟਰਵਿਊਜ਼ ਦੇ ਵਿੱਚ ਇੰਨਾ ਤੱਤਾ ਨਾ ਬੋਲਦੇ, ਥੋੜਾ ਹਲਕੇ ਚ ਲੈਂਦੇ ਸਾਰੀਆਂ ਚੀਜ਼ਾਂ ਨੂੰ, ਤੇ ਹੋ ਸਕਦਾ ਸੀ ਉਹ ਥੋੜਾ ਜਿਹਾ ਹੋਰ ਅੱਗੇ ਦੂਜੇ ਜਾਂ ਤੀਜੇ ਨੰਬਰ ਤੇ ਰਹਿ ਜਾਂਦੇ। ਇਹ ਚੀਜ਼ ਨੂੰ ਮੰਨਦੇ ਹੋ ਕਿ ਉਹਨਾਂ ਨੇ ਆਪਣੇ ਲਈ ਆਪੇ ਟੋਆ ਪੱਟ ਲਿਆ? ਗੁਰਪ੍ਰੀਤ, ਜਿਹੜੀ ਤੁਹਾਡਾ ਸਵਾਲ ਆ, ਜੇ ਤੁਸੀਂ ਉਹਨੂੰ ਇੱਕ ਵਾਰੀ ਫੇਰ ਆਪਣੇ ਆਪ ਦੇ ਵਿੱਚ ਸੋਚੋਗੇ ਤਾਂ ਤੁਸੀਂ ਸਮਝੋਗੇ ਕਿ ਇਹ ਸਵਾਲ ਜਿਹੜਾ ਆ, ਇਹ ਗੇਮ ਜਿਹੜੀ ਆ ਉਹ ਜਦੋਂ ਬਾਲ ਲੰਘ ਜਾਂਦੀ ਆ ਉਸ ਤੋਂ ਬਾਅਦ ਦੀ ਕਮੈਂਟਰੀ ਵਾਲਾ ਹੈ, ਜੇ ਇਦਾਂ ਹੁੰਦਾ ਤਾਂ ਕਿੱਦਾਂ ਹੁੰਦਾ। ਪਰ ਬਲਟੋਹਾ ਸਾਹਿਬ ਨੂੰ ਉਸ ਹਲਕੇ ਦੀ ਪੂਰੀ ਸਮਝ ਆ ਤੇ ਉਹ ਉੱਥੇ ਦੇ ਹੀ ਰਹਿਣ ਵਾਲੇ ਆ। ਉਹਨਾਂ ਨੂੰ ਪਤਾ ਸੀਗਾ ਕਿ ਜਦੋਂ ਉਹ ਬੰਦਾ ਉਸ ਗੇਮ ਦੇ ਵਿੱਚ ਆ ਗਿਆ, ਜਦੋਂ ਕੈਂਡੀਡੇਟ ਉੱਥੇ ਪਹੁੰਚ ਗਿਆ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਉਹਦੇ ਨਾਲ ਗੱਲਬਾਤ ਵੀ ਕੀਤੀ ਸੀ, ਉਹਦੇ ਘਰ ਵੀ ਗਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਲੈਕਸ਼ਨ ਨਹੀਂ ਲੜਨੀ ਜੀ। ਬਾਅਦ ਵਿੱਚ ਤਾਂ ਇਹਨਾਂ ਨੇ ਉਹ ਹੱਥ ਪੈਰ ਮਾਰਨ ਵਾਲੀਆਂ ਗੱਲਾਂ ਕੀਤੀਆਂ, ਉਹ ਗੱਲਾਂ ਠੀਕ ਸੀ ਜਾਂ ਠੀਕ ਨਹੀਂ ਸੀ, ਅੱਜ ਉਹ ਬਹਿਸ ਦਾ ਵਿਸ਼ਾ ਨਹੀਂ। ਜੇ ਉਹ ਕਦੇ ਮੌਕਾ ਮਿਲਿਆ ਤੇ ਅਸੀਂ ਦੋਵੇਂ ਬੈਠ ਕੇ ਕਰਾਂਗੇ, ਹਾਲਾਂਕਿ ਟੀਵੀ ਤੇ ਵੀ ਆਪਾਂ ਕਰ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਉਸ ਵੇਲੇ ਤੁਸੀਂ ਉਹਨੂੰ ਐਂਟੀ ਨੈਸ਼ਨਲ ਕਹੋ, ਉਹਨੂੰ ਤੁਸੀਂ ਵਿਰੋਧੀ ਕਹੋ, ਉਹਨੂੰ ਤੁਸੀਂ ਕਹੋ ਕਿ ਇਹ ਤੇ ਕਹਿੰਦਾ ਸੀ ਮੈਂ ਧਰਮ ਦੀ ਗੱਲ ਕਰਨੀ ਹੈ, ਮੈਂ ਰਾਜਨੀਤੀ ਚ ਆਉਣਾ ਨਹੀਂ, ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹ ਮਾਇਨਾ ਨਹੀਂ ਰੱਖਦੀਆਂ। ਮਾਇਨਾ ਤਾਂ ਇਹ ਰੱਖਦੀਆਂ ਕਿ ਵੋਟਾਂ ਦੀ ਗੱਲ ਆ, ਤੇ ਵੋਟਾਂ ਦੇ ਵਿੱਚ ਲੋਕਾਂ ਨੂੰ ਜਿਹਦੀ ਗੱਲ ਜੱਚ ਗਈ ਉਹਨੂੰ ਵੋਟਾਂ ਪੈ ਗਈਆਂ ਤੇ ਉਹ ਹੁਣ ਅੱਗੇ ਆ। ਤੇ ਬਲਟੋਹਾ ਸਾਹਿਬ ਮੇਰਾ ਖਿਆਲ ਹੈ ਸਭ ਤੋਂ ਪਿੱਛੇ ਆ। ਬਲਟੋਹਾ ਸਾਹਿਬ ਨੂੰ ਮੋਹਰੇ ਰੱਖ ਕੇ ਮੈਂ ਇਸ ਸਵਾਲ ਨੂੰ ਤੁਹਾਡੇ ਨੂੰ ਥੋੜਾ ਜਿਹਾ ਇਹ ਟਰਨ ਦਵਾਂ। ਮੈਂ ਹੁਣੇ ਇੱਕ ਹੋਰ ਕਿਸੇ ਟੀਵੀ ਚੈਨਲ ਤੋਂ ਦੇਖ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਦੋਨਾਂ ਨੇ ਵੀ ਇਹ ਗੱਲ ਕੀਤੀ ਸੀ ਪਹਿਲਾਂ ਕਿ ਜੋ ਵੋਟ ਗਣਿਤ ਜੋ ਸਾਡੇ ਸਾਹਮਣੇ ਆ ਰਿਹਾ ਸੀ, ਉਹਦੇ ਤੋਂ ਇਹ ਗੱਲ ਬਿਲਕੁਲ ਸਾਹਮਣੇ ਆਉਂਦੀ ਸੀ ਕਿ ਬੀਜੇਪੀ ਨੇ ਅਕਾਲੀ ਦਲ ਨੂੰ ਪਿੱਛੇ ਛੱਡ ਦੇਣਾ। ਤੇ ਹੁਣ ਮੇਰਾ ਕੱਲ ਘੜੀ ਤੇ 1 ਵੱਜਣ ਵਾਲਾ, 11:30 ਵਜੇ ਤੱਕ ਜਿੰਨੀਆਂ ਵੋਟਾਂ ਦੀ ਗਿਣਤੀ ਹੋਈ ਸੀ ਉਹਦੇ ਵਿੱਚੋਂ ਬੀਜੇਪੀ ਕੋਲ 17 ਤੋਂ 18% ਵੋਟ ਸੀ ਤੇ ਅਕਾਲੀ ਦਲ ਕੋਲ 7 ਤੋਂ 8% ਵੋਟ ਸੀ। ਜਦੋਂ ਅਸੀਂ ਗੱਲ ਕਰਦੇ ਹਾਂ ਭਾਰਤ ਦੀ ਰਾਜਨੀਤੀ ਦੀ, ਤੇ ਭਾਰਤ ਦੇ ਵਿੱਚ ਖੇਤਰੀ ਪਾਰਟੀਆਂ ਦੀ ਖੂਬਸੂਰਤੀ ਦੀ, ਜੇ ਕੇਰਲਾ ਦੇ ਵਿੱਚ ਉਹਨਾਂ ਨੇ ਆਪਣਾ ਝੰਡਾ ਚੱਕਿਆ ਹੋਇਆ, ਤਾਮਿਲਨਾਡੂ ਦੇ ਵਿੱਚ ਉਹਨਾਂ ਨੇ ਆਪਣਾ ਝੰਡਾ ਚੱਕਿਆ ਹੋਇਆ, ਬੰਗਾਲ ਦੇ ਵਿੱਚ ਬੀਬੀ ਨੇ ਚੱਪਲਾਂ ਪਾ ਕੇ ਆਪਣਾ ਝੰਡਾ ਚੱਕਿਆ ਹੋਇਆ ਤੇ ਬੀਜੇਪੀ ਨੂੰ ਡਰਾਉਂਦੀ ਫਿਰਦੀ ਆ ਉਹ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਝੰਡਾ ਆ ਉਹ ਪ੍ਰਕਾਸ਼ ਸਿੰਘ ਬਾਦਲ ਨੇ ਚੱਕ ਕੇ ਰੱਖਿਆ। ਕਿੱਦਾਂ ਚੱਕ ਕੇ ਰੱਖਿਆ ਉਹ ਵੀ ਹੁਣ ਆਪਾਂ ਉਸ ਬਹਿਸ ਨੂੰ ਨਹੀਂ ਜਾਣਦੇ, ਪਰ ਸੁਖਬੀਰ ਸਿੰਘ ਬਾਦਲ ਉਸ ਝੰਡੇ ਨੂੰ ਚੱਕੀ ਰੱਖਣ ਦੇ ਵਿੱਚ ਟੋਟਲ ਫੇਲ ਹੋਏ ਆ। ਇਹਨਾਂ ਨੇ ਪਹਿਲਾਂ ਉਹ ਕਾਨੂੰਨਾਂ ਦਾ ਸਮਰਥਨ ਕੀਤਾ, ਬਾਅਦ ਵਿੱਚ ਵਾਪਸੀ ਕੀਤੀ, ਬੀਬੀ ਆਪਣੀ ਜਿਹੜੀ ਆ ਉਹ ਜਿਤਾ ਲਈ, ਹਰਾ ਲਈ, ਮੰਤਰੀ ਛੱਡ ਦਿੱਤੀ। ਪਰ ਹੁਣ ਜੋ ਹਾਲਾਤ ਨੇ, ਦੇਖੋ ਮੈਂ ਇੱਕ ਹੁਣੇ ਤੁਹਾਨੂੰ ਗੱਲ ਦੱਸਣ ਲੱਗਾ, ਇਹਦੇ ਬਾਰੇ ਗੱਲ ਕੱਲ ਨੂੰ ਜਾਂ ਬਾਅਦ ਵੀ ਹੋਣੀ ਆ। ਅਕਾਲੀ ਦਲ ਇੱਕ ਆਪਣੀ ਸੀਟ ਜਿੱਤਦਾ ਨਜ਼ਰ ਆ ਰਿਹਾ, ਮੇਰਾ ਖਿਆਲ ਹੈ ਮੇਰੇ ਸਾਹਮਣੇ ਹੁਣ ਕੋਈ ਅੰਕੜੇ ਹੈ ਨਹੀਂ, ਪਰ ਮੇਰਾ ਖਿਆਲ ਬੀਬੀ ਆਪਣੀ ਸੀਟ ਜਿੱਤਦੀ ਨਜ਼ਰ ਆ ਰਹੀ ਹੈ, ਬੀਬੀ ਹਰਸਿਮਰਤ ਕੌਰ ਬਾਦਲ ਜੀ ਅੱਗੇ ਚੱਲ ਰਹੇ ਨੇ। ਉਹ ਸੀਟ ਜਿੱਤਦੀ ਹੋਈ ਨਜ਼ਰ ਆ ਰਹੀ ਆ, ਪਰ ਉਹ ਵੀ ਇਹਨਾਂ ਨੂੰ ਲੋਕ ਪੁੱਛਣਗੇ ਕਿ ਤੁਸੀਂ ਬਾਕੀ ਸਾਰੀਆਂ ਹਰਾ ਲਈਆਂ, ਇੱਕ ਜਿਤਾ ਲਈ, ਕਿਉਂ, ਕਿਵੇਂ ਤੇ ਕਿੱਦਾਂ? ਉਹ ਸਾਰੀਆਂ ਚੀਜ਼ਾਂ ਦਾ ਜਵਾਬ ਫਿਰ ਦੇਣਾ ਪਵੇ। ਜੀ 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 ਥੈਂਕ ਯੂ ਸ਼ਰਮਾ ਜੀ, ਮਿਹਰਬਾਨੀ। ਗੁਰਪ੍ਰੀਤ ਜੀ ਕੋਈ ਹੋਰ ਸਵਾਲ ਹੈ ਸ਼ਰਮਾ ਜੀ ਲਈ? ਜੀ ਸ਼ਰਮਾ ਜੀ, ਮੈਂ ਚਾਹੁੰਦਾ ਸੀ ਕਿ ਇੱਕ ਵਾਰੀ ਤੁਸੀਂ ਆਲ ਓਵਰ ਪੂਰੇ ਭਾਰਤ ਦੀ ਇਸ ਸਮੇਂ ਦੀ ਸਥਿਤੀ ਤੇ ਚਾਨਣਾ ਪਾ ਦਿੰਦੇ, ਕਿਉਂਕਿ ਤੁਸੀਂ, ਮੈਨੂੰ ਪਤਾ ਹੈ ਤੁਸੀਂ ਨੈਸ਼ਨਲ ਜਿਹੜਾ ਹੁੰਦਾ ਆ ਉਹਦੇ ਤੇ ਜ਼ਿਆਦਾ ਨਜ਼ਰ ਰੱਖਦੇ ਹੋ, ਪੰਜਾਬ ਤੇ ਤਾਂ ਰੱਖਦੇ ਹੀ ਹੋ, ਪਰ ਤੁਸੀਂ ਬੰਗਾਲ ਵੱਲ ਨੂੰ ਜ਼ਿਆਦਾ ਜਾਂਦੇ ਹੁੰਦੇ ਹੋ। ਤੁਸੀਂ ਅੱਜ ਵੀ ਉੱਥੇ ਦਾ ਜ਼ਿਕਰ ਕੀਤਾ ਹੈ, ਉੱਥੇ ਤੁਹਾਡੀ ਵੱਧ ਪਕੜ ਹੈ। ਜਿਹੜਾ ਆਲ ਓਵਰ ਭਾਰਤ ਦਾ ਦੱਸ ਦਿਓ ਵੀ ਕੀ ਦੇਖਦੇ ਹੋ ਸਥਿਤੀ ਅੱਜ ਸ਼ਾਮ ਤੱਕ, ਗੱਲ ਕਿੱਥੇ ਜਾ ਕੇ ਨਿਬੜੂਗੀ, ਕੌਣ ਲੱਡੂ ਖਾਂਦਾ ਨਜ਼ਰ ਆਊਗਾ? ਗੁਰਪ੍ਰੀਤ, ਹੈਰਾਨੀਜਨਕ ਚੀਜ਼ਾਂ ਸਾਡੇ ਸਾਹਮਣੇ ਜਿਹੜੀਆਂ ਨਜ਼ਰ ਆ ਰਹੀਆਂ, ਜੇ ਕਾਪੀ ਪੈਨ ਲਾ ਕੇ ਤੁਸੀਂ ਜੋੜ ਕਰੋ ਨਾ ਸਾਰੀ ਚੀਜ਼ਾਂ ਦਾ ਜੀ, ਤੇ ਫਿਰ 2-3 ਚੀਜ਼ਾਂ, ਮੈਂ ਇੱਕ ਦਿਨ ਛੋਟੀ ਜੀ ਪੋਸਟ ਪਾਈ ਸੀ ਕਿ ਇਹ ਵਿਸ਼ਵਾਸ ਆ, ਇਹ ਅਤੀ ਵਿਸ਼ਵਾਸ ਆ, ਇਹ ਬੇਸ਼ਰਮੀ ਆ ਕਿ ਇਹ ਬੇਈਮਾਨੀ ਆ ਜੀ। ਤੁਸੀਂ ਜੰਮੂ ਕਸ਼ਮੀਰ ਤੋਂ ਲੈ ਕੇ ਕੇਰਲਾ ਤੱਕ ਚਲੇ ਜਾਓ, ਮੇਰਾ ਖਿਆਲ 3 ਜਾਂ 4 ਸਟੇਟ ਤੁਹਾਨੂੰ ਸਮਝ ਆਉਂਦੇ ਆ ਜਿੱਥੇ ਬੀਜੇਪੀ ਅੱਗੇ ਆ ਨੰਬਰ ਦੇ ਵਿੱਚ, ਪਿਛਲੀ ਵਾਰ ਨਾਲੋਂ ਬੈਟਰ ਕਰਦੀ ਨਜ਼ਰ ਆਉਂਦੀ ਆ। ਜੰਮੂ ਕਸ਼ਮੀਰ 370 ਤੇ ਰੌਲਾ ਪਾ ਕੇ ਲੜੀ ਤੇ ਜੰਮੂ ਦੇ ਵਿੱਚ 2 ਸੀਟਾਂ ਤੇ ਉਹ ਲੜਦੇ ਹੀ ਨਹੀਂ ਪਏ, ਸ਼੍ਰੀਨਗਰ ਵਾਲੀਆਂ, ਕਸ਼ਮੀਰ ਵਾਲੀਆਂ।
ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਕੁਝ ਨਹੀਂ, ਹਿਮਾਚਲ ਦੇ ਵਿੱਚ ਲੜਾਈ ਚੱਲਦੀ ਪਈ ਆ, ਹਰਿਆਣੇ ਦੇ ਵਿੱਚ ਸੀਟਾਂ ਉਹਨਾਂ ਦੇ ਕੋਲ ਕਿੰਨੀਆਂ ਰਹਿ ਗਈਆਂ ਤੁਹਾਡੇ ਸਾਹਮਣੇ ਆ, ਯੂਪੀ ਦਾ ਜੋ ਹਾਲ ਆ ਉਹ ਤੁਹਾਡੇ ਸਾਹਮਣੇ ਆ, ਬਿਹਾਰ ਦਾ ਜੋ ਹਾਲ ਆ ਉਹ ਤੁਹਾਡੇ ਸਾਹਮਣੇ ਆ, ਰਾਜਸਥਾਨ ਦਾ ਜੋ ਹਾਲ ਆ ਉਹ ਤੁਹਾਡੇ ਸਾਹਮਣੇ ਆ, ਤਾਮਿਲਨਾਡੂ ਦਾ ਜੋ ਹਾਲ ਆ ਉਹ ਤੁਹਾਡੇ ਸਾਹਮਣੇ ਆ, ਕੇਰਲਾ ਦਾ ਜੋ ਹਾਲ ਆ ਉਹ ਤੁਹਾਡੇ ਸਾਹਮਣੇ। ਜੇ ਮੈਂ ਨੰਬਰਸ ਨਾ ਵੀ ਦੱਸਾਂ ਕਿਉਂਕਿ ਦਰਸ਼ਕ ਜਾਂ ਸਰੋਤੇ ਜਿਹੜੇ ਆ ਉਹਨਾਂ ਦੇ ਕੋਲ ਹੁਣ ਫੋਨ ਸਾਰਿਆਂ ਕੋਲ ਹੈਗੇ ਨੇ, ਐਨਾਲਾਈਜ਼ ਕਰਨ ਵਾਲੀ ਗੱਲ ਇਹ ਆ ਕਿ ਇੰਨਾ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਸੀਟਾਂ ਜਿਹੜੀਆਂ ਉਹ ਕਿੱਥੋਂ ਆ ਰਹੀਆਂ ਤੇ ਕਿੱਧਰ ਨੂੰ ਜਾ ਰਹੀਆਂ, ਇਹ ਜਾਂ ਤੇ ਹਾਲੇ ਤੱਕ ਮੀਡੀਆ ਹੈਕ ਹੋਇਆ ਤੇ ਜਾਂ ਫਿਰ ਕੋਈ ਹੋਰ ਬੇਈਮਾਨੀ ਨਜ਼ਰ ਆਊਗੀ। ਪਰ ਇੱਕ ਗੱਲ ਬੜੀ ਸਪਸ਼ਟ ਤੌਰ ਤੇ ਸਾਹਮਣੇ ਆ ਰਹੀ ਹੈ ਕਿ 2 ਸਾਲ ਜਿਹੜਾ 56 ਇੰਚ ਦਾ ਸੀਨਾ ਸੀ ਨਾ, ਮੈਂ ਇਹ ਕਰ ਦੂੰਗਾ, ਮੈਂ ਇਹ ਕਰ ਦੂੰਗਾ, ਹਰ ਬਾਲ ਦੇ ਉੱਤੇ ਮੈਂ ਜਿਹੜੀ ਸੀ ਵਨ ਮੈਨ ਆਰਮੀ ਨਜ਼ਰ ਆਉਂਦੀ ਸੀ। ਮਨ ਕੀ ਬਾਤ ਚੱਲੀ ਨਹੀਂ ਵਿਚਾਰੇ ਦੀ ਫਿਰ, ਹੈ ਮਨ ਕੀ ਬਾਤ ਦੇਖੋ ਸਰ ਵੱਡੇ ਭਾਜੀ, ਗੱਲ ਇਹ ਆ ਕਿ ਮਨ ਕੀ ਬਾਤ ਕੁਝ ਨਹੀਂ, ਮਨ ਕੀ ਬਾਤ ਤੇ ਤੁਸੀਂ ਆਪਣੇ ਆਪ ਨਾਲ ਕਰ ਲਓ, ਆਪਣੀ ਕਦੇ ਤਾਂ ਸੁਣੋ ਜਨ ਕੀ ਬਾਤ। ਲੋਕਾਂ ਦੇ ਵਿੱਚ ਤਾਂ ਲੋਕਾਂ ਦੀ ਗੱਲ ਕਰਨੀ ਪਊਗੀ। ਸਹੀ ਗੱਲ। ਮੇਰਾ ਗੁਰਪ੍ਰੀਤ ਨੂੰ ਪਤਾ, ਮੇਰਾ ਬਹੁਤ ਵਾਸਤਾ ਜਿਹੜਾ ਐਜੂਕੇਸ਼ਨ ਨਾਲ ਰਹਿੰਦਾ। ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ IITs, IIM ਤੇ ਟੌਪ ਦੀਆਂ ਯੂਨੀਵਰਸਿਟੀਆਂ ਆ, 60% ਤੋਂ ਜ਼ਿਆਦਾ ਪੋਸਟਾਂ ਖਾਲੀ ਨੇ ਲੰਬੇ ਸਮੇਂ। 30 ਲੱਖ ਨੌਕਰੀਆਂ ਤੇ ਵੱਡੀ ਗੱਲ ਆ। ਜਿਹੜੀ ਯੂਨੀਵਰਸਿਟੀਜ਼ ਦੇ ਵਿੱਚ ਜਿੱਥੇ ਸਾਡੇ ਸਟੂਡੈਂਟਸ ਨੇ ਰਿਸਰਚਰ ਬਣਨਾ ਹੈ, ਇੰਜੀਨੀਅਰਿੰਗ ਕਰਨੀ ਹੈ, ਡਾਕਟਰੀ ਕਰਨੀ ਹੈ, ਉੱਥੇ 70% ਪੋਸਟਾਂ ਖਾਲੀ ਨੇ ਜੀ। ਤੇ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਵੇਂ ਦੇ ਵੀ ਰਿਜ਼ਲਟ ਆਉਣਗੇ, ਅਸੀਂ ਲੋਕਤੰਤਰਕ ਪ੍ਰਣਾਲੀ ਦੇ ਵਿੱਚ ਸਵਾਗਤ ਕਰਦੇ ਹਾਂ। ਪਰ ਲੋਕਤੰਤਰ ਵੀ ਜਿਹੜਾ ਆ ਉਹ ਕਈ ਵਾਰੀ ਫਿਰ ਭੀੜ ਤੰਤਰ ਹੀ ਸਾਬਤ ਹੁੰਦਾ। ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਸ਼ਹਿਜ਼ਾਦਾ ਕਹਿ ਕੇ, ਕਦੇ ਹਿੰਦੂ ਮੁਸਲਮਾਨ ਦੀ ਗੱਲ ਕਰਕੇ, ਕਦੀ ਮੁਜਰੇ ਦੀ ਗੱਲ ਕਰਕੇ, ਕਦੀ ਮੱਝਾਂ ਗਾਈਆਂ ਤੇ ਸੋਨਾ ਖੋਹ ਲੈਣ ਦੀ, ਮੰਗਲ ਸੂਤਰ ਵਾਲੀਆਂ ਗੱਲਾਂ ਕਰਕੇ, ਜਿੱਦਾਂ ਦਾ ਕੂੜ ਪ੍ਰਚਾਰ ਕੀਤਾ ਗਿਆ, ਉਹਦੇ ਹਿਸਾਬ ਦੇ ਨਾਲ ਰਿਜ਼ਲਟ ਜਿਹੜੇ ਨੇ ਹਾਲੇ ਵੀ ਥੋੜੇ ਜਿਹੇ ਘੱਟ ਕੱਚੇ ਨੇ। ਉਹਦੀ ਵਜ੍ਹਾ ਫਿਰ ਮੈਂ ਤਾਂ ਇਹ ਸਮਝਦਾ ਕਿ ਜਿਹੜਾ ਮੀਡੀਆ ਆ ਉਹਨੂੰ ਜਿਸ ਤਰੀਕੇ ਦੇ ਨਾਲ ਹਾਈਜੈਕ ਕਰ ਲਿਆ ਗਿਆ, ਉਹ ਸਾਰੀਆਂ ਚੀਜ਼ਾਂ ਵੀ ਉਹਦੇ ਚ ਜ਼ਿੰਮੇਵਾਰ ਨੇ। ਬਾਕੀ ਹਾਲੇ 2 ਘੰਟੇ ਕਹਿੰਦੇ ਨੇ। ਮੈਨੂੰ ਆਸ ਆ ਕਿ ਸਰਕਾਰ ਜਿਹਦੀ ਵੀ ਬਣੂਗੀ ਉਹ ਬਿਲਕੁਲ ਨੰਬਰਾਂ ਤੇ ਬਣੂਗੀ ਤੇ 5 ਸਾਲ ਆਉਣ ਵਾਲੇ ਇਦਾਂ ਕਦੀ ਨਹੀਂ ਹੋਊਗਾ ਕਿ ਮੌਨਸੂਨ ਸੈਸ਼ਨ ਆ ਗਿਆ ਤੇ 63 ਮੈਂਬਰ ਕੱਢ ਕੇ ਬਾਹਰ ਕੱਢ ਦਿੱਤੇ ਤੇ ਸਾਰੇ ਸੈਕਟਰੀ ਬਾਹਰ ਕੱਢ ਦਿੱਤੇ ਤੇ ਕੋਈ ਵੀ ਬਿੱਲ ਜਿਹੜਾ ਹੈ ਉਹ ਰੌਲੇ ਰੱਪੇ ਚ ਪਾਸ ਹੋ ਗਿਆ। ਇਦਾਂ ਨਹੀਂ ਹੋਣੀ ਚਾਹੀਦੀ। ਕਿਉਂਕਿ ਜਦੋਂ ਅਸੀਂ ਸੰਵਿਧਾਨ ਨੂੰ ਪੜ੍ਹਦੇ ਸੀ ਤੇ ਉੱਥੇ ਕਿਤੇ ਨਹੀਂ ਲਿਖਿਆ ਆ ਕਿ 543 ਜਿਹੜੇ ਆ ਕਿਸੇ ਪਾਰਟੀ ਤੋਂ ਆਉਣੇ ਆ। ਉਹ ਮੰਚ ਇਸ ਕਰਕੇ ਬਣਾਇਆ ਸੀ, ਉਹ ਗਰਾਊਂਡ ਇਸ ਕਰਕੇ ਬਣਾਈ ਸੀ, ਉਹ ਕਮਰਾ ਇਸ ਕਰਕੇ ਬਣਾਇਆ ਸੀ ਕਿ 543 ਬੰਦੇ ਉੱਥੇ ਬੈਠ ਕੇ ਵਿਚਾਰ ਵਿਮਰਸ਼ ਕਰਨ। ਕਿਉਂਕਿ ਸਾਡੀ ਡੈਮੋਗ੍ਰਾਫੀ ਬਹੁਤ ਵੱਡੀ ਆ, ਸਾਡਾ ਏਰੀਆ ਬਹੁਤ ਵੱਡਾ ਆ, ਹਰ ਹਲਕੇ ਦੀਆਂ ਗੱਲਾਂ ਦੀ ਉੱਥੇ ਗੱਲ ਹੋਵੇ ਤੇ ਕਾਨੂੰਨ ਜਿਹੜੇ ਨੇ ਲੋਕਾਂ ਲਈ ਬਣ। MLA ਲੋਕਾਂ ਦੇ ਭੋਗ ਤੇ ਜਾਣ ਲਈ ਤੇ ਜਾਂ ਫਿਰ ਵਿਆਹਾਂ ਤੇ ਜਾਣ ਲਈ ਜਾਂ ਚੈੱਕ ਵੰਡਣ ਲਈ ਨਹੀਂ ਹੁੰਦੇ, ਨਾ MLA ਤੇ ਨਾ MP। ਪਰ ਸਾਡੇ ਉਹਨੂੰ ਵੱਖਰੇ ਤਰੀਕੇ ਨਾਲ ਵਰਤਿਆ ਜਾਂਦਾ ਤੇ ਉਹ ਸਾਡੇ ਸਾਹਮਣੇ ਆ, ਅਸੀਂ ਉਹ ਸਾਰੀ ਚੀਜ਼ਾਂ ਭੁਗਤਦੇ ਪਏ ਆ। ਤੁਸੀਂ ਵਿਦੇਸ਼ 'ਚ ਬੈਠ ਕੇ ਵਾਸਤਾ ਆ ਤੇ ਅਸੀਂ ਇੱਥੇ ਬੈਠ ਕੇ ਜੀ। ਇੱਕ ਛੋਟੀ ਜਿਹੀ ਗੱਲ ਬੜੀ ਕਮਾਲ ਦੀ ਆ, ਇੰਦੌਰ ਦੇ ਵਿੱਚ ਨੋਟਾ ਨੇ 1,65,000 ਵੋਟ ਨੋਟਾ ਨੂੰ ਲੱਗੇ ਨੇ। ਇਹ ਵੀ ਇੱਕ ਵੱਡੀ ਗੱਲ ਹੋਊਗੀ ਸਾਡੇ ਲਈ। ਪਰ ਮੈਨੂੰ ਲੱਗਦਾ ਇਹਦੇ ਨਾਲ ਨੋਟਾਂ ਪ੍ਰਤੀ ਜਾਗਰੂਕਤਾ ਤੋਂ ਲੈ ਕੇ ਉਹਦੇ ਬਾਰੇ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ ਵੀ ਭਾਈ ਕਿੰਨੇ % ਤੇ ਜਾ ਕੇ ਵੋਟਾਂ ਦੇ ਉੱਤੇ ਨੋਟਾਂ ਦਾ ਅਸਰ ਵੀ ਹੋਵੇ, ਕਿਉਂਕਿ ਵੋਟ ਤਾਂ ਪਾ ਦਿੰਦੇ ਪਰ ਅਸਰ ਕੋਈ ਨਹੀਂ, ਅਸਰ ਨਹੀਂ ਹੁੰਦਾ। ਬਿਲਕੁਲ ਠੀਕ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਸ਼ਰਮਾ ਜੀ, ਮਿਹਰਬਾਨੀ, ਸ਼ੁਕਰੀਆ ਜੀ। ਥੈਂਕ ਯੂ ਸਰ, ਸ਼ੁਕਰੀਆ ਜੀ, ਸ਼ੁਕਰੀਆ। ਸਤਿ ਸ਼੍ਰੀ ਅਕਾਲ। ਸੋ ਆਪਣੇ ਨਾਲ ਜੁੜੇ ਸਨ ਸ਼ਰਮਾ ਜੀ ਪੰਜਾਬ ਤੋਂ ਵਿਸ਼ੇਸ਼ ਤੌਰ ਤੇ, ਔਰ ਬਹੁਤ ਸੋਹਣੀਆਂ ਜਿਹੜੀਆਂ ਜਾਣਕਾਰੀਆਂ ਨੇ ਆਪਣੇ ਨਾਲ ਸਾਂਝੀਆਂ ਕੀਤੀਆਂ ਨੇ। ਬੀਜੇਪੀ ਨੇ ਬਹੁਤ ਚਿਹਰਿਆਂ ਨੂੰ ਇਸ ਇਲੈਕਸ਼ਨ ਦੇ ਵਿੱਚੋਂ ਪਾਸੇ ਕਰ ਲਿਆ ਸੀਗਾ। ਪ੍ਰਤਾਪ ਸਿਮਾ ਤੋਂ ਲੈ ਕੇ ਹੋਰ ਲੋਕ ਜਿਨ੍ਹਾਂ ਦੇ ਬਾਰੇ ਡਾਕਟਰ ਹਰਸ਼ਵਰਧਨ ਵਰਗੇ, ਗੌਤਮ ਗੰਭੀਰ ਵਰਗੇ, ਜਿਨ੍ਹਾਂ ਦਾ ਲੱਗਦਾ ਸੀਗਾ ਕਿ ਐਂਟੀ ਇਨਕਮੈਸੀ ਜ਼ਿਆਦੇ ਹੈ। ਪਰ ਬਹੁਤ ਸਾਰੇ ਹੱਥ ਪੈਰ ਮਾਰਨ ਤੋਂ ਬਾਅਦ ਵੀ ਬੀਜੇਪੀ ਦੇ ਜਿਹੜੇ ਵੱਡੇ ਚਿਹਰੇ ਪਿੱਛੇ ਚੱਲ ਰਹੇ ਨੇ। ਅਜੇ ਮਿਸ਼ਰਾ ਟੈਨੀ, ਜਿਵੇਂ ਮੈਨੂੰ ਲਖੀਮਪੁਰ ਖੀਰੀ, ਹਾਂਜੀ ਲਖੀਮਪੁਰ ਖੀਰੀ ਵਾਲਾ ਜਿਹੜਾ ਟੈਨੀ ਜੀ ਨੇ, ਜਿਹਦੇ ਮੁੰਡੇ ਨੇ ਆਸ਼ੀਸ਼ ਮਿਸ਼ਰਾ ਟੈਨੀ ਨੇ, ਸਾਡੇ ਕਿਸਾਨ ਭਰਾ, ਸਾਡੇ ਸਿੱਖ ਭਰਾ ਜਿਹੜੇ ਕਾਰਾਂ ਦੇ ਨਾਲ ਦਰੜਤੇ ਸੀਗੇ, ਉਹ ਪਿੱਛੇ ਚੱਲ ਰਿਹਾ। ਤੇ ਆਪਾਂ ਉਸੇ ਸਟਾਂਸ ਦੇ ਉੱਤੇ ਕਾਇਮ ਹੈ ਕਿ ਜਿਵੇਂ ਕਮਲਨਾਥ ਵਾਰੀ ਜੋ ਆਪਣਾ ਕਮੈਂਟ ਸੀ ਉਹ ਵੀ ਅਜੇ ਮਿਸ਼ਰਾ ਟੈਨੀ ਵਾਰੀ ਵੀ ਉਹੀ ਹੈ। ਸੰਜੀਵ ਬਲਿਆਣ, ਮੁਜ਼ੱਫਰਨਗਰ ਹਿੰਸਾ ਜਿਹਨੂੰ ਯਾਦ ਹੋਣੀ ਹੈ, ਬੇਸ਼ੱਕ ਲੋਕ ਦੰਗੇ ਸ਼ਬਦ ਵਰਤਦੇ ਨੇ ਪਰ ਫਿਰ ਵੀ ਆਪਾਂ ਕਹਿੰਦੇ ਕਿ ਚਲੋ 2 ਫਿਰਕਿਆਂ ਦੇ ਟਕਰਾਅ ਨੂੰ ਆਪਾਂ ਹਿੰਸਾ ਹੀ ਮੰਨ ਕੇ ਚੱਲਦੇ ਹਾਂ। ਉਹ ਬੰਦਾ ਸੂਤਰਧਾਰ ਜਾਂ ਉਹ ਬੰਦੇ ਦੇ ਉੱਤੇ ਦੋਸ਼ ਲੱਗਦਾ ਸੀਗਾ ਕਿ ਇਹਨੇ ਇਹ ਸਾਰਾ ਕੀਤਾ ਕਰਾਇਆ, ਉਹ ਪਿੱਛੇ ਚੱਲ ਰਿਹਾ ਮੁਜ਼ੱਫਰਨਗਰ ਤੋਂ ਜਿੱਥੇ ਹੋਏ ਸੀਗੇ ਉਸ ਸੀਟ ਦੇ ਉੱਤੋਂ। ਮੇਨਕਾ ਗਾਂਧੀ ਜਿਹੜੀ ਬੀਬੀ ਅਕਸਰ ਹੀ ਲੋਕਾਂ ਦੇ ਉੱਤੇ ਮੌਬ ਲਿੰਚਿੰਗ ਹੁੰਦੀ ਹੈ ਤਾਂ ਉਹਨੂੰ ਪਤਾ ਨਹੀਂ ਲੱਗਦਾ ਸਿੱਖਾਂ ਦੇ ਬਾਰੇ, ਸਿੱਖਾਂ ਦੇ ਨਾਲ ਮੇਘਾਲਿਆ 'ਚ ਕੀ ਹੋ ਰਿਹਾ, ਸਿੱਖਾਂ ਦੇ ਨਾਲ
ਮਿਨੋਰਟੀਜ਼ ਦੇ ਨਾਲ, ਹੋਰ ਬਲਡੋਜ਼ਰ ਚੱਲ ਰਿਹਾ ਦਿੱਲੀ, ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ, ਉਹਨੂੰ ਪਤਾ ਨਹੀਂ ਲੱਗਦਾ। ਪਰ ਜੇ ਕਿਸੇ ਨੇ ਕੁੱਤਾ ਮਾਰਤਾ ਕਾਰ ਦੇ ਨਾਲ ਤਾਂ ਬੀਬੀ ਤੜਫੜਦੀ ਹੈ, ਉਹ ਪਿੱਛੇ ਚੱਲ ਰਹੀ ਹੈ ਇਸ ਟਾਈਮ। ਪ੍ਰਜਵਲ ਰਵੰਨਾ ਜੀ ਦੇ ਬਾਰੇ ਸ਼ਰਮਾ ਜੀ ਵੀ ਦੱਸ ਕੇ ਗਏ ਆ, ਉਹ ਹਾਰ ਗਿਆ ਔਰ ਹਾਰਨਾ ਹੀ ਚਾਹੀਦਾ ਸੀ। ਕੋਈ ਕਿਰਦਾਰ ਨਹੀਂ, ਕੋਈ ਕਿਸੇ ਲਈ ਸਤਿਕਾਰ ਨਹੀਂਗਾ, ਤੇ ਇਹੋ ਜਿਹੇ ਬੰਦਿਆਂ ਲਈ ਪੋਲੀਟੀਕਲ ਦੇ ਵਿੱਚ ਤਾਂ ਦੂਰ ਦੀ ਗੱਲ, ਸਮਾਜ ਦੇ ਵਿੱਚ ਹੀ ਨਹੀਂ ਥਾਂ ਹੋਣੀ ਚਾਹੀਦੀ। ਅਮੇਠੀ ਤੋਂ ਸਿਮਰਤੀ ਇਰਾਨੀ ਪਿੱਛੇ ਚੱਲ ਰਹੇ ਨੇ ਲਗਾਤਾਰ, ਉਹਨਾਂ ਦੀ ਜਿਹੜੀ ਲੀਡ ਆ ਉਹ ਟੁੱਟੀ ਨਹੀਂ ਗੀ, ਤੇ ਉਹਨਾਂ ਦੇ ਖਿਲਾਫ ਲੁਧਿਆਣਾ ਤੋਂ ਚੋਣ ਲੜ ਰਹੇ ਨੇ ਇਸ ਟਾਈਮ ਕਿਸ਼ੋਰੀ ਲਾਲ, ਉਹ ਅੱਗੇ ਚੱਲ ਰਹੇ ਨੇ। ਅਖਿਲੇਸ਼ ਯਾਦਵ ਤਕਰੀਬਨ 70,000 ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ। ਇਹ ਹਾਲਾਤ ਨੇ ਇਸ ਟਾਈਮ, ਤਾਜ਼ਾ ਹਾਲਾਤ, ਤੇ ਥੋੜੇ ਸਮੇਂ ਤੱਕ ਤੁਹਾਨੂੰ ਪੰਜਾਬ ਦੇ ਵਿੱਚੋਂ ਵੀ ਜਿਹੜੀਆਂ ਕੁਝ ਬ੍ਰੇਕਿੰਗ ਜਿਹੜੀਆਂ ਖਬਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁਰਪ੍ਰੀਤ ਸਿੰਘ ਜੀ, ਜੇਕਰ ਪੰਜਾਬ ਬਾਰੇ ਕੋਈ ਤਾਜ਼ਾ ਜਾਣਕਾਰੀ ਤੁਹਾਡੇ ਕੋਲ ਹੈ ਤਾਂ ਜ਼ਰੂਰ ਸਾਂਝੀ ਕਰਿਓ ਜੀ। ਆਪਾਂ ਬਾਰ-ਬਾਰ ਫਿਰੋਜ਼ਪੁਰ ਦੀ ਗੱਲ ਕਰ ਰਹੇ ਸੀ, ਹਰੇਕ ਜਿੱਧਰ ਵੀ ਜਿਹੜਾ ਵੀ ਪਲੇਟਫਾਰਮ ਖੋਲ ਰਹੇ ਆ, ਫਿਰੋਜ਼ਪੁਰ ਦੀ ਗੱਲ ਮੈਂ ਕਹਿੰਦਾ ਕਿ ਅੰਤ ਤੇ ਜਾਂਦੇ ਜਾਂਦੇ ਫਿਰੋਜ਼ਪੁਰ ਸਭ ਤੋਂ ਹਾਈਲਾਈਟ ਹੋ ਗਈ ਹੈ ਸੀਟ। ਉੱਥੇ ਇੰਨਾ ਫਸਮਾ ਮੁਕਾਬਲਾ ਹੋ ਚੁੱਕਿਆ ਹੈ ਕਿ ਇੱਕ ਨਹੀਂ, ਦੋ ਨਹੀਂ, ਇਕੱਠੇ ਤਿੰਨ ਕੈਂਡੀਡੇਟ ਪੂਰੀ ਬਰਾਬਰੀ ਤੇ ਚੱਲ ਰਹੇ ਨੇ। ਇਹ ਸਭ ਤੋਂ ਦਿਲਚਸਪ ਹੋਊਗੀ ਗੱਲ ਦੇਖਣੀ ਕਿ ਇੱਥੇ ਕੌਣ ਬਾਜ਼ੀ ਮਾਰਦਾ। ਪਰ ਇੱਥੇ ਟੱਕਰ ਜਿਹੜੀ ਮੁਕਾਬਲੇ ਦੀ ਹੋਈ ਹੈ ਉਹਨੇ ਸਭ ਨੂੰ ਹੈਰਾਨ ਕਰ ਦਿੱਤਾ। ਜਿਸ ਤਰ੍ਹਾਂ ਤੁਸੀਂ ਸਭ ਤੋਂ ਪਹਿਲਾਂ ਮੈਂਸ਼ਨ ਕੀਤਾ ਸੀ ਕਿ ਰਾਣਾ ਸੋਢੀ ਹੁਣੀ ਪਹਿਲਾਂ ਛੱਡ ਕੇ ਚਲੇ ਜਾਂਦੇ ਨੇ ਬੂਥ ਨੂੰ, ਤੇ ਉਸ ਤੋਂ ਬਾਅਦ ਵਾਪਸ ਮੈਨੂੰ ਲੱਗਦਾ ਹੁਣ ਤਾਂ ਉਹਨਾਂ ਨੂੰ ਆ ਹੀ ਜਾਣਾ ਚਾਹੀਦਾ। ਨਹੀਂ, ਉਹ ਤਾਂ 1000 ਵੋਟ ਦਾ, ਗੁਰਪ੍ਰੀਤ 1000 ਵੋਟ ਦਾ ਫਰਕ ਰਹਿ ਗਿਆ, ਸਿਰਫ ਦੇ ਨਾਲ ਹੀ ਗੱਲਬਾਤ ਚੱਲ ਰਹੀ ਹੈ, ਸਿਰਫ 1000 ਵੋਟ ਦਾ ਫਰਕ ਹੈ ਜੀ। ਬਿਲਕੁਲ, ਸੋ 1000 ਵੋਟ ਦਾ ਫਰਕ ਰਹਿ ਗਿਆ ਆ। ਦੂਜੇ ਨੰਬਰ ਤੇ ਸੋਢੀ ਆ ਗਏ ਆ, ਤੀਜੇ ਤੇ ਬਰਾੜ ਆ, ਚੌਥੇ ਤੇ ਮਾਨ ਆ, ਗਵਾਇਆ ਜਿਹੜਾ ਆ, ਚਾਰੇ ਦੇ ਚਾਰੇ ਤਕਰੀਬਨ 1.5 ਲੱਖ ਵੋਟ ਲੈ ਕੇ ਜਾ ਚੁੱਕੇ। ਬਰਾਬਰੀ ਦੀ ਗਵਾਇਆ ਸਾਹਿਬ ਤੇ ਮੈਨੂੰ ਲੱਗਦਾ ਸਾਹ ਸੁੱਕਣੇ ਸ਼ੁਰੂ ਹੋ ਚੁੱਕੇ। ਨਹੀਂ, ਇਹ ਬਣਦੇ ਹੀ ਆ ਇੰਨੇ ਸੁੱਕਣੇ। ਇਹ ਡਿਪੈਂਡ ਕਰਦਾ ਹੈ, ਪਰ ਇਹਦੇ ਵਿੱਚ ਵੀ ਇਸ ਟਾਈਮ ਕਿਹੜੇ ਪਾਸੇ ਦੀ ਜਿਹੜੀ ਆ ਉਹ ਐਡ ਹੋਈ ਆ, ਜੇ ਮੇਨ ਸ਼ਹਿਰ ਚ ਹੋਈ ਆ ਕਿ ਦੂਜੇ ਪਾਸੇ ਜਿਹੜੀ ਉਹ ਹੋਈ ਆ, ਪਿੰਡਾਂ ਵਾਲੀ ਹੋਈ ਆ, ਕਿਹੜੀ ਹੋਈ ਹੈ ਇਸ ਦੇ ਵਿੱਚ ਆ। ਬਾਕੀ ਸਰੋਤੇ ਜੇ ਤੁਸੀਂ ਕਾਲ ਕਰਨਾ ਚਾਹੁੰਦੇ ਹੋ ਕਾਲ ਕਰ ਸਕਦੇ ਹੋ 408 272 5200 4082725200 ਦੇ ਉੱਤੇ ਜਿਹੜਾ ਤੁਸੀਂ ਕਾਲ ਕਰ ਸਕਦੇ ਹੋ। ਚਰਨਜੀਤ ਚੰਨੀ ਤੋਂ ਬਾਅਦ ਅਮਰਿਤਪਾਲ ਸਿੰਘ ਦੂਜੇ ਜਿਹੇ ਕੈਂਡੀਡੇਟ ਨੇ ਜਿਨ੍ਹਾਂ ਦੀ ਲੀਡ 1 ਲੱਖ ਤੋਂ ਵੱਧ ਚੁੱਕੀ ਹੈ ਜੀ। ਆਪ ਮਿਲਾ ਇੱਥੇ ਦੱਸ ਦਈਏ, ਮਾਫ ਕਰਨਾ, ਅਮੀਤ ਨਾਲ ਹੀ ਦੱਸ ਦਈਏ ਕਿ ਇੱਥੇ ਵੱਡੀ ਗੱਲ ਇਹ ਹੋ ਗਈ ਹੈ ਕਿ ਹੁਣ 2 ਸੀਟਾਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਹੋ ਗਈਆਂ ਨੇ ਜਿੱਥੇ 1.5 ਲੱਖ ਤੋਂ ਵੱਧ ਦੀ ਲੀਡ ਹੋ ਚੁੱਕੀ ਹੈ। ਪਹਿਲਾਂ ਚਰਨਜੀਤ ਸਿੰਘ ਚੰਨੀ 1.5 ਲੱਖ ਤੋਂ ਵੱਧ ਦੀ ਲੀਡ ਦੇ ਨਾਲ ਅੱਗੇ ਨੇ। ਉਸ ਤੋਂ ਬਾਅਦ ਗੁਰਮੀਤ ਸਿੰਘ ਮੀਤ ਹੇਰ ਸੰਗਰੂਰ ਦੇ ਵਿੱਚ 1.5 ਲੱਖ ਤੋਂ ਵੱਧ ਦੀ ਲੀਡ ਲੈ ਚੁੱਕੇ ਨੇ। 1.5 ਲੱਖ ਦੀ ਜਦੋਂ ਲੀਡ ਹੋ ਜਾਂਦੀ ਹੈ ਤਾਂ ਫਿਰ ਅੰਦਾਜ਼ਾ ਸੁਭਾਵਿਕ ਹੀ ਲਾਇਆ ਜਾ ਸਕਦਾ ਹੈ ਕਿ ਹੁਣ ਇੰਨਾ ਵੱਡਾ ਮਾਰਜਨ ਕੱਢਣਾ, ਤੋੜਨਾ ਬਹੁਤ ਔਖਾ ਹੋ ਜਾਊਗਾ। ਤਕਰੀਬਨ ਆਪਾਂ ਮੰਨ ਸਕਦੇ ਹਾਂ ਕਿ ਇਹ ਕਲੀਅਰ ਹੁੰਦੀਆਂ ਜਾਪ ਰਹੀਆਂ ਨੇ ਸੀਟਾਂ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸੀ ਭਾਈ ਅਮਰਿਤਪਾਲ ਸਿੰਘ ਹੋਣਾ ਵਾਲੀ ਸੀਟ ਦੀ, ਉੱਥੇ 1,14,000 ਤਕਰੀਬਨ 15,000 ਦਾ ਫਰਕ ਪੈ ਚੁੱਕਾ ਹੈ। 1,15,000 ਵੋਟਾਂ ਦਾ ਫਰਕ ਪਾ ਦਿੱਤਾ ਗਿਆ ਹੈ। ਤੇ ਉੱਥੇ ਵਿਰਸਾ ਸਿੰਘ ਬਲਟੋਹਾ ਸਵੇਰ ਤੋਂ 5ਵੇਂ ਨੰਬਰ ਤੇ ਤੱਕ 5ਵੇਂ ਸਥਾਨ ਤੇ ਹੀ ਅਟਕੇ ਹੋਏ ਨੇ। ਉਹਨਾਂ ਤੋਂ ਅੱਗੇ ਸਗੋਂ ਭਾਰਤੀ ਜਨਤਾ ਪਾਰਟੀ ਵਾਲਾ ਕੈਂਡੀਡੇਟ ਉਹਨਾਂ ਤੋਂ ਅੱਗੇ ਲੰਘ ਗਿਆ। ਉਹਨਾਂ ਦੇ ਇਹਦੇ ਵਿੱਚ ਸੌਰੀ ਸੰਗਰੂਰ ਵਾਲੀ ਦੇ ਵਿੱਚ ਦੱਸਦੇ ਜਾਈਏ, ਝੂਨਾ ਰਿਪੋਰਟ ਜਿਹੜੀ ਕਮੇਟੀ ਬਣੀ ਸੀ ਉਹ ਉੱਥੇ 5ਵੇਂ ਨੰਬਰ ਤੇ ਆ, 51,000 ਵੋਟ ਸੰਗਰੂਰ ਦੇ ਵਿੱਚ। ਉਹਨਾਂ ਤੋਂ ਵੱਧ ਵੋਟ ਇੱਥੇ ਵੀ ਅਰਵਿੰਦ ਖੰਨਾ ਜਿਹੜਾ ਉਹ 1,13,000 ਵੋਟ ਤੇ ਚੌਥੇ ਨੰਬਰ ਦੇ ਉੱਤੇ ਭਾਜਪਾ ਜਿਹੜੀ ਉਹ ਚੱਲ ਰਹੀ ਆ। ਸੁਖਪਾਲ ਖਹਿਰਾ ਤੇ ਸਿਮਰਨਜੀਤ ਮਾਨ ਦੇ ਵਿੱਚ ਟੋਟਲ ਡਿਵਾਈਡ ਹੋ ਗਈ ਆ ਵੋਟ 50-50%। ਦੋਨਾਂ ਨੂੰ 1.5 ਲੱਖ ਵੋਟ ਜਿਹੜੀ ਇਸ ਟਾਈਮ ਉਹ ਪਈ ਹੈਗੀ ਆ, ਤੇ ਉਸ ਦਾ ਜਿਹੜਾ ਪੂਰਾ ਫਾਇਦਾ ਆ ਮੀਤ ਹੇਰ ਨੂੰ ਕਹਿ ਸਕਦੇ ਆ ਵੀ ਉਹ ਮਿਲਿਆ ਆ। ਇੱਕ ਹੋਰ ਜੇ ਇਸ ਚੀਜ਼ ਤੇ ਗੱਲ ਕਰਨੀ ਹੋਵੇ, ਜਿਸ ਤਰੀਕੇ ਦੇ ਨਾਲ ਹੁਣੇ ਰਾਜ ਜੀ ਨੇ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ 50-50 ਵੋਟ ਵੰਡੀ ਗਈ ਹੈ, ਵੋਟ ਸ਼ੇਅਰ ਹੋ ਗਈ ਹੈ। ਇੱਥੇ ਸੁਖਪਾਲ ਖਹਿਰਾ ਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਇੱਥੋਂ ਨਹੀਂ ਲੜਨਾ ਚਾਹੀਦਾ ਸੀ। ਇਸ ਤਰੀਕੇ ਦੇ ਨਾਲ ਉਹ ਸਿਮਰਨਜੀਤ ਮਾਨ ਹੋਣਾ ਦੀ ਵੋਟ ਤੋੜਨਗੇ। ਹੁਣ ਇਹ ਗੱਲ ਚੱਲੂਗੀ ਕਿ ਇਹ ਇਦਾਂ ਜੇ ਸੁਖਪਾਲ ਖਹਿਰਾ ਨਾ ਕਰਦੇ ਤਾਂ ਸ਼ਾਇਦ ਸਿਮਰਨਜੀਤ ਮਾਨ ਟੱਕਰ 'ਚ ਅੱਗੇ ਹੁੰਦੇ, ਜਾਂ ਟੱਕਰ 'ਚ ਘੱਟੋ ਘੱਟ 1.5 ਲੱਖ ਵੋਟ ਦਾ ਫਰਕ ਤਾਂ ਨਹੀਂ ਪੈਂਦਾ। ਇਹਨੂੰ ਆਪਾਂ ਜੇ ਆਂਕਣਾ ਹੋਵੇ ਤਾਂ ਕਿੱਦਾਂ ਆਂਕੀਏ? ਨਹੀਂ, ਦੇਖੋ ਇੱਕ ਗੱਲ ਤਾਂ ਹੈ ਕਿ ਦੋਨਾਂ ਦੀ ਰਾਜਨੀਤੀ ਜਿਹੜੀ ਉਹ ਇੱਕੋ ਤਰ੍ਹਾਂ ਦੀ ਹੈ। ਗੁਰਪ੍ਰੀਤ ਪੰਥਕ ਮਾਮਲਿਆਂ ਉੱਤੇ ਦੋਨੇ ਬਹੁਤ ਜ਼ਿਆਦਾ ਐਕਟਿਵ ਨੇ। ਸਿਮਰਜੀਤ ਸਿੰਘ ਮਾਨ ਖੁੱਲ ਕੇ ਖਾਲਿਸਤਾਨ ਦੀ ਗੱਲ ਕਰਦੇ ਨੇ, ਪਰ ਦੂਜੇ ਪਾਸੇ ਜਿਹੜੇ ਸੁਖਪਾਲ ਖਹਿਰਾ ਨੇ ਬੇਸ਼ੱਕ ਖਾਲਿਸਤਾਨ ਦੀ ਗੱਲ ਕਰਨ ਨਾ ਕਰਨ, ਪਰ ਉਹ ਪੰਜਾਬ ਦੇ ਵਿੱਚੋਂ ਉਹਨਾਂ
ਦੋ ਲੀਡਰਾਂ ਦੇ ਵਿੱਚ ਇੱਕ ਆਉਂਦੇ ਨੇ ਡਾਕਟਰ ਧਰਮਵੀਰ ਗਾਂਧੀ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੁੰਡਿਆਂ ਦੇ ਉੱਤੇ ਪਰਚੇ ਪਏ ਸੀ UAPA ਦੇ। ਇਹ ਪੰਜਾਬ ਦੇ ਵਿੱਚ ਦੋ ਬੰਦੇ ਬੋਲੇ ਸੀ, NSA ਦੇ ਉਲਟ ਬੋਲੇ ਸੀਗੇ, NSA ਦੇ ਉਲਟ, ਤੇ ਅੰਮ੍ਰਿਤਪਾਲ ਸਿੰਘ ਦੇ ਵੀ ਸਮਰਥਨ ਦੇ ਵਿੱਚ ਬੋਲੇ ਉਹ। ਹਾਂਜੀ, ਕਾਂਗਰਸ ਪਾਰਟੀ ਦੇ ਉਹਨਾਂ ਨੂੰ ਕਹਿੰਦੇ ਸੀ ਵੀ ਇੱਥੇ ਹੋਣਾ ਚਾਹੀਦਾ। ਹਾਂਜੀ, ਕਾਂਗਰਸ ਦੇ ਜਿਹੜੇ ਦੂਜੇ ਲੀਡਰ ਆ ਉਹਨਾਂ ਦੀ ਜਿਹੜੀ ਬੋਲੀ ਆ ਉਹ ਬਿਲਕੁਲ ਸਟੇਟ ਵਾਲੀ ਹੁੰਦੀ ਆ। ਬਹੁਤ ਸਾਰੇ ਲੀਡਰ ਤੁਹਾਨੂੰ ਮਿਲਣਗੇ ਅਜਿਹੇ ਜਿਹੜੇ ਹਿੰਦੂਤਵ ਦੀ ਰਾਜਨੀਤੀ ਨੂੰ ਟੋਹ ਕਰਦੇ ਆ ਜਾਂ ਉਸ ਤਰੀਕੇ ਦੀ ਰਾਜਨੀਤੀ ਗੱਲ ਕਰਦੇ ਆ, ਪਰ ਔਨ ਦੀ ਰਿਕਾਰਡ ਇਹ ਚੀਜ਼ਾਂ ਨੇ, ਰਿਕਾਰਡ ਦਾ ਪਾਰਟ ਨੇ ਕਿ ਉਹਨਾਂ ਨੇ UAP ਦੇ ਉੱਤੇ, ਉਹਨਾਂ ਨੇ NSA ਦੇ ਉੱਤੇ ਖੁੱਲ ਕੇ ਗੱਲ ਰੱਖੀ ਹੈ। ਤੇ ਮੇਰਾ ਖਿਆਲ ਹੈ ਕਿ ਜਦੋਂ ਸੇਮ ਥਾਟ ਪ੍ਰੋਸੈਸ ਦੇ ਬੰਦੇ ਇੱਕੋ ਕਨਸਟੀਚੁਐਂਸੀ ਦੇ ਵਿੱਚੋਂ ਲੜਦੇ ਆ ਤਾਂ ਵੋਟਰ ਲਈ ਬਹੁਤ ਔਖਾ ਉਹਦੇ ਵਿੱਚ ਫੈਸਲਾ ਕਰਨਾ। ਵੋਟਰ ਸਭ ਤੋਂ ਜ਼ਿਆਦਾ, ਜੇ ਹੁਣ ਆਪਾਂ ਸਟਾਕ ਮਾਰਕੀਟ ਦੀ ਗੱਲ ਕਰਦੇ ਜਾਈਏ ਤੇ ਇੱਕ ਦਿਨ ਦੇ ਵਿੱਚ 14 ਲੱਖ ਕਰੋੜ ਦਾ ਜਿਹੜਾ ਵਾਧਾ ਹੋ ਗਿਆ। ਪਹਿਲਾਂ ਹੋਇਆ ਸੀ ਜਦੋਂ ਐਗਜ਼ਿਟ ਪੋਲ ਆਏ, ਅੱਜ 13 ਲੱਖ ਕਰੋੜ ਦਾ ਜਿਹੜਾ ਘਾਟਾ ਨਿਵੇਸ਼ਕਾਂ ਨੂੰ ਹੋ ਚੁੱਕਾ ਹੈ। ਉਹ ਅੱਛਾ, ਰਗੜ ਤੇ ਫੜ ਕੇ। ਹਾਂਜੀ, ਉਹਨਾਂ ਨੂੰ ਰਗੜਾ ਮੋਦੀ ਨੂੰ ਯਾਦ ਰੱਖੂਗੇ। ਬਿਲਕੁਲ ਬਿਲਕੁਲ। ਨਹੀਂ ਦੇਖੋ, ਇਹ ਜਿਹੜੀ ਮੈਂ ਉਦੋਂ ਵੀ ਜਿਹੜਾ ਮਿੰਟੂ ਤੋਂ ਸਵਾਲ ਪੁੱਛਣ ਦਾ ਮਕਸਦ ਹੀ ਇਹ ਸੀ ਵੀ ਇਹ ਸ਼ਰੇਆਮ ਹੀ ਲੱਗ ਰਿਹਾ ਆ ਵੀ ਇਹ ਪਲਾਨਡ ਸੀਗਾ ਵੀ ਜਾਂਦੇ ਜਾਂਦੇ ਭੱਜਦੇ ਚੋਰ ਦੀ ਲੰਗੋਟੀ ਹੋਈ ਸੀ। ਸੋ ਕਾਰਨ ਇਹ ਆ ਵੀ ਕਹਿੰਦੇ 10 ਚੈਨਲ ਉਹਨਾਂ ਦੇ ਆ, ਭਾਜਪਾ ਵਾਲਿਆਂ ਨੇ ਖਰੀਦਿਓ ਤੇ ਉਹਨਾਂ ਨੇ ਝੂਠੇ ਐਗਜ਼ਿਟ ਪੋਲ ਸ਼ੋ। ਬਿਲਕੁਲ, ਉਹਨਾਂ ਦੇ ਘਰੇ ਬਣੇ ਐਗਜ਼ਿਟ ਪੋਲ ਜਿਹੜੇ ਉਹ ਪੇਸ਼ ਕੀਤੇ ਗਏ ਤੇ ਜਿਹੜਾ ਵਹਿਮਾਂ ਦਾ ਡਾਕਟਰ ਸਾਡੇ ਕੋਲ ਸੀ ਮਨਦੀਪ ਪੁੰਨੀਆ, ਉਹਦੇ ਸਾਰੇ ਵਹਿਮ ਕੱਢੇ ਤੇ ਉਹਦੀ ਕੱਲੀ ਗੱਲ ਤਕਰੀਬਨ ਸਾਬਤ ਹੋਈ ਹੈ, ਸੱਚ ਸਹੀ ਸਾਬਤ ਹੋ ਰਹੀ ਹੈ। ਤਕਰੀਬਨ 95% ਉਹਨਾਂ ਦੀਆਂ ਗੱਲਾਂ ਸੱਚ ਹੀ ਹੋਈਆਂ ਨੇ। ਇੱਥੇ ਮੈਂ ਚਾਹੂੰਗਾ ਕਿ ਆਪਾਂ 2 ਮਿੰਟ ਲੈ ਕੇ ਇੱਕ ਵਾਰੀ ਪੰਜਾਬ ਦੀਆਂ 13 ਸੀਟਾਂ ਤੇ ਖੇਤਰੀ ਪਾਰਟੀ ਸ਼ੁਰੂ ਤੋਂ ਅਖਵਾਉਣ ਵਾਲੀ ਤੇ ਪੰਥਕ ਪਾਰਟੀ ਅਖਵਾਉਣ ਵਾਲੀ ਇਹ ਕਹਿਣ ਵਾਲੀ ਕਿ ਪੰਥ ਦੀ ਨੁਮਾਇੰਦਗੀ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰਦੀ ਹੈ, ਉਹ ਪਾਰਟੀ ਦਾ ਇੱਕ ਵਾਰੀ ਆਪਾਂ ਐਨਾਲਾਈਜ਼ ਕਰ ਲਈਏ 13 ਸੀਟਾਂ ਤੇ ਫਿਰ ਅਗਲੀ ਗੱਲ ਤੋਰਾਂਗੇ। ਦੇਖਦੇ ਹਾਂ ਕਿ ਉਹ ਭਾਜਪਾ ਤੋਂ ਅੱਗੇ ਨੇ ਜਾਂ ਪਿੱਛੇ ਨੇ, ਜਾਂ ਹੁਣ ਭਾਜਪਾ ਨੂੰ ਕਿਵੇਂ ਟੱਕਰਨਗੇ ਜਦੋਂ ਇੱਕ ਵਾਰੀ ਟੱਕਰਨਾ ਪੈਂਦਾ। ਮੰਨ ਲਓ ਇੱਕ ਵੀ ਸੀਟ ਜਿੱਤ ਜਾਂਦੇ, ਉੱਥੇ ਟੱਕਰਨਾ ਤਾਂ ਪਊਗਾ, ਫਿਰ ਕਿਵੇਂ ਟੱਕਰਨਗੇ ਇੱਕ ਸੀਟ ਤੇ ਆਪਾਂ ਇੱਕ ਵਾਰ ਦੇਖ ਲੈਂਦੇ ਹਾਂ। ਜੇ ਆਪਾਂ ਸਭ ਤੋਂ ਪਹਿਲਾਂ ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਤੋਂ ਕਿਤੇ ਅੱਗੇ ਭਾਜਪਾ ਦੇ ਕੈਂਡੀਡੇਟ ਨੇ। ਦਿਨੇਸ਼ ਬੱਬੂ ਦੂਸਰੇ ਨੰਬਰ ਤੇ ਨੇ, ਉੱਥੋਂ ਬਹੁਤ ਵੱਡੀ ਗਿਣਤੀ ਦੇ ਨਾਲ। ਮੈਂ ਕਹਿਣ ਦਾ ਮਤਲਬ ਕਿ ਸੁਖਜਿੰਦਰ ਰੰਧਾਵਾ ਨੂੰ ਉਹ ਟੱਕਰ ਦੇ ਰਹੇ ਨੇ, ਨਾ ਕਿ ਸ਼੍ਰੋਮਣੀ ਡਾਕਟਰ ਚੀਮਾ। ਜਿਹੜੇ ਦਲਜੀਤ ਸਿੰਘ ਚੀਮਾ ਨੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੂੰ ਮਹਿਜ 40,000 ਵੋਟ ਪਈ ਹੈ। ਦਿਨੇਸ਼ ਬੱਬੂ ਨੂੰ 1,49,000 ਤੇ ਸੁਖਜਿੰਦਰ ਰੰਧਾਵਾ 1,86,000 ਤੇ ਜਿਹੜਾ ਸ਼ਹਿਰੀ ਕਲਸੀ ਆ ਆਮ ਆਦਮੀ ਪਾਰਟੀ, ਉਹ ਤੀਜੇ ਨੰਬਰ ਦੇ ਉੱਤੇ ਜਿਹੜਾ ਉਹ 1,37,000। ਸੋ ਚੀਮਾ ਸਾਹਿਬ ਬਿਆਨ ਤਾਂ ਠੀਕ ਆ, ਵਧੀਆ ਦੇ ਲੈਂਦੇ ਆ, ਪਰ ਗੱਲ ਨਹੀਂ ਬਣੀ। ਇਹ ਜਿਹੜੀ ਆਪਾਂ ਆਫਿਸ ਸਾਹਮਣੇ ਨੇ, ਇਹ ਖਾਸ ਤੌਰ ਤੇ ਇਹਨਾਂ ਨੂੰ ਆਫਿਸ ਚਲਾਉਣਾ ਬਹੁਤ ਚੰਗੇ ਤਰੀਕੇ ਨਾਲ ਆਉਂਦਾ ਹੈ, ਡਾਕਟਰ ਦੀ ਪ੍ਰੈਕਟਿਸ ਕਰਦੇ ਰਹੇ ਨੇ। ਅਗਲੀ ਸੀਟ ਤੇ ਚੱਲੀਏ ਤਾਂ ਅੰਮ੍ਰਿਤਸਰ ਦੀ ਗੱਲ ਕਰੀਏ, ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਤੋਂ ਪੂਰੀ ਤਰ੍ਹਾਂ ਪਛੜ ਰਹੀ ਹੈ। ਤੀਜੇ ਨੰਬਰ ਤੇ ਤਰਨਜੀਤ ਸਿੰਘ ਸੰਧੂ ਸਮੁੰਦਰੀ ਹੋਣੀ ਨੇ, ਅਤੇ ਉਹਨਾਂ ਤੋਂ ਪਿੱਛੇ ਚੌਥੇ ਨੰਬਰ ਤੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੇ। ਇੱਥੇ ਵੀ ਫਰਕ ਪਾ ਕੇ ਅੱਗੇ ਨਿਕਲ ਗਈ ਭਾਰਤੀ ਜਨਤਾ ਪਾਰਟੀ। ਕਹਿਣ ਦਾ ਮਤਲਬ ਕਿ ਹੁਣ ਤੱਕ 2 ਸੀਟਾਂ ਆਪਾਂ ਦੇਖੀਆਂ ਨੇ ਤੇ ਦੋਨੋਂ ਸੀਟਾਂ ਤੇ ਭਾਜਪਾ ਅੱਗੇ ਹੈ। ਜੇ ਮੰਨ ਲਓ ਅੱਜ ਹੀ ਸਮਝੌਤੇ ਦੀ ਗੱਲ ਕਰਨੀ ਹੋਵੇ ਤਾਂ ਭਾਜਪਾ ਇਹਨਾਂ ਤੋਂ ਅੱਗੇ ਜਾ ਰਹੀ ਹੈ। ਖੇਤਰੀ ਪਾਰਟੀ ਹੋਣ ਦਾ ਮਾਣ ਜਾਂ ਖੇਤਰੀ ਪਾਰਟੀ ਹੋ ਕੇ ਆਪਣਾ ਆਧਾਰ ਦਰਸਾਉਣ ਵਾਲੀ ਪਾਰਟੀ ਇਸ ਸਮੇਂ ਪੂਰੀ ਤਰੀਕੇ ਦੇ ਨਾਲ ਪਛੜਦੀ ਹੋਈ ਭਾਰਤੀ ਜਨਤਾ ਪਾਰਟੀ ਦੇ ਕੋਲੋਂ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਗੱਲ ਹੁਸ਼ਿਆਰਪੁਰ ਦੀ ਜੇਕਰ ਕਰੀਏ, ਹੁਸ਼ਿਆਰਪੁਰ ਚ ਵੀ ਬਿਲਕੁਲ ਸੇਮ ਸਥਿਤੀ ਹੈ ਅੰਮ੍ਰਿਤਸਰ ਵਰਗੀ। ਇੱਥੇ ਵੀ ਤੀਜੇ ਨੰਬਰ ਤੇ ਸੋਮ ਪ੍ਰਕਾਸ਼ ਹੋਣਾ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਤੀਜੇ ਨੰਬਰ ਤੇ ਨੇ। ਉਹਨਾਂ ਤੋਂ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਸੋਹਣ ਸਿੰਘ ਠੰਡਲ ਨੇ ਤੀਜੇ ਨੰਬਰ ਤੇ ਭਾਜਪਾ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ। ਹੁਣ ਤੱਕ ਆਪਾਂ 3 ਸੀਟਾਂ ਦਾ ਦੌਰਾ ਕਰ ਚੁੱਕੇ ਹਾਂ, ਤਿੰਨੋਂ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਕਰ ਦਿੱਤਾ ਹੈ ਭਾਜਪਾ ਨੇ। ਉਸ ਤੋਂ ਬਾਅਦ ਜੇਕਰ ਅਗਲੀ ਸੀਟ ਆਪਾਂ ਖਡੂਰ ਸਾਹਿਬ ਦੀ ਦੇਖਣੀ ਹੋਵੇ ਤਾਂ ਖਡੂਰ ਸਾਹਿਬ ਦੇ ਵਿੱਚ ਵੀ ਸੇਮ ਸਥਿਤੀ ਹੈ। ਇੱਥੇ ਦੋਵੇਂ ਪਾਰਟੀਆਂ ਥੋੜਾ ਪਛੜ ਜ਼ਰੂਰ ਗਈਆਂ ਨੇ। ਚੌਥੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਮਨਜੀਤ ਸਿੰਘ ਮੰਨਾ ਨੇ ਅਤੇ 5ਵੇਂ ਨੰਬਰ ਤੇ ਜਾ ਕੇ ਵਿਰਸਾ ਸਿੰਘ ਬਲਟੂਹਾ ਆਉਂਦੇ ਨੇ, ਜਿਹੜੇ ਕਿ ਪੰਥਕਤਾ ਦੀ ਗੱਲ ਕਰਦੇ ਨੇ, ਪੰਥਕ ਹੋਣ ਦਾ ਦਾਅਵਾ ਕਰਦੇ ਨੇ। ਗੱਲ ਜੇਕਰ ਜਲੰਧਰ ਦੀ ਕਰੀਏ ਤਾਂ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੂਜੇ ਨੰਬਰ ਤੇ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਕਿ ਕਾਂਗਰਸ ਤੋਂ ਤਾਜੇ ਲਿਆਂਦੇ ਗਏ ਤੇ ਚਰਨਜੀਤ ਸਿੰਘ ਚੰਨੀ ਹੁਣਾਂ ਦੇ ਰਿਸ਼ਤੇ ਦੇ ਵਿੱਚ ਕੁੜਮ ਲੱਗਦੇ ਨੇ,
ਉਹ ਮਹਿੰਦਰ ਸਿੰਘ ਕੇਪੀ ਹੁਣੀ ਜਿਹੜੇ ਨੇ ਉਹ ਚੌਥੇ ਸਥਾਨ ਤੇ ਨੇ। ਮਤਲਬ ਕਿ ਜਿੰਨੇ ਵੀ ਹੁਣ ਆਪਾਂ ਹੁਣ ਤੱਕ ਦੇਖੇ ਨੇ ਹਲਕੇ ਭਾਜਪਾ ਅੱਗੇ ਆ ਤੇ ਅਕਾਲੀ ਦਲ ਪਿੱਛੇ ਆ। ਬਿਲਕੁਲ ਜੀ ਅਕਾਲੀ ਦਲ ਪਿੱਛੇ ਆ। ਹੁਣ ਅਗਲੀ ਸੀਟ ਦਾ ਦੌਰਾ ਆਪਾਂ ਜੇ ਕਰੀਏ, ਗੱਲ ਆਨੰਦਪੁਰ ਸਾਹਿਬ ਦੀ ਕਰ ਲੈਂਦੇ ਆ। ਆਨੰਦਪੁਰ ਸਾਹਿਬ ਦੀ ਸੀਟ ਦੇ ਉੱਪਰ ਤੀਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਹੈ, ਚੌਥੇ ਨੰਬਰ ਤੇ ਪ੍ਰੇਮ ਸਿੰਘ ਚੰਦੂ ਮਾਜਰਾ ਨੇ। ਕਹਿਣ ਦਾ ਮਤਲਬ ਇੱਕ ਫੇਰ ਨਵੀਂ ਸੀਟ, ਫੇਰ ਉਹੀ ਸਥਿਤੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਜਿਹੜੀ ਕਿ ਕਿੱਥੋਂ ਪੰਥਕਤਾ ਦੀ ਗੱਲ ਤੋਂ ਤੁਰੇ ਅਤੇ ਫਿਰ ਇੱਕ ਸਿਰਫ ਤੇ ਸਿਰਫ ਬਿਜ਼ਨਸ ਬਣ ਕੇ ਰਹਿ ਗਿਆ। ਗੱਲ ਲੁਧਿਆਣੇ ਦੀ ਜੇਕਰ ਕਰੀਏ, ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਦੂਜੇ ਨੰਬਰ ਤੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚੌਥੇ ਨੰਬਰ ਤੇ ਨੇ। ਤੀਜੇ ਨੰਬਰ ਤੇ ਇੱਥੇ ਜਗ੍ਹਾ ਲੈ ਲਈ ਹੈ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ ਹੋਣਾ ਨੇ। ਤੇ ਇਸ ਤੋਂ ਬਾਅਦ ਇਹ ਜਿੱਦੇ ਵੀ ਹੁਣ ਤੱਕ ਦੇਖ ਚੁੱਕੇ ਆ ਸਾਰਿਆਂ 'ਚ ਸੇਮ ਸਥਿਤੀ ਹੈ। ਗੱਲ ਕਰ ਲਈਏ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਸੇਮ ਸਥਿਤੀ ਹੈ। ਚੌਥੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਤੇ ਮਾਫ ਕਰਨਾ ਤੀਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਕਰਮਜੀਤ ਸਿੰਘ ਖਾਲਸਾ ਮੌਜੂਦ ਨੇ। ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਹੈ, ਹੁਣ ਆਉਂਦੇ ਆ ਪਟਿਆਲੇ ਦੇ। ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਦੀ ਥੋੜੀ ਦੂਰੀ ਹੈ। ਜਦੋਂ ਉੱਥੇ ਜਾਂਦੇ ਆ ਉੱਥੇ ਦੇਖਦੇ ਆ ਸਥਿਤੀ, ਤਾਂ ਭਾਰਤੀ ਜਨਤਾ ਪਾਰਟੀ ਉੱਥੇ ਵੀ ਤੀਜੇ ਨੰਬਰ ਤੇ ਹੈ, ਸ਼੍ਰੋਮਣੀ ਅਕਾਲੀ ਦਲ ਉੱਥੇ ਵੀ ਚੌਥੇ ਨੰਬਰ ਤੇ ਹੈ। ਤਕਰੀਬਨ ਐਵਰੇਜ ਵੀ ਜੇ ਕੱਢਣੀ ਹੋਵੇ ਤਾਂ 99% ਦੀ ਐਵਰੇਜ ਹੋ ਜੂਗੀ ਵੀ ਜਿਸ ਤਰੀਕੇ ਦੇ ਨਾਲ ਤੀਜਾ ਚੌਥਾ ਇਹਨਾਂ ਨੇ ਜਗ੍ਹਾ ਮੱਲੀ ਹੋਈ ਹੈ। ਤੇ ਜਦੋਂ ਗੱਲ ਆਪਾਂ ਸੰਗਰੂਰ ਦੀ ਕਰਦੇ ਆ, ਸੰਗਰੂਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲੋਂ ਅੱਗੇ ਹੈ। ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਭਾਰਤੀ ਜਨਤਾ ਪਾਰਟੀ ਹੈ। ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਨੇ, ਜਿਨ੍ਹਾਂ ਨੇ ਝੁੰਦਾ ਕਮੇਟੀ ਦੀ ਰਿਪੋਰਟ ਲਿਆਂਦੀ ਸੀ ਤੇ ਕਿਹਾ ਸੀ ਕਿ ਜਿਹੜੇ ਸੁਖਬੀਰ ਬਾਦਲ ਹੋਣੇ ਨੇ ਉਹਨਾਂ ਨੂੰ ਲਾਉਣਾ ਪਊਗਾ ਫੇਰ ਹੀ ਕੁਝ ਬਣੂਗਾ। ਤੇ ਉਸ ਤੋਂ ਬਾਅਦ ਕੀ ਹੋਇਆ, ਉਹ ਕਿੱਥੇ ਗਈ ਰਿਪੋਰਟ? ਉਹ ਡਸਟਬਿਨ ਦੇ ਵਿੱਚ ਗਈ ਜਾਂ ਫਿਰ ਉਹ ਕਿਸੇ ਨੇ ਦੱਬ ਲਈ, ਇਸ ਦਾ ਕੁਝ ਨਹੀਂ ਪਤਾ ਲੱਗਾ। ਪਰ ਉਹ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਗਈ ਉੱਥੋਂ ਢੀਂਡਸਿਆਂ ਨੂੰ ਨਾਰਾਜ਼ ਕਰਕੇ। ਪਰ ਉਹ ਵੀ ਇਸ ਸਮੇਂ 5ਵੇਂ ਨੰਬਰ ਤੇ ਚੱਲ ਰਹੇ ਨੇ। ਦੱਸ ਦਈਏ ਕਿ ਇੱਥੇ ਵੀ ਭਾਰਤੀ ਜਨਤਾ ਪਾਰਟੀ ਦਾ ਹੱਥ ਉੱਤੇ ਹੈ, ਭਾਰਤੀ ਜਨਤਾ ਪਾਰਟੀ ਅੱਗੇ ਹੈ। ਫਰੀਦਕੋਟ ਦੀ ਜੇਕਰ ਗੱਲ ਕਰੀਏ, ਫਰੀਦਕੋਟ ਦੇ ਵਿੱਚ ਇੱਕੋ ਇੱਕ ਮੈਨੂੰ ਏਦਾਂ ਦੀ ਹੁਣ ਤੱਕ ਸੀਟ ਨਜ਼ਰ ਆਈ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਘੱਟੋ ਘੱਟ ਅੱਗੇ ਹੈ ਭਾਰਤੀ ਜਨਤਾ ਪਾਰਟੀ ਤੋਂ, ਸਿਰਫ ਇੱਕੋ ਇੱਕ ਸੀਟ ਹੈ। ਰਾਜਵਿੰਦਰ ਸਿੰਘ ਧਰਮਕੋਟ ਹੰਸਰਾਜ ਹੰਸ ਨਾਲੋਂ ਅੱਗੇ ਹੈ ਤੇ ਹੰਸਰਾਜ ਹੰਸ ਕਰਕੇ ਉਹ ਪਿੱਛੇ ਹੋ ਗਿਆ। ਸ਼ਾਇਦ ਕੋਈ ਹੋਰ ਉਮੀਦਵਾਰ ਹੁੰਦਾ ਤਾਂ ਸ਼ਾਇਦ ਇੱਥੇ ਵੀ ਉਹਨਾਂ ਨੇ ਪਛਾੜ ਦੇਣਾ ਸੀਗਾ। ਜੀ ਇੱਥੇ ਵੀ ਤਕਰੀਬਨ
ਸੋ ਮਾਫੀ ਚਾਹੁੰਦੇ ਆ ਜਿਹੜਾ ਤੁਹਾਡੇ ਨਾਲ ਸੰਪਰਕ ਟੁੱਟਿਆ ਸੀ, ਰਾਬਤਾ ਟੁੱਟਿਆ ਸੀ। ਇੱਕ ਵਾਰ ਮੁੜ ਤੋਂ ਗੱਲਬਾਤ ਨੂੰ ਸ਼ੁਰੂ ਕਰਦੇ ਆ। ਸੋ ਗੱਲ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੀ, ਜਿਹੜੀ ਕਿ 13 ਦੇ ਵਿੱਚੋਂ 11 ਸੀਟਾਂ ਦੇ ਉੱਪਰ ਕਹਿ ਸਕਦੇ ਆ ਕਿ ਪੂਰੀ ਤਰੀਕੇ ਦੇ ਨਾਲ ਭਾਜਪਾ ਤੋਂ ਪਛੜ ਰਹੀ ਹੈ, ਜਿਹਦੇ ਨਾਲ ਗੱਠਜੋੜ ਨਾ ਕਰਨ ਤੇ ਆਪਣਾ ਹੱਥ ਉੱਤੇ ਹੋਣ ਦਾ ਸ਼੍ਰੋਮਣੀ ਅਕਾਲੀ ਦਲ ਬਾਰ-ਬਾਰ ਦਾਅਵਾ ਕਰ ਰਹੀ ਸੀ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਜਾਂ ਫਿਰ ਕਰਤਾ ਧਰਤਾ ਨੇ ਜਿਹੜੇ, ਉਹਨਾਂ ਦੇ ਵੱਲੋਂ ਇਹ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਗੱਠਜੋੜ ਅਸੀਂ ਖੁਦ ਨਹੀਂ ਕੀਤਾ, ਅਸੀਂ ਪੰਜਾਬ ਦੇ ਵਿੱਚ ਜਿਹੜੀ ਖੁਸ਼ੀ ਹੋਈ ਆਪਣੀ ਵੋਟ ਹੈ, ਆਪਣਾ ਆਧਾਰ ਜਿਹੜਾ ਸਾਡਾ ਖੁੱਸ ਚੁੱਕਿਆ ਹੈ, ਉਸ ਦੀ ਅਸੀਂ ਮੁੜ ਤੋਂ ਬਹਾਲੀ ਕਰਾਂਗੇ, ਲੋਕਾਂ ਦੇ ਵਿੱਚ ਵਿਚਰਾਂਗੇ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਰਤਾ ਧਰਤਾ ਨੇ, ਪਰ ਸੁਖਬੀਰ ਸਿੰਘ ਬਾਦਲ ਉਹ ਤਾਂ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਮੇਰਾ ਜਿੱਤਣਾ ਇਸ ਸਮੇਂ ਏਜੰਡਾ ਹੀ ਨਹੀਂ ਹੈ। ਕਹਿੰਦੇ ਬੇਸ਼ੱਕ ਮੈਂ 27 ਚ ਵੀ ਨਾ ਜਿੱਤਾਂ, ਬੇਸ਼ੱਕ ਉਹ 24 ਦੀ ਵੀ ਗੱਲ ਕਰਦੇ ਨੇ ਕਿ ਬੇਸ਼ੱਕ 24 ਚ ਵੀ ਨਾ ਜਿੱਤਾਂ, 27 ਚ ਵੀ ਨਾ ਜਿੱਤਾਂ, ਮੇਰਾ ਪੰਥ ਵੱਲੋਂ ਖੁੱਸੇ ਹੋਏ ਜਿਹੜੇ ਭਰੋਸੇ ਨੂੰ ਬਹਾਲ ਕਰਨਾ ਮੇਰਾ ਏਮ ਰਹੂਗਾ। ਇਸ ਗੱਲ ਤੇ ਉਹਨਾਂ ਨੇ ਡਟ ਕੇ ਪਹਿਰਾ ਦੇਣ ਦੀ ਗੱਲ ਤਾਂ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਭਾਜਪਾ ਤਾਂ ਲੇਲੜੀਆਂ ਕੱਢ ਰਹੀ ਸੀ ਸਾਡੇ ਨਾਲ ਗੱਠਜੋੜ ਕਰਨ ਦੇ ਲਈ, ਪਰ ਅਸੀਂ ਉਹਨਾਂ ਦੇ ਨਾਲ ਕੋਈ ਵੀ ਗੱਠਜੋੜ ਨਹੀਂ ਕੀਤਾ। ਅਸੀਂ ਬਿਲਕੁਲ ਉਹਨਾਂ ਨੂੰ ਨਕਾਰ ਦਿੱਤਾ ਕਿ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਗੱਠਜੋੜ ਨਹੀਂ ਕੀਤਾ ਜਾਊਗਾ। ਪਰ ਜਦੋਂ ਹੁਣ ਸਥਿਤੀ ਦੇਖ ਰਹੇ ਹਾਂ, ਸਥਿਤੀ ਬਿਲਕੁਲ ਤੁਹਾਡੇ ਸਾਹਮਣੇ ਸਪਸ਼ਟ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਸਮੇਂ 11 ਸੀਟਾਂ ਦੇ ਉੱਪਰ ਭਾਜਪਾ ਪੂਰੇ ਤਰੀਕੇ ਦੇ ਨਾਲ ਅੱਗੇ ਚੱਲ ਰਹੀ ਹੈ। ਅਤੇ ਜਿਹੜੀ ਗੱਲ ਕਰਦੇ ਆ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ, ਅਕਾਲੀ ਦਲ ਸਿਰਫ 2 ਸੀਟਾਂ ਤੇ ਅੱਗੇ ਹੈ। ਇੱਕ ਤਾਂ ਉਹਨਾਂ ਦੀ ਜਿਹੜੀ ਘਰ ਦੀ ਸੀਟ, ਜੱਦੀ ਸੀਟ ਮੰਨੀ ਜਾਂਦੀ ਹੈ ਬਠਿੰਡੇ ਵਾਲੀ, ਉੱਥੋਂ ਵੀ ਅੱਗੇ ਚੱਲ ਰਹੇ ਨੇ। ਇਸ ਸਮੇਂ ਲੀਡ ਕਿੰਨੀ ਹੈ ਉਹਨਾਂ ਦੀ, ਤੁਹਾਡੇ ਨਾਲ ਜੇ ਉਸ ਦੀ ਸਾਂਝ ਪਾਈਏ, 50,000 ਤੋਂ ਵੱਧ ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ ਉਹ। ਤੇ ਉਹਨਾਂ ਤੋਂ ਬਾਅਦ ਦੂਸਰੇ ਨੰਬਰ ਤੇ ਗੁਰਮੀਤ ਸਿੰਘ ਖੁੱਡੀਆਂ ਚੱਲ ਰਹੇ ਨੇ। ਤੀਸਰੇ ਸਥਾਨ ਤੇ ਜੀਤ ਮਹਿੰਦਰ ਸਿੱਧੂ ਨੇ, ਜਿਨ੍ਹਾਂ ਨੂੰ ਦਲ ਬਦਲੂ ਕਿਹਾ ਜਾ ਰਿਹਾ ਸੀ ਲਗਾਤਾਰ, ਕਿਉਂਕਿ ਪਹਿਲਾਂ ਇਹ ਕਾਂਗਰਸ ਦੇ ਵਿੱਚ, ਫਿਰ ਅਕਾਲੀ ਦਲ ਦੇ ਵਿੱਚ ਜਾਂਦੇ ਨੇ, ਉਸ ਤੋਂ ਬਾਅਦ ਮੁੜ ਤੋਂ ਫਿਰ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਵਾਰ ਫਿਰ ਕਾਂਗਰਸ ਦੇ ਵਿੱਚ ਮੋੜਾ ਕੱਟਦੇ ਨੇ। ਉਸ ਤੋਂ ਬਾਅਦ ਚੌਥੇ ਸਥਾਨ ਦੀ ਗੱਲ ਕਰਦੇ ਆ ਤਾਂ ਇੱਥੇ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਪਰਮਪਾਲ ਕੌਰ ਨੇ, ਜਿਹੜੇ ਕਿ ਭਾਰਤੀ ਸਰਕਾਰ ਦੇ ਵਿੱਚ ਨੌਕਰੀ ਕਰਦੇ ਸਨ, ਪੰਜਾਬ ਸਰਕਾਰ ਦੇ ਅੰਡਰ ਨੌਕਰੀ ਕਰਦੇ ਸਨ, ਤੇ ਇਹਨਾਂ ਨੇ ਐਨ ਚੋਣ ਤੋਂ ਪਹਿਲਾਂ ਆਪਣਾ ਅਸਤੀਫਾ ਪੰਜਾਬ ਸਰਕਾਰ ਨੂੰ ਸੌਂਪ ਦਿੱਤਾ, ਜਿਸ ਤੇ ਬਹੁਤ ਸਾਰਾ ਰੇੜਕਾ ਵੀ ਪਿਆ। ਲਗਾਤਾਰ ਗੱਲ ਵੀ ਹੋਈ ਕਿ ਤੁਸੀਂ ਅਸਤੀਫਾ ਮਨਜ਼ੂਰ ਹੋਏ ਬਿਨਾਂ ਕਿਵੇਂ ਇੱਕ ਪਾਰਟੀ ਦਾ ਪਰਨਾ ਆਪਣੇ ਗਲ ਵਿੱਚ ਪਵਾ ਲਿਆ, ਇੱਕ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੋ ਗਏ ਹੋ। ਪਰ ਉਹਨਾਂ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਜਿਸ ਪਾਰਟੀ ਦੇ ਨਾਲ ਉਹ ਸੰਬੰਧ ਰੱਖਦੇ ਸਨ, ਉਹ ਪਾਰਟੀ ਬਹੁਤ ਆਪਣੇ ਆਪ ਨੂੰ ਵੱਡੀ ਮੰਨਦੀ ਹੈ, ਫੈਡਰਲਿਜ਼ਮ ਨੂੰ ਛਿੱਕੇ ਟੰਗ ਕੇ ਰੱਖਦੀ ਹੈ, ਉਹ ਪਾਰਟੀ ਭਾਜਪਾ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਜਦੋਂ ਇੰਟਰਵਿਊ ਦੇ ਵਿੱਚ ਉਹ ਵਿਚਰ ਰਹੇ ਸੀ, ਉਹਨਾਂ ਨੇ ਕਿਹਾ ਕਿ ਮੇਰੀ ਲਗਾਤਾਰ ਭਾਜਪਾ ਦੇ ਨਾਲ ਗੱਲਬਾਤ ਚੱਲ ਰਹੀ ਸੀ, ਉੱਪਰਲੀ ਹਾਈ ਕਮਾਨ ਹੈ ਜਿਹੜੀ ਭਾਜਪਾ ਦੀ, ਉਹਨਾਂ ਦੇ ਨਾਲ ਮੈਂ ਲਗਾਤਾਰ ਸੰਪਰਕ ਦੇ ਵਿੱਚ ਸੀ, ਸਾਡੀ ਗੱਲ ਹੁੰਦੀ ਸੀ, ਇਸੇ ਕਰਕੇ ਮੈਂ ਅਸਤੀਫਾ ਦਿੱਤਾ ਤੇ ਮੈਂ ਇਹ ਚੋਣ ਲੜ ਰਹੀ ਹਾਂ। ਤੇ ਜਦੋਂ ਉਹ ਗੱਲ ਕਰਦੇ ਸਨ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ, ਤੇ ਉਹਨਾਂ ਦਾ ਕਹਿਣਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੁਝ ਵੀ ਬਾਕੀ ਨਹੀਂ ਰਿਹਾ। ਇਸ ਤੋਂ ਅੱਗੇ ਜੇਕਰ ਬੀਬਾ ਪਰਮਪਾਲ ਕੌਰ ਸਿੱਧੂ ਹੋਣੀ, ਜਿਹੜੇ ਕਿ ਮਲੂਕਾ ਪਰਿਵਾਰ ਦੇ ਨੌਂ ਨੇ, ਸਿਕੰਦਰ ਸਿੰਘ ਮਲੂਕਾ ਜਿਹੜੇ ਨੇ, ਉਹਨਾਂ ਦੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਤੇ ਵੀ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਸੀ ਕਿ ਕੀ ਉਹ ਨਿਰਧਾਰਤ ਕਰਨਗੇ ਇਹਨਾਂ ਚੋਣਾਂ ਤੋਂ ਪਹਿਲਾਂ ਕਿ ਉਹਨਾਂ ਨੇ ਕਿਹਦੇ ਨਾਲ ਜਾਣਾ ਹੈ, ਕਿਉਂਕਿ ਪੁਰਾਣੀ ਉਹਨਾਂ ਦੀ ਪਾਰਟੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਹੈ, ਪਰ ਪਰਿਵਾਰ ਉਹਨਾਂ ਦਾ ਭਾਜਪਾ ਦੇ ਝੋਲੀ ਦੇ ਵਿੱਚ ਪੈ ਗਿਆ ਹੈ। ਤੇ ਫਿਰ ਇਹ ਲਗਾਤਾਰ ਦੁਚਿੱਤੀ ਬਣੀ ਹੋਈ ਸੀ ਕਿ ਹੁਣ ਜਿਹੜੇ ਮਲੂਕਾ ਸਾਹਿਬ ਨੇ ਉਹ ਕੀ ਕਰਨਗੇ। ਤੇ ਫਿਰ ਖਬਰ ਆਉਂਦੀ ਹੈ ਕਿ ਮਲੂਕਾ ਸਾਹਿਬ ਭਾਰਤ ਛੱਡ ਕੇ ਦੁਬਈ ਚਲੇ ਗਏ ਨੇ। ਫਿਰ ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਵਿੱਚ ਉਹ ਮੋਦੀ ਸਾਹਿਬ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। ਇਸ ਤਰੀਕੇ ਦੇ ਨਾਲ ਲਗਾਤਾਰ ਨਾ ਤਾਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਸਤਾ ਦਿਖਾਇਆ ਗਿਆ ਅਤੇ ਨਾ ਹੀ ਉਹਨਾਂ ਨੇ ਆਫੀਸ਼ੀਅਲੀ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਕਹਿਣ ਦਾ ਮਤਲਬ ਕਿ ਵਿੱਚ ਵਿਚਾਲੇ ਉਹ ਚੱਲਦੇ ਰਹੇ, ਪ੍ਰਚਾਰ 'ਚ ਉਹਨਾਂ ਨੇ ਦੋਵੇਂ ਬੰਨੇ ਹੀ ਹਿੱਸਾ ਨਹੀਂ ਲਿਆ, ਪਰ ਕਿਤੇ ਨਾ ਕਿਤੇ ਇਨਫਲੂਐਂਸ ਤਾਂ ਕਿਤੇ ਕਿਸੇ ਨਾ ਕਿਸੇ ਪੱਧਰ ਤੇ ਜਾ ਕੇ ਜ਼ਰੂਰ ਕੀਤੀ ਹੋਊਗੀ, ਜੋ ਕਿ ਅੰਦਰ ਖਾਤੇ ਹੋ ਸਕਦੀ ਹੈ। ਹਾਲਾਂਕਿ ਉਹਨਾਂ ਦੇ ਏਰੀਏ ਦੇ ਵਿੱਚ ਪਾਰਟੀ ਨੇ ਇੱਕ ਹੋਰ ਵਿਅਕਤੀ ਨੂੰ ਜ਼ਿੰਮੇਵਾਰੀ ਦੇ ਦਿੱਤੀ ਪਾਰਟੀ ਦੀ,
ਪਰ ਉਹਨਾਂ ਨੂੰ ਜਿਹੜੀ ਇੱਕ ਕਮੇਟੀ ਦੇ ਉਹਨਾਂ ਨੂੰ ਲਗਾਇਆ ਗਿਆ ਸੀ, ਪ੍ਰਧਾਨ ਵੀ ਲਗਾਇਆ ਗਿਆ ਸੀ, ਸ਼ਾਇਦ ਉਹ ਡਿਸਪਲਿਨਰੀ ਕਮੇਟੀ ਸੀਗੀ ਜਿਸ ਦੇ ਉਹਨਾਂ ਨੂੰ ਪ੍ਰਧਾਨ ਲਗਾਇਆ ਗਿਆ ਸੀ, ਪਰ ਡਿਸਪਲਿਨ ਉਹਨਾਂ ਨੇ ਜਦੋਂ ਆਪ ਹੀ ਭੰਗ ਕੀਤਾ, ਭੰਗ ਨਹੀਂ ਵੀ ਕੀਤਾ ਕਹਿ ਸਕਦੇ ਆ ਆਪਾਂ, ਕਿਉਂਕਿ ਹਜੇ ਜੇਕਰ ਅਸੀਂ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿ ਰਹੇ ਹਾਂ, ਹਰੇਕ ਨੂੰ ਹੱਕ ਹੈ, ਜਿਹੜਾ ਬਾਲਗ ਹੈ ਉਸ ਨੂੰ ਹੱਕ ਹੈ, ਉਸਨੇ ਕਿਸ ਪਾਰਟੀ ਦੇ ਨਾਲ ਜਾਣਾ ਹੈ, ਕਿਸ ਪਾਰਟੀ ਦੇ ਵਿੱਚ ਵਿਚਰਨਾ ਹੈ। ਪਰਿਵਾਰਕ ਬੰਦਸ਼ਾਂ ਤੋਂ ਉੱਤੇ ਉੱਠ ਕੇ ਗੱਲ ਕੀਤੀ ਜਾਂਦੀ ਹੈ। ਹੋਰ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ, ਆਪਾਂ ਹੁਣ ਪ੍ਰਤਾਪ ਬਾਜਵਾ ਤੇ ਉਹਨਾਂ ਦੇ ਪ੍ਰਧਾਨ ਨੇ ਜਿਹੜੇ ਫਤਿਹ ਜੰਗ ਬਾਜਵਾ, ਉਹਨਾਂ ਦੀ ਹੀ ਉਦਾਹਰਨ ਲੈ ਲਈਏ ਤਾਂ ਫਤਿਹ ਜੰਗ ਬਾਜਵਾ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ, ਪ੍ਰਤਾਪ ਬਾਜਵਾ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਨੇ, ਤੇ ਉਹ ਆਪਸ ਦੇ ਵਿੱਚ ਬੇਸ਼ੱਕ ਭਰਾ ਹੁੰਦੇ ਹੋਏ ਵੀ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ। ਫਿਰ ਜਿਹੜੇ ਰਵਨੀਤ ਬਿੱਟੂ ਨੇ ਤੇ ਉਹਨਾਂ ਦੇ ਨਾਲ ਗੁਰਪ੍ਰੀਤ ਕੋਟਲੀ ਨੇ, ਉਹ ਵੀ ਭਰਾ ਨੇ, ਪਰ ਉਹ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ। ਇਹ ਚੀਜ਼ ਹੁੰਦੀ ਹੈ, ਪਰ ਇਸ ਨੂੰ ਇਸ ਹੱਦ ਤੱਕ ਇਹ ਤਾਂ ਦੇਖਣ ਵਾਲੀ ਗੱਲ ਹੁੰਦੀ ਹੈ, ਪਰ ਇਸ ਨੂੰ ਮੰਨਿਆ ਹੀ ਜਾਂਦਾ ਕਿ ਹਰ ਕਿਸੇ ਦਾ ਆਪਣਾ ਹੱਕ ਹੈ, ਉਹ ਜਿਹੜੀ ਵੀ ਪਾਰਟੀ ਨਾਲ ਜਾਣਾ ਚਾਹੁੰਦਾ ਹੈ ਉਹ ਜਾ ਸਕਦਾ ਹੈ। ਸੋ ਹੁਣ ਕੁੱਲ ਮਿਲਾ ਕੇ ਜਿਹੜੀ ਗੱਲ ਇਹ ਹੈ ਕਿ ਭਾਜਪਾ ਤਕਰੀਬਨ ਬਹੁਤੀਆਂ ਸੀਟਾਂ ਦੇ ਉੱਪਰ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਅੱਗੇ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ, ਜਿਹੜੀ ਕਿ ਅਕਾਲੀ ਦਲ ਦੇ ਨਜ਼ਰੀਏ ਨਾਲ ਦੇਖੀ ਜਾਵੇ ਤਾਂ ਬਹੁਤ ਹੀ ਮੰਦਭਾਗੀ ਗੱਲ ਹੋਵੇਗੀ। ਉਹਨਾਂ ਦੇ ਆਧਾਰ ਨੂੰ ਜੇਕਰ ਦੇਖਣਾ ਹੋਵੇ ਕਿ ਇਸ ਹਿਸਾਬ ਦੇ ਨਾਲ ਉਹਨਾਂ ਦਾ ਆਧਾਰ ਕੀ ਬਚਦਾ ਹੈ ਪੰਜਾਬ ਦੇ ਵਿੱਚ, ਤਾਂ ਬੇਸ਼ੱਕ ਹੈਰਾਨ ਕਰਨ ਵਾਲੀ ਇਹ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਉੱਥੇ ਪੰਜਾਬ ਦੇ ਵਿੱਚ ਆ ਕੇ ਸੰਨ ਲਾਈ ਹੈ ਉਹਨਾਂ ਨੂੰ, ਤੇ ਪੰਜਾਬ ਦੇ ਵਿੱਚ ਇੱਕ ਵੱਡਾ ਵੋਟ ਸ਼ੇਅਰ ਲਿਜਾਣ ਦੇ ਵਿੱਚ ਉਹ ਕਾਮਯਾਬ ਹੋਏ ਨੇ, ਤੇ ਵੱਡਾ ਵੋਟ ਸ਼ੇਅਰ ਲੈ ਕੇ ਕਹਿ ਸਕਦੇ ਹਾਂ ਕਿ ਵੱਡੇ ਭਾਈ ਦੀ ਭੂਮਿਕਾ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਨਾ ਹੋ ਕੇ ਹੁਣ ਭਾਰਤੀ ਜਨਤਾ ਪਾਰਟੀ ਆਊਗੀ, ਜਦੋਂ ਵੀ ਜੇਕਰ ਗੱਠਜੋੜ ਦੇ ਵਿੱਚ ਇੱਕ ਅੱਧੀ ਸੀਟ ਦੀ ਉਹਨਾਂ ਨੂੰ ਲੋੜ ਪੈਂਦੀ ਹੈ ਜਾਂ ਫਿਰ ਜੇ ਉਹਨਾਂ ਨੂੰ ਹੋਰ ਸੀਟਾਂ ਦੀ ਲੋੜ ਪੈਂਦੀ ਹੈ, ਤਾਂ ਇਹ ਪੱਕਾ ਮੰਨਿਆ ਜਾ ਰਿਹਾ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਕਾਂਗਰਸ ਦੇ ਨਾਲ ਇੰਡੀਆ ਗੱਠਜੋੜ ਦੇ ਵਿੱਚ ਨਾ ਭੁਗਤ ਕੇ ਭਾਜਪਾ ਵੱਲ ਜਾਣਾ ਹੀ ਪਸੰਦ ਕਰੂਗੀ, ਅਤੇ ਉੱਥੇ ਫਿਰ ਉਹਨਾਂ ਨੇ ਸੱਤਾ ਮਾਨਣ ਦੇ ਲਈ ਵੀ ਯਤਨ ਕਰਨੇ ਆ। ਤੋਂ ਇਸੇ ਨਜ਼ਰ ਨਾਲ ਹੁਣ ਜੇ ਦੇਖਿਆ ਜਾਵੇ ਤਾਂ ਵੱਡੇ ਭਰਾ ਦੀ ਹੈਸੀਅਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਉਂਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਵੋਟ ਸ਼ੇਅਰ ਦੀ ਗੱਲ ਪੰਜਾਬ ਦੇ ਵਿੱਚ ਕਰ ਲਈਏ, ਤੁਹਾਡੇ ਨਾਲ ਵੋਟ ਸ਼ੇਅਰ ਵੱਖ-ਵੱਖ ਪਾਰਟੀਆਂ ਦਾ ਸ਼ੇਅਰ ਕਰ ਲੈਂਦੇ ਆ। ਵੋਟ ਸ਼ੇਅਰ ਤੋਂ ਭਾਵ ਕਿ ਕਿੰਨੇ ਫੀਸਦੀ ਪੰਜਾਬੀਆਂ ਦੀ ਵੋਟ ਕਿਹੜੀ ਪਾਰਟੀ ਦੇ ਵੱਲ ਗਈ ਹੈ। ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕੀਤੀ ਜਾਵੇ 26.41%। ਆਪਾਂ ਤੁਹਾਨੂੰ ਆંકੜਿਆਂ ਦੀ ਗੰਭੀਰਤਾ ਦੇ ਵਿੱਚ ਨਹੀਂ ਲੈ ਕੇ ਜਾਵਾਂਗੇ ਕਿਉਂਕਿ ਉਹ ਫਿਰ ਬੋਰੀਅਤ ਵਾਲਾ ਕੰਮ ਹੋ ਜਾਂਦਾ ਹੈ। ਆਪਾਂ ਸਧਾਰਨ ਭਾਸ਼ਾ ਦੇ ਵਿੱਚ ਗੱਲ ਕਰਦੇ ਹੋਏ ਤੁਹਾਨੂੰ ਸਿਰਫ ਇੰਨੀ ਕੁ ਜਾਣਕਾਰੀ ਦੇ ਦਿੰਦੇ ਆ ਕਿ ਸਭ ਤੋਂ ਵੱਧ ਵੋਟ ਸ਼ੇਅਰ ਲੈਣ ਦੇ ਵਿੱਚ ਕੌਣ ਸਫਲ ਹੋਇਆ ਤੇ ਸਭ ਤੋਂ ਘੱਟ ਵੋਟ ਸ਼ੇਅਰ ਕਿਸ ਦਾ ਹੈ। ਆਮ ਆਦਮੀ ਪਾਰਟੀ ਨੇ ਇਸ ਦੇ ਵਿੱਚ ਮੱਲ ਮਾਰੀ ਹੈ। ਆਮ ਆਦਮੀ ਪਾਰਟੀ ਨੂੰ 26.41% ਜਾਨੀ 26.41 26.41% ਵੋਟ ਸ਼ੇਅਰ ਮਿਲਿਆ ਹੈ ਵੋਟਰਾਂ ਦਾ ਪੰਜਾਬ ਦਿਆਂ ਦਾ। ਭਾਰਤੀ ਜਨਤਾ ਪਾਰਟੀ ਬੀਜੇਪੀ ਨੂੰ 17.86 ਮਿਲਿਆ ਹੈ ਅਤੇ ਆਪ ਤੋਂ ਪਿੱਛੇ ਜਿਹੜੀ ਰਹਿ ਗਈ ਹੈ ਪਾਰਟੀ ਉਹ ਕਾਂਗਰਸ ਹੈ। ਹਾਲਾਂਕਿ ਕਾਂਗਰਸ ਦੇ ਉਮੀਦਵਾਰ ਵੱਧ ਸੀਟਾਂ ਦੇ ਉੱਪਰ ਅੱਗੇ ਚੱਲ ਰਹੇ ਨੇ, ਪਰ ਉਹਨਾਂ ਦਾ ਵੋਟ ਸ਼ੇਅਰ 0.4% ਘੱਟ ਹੈ ਆਮ ਆਦਮੀ ਪਾਰਟੀ ਦੇ ਨਾਲੋਂ। ਜਿਹੜਾ ਆਮ ਆਦਮੀ ਪਾਰਟੀ ਦਾ ਤੁਹਾਨੂੰ ਦੱਸਿਆ ਸੀ ਪ੍ਰਤੀਸ਼ਤਤਾ ਵੋਟ ਫੀਸਦੀ ਹਾਸਲ ਕੀਤੀ ਹੈ 26.41 ਹੈ ਤੇ ਕਾਂਗਰਸ ਦੀ 26.37% ਜਿਹੜੀ ਵੋਟ ਸ਼ੇਅਰ ਰਹੀ ਹੈ ਤੇ ਬਸਪਾ ਦਾ ਵੋਟ ਸ਼ੇਅਰ ਰਿਹਾ 2.80 ਕਰੀਬ 3.25% ਕਹਿ ਸਕਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਸ਼ੇਅਰ ਰਿਹਾ ਹੈ ਉਹ 13.54% ਰਿਹਾ ਹੈ। ਇੱਥੋਂ ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਪੰਜਾਬ ਦੀ ਖੇਤਰੀ ਪਾਰਟੀ ਮੰਨੀ ਜਾਂਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਵੱਧ ਹੈ। ਉਹਨਾਂ ਦਾ ਜੇ ਭਾਜਪਾ ਦਾ ਪਹਿਲਾਂ ਦੱਸਾਂ ਤਾਂ 17.86% ਜਿਹੜਾ ਭਾਜਪਾ ਦਾ ਵੋਟ ਸ਼ੇਅਰ ਹੈ, ਪਰ ਦੂਜੇ ਪਾਸੇ ਕਾਂਗਰਸ ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ 13.54% ਉਹਨਾਂ ਦਾ ਜਿਹੜਾ ਵੋਟ ਸ਼ੇਅਰ ਰਿਹਾ ਹੈ। ਇੱਥੇ ਹੁਣ ਇਹ ਵੱਡਾ ਫਰਕ ਜਿਹੜਾ ਪਿਆ ਹੈ, ਇਸ ਤੋਂ ਬਾਅਦ ਸਥਿਤੀ ਇੱਥੋਂ ਤੱਕ ਬਣ ਜਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਜੇ ਗੱਠਜੋੜ ਦੀ ਸਥਿਤੀ ਦੇ ਵਿੱਚ ਆਉਣਾ ਪੈਂਦਾ ਹੈ ਕਿਸੇ ਵੀ ਤਰੀਕੇ ਦੇ ਨਾਲ ਭਾਜਪਾ ਨੂੰ, ਤੇ ਉਹਨਾਂ ਦਾ ਹੱਥ ਉੱਤੇ ਹੀ ਰਹੂਗਾ। ਸੰਗਰੂਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੰਗਰੂਰ ਤੋਂ
ਗੁਰਮੀਤ ਸਿੰਘ ਮੀਤਹੇਅਰ ਜਿੱਤ ਚੁੱਕੇ ਨੇ। ਜੀ ਹਾਂ, ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੰਗਰੂਰ ਤੋਂ ਸਥਿਤੀ ਸਪਸ਼ਟ ਹੋ ਚੁੱਕੀ ਹੈ। ਗੁਰਮੀਤ ਸਿੰਘ ਮੀਤਹੇਅਰ ਜਿਹੜੇ ਕਿ ਸਿੱਧੇ ਤਰੀਕੇ ਦੇ ਨਾਲ ਦੌੜ ਦੇ ਵਿੱਚ ਸਨ, ਸਿਮਰਨਜੀਤ ਸਿੰਘ ਮਾਨ ਹੋਣਾ ਦੇ ਨਾਲ, ਫਿਰ ਸੁਖਪਾਲ ਖਹਿਰਾ ਹੋਣਾ ਦੇ ਨਾਲ, ਅਰਵਿੰਦ ਖੰਨਾ ਹੋਣਾ ਦੇ ਨਾਲ, ਇਕਬਾਲ ਸਿੰਘ ਝੁੰਦਾ ਹੋਣਾ ਦੇ ਨਾਲ ਤੇ ਬਹੁਜਨ ਸਮਾਜ ਪਾਰਟੀ ਤੋਂ ਮੱਖਣ ਸਿੰਘ ਹੋਣਾ ਦੇ ਨਾਲ ਤਕਰੀਬਨ 1,60,000 ਤੋਂ ਵੱਧ ਦੀ ਲੀਡ ਦੇ ਨਾਲ ਜਿੱਤ ਦਰਜ ਕੀਤੀ ਹੈ। ਬਹੁਤ ਵੱਡੀ ਜਿੱਤ ਦਰਜ ਕੀਤੀ ਹੈ। ਇੱਕ ਪਾਸੜ ਜਿੱਤ ਇਸ ਨੂੰ ਕਹਿ ਸਕਦੇ ਹਾਂ ਗੁਰਮੀਤ ਸਿੰਘ ਮੀਤਹੇਅਰ ਨੇ ਜਿਹੜੀ ਦਰਜ ਕੀਤੀ ਹੈ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਉਹ ਸੰਗਰੂਰ ਤੋਂ ਆ ਰਹੀ ਹੈ। ਲਗਾਤਾਰ ਗੱਲ ਕੀਤੀ ਜਾ ਰਹੀ ਸੀ ਕਿ ਸੰਗਰੂਰ ਵਾਲੀ ਜਿਹੜੀ ਸੀਟ ਹੈ ਉਹ ਭਗਵੰਤ ਮਾਨ ਦੀ ਖੁਦ ਦੀ ਸੀਟ ਮੰਨੀ ਜਾਂਦੀ ਹੈ। ਉਹਨਾਂ ਦਾ ਜਿਹੜੀ ਬੂਟਾ ਲੱਗਿਆ ਸੀ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ, ਉਸ ਲਈ ਇਹ ਜੜ ਮੰਨੀ ਜਾਂਦੀ ਹੈ, ਰਾਜਧਾਨੀ ਮੰਨੀ ਜਾਂਦੀ ਹੈ। ਉਸ ਰਾਜਧਾਨੀ ਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਸਟੇਕ ਤੇ ਕਿੰਨੇ ਦਾਅ ਤੇ ਲੱਗੀ ਹੋਊਗੀ ਇਹਨਾਂ ਦੀ ਜਿਹੜੀ ਆਪਣੀ ਸਾਖ ਹੈ ਕਿ ਇੱਥੇ ਲਗਾਤਾਰ ਬਾਰ-ਬਾਰ 1 ਜਾਂ 2 ਦਿਨ ਛੱਡ ਕੇ ਭਗਵੰਤ ਮਾਨ ਆਪ ਰੋਡ ਸ਼ੋਅ ਕਰਦੇ ਰਹੇ, ਆਪ ਵਿਚਰਦੇ ਰਹੇ ਤਾਂ ਕਿ ਜਿਹੜੀ ਸਾਡੀ ਜੱਦੀ ਸੀਟ ਹੈ, ਜਿਹੜੀ ਪਿਛਲੀ ਬਾਈ ਇਲੈਕਸ਼ਨ ਦੇ ਵਿੱਚ ਸਾਡੇ ਹੱਥੋਂ ਖੁੱਸ ਚੁੱਕੀ ਸੀ, ਉਹ ਸੀਟ ਇਸ ਵਾਰ ਅਸੀਂ ਵਾਪਸ ਹਾਸਲ ਕਰ ਸਕੀਏ। ਇਸੇ ਕਰਕੇ ਇੱਥੋਂ ਗੁਰਮੀਤ ਸਿੰਘ ਮੀਤਹੇਅਰ ਦੇ ਵਿੱਚ ਉਤਾਰਿਆ ਗਿਆ ਸੀ ਤੇ ਉਹਨਾਂ ਨੇ ਕਹਿ ਸਕਦੇ ਆ ਕਿ ਇੱਕ ਪਾਸੜ ਜਿੱਤ ਹਾਸਲ ਕੀਤੀ ਹੈ ਤੇ ਦੂਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਹੋਣੀ ਰਹੇ ਨੇ, ਜਿਨ੍ਹਾਂ ਨੂੰ 1,69,647 ਵੋਟਾਂ ਪਈਆਂ ਨੇ ਅਤੇ ਉਹਨਾਂ ਦਾ ਫਰਕ ਜਿਹੜਾ ਗੁਰਮੀਤ ਸਿੰਘ ਮੀਤਹੇਅਰ ਦੇ ਨਾਲ ਹੈ ਉਹ ਵੋਟਾਂ ਦਾ ਕਰੀਬ ਇੰਨਾ ਹੀ ਹੈ, 1,59,886 ਵੋਟਾਂ ਦਾ ਫਰਕ ਰਿਹਾ ਹੈ। ਤੇ ਸੁਖਪਾਲ ਸਿੰਘ ਖਹਿਰਾ ਤੀਜੇ ਨੰਬਰ ਤੇ ਰਹਿ ਗਏ ਨੇ, ਉਹਨਾਂ ਨੂੰ ਕਰੀਬ 3,500 ਵੋਟ ਘੱਟ ਪੋਲ ਹੋਈ ਹੈ ਸਿਮਰਨਜੀਤ ਸਿੰਘ ਮਾਨ ਹੋਣਾ ਦੇ। ਜੇਕਰ ਮੁਕਾਬਲਤਨ ਦੇਖਣਾ ਹੋਵੇ ਤਾਂ ਇਸ ਸਮੇਂ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੇ ਪਹਿਲੀ ਸੀਟ ਪੰਜਾਬ ਦੇ ਵਿੱਚ ਜਿੱਤ ਲਈ ਹੈ। ਸੋ ਇਸ ਤੋਂ ਅੱਗੇ ਜੇਕਰ ਵਧੀਏ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਲਗਾਤਾਰ ਇੱਕ ਤੋਂ ਇੱਕ ਨੌਕਆਊਟ ਜਿਵੇਂ ਕਹਿ ਸਕਦੇ ਆ ਇਹੋ ਜਿਹੀ ਸਥਿਤੀ ਬਣੀ ਹੋਈ ਹੈ ਮੁਕਾਬਲਿਆਂ ਦੇ ਵਿੱਚ। ਜਿਹੜੇ ਗੁਰਮੀਤ ਸਿੰਘ ਸੋਢੀ ਹੋਣੀ ਨੇ ਫਿਰੋਜ਼ਪੁਰ ਤੋਂ, ਸਵੇਰ ਤੱਕ ਉਹਨਾਂ ਦੀਆਂ ਖਬਰਾਂ ਆ ਰਹੀਆਂ ਸੀ ਜਦੋਂ ਕਿ ਉਹ ਪਿੱਛੇ ਚੱਲ ਰਹੇ ਨੇ ਉਸ ਸੀਟ ਤੋਂ ਤੇ ਇਸੇ ਦੇ ਚੱਲਦਿਆਂ ਉਹ ਉੱਥੋਂ ਵਾਪਸ ਵੀ ਜਾ ਚੁੱਕੇ ਸੀ ਆਪਣੀ ਸੀਟ ਤੋਂ ਤੇ ਜਿੱਥੇ ਵੋਟਾਂ ਦੀ ਕਾਊਂਟਿੰਗ ਹੋ ਰਹੀ ਸੀ ਉੱਥੋਂ ਵਾਪਸ ਜਾ ਚੁੱਕੇ ਸਨ। ਪਰ ਫਿਰ ਹੁਣ ਜਿਸ ਤਰੀਕੇ ਦੇ ਨਾਲ ਉਹ ਅੱਗੇ ਚੱਲ ਰਹੇ ਨੇ 1,71,100 ਵੋਟ ਹੁਣ ਤੱਕ ਕਾਊਂਟ ਹੋ ਚੁੱਕੀ ਹੈ ਤੇ ਜਿਹੜਾ ਮਾਰਜਨ ਹੈ ਉਹ ਇੰਨਾ ਥਿਨ ਹੈ ਕਿ ਹਾਲੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਬੇਸ਼ੱਕ ਭਾਰਤੀ ਜਨਤਾ ਪਾਰਟੀ ਦੇ ਗੁਰਮੀਤ ਸਿੰਘ ਸੋਢੀ ਹੋਣੀ ਅੱਗੇ ਚੱਲ ਰਹੇ ਨੇ, ਪਰ ਜੇਕਰ ਮੈਂ ਮਾਰਜਨ ਤੁਹਾਨੂੰ ਦੱਸਾਂਗਾ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। 247 ਵੋਟਾਂ ਦਾ ਸਿਰਫ ਮਾਰਜਨ ਹੈ, ਜਿਸ ਨੂੰ ਕਿ ਬਹੁਤਾ ਨਹੀਂ ਗਿਣਿਆ ਜਾਂਦਾ। ਕਿਸੇ ਵੀ ਸਮੇਂ ਸ਼ੇਰ ਸਿੰਘ ਘੁਬਾਇਆ ਅੱਗੇ ਨਿਕਲ ਸਕਦੇ ਨੇ ਤੇ ਟੱਕਰ ਇਸ ਸਮੇਂ ਇਹਨਾਂ ਦੋਹਾਂ ਦੇ ਵਿੱਚ ਵੱਡੇ ਪੱਧਰ ਤੇ ਦੇਖੀ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਗੁਰਮੀਤ ਸਿੰਘ ਸੋਢੀ ਅਤੇ ਦੂਸਰੇ ਬੰਨਿਓ ਸ਼ੇਰ ਸਿੰਘ ਘੁਬਾਇਆ ਇੰਡੀਅਨ ਨੈਸ਼ਨਲ ਕਾਂਗਰਸ ਭਾਵ ਕੇ ਕਾਂਗਰਸ ਦੇ ਉਮੀਦਵਾਰ ਦੇ ਵਿਚਾਲੇ, ਕਿਉਂਕਿ ਸਿਰਫ 247 ਵੋਟਾਂ ਦਾ ਡਿਫਰੈਂਸ ਹੈ ਦੋਨਾਂ ਦੇ ਵਿੱਚ। ਤੇ ਜੇਕਰ ਆਮ ਆਦਮੀ ਪਾਰਟੀ ਦੇ ਜਗਦੀਪ ਸਿੰਘ ਕਾਕਾ ਬਰਾੜ ਦੀ ਗੱਲ ਕਰੀਏ ਜਿਹੜੇ ਕਿ ਮੁਕਤਸਰ ਤੋਂ ਐਮਐਲਏ ਵੀ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਉਤਾਰਿਆ ਗਿਆ ਸੀ। ਹੁਣ ਉਹਨਾਂ ਦਾ ਵੱਡਾ ਫਰਕ ਰਹਿ ਗਿਆ ਹੈ ਜੀ ਗੁਰਪ੍ਰੀਤ 7,000 ਵੋਟਾਂ ਦੇ ਫਰਕ ਦੇ ਨਾਲ ਨੇ। ਜੀ ਸਾਡੇ ਨਾਲ ਰਾਜਕਰਨ ਵੀਰ ਹੋਣੀ ਜੁੜ ਚੁੱਕੇ ਨੇ, ਸੋ ਇਹਨਾਂ ਦੇ ਨਾਲ ਸਾਂਝ ਪਾਉਂਦੇ ਆ। ਰਾਜਕਰਨ ਜੀ ਇੱਕ ਵਾਰ ਮੁੜ ਤੋਂ ਜੀ ਆਇਆਂ ਨੂੰ ਜੀ। ਹਾਂਜੀ ਧੰਨਵਾਦ ਗੁਰਪ੍ਰੀਤ, ਸਤਿ ਸ਼੍ਰੀ ਅਕਾਲ। ਦੇਖੋ ਸਮੇਂ ਦਾ ਨਹੀਂ ਪਤਾ ਲੱਗਦਾ, ਕੋਈ ਜਿੱਤ ਜਾਂਦਾ ਕੋਈ ਹਾਰ ਜਾਂਦਾ। ਇੱਥੇ ਜਿਹੜੇ ਆਪਾਂ ਸਟੂਡੀਓ ਤੋਂ ਕਰ ਰਹੇ ਸੀਗੇ, ਇੱਥੇ ਕਿਸੇ ਨਜ਼ਦੀਕ ਘਰ ਦੇ ਵਿੱਚ ਫਾਇਰ ਹੋਣ ਕਰਕੇ ਪੂਰਾ ਜਿਹੜੀ ਗ੍ਰਿਡ ਆ ਉਹ ਡਾਊਨ ਹੋ ਗਈ ਆ, ਬਿਜਲੀ ਜਿਹੜੀ ਉਹ ਗੁੱਲ ਹੋ ਗਈ, ਜਿਸ ਕਰਕੇ ਅਸੀਂ ਸਾਰੇ ਜਾਣੇ ਅਚਨਚੇਤੇ ਵਿੱਚੋਂ ਗਾਇਬ ਜਿਹੜੇ ਉਹ ਸਾਨੂੰ ਹੋਣਾ ਪਿਆ। ਅਜੇ ਵੀ ਬਿਜਲੀ ਵਾਪਸ ਨਹੀਂ ਪਰਤੀ, ਜਗਾੜ ਲਾ ਕੇ ਅਸੀਂ ਤੁਹਾਡੇ ਨਾਲ ਜਿਹੜੇ ਉਹ ਜੁੜੇ ਆ। ਪਰ ਗੁਰਪ੍ਰੀਤ ਲਗਾਤਾਰ ਉਸ ਤੋਂ ਪਿੱਛੋਂ ਵੀ ਅਪਡੇਟ ਜਿਹੜੀਆਂ ਆ ਉਹ ਆਪਣੇ ਨਾਲ ਤੁਹਾਡੇ ਸਾਰਿਆਂ ਦੇ ਨਾਲ ਜਿਹੜੀਆਂ ਉਹ ਸਾਂਝੀਆਂ
ਕਰ ਰਹੇ ਸੀਗੇ। ਸੋ ਗੁਰਪ੍ਰੀਤ, ਤਾਜ਼ਾ ਸਥਿਤੀ ਦੇ ਵਿੱਚ ਲੱਗਦਾ ਇਹੀ ਰਿਹਾ ਆ ਵੀ ਇਸ ਟਾਈਮ ਐਨਡੀਏ ਸ਼ਾਇਦ ਸਰਕਾਰ ਜਿਹੜੀ ਆ ਉਹ ਫਿਰ ਇਸ ਵਾਰ ਜਿਹੜੀ ਉਹ ਬਣਾ ਹੀ ਲਏਗੀ। ਜੀ ਜੀ, ਪਰ ਮਾਰਜਨ ਥਿਨ ਰਹਿਣ ਵਾਲਾ ਹੈ, ਉਹੀ ਗੱਲ ਕਰ ਰਹੇ ਸੀ। ਤੇ ਮੈਂ ਖਾਸ ਤੌਰ ਤੇ ਗੱਲ ਫਿਰੋਜ਼ਪੁਰ ਦੀ ਕਰ ਰਿਹਾ ਸੀ। ਰਾਜਕਰਨ ਭਾਜੀ, ਜਦੋਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਸੋਢੀ ਸਾਹਿਬ ਚਲੇ ਜਾਂਦੇ ਨੇ, ਪਰ ਫਿਰ ਉਹਨਾਂ ਨੂੰ ਹੁਣ ਜਿਹੜੀ ਆਸ ਜੀ ਵੱਜੀ ਹੋਊਗੀ, ਤਕਰੀਬਨ ਆ ਵੀ ਸਕਦੇ ਨੇ, ਨਹੀਂ ਵੀ ਆ ਸਕਦੇ ਨੇ, ਕਿਉਂਕਿ ਇਸ ਸਮੇਂ ਜਿਹੜੀ ਸਥਿਤੀ ਦੇਖ ਰਹੇ ਆ 247 ਵੋਟਾਂ ਦਾ ਸਿਰਫ ਡਿਫਰੈਂਸ ਹੈ ਆਪਸ ਦੇ ਵਿੱਚ। ਇੰਨਾ ਥਿਨ ਮਾਰਜਨ ਹੈ ਕਿ ਇਹ ਕਦੀ ਵੀ ਇੱਕ ਕਲਿੱਕ ਦੇ ਨਾਲ ਪਲਟ ਸਕਦਾ ਹੈ। ਦੇਖਣ ਵਾਲੀ ਸਥਿਤੀ ਹੋਊਗੀ। ਇੰਨਾ ਨੈਕ ਟੂ ਨੈਕ ਮੁਕਾਬਲਾ ਆਪਾਂ ਕਿਸੇ ਸੀਟ ਤੇ ਨਹੀਂ ਦੇਖਿਆ। ਜਿਹੜੀ ਵੀ ਸੀਟ ਤੇ ਦੇਖਦੇ ਆ ਘੱਟੋ ਘੱਟ 5000 7000 ਇੰਨੀ ਵੋਟ ਦਾ ਤਾਂ ਡਿਫਰੈਂਸ ਦੇਖਿਆ ਸੀ, ਪਰ ਇੰਨਾ ਥਿਨ ਮਾਰਜਨ ਹੈ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਗੁਰਮੀਤ ਸਿੰਘ ਸੋਢੀ ਹੋਣੀ ਪਹਿਲਾਂ ਚਲੇ ਗਏ ਸੀ? ਕਮਾਲ ਦੀ ਗੱਲ ਹੈ ਵੈਸੇ ਗੁਰਪ੍ਰੀਤ, ਵੀ ਜਦੋਂ ਬੰਦਾ ਹਾਰਨ ਲੱਗਦਾ ਨਿਰਾਸ਼ ਹੋ ਜਾਂਦਾ, ਨਿਰਾਸ਼ ਹੋ ਕੇ ਦੌੜ ਜਾਂਦਾ। ਪਰ ਆਪਾਂ ਇਹ ਦੇਖਿਆ ਵੀ ਅਚਨਚੇਤੇ ਉਹਨਾਂ ਦੀ ਵਾਪਸੀ ਹੁੰਦੀ ਆ, ਦੂਜੇ ਨੰਬਰ ਤੇ ਪਹੁੰਚ ਜਾਂਦੇ ਆ, ਤੀਜੇ ਤੇ ਪਹੁੰਚ ਜਾਂਦੇ ਆ। ਫਿਰ ਜਿਹੜਾ ਉਹ ਬਿਲਕੁਲ ਉਸਦੇ ਨਜ਼ਦੀਕ ਜਿਹੜੇ ਆ ਉਹ ਪਹੁੰਚੇ ਹੋਏ ਆ। ਓਵਰਆਲ ਜੇ ਦੇਖਿਆ ਜਾਵੇ ਤਾਂ ਜਿਹੜੇ ਭਾਜਪਾ ਵਾਲੇ ਆ ਉਹ ਜਿਹੜਾ ਕਹਿ ਲਓ ਵੀ ਪੰਜਾਬ ਦੇ ਵਿੱਚ ਤਾਂ ਉਹ ਹਾਰ ਗਏ ਆ। ਪਰ ਜਿਹੜੀ ਇੱਕ ਵੱਡੀ ਪਾਰੇ ਦੇ ਵਿੱਚ ਇਹ ਆ ਵੀ 2027 ਦੇ ਲਈ ਉਹਨਾਂ ਨੇ ਆਪਣੀ ਗਰਾਊਂਡ ਚੰਗੀ ਤਿਆਰ ਜਿਹੜੀ ਆ ਉਹ ਕਰ ਲਈ ਆ। ਜਿਹੜੀ ਇੱਕ ਗੱਲ ਪੰਜਾਬ ਦੇ ਵਿੱਚ ਪ੍ਰਚਲਿਤ ਸੀ ਗੁਰਪ੍ਰੀਤ, ਵੀ ਭਾਜਪਾ ਨੂੰ ਪੰਜਾਬੀਆਂ ਨੇ ਮੂੰਹ ਨਹੀਂ ਲਾਉਣਾ, ਪਰ ਜਿਹੜਾ ਵੋਟ ਪਰਸੈਂਟੇਜ ਲਗਾਤਾਰ ਉਹਨਾਂ ਦਾ ਵਧਣਾ, 18% ਦੇ ਉੱਤੇ ਜਿਹੜੀ ਵੋਟ ਉਹਨਾਂ ਦੀ ਜਿਹੜੀ ਉਹ ਚਲੇ ਜਾਣੀ ਸੋ ਫਾਰ ਜਿੰਨੀਆਂ ਕਾਊਂਟ ਹੋਈਆਂ ਆ, ਤਾਂ ਉਹਦਾ ਮਤਲਬ ਇਹ ਆ ਵੀ ਜੋ ਭਾਜਪਾ ਨੇ ਖੱਬਿਓ ਸੱਜਿਓ ਉੱਤਿਓਂ ਥੱਲਿਓਂ ਜਿਹੜਾ ਵੀ ਕੋਈ ਲੀਡਰ ਲੱਭਦਾ ਸੀ ਉਸ ਨੂੰ ਆਪਣੇ ਨਾਲ ਰਲਾਇਆ ਆ, ਉਸ ਦਾ ਅਸਰ ਜਿਹੜਾ ਉਹ ਪੈ ਰਿਹਾ ਆ। ਖੇਤਰੀ ਪਾਰਟੀ ਦੀ ਜਿਹੜੀ ਕੀਮਤ ਆ, ਅਹਿਮੀਅਤ ਆ, ਉਸ ਦੇ ਬਾਰੇ ਵੀ ਲੋਕਾਂ ਨੂੰ ਜਿਹੜਾ ਉਹ ਪਤਾ ਲੱਗਾ ਹੋਊਗਾ ਵੀ ਕਿਉਂ ਜ਼ਰੂਰੀ ਆ। ਪਰ ਗੱਲ ਇਹ ਆ ਵੀ ਕੀ ਖੇਤਰੀ ਪਾਰਟੀ ਵਾਕਿਆ ਆਪਣੀ ਪੀੜੀ ਥੱਲੇ ਸੋਟਾ ਮਾਰੂਗੀ? ਉਹ ਦੇਖੂਗੀ ਵੀ ਸਾਡੇ 'ਚ ਕੀ ਕਮੀਆਂ ਪੇਸ਼ੀਆਂ ਰਹਿ ਗਈਆਂ, ਕੀ ਅਸੀਂ ਕੌਮ ਦੇ ਨਾਲ, ਕੀ ਅਸੀਂ ਪੰਜਾਬ ਦੇ ਨਾਲ ਧਰੋਕ ਮਾਇਆ ਆ, ਜਿਹਦੇ ਕਰਕੇ ਸਾਨੂੰ ਇਹ ਸਾਰਾ ਕੁਝ ਝੱਲਣਾ ਪੈ ਰਿਹਾ ਆ। ਤੇ ਆਉਂਦੇ ਸਮੇਂ ਦੇ ਵਿੱਚ ਮੁੜ ਤੋਂ 9 ਮਾਸ ਦਾ ਰਿਸ਼ਤਾ, ਪਤਨੀ ਪਤਨੀ ਦੇ ਰਿਸ਼ਤੇ ਦੇ ਵਿੱਚ ਭਾਜਪਾ ਅਕਾਲੀ ਦਲ ਦੀ ਵਾਪਸੀ ਹੁੰਦੀ ਵੀ ਜਿਹੜੀ ਉਸ ਦੀ ਸੰਭਾਵਨਾ ਇੱਥੇ ਜਿਹੜੀ ਉਹ ਬਣ ਗਈ ਆ। ਪਰ ਪੰਜਾਬ ਨੇ ਇੱਕ ਵਾਰੀ ਫੇਰ ਕਹਿ ਸਕਦੇ ਆ ਵੀ ਜਿਹੜਾ ਵੀ ਟੌਪ ਦੇ ਉੱਤੇ ਚੱਲ ਰਿਹਾ ਹੁੰਦਾ ਆ, ਉਸ ਤੋਂ ਉਲਟ ਜਾ ਕੇ ਜਿਹੜੀ ਆ ਉਹ ਵੋਟ ਪਾਈ ਆ। ਓਵਰਆਲ ਦੇਖਿਆ ਜਾਵੇ ਤਾਂ ਰਾਜੀ ਇੱਥੇ ਮੈਂ ਤੁਹਾਨੂੰ ਰੋਕਣਾ ਚਾਹੂੰਗਾ। ਵੱਡੀ ਖਬਰ ਇਹ ਆ ਰਹੀ ਹੈ ਕਿ ਚਰਨਜੀਤ ਸਿੰਘ ਚੰਨੀ ਹੁਣੀ ਵੀ ਜੇਤੂ ਘੋਸ਼ਿਤ ਹੋ ਚੁੱਕੇ ਨੇ। ਉਹਨਾਂ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰ ਲਈ ਹੈ। 2 ਸੀਟਾਂ ਦਾ ਫੈਸਲਾ ਪੰਜਾਬ ਦੀਆਂ ਦਾ ਹੋ ਚੁੱਕਿਆ ਹੈ। ਜਿਹੜਾ ਚਰਨਜੀਤ ਸਿੰਘ ਚੰਨੀ ਹੁਣੀ ਜਿੱਤੇ ਨੇ ਉਹ ਰਿਕਾਰਡ ਮਾਰਜਨ ਦੇ ਨਾਲ 1,70,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤ ਦਰਜ ਕਰ ਚੁੱਕੇ ਨੇ। ਤੇ ਉਹਨਾਂ ਤੋਂ ਬਾਅਦ ਸੰਗਰੂਰ ਵੱਲ ਚੱਲਦੇ ਆ ਤਾਂ ਸੰਗਰੂਰ ਦੇ ਵਿੱਚ ਵੀ ਮੀਤ ਹੇਰ ਹੋਣਾ ਨੇ ਜਿੱਤ ਦਰਜ ਕਰ ਲਈ ਹੈ। ਉਹਨਾਂ ਦਾ ਵੀ 1,60,000 ਵੋਟਾਂ ਤੋਂ ਵੱਧ ਦਾ ਮਾਰਜਨ ਹੈ। 2 ਸੀਟਾਂ ਦਾ ਫੈਸਲਾ ਹੋ ਚੁੱਕਿਆ ਹੈ ਪੰਜਾਬ ਦੇ ਵਿੱਚ। ਇਸ ਸਮੇਂ ਜਿਹੜੀ ਲਗਾਤਾਰ ਬਣੀ ਹੋਈ ਸੀ, ਗੱਲਬਾਤ ਹੋ ਰਹੀ ਸੀ, ਸੰਗਰੂਰ ਵਾਲੀ ਸੀਟ ਨੂੰ ਵੱਧ ਵੋਟ ਮੰਨਿਆ ਜਾ ਸੀ। ਜਲੰਧਰ ਵਾਲੀ ਤੇ ਪਹਿਲਾਂ ਤੋਂ ਹੀ ਬਹੁਤ ਸਾਰੇ ਲੋਕ ਸਪਸ਼ਟ ਹੋ ਕੇ ਚੱਲ ਰਹੇ ਸੀ, ਕਿਉਂਕਿ ਇੱਕ ਸੀਐਮ ਰਹਿ ਚੁੱਕੇ ਵਿਅਕਤੀ ਨੂੰ ਉੱਥੋਂ ਉਤਾਰਿਆ ਗਿਆ। ਦਲਿਤ ਬੈਲਟ ਹੈ ਉਹ, ਵੱਡੀ ਗਿਣਤੀ ਦੇ ਵਿੱਚ 33% ਤੋਂ ਵੱਧ ਵੋਟ ਉੱਥੇ ਐਸਸੀ ਭਾਈਚਾਰੇ ਦੀ ਆਉਂਦੀ ਹੈ ਤੇ ਉੱਥੋਂ ਉਸ ਵਿਅਕਤੀ ਨੂੰ ਲਿਆ ਕੇ ਉਤਾਰਿਆ ਗਿਆ ਜਿਸ ਵਿਅਕਤੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ ਸੀ ਪੁਰਾਣੇ ਸਮੇਂ ਦੇ ਵਿੱਚ। ਤੇ ਉਸਨੇ ਰਿਕਾਰਡ ਤੋੜ 1,70,000 ਤੋਂ ਵੱਧ ਸੀਟਾਂ ਜਿਹੜੀਆਂ ਵੋਟਾਂ ਨੇ ਉਹਨਾਂ ਦੇ ਨਾਲ ਜਿੱਤ ਦਰਜ ਕਰ ਲਈ ਹੈ। ਬਹੁਤ ਵੱਡਾ ਮਾਰਜਨ ਹੈ ਜੇਕਰ ਦੇਖਣਾ ਹੋਵੇ ਇਸ ਸਮੇਂ ਮੌਜੂਦਾ ਸਥਿਤੀ ਦੇ ਵਿੱਚ, ਕਿਉਂਕਿ ਜਿੱਥੇ ਲਗਾਤਾਰ ਗੱਲ ਹੋ ਰਹੀ ਸੀ ਕਿ ਜਿਹੜੇ ਮਾਰਜਨ ਨੇ ਬਹੁਤ ਥਿਨ ਰਹਿਣੇ ਨੇ, ਬਹੁਤ ਛੋਟੇ ਮਾਰਜਨ ਰਹਿਣੇ ਨੇ, ਉੱਥੇ 2 ਸੀਟਾਂ ਦਾ ਫੈਸਲਾ ਹੋਇਆ ਹੁਣੇ ਇੱਕ ਸੰਗਰੂਰ ਤੇ ਦੂਸਰੀ ਜਲੰਧਰ। ਇੱਕ ਐਸੀ ਸੀਟ ਹੈ ਉੱਥੋਂ ਚਰਨਜੀਤ ਚੰਨੀ 1,70,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤ ਜਾਂਦੇ ਨੇ ਤੇ ਦੂਸਰੇ ਬੰਨੇ ਸੰਗਰੂਰ ਸੀਟ ਹੈ ਜਿੱਥੋਂ
ਗੁਰਮੀਤ ਸਿੰਘ ਮੀਤਹੇਰ ਜਿਹੜੇ ਪੰਜਾਬ ਦੇ ਵਿੱਚ ਮੰਤਰੀ ਵੀ ਸਨ, MLA ਵੀ ਸਨ ਅਤੇ ਉਹਨਾਂ ਨੇ ਚੰਗੀ ਲੜਾਈ ਲੜੀ। ਉੱਥੋਂ ਜਿੱਥੇ ਮੰਨਿਆ ਜਾ ਰਿਹਾ ਸੀ ਸੁਖਪਾਲ ਖਹਿਰਾ ਨੂੰ ਭੁਲੱਥ ਤੋਂ ਲਿਜਾਇਆ ਗਿਆ, ਉੱਥੇ ਪੈਰਾਸ਼ੂਟ ਕੈਂਡੀਡੇਟ ਦੇ ਰੂਪ ਦੇ ਵਿੱਚ ਲਿਜਾਇਆ ਗਿਆ, ਪਰ ਨਹੀਂ ਗੱਲ ਨਹੀਂ ਬਣੀ ਕਰ ਸਕਦੇ ਨੇ। ਬਿਲਕੁਲ। ਪਰ ਇਧਰੋਂ ਦੂਜੇ ਬੰਨੇ ਸਿਮਰਨਜੀਤ ਸਿੰਘ ਮਾਨ ਜਿਹੜੇ ਜੀ ਜੀ ਮੈਂ ਕਿਹਾ ਇੱਕ ਵਾਰੀ ਫਿਰ ਆਪਾਂ ਜੇ ਖਡੂਰ ਸਾਹਿਬ ਹਲਕੇ ਦੀ ਵੀ ਦੱਸਦੇ ਜਾਈਏ ਤਾਂ 1.25 ਲੱਖ ਵੋਟ ਦੇ ਨਾਲ ਅੰਮ੍ਰਿਤਪਾਲ ਸਿੰਘ ਇਸ ਟਾਈਮ ਅੱਗੇ ਹੋ ਚੁੱਕੇ ਨੇ। ਕੁਲਬੀਰ ਸਿੰਘ ਜ਼ੀਰੇ ਤੋਂ 1,23,052 ਵੋਟ ਦੇ ਨਾਲ ਉਹ ਅੱਗੇ ਨੇ ਤੇ ਇਹ ਵੀ ਜਿਹੜੀ ਸੀਟ ਆ ਆਪਾਂ ਮੰਨਦੇ ਹਾਂ ਕਿ ਹੁਣ ਪੱਕੀ ਅੰਮ੍ਰਿਤਪਾਲ ਸਿੰਘ ਜੀ ਇਹ ਵੀ ਜਿਹੜੀ ਉਹਨਾਂ ਦੇ ਕੋਲ ਉਹਨਾਂ ਦੇ ਨਾਲ ਜਿਹੜੀ ਜੁੜਦਾ ਜਿਹੜਾ ਹਲਕਾ ਫਰੀਦਕੋਟ ਦਾ ਜਿਹੜਾ ਹਲਕਾ ਆ ਉੱਥੇ ਵੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਸਰਬਜੀਤ ਸਿੰਘ ਆ ਉਹਨਾਂ ਦੀ ਜਿਹੜੀ ਜਿੱਤ ਆ ਉਸ ਦੇ ਵੱਲ ਨੂੰ ਹੌਲੀ ਹੌਲੀ ਜਿਹੜੇ ਕਦਮ ਆ ਉਹ ਵਧਣੇ ਜਿਹੜੇ ਸ਼ੁਰੂ ਹੋ ਚੁੱਕੇ ਆ। ਤੇ ਜਿਹੜੇ ਸਾਨੂੰ ਇਸ ਟਾਈਮ ਪੰਜਾਬੀ ਜਿਹੜੇ USA ਦੇ ਨੈਟਵਰਕ ਦੇ ਉੱਤੇ ਸੁਣ ਰਹੇ ਆ, ਜੇ ਉਹ ਸੋਚ ਰਹੇ ਨੇ ਵੀ ਅਚਨਚੇਤੇ ਕੀ ਹੋ ਗਿਆ ਸੀ, ਤਾਂ ਉਹਨਾਂ ਦੀ ਅਪਡੇਟ ਦੇ ਲਈ ਅਸੀਂ ਇਹ ਦੱਸਦੇ ਜਾਈਏ ਬਿਜਲੀ ਜਿਹੜੀ ਆ ਉਹ ਚਲੇ ਜਾਣ ਕਰਕੇ ਇੱਥੇ ਨਜ਼ਦੀਕ ਸਟੂਡੀਓ ਦੇ ਨਜ਼ਦੀਕ ਇੱਕ ਘਰ ਦੇ ਵਿੱਚ ਅੱਗ ਲੱਗਣ ਕਰਕੇ ਇੱਥੇ ਪੂਰੇ ਗ੍ਰਿਡ ਦੀ ਬਿਜਲੀ ਜਿਹੜੀ ਉਹ ਡਾਊਨ ਹੋ ਗਈ ਸੀ, ਜਿਸ ਕਰਕੇ ਚੱਲਦੀ ਜਿਹੜੀ ਕਵਰੇਜ ਆ ਉਸ ਨੂੰ ਵਿੱਚੇ ਹੀ ਜਿਹੜਾ ਉਹ ਰੋਕਣਾ ਪਿਆ। ਸਾਡੇ ਹੱਥ ਵੱਸ ਜਿਹੜਾ ਉਹ ਕੁਛ ਰਿਹਾ ਨਹੀਂ, ਸਭ ਕੁਝ ਜਿਹੜਾ ਉਹ ਬੰਦ ਜਿਹੜਾ ਹੋ ਗਿਆ ਸੀ। ਪਰ ਗੁਰਪ੍ਰੀਤ ਸਿੰਘ ਲਗਾਤਾਰ ਤੁਹਾਨੂੰ ਅਪਡੇਟ YouTube ਦੇ ਉੱਤੇ Facebook ਦੇ ਉੱਤੇ ਜਿਹੜੇ ਉਹ ਦੇ ਰਹੇ ਸੀ। ਗੁਰਪ੍ਰੀਤ ਐਗਜ਼ੈਕਟਲੀ ਜੇ ਆਪਾਂ ਹੁਣ ਗੱਲ ਕਰੀਏ ਤਾਂ ਆਪਾਂ ਨੂੰ 6 ਘੰਟੇ ਹੋ ਗਏ ਨੇ ਨਾਨ ਸਟਾਪ ਜਿਹੜੀ ਕਵਰੇਜ ਆ ਉਸ ਨੂੰ ਕਰਦੇ ਹੋਏ, ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਹੀ ਜਿਨ੍ਹਾਂ ਨੇ ਇਸ ਕਵਰੇਜ ਜੀ ਸਾਡੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਬੇਸ਼ੱਕ ਕੋਈ ਟਰੱਕਰ ਹੈ ਉਹ ਟਰੱਕ ਚਲਾਉਂਦਿਆਂ ਸਾਨੂੰ ਸੁਣ ਰਿਹਾ ਹੈ, ਬੇਸ਼ੱਕ ਰਾਤ ਦਾ ਸਮਾਂ ਇੱਥੇ ਕੋਈ ਰਾਤ ਦੇ ਸਮੇਂ ਸਾਨੂੰ ਸਮਾਂ ਕੱਢ ਕੇ ਸੁਣ ਰਿਹਾ ਹੈ, ਜਿਹੜਾ ਚਾਹੁੰਦਾ ਹੈ ਕਿ ਮੈਂ ਹੁਣ ਕੰਕਲੂਜਨ ਦੇਖ ਕੇ ਹੀ ਜਾਵਾਂ ਕਿ ਕੌਣ ਜਿੱਤਦਾ ਹੈ, ਕਿ ਸਵੇਰ ਨੂੰ ਉੱਠ ਕੇ ਹੈਰਾਨੀ ਨਾ ਹੋਵੇ ਵੀ ਭਾਈ ਆ ਕੀ ਹੋ ਗਿਆ ਰਾਤ ਨੂੰ ਜਦੋਂ ਮੈਂ ਸੁੱਤਾ ਸੀ ਉਸਲੇ ਤਾਂ ਅੱਗੇ ਚੱਲ ਰਿਹਾ ਸੀ। ਉਹ ਸਾਰੀਆਂ ਗੱਲਾਂ ਨੂੰ ਤੁਸੀਂ ਕਲੀਅਰ ਕਰਨ ਦੇ ਲਈ ਸਾਡੇ ਨਾਲ ਜੁੜੇ ਹੋ, ਸਾਨੂੰ ਤੁਸੀਂ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸੁਣ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜਿਹੜੀ ਇਸ ਸਮੇਂ ਬੱਤੀ ਗਈ ਹੈ ਜਾਂ ਫਿਰ ਉਹ ਉੱਥੇ ਘਟਨਾ ਵਾਪਰੀ ਹੈ ਉਹਦੇ ਕਾਰਨ ਬੱਤੀ ਜਾਣ ਦੇ ਲਈ ਅਸੀਂ ਤੁਹਾਡੇ ਤੋਂ ਇੰਨੀ ਕੁ ਖਿਮਾ ਚਾਹੁੰਦੇ ਹਾਂ। ਤੁਸੀਂ ਸਾਨੂੰ ਇੰਨਾ ਕੁ ਮਾਰਜਨ ਦੇ ਸਕਦੇ ਹੋ ਕਿਉਂਕਿ ਤੁਸੀਂ ਪਿਆਰ ਕਰਦੇ ਹੋ ਪੰਜਾਬੀ ਰੇਡੀਓ USA ਦੇ ਪਲੇਟਫਾਰਮਸ ਨੂੰ, ਤੁਸੀਂ ਚੰਗਾ ਮੰਨਦੇ ਹੋ, ਇਸ ਕਰਕੇ ਸੁਣਦੇ ਹੋ ਤੇ ਜੁੜਦੇ ਹੋ ਹਰੇਕ ਜਗ੍ਹਾ ਜਿੱਥੇ ਨਗਰ ਕੀਰਤਨ ਹੁੰਦਾ ਹੈ, ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਉੱਥੇ ਪਹੁੰਚ ਕੇ ਤੁਸੀਂ ਪਿਆਰ ਦਿੰਦੇ ਹੋ ਸਾਰੀ ਟੀਮ ਨੂੰ। ਸੋ ਇਸ ਦੇ ਅਸੀਂ ਰਿਣੀ ਆ ਤੇ ਤੁਸੀਂ ਲਗਾਤਾਰ 6 ਘੰਟੇ ਤੋਂ ਜੁੜੇ ਹੋਏ ਹੋ ਸਾਡੇ ਨਾਲ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਚਾਹੂੰਗਾ ਰਾਜ ਜੀ ਆਪਾਂ ਅੱਗੇ ਵਧੀਏ, ਇੱਕ ਵਾਰੀ ਇੰਡੀਆ ਦਾ ਆਲ ਓਵਰ ਆਪਾਂ ਦੱਸ ਦਈਏ ਕਿ ਕੀ ਸਥਿਤੀ ਬਣੀ ਹੋਈ ਹੈ। ਬਿਲਕੁਲ ਓਵਰਆਲ ਜੇ ਇੰਡੀਆ ਦਾ ਦੇਖਦੇ ਜਾਈਏ ਤਾਂ ਸਾਰੇ ਰੁਝਾਨ ਆਪਣੇ ਸਾਹਮਣੇ ਹੀ ਆਪਾਂ ਜਿੱਦਾਂ ਪਹਿਲਾਂ ਵੀ ਦੱਸ ਰਹੇ ਹਾਂ 293 ਦੇ ਉੱਤੇ NDA ਤੇ 231 ਦੇ ਉੱਤੇ ਇੰਡੀਆ ਜਿਹੜਾ ਗੱਠਜੋੜ ਆ ਉਹ ਇਸ ਟਾਈਮ ਚੱਲ ਰਿਹਾ ਹੈਗਾ ਆ। ਕੁਝ ਜਿਹੜੀਆਂ ਅਦਰਸ ਦੇ ਕੋਲ ਜਿਹੜੀਆਂ ਸੀਟਾਂ ਆ ਉਹ ਗਈਆਂ ਹੋਈਆਂ ਨੇ, 19 ਜਿਹੜੀਆਂ ਸੀਟਾਂ ਆ ਵੇਖਿਆ ਜਾਵੇ ਤਾਂ ਇੰਡੀਆ ਵਾਲਿਆਂ ਨੇ ਤੇ 231 ਜਿਹੜੀਆਂ ਸੀਟਾਂ ਆ ਉਸ ਦੇ ਵਿੱਚ ਪਿਛਲੇ ਵਾਰ ਦੇ ਨਾਲੋਂ 102 ਸੀਟਾਂ ਦਾ ਇਜ਼ਾਫਾ ਕੀਤਾ ਆ। NDA ਜਿਹੜੀ ਆ ਉਹ 293 ਦੇ ਉੱਤੇ ਆ, 60 ਸੀਟਾਂ ਦਾ ਜਿਹੜਾ ਇਹਨਾਂ ਨੂੰ ਓਵਰਆਲ ਨੁਕਸਾਨ ਹੋਇਆ। ਭਾਜਪਾ ਜਿਹੜੀ ਕੱਲਮ ਕੱਲੀ ਆ ਉਹ 241 ਦੇ ਉੱਤੇ ਜਿਹੜੀ ਉਹ ਇਸ ਟਾਈਮ ਜਿਹੜੀ ਉਹ ਚੱਲ ਰਹੀ ਹੈਗੀ ਆ। ਸੋ ਇਹ ਇੱਕ ਵੱਡੀ ਜਿਹੜੀ ਆਪਾਂ ਚੀਜ਼ ਜਿਹੜੀ ਉਹ ਦੇਖ ਰਹੇ ਆ ਵੀ ਜਿਹੜਾ ਇੰਡੀਆ ਅਲਾਇੰਸ ਹੈਗਾ ਆ ਉਹਨੇ ਇੱਕ ਵਾਰੀ ਫੇਰ ਸਾਰੀਆਂ ਪਾਰਟੀਆਂ ਮਿਲ ਕੇ, ਖੇਤਰੀ ਪਾਰਟੀਆਂ ਹਰ ਇੱਕ ਪਾਸਿਓਂ ਮਿਲ ਕੇ ਉਹਨਾਂ ਨੇ ਮੋਦੀ ਨੂੰ ਕਿਤੇ ਨਾ ਕਿਤੇ ਜਿਹੜਾ ਉਹ ਰੋਕਿਆ ਆ, ਜਾਂ ਲੋਕ ਅੱਕੇ ਹੀ ਇੰਨੇ ਸੀਗੇ ਮੋਦੀ ਤੋਂ ਉਹਦਾ ਨਾਂ ਸੁਣ ਕੇ ਉਹਦਾ ਸਾਰਾ ਕੁਝ ਇੰਨਾ ਮਾਈਕਰੋ ਮੈਨੇਜਮੈਂਟ ਜਿਹੜੀ ਉਸ ਦੀ ਹਰ ਇੱਕ ਪਾਸੇ ਜਿਹੜੀ ਹੋ ਰਹੀ ਸੀ, ਉਸ ਤੋਂ ਖਾਸੇ ਜਿਹੜੇ ਉਹ ਨਾਰਾਜ਼ ਸੀਗੇ ਤੇ ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਆ ਉਹ ਦਿਖਾਇਆ ਆ। ਹਾਂ ਕਈ ਜਿਹੜੇ ਸੋਚ ਰਹੇ ਸੀਗੇ ਵੀ ਮੋਦੀ ਬਿਲਕੁਲ ਗੇਮ ਚੋਂ ਬਾਹਰ ਆ, ਉਹ ਗੱਲ ਤਾਂ ਨਹੀਂ। ਤੇ ਜਿੱਦਾਂ ਇਹ ਸੋਚਦੇ ਸੀਗੇ ਵੀ ਇੱਕ ਪਾਸੜ ਜਾਂ ਇੰਡੀਆ ਅਲਾਇੰਸ ਤੇ ਜਾਂ NDA ਵੱਲ ਨੂੰ ਹੋਊਗਾ, ਉਹ ਵੀ ਨਹੀਂ, ਰਲਿਆ ਮਿਲਵਾ ਜਿਹੜਾ ਉਹ ਇਸ ਟਾਈਮ ਆਪਣੇ ਸਾਹਮਣੇ ਰਿਜ਼ਲਟ ਦੇਖਣ ਨੂੰ ਮਿਲ ਰਿਹਾ ਆ। ਇੱਕ ਚੀਜ਼ ਤੁਸੀਂ ਕਿਹਾ ਸੀਗਾ ਵੀ ਸੁੱਤੇ ਸੌਣ ਲੱਗਿਆ ਤਾਂ ਕੁਝ ਹੋਰ ਸੀ, ਉੱਠਣ ਲੱਗਿਆ ਕੁਝ ਹੋਰ ਹੋਇਆ। 2020 ਦੇ ਨਤੀਜੇ ਜਿਹੜੇ ਸਾਡੇ ਅਮਰੀਕਾ ਦੇ ਵਿੱਚ ਆਏ ਸੀ ਉਹ ਬਿਲਕੁਲ ਇਸੇ ਤਰੀਕੇ ਦੇ ਸੀਗੇ।
ਜਦੋਂ ਸੌਂ ਰਹੇ ਸੀਗੇ ਉਦੋਂ ਟਰੰਪ ਹੁਣੀ ਲੀਡ ਕਰ ਰਹੇ ਸੀ, ਤੇ ਜਦੋਂ ਉੱਠੇ ਆ ਤਾਂ ਸਵੇਰੇ ਦੇਖਿਆ ਵੀ ਬਾਈਡਨ ਹੁਣੀ ਜਿਹੜੇ ਆ ਉਹ ਜਿੱਤ ਗਏ। ਬਹੁਤ ਸਾਰੀਆਂ ਜਿਹੜੀਆਂ ਵੋਟਾਂ ਅਨਕਾਊਂਟਡ ਪਈਆਂ ਸੀ, ਮੇਲਨ ਆਈਆਂ ਸੀਗੀਆਂ, ਉਹ ਜਦੋਂ ਵਿੱਚ ਐਡ ਹੋਈਆਂ ਤਾਂ ਸਾਰਾ ਹੋਲੀਆ ਜਿਹੜਾ ਉਹ ਪਲਟ ਗਿਆ। ਪਰ ਇੱਥੇ ਉਹ ਚਾਂਸ ਜਿਹੜੇ ਆਪਾਂ ਨੂੰ ਘੱਟ ਨਜ਼ਰ ਆ ਰਹੇ ਆ। ਗੁਰਪ੍ਰੀਤ, ਮੈਂ ਹੁਣ ਜਿਹੜਾ ਮਾਫੀ ਚਾਹੁੰਦਾ, ਮੈਨੂੰ ਹੁਣ ਇੱਥੋਂ ਨਿਕਲਣਾ ਪੈਣਾ ਆ। ਬੈਟਰੀ ਜਿਹੜੀ ਹੁਣ ਮੇਰੇ ਫੋਨ ਦੀ ਵੀ ਇਹ ਇਸ਼ਾਰਾ ਕਰ ਰਹੀ ਆ ਵੀ ਭਾਈ ਮੇਰਾ ਵੀ ਸਮਾਂ ਜਿਹੜਾ ਉਹ ਸਮਾਪਤ ਹੋ ਗਿਆ ਆ, ਬਿਜਲੀ ਵੀ ਗੁੱਲ ਆ। ਤੇ ਗੁਰਪ੍ਰੀਤ ਤੁਸੀਂ ਕੰਟੀਨਿਊ ਕਰੋ ਜਿੰਨਾ ਚਿਰ ਵੀ ਤੁਸੀਂ ਕਰ ਸਕਦੇ ਆ, ਤੇ ਬਾਕੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ, ਨੈਟਵਰਕਸ ਦੇ ਉੱਤੇ ਜਿੰਨਾ ਚਿਰ ਵੀ ਚੱਲਦਾ ਅਸੀਂ ਚਲਾ ਰਹੇ ਆ। ਪਰ ਖਿਮਾ ਮੰਗਦੇ ਆ, ਮਾਫੀ ਮੰਗਦੇ ਆ ਵੀ ਇਹ ਚੀਜ਼ ਸਾਡੇ ਹੱਥ ਵੱਸ ਨਾ ਹੋਣ ਕਰਕੇ ਜਿਹੜੀ ਬਿਜਲੀ ਜਿਹੜੀ ਗੁੱਲ ਹੋ ਗਈ, ਨਹੀਂ ਤਾਂ ਅਸੀਂ ਤੁਹਾਨੂੰ ਲਗਾਤਾਰ ਜਿਹੜੀ ਕਵਰੇਜ ਆ ਉਹ ਸੁਣਾ ਦਿਖਾ ਰਹੇ ਸੀਗੇ। ਜੀ ਬਹੁਤ ਬਹੁਤ ਧੰਨਵਾਦ ਰਾਜਕਰਨ ਜੀ। ਅਸੀਂ ਇਹਨੂੰ ਲਗਾਤਾਰ ਬਰਕਰਾਰ ਰੱਖਾਂਗੇ ਜਦੋਂ ਤੱਕ ਤੁਸੀਂ ਮੁੜ ਕੇ ਜੁੜਦੇ ਹੋ, ਉਦੋਂ ਤੱਕ ਇਸੇ ਤਰੀਕੇ ਦੇ ਨਾਲ ਅਸੀਂ ਇਹਨੂੰ ਕੰਟੀਨਿਊ ਰੱਖਦੇ ਹਾਂ। ਸਾਡੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਲਗਾਤਾਰ 6 ਘੰਟੇ ਤੋਂ ਸਾਡੇ ਨਾਲ, 6 ਘੰਟੇ ਤੋਂ ਵੀ ਵੱਧ ਦਾ ਸਮਾਂ ਹੋ ਚੁੱਕਿਆ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਤੇ ਜੇਕਰ ਹੁਣ ਵੱਖ-ਵੱਖ ਸੀਟਾਂ ਦੀ ਗੱਲ ਕਰਦੇ ਜਾਈਏ ਤਾਂ ਤਕਰੀਬਨ ਫੇਰ ਬਦਲ ਜਿਹੜੇ ਹੋਣੇ ਸੀ ਉਹ ਹੋ ਚੁੱਕੇ ਨੇ। ਹੁਣ ਲੱਡੂ ਵੰਡਣ ਦੀਆਂ ਜਿਹੜੀਆਂ ਤਸਵੀਰਾਂ ਨੇ, ਵੀਡੀਓਜ਼ ਨੇ, ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਵੱਖ-ਵੱਖ ਥਾਵਾਂ ਤੋਂ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਤੇ ਜਿਵੇਂ ਵੈਸਟ ਬੰਗਾਲ ਦਾ ਕਲਚਰ ਹੈ, ਉੱਥੇ ਮਨਾਇਆ ਜਾਂਦਾ ਹੈ ਇਹ ਜਿਹੜਾ ਜਸ਼ਨ, ਉਹ ਹੋਰ ਢੰਗ ਨਾਲ ਮਨਾਇਆ ਜਾਂਦਾ ਹੈ। ਮੰਨ ਲਓ ਕਿ ਉੱਥੇ ਹੋਲੀ ਵਾਲੇ ਜਿਹੜੇ ਰੰਗ ਹੁੰਦੇ ਨੇ ਉਹ ਇੱਕ ਦੂਸਰੇ ਤੇ ਬਰਸਾ ਕੇ ਉਹ ਇਸ ਤਰੀਕੇ ਨਾਲ ਜਸ਼ਨ ਮਨਾਉਂਦੇ ਨੇ। ਵੱਡੀ ਗਿਣਤੀ ਲੋਕ ਉੱਥੇ, ਜਿਹੜੀ ਮਮਤਾ ਬੈਨਰਜੀ ਹੈ ਉੱਥੋਂ ਦੀ ਜਿਹੜੀ ਮੁੱਖ ਮੰਤਰੀ ਆ, ਉਸ ਦੇ ਘਰ ਦੇ ਬਾਹਰ ਇਕੱਠੇ ਹੋ ਚੁੱਕੇ ਨੇ ਲੋਕ, ਕਿਉਂਕਿ ਤ੍ਰਿਣਮੂਲ ਕਾਂਗਰਸ ਨੇ ਭਾਜਪਾ ਦਾ ਉੱਥੋਂ ਸਫਾ ਚੱਟ ਕਰ ਦਿੱਤਾ ਹੈ। ਭਾਜਪਾ ਜਿਹੜੀ ਕਿ ਵੱਖ-ਵੱਖ ਰਾਜਾਂ ਦੇ ਵਿੱਚ ਸੰਨ ਲਾਉਣ ਦੇ ਵਿੱਚ ਮਾਹਰ ਹੈ। ਇੱਥੋਂ ਤੱਕ ਮੰਨਿਆ ਜਾ ਰਿਹਾ ਸੀ ਕਿ ਜੇਕਰ ਭਾਜਪਾ ਦੀ ਸਰਕਾਰ ਕਿਤੇ ਪਿੱਛੇ ਵੀ ਰਹਿ ਜਾਂਦੀ ਹੈ, ਕੁਝ ਸੀਟਾਂ ਦੇ ਮਾਰਜਨ ਤੇ ਪਿੱਛੇ ਰਹਿ ਜਾਂਦੀ ਹੈ, ਤਾਂ ਉਹ ਸੀਟਾਂ ਬਣਾਉਣ ਲਈ, ਸੀਟਾਂ ਵਧਾਉਣ ਦੇ ਲਈ ਬਹੁਤ ਚੰਗੇ ਤਰੀਕੇ ਨਾਲ ਤੋੜ ਭੰਨ ਵੀ ਕਰ ਸਕਦੀ ਹੈ, ਕਿਉਂਕਿ ਉਹਨਾਂ ਨੂੰ ਸੋ ਦੀਪਕ ਸ਼ਰਮਾ ਹੁਣਾਂ ਨਾਲ ਇੱਕ ਵਾਰ ਮੁੜ ਤੋਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਟੈਕਨੀਕਲ ਦਿੱਕਤ ਆਉਣ ਦੇ ਕਾਰਨ ਉਹਨਾਂ ਨਾਲ ਨਹੀਂ ਜੁੜ ਪਾਏ।
ਸੋ ਜਦੋਂ ਤੱਕ ਦੀਪਕ ਸ਼ਰਮਾ ਹੁਣੀ ਸਾਡੇ ਨਾਲ ਜੁੜਦੇ ਨੇ ਅਸੀਂ ਗੱਲ ਨੂੰ ਅੱਗੇ ਤੋਰਦੇ ਹਾਂ। ਸੋ ਗੱਲ ਕਰ ਰਹੇ ਸੀ ਅੰਮ੍ਰਿਤਪਾਲ ਸਿੰਘ ਵਾਲੀ ਖਡੂਰ ਸਾਹਿਬ ਦੀ ਸੀਟ ਦੀ, ਤਾਂ ਉੱਥੇ 1,23,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਇਸ ਸਮੇਂ ਅੰਮ੍ਰਿਤਪਾਲ ਸਿੰਘ ਲੀਡ ਕਰ ਰਹੇ ਨੇ, ਅੱਗੇ ਚੱਲ ਰਹੇ ਨੇ। ਤੇ ਨਾਲ ਦੀ ਨਾਲ ਬਿਲਕੁਲ ਉਹਨਾਂ ਦੇ ਨਾਲ ਜੁੜਦੀ ਹੋਈ ਕਨਸਟੀਚੁਐਂਸੀ ਜਿਹੜੀ ਫਰੀਦਕੋਟ ਹੈ, ਜੇਕਰ ਉੱਥੇ ਦੀ ਗੱਲ ਕਰੀਏ ਜਿੱਥੋਂ ਕਰਮਜੀਤ ਅਨਮੋਲ ਨੂੰ ਟਿਕਟ ਖੁਦ ਆਪ ਭਗਵੰਤ ਮਾਨ ਨੇ ਦਵਾਈ ਸੀ, ਕਿਉਂਕਿ ਖਾਸਮ ਖਾਸ ਦੋਸਤ ਨੇ, ਲਗਾਤਾਰ ਲੰਬੇ ਸਮੇਂ ਤੱਕ ਉਹਨਾਂ ਨੇ ਇਕੱਠਿਆਂ ਕੰਮ ਕੀਤਾ ਹੈ। ਇਸੇ ਕਰਕੇ ਮੰਨਿਆ ਇਹ ਜਾ ਰਿਹਾ ਸੀ ਕਿ ਉਹਨਾਂ ਨੂੰ ਸੀਟ ਦਿਵਾਉਣ ਦੇ ਵਿੱਚ ਭਗਵੰਤ ਮਾਨ ਨੇ ਅਹਿਮ ਭੂਮਿਕਾ ਨਿਭਾਈ ਹੈ। ਉਹ ਕਰਮਜੀਤ ਅਨਮੋਲ ਜਿਹੜੇ ਕਿ ਵੱਖ-ਵੱਖ ਫਿਲਮਾਂ ਦੇ ਵਿੱਚ ਹਾਸ ਰਸ ਅਦਾਕਾਰੀ ਕਰਦੇ ਨਜ਼ਰ ਆਉਂਦੇ ਸਨ, ਉਹਨਾਂ ਨੇ ਪਿਛਲੇ 2-2.5 ਮਹੀਨਿਆਂ ਤੋਂ ਪੂਰਾ ਜ਼ੋਰ ਲਾਇਆ ਇਸ ਸੀਟ ਤੋਂ ਜਿੱਤ ਦਰਜ ਕਰਨ ਦੇ ਲਈ। ਜਿਹੜਾ ਵਿਅਕਤੀ ਜਿਸ ਵਿਅਕਤੀ ਦੀ ਫੈਨ ਫੋਲੋਇੰਗ ਹੁੰਦੀ ਹੈ, ਲੋਕ ਉਸਨੂੰ ਫੋਲੋ ਕਰਦੇ ਨੇ, ਲੋਕ ਫੋਟੋ ਖਿਚਵਾਉਣ ਦੇ ਲਈ ਤਰਸਦੇ ਨੇ, ਉਹ ਵਿਅਕਤੀ ਸਿਆਸਤ ਦੇ ਵਿੱਚ ਆਉਂਦਾ ਹੈ ਤੇ ਫਿਰ ਦਰ-ਦਰ ਜਾ ਕੇ ਵੋਟਾਂ ਮੰਗਦਾ ਹੈ, ਲੋਕਾਂ ਨੂੰ ਅਪੀਲ ਕਰਦਾ ਹੈ ਕਿ ਮੈਨੂੰ ਚੁਣੋ, ਤੇ ਆਪਣੇ ਹੱਕ ਦੇ ਵਿੱਚ ਵੱਡੇ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਲੈ ਕੇ ਆਉਂਦਾ ਹੈ। ਜਿਸ ਤੋਂ ਬਾਅਦ ਜਦੋਂ ਸਰਬਜੀਤ ਸਿੰਘ ਖਾਲਸਾ ਦਾ ਉਭਾਰ ਹੁੰਦਾ ਹੈ, ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਬੇਅੰਤ ਸਿੰਘ ਹੁਣਾਂ ਦੇ ਪੁੱਤਰ ਨੇ, ਜਿਨ੍ਹਾਂ ਦੇ ਵੱਲੋਂ ਇੰਦਰਾ ਗਾਂਧੀ ਨੂੰ ਅਸੈਸੀਨੇਟ ਕੀਤਾ ਗਿਆ ਸੀ, ਉਹਨਾਂ ਦਾ ਜਦੋਂ ਉਭਾਰ ਹੁੰਦਾ ਹੈ, ਉਸ ਤੋਂ ਬਾਅਦ ਇੱਕ ਵਿਰੋਧਤਾ ਵਾਲੀ ਭਾਵਨਾ ਦੇ ਨਾਲ ਬਿਆਨਬਾਜ਼ੀ ਸ਼ੁਰੂ ਹੁੰਦੀ ਹੈ ਤੇ ਫਿਰ ਨਜ਼ਰ ਆਉਂਦਾ ਉਹ ਜਲਵਾ ਪੰਥ, ਫਿਰ ਉਹ ਕੁਝ ਕਰਦਾ ਹੈ, ਪੰਥਕ ਤੌਰ ਦੇ ਉੱਪਰ ਇਹ ਸੀਟ ਉੱਭਰਨੀ ਸ਼ੁਰੂ ਹੋ ਜਾਂਦੀ ਹੈ। ਹਰ ਕਹਿੰਦਾ ਹੈ ਕਿ ਕੌਮ ਦੀ ਪੱਗ ਜਿਹੜੀ ਸਿਰ ਤੋਂ ਟੱਠੀ ਸੀ ਉਸ ਨੂੰ ਮੁੜ ਤੋਂ ਸਿਰ ਦੇ ਉੱਪਰ ਰੱਖਣ ਦਾ ਕੰਮ ਜਿਹੜਾ ਕੀਤਾ ਹੈ ਬੇਅੰਤ ਸਿੰਘ ਉਹਨਾਂ ਨੇ, ਅਸੀਂ ਉਹਨਾਂ ਦਾ ਮੁੱਲ ਮੋੜਨਾ ਚਾਹੁੰਦੇ ਆ। ਇਸ ਤਰੀਕੇ ਦੇ ਨਾਲ ਗੱਲਬਾਤ ਅੱਗੇ ਵਧੀ ਤਾਂ ਬਹੁਤ ਸਾਰੇ ਲੋਕਾਂ ਨੇ ਹੁਮਾ ਕੇ ਵੋਟ ਪਾਈ ਅਤੇ ਸਾਥ ਵੀ ਦਿੱਤਾ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਸੀ। ਹੁਣੇ ਥੋੜਾ ਸਮਾਂ ਪਹਿਲਾਂ ਹੀ ਇੱਕ ਬਿਆਨ ਆਇਆ ਹੈ ਸਰਬਜੀਤ ਸਿੰਘ ਖਾਲਸਾ ਉਹਨਾਂ ਦਾ, ਜਿਸ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੈਂ ਇਹਨਾਂ ਨਹੀਂ ਸੋਚਿਆ ਕਿ ਇੰਨੇ ਵੱਡੇ ਜਿਤਾਉਣ ਦੇ ਵਿੱਚ ਯੋਗਦਾਨ ਲੋਕ ਪਾਉਣਗੇ, ਸੰਗਤ ਪਾਊਗੀ। ਸੋ ਸਾਡੇ ਨਾਲ ਦੀਪਕ ਸ਼ਰਮਾ ਚਨਾਰਥਲ ਜੀ ਜੁੜ ਚੁੱਕੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਚਨਾਰਥਲ ਸਾਹਿਬ ਜੀ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਜੀ, ਸੋ ਕਿਵੇਂ ਵੇਖਦੇ ਹੋ ਜੀ ਸਥਿਤੀ ਇਸ ਸਮੇਂ? ਜਦੋਂ ਸਾਰੇ ਪਾਸੇ ਦੇਖ ਰਹੇ ਹਾਂ, ਮੈਂ ਟਵਿੱਟਰ ਹੁਣੇ ਖੋਲ ਕੇ ਦੇਖ ਰਿਹਾ ਸੀ, ਤਕਰੀਬਨ ਢੋਲ ਢਮੱਕੇ ਵੱਜਣੇ ਸ਼ੁਰੂ ਹੋ ਚੁੱਕੇ ਨੇ ਕਈ ਥਾਵਾਂ ਤੇ ਕਈ ਜਗ੍ਹਾ ਤੇ ਤਾਂ ਲੱਡੂ ਵੀ ਵੰਡ ਦਿੱਤੇ ਗਏ ਨੇ। ਹਾਲਾਂਕਿ ਹਾਲੇ ਜਦੋਂ ਇਲੈਕਸ਼ਨ ਕਮਿਸ਼ਨ ਦੀ ਸਾਈਟ ਨੂੰ ਸਕਰੋਲ ਕਰਦੇ ਆ ਤਾਂ ਉੱਥੇ ਵਿਨਿੰਗ ਵਾਲਾ ਹਾਲੇ ਕਾਲਮ ਤਕਰੀਬਨ 0-0 ਹੀ ਦਿਖਾ ਰਿਹਾ ਹੈ ਜੀ। ਸਿਰਫ 2 ਸੀਟਾਂ ਭਾਜਪਾ ਨੂੰ ਦੱਸ ਰਹੇ ਨੇ, ਉਹ ਵੀ ਇੱਕ ਪਹਿਲਾਂ ਦੀ ਜਿੱਤੀ ਹੋਈ ਹੈ। ਕਰੋ ਪਾਓ ਤਾਂ ਜਾਨਣਾ ਜੀ। ਹਾਂ ਨਹੀਂ, ਬਿਲਕੁਲ ਜੀ। ਦੇਖੋ, ਜਿੱਥੋਂ ਤੱਕ ਹੈ ਕਿ ਇੱਕ ਸੀਟ ਤੋਂ ਪਹਿਲਾਂ ਹੀ 543 ਚੋਂ ਇੱਕ ਸੀਟ ਬਿਨਾਂ ਚੋਣ ਲੜੀ ਜਿੱਤੀ ਹੋਈ ਸੀਗੀ ਸੂਰਤ ਵਾਲੀ, ਉਹ ਤੋਂ ਬਿਨਾਂ ਬਾਕੀਆਂ ਦੇ ਹਵਾਲੇ ਨਾਲ ਜਿੱਥੋਂ ਓਕੇ ਹੋਈ ਜਾਂਦਾ ਉਹ ਸਰਟੀਫਿਕੇਟ ਇਸ਼ੂ ਹੋਈ ਜਾਣਗੇ, ਉਸ ਤੋਂ ਬਾਅਦ ਉਹ ਚੜੀ ਜਾਏਗਾ। ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਓਵਰਆਲ ਐਨਡੀਏ ਗੱਠਜੋੜ ਨੂੰ ਮਤਲਬ ਕਿ ਬਹੁਮਤ ਮਿਲਦਾ ਦਿਖ ਰਿਹਾ। ਪਰ ਪਿਛਲੀ ਵਾਰ ਨਾਲੋਂ ਜਿਸ ਸਥਿਤੀ ਸੀਟਾਂ ਘਟ ਰਹੀਆਂ, ਉਹ ਭਾਜਪਾ ਦੇ ਲਈ ਵੀ ਦੁਬਾਰਾ ਸੋਚਣ ਵਾਲੀ ਗੱਲ ਹੈ ਕਿ ਇਸ ਸਥਿਤੀ 'ਚ ਕਿਉਂ ਆਏ, ਕਿਉਂਕਿ ਮੰਦਰ ਤੋਂ ਲੈ ਕੇ ਮੁਜਰੇ ਤੱਕ ਵਾਲਾ ਚੋਣ ਪ੍ਰਚਾਰ ਕਰਕੇ ਵੀ ਜੇ ਸੀਟਾਂ ਨਹੀਂ ਆਈਆਂ ਤਾਂ ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਖਾਮੀ ਤਾਂ ਰਹੀ ਆ। ਤੇ ਦੂਸਰੇ ਪਾਸੇ ਇੰਡੀਆ ਗੱਠਜੋੜ ਕੀ ਲੋਕ ਮੁੱਦਿਆਂ ਤੇ ਨਹੀਂ ਲੜਾਈ ਲੜ ਸਕਿਆ, ਇਸ ਲਈ ਨੇੜੇ ਪਹੁੰਚ ਕੇ ਵੀ ਹਾਰ ਗਿਆ। ਜਿਹੜੇ ਲੋਕਾਂ ਦੇ ਮਨਾਂ 'ਚ ਸਵਾਲ ਸੀਗੇ ਉਹ ਸਵਾਲਾਂ ਨੂੰ ਵੱਡਾ ਮੁੱਦਾ ਨਹੀਂ ਬਣਾ ਸਕੇ ਇੰਡੀਆ ਗੱਠਜੋੜ ਵਾਲੇ, ਜਾਂ ਉਹ ਚਿਹਰਾ ਨਹੀਂ ਪੇਸ਼ ਕਰ ਸਕੇ ਕਿ ਸਾਡਾ ਪ੍ਰਧਾਨ ਮੰਤਰੀ ਦਾ ਚਿਹਰਾ ਕੌਣ ਹੋਊਗਾ, ਇਸ ਲਈ ਇਹ ਕਮਜ਼ੋਰੀ ਰਹਿ ਗਈ। ਸੋ ਤਾਂ ਵੀ ਮਤਲਬ ਅਗਲਿਆਂ ਨੂੰ ਇਹ ਹੈ ਕਿ ਇਸ ਵਾਰ ਠੀਕ ਹੈ ਜੀ, ਅਸੀਂ ਮੁਕਾਬਲੇ 'ਚ ਤਾਂ ਨਜ਼ਰ ਆਏ ਹਾਂ। ਭਾਜਪਾ ਜਿਹੜੀ 400 ਪਾਰ ਦੀਆਂ ਗੱਲਾਂ ਕਰਦੀ ਸੀ ਉਹ 300 ਪਾਰ ਵੀ ਨਹੀਂ ਜਾ ਪਾ ਰਹੀ। ਫਿਲਹਾਲ ਤੱਕ 293-94 'ਚ ਫਸੀ ਨਜ਼ਰ ਆਉਂਦੀ ਆ। ਤੇ ਇੰਡੀਆ ਗੱਠਜੋੜ ਜਿਹੜਾ ਉਹਦੇ 295 ਗੀਤ ਦੇ ਹਵਾਲੇ ਨਾਲ ਰਾਹੁਲ ਗਾਂਧੀ ਕਹਿੰਦਾ ਸੀਗਾ ਕਿ ਦੇਖੋ 295 ਗੀਤ ਯਾਦ ਹੈ ਉਹਦੇ ਵਾਲਾ ਮੂਸੇਵਾਲਾ ਵਾਲਾ, ਸੋ ਉਹ ਪਰੇ 230 ਦੇ ਗੇਟ 'ਚ ਫਸਦੇ ਨਜ਼ਰ ਆ ਰਹੇ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਭਾਜਪਾ ਪਿਛਲੀ ਵਾਰ ਆਪਣੇ ਦਮ ਤੇ ਬਹੁਮਤ ਸੀ, ਉਹਨੂੰ ਉਹ ਬਹੁਮਤ ਵੀ ਮਿਲਦਾ ਨਜ਼ਰ ਨਹੀਂ ਆ ਰਿਹਾ। ਖੁਦ ਵੀ 272 ਦੇ ਗੇਟ ਦੇ ਵਿੱਚੋਂ ਨਹੀਂ ਆ ਰਹੀ। ਤੇ ਇੰਡੀਆ ਗੱਠਜੋੜ ਚਾਹੇ ਪਿੱਛੇ ਰਹਿ ਗਿਆ, ਇੰਡੀਆ ਗੱਠਜੋੜ ਚਾਹੇ ਬਹੁਮਤ 'ਚ ਆ ਗਿਆ, ਪਰ ਨਰਿੰਦਰ ਮੋਦੀ ਹੋਰਾਂ ਦੀ ਅਗਵਾਈ ਨੂੰ ਲੈ ਕੇ ਵੀ ਭਾਜਪਾ ਦੇ ਅੰਦਰ ਹੁਣ ਹੋ ਸਕਦਾ ਨਵੇਂ ਸਿਰੇ ਤੋਂ ਮੰਥਨ ਹੋਵੇ ਕਿ ਕੀ ਪ੍ਰਧਾਨ ਮੰਤਰੀ ਚਿਹਰੇ ਵਜੋਂ ਨਰਿੰਦਰ ਮੋਦੀ ਹੋਣਗੇ, ਜਾਂ ਜਿਵੇਂ ਅਚਾਨਕ ਹਰਿਆਣਾ 'ਚ ਪਹਿਲਾਂ ਖੱਟਰ ਕੱਢ ਲਿਆ ਸੀ ਫਿਰ ਸੈਣੀ ਕੱਢ ਲਿਆ ਸੀ, ਕਿ ਅਜਿਹਾ ਵੀ ਕੁਝ ਹੋ ਸਕਦਾ। ਇਹ ਵੀ ਹਵਾਲਾ। ਤੇ ਪੰਜਾਬ ਦੇ ਨਤੀਜੇ ਬਿਲਕੁਲ ਜੀ ਇਸ ਵਾਰ ਬਾ ਕਮਾਲ ਆਏ ਨੇ। ਪੰਜਾਬ ਵਾਲਿਆਂ ਨੇ ਮੈਨੂੰ ਲੱਗਦਾ ਕੋਈ ਧਿਰ ਨਾਰਾਜ਼ ਹੀ ਨਹੀਂ ਕੀਤੀ, ਹੈ ਨਾ। ਪੰਥਕ ਧਿਰਾਂ 'ਚੋਂ ਵੀ 2 ਨੁਮਾਇੰਦੇ ਜਿਤਾ ਲਏ, ਕਾਂਗਰਸੀਆਂ ਦੇ ਵੀ 6-7 ਜਿਤਾ ਲਏ,
ਹੈ ਨਾ। ਆਮ ਆਦਮੀ ਪਾਰਟੀ ਦੇ ਵੀ 3 ਉਮੀਦਵਾਰਾਂ ਨੂੰ ਮੂਹਰੇ ਤੋਰ ਲਿਆ ਕਿ ਚਲੋ ਵੀ ਤੁਹਾਨੂੰ ਵੀ ਜਿੱਤ ਦੇ ਦਿੰਦੇ ਆ। ਬੀਬੀ ਹਰਸਿਮਰਤ ਜਿੱਤ ਕੇ ਅਕਾਲੀ ਦਲ ਵੀ ਖੁਸ਼ ਹੋ ਜਾਊਗਾ ਤੇ ਭਾਜਪਾ ਆਪਣਾ ਵੋਟ ਬੈਂਕ ਵਧਾ ਕੇ ਖੁਸ਼ ਹੋ ਜਾਊਗੀ ਕਿ ਸਾਡਾ ਅਕਾਲੀ ਦਲ ਨੂੰ ਵਾਧਾ। ਸੋ ਲਗਭਗ ਸਾਰੀਆਂ ਧਿਰਾਂ ਪੰਜਾਬ 'ਚ ਖੁਸ਼ ਹੋਣਗੀਆਂ ਇਸ ਵਾਰ। ਪਰ ਕੀ ਜਿਹੜੇ ਪੰਜਾਬ ਦੇ 13 ਜਿੱਤਣ ਜਾ ਰਹੇ ਨੇ ਉਹ ਪੰਜਾਬ ਦੀ ਨੁਮਾਇੰਦਗੀ ਕਰਨਗੇ ਕਿ ਅਜੇ ਵੀ ਪਾਰਟੀਆਂ ਦੀ ਨੁਮਾਇੰਦਗੀ ਕਰਦੇ ਰਹਿਣਗੇ, ਇਹ ਸਵਾਲ ਰਹਿਣਾ ਜੀ। ਸੋ ਜਦੋਂ ਵਿਨਿੰਗ ਮਾਰਜਨ ਦੀ ਗੱਲ ਕਰਦੇ ਆ, ਜਦੋਂ ਪਹਿਲਾਂ ਗੱਲ ਕੀਤੀ ਜਾ ਰਹੀ ਸੀ ਕਿ ਜਿੰਨੇ ਧਿਰਾਂ 'ਚ ਇਸ ਵਾਰ ਮੁਕਾਬਲਾ ਹੈ ਉਸ ਹਿਸਾਬ ਦੇ ਨਾਲ ਬਹੁਤ ਘੱਟ ਵਿਨਿੰਗ ਮਾਰਜਨ ਰਹਿਣਗੇ। ਪਰ 2 ਸੀਟਾਂ ਦੀ ਗੱਲ ਕਰਾਂਗੇ ਇੱਥੇ, ਇੱਕ ਸੰਗਰੂਰ ਤੇ ਦੂਜੀ ਜਲੰਧਰ, ਜਿੱਡੇ ਵੱਡੇ ਮਾਰਜਨ ਦੇ ਨਾਲ ਇਸ ਸਮੇਂ ਅੱਗੇ ਚੱਲ ਰਹੇ ਨੇ ਜਾਂ ਜਿੱਤ ਦਰਜ ਕੀਤੀ ਜਾ ਚੁੱਕੀ ਹੈ, ਇਹ ਕਿੱਥੋਂ ਆਉਂਦੀ ਗੱਲ ਹੈ? ਇਹ ਇੰਨਾ ਵੱਡਾ ਮਾਰਜਨ ਪੈ ਜਾਣਾ, ਇਹ ਕਿਵੇਂ ਦੇਖਣ ਇਹਨੂੰ ਲੋਕ? ਦੇਖੋ, ਜਿੱਥੋਂ ਤੱਕ ਤਾਂ ਸੰਗਰੂਰ ਵਾਲਾ ਪਹਿਲੂ ਹੈ, ਸੰਗਰੂਰ ਦੇ ਵਿੱਚ ਮੀਤ ਹੇਅਰ ਚੋਣ ਨਹੀਂ ਲੜੇ। ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਸਾਰੀ ਪਾਰਟੀ, ਉਹਨਾਂ ਦਾ ਪਰਿਵਾਰ ਚੋਣ ਲੜਿਆ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਬਾਰ-ਬਾਰ ਉੱਥੇ ਰੋਡ ਸ਼ੋਅ ਲਈ ਜਾਣਾ, ਧਰਮ ਪਤਨੀ ਵੱਲੋਂ, ਭੈਣ ਵੱਲੋਂ ਪ੍ਰਚਾਰ ਕਰਨ ਜਾਣਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਆਉਣਾ, ਪੂਰਾ ਜ਼ੋਰ ਸੰਗਰੂਰ ਤੇ। ਜਿਵੇਂ ਨਾ ਅਕਾਲੀਆਂ ਦਾ ਜ਼ੋਰ ਇਕੱਲਾ ਬਠਿੰਡੇ ਲੱਗਿਆ ਵਾ ਸੀ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਸਾਰਾ ਜ਼ੋਰ ਸੰਗਰੂਰ ਲੱਗਿਆ ਵਾ ਸੀਗਾ ਕਿ ਸਾਡੀ ਨਰਸਰੀ ਹੈ ਜੀ, ਸਾਡੀ ਇੱਥੋਂ ਹੀ ਯੂਨੀਵਰਸਿਟੀ ਹੈ ਜੀ, ਇੱਥੋਂ ਹੀ। ਸੋ ਇਸ ਲਈ ਪੂਰਾ ਜ਼ੋਰ ਸੰਗਰੂਰ ਸੀਗਾ, ਤਾਂ ਹੀ ਇਹ ਲੀਡ 1,68,000 ਤੋਂ ਉੱਪਰ ਗਈ ਹੈ ਨਾ। ਸੋ ਇਹ ਮਾਰਜਨ ਹੈਗਾ। ਇਹ ਦੂਸਰੇ ਪਾਸੇ ਤੁਸੀਂ ਗੱਲ ਕਰ ਰਹੇ ਹੋ ਜਲੰਧਰ ਸੀਟ ਦੀ। ਜਲੰਧਰ ਸੀਟ ਦੇ ਹਵਾਲੇ ਨਾਲ ਤੁਸੀਂ ਇਹ ਦੇਖੋ ਕਿ ਜਲੰਧਰ ਦੇ ਵਿੱਚ 2 ਪਹਿਲੂਆਂ ਤੋਂ ਚਰਨਜੀਤ ਚੰਨੀ ਨੂੰ ਫਾਇਦਾ ਮਿਲਿਆ। ਇੱਕ ਤਾਂ ਇਹ ਰਾਖਵੀਂ ਸੀਟ ਹੈ, ਰਾਖਵੀਂ ਦੇ ਨਾਲ ਨਾਲ ਇਹ ਸ਼ਹਿਰੀ ਸੀਟ ਵੀ ਹੈਗੀ ਹੈ ਜੀ। ਪਰ ਇੱਥੇ ਚਰਨਜੀਤ ਚੰਨੀ ਹੋਰੀ ਜਦੋਂ ਆਉਂਦੇ ਨੇ ਤਾਂ ਰੌਲਾ ਪਾਇਆ ਜਾਂਦਾ ਸਥਾਨਕ ਉਮੀਦਵਾਰਾਂ ਨੂੰ ਕਿ ਹਲਕਾ ਬਦਲਤਾ ਜੀ, ਬਾਹਰੀ ਉਮੀਦਵਾਰ ਹੈ ਜੀ। ਪਰ ਤੁਸੀਂ ਇਹ ਦੇਖੋ ਕਿ ਚੰਨੀ ਹੋਰੀ ਇੱਕੋ ਵਿਅਕਤੀ ਨੇ ਜਿਹੜੇ ਐਸਸੀ ਭਾਈਚਾਰੇ ਚੋਂ ਪੰਜਾਬ ਚੋਂ ਪਹਿਲੀ ਵਾਰ ਮੁੱਖ ਮੰਤਰੀ ਬਣਦੇ ਨੇ ਜੀ। ਸੋ ਇੱਕੋ ਇੱਕ ਵਿਅਕਤੀ ਸੀਗਾ ਜਿਹੜਾ ਇੱਥੋਂ ਮੁੱਖ ਮੰਤਰੀ ਬਣਿਆ, ਤੇ ਪਰ ਉਹ ਅਗਲੀਆਂ ਵਿਧਾਨ ਸਭਾ ਚੋਣਾਂ 'ਚ 2 ਹੀ ਸੀਟਾਂ ਤੋਂ ਹਾਰ ਗਿਆ। ਕਿਤੇ ਨਾ ਕਿਤੇ ਪੰਜਾਬ ਦੇ ਐਸਸੀ ਬੀਸੀ ਭਾਈਚਾਰੇ ਦੇ ਮਨ 'ਚ ਇਹ ਕਸਸ ਰਹਿ ਗਈ ਕਿ ਜਿਵੇਂ ਉੱਥੇ ਮੰਨਿਆ ਜਾਂਦਾ ਨਾ ਖਡੂਰ ਸਾਹਿਬ ਕਿ ਬੰਦੇ ਕਹਿੰਦੇ ਕਿ ਅੰਮ੍ਰਿਤਪਾਲ ਹੋਰਾਂ ਨੂੰ ਇਹ ਵੀ ਫਾਇਦਾ ਮਿਲਿਆ, ਬਾਕੀ ਫਾਇਦੇ ਤਾਂ ਮਿਲੇ ਹੀ ਲਹਿਰ ਦੇ, ਇਹ ਵੀ ਫਾਇਦਾ ਮਿਲਿਆ ਕਿ ਯਾਰ ਬੀਬੀ ਖਾਲੜਾ ਨੂੰ ਪਿਛਲੀ ਵਾਰ ਅਸੀਂ ਹਰਾ ਲਿਆ ਸੀ, ਐਕਟਿਵ ਦਾਗ ਵੀ ਧੋਣਾ। ਉਸੇ ਤਰ੍ਹਾਂ ਐਸਸੀ ਬੀਸੀ ਭਾਈਚਾਰੇ ਦੇ ਮਨ 'ਚ ਵੀ ਇਹ ਸੀਗਾ ਕਿ ਯਾਰ ਆਪਣਾ ਇੱਕੋ ਬੰਦਾ ਮੁੱਖ ਮੰਤਰੀ ਬਣਿਆ ਸੀ, ਆਪਾਂ ਉਹ ਵੀ ਹਰਾ ਲਿਆ। ਇਸ ਲਈ ਚੰਨੀ ਨੂੰ ਉੱਥੋਂ ਵੱਡਾ ਹੰਗਾਰਾ ਮਿਲਿਆ। ਦੂਸਰੇ ਪਾਸੇ ਚੰਨੀ ਦੇ ਸਾਹਮਣੇ ਜਿਹੜੇ ਉਮੀਦਵਾਰ ਸੀ, ਸੁਸ਼ੀਲ ਰਿੰਕੂ, 3 ਪਾਰਟੀਆਂ ਬਦਲੀਆਂ ਹੋਈਆਂ, ਕਾਂਗਰਸ ਤੋਂ ਸ਼ੁਰੂ ਹੋ ਕੇ ਆਪ ਤੋਂ ਸ਼ੁਰੂ ਹੋ ਕੇ ਭਾਜਪਾ 'ਚ, ਪਵਨ ਟੀਨੂ, 3 ਦਲ ਬਦਲੇ ਹੋਏ, ਬਸਪਾ ਤੋਂ ਸ਼ੁਰੂ ਹੋ ਕੇ ਅਕਾਲੀ ਦਲ 'ਚ, ਅਕਾਲੀ ਦਲ ਤੋਂ ਆਮ ਆਦਮੀ ਪਾਰਟੀ 'ਚ, ਮਹਿੰਦਰ ਸਿੰਘ KP ਕਾਂਗਰਸ 'ਚ ਚੰਗੇ ਉਹਦੇ ਮਾਣ ਕੇ ਹੁਣ ਅਕਾਲੀ ਦਲ 'ਚ। ਸੋ ਜਿਹੜੇ ਆਹ ਦਲ ਬਦਲੂ ਸੀ, ਲੋਕਾਂ ਦੇ ਮਨਾਂ 'ਚ ਇਹਨਾਂ ਪ੍ਰਤੀ ਵੀ ਰੋਸਾ ਸੀ। ਚੰਨੀ ਨੂੰ ਲੀਡ ਮਿਲਣ ਦੇ 2 ਪਹਿਲੂ ਨੇ, ਇਸ ਲਈ ਚੰਨੀ ਵੱਡੇ ਮਾਰਜਨ, ਚੰਨੀ ਉਹਨਾਂ ਦੀ ਲੀਡ ਵੀ ਲਗਭਗ 1,74,000 ਸਭ ਤੋਂ ਵੱਡੇ ਮਾਰਜਨ ਆ। ਜੇਕਰ ਕੋਈ ਪੰਜਾਬ 'ਚ ਜਿੱਤਣ ਜਾ ਰਿਹਾ ਤਾਂ ਚਰਨਜੀਤ ਚੰਨੀ ਹੋਣੀ ਜੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਦਰਜ ਕੀਤੀ। ਪਰ ਜਦੋਂ ਆਪਾਂ ਫਿਰੋਜ਼ਪੁਰ ਵੱਲ ਜਾਂਦੇ ਆ, ਫਿਰੋਜ਼ਪੁਰ ਵਾਲੀ ਸੀਟ ਨੇ ਬਹੁਤ ਘੁੰਮਣ ਘੇੜੀ 'ਚ ਪਾਇਆ ਹੋਇਆ ਹੈ। ਕਦੀ 250 ਦਾ ਮਾਰਜਨ ਸਿਰਫ ਰਹਿ ਜਾਂਦਾ ਹੈ, ਕਦੀ ਕੋਈ ਅੱਗੇ ਆ ਜਾਂਦਾ, ਕਦੀ ਕੱਲੀ ਇੱਕੋ ਸੀਟ ਹੋਊਗੀ ਮੈਨੂੰ ਲੱਗਦਾ ਪੂਰੇ ਪੰਜਾਬ 'ਚ, ਜਿੱਥੇ ਪਹਿਲੇ ਨੰਬਰ ਤੇ ਸਾਰੇ ਲੀਡਰ ਆ ਕੇ ਮੁੜ ਗਏ ਨੇ। ਪਹਿਲੇ 3 ਨੰਬਰ ਵਾਲੇ ਤਾਂ ਵਾਰ-ਵਾਰ ਕਦੀ ਕੋਈ ਅੱਗੇ ਆ ਜਾਂਦਾ, ਕਦੀ ਕੋਈ ਅੱਗੇ ਆ ਜਾਂਦਾ। ਉਹਦੇ ਬਾਰੇ ਜ਼ਰਾ ਜ਼ਰੂਰ ਦੱਸੋ, ਉਸ ਸੀਟ ਦਾ ਖਾਸਾ ਕੀ ਹੈ ਕਿ ਉੱਥੇ ਇੰਨੀ ਤਬਦੀਲੀ ਹੋ ਰਹੀ ਹੈ? ਬਿਲਕੁਲ, ਜਦੋਂ ਸਵੇਰੇ ਗਿਣਤੀ ਸ਼ੁਰੂ ਹੋਈ ਸੀ ਤਾਂ ਅੰਮ੍ਰਿਤਸਰ 'ਚ ਵੀ ਇੱਕ ਵਾਰ ਏਦਾਂ ਹੀ ਹੋਇਆ ਸੀ। ਔਜਲਾ ਵੀ ਅੱਗੇ ਆਏ, ਤਰਨਜੀਤ ਸੰਧੂ ਵੀ ਅੱਗੇ ਆਏ, ਕੁਲਦੀਪ ਧਾਲੀਵਾਲ ਵੀ ਅੱਗੇ ਆਏ, ਹੈ ਨਾ। ਤੇ ਇੱਥੇ ਫਿਰੋਜ਼ਪੁਰ ਸੀਟ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਦਾ ਮੁਕਾਬਲਾ ਕਦੇ ਭਾਰਤੀ ਜਨਤਾ ਪਾਰਟੀ ਵਾਲੇ ਨਾਲੋਂ ਸੋਢੀ ਨਾਲ, ਗੁਰਮੀਤ ਸੋਢੀ ਨਾਲ ਨਜ਼ਰ ਆਉਂਦਾ, ਕਦੇ ਬੋਬੀ ਮਾਨ ਨਾਲ ਨਜ਼ਰ ਆਉਂਦਾ, ਹੈ ਨਾ। ਤੇ ਇੱਥੇ ਲਗਭਗ ਸਾਰੇ ਹੀ ਉਮੀਦਵਾਰਾਂ ਨਾਲ ਆਮੋ ਸਾਹਮਣੇ ਹੁੰਦਾ ਰਿਹਾ। ਕਦੇ MLA ਇੱਕ ਵਾਰ ਮੁਕਾਬਲੇ 'ਚ ਆ ਲਿਆ ਇੱਥੋਂ, ਜਿਹੜੇ ਆਪਣਾ ਇੱਥੋਂ ਹੈਗੇ ਨੇ ਕਾਕਾ ਬਰਾੜ ਹੋਰੀ। ਇਸ ਤਰ੍ਹਾਂ ਇਹ 4ਾਂ ਦੇ ਵਿੱਚ ਰਿਹਾ। ਤੇ ਪਰ ਹੁਣ ਲਗਭਗ ਜਿਹੜਾ ਮਾਰਜਨ ਹੈ 4,000 ਤੋਂ ਉੱਪਰ ਚਲਾ ਗਿਆ। 4358 ਦੇ ਕਰੀਬ ਸ਼ੇਰ ਸਿੰਘ ਘੁਬਾਇਆ ਲੀਡ ਲੈ ਗਏ ਨੇ ਤੇ ਲਗਭਗ ਹੁਣ ਨੇੜੇ ਲੱਗਣ ਵਾਲੇ ਹੋਏਗਾ। ਪਰ ਇਹ ਬਹੁਤ ਨੇੜਲਾ ਮੁਕਾਬਲਾ ਔਰ ਸਭ ਤੋਂ ਘੱਟ ਮਾਰਜਨ ਨਾਲ ਜਿਹੜੀ ਸੀਟ ਇਸ ਵਾਰ ਜਿੱਤੀ ਜਾਣੀ ਉਹ ਹੀ ਹੈ। ਫਿਰੋਜ਼ਪੁਰ ਸੀਟ ਅਕਾਲੀ ਦਲ ਆਪਣਾ ਗੜ੍ਹ ਮੰਨਦਾ। ਅਕਾਲੀ ਦਲ ਇੱਥੋਂ ਲੰਮਾ ਸਮਾਂ, ਸਭ ਤੋਂ ਵੱਧ ਸਮਾਂ ਜਿੱਤਦਾ ਰਿਹਾ ਤੇ ਸੁਖਬੀਰ ਬਾਦਲ ਦੀ ਮੌਜੂਦਾ ਸੀਟ ਹੈ, ਉਸ ਦੇ ਨਾਤੇ ਇੱਥੇ ਅਕਾਲੀ ਦਲ ਨੂੰ ਚੰਗਾ ਪ੍ਰਦਰਸ਼ਨ ਕਰਨਾ ਬਣਦਾ ਸੀ। ਪਰ ਬੋਬੀ ਮਾਨ ਹੋਰੀ ਹੁਣ ਪਛੜ ਕੇ ਚੱਲ ਰਹੇ ਨੇ। ਭਾਜਪਾ ਦੇ ਉਮੀਦਵਾਰ ਸੋਢੀ ਹੋਰੀ ਜਿਹੜੇ ਇੱਕ ਵਾਰ ਸਵੇਰੇ ਪੋਲਿੰਗ ਬੂਥ ਤੋਂ ਬਾਹਰ ਵੀ ਚਲੇ ਗਏ ਸੀ, ਗਿਣਤੀ ਕੇਂਦਰ ਤੋਂ ਬਾਹਰ ਵੀ ਚਲੇ ਗਏ ਸੀ, ਹੁਣ ਮਤਲਬ ਕਿ ਉਹ ਮੁਕਾਬਲੇ 'ਚ ਨਜ਼ਰ ਆ ਰਹੇ ਨੇ। ਪਰ ਘੁਬਾਇਆ ਉਹਨਾਂ ਕੋਲ ਤਜਰਬਾ ਹੈ ਅਕਾਲੀਆਂ ਵਾਲਾ ਵੀ ਤੇ ਕਾਂਗਰਸੀਆਂ ਵਾਲਾ ਵੀ, ਤੇ ਇੱਥੇ ਉਹਨਾਂ ਦਾ ਰਾਏ ਸਿੱਖ ਭਾਈਚਾਰਾ ਵੀ ਚੰਗਾ ਹੈਗਾ, ਉਸ ਨਾਤੇ ਵੀ ਉਹਨਾਂ ਨੂੰ ਉਮੀਦ ਸੀ ਇਹ ਲੀਡ ਹੈ।
ਤੇ ਸੋਢੀ ਹੋਰੀ ਵੱਡੀ ਪਾਰਟੀ ਤੋਂ ਆਉਂਦੇ ਨੇ ਹੈ ਤੇ ਝੋਲੇ 'ਚ ਦਾਣੇ ਵੀ ਖਾਸੇ ਹੈਗੇ ਨੇ। ਸੋ ਇਸ ਲਈ ਉਹਦੇ ਕਾਰਨ ਵੀ ਉਹ ਮੁਕਾਬਲੇ 'ਚ ਆ ਸਕਦੇ ਨੇ। ਤੇ ਕਿਤੇ ਨਾ ਕਿਤੇ ਇਸ ਵਾਰ ਪੰਜਾਬ ਦੇ ਵਿੱਚੋਂ ਹਿੰਦੂ ਵਰਗ ਚੋਂ, ਵਪਾਰੀ ਵਰਗ ਚੋਂ, ਜਾਂ ਦਲਿਤ ਪਰਿਵਾਰ ਚੋਂ, ਜਾਂ ਆਪਣੇ ਰਸੂਖ ਨਾਲ ਲੀਡਰ ਬਾਕੀ ਘਰਾਣਿਆਂ ਚੋਂ ਵੋਟਾਂ ਖਿੱਚਣ ਦੀ ਕੋਸ਼ਿਸ਼ ਕਰ ਰਹੇ। ਉਸੇ ਕਰਕੇ ਭਾਜਪਾ ਦਾ ਵੋਟ ਬੈਂਕ ਵੀ ਵੱਧ ਰਿਹਾ ਨਾ। ਸੋ ਫਿਰੋਜ਼ਪੁਰ ਸੀਟ ਕਾਫੀ ਹੌਟ ਸੀਟਾਂ 'ਚੋਂ ਇੱਕ ਬਣ ਗਈ ਹੈ, ਜਿਹੜਾ ਬਹੁਤ ਨੇੜੇ ਦਾ ਮੁਕਾਬਲਾ, ਨੇੜੇ ਦਾ ਨਤੀਜਾ ਆਏਗਾ ਜੀ। ਸੋ ਹੁਣ ਆਪਾਂ ਆਨੰਦਪੁਰ ਸਾਹਿਬ ਵੱਲ ਚੱਲਦੇ ਹਾਂ। ਉੱਥੇ ਵੀ ਮਾਰਜਨ ਬਹੁਤ ਥਿਨ ਰਹਿ ਰਿਹਾ। ਹੁਣ 11,000 ਵੋਟਾਂ ਦਾ ਕਰੀਬ ਮਾਰਜਨ ਹੈ ਉੱਥੇ ਕਿਸ ਤਰ੍ਹਾਂ ਦੀ ਫਾਈਟ ਦੇਖਦੇ ਹੋ? ਕੀ ਇਸੇ ਤਰ੍ਹਾਂ ਦੀ ਉਮੀਦ ਕੀਤੀ ਸੀ ਲੋਕਾਂ ਨੇ, ਜਾਂ ਜਿਹੜੇ ਮਾਹਰ ਨੇ ਉਹਨਾਂ ਨੇ ਇਸੇ ਤਰ੍ਹਾਂ ਦੀ ਫਾਈਟ ਉਮੀਦ ਕੀਤੀ ਸੀ? ਬਿਲਕੁਲ, ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਕਾਫੀ ਹੱਦ ਤੱਕ ਇਸੇ ਤਰ੍ਹਾਂ ਦੇ ਮੁਕਾਬਲੇ ਦੀ ਆਸ ਸੀ, ਔਰ ਇਹ ਮੁਕਾਬਲਾ 3 ਕੋਣਾ ਹੋਣ ਦੀ ਜ਼ਿਆਦਾ ਆਸ ਸੀ। ਇਹ ਵੀ ਮੰਨਿਆ ਜਾਂਦਾ ਸੀ ਕਿ ਨੇੜੇ ਤੇੜੇ ਚੰਦੂ ਮਾਜਰਾ ਵੀ ਕਾਫੀ ਰਹਿ ਸਕਦੇ ਨੇ, ਕਿਉਂਕਿ ਉਹ ਇੱਥੋਂ MP ਰਹੇ ਵੀ ਨੇ ਤੇ ਇੱਕ ਵਾਰ ਹਾਰੇ ਵੀ ਨੇ। ਉਹਨਾਂ ਨੇ ਅੰਬਿਕਾ ਸੋਨੀ ਨੂੰ ਹਰਾਇਆ ਵੀ ਸੀ, ਮਨੀਸ਼ ਤਿਵਾੜੀ ਤੋਂ ਹਾਰੇ ਵੀ ਸੀ। ਉਹਨਾਂ ਨੂੰ ਤਜਰਬਾ ਬਹੁਤ ਸੀ ਇਸ ਸੀਟ ਦਾ, ਜਦੋਂ ਕਿ ਕੰਗ ਲਈ ਵੀ ਇਹ ਚੋਣ ਨਵੀਂ ਸੀ ਤੇ ਵਿਜੇਂਦਰ ਸਿੰਗਲਾ ਲਈ ਹਲਕਾ ਨਵਾਂ ਸੀ, ਪਰ ਵਿਜੇਂਦਰ ਸਿੰਗਲਾ ਨੂੰ ਚੋਣ ਲੜਨੀ ਆਉਂਦੀ ਹੈ। ਪਰ ਉਹਦੇ ਬਾਵਜੂਦ ਵੀ ਕੰਗ ਨੇ ਇਸ ਨੂੰ ਮੁਕਾਬਲੇ 'ਚ ਬਣਾਏ ਰੱਖਿਆ। ਕੰਗ ਇੱਕ ਪਹਿਚਾਣਿਆ ਚਿਹਰਾ ਵੀ ਨੇ। ਆਮ ਆਦਮੀ ਪਾਰਟੀ ਨੇ ਆਪਣੇ ਵਰਕਰ 'ਚੋਂ ਵੀ ਇੱਕ ਟਿਕਟ ਦਿੱਤੀ ਸੀ, ਪਰ ਵਿਜੇਂਦਰ ਸਿੰਗਲਾ ਕੋਲ ਤਜਰਬਾ ਵੀ ਸੀ ਤੇ ਇਸ ਹਲਕੇ 'ਚੋਂ ਕਾਂਗਰਸ ਜਿੱਤਦੀ ਵੀ ਰਹੀ ਆ। ਸੋ ਇਸ ਲਈ ਇਸੇ ਹਵਾਲੇ ਨਾਲ ਇੱਥੋਂ ਬਿੱਟੂ ਵੀ, ਇੱਥੋਂ ਮਨੀਸ਼ ਤਿਵਾੜੀ ਵੀ, ਹੈ ਨਾ, ਤਾਂ ਇਹਨਾਂ ਨੂੰ ਲੱਗਦਾ ਸੀਗਾ ਕਿ ਫਸਮਾ ਹੋਏਗਾ। ਔਰ ਇਸੇ ਤਰ੍ਹਾਂ ਅੰਦਾਜ਼ਾ ਲਾ ਜਾਂਦਾ। ਇਹ ਸੀਟ ਕਾਫੀ ਇੱਕ ਪਾਸੇ ਸੀਟ ਤੇ ਤੁਸੀਂ ਹਿਸਾਬ ਲਾਓ ਜਾ ਕੇ ਦੁਆਬੇ ਵਾਲੇ ਪਾਸੇ ਨਾਲ ਲੱਗਦੀ ਆ, ਉਹ ਨਵਾਂ ਸ਼ਹਿਰ ਬੰਗੇ ਵਾਲੇ ਪਾਸੇ ਨੂੰ, ਹੈ ਨਾ। ਦੂਏ ਪਾਸੇ ਗੜ੍ਹ ਸ਼ੰਕਰ, ਨੰਗਲ, ਆਨੰਦਪੁਰ ਸਾਹਿਬ ਵਾਲੇ ਪਾਸੇ ਨੂੰ ਹੁੰਦੇ ਹੋਏ ਕੰਡੀ ਖੇਤਰ ਦੇ ਨਾਲ ਇਹ ਪਵਾਦ, ਫਿਰ ਉਹ ਤੋਂ ਬਾਅਦ ਇੱਧਰ ਮਹਾਲੀ ਖਰੜ ਦੇ ਨਾਲ ਆ ਕੇ, ਹੈ ਨਾ, ਇੱਧਰਲੇ ਪਾਸੇ ਨੂੰ ਇਹ ਨਾਲ ਮਾਲਵੇ ਵਾਲਾ ਵੀ ਟੱਚ ਕਰਦਾ। ਸੋ ਇਸ ਲਈ ਇਹ ਸੀਟ ਦੇ ਨਾਲ ਵੀ 2-3 ਪਹਿਲੂ ਹੈਗੇ ਨੇ। ਤੇ ਇੱਥੇ ਮਹਾਲੀ ਵੀ ਖਾਸੀ ਭੂਮਿਕਾ ਨਿਭਾਉਂਦਾ ਇਸ ਹਲਕੇ ਦੇ ਵਿੱਚ। ਤੇ ਕੰਗ ਹੋਰੀ ਆਪਣੇ ਆਪ ਨੂੰ ਮਹਾਲੀ 'ਚ ਵੀ ਮਜ਼ਬੂਤ ਮੰਗ ਰਹੇ ਸੀ, ਪਰ ਆਨੰਦਪੁਰ ਸਾਹਿਬ ਹਲਕਾ ਜਿਹੜਾ ਹੈਗਾ, ਹੈ ਨਾ, ਉੱਥੇ ਬੈਂਸ ਦਾ ਥੋੜਾ ਵਿਰੋਧ ਵੀ ਹੈਗਾ। ਇਸੇ ਤਰ੍ਹਾਂ ਖਰੜ ਦੇ ਵਿੱਚ ਅਨਮੋਲ ਗਗਨ ਮਾਨ ਨੂੰ ਥੋੜਾ ਰੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਲਈ ਇਹ ਸੀਟ ਮੁਕਾਬਲੇ ਵਾਲੀ ਸੀਟ ਮੰਨੀ ਜਾ ਰਹੀ ਸੀ। ਹਾਂ, ਫਿਰ ਵੀ 11,000 ਦਾ ਮਾਰਜਨ ਹੋ ਗਿਆ। ਹੁਣ ਮੈਨੂੰ ਲੱਗਦਾ ਹੁਣ ਇਹ ਠੀਕ ਠਾਕ ਲੀਡ ਬਣ ਗਈ ਹੈ ਕੰਗ ਲਈ। ਹੁਣ ਸ਼ਾਇਦ ਉਹਨਾਂ ਨੂੰ ਥੋੜੀ ਸੰਤੁਸ਼ਟੀ ਹੋ ਗਈ ਕਿ ਇਸ ਟਾਈਮ ਤੱਕ ਆ ਕੇ ਜਦੋਂ 2 ਵਜ ਚੱਲੇ ਕਿ ਹੁਣ ਠੀਕ ਹੈ ਜੀ। ਸੋ ਹੁਣ ਚੱਲਦੇ ਆ ਸ਼ਾਹੀ ਸੀਟ ਵੱਲ। ਪਟਿਆਲੇ ਦੀ ਗੱਲ ਨਾ ਕਰੀਏ ਤਾਂ ਫਿਰ ਗੱਲ ਨਿਬੜਦੀ ਨਹੀਂ, ਕਿਉਂਕਿ ਉਹ ਸੀਟ ਹੀ ਇਦਾਂ ਦੀ ਹੈ। ਉੱਥੇ ਇਸ ਸਮੇਂ ਧਰਮਵੀਰ ਗਾਂਧੀ ਹੁਣੀ ਬੇਸ਼ੱਕ ਅੱਗੇ ਨੇ, ਪਰ ਉੱਥੇ ਵੀ ਉਲਟ ਫੇਰ ਹੁੰਦਾ ਰਿਹਾ। ਸੋ ਹੁਣ ਉੱਥੇ ਕੀ ਮੰਨਿਆ ਜਾਵੇ ਕਿ ਹਾਲੇ ਵੀ ਕੋਈ ਉਮੀਦ ਹੈ ਉਲਟ ਫੇਰ ਹੋਣ ਦੀ, ਜਾਂ ਤਕਰੀਬਨ ਸਥਿਤੀ ਸਪਸ਼ਟ ਸਮਝੀ ਜਾਵੇ? ਨਹੀਂ, ਉੱਥੇ ਬੇਸ਼ੱਕ ਸਥਿਤੀ ਫਸੀ ਰਹੀ, ਤਾਂ ਵੀ ਮਾਹਿਰਾਂ ਦੇ ਮਨ ਦੇ ਵਿੱਚ ਵੀ, ਰਾਜਨੀਤਿਕ ਧਿਰਾਂ ਦੇ ਮਨ 'ਚ ਵੀ, ਇੱਥੋਂ ਤੱਕ ਕਿ ਗਾਂਧੀ ਦੇ ਸਾਹਮਣੇ ਲੜ ਰਹੇ ਉਮੀਦਵਾਰਾਂ ਦੇ ਮਨ 'ਚ ਵੀ ਇਹ ਸੀ ਕਿ ਜਿੱਤਣਾ ਗਾਂਧੀ ਨੇ। ਉੱਥੇ ਇਹ ਸੀਟ ਤੇ ਬਣਿਆ ਵਾ ਸੀ ਲਗਭਗ ਇਹ ਲੋਕਾਂ ਦੇ ਮਨਾਂ 'ਚ, ਕਿਉਂਕਿ ਇੱਥੇ ਧਰਮਵੀਰ ਗਾਂਧੀ ਨੂੰ ਵੋਟ ਕੱਲੀ ਕਾਂਗਰਸ ਕਰਕੇ ਨਹੀਂ ਪੈ ਰਹੀ, ਇੱਥੇ ਉਹਨਾਂ ਦੀ ਆਪਣੀ ਸ਼ਖਸੀਅਤ ਕਰਕੇ ਵੋਟ ਪੈ ਰਹੀ ਹੈ, ਉਹਨਾਂ ਦੀ ਆਪਣੀ ਪਹਿਚਾਣ ਕਰਕੇ ਵੋਟ ਪੈ ਰਹੀ ਹੈ। ਇਸ ਲਈ ਉਹਨਾਂ ਦਾ ਜਿਹੜਾ ਸਤਿਕਾਰ ਹੈ ਉਹਨੂੰ ਵੋਟ ਪਈ ਹੈ, ਨਾ ਕਿ ਉਹਨਾਂ ਦੇ ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਨੂੰ ਵੋਟ ਪਈ ਹੈ। ਪਰ ਬਲਬੀਰ ਹੋਰਾਂ ਵੀ ਉੱਥੋਂ MLA ਨੇ, ਮੰਤਰੀ ਨੇ, ਫਿਰ ਉਹਨਾਂ ਦੇ ਕੋਲ ਸਰਕਾਰ ਹੈ, ਇਸ ਲਈ ਉਹ ਵੀ ਪੂਰੇ ਜੋਰ ਜਮੈਸ਼। ਤੇ ਪ੍ਰਨੀਤ ਕੌਰ ਤੋਂ ਵੱਧ ਉਸ ਹਲਕੇ ਦਾ ਕਿਸੇ ਨੂੰ ਤਜਰਬਾ ਨਹੀਂ, ਪ੍ਰਨੀਤ ਕੌਰ ਤੋਂ ਵੱਧ ਕਿਸੇ ਦੀ ਅਪਰੋਚ ਨਹੀਂ, ਤੇ ਪ੍ਰਨੀਤ ਕੌਰ ਦਾ ਆਪਣਾ ਰਸੂਖ ਵੀ ਲੋਕਾਂ ਦੇ ਵਿੱਚ ਚੰਗਾ ਹੈ। ਇਸ ਲਈ ਇੱਥੇ ਤਿਕੋਣਾ ਮੁਕਾਬਲਾ ਹੋਇਆ। ਕਦੇ ਧਰਮਵੀਰ ਗਾਂਧੀ ਦੇ ਨਾਲ ਬਲਬੀਰ ਸਿੰਘ ਆ ਜਾਂਦੇ ਸੀ, 1-2 ਵਾਰ ਅੱਗੇ ਵੀ ਗਏ, ਪ੍ਰਨੀਤ ਕੌਰ ਵੀ 1 ਵਾਰ ਅੱਗੇ ਆਈ। ਸੋ ਇਸ ਲਈ ਪ੍ਰਨੀਤ ਕੌਰ ਤੇ ਬਲਬੀਰ ਸਿੰਘ ਹੋਰੀ ਦੋਵਾਂ 'ਚ ਲੜਾਈ ਦੂਏ ਨੰਬਰ ਵਾਲੀ ਚੱਲ ਰਹੀ ਜਿਵੇਂ। ਤੇ ਧਰਮਵੀਰ ਗਾਂਧੀ ਹੁਣ 12,000 ਦੀ ਲੀਡ ਬਣਾ ਗਏ ਨੇ। ਸੋ 12,000 ਦੀ ਲੀਡ ਹੁਣ ਇਸ ਸਮੇਂ ਮੈਨੂੰ ਲੱਗਦਾ ਹੁਣ ਮੁਸ਼ਕਲ ਹੈ, ਥੋੜਾ ਬਹੁਤ ਥੱਲੇ ਉੱਪਰ ਹੋ ਜਾਵੇ ਤਾਂ ਹੋ ਜਾਵੇ, ਨਹੀਂ ਇਹ ਨਤੀਜੇ 'ਚ ਬਦਲੇਗੀ ਜਿੱਤ ਜੀ। ਸੋ ਆਪਾਂ ਗੱਲ ਕਰ ਲਈਏ ਇੱਕ ਵਾਰੀ ਮੋਦੀ ਸਾਹਿਬ ਦੀ। ਉਹ ਵਾਰਾਣਸੀ ਵਾਲੀ ਸੀਟ ਤੋਂ ਜਿੰਨੀ ਲੀਡ ਦੇ ਨਾਲ ਅਮਿਤ ਸ਼ਾਹ ਹੁਣੀ ਜਿੱਤੇ ਨੇ, ਉਨੀ ਲੀਡ ਨਹੀਂ ਬਣਾ ਪਾਏ। ਕਰੀਬ 80,000 ਦੇ ਲਾਗੇ ਨੇੜੇ ਤੇੜੇ ਉਹਨਾਂ ਦੀ ਲੀਡ ਹੈ। ਕਿ ਇੱਕ ਪ੍ਰਧਾਨ ਮੰਤਰੀ ਨੂੰ ਐਡੀ ਕਿ ਲੀਡ ਨਾਲ ਸੈਟੀਸਫਾਈ ਹੋ ਜਾਣਾ ਚਾਹੀਦਾ, ਕਿਉਂਕਿ ਆਸ ਤਾਂ ਕੀਤੀ ਜਾ ਰਹੀ ਸੀ ਕਿ ਉਹ ਬਹੁਤ ਮਾਰਜਨ ਨਾਲ ਜਿੱਤਣਗੇ। ਦੇਖੋ, ਜਿੱਥੋਂ ਤੱਕ ਮਸਲਾ ਹੈਗਾ, ਐਕਤੀ ਯੂਪੀ ਦੇ ਵਿੱਚ ਵੈਸੇ ਹੀ ਭਾਜਪਾ ਦੀ ਹਾਲਤ ਕਾਫੀ ਪਤਲੀ ਹੋ ਗਈ ਹੈ ਜੀ। ਇਸ ਲਈ ਇਸ ਲੀਡ ਨੂੰ ਮੋਦੀ ਦੀ ਲੀਡ ਜਾਂ ਮੋਦੀ ਦੇ ਘੱਟ ਮਾਰਜਨ ਵਾਲੇ ਹਵਾਲੇ ਨਾਲ ਦੇਖਿਆ ਜਾਊਗਾ, ਇਸ ਨੂੰ ਜੋਗੀ ਦੇ ਕੰਮਕਾਜ ਦੇ ਹਵਾਲੇ ਨਾਲ ਵੀ ਦੇਖਿਆ ਜਾਊਗਾ। ਸੋ ਇਸ ਲਈ ਜਾਂ ਨਰਿੰਦਰ ਮੋਦੀ ਓਵਰ ਕੌਨਫੀਡੈਂਸ ਇੰਨੇ ਹੋ ਗਏ ਸੀ ਕਿ ਮੈਨੂੰ ਵਾਰਾਣਸੀ ਜਾਣ ਦੀ ਕੀ ਲੋੜ ਆ, ਮੈਨੂੰ ਤਾਂ ਘਰੇ ਬੈਠੇ ਨੂੰ ਵੋਟਾਂ ਪੈਣੀਆਂ, ਪਰ 1 ਵਾਰ ਪਿੱਛੇ ਵੀ ਹੋ ਗਏ ਸੀ ਸ਼ੁਰੂ 'ਚ। ਸੋ ਇਸ ਲਈ ਓਵਰਆਲ ਯੂਪੀ ਦੇ ਵਿੱਚ ਜਿਹੜੀ ਇਸ ਵਾਰ ਭਾਜਪਾ ਦੀ ਸਥਿਤੀ ਆ, ਉਸ ਨੇ ਉਹਨੂੰ ਸੋਚਣ ਲਈ ਮਜਬੂਰ ਕਰਨਾ ਹੋਊਗਾ ਕਿ ਉੱਥੇ ਹੀ ਰਾਮ ਮੰਦਰ, ਉੱਥੇ ਹੀ ਅਯੋਧਿਆ, ਉੱਥੇ ਹੀ ਜੋਗੀ, ਉੱਥੇ ਹੀ ਉਹਦਾ ਬਲਡੋਜ਼ਰ। ਉਹਦੇ ਬਾਵਜੂਦ ਵੀ ਜੇ ਸੀਟਾਂ ਘਟ ਰਹੀਆਂ ਨੇ ਜਾਂ ਮਾਰਜਨ ਘਟ ਰਿਹਾ, ਤਾਂ ਇਹਦਾ ਮਤਲਬ ਭਾਜਪਾ ਸੋਚੇ ਕਿ ਉਸਨੇ ਕਿਹੜੇ ਏਜੰਡੇ ਤੇ ਲੜਨਾ ਸੀ, ਕਿਉਂ ਇਹ ਸਥਿਤੀ ਬਣੀ ਹੈ।
ਤੇ ਇਸੇ ਲਈ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਹੋ ਸਕਦਾ ਇਸ ਵਾਰ ਭਾਜਪਾ ਆਪਣੀ ਅਗਵਾਈ ਬਦਲਣ ਬਾਰੇ ਵੀ ਸੋਚਣ ਲੱਗ ਪਏ ਕਿ ਜੇ ਸਰਕਾਰ ਅਸੀਂ ਆ ਰਹੇ ਹਾਂ, ਸਾਡਾ NDA ਆ ਰਿਹਾ ਤੇ ਤਾਂ ਅਸੀਂ ਫਿਰ ਸੀਟ ਕਿਹਨੂੰ ਦੇਣੀ ਹੈ, ਪ੍ਰਧਾਨ ਮੰਤਰੀ ਰਾਓ ਦਾ ਕਿਹਨੂੰ ਦੇਣਾ, ਇਹਦੇ ਬਾਰੇ ਵੀ ਵਿਚਾਰ ਹੋ ਸਕਦਾ।